ਤੇ ਜਿਹੜੇ ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤੇ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਜਨਵਰੀ ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਇਹ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬਾਈਟਾਂ ਲੈਂਦੇ ਰਹੇ। ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ। ਕੀ ਮੈਂ ਉੱਥੇ ਉਦੋਂ ਇਹ ਸਵਾਲ ਤਾਂ ਰਹਿਣੇ ਹੀ ਆ। ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ। ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਹੋਣਾ ਤੁਹਾਡੇ ਯਾਦ ਹੋਣਾ ਕਿ ਉੱਥੇ ਮੈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਤੁਹਾਡੇ ਯਾਰ ਸਾਹਮਣੇ? ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ। 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ। ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ। ਇੱਥੇ ਸਮਝ ਸਾਡਾ ਇਤਿਹਾਸ ਪੜ੍ਹ ਲਓ। ਤਾਂ ਬਲਦੇਵ ਸਿੰਘ ਸਿਰਸਾ ਮੌਜੂਦ ਨੇ, ਕਿਸਾਨ ਆਗੂ ਨੇ। ਸਿਰਸਾ ਸਾਹਿਬ, ਅੱਜ ਫੇਰ ਇੱਥੇ ਪਹੁੰਚੇ ਹੋ। ਇੱਕ ਵੱਡਾ ਜਿਹੜਾ ਕਿ ਇਕੱਠ ਰੱਖਿਆ ਗਿਆ ਜੰਡਿਆਲੇ ਗੁਰੂ ਤੋਂ ਬਾਅਦ ਜਿਹੜੀ ਇਹ ਰੈਲੀ ਹੋ ਰਹੀ ਆ, ਕੀ ਲੱਗਦਾ ਵੀ ਸਫਲਤਾ ਮਿਲੂਗੀ? ਇਸ ਤੋਂ ਬਾਅਦ ਦਿੱਲੀ ਚੱਲੋ ਦਾ ਨਾਅਰਾ ਵੀ ਦੇ ਦਿੱਤਾ ਗਿਆ। ਬਿਲਕੁਲ, ਅੱਜ ਤੱਕ ਖਾਲਸਾ ਪੰਥ ਕਦੇ ਹਾਰਿਆ ਨਹੀਂ। ਪੰਜਾਬ ਉਹ ਸੂਬਾ ਹੈ ਜਿਸ ਪੰਜਾਬ ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ, ਮਹਿਮੂਦ ਗਜ਼ਨਵੀ ਵਰਗੇ ਇੱਥੇ ਹਮਲਾਵਰ ਹੋ ਕੇ ਆਉਂਦੇ ਸੀ ਭਾਰਤ ਵਿੱਚ, ਤੇ ਪੰਜਾਬ ਅੱਗੋਂ ਜਿਹੜਾ ਸੀ ਉਹਨਾਂ ਦੀ ਹਿੱਕ ਦੇ ਵਿੱਚ ਵੱਜਦਾ ਸੀ। ਤੇ ਜਦੋਂ ਭਾਰਤ ਦੇ ਵਿੱਚੋਂ ਇੱਥੇ ਬਹੁਤ ਕੁਛ ਇੱਥੋਂ ਲੁੱਟ-ਪੁੱਟ ਕਰਕੇ, ਮੰਦਰਾਂ ਦੀਆਂ ਮੂਰਤੀਆਂ ਤੋੜ ਕੇ, ਸੋਨੇ ਹੀਰੇ ਜਵਾਹਰਤ ਜਿਹੜੀਆਂ ਮੂਰਤੀਆਂ ਤੋੜ ਕੇ ਇੱਥੋਂ ਦੀਆਂ ਭਾਰਤ ਦੀਆਂ ਜਿਹੜੀਆਂ ਸੀ ਬਹੂ ਬੇਟੀਆਂ ਨੂੰ ਲੈ ਕੇ ਜਾਂਦਾ ਸੀ, ਤੇ ਪੰਜਾਬ ਦੇ ਲੋਕ ਉਹਨਾਂ ਨੂੰ ਛਡਾ ਕੇ ਬਾ ਇੱਜ਼ਤ ਘਰੋਂ ਘਰੀ ਪਹੁੰਚਾਉਂਦੇ ਸੀ। ਉਸ ਤੋਂ ਬਾਅਦ ਅੰਗਰੇਜ਼ ਆਏ। ਅੰਗਰੇਜ਼ ਵੀ ਭਾਰਤ ਤੇ 200 ਸਾਲ ਰਾਜ ਕਰਕੇ, ਲੇਕਿਨ ਪੰਜਾਬ 'ਚ 100 ਸਾਲ ਰਾਜ ਕੀਤਾ ਹੈ। ਉਹ ਵੀ ਸਾਡੇ ਜਿਹੜੇ ਗਦਾਰ ਸੀ, ਗਦਾਰਾਂ ਦੇ ਕਾਰਨ ਜਿਹੜਾ ਸੀ ਉਹ ਰਾਜ ਹੋਇਆ। ਲੇਕਿਨ ਪੰਜਾਬ ਨੇ ਅੰਗਰੇਜ਼ਾਂ ਨੂੰ ਵੀ ਆਂਚ ਪਾਈ। ਤੇ ਉਸ ਤੋਂ ਬਾਅਦ ਦਿੱਲੀ ਤਖਤ ਤੇ ਬੈਠੇ ਸਮੇਂ-ਸਮੇਂ ਦੇ ਹੁਕਮਰਾਨਾਂ ਨੇ, ਚਾਹੇ ਉਹ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਹੋਵੇ ਜਾਂ ਇੱਥੇ ਮੋਦੀ ਵਰਗੇ ਜਿਹੜੇ ਨੇ ਉਹ ਜ਼ਾਲਮ ਹੋਣ, ਉਹਨਾਂ ਦੇ ਨਾਲ ਵੀ ਜਦੋਂ ਉਹਨਾਂ ਨੇ ਇੱਥੇ ਪੰਜਾਬ ਦੇਸ਼ ਦੇ ਲੋਕਾਂ ਦੇ ਨਾਲ ਜਿਹੜਾ ਸੀ ਉਹ ਜ਼ਿਆਦਤੀਆਂ ਕੀਤੀਆਂ, ਕਾਲੇ ਕਾਨੂੰਨ ਬਣਾਏ, ਤੇ ਉਸ ਟਾਈਮ ਦੇ ਉੱਤੇ ਵੀ ਪੰਜਾਬ ਦੇ ਲੋਕ ਪੰਜਾਬ ਤੋਂ ਉੱਠੇ ਤੇ ਪੂਰੇ ਦੇਸ਼ ਦੇ ਲੋਕਾਂ ਨੂੰ ਆਪਣੇ ਕਲਾਵੇ 'ਚ ਲੈ ਕੇ ਤੇ ਟੱਕਰ ਦਿੱਤੀ ਤੇ ਉਹ 3 ਕਾਲੇ ਕਾਨੂੰਨ ਰੱਦ ਕਰਾਏ। ਪਰ ਅਫਸੋਸ ਕਿ ਉਸ ਟਾਈਮ ਤੇ ਸਾਡੇ ਵਿੱਚੋਂ ਕੁਝ ਸੱਜਣ, ਕਿਉਂਕਿ ਸਾਡੇ ਤੇ ਸਵਾਲ ਹੁੰਦੇ ਨੇ, ਲੋਕ ਵੀ ਸਾਡੇ ਤੇ ਕਰਦੇ ਨੇ, ਪ੍ਰੈਸ ਵਾਲੇ ਵੀ ਕਰਦੇ ਆ, ਤੇ ਇਸ ਕਰਕੇ ਕੁਝ ਸੱਜਣ ਜਿਹੜੇ ਉਸ ਟਾਈਮ ਦੇ ਉੱਤੇ ਇਲੈਕਸ਼ਨਾਂ ਕਰਕੇ ਭੱਜ ਆਏ ਉੱਥੋਂ, ਤੇ ਉਸ ਦੇ ਕਾਰਨ ਅੱਜ ਸਾਨੂੰ ਇਹ ਦੁਬਾਰਾ ਜਿਹੜਾ ਉਹ ਦਿੱਲੀ ਦੀ ਤਿਆਰੀ ਜਿਹੜੀ ਹੈ ਇਹ ਕੀਤੀ ਜਾ ਰਹੀ ਹੈ। ਕਿੰਨੀਆਂ ਜਥੇਬੰਦੀਆਂ ਦਾ ਜੋ ਇਕੱਠ ਹੈ ਇੱਥੇ, ਕਿਹਾ ਜਾ ਰਿਹਾ ਕਿ 18 ਜਥੇਬੰਦੀਆਂ ਨੇ, ਉੱਤਰੀ ਭਾਰਤ ਦੀਆਂ ਵੀ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਸ਼ਾਮਲ ਹੋਣ ਦੀ ਪੂਰੀ ਖਿੱਚੋਤਾਣ ਦੇ ਵਿੱਚ ਨੇ। ਦੁਬਾਰਾ ਦਿੱਲੀ ਦੇ ਵਿੱਚ ਜਿਹੜਾ ਮੋਰਚਾ ਉਹ ਲੱਗੇਗਾ, ਪਰ ਦਿੱਲੀ ਦੇ ਵਿੱਚ ਕੀ ਲੱਗਦਾ ਵੀ ਇਸ ਵਾਰ ਉਨੇ ਵੱਡੇ ਪੱਧਰ ਤੇ ਇਕੱਠ ਹੋਏਗਾ ਜੋ ਪਹਿਲਾਂ ਹੋਇਆ ਸੀਗਾ? ਦੇਖੋ, ਜਿਹੜੇ ਇਕੱਠ ਨੇ ਇਹ ਤਾਂ ਤੁਹਾਨੂੰ ਪਤਾ ਲੱਗੇਗਾ। ਤੁਸੀਂ ਅੱਜ ਦੇ ਇਕੱਠ ਤੇ ਵੇਖ ਲਓ, ਗੁਰੂ ਕੇ ਜੰਡਿਆਲੇ ਤੁਸੀਂ ਇਕੱਠ ਵੇਖਿਆ ਲੱਖਾਂ ਦੀ ਗਿਣਤੀ 'ਚ, ਅੱਜ ਤੁਸੀਂ ਵੇਖ ਲੈਣਾ ਕਿ ਉਦੋਂ ਵੀ ਵੱਡਾ ਇਕੱਠ। ਜਿਹੜੀਆਂ ਅੱਜ ਜਿਹੜਾ ਸਾਡੀਆਂ 2 ਫੋਰਮਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ, ਜਿਹੜਾ ਗੈਰ ਰਾਜਨੀਤਿਕ SKM ਆ, ਉਹ ਸਾਡੀਆਂ ਸਾਰੀਆਂ ਜਥੇਬੰਦੀਆਂ ਤੇ ਸਾਡੇ ਨਾਲ ਉੱਤਰੀ ਭਾਰਤ ਦੀਆਂ 18 ਕਿਸਾਨ ਜਥੇਬੰਦੀਆਂ, ਜਿਹਦੇ ਵਿੱਚ ਪੰਨੂ ਪੰਧੇਰ ਤੇ ਸਰਦਾਰ ਸਰਜੀਤ ਸਿੰਘ ਜਿਹੜਾ ਹੈਗਾ ਫੂਲ, ਇਹ ਵਿੱਚ ਜਿਹੜੀਆਂ ਨੇ ਸਾਰੀਆਂ ਨਾਲ ਇਹ ਰਲੀਆਂ ਨੇ। ਬਾਕੀ ਵੇਖੋ ਹੁਣ ਉਹਨਾਂ ਦੀ ਮਰਜ਼ੀ ਆ। ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਸਾਰਿਆਂ ਦੇ ਜ਼ੋਰ ਲੱਗ ਰਿਹਾ, ਉਹ ਕੀ ਕਰਦੇ ਨੇ ਕੀ ਨਹੀਂ, ਉਹਦੇ ਬਾਰੇ ਵੀ ਅਸੀਂ ਇੱਕ ਕਮੇਟੀ ਬਣਾਉਣ ਜਾ ਰਹੇ ਹਾਂ, ਤੇ ਉਹਦੇ ਵਿੱਚ ਵੀ ਕਮੇਟੀ ਬਣਾਈ ਜਾਏਗੀ। ਤੇ ਅਸੀਂ ਤੇ ਇਹ ਗੱਲ ਕਵਾਂਗੇ, ਪਰ ਇੱਕ ਗੱਲ ਜ਼ਰੂਰ ਦੇਖੀ ਜਾਏਗੀ ਕਿ ਜਿਨ੍ਹਾਂ ਲੋਕਾਂ ਨੇ ਪਿਛਲੇ ਸਮੇਂ ਦੇ ਵਿੱਚ ਉਸ ਚੱਲਦੇ ਅੰਦੋਲਨ ਦੇ ਵਿੱਚ ਸਰਕਾਰ ਦੇ ਨਾਲ ਮਿਲੀ ਭੁਗਤ ਕਰਕੇ ਤੇ ਜਿਹੜੇ ਡੈਂਟ ਪਾਏ ਨੇ ਨਾ ਮੋਰਚੇ ਨੂੰ, ਉਹ ਦੁਬਾਰਾ ਉਹਨਾਂ ਤੋਂ ਸੁਚੇਤ ਰਿਹਾ ਜਾਵੇਗਾ। ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ।
ਦੇਖੋ ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤਾਂ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਉਹ ਤਾਂ ਆਪ ਬੋਲ ਗਏ ਨੇ ਸਾਰੇ। ਜਿਨ੍ਹਾਂ ਨੇ ਰਾਜਨੀਤਿਕ ਪਾਰਟੀ ਬਣਾਈ ਉਹਨੇ ਵੀ ਕਹਿਤਾ ਮੇਰੇ ਨਾਲ ਧੋਖਾ ਕੀਤਾ ਗਿਆ, ਸਾਰਾ ਕੀਤਾ, ਉਹਨੇ ਤਾਂ ਆਪ ਬੋਲਤਾ। 26 ਜਨਵਰੀ ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬਾਈਟਾਂ ਲੈਂਦੇ ਰਹੇ ਜੀ। ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ, ਮੈਂ ਨੌਜਵਾਨਾਂ ਦੇ ਹੱਕ 'ਚ ਬੋਲਿਆ। ਔਰ ਸਾਰਿਆਂ ਨੇ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਅਸੀਂ ਮੋਰਚਾ ਜਿਹੜਾ ਹੈ ਉਹ ਸਮੁੱਚੇ ਤੌਰ ਦੇ ਉੱਤੇ ਇੱਥੇ ਲੜਨ ਵਾਸਤੇ ਆਏ। ਇੱਥੇ ਕਿਸੇ ਇੱਕ ਜਥੇਬੰਦੀ ਦਾ ਨਹੀਂ, ਨੌਜਵਾਨ ਸਾਡੇ ਸੀ, ਨੌਜਵਾਨਾਂ ਨੇ ਸਾਡੇ ਅੱਗੇ ਹੋ ਕੇ ਲੜਾਈ ਆ। ਅੱਜ ਵੀ ਹੁਣ ਨੌਜਵਾਨ ਸਾਡੇ ਨਾਲ ਨੇ। ਇਹ ਗੱਲ ਮੈਂ ਤਾਂ ਉਦੋਂ ਵੀ ਸੀ ਤੇ ਅੱਜ ਵੀ ਆ, ਉਸੇ ਗੱਲ ਤੇ। ਉਦੋਂ ਤੁਸੀਂ ਮੇਰੇ ਤੇ ਸਵਾਲ ਨਹੀਂ ਕਰਦੇ ਰਹੇ ਕਿ ਮੈਂ ਉੱਥੇ ਉਦੋਂ। ਇਹ ਸਵਾਲ ਤਾਂ ਰਹਿਣਾ ਹੀ ਆ, ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ। ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਤੁਹਾਡੇ ਯਾਦ ਹੋਣਾ ਕਿ ਉੱਥੇ ਮਾਈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਮੈਂ ਉਹ ਬੰਦਾ, ਮੈਂ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਉੱਥੇ ਤੁਹਾਡੇ ਯਾਰ ਸਾਹਮਣੇ। ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ, 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਦੇਖੋ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ। ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ ਹੈ। ਇੱਥੇ ਸਮੇਂ ਦੇ ਤੁਹਾਡਾ ਇਤਿਹਾਸ ਪੜ੍ਹ ਲਓ, ਗੁਰੂ ਕਾਲ ਸਮੇਂ ਦੇ ਵਿੱਚ ਵੀ ਬਹੁਤ ਕੁਝ ਹੁੰਦਾ ਰਿਹਾ। ਜਿਹੜੀ ਲੜਾਈ ਆ ਉਹ ਸਾਡੀ ਪੂਰੇ ਦੇਸ਼ ਦੇ ਲੋਕਾਂ ਦੀ ਲੜਾਈ ਆ। ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਦੀ ਜਿੱਥੇ ਲੜਾਈ ਆ, ਉੱਥੇ ਸਾਡੇ ਇਤਿਹਾਸ ਦੀ ਲੜਾਈ ਆ। ਤੁਸੀਂ ਮੈਨੂੰ ਇਹ ਦੱਸੋ ਵੀ ਅੱਜ ਸਾਡਾ ਇਤਿਹਾਸ ਆ ਜਿਹੜਾ ਪੰਜਾਬ ਦਾ, ਉਹਨੂੰ ਪੰਜਾਬ ਦੇ ਇਤਿਹਾਸ ਨੂੰ ਕੌਣ ਵਿਗਾੜ ਰਿਹਾ? ਕੌਣ ਵਿਗਾੜ ਰਿਹਾ? ਇਹ ਵੇਖਣਾ ਪਵੇਗਾ। ਅੱਜ ਪੰਜਾਬ ਦੇ ਸਕੂਲਾਂ ਵਿੱਚ ਸਿੱਖ ਇਤਿਹਾਸ ਨੂੰ, ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਯਾਰ ਕਿਤਾਬਾਂ ਲਿਖੀਆਂ ਜਾ ਰਹੀਆਂ ਨੇ। ਪੰਜਾਬ ਸਿੱਖ ਕੌਮ ਦਾ ਜਿਹੜਾ ਹੈ ਉਹ ਧੁਰਾ ਹੈ। ਪੰਜਾਬ ਸਕੂਲ ਸਿੱਖਿਆ ਵਿਭਾਗ ਸਾਡਾ ਇਹ ਜਿਹੜਾ ਵਿਦਿਅਕ ਅਦਾਰਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਸਾਡੀ ਜਿਹੜੀ ਆ ਇਹ ਧਾਰਮਿਕ ਸੰਸਥਾ ਹੈ। ਲੇਕਿਨ ਸਾਡੀ ਧਾਰਮਿਕ ਸੰਸਥਾ ਜਿਹਨੇ ਗੁਰੂ ਕੀ ਗੋਲਕ ਦੇ ਨਾਲ ਗੁਰਦੁਆਰਿਆਂ ਦੀ ਸੇਵਾ ਸੰਭਾਲ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਸੀ, ਉਹਨਾਂ ਜਿਨ੍ਹਾਂ ਨੇ ਗਰੀਬਾਂ ਦੀ ਜਿਹੜੀ ਸੀ ਉਹ ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਸੀ ਉਹ ਕਰਨੀ ਸੀ, ਉਹਨੇ ਵੀ ਅੱਜ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ, ਨੌਕਰਾਨੀ ਦੇ ਪੇਟੋਂ ਬੱਚੇ ਜੰਮਣ ਵਾਲੇ, ਆਤਮ ਹੱਤਿਆ ਕਰਨ ਵਾਲੇ ਕਰਕੇ ਲਿਖ ਕੇ ਤੇ ਕਿਤਾਬਾਂ ਪਬਲਿਸ਼ ਕਰਤੀਆਂ ਨੇ। ਕੋਈ ਬੋਲਿਆ? ਕੌਣ ਬੋਲਿਆ ਅੱਜ ਤੱਕ? ਦੱਸੋ ਮੈਨੂੰ ਜ਼ਰਾ। ਇਸੇ ਤਰ੍ਹਾਂ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ 4 ਮਹੀਨੇ ਉੱਥੇ ਧਰਨਾ ਰਿਹਾ, ਕੌਣ ਬੋਲਿਆ? ਇਹੀ ਜਥੇਬੰਦੀਆਂ ਜਿਹੜੀਆਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਅਸੀਂ ਜਿਹੜੇ ਗੈਰ ਰਾਜਨੀਤਿਕ ਹੈ ਅਸੀਂ ਚੱਲਦੇ ਰਹੇ। ਤੇ ਦੂਸਰੇ ਅੱਜ ਜਿਹੜੀਆਂ ਮਸਲਾ ਹੱਲ ਹੋ ਗਿਆ ਉਹ ਕਿਹੜਾ? ਤੁਸੀਂ ਦੇਖੋ ਕਿ ਉਹ ਮਸਲਾ ਅਜੇ ਮੈਂ ਲੜਾਈ ਲੜ ਰਿਹਾ ਹਾਂ, ਮੈਂ ਪਿੱਛੇ ਨਹੀਂ ਹਟਿਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਉਹਦੇ ਸੰਬੰਧ ਵਿੱਚ 23 ਸਤੰਬਰ 2022 ਦੇ ਵਿੱਚ ਵੀ ਅਸੀਂ ਉੱਥੇ ਮੋਰਚਾ ਲਾਇਆ। ਆ ਹੁਣ ਫਿਰ ਅਸੀਂ ਜਿਹੜਾ ਸੀ ਉਹ ਅਕਤੂਬਰ ਦੇ ਵਿੱਚ ਫਿਰ ਅਸੀਂ ਜਿਹੜਾ ਉੱਥੇ ਧਰਨੇ ਦਿੱਤੇ ਨੇ। ਉਹਦੇ ਵਿੱਚ ਅਜੇ ਵੀ ਜਿਹੜੀਆਂ ਪਿਛਲੀਆਂ ਸ਼ਕਤੀਆਂ ਨੇ, ਅਜੇ ਸ਼੍ਰੋਮਣੀ ਕਮੇਟੀ ਨੇ ਜਿਹੜੀ ਕਿਤਾਬ ਪਬਲਿਸ਼ ਕੀਤੀ ਆ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ। ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਥੋੜ੍ਹੀ ਜਿਹਾ ਲੈਣਾ ਕੱਟ ਕੇ ਉਹਨਾਂ ਨੇ ਤੇ ਬਾਕੀ ਉਹੀ ਕਿਤਾਬਾਂ ਜਿਹੜੀਆਂ ਪੜ੍ਹਾਈਆਂ ਜਾ ਰਹੀਆਂ ਨੇ। ਇਹ ਕਿਉਂ ਪੜ੍ਹਾਈਆਂ ਜਾ ਰਹੀਆਂ ਨੇ? ਸਿਰਫ ਇਸ ਕਰਕੇ ਕਿ ਪੰਜਾਬ ਨੇ ਗੁਰੂ ਕਾਲ ਸਮੇਂ ਤੋਂ ਲੈ ਕੇ ਅੱਜ ਤੱਕ ਸਾਡੇ ਗੁਰੂ ਸਾਹਿਬਾਨ ਨੇ, ਜੋ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਉਸ ਵਕਤ ਰਾਜੇ ਸ਼ੀਂਹ ਮੁਕੱਦਮ ਕੁੱਤੇ ਉਸ ਵਕਤ ਦੇ ਰਾਜਿਆਂ ਨੂੰ ਕਿਹਾ ਸੀ। ਤੇ ਇਸੇ ਕਰਕੇ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ 10 ਗੁਰੂ ਸਾਹਿਬਾਨ ਦਾ ਇਤਿਹਾਸ ਹੈ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਮਨੁੱਖ ਨੂੰ ਲੜਨ ਦੀ ਇੱਕ ਇਜਾਜ਼ਤ ਦਿੱਤੀ। ਪਰ ਅਫਸੋਸ ਕਿ ਜਿਹੜਾ ਇਤਿਹਾਸ ਅਸੀਂ ਅੱਗੇ ਆਪਣੇ ਬੱਚਿਆਂ ਨੂੰ ਦੇਣਾ ਸੀ, ਉਸ ਇਤਿਹਾਸ ਨੂੰ ਕਿਉਂ ਵਿਗਾੜਿਆ ਜਾ ਰਿਹਾ? ਇਹ ਸਾਰਾ ਦਿੱਲੀ ਦੇ ਇਸ਼ਾਰੇ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਤੇ ਬਾਦਲ ਚੰਡਾਲ ਚੌਂਕੜੀ ਦਾ ਕਬਜ਼ਾ ਉਹਨਾਂ ਲੋਕਾਂ ਨੇ। ਔਰ 1997 ਦੇ ਵਿੱਚ ਜਦੋਂ ਬਾਦਲ ਚੰਡਾਲ ਚੌਂਕੜੀ ਦੀ ਪੰਜਾਬ ਦੇ ਵਿੱਚ ਸਰਕਾਰ ਸੀ, 1997 ਤੋਂ ਲੈ ਕੇ 17 ਤੱਕ ਉਹ ਕਿਤਾਬਾਂ ਨੋਟੀਫਾਈ ਕਰਕੇ ਪੜ੍ਹਾਈਆਂ ਗਈਆਂ ਤੇ ਉਹਨਾਂ ਦੀ ਲੜਾਈ ਅਸੀਂ ਲੜ ਰਹੇ ਹਾਂ। ਕੌਣ ਲੜ ਰਿਹਾ? ਤੁਸੀਂ ਬਾਦਲ ਸਰਕਾਰ ਦੀ ਗੱਲ ਕਰੀਏ, ਜਥੇਦਾਰ ਕੌਂਕੇ ਸਾਹਿਬ ਵਾਲਾ ਬੜਾ ਵੱਡਾ ਮੁੱਦਾ ਹੈਗਾ ਤੁਹਾਡਾ। ਦੇਖੋ ਮੇਰੀ ਗੱਲ ਸੁਣੋ, ਮੈਂ ਇੱਕ ਜਥੇਦਾਰ ਗੁਰਦੇਵ ਸਿੰਘ ਕੌਂਕੇ ਜੀ, ਕਾਰਜਕਾਰਨੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਔਰ ਉਹਨਾਂ ਦੀ ਕੁਰਬਾਨੀ, ਸੰਤ ਜਰਨੈਲ ਸਿੰਘ ਦੀ ਕੁਰਬਾਨੀ, ਉਹਦੇ ਨਾਲ ਦੇ ਸ਼ਹੀਦਾਂ ਦੀ ਕੁਰਬਾਨੀ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ। ਇਹ ਠੀਕ ਹੈ ਕਿ ਰੁਤਬੇ ਦੇ ਹਿਸਾਬ ਨਾਲ ਭਾਈ ਗੁਰਦੇਵ ਸਿੰਘ ਕੌਂਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ,
ਕਿਹਨਾਂ ਨੇ ਕਤਲ ਕਰਾਇਆ? ਬਾਦਲਾਂ ਨੇ ਨਹੀਂ ਕਰਾਇਆ। ਅੱਜ ਉਹਨਾਂ ਨੂੰ ਚਿੱਤਨੇ ਅੱਜ ਤਰ੍ਹਾਂ ਦੇ ਉਹਨਾਂ ਦੇ ਜਿਹੜੇ ਤੋਤੇ ਨੇ ਉਹ ਕਈ ਤਰ੍ਹਾਂ ਦੀਆਂ ਬੋਲੀਆਂ ਬੋਲਦੇ ਨੇ। ਪਰ ਮੇਰਾ ਇੱਕ ਯਾਰ ਸਵਾਲ ਹੋਰ ਹੈ, ਇਸ ਤੋਂ ਵੱਡਾ ਸਵਾਲ ਹੈ। ਬਗਰਾੜੀ ਮੋਰਚਾ ਵੀ ਲੱਗਿਆ, ਉਹਦਾ ਸਮਾਪਤ ਵੀ ਹੋ ਗਿਆ। ਇੱਕ ਮਿੰਟ, ਉੱਥੇ ਕੋਈ ਉਪਾਧੀ ਮਿਲੀ, ਕੋਈ ਪ੍ਰਾਪਤੀ ਹੋਈ? ਇੱਕ ਮਿੰਟ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਗੱਲ ਸੁਣੀ ਦੀ ਹੁੰਦੀ ਆ ਵੀ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ, ਅੰਗ ਕਰਕੇ ਪਾੜੇ ਗਏ, ਗਲੀਆਂ 'ਚ ਖਿਲਾਰੇ ਗਏ, ਮੋਰਚੇ ਲੱਗੇ, ਮੰਗ ਕਰਨ ਵਾਲੇ ਉੱਤੇ ਗੋਲੀਆਂ ਚੱਲੀਆਂ, ਜੇਲ੍ਹਾਂ 'ਚ ਗਏ, ਪਰਚੇ ਵੀ ਸਿੰਘਾਂ ਤੇ ਹੋਏ। ਮੈਂ ਇਸ ਮੋਰਚੇ ਦੀ ਗੱਲ ਨਹੀਂ ਕਰ ਰਿਹਾ, ਮੈਂ ਬਗਰਾੜੀ ਕਾਂਡ ਦੀ ਗੱਲ ਕਰ ਰਿਹਾ, ਜੋ ਕਿ 2015 ਬਾਦਲਾਂ ਦੀ ਸਰਕਾਰ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੁੰਦਾ ਹੈ। ਪਿੱਛੇ ਜੇ ਖਬਰਾਂ ਆਈਆਂ, ਉਹ ਕਹਿੰਦੇ ਕਿ ਜਿਹੜੀ ਅਸਾਲਟ ਸੀ, ਜਿਹੜੀ SLR ਸੀਗੀ, ਉਹ ਖੋਹੀ ਗਈ ਸੀ। ਜਥੇਬੰਦੀ ਜਿਹੜੇ ਉੱਥੇ ਧਰਨਾ ਦੇ ਰਹੇ ਸੀ, ਧਰਨਾਕਾਰੀਆਂ ਦੇ ਵੱਲੋਂ ਖੋਹੀ ਗਈ ਸੀ। ਖਾਲਸਾ ਜੀ, ਮੈਂ ਉਸ ਤੋਂ ਅੱਗੇ ਜਾ ਰਿਹਾ ਯਾਰ, ਗੱਲ ਤਾਂ ਪੂਰੀ ਹੋ ਲੈਣ ਦਿਓ, ਫਿਰ ਤੁਸੀਂ ਸਵਾਲ ਕਰ ਲਿਓ ਆਪਣਾ। ਮੈਂ ਗੱਲ ਇਹ ਕਰ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਣੇ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਕਰਕੇ ਅੰਗ ਕਰਕੇ ਗਲੀਆਂ 'ਚ ਖਿਲਾਰੇ ਜਾਣੇ, ਉਹਨਾਂ ਦਾ ਇਨਸਾਫ ਮੰਗਣ ਵਾਲਿਆਂ ਤੇ ਗੋਲੀਆਂ ਚੱਲਣੀਆਂ, ਪਰਚੇ ਵੀ ਸਿੰਘਾਂ ਤੇ ਹੋਣੇ, ਭਾਈ ਗੁਰਦੇਵ ਸਿੰਘ ਕਾਂਕੋਏ ਵਰਗੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਹੋਣਾ, ਉਸ ਤੋਂ ਬਾਅਦ ਸਿੰਘਾਂ ਨੂੰ ਹਰਨਾ। ਅੱਜ ਭਾਈ ਜਗਤਾਰ ਸਿੰਘ ਹਵਾਰਾ ਵਰਗੇ, ਅਸੀਂ ਤਾਂ ਇਹ ਗੱਲ ਕਰਦੇ ਹਾਂ ਵੀ ਇਕੱਲੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਹੋਣੀ ਚਾਹੀਦੀ। ਭਾਰਤ ਦੇ ਵਿੱਚ ਜਿੰਨੇ ਵੀ ਲੋਕ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਨੇ ਪੂਰੀਆਂ ਕਰ, ਜਿਨ੍ਹਾਂ ਨੇ ਦਿੱਤੀਆਂ ਹੋਈਆਂ ਅਦਾਲਤਾਂ ਵੱਲੋਂ ਸਜ਼ਾ ਪੂਰੀਆਂ ਕਰ ਲਈਆਂ, ਸਾਰੇ ਰਿਹਾ ਹੋਣੇ ਚਾਹੀਦੇ। ਪਰ ਮੈਂ ਜਿਹੜੀ ਗੱਲ ਕਰ ਰਿਹਾ ਹੋਰ ਕਰ ਰਿਹਾ, ਮੇਰਾ ਕਹਿਣ ਤੋਂ ਭਾਵ ਵੀ ਜਿਸ ਬਾਦਲ ਚੰਡਾਲ ਚੌਂਕੜੀ ਗੁਰੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ਼ ਰਹਿ ਕੇ ਗੁਰੂ ਸਾਹਿਬਾਂ ਦੇ ਕਿਤਾਬ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਅਸਲਾ ਵੱਡਾ, ਜਿਨ੍ਹਾਂ ਨੇ ਗੁਰੂਆਂ ਨੂੰ ਨਹੀਂ ਬਖਸ਼ਿਆ, ਜਿਨ੍ਹਾਂ ਦੀ ਸਰਕਾਰ ਵਿੱਚ ਪੰਜਾਬ ਦੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜੋ ਕਿਤਾਬਾਂ ਪੜ੍ਹਾਈਆਂ ਗਈਆਂ, ਉਹ 'ਚ ਗੁਰੂ ਸਾਹਿਬਾਂ ਨੂੰ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖੀਆਂ ਗਈਆਂ। ਕੌਣ ਬੋਲਿਆ ਉਹਨਾਂ ਤੇ? ਕੌਣ ਬੋਲਿਆ? ਦੱਸੋ ਨਾ। ਅਸੀਂ ਤਾਂ ਬੋਲੇ, ਅਸੀਂ ਤਾਂ ਤੁਹਾਡੇ ਕੋਲ ਆਉਂਦੇ ਰਹੇ ਹਾਂ, ਅਸੀਂ ਤਾਂ ਬੋਲੇ ਕਰਦਾ। ਤੁਸੀਂ ਪ੍ਰੈਸ ਵਾਲੇ, ਤੁਹਾਡੀ ਕਾਕਾ ਜੀ, ਮੈਂ ਬੇਨਤੀ ਕਰਦਾ ਤੁਹਾਡੇ ਤੇ ਯਾਰ ਜਿਹੜਾ ਸੋਸ਼ਲ ਮੀਡੀਆ ਆ, ਲੜਕੀਆਂ ਤੱਕ ਉੱਥੇ 13 ਮਹੀਨੇ ਰਹੀਆਂ, ਕੁਆਰੀਆਂ ਲੜਕੀਆਂ, ਨੌਜਵਾਨ ਲੜਕੀਆਂ ਜਿਹੜੀਆਂ ਮੋਰਚੇ 'ਚ ਰਹੀਆਂ, ਤੁਸੀਂ ਸਾਰੇ ਰਹੇ। ਤੁਹਾਡੀ ਬਦੌਲਤ ਹੀ ਦੁਨੀਆ ਦੇ ਲੋਕ ਉਸ ਮੋਰਚੇ ਦੇ ਨਾਲ ਆ ਕੇ ਜੁੜੇ, ਭਾਰਤ ਦੇ ਪੂਰੇ ਲੋਕ ਜੁੜੇ, ਤਾਂ ਹੀ ਮੋਦੀ ਦੀ ਧੌਣ ਚੋਂ ਕਿੱਲਾ ਕੱਢਿਆ ਸੀ। ਮੈਂ ਜਿਹੜੀਆਂ ਜਥੇਬੰਦੀਆਂ ਜਿਹੜੇ ਅੱਜ ਆ ਗੱਲ ਕਰਦੇ ਨੇ, ਅੱਜ ਫਿਰ ਆ ਰਿਹਾ ਨਾ, ਪੰਥ ਦੀ ਗੱਲ ਕਰ ਰਿਹਾ ਨਾ, ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਅੱਜ ਬਾਦਲ ਨੂੰ ਫਿਰ ਅੱਗੇ ਲਿਆਉਣ ਦੀਆਂ ਵਿਉਂਤਾਂ ਬਣਾ ਰਹੇ ਨੇ। ਪਿੰਡਾਂ ਦੇ ਵਿੱਚ ਜਿਹੜੇ ਉਹਨਾਂ ਦੇ ਦੁੰਬ ਛੱਲੇ ਜਿਹੜੇ ਬੋਲਦੇ ਨੇ, ਉਹਨਾਂ ਦੇ ਤਲੇ ਚੱਟ ਅੱਜ ਫਿਰ ਬਾਦਲ ਨੂੰ ਕਹਿੰਦੇ ਨੇ, ਜਾਂ ਉਹਨੇ ਤੋਂ ਤੇ ਅੱਜ ਹੀ ਤੁਸੀਂ ਬਾਦਲ ਦੇ ਸਵਾਲ ਕਰਦੇ ਹੋ, ਤੁਸੀਂ ਮਨੁੱਖੀ ਅਧਿਕਾਰ ਸੰਗਠਨ ਦੇ ਸਵਾਲ ਕਿਉਂ ਨਹੀਂ ਕਰਦੇ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਮੇਰਾ ਕਹਿਣ ਤੋਂ ਭਾਵ ਆ ਵੀ ਜਿਨ੍ਹਾਂ ਨੇ ਗੁਰੂ ਸਾਹਿਬਾਂ ਨੂੰ ਯਾਰ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਆਪਾਂ ਉਹਨਾਂ ਤੋਂ ਇਨਸਾਫ ਭਾਲਦੇ ਹਾਂ। ਕਿਵੇਂ ਇਨਸਾਫ ਦੇਣਗੇ? ਇੱਥੇ ਕੌਮ ਨੂੰ ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਹੈਗੀ ਨਾ, ਅੱਜ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਾਂ ਦਿੱਲੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਸੈਂਟਰ ਦੇ ਵਿੱਚ ਗੱਲ ਕੀਤੀ ਜਾਵੇ, BJP ਦੀ ਸਰਕਾਰ ਆ। ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਨਾ। ਦੇਖੋ ਮੇਰੀ ਗੱਲ ਸੁਣੋ, ਦਿੱਲੀ ਤਖਤ ਤੇ ਬੈਠਾ, ਚਾਹੇ ਉੱਥੇ ਔਰੰਗਾ ਬੈਠਾ, ਚਾਹੇ ਉੱਥੇ ਅੰਗਰੇਜ਼ ਆ ਕੇ ਬੈਠੇ ਨੇ, ਚਾਹੇ ਉੱਥੇ ਆ ਕੇ ਦਿੱਲੀ ਤਖਤ ਦੇ ਉੱਤੇ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਬੈਠੀ ਆ, ਜਾਂ ਉੱਥੇ ਮੋਦੀ ਬੈਠਾ, ਕੋਈ ਵੀ ਬੈਠਾ, ਕੀ ਤੁਸੀਂ ਭਗਵੰਤ ਮਾਨ ਹੋਰਾਂ ਨੂੰ ਇਹ ਸਮਝਦੇ ਹੋ ਵੀ ਇਹ ਉਹਨਾਂ ਦੇ ਕਹਤੇ ਨਹੀਂ ਚੱਲਦੇ? ਦਿੱਲੀ ਤਖਤ ਤੇ ਬੈਠੇ ਲੋਕਾਂ ਨੇ ਅੱਜ ਤੱਕ ਘੱਟ ਗਿਣਤੀਆਂ ਨਾਲ, ਖਾਸ ਕਰਕੇ ਪੰਜਾਬ ਦੇ ਨਾਲ, ਉਹਨਾਂ ਨੇ ਜਿਹੜਾ ਸਾਡਾ ਇਤਿਹਾਸ ਵਿਗਾੜਿਆ, ਇਸੇ ਕਰਕੇ ਵਿਗਾੜਿਆ ਵੀ ਇਹ ਜਿਹੜਾ ਪੰਜਾਬ ਦੇ ਲੋਕ ਨੇ ਆਪਣਾ ਇਤਿਹਾਸ ਪੜ੍ਹ ਕੇ ਪੀੜ੍ਹੀ ਦਰ ਪੀੜ੍ਹੀ ਇਹਨਾਂ ਦੇ ਬੱਚੇ ਪੜ੍ਹ ਕੇ ਹੁਣ ਤੱਕ ਇਹ ਲੜਾਈਆਂ ਲੜਦੇ ਆ ਤੇ ਅੱਗੇ ਵੀ ਲੜਨਗੇ, ਜਿਸ ਕਰਕੇ ਸਾਡੇ ਇਤਿਹਾਸ ਨੂੰ ਖਤਮ ਕੀਤਾ। ਫਿਰ ਆਊ ਕੌਣ ਪੰਜਾਬ ਦੇ ਵਿੱਚ? 2024 ਵੀ ਆ ਰਿਹਾ, ਆਊ ਕੌਣ ਪੰਜਾਬ ਦੇ ਵਿੱਚ? ਕਿਉਂਕਿ ਪੰਜਾਬ ਨੇ ਤਿੰਨੇ ਪਾਰਟੀਆਂ ਦੇਖ ਲਈਆਂ, ਕਾਂਗਰਸ ਦੇਖ ਲਈ, ਅਕਾਲੀ ਦੇਖ ਲਏ, ਆਮ ਆਦਮੀ ਪਾਰਟੀ ਦੇਖ ਲਈ, BJP ਸੈਂਟਰ ਦੇ ਵਿੱਚ ਦੇਖ ਲਈ ਆ ਪੰਜਾਬ ਦੇ ਲੋਕਾਂ ਨੇ। ਫਿਰ ਚਾਹੁੰਦੇ ਕਿਹਨੂੰ ਹੋ ਵੀ ਕਿਹੜਾ ਬੰਦਾ ਆ ਸਕਦਾ ਇੱਥੇ, ਕਿਹੜਾ ਸੱਚਾ ਸੁੱਚਾ ਹੈਗਾ? ਕਿਸਾਨ ਆਗੂ ਸੀ, ਉਹ ਉੱਥੋਂ ਉੱਠ ਕੇ ਆ ਗਏ ਆ ਦਿੱਲੀ ਦੇ ਵਿੱਚੋਂ। ਜਦੋਂ ਉੱਥੇ ਮੀਟਿੰਗਾਂ ਚੱਲਦੀਆਂ ਸੀ ਨਾ, ਤੇ ਉੱਥੇ ਵੀ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਸਾਨੂੰ ਇੱਕ ਇੰਪ੍ਰੈਸ਼ਨ ਗਰੁੱਪ, ਜਿਹੜੀ ਤੁਸੀਂ ਕਿਹਾ ਵੀ ਕੌਣ ਆਏਗਾ, ਇਹ ਲੋਕਾਂ ਨੇ ਵੇਖਣਾ। ਪਰ ਸਾਡੀ ਇਹ ਸੋਚ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਾਡੀ ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਗੈਰ ਰਾਜਨੀਤਿਕ ਨੇ, ਸਾਡੀ ਇਹ ਸੋਚ ਹੈ ਕਿ ਅਸੀਂ ਇੰਪ੍ਰੈਸ਼ਨ ਗਰੁੱਪ ਬਣਾ ਕੇ ਰੱਖਣਾ। ਅਸੀਂ ਜਿਹੜੇ ਗਰੁੱਪ ਦੀ ਤੁਸੀਂ ਗੱਲ ਕਰਦੇ ਹੋ, ਜੂਝਦਾ ਪੰਜਾਬ ਬਣਿਆ ਸੀਗਾ, ਉਹ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਇੱਕ ਜਥੇਬੰਦੀ ਤਿਆਰ ਕੀਤੀ ਗਈ ਸੀ, ਜੂਝਦਾ ਪੰਜਾਬ, ਕਿ ਸਾਡਾ ਪ੍ਰੈਸ਼ਰ ਗਰੁੱਪ ਆ, ਜਿਸ ਦੇ ਵਿੱਚ ਮਮਤੋਜ਼ ਮਾਨ, ਬੱਬੂ ਮਾਨ, ਜਿਹੜੇ ਕਿ ਵੱਡੇ ਦਿੱਗਜ ਕਲਾਕਾਰ ਸੀ, ਉਹ ਵੀ ਸ਼ਾਮਲ ਸੀ। ਮੈਂ ਆਪਣੀ ਗੱਲ ਕਰਦਾ, ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਬਹੁਤ ਲੋਕ ਰਹਿੰਦੇ ਨੇ,
ਬਹੁਤ ਜਥੇਬੰਦੀਆਂ ਨੇ। ਸਾਡਾ ਇੱਕ ਤੁਹਾਡੇ ਨਾਲ ਵਾਅਦਾ, ਮੈਂ ਅੱਜ ਬੋਲ ਰਿਹਾ, ਜੇ ਤਾਂ ਬਲਦੇਵ ਸਿੰਘ ਸਰਸਾ ਜਾਂ ਜਗਜੀਤ ਸਿੰਘ ਡੱਲੇਵਾਲ ਅਸੀਂ ਇਲੈਕਸ਼ਨਾਂ 'ਚ ਆਵਾਂਗੇ ਤੇ ਫਿਰ ਤਾਂ ਸਾਡੇ ਨਾਲ ਗੱਲ ਕਰਿਓ। ਅਸੀਂ ਚਾਹੁੰਦੇ ਹਾਂ ਕਿ ਇੰਪਰੈਸ਼ਰ ਗਰੁੱਪ ਰੱਖਣਾ ਚਾਹੀਦਾ। ਜਿੰਨਾ ਚਿਰ ਅਸੀਂ ਉੱਥੇ ਗੱਲ ਕਹਿੰਦੇ ਸਾਂ ਕਿ ਮਿਸ਼ਨ ਪੰਜਾਬ ਨਾ ਬਣਾਓ, ਮਿਸ਼ਨ ਯੂਪੀ ਬਣਾਓ, ਯੂਪੀ ਚੱਲੋ। ਜੇ 2022 ਦੇ ਵਿੱਚ ਤੁਸੀਂ ਯੂਪੀ ਦੇ ਵਿੱਚ ਬੀਜੇਪੀ ਨੂੰ ਹਰਾ ਦਿੰਦੇ ਹੋ ਤੇ ਜਿਹੜੀਆਂ 2024 ਦੀਆਂ ਇਲੈਕਸ਼ਨ ਹੈ, ਜੇ ਕਿਸੇ ਨੇ ਇਲੈਕਸ਼ਨ ਲੜਨੀ ਹੋਵੇਗੀ ਤੇ ਉਸ ਟਾਈਮ ਤੇ ਪਾਰਲੀਮੈਂਟ ਦੇ ਵਿੱਚ ਲਿਆਓ। ਪਰ ਉਸ ਟਾਈਮ ਤੇ ਸਾਡੀ ਗੱਲ ਨਹੀਂ ਮੰਨੀ ਤੇ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਤੇ ਫਿਰ ਉਹਨਾਂ ਦਾ ਹਾਲ ਕੀ ਹੋਇਆ? ਲੋਕਾਂ ਨੇ ਹੁਣ ਬਣਾ ਲਓ ਮਿਸ਼ਨ ਯੂਪੀ, ਹੁਣ ਬਣਾ ਲਓ। ਹੁਣ ਕਿਉਂ ਜਿਹੜੇ ਹੁਣ ਤਾਂ ਅਸੀਂ ਤਾਂ ਵੇਖੋ ਜਿਹੜੀ ਗੱਲ ਆ ਨਾ, ਹੁਣ ਤਾਂ ਇਲੈਕਸ਼ਨ ਦੀ ਨਹੀਂ, ਅਸੀਂ ਤਾਂ ਲੜਾਈ ਲੜ ਰਹੇ ਯਾਰ। ਅਸੀਂ ਤਾਂ ਫਿਰ ਦਿੱਲੀ ਨੂੰ, ਜੇ ਰਹਿੰਦੀਆਂ ਮੰਗਾਂ ਨੇ, ਜੇ ਮੰਗਾਂ ਉਸ ਟਾਈਮ ਤੇ ਧੋਖਾ ਆ ਤੇ ਦਿੱਲੀ ਨੂੰ ਫਿਰ ਦਿੱਲੀ ਕੂਚ ਤਾਂ ਬਿਗਲ ਵਜਾਤਾ ਹੈ ਨਾ। ਤੁਹਾਡੇ ਯਾਦ ਆ ਜਦੋਂ ਪ੍ਰਵਿੰਦਰ ਸਿੰਘ ਝੋਟੇ ਵਾਲਾ ਮਸਲਾ ਉੱਠਿਆ ਸੀ, ਤੁਹਾਨੂੰ ਨੌਜਵਾਨਾਂ ਨੇ ਸਵਾਲ ਕਰੇ ਸੀ ਕਿ ਸਾਡੇ ਤੇ ਪਰਚੇ ਨੇ ਦਿੱਲੀ ਵਾਲੇ, ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ ਕਿਸਾਨ ਆਗੂਆਂ ਨੇ। ਤੁਹਾਡੇ ਤੇ ਸਵਾਲ, ਤੁਹਾਡੇ ਨਾਲ ਖੜ ਕੇ ਜਿਹੜੀ ਕਿ ਇੱਕ ਬਹਿਸਬਾਜ਼ੀ ਹੋਈ ਸੀ ਨੌਜਵਾਨਾਂ ਦੀ, ਪੰਜਾਬੀ ਲੋਕ ਚੈਨਲ ਤੇ ਹੋਈ ਆ ਉਹ ਗੱਲ। ਮੁੰਡੇ ਨੂੰ, ਉਸ ਲੜਕੇ ਨੂੰ ਫੋਨ ਕਰਦਾ ਰਿਹਾ, ਅੱਜ ਪੁੱਛ ਲਓ ਉਹਨੂੰ ਫੋਨ ਕੀਤੇ ਕਿ ਨਹੀਂ ਕੀਤੇ। ਅੱਗੇ ਗਾਂ ਵਕੀਲ ਦੇ ਨਾਲ ਵੀ ਗੱਲ ਕਰਾਈ। ਹੁਣ ਜਿਹੜੇ ਕੇਸ ਦਾ ਸਾਨੂੰ ਪਤਾ ਲੱਗੂਗਾ ਅਸੀਂ ਉਹ ਕਰਾਂਗੇ ਨਾ। ਜਿਹੜਾ ਉਹ ਨੌਜਵਾਨ ਮੇਰੇ ਕੋਲ ਆਇਆ ਸੀ, ਮੇਰੇ ਕੋਲ ਅੱਜ ਵੀ ਫੋਨ ਹੈ, ਉਹਨੂੰ ਪੁੱਛ ਲਓ ਵੀ ਤੈਨੂੰ ਸਰਸੇ ਨੇ ਫੋਨ ਕੀਤੇ ਕਿ ਨਹੀਂ ਕੀਤੇ, ਤੈਨੂੰ ਵਕੀਲ ਨੂੰ ਅੱਗੇ ਮਿਲਾਇਆ ਕਿ ਨਹੀਂ ਮਿਲਾਇਆ। ਅਸੀਂ ਤਾਂ ਜਿਹੜੀ ਲੜਾਈ ਆ, ਤੁਸੀਂ ਇਹ ਦੱਸੋ, ਬਲਦੇਵ ਸਿੰਘ ਸਰਸੇ ਤੇ ਸਵਾਲ ਕਰੋ, ਜੋ ਮਰਜ਼ੀ ਕਰੋ, ਰੱਜ ਰਲ ਕੇ ਕਰੋ, ਜਵਾਬ ਦੇਵਾਂਗਾ, ਦਿਲੀ ਨਾਲ ਜਵਾਬ ਦੇਵਾਂਗਾ। ਔਰ ਜੀਵਨ ਜਿਹੜਾ ਹੁਣ ਤੱਕ ਦਾ ਜਿਹੜਾ ਸੰਘਰਸ਼ ਹੈ ਉਹ ਇੱਕ ਖੁੱਲ੍ਹੀ ਕਿਤਾਬ ਹੈ। ਅੱਜ ਤੱਕ ਨਾ ਬਾਦਲਾਂ ਤੋਂ ਡਰੇ ਆ, ਨਾ ਕਾਂਗਰਸ ਤੋਂ ਡਰੇ ਆ, ਨਾ ਆਪ ਤੋਂ ਡਰ ਰਹੇ ਆ, ਨਾ ਬੀਜੇਪੀ ਤੋਂ ਡਰੇ ਆ, ਨਾ ਹਰਿਆਣੇ 'ਚ ਰਹਿ ਕੇ ਨਾ ਉੱਥੋਂ ਡਰੇ ਆ। ਅੱਜ ਤੱਕ ਕੌਮ ਦੀ ਲੜਾਈ ਜ਼ੁਲਮ ਦੇ ਖਿਲਾਫ ਲੜਦੇ ਆਏ ਆ ਤੇ ਅੱਗੇ ਰਹਿੰਦੀ ਜ਼ਿੰਦਗੀ ਲੜਦੇ ਰਹਾਂਗੇ। ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਜਿਹੜੀ ਕਿ ਗੱਲਬਾਤ ਸੀ ਕਿਸਾਨ ਆਗੂ ਬਲਦੇਵ ਸਿੰਘ ਸਰਸਾ ਦੇ ਨਾਲ ਕਰ ਰਹੇ ਸੀ। ਅੱਜ ਕਿਸਾਨ ਜੁੜੇ ਹੋਏ ਨੇ ਇੱਥੇ, ਤਾਂ ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਅਸੀਂ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਇੰਡੋਜ਼ ਟੀਵੀ ਤੇ। ਤਾਂ ਤੁਸੀਂ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਅਜਿਹਾ ਜਿਹੜਾ ਕਿ ਅੱਜ ਸਾਹਮਣੇ ਆਵੇਗਾ, ਕਿਉਂਕਿ ਕਿਸਾਨ ਆਗੂ ਅੱਜ ਫੇਰ ਗੱਲ ਕਰ ਰਹੇ ਨੇ ਕਿ ਦਿੱਲੀ ਵੱਲ ਕੂਚ ਕਰਨਾ। ਪਰ ਇੱਥੇ ਸਵਾਲ ਇਹ ਖੜੇ ਹੁੰਦੇ ਨੇ ਕਿ ਜਿਹੜੇ ਨੌਜਵਾਨ ਪਹਿਲਾਂ ਦਿੱਲੀ ਵੱਲ ਗਏ ਸੀ, ਉਹਨਾਂ ਤੇ ਜਿਹੜੇ ਪਰਚੇ ਨੇ ਉਹ ਹਲੇ ਪੈਂਡਿੰਗ ਪਏ ਨੇ। ਕੀ ਮਾਵਾਂ ਆਪਣੇ ਪੁੱਤਾਂ ਨੂੰ ਫੇਰ ਦੁਬਾਰਾ ਦਿੱਲੀ ਵੱਲ ਕੂਚ ਕਰਨ ਦੇਣਗੀਆਂ? ਕੀ ਉਹ ਬਾਪ ਜਿਹੜੇ ਆਪਣੇ ਪੁੱਤਾਂ ਦੀ ਪੈਰਵਾਈ ਕਰਦੇ ਰਹੇ ਦੁਬਾਰਾ ਫੇਰ ਆਪਣੇ ਸੰਦ ਸੰਜੇੜੇ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਭੇਜਣਗੇ? ਇਹ ਸਵਾਲ ਨੇ ਜਿਹੜੇ ਇਹ ਹਮੇਸ਼ਾ ਇਹਨਾਂ ਕਿਸਾਨ ਆਗੂਆਂ ਤੇ ਖੜੇ ਹੁੰਦੇ ਰਹਿਣੇ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਇੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ, ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤੇ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਇਹ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬਾਈਟਾਂ ਲੈਂਦੇ ਰਹੇ। ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ। ਕਿ ਮੈਂ ਉੱਥੇ ਉਦੋਂ ਇਹ ਸਵਾਲ ਤਾਂ ਰਹਿਣੇ ਹੀ ਆ। ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ। ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਹੋਣਾ ਤੁਹਾਡੇ ਯਾਦ ਹੋਣਾ ਕਿ ਉੱਥੇ ਮੈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਤੁਹਾਡੇ ਯਾਰ ਸਾਹਮਣੇ? ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ। 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ ਕਿ ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ। ਇੱਥੇ ਸਮਝਦੇ, ਸਾਡਾ ਇਤਿਹਾਸ ਪੜ੍ਹ ਲਓ। ਤਾਂ ਬਲਦੇਵ ਸਿੰਘ ਸਿਰਸਾ ਮੌਜੂਦ ਨੇ, ਕਿਸਾਨ ਆਗੂ ਨੇ। ਸਿਰਸਾ ਸਾਹਿਬ, ਅੱਜ ਫੇਰ ਇੱਥੇ ਪਹੁੰਚੇ ਹੋ, ਇੱਕ ਵੱਡਾ ਜਿਹੜਾ ਕਿ ਇਕੱਠ ਰੱਖਿਆ ਗਿਆ ਜੰਡਿਆਲੇ ਗੁਰੂ ਤੋਂ ਬਾਅਦ ਜਿਹੜੀ ਇਹ ਰੈਲੀ ਹੋ ਰਹੀ ਆ, ਕੀ ਲੱਗਦਾ ਵੀ ਸਫਲਤਾ ਮਿਲੂਗੀ? ਇਸ ਤੋਂ ਬਾਅਦ ਦਿੱਲੀ ਚੱਲੋ ਦਾ ਨਾਅਰਾ ਵੀ ਦੇ ਦਿੱਤਾ ਗਿਆ। ਬਿਲਕੁਲ, ਅੱਜ ਤੱਕ ਖਾਲਸਾ ਪੰਥ ਕਦੇ ਹਾਰਿਆ ਨਹੀਂ। ਪੰਜਾਬ ਉਹ ਸੂਬਾ ਹੈ ਜਿਸ ਪੰਜਾਬ ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ, ਮਹਿਮੂਦ ਗਜ਼ਨਵੀ ਵਰਗੇ
ਇੱਥੇ ਹਮਲਾਵਰ ਹੋ ਕੇ ਆਉਂਦੇ ਸੀ ਭਾਰਤ ਵਿੱਚ, ਤੇ ਪੰਜਾਬ ਅੱਗੋਂ ਜਿਹੜਾ ਸੀ ਉਹਨਾਂ ਦੀ ਹਿੱਕ ਦੇ ਵਿੱਚ ਵੱਜਦਾ ਸੀ। ਤੇ ਜਦੋਂ ਭਾਰਤ ਦੇ ਵਿੱਚੋਂ ਇੱਥੇ ਬਹੁਤ ਕੁਛ ਇੱਥੋਂ ਲੁੱਟ-ਪੁੱਟ ਕਰਕੇ ਮੰਦਰਾਂ ਦੀਆਂ ਮੂਰਤੀਆਂ ਤੋੜ ਕੇ, ਸੋਨੇ ਹੀਰੇ ਜਵਾਹਰਤ ਜਿਹੜੀਆਂ ਮੂਰਤੀਆਂ ਤੋੜ ਕੇ ਇੱਥੋਂ ਦੀਆਂ ਭਾਰਤ ਦੀਆਂ ਜਿਹੜੀਆਂ ਸੀ ਬਹੂ ਬੇਟੀਆਂ ਨੂੰ ਲੈ ਕੇ ਜਾਂਦਾ ਸੀ, ਤੇ ਪੰਜਾਬ ਦੇ ਲੋਕ ਉਹਨਾਂ ਨੂੰ ਛਡਾ ਕੇ ਬਾ ਇੱਜ਼ਤ ਘਰੋਂ ਘਰੀ ਪਹੁੰਚਾਉਂਦੇ ਸੀ। ਉਸ ਤੋਂ ਬਾਅਦ ਅੰਗਰੇਜ਼ ਆਏ। ਅੰਗਰੇਜ਼ ਵੀ ਭਾਰਤ ਤੇ 200 ਸਾਲ ਰਾਜ ਕਰਕੇ, ਲੇਕਿਨ ਪੰਜਾਬ 'ਚ 100 ਸਾਲ ਰਾਜ ਕੀਤਾ ਹੈ। ਉਹ ਵੀ ਸਾਡੇ ਜਿਹੜੇ ਗਦਾਰ ਸੀ, ਗਦਾਰਾਂ ਦੇ ਕਾਰਨ ਜਿਹੜਾ ਸੀ ਉਹ ਰਾਜ ਹੋਇਆ। ਲੇਕਿਨ ਪੰਜਾਬ ਨੇ ਅੰਗਰੇਜ਼ਾਂ ਨੂੰ ਵੀ ਆਂਚ ਪਾਈ। ਤੇ ਉਸ ਤੋਂ ਬਾਅਦ ਦਿੱਲੀ ਤਖਤ ਤੇ ਬੈਠੇ ਸਮੇਂ ਦੇ ਹੁਕਮਰਾਨਾਂ ਨੇ, ਚਾਹੇ ਉਹ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਹੋਵੇ ਜਾਂ ਇੱਥੇ ਮੋਦੀ ਵਰਗੇ ਜਿਹੜੇ ਨੇ ਉਹ ਜ਼ਾਲਮ ਹੋਣ, ਉਹਨਾਂ ਦੇ ਨਾਲ ਵੀ ਜਦੋਂ ਉਹਨਾਂ ਨੇ ਇੱਥੇ ਪੰਜਾਬ ਦੇਸ਼ ਦੇ ਲੋਕਾਂ ਦੇ ਨਾਲ ਜਿਹੜਾ ਸੀ ਉਹ ਜ਼ਿਆਦਤੀਆਂ ਕੀਤੀਆਂ, ਕਾਲੇ ਕਾਨੂੰਨ ਬਣਾਏ, ਤੇ ਉਸ ਟਾਈਮ ਦੇ ਉੱਤੇ ਵੀ ਪੰਜਾਬ ਦੇ ਲੋਕ ਪੰਜਾਬ ਤੋਂ ਉੱਠੇ ਤੇ ਪੂਰੇ ਦੇਸ਼ ਦੇ ਲੋਕਾਂ ਨੂੰ ਆਪਣੇ ਕਲਾਵੇ ਵਿੱਚ ਲੈ ਕੇ ਤੇ ਟੱਕਰ ਦਿੱਤੀ ਤੇ ਉਹ 3 ਕਾਲੇ ਕਾਨੂੰਨ ਰੱਦ ਕਰਾਏ। ਪਰ ਅਫਸੋਸ ਕਿ ਉਸ ਟਾਈਮ ਤੇ ਸਾਡੇ ਵਿੱਚੋਂ ਕੁਝ ਸੱਜਣ, ਕਿਉਂਕਿ ਸਾਡੇ ਤੇ ਸਵਾਲ ਹੁੰਦੇ ਨੇ, ਲੋਕ ਵੀ ਸਾਡੇ ਤੇ ਕਰਦੇ ਨੇ, ਪ੍ਰੈਸ ਵਾਲੇ ਵੀ ਕਰਦੇ ਆ, ਤੇ ਇਸ ਕਰਕੇ ਕੁਝ ਸੱਜਣ ਜਿਹੜੇ ਉਸ ਟਾਈਮ ਦੇ ਉੱਤੇ ਇਲੈਕਸ਼ਨਾਂ ਕਰਕੇ ਭੱਜ ਆਏ ਉੱਥੋਂ, ਤੇ ਉਸ ਦੇ ਕਾਰਨ ਅੱਜ ਸਾਨੂੰ ਇਹ ਦੁਬਾਰਾ ਜਿਹੜਾ ਉਹ ਦਿੱਲੀ ਦੀ ਤਿਆਰੀ ਜਿਹੜੀ ਹੈ ਇਹ ਕੀਤੀ ਜਾ ਰਹੀ ਹੈ। ਕਿੰਨੀਆਂ ਜਥੇਬੰਦੀਆਂ ਦਾ ਜੋ ਇਕੱਠ ਹੈ ਇੱਥੇ, ਕਿਹਾ ਜਾ ਰਿਹਾ ਕਿ 18 ਜਥੇਬੰਦੀਆਂ ਨੇ, ਉੱਤਰੀ ਭਾਰਤ ਦੀਆਂ ਵੀ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਸ਼ਾਮਲ ਹੋਣ ਦੀ ਪੂਰੀ ਖਿੱਚੋਤਾਣ ਦੇ ਵਿੱਚ ਨੇ। ਦੁਬਾਰਾ ਦਿੱਲੀ ਦੇ ਵਿੱਚ ਜਿਹੜਾ ਮੋਰਚਾ ਉਹ ਲੱਗੇਗਾ, ਪਰ ਦਿੱਲੀ ਦੇ ਵਿੱਚ ਕੀ ਲੱਗਦਾ ਵੀ ਇਸ ਵਾਰ ਉਨੇ ਵੱਡੇ ਪੱਧਰ ਤੇ ਇਕੱਠ ਹੋਏਗਾ ਜੋ ਪਹਿਲਾਂ ਹੋਇਆ ਸੀਗਾ? ਦੇਖੋ, ਜਿਹੜੇ ਇਕੱਠ ਨੇ ਇਹ ਤਾਂ ਤੁਹਾਨੂੰ ਪਤਾ ਲੱਗੇਗਾ। ਤੁਸੀਂ ਅੱਜ ਦੇ ਇਕੱਠ ਤੇ ਵੇਖ ਲਓ, ਗੁਰੂ ਕੇ ਜੰਡਿਆਲੇ ਤੁਸੀਂ ਇਕੱਠ ਵੇਖਿਆ ਲੱਖਾਂ ਦੀ ਗਿਣਤੀ 'ਚ, ਅੱਜ ਤੁਸੀਂ ਵੇਖ ਲੈਣਾ ਕਿ ਉਦੋਂ ਵੀ ਵੱਡਾ ਇਕੱਠ। ਜਿਹੜੀਆਂ ਅੱਜ ਜਿਹੜਾ ਸਾਡੀਆਂ 2 ਫੋਰਮਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ, ਜਿਹੜਾ ਗੈਰ ਰਾਜਨੀਤਿਕ SKM ਆ, ਉਹ ਸਾਡੀਆਂ ਸਾਰੀਆਂ ਜਥੇਬੰਦੀਆਂ ਤੇ ਸਾਡੇ ਨਾਲ ਉੱਤਰੀ ਭਾਰਤ ਦੀਆਂ 18 ਕਿਸਾਨ ਜਥੇਬੰਦੀਆਂ, ਜਿਹਦੇ ਵਿੱਚ ਪੰਨੂ ਪੰਧੇਰ ਤੇ ਸਰਦਾਰ ਸਰਜੀਤ ਸਿੰਘ ਜਿਹੜਾ ਹੈਗਾ ਫੂਲ, ਇਹ ਵਿੱਚ ਜਿਹੜੀਆਂ ਨੇ ਸਾਰੀਆਂ ਨਾਲ ਇਹ ਰਲੀਆਂ ਨੇ। ਬਾਕੀ ਵੇਖੋ ਹੁਣ ਉਹਨਾਂ ਦੀ ਮਰਜ਼ੀ ਆ। ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਸਾਰਿਆਂ ਦੇ ਜ਼ੋਰ ਲੱਗ ਰਿਹਾ, ਉਹ ਕੀ ਕਰਦੇ ਨੇ ਕੀ ਨਹੀਂ, ਉਹਦੇ ਬਾਰੇ ਵੀ ਅਸੀਂ ਇੱਕ ਕਮੇਟੀ ਬਣਾਉਣ ਜਾ ਰਹੇ ਹਾਂ, ਤੇ ਉਹਦੇ ਵਿੱਚ ਵੀ ਕਮੇਟੀ ਬਣਾਈ ਜਾਏਗੀ। ਤੇ ਅਸੀਂ ਤੇ ਇਹ ਗੱਲ ਕਵਾਂਗੇ, ਪਰ ਇੱਕ ਗੱਲ ਜ਼ਰੂਰ ਦੇਖੀ ਜਾਏਗੀ ਕਿ ਜਿਨ੍ਹਾਂ ਲੋਕਾਂ ਨੇ ਪਿਛਲੇ ਸਮੇਂ ਦੇ ਵਿੱਚ ਉਸ ਚੱਲਦੇ ਅੰਦੋਲਨ ਦੇ ਵਿੱਚ ਸਰਕਾਰ ਦੇ ਨਾਲ ਮਿਲੀ ਭੁਗਤ ਕਰਕੇ ਤੇ ਜਿਹੜੇ ਡੈਂਟ ਪਾਏ ਨੇ ਨਾ ਮੋਰਚੇ ਨੂੰ, ਉਹ ਦੁਬਾਰਾ ਉਹਨਾਂ ਤੋਂ ਸੁਚੇਤ ਰਿਹਾ ਜਾਵੇਗਾ। ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ, ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤਾਂ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਉਹ ਤਾਂ ਆਪ ਬੋਲ ਗਏ ਨੇ ਸਾਰੇ। ਜਿਹਨਾਂ ਨੇ ਰਾਜਨੀਤਿਕ ਪਾਰਟੀ ਬਣਾਈ ਉਹਨੇ ਵੀ ਕਹਿਤਾ ਮੇਰੇ ਨਾਲ ਧੋਖਾ ਕੀਤਾ ਗਿਆ, ਸਾਰਾ ਕੀਤਾ, ਉਹਨੇ ਤਾਂ ਆਪ ਬੋਲਤਾ। 26 ਜਨਵਰੀ ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬਾਈਟਾਂ ਲੈਂਦੇ ਰਹੇ ਜੀ। ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ, ਮੈਂ ਨੌਜਵਾਨਾਂ ਦੇ ਹੱਕ 'ਚ ਬੋਲਿਆ। ਔਰ ਸਾਰਿਆਂ ਨੇ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਅਸੀਂ ਮੋਰਚਾ ਜਿਹੜਾ ਹੈ ਉਹ ਸਮੁੱਚੇ ਤੌਰ ਦੇ ਉੱਤੇ ਇੱਥੇ ਲੜਨ ਵਾਸਤੇ ਆਏ। ਇੱਥੇ ਕਿਸੇ ਇੱਕ ਜਥੇਬੰਦੀ ਦਾ ਨਹੀਂ, ਨੌਜਵਾਨ ਸਾਡੇ ਸੀ, ਨੌਜਵਾਨਾਂ ਨੇ ਸਾਡੇ ਅੱਗੇ ਹੋ ਕੇ ਲੜਾਈ ਆ। ਅੱਜ ਵੀ ਹੁਣ ਨੌਜਵਾਨ ਸਾਡੇ ਨਾਲ ਨੇ। ਇਹ ਗੱਲ ਮੈਂ ਤਾਂ ਉਦੋਂ ਵੀ ਸੀ ਤੇ ਅੱਜ ਵੀ ਆ, ਉਸੇ ਗੱਲ ਤੇ। ਉਦੋਂ ਤੁਸੀਂ ਮੇਰੇ ਤੇ ਸਵਾਲ ਨਹੀਂ ਕਰਦੇ ਰਹੇ ਕਿ ਮੈਂ ਉੱਥੇ ਉਦੋਂ। ਇਹ ਸਵਾਲ ਤਾਂ ਰਹਿਣਾ ਹੀ ਆ, ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ, ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਤੁਹਾਡੇ ਯਾਦ ਹੋਣਾ ਕਿ ਉੱਥੇ ਮਾਈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ, ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਮੈਂ ਉਹ ਬੰਦਾ, ਮੈਂ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਉੱਥੇ ਤੁਹਾਡੇ ਯਾਰ ਸਾਹਮਣੇ। ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ, 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਦੇਖੋ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ। ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ। ਇੱਥੇ ਸਮੇਂ ਦੇ ਤੁਹਾਡਾ ਇਤਿਹਾਸ ਪੜ੍ਹ ਲਓ, ਗੁਰੂ ਕਾਲ ਸਮੇਂ ਦੇ ਵਿੱਚ ਵੀ ਬਹੁਤ ਕੁਝ ਹੁੰਦਾ ਰਿਹਾ। ਜਿਹੜੇ ਅੱਜ ਜਿਹੜੀ ਲੜਾਈ ਆ ਉਹ ਸਾਡੀ ਪੂਰੇ ਦੇਸ਼ ਦੇ ਲੋਕਾਂ ਦੀ ਲੜਾਈ ਆ। ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਦੀ ਜਿੱਥੇ ਲੜਾਈ ਆ, ਉੱਥੇ ਸਾਡੇ ਇਤਿਹਾਸ ਦੀ ਲੜਾਈ ਆ। ਤੁਸੀਂ ਮੈਨੂੰ ਇਹ ਦੱਸੋ ਵੀ ਅੱਜ ਸਾਡਾ ਇਤਿਹਾਸ ਆ ਜਿਹੜਾ ਪੰਜਾਬ ਦਾ, ਉਹਨੂੰ ਪੰਜਾਬ ਦੇ ਇਤਿਹਾਸ ਨੂੰ ਕੌਣ ਵਿਗਾੜ ਰਿਹਾ? ਕੌਣ ਵਿਗਾੜ ਰਿਹਾ?
ਇਹ ਵੇਖਣਾ ਪਵੇਗਾ। ਅੱਜ ਪੰਜਾਬ ਦੇ ਸਕੂਲਾਂ ਵਿੱਚ ਸਿੱਖ ਇਤਿਹਾਸ ਨੂੰ, ਗੁਰੂ ਸਾਹਿਬਾਂ ਨੂੰ ਚੋਰ ਡਾਕੂ ਕਾਤਲ ਕਹਿ ਕੇ ਯਾਰ ਕਿਤਾਬਾਂ ਲਿਖੀਆਂ ਜਾ ਰਹੀਆਂ ਨੇ। ਪੰਜਾਬ ਸਿੱਖ ਕੌਮ ਦਾ ਜਿਹੜਾ ਹੈ ਉਹ ਧੁਰਾ ਹੈ। ਪੰਜਾਬ ਸਕੂਲ ਸਿੱਖਿਆ ਵਿਭਾਗ ਸਾਡਾ ਇਹ ਜਿਹੜਾ ਵਿਦਿਅਕ ਅਦਾਰਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸਾਡੀ ਜਿਹੜੀ ਆ ਇਹ ਧਾਰਮਿਕ ਸੰਸਥਾ ਹੈ। ਲੇਕਿਨ ਸਾਡੀ ਧਾਰਮਿਕ ਸੰਸਥਾ ਜਿਹਨੇ ਗੁਰੂ ਕੀ ਗੋਲਕ ਦੇ ਨਾਲ ਗੁਰਦੁਆਰਿਆਂ ਦੀ ਸੇਵਾ ਸੰਭਾਲ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਸੀ, ਉਹਨਾਂ ਜਿਨ੍ਹਾਂ ਨੇ ਗਰੀਬਾਂ ਦੀ ਜਿਹੜੀ ਸੀ ਉਹ ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਸੀ ਉਹ ਕਰਨੀ ਸੀ, ਉਹਨੇ ਵੀ ਅੱਜ ਗੁਰੂ ਸਾਹਿਬਾਂ ਨੂੰ ਚੋਰ ਡਾਕੂ ਕਾਤਲ ਨੌਕਰਾਨੀ ਦੇ ਪੇਟੋਂ ਬੱਚੇ ਜੰਮਣ ਵਾਲੇ ਆਤਮ ਹੱਤਿਆ ਕਰਨ ਵਾਲੇ ਕਰਕੇ ਲਿਖ ਕੇ ਤੇ ਕਿਤਾਬਾਂ ਪਬਲਿਸ਼ ਕਰਤੀਆਂ ਨੇ। ਕੋਈ ਬੋਲਿਆ? ਕੌਣ ਬੋਲਿਆ ਅੱਜ ਤੱਕ? ਦੱਸੋ ਮੈਨੂੰ ਜ਼ਰਾ। ਇਸੇ ਤਰ੍ਹਾਂ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ 4 ਮਹੀਨੇ ਉੱਥੇ ਧਰਨਾ ਰਿਹਾ, ਕੌਣ ਬੋਲਿਆ? ਇਹੀ ਜਥੇਬੰਦੀਆਂ ਜਿਹੜੀਆਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਅਸੀਂ ਜਿਹੜੇ ਗੈਰ ਰਾਜਨੀਤਿਕ ਹੈ ਅਸੀਂ ਚੱਲਦੇ ਰਹੇ ਹਾਂ। ਤੇ ਦੂਸਰੇ ਅੱਜ ਜਿਹੜੀਆਂ ਮਸਲਾ ਹੱਲ ਹੋ ਗਿਆ ਉਹ ਕਿਹੜਾ? ਤੁਸੀਂ ਦੇਖੋ ਕਿ ਉਹ ਮਸਲਾ ਅਜੇ ਮੈਂ ਲੜਾਈ ਲੜ ਰਿਹਾ ਹਾਂ, ਮੈਂ ਪਿੱਛੇ ਨਹੀਂ ਹਟਿਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਉਹਦੇ ਸੰਬੰਧ ਵਿੱਚ 23 ਸਤੰਬਰ 2022 ਦੇ ਵਿੱਚ ਵੀ ਅਸੀਂ ਉੱਥੇ ਮੋਰਚਾ ਲਾਇਆ। ਆ ਹੁਣ ਫਿਰ ਅਸੀਂ ਜਿਹੜਾ ਸੀ ਉਹ ਅਕਤੂਬਰ ਦੇ ਵਿੱਚ ਫਿਰ ਅਸੀਂ ਜਿਹੜਾ ਉੱਥੇ ਧਰਨੇ ਦਿੱਤੇ ਨੇ। ਉਹਦੇ ਵਿੱਚ ਅਜੇ ਵੀ ਜਿਹੜੀਆਂ ਪਿਛਲੀਆਂ ਸ਼ਕਤੀਆਂ ਨੇ, ਅਜੇ ਸ਼੍ਰੋਮਣੀ ਕਮੇਟੀ ਨੇ ਜਿਹੜੀ ਕਿਤਾਬ ਪਬਲਿਸ਼ ਕੀਤੀ ਆ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ। ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਥੋੜ੍ਹੀਆਂ ਜਿਹਾ ਲੈਣਾ ਕੱਟ ਕੇ ਉਹਨਾਂ ਨੇ ਤੇ ਬਾਕੀ ਉਹੀ ਕਿਤਾਬਾਂ ਜਿਹੜੀਆਂ ਪੜ੍ਹਾਈਆਂ ਜਾ ਰਹੀਆਂ ਨੇ। ਇਹ ਕਿਉਂ ਪੜ੍ਹਾਈਆਂ ਜਾ ਰਹੀਆਂ ਨੇ? ਸਿਰਫ ਇਸ ਕਰਕੇ ਕਿ ਪੰਜਾਬ ਨੇ ਗੁਰੂ ਕਾਲ ਸਮੇਂ ਤੋਂ ਲੈ ਕੇ ਅੱਜ ਤੱਕ ਸਾਡੇ ਗੁਰੂ ਸਾਹਿਬਾਨ ਨੇ ਜੋ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਉਸ ਵਕਤ ਰਾਜੇ ਸ਼ੀਂਹ ਮੁਕੱਦਮ ਕੁੱਤੇ ਉਸ ਵਕਤ ਦੇ ਰਾਜਿਆਂ ਨੂੰ ਕਿਹਾ ਸੀ। ਤੇ ਇਸੇ ਗੱਲ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ 10 ਗੁਰੂ ਸਾਹਿਬਾਨ ਦਾ ਇਤਿਹਾਸ ਹੈ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਮਨੁੱਖ ਨੂੰ ਲੜਨ ਦੀ ਇੱਕ ਇਜਾਜ਼ਤ ਦਿੱਤੀ। ਪਰ ਅਫਸੋਸ ਕਿ ਜਿਹੜਾ ਇਤਿਹਾਸ ਅਸੀਂ ਅੱਗੇ ਆਪਣੇ ਬੱਚਿਆਂ ਨੂੰ ਦੇਣਾ ਸੀ ਉਸ ਇਤਿਹਾਸ ਨੂੰ ਕਿਉਂ ਵਿਗਾੜਿਆ ਜਾ ਰਿਹਾ? ਇਹ ਸਾਰਾ ਦਿੱਲੀ ਦੇ ਇਸ਼ਾਰੇ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਤੇ ਬਾਦਲ ਚੰਡਾਲ ਚੌਂਕੜੀ ਦਾ ਕਬਜ਼ਾ ਉਹਨਾਂ ਲੋਕਾਂ ਨੇ, ਔਰ 1997 ਦੇ ਵਿੱਚ ਜਦੋਂ ਬਾਦਲ ਚੰਡਾਲ ਚੌਂਕੜੀ ਦੀ ਪੰਜਾਬ ਦੇ ਵਿੱਚ ਸਰਕਾਰ ਸੀ 1997 ਤੋਂ ਲੈ ਕੇ 17 ਤੱਕ ਉਹ ਕਿਤਾਬਾਂ ਨੋਟੀਫਾਈ ਕਰਕੇ ਪੜ੍ਹਾਈਆਂ ਗਈਆਂ ਤੇ ਉਹਨਾਂ ਦੀ ਲੜਾਈ ਅਸੀਂ ਲੜ ਰਹੇ ਹਾਂ। ਕੌਣ ਲੜ ਰਿਹਾ? ਤੁਸੀਂ ਬਾਦਲ ਸਰਕਾਰ ਦੀ ਗੱਲ ਕਰੀਏ, ਜਥੇਦਾਰ ਕੌਂਕੇ ਸਾਹਿਬ ਵਾਲਾ ਬੜਾ ਵੱਡਾ ਮੁੱਦਾ ਹੈਗਾ ਤੁਹਾਡਾ। ਦੇਖੋ ਮੇਰੀ ਗੱਲ ਸੁਣੋ, ਮੈਂ ਇੱਕ ਜਥੇਦਾਰ ਗੁਰਦੇਵ ਸਿੰਘ ਕੌਂਕੇ ਜੀ ਕਾਰਜਕਾਰਨੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਔਰ ਉਹਨਾਂ ਦੀ ਕੁਰਬਾਨੀ, ਸੰਤ ਜਰਨੈਲ ਸਿੰਘ ਦੀ ਕੁਰਬਾਨੀ, ਉਹਦੇ ਨਾਲ ਦੇ ਸ਼ਹੀਦਾਂ ਦੀ ਕੁਰਬਾਨੀ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ, ਇਹ ਠੀਕ ਹੈ ਕਿ ਰੁਤਬੇ ਦੇ ਹਿਸਾਬ ਨਾਲ ਭਾਈ ਗੁਰਦੇਵ ਸਿੰਘ ਕੌਂਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ। ਕਿਹਨਾਂ ਨੇ ਕਤਲ ਕਰਾਇਆ? ਬਾਦਲਾਂ ਨੇ ਨਹੀਂ ਕਰਾਇਆ। ਅੱਜ ਉਹਨਾਂ ਨੂੰ ਚਿੱਤਨੇ ਅੱਜ ਤਰ੍ਹਾਂ ਦੇ ਉਹਨਾਂ ਦੇ ਜਿਹੜੇ ਤੋਤੇ ਨੇ ਉਹ ਕਈ ਤਰ੍ਹਾਂ ਦੀਆਂ ਬੋਲੀਆਂ ਬੋਲਦੇ ਨੇ। ਪਰ ਮੇਰਾ ਇੱਕ ਯਾਰ ਸਵਾਲ ਹੋਰ ਹੈ, ਇਸ ਤੋਂ ਵੱਡਾ ਸਵਾਲ ਹੈ। ਬਗਰਾੜੀ ਮੋਰਚਾ ਵੀ ਲੱਗਿਆ, ਉੱਥੇ ਸਮਾਪਤ ਵੀ ਹੋ ਗਿਆ। ਇੱਕ ਮਿੰਟ, ਉੱਥੇ ਕੋਈ ਉਪਾਧੀ ਮਿਲੀ, ਕੋਈ ਪ੍ਰਾਪਤੀ ਹੋਈ? ਇੱਕ ਮਿੰਟ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਗੱਲ ਸੁਣੀ ਦੀ ਹੁੰਦੀ ਆ ਵੀ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ, ਅੰਗ ਕਰਕੇ ਪਾੜੇ ਗਏ, ਗਲੀਆਂ 'ਚ ਖਿਲਾਰੇ ਗਏ, ਮੋਰਚੇ ਲੱਗੇ, ਮੰਗ ਕਰਨ ਵਾਲੇ ਉੱਤੇ ਗੋਲੀਆਂ ਚੱਲੀਆਂ, ਜੇਲ੍ਹਾਂ 'ਚ ਗਏ, ਪਰਚੇ ਵੀ ਸਿੰਘਾਂ ਤੇ ਹੋਏ। ਮੈਂ ਇਸ ਮੋਰਚੇ ਦੀ ਗੱਲ ਨਹੀਂ ਕਰ ਰਿਹਾ, ਮੈਂ ਬਗਰਾੜੀ ਕਾਂਡ ਦੀ ਗੱਲ ਕਰ ਰਿਹਾ ਜੋ ਕਿ 2015 ਬਾਦਲਾਂ ਦੀ ਸਰਕਾਰ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੁੰਦਾ ਹੈ। ਪਿੱਛੇ ਜੇ ਖਬਰਾਂ ਆਈਆਂ ਉਹ ਕਹਿੰਦੇ ਕਿ ਜਿਹੜੀ ਅਸਾਲਟ ਸੀ, ਜਿਹੜੀ SLR ਸੀਗੀ ਉਹ ਖੋਹੀ ਗਈ ਸੀ। ਜਥੇਬੰਦੀ ਜਿਹੜੇ ਉੱਥੇ ਧਰਨਾ ਦੇ ਰਹੇ ਸੀ, ਧਰਨਾਕਾਰੀਆਂ ਦੇ ਵੱਲੋਂ ਖੋਹੀ ਗਈ ਸੀ। ਖਾਲਸਾ ਜੀ, ਮੈਂ ਉਸ ਤੋਂ ਅੱਗੇ ਜਾ ਰਿਹਾ ਯਾਰ, ਗੱਲ ਤਾਂ ਪੂਰੀ ਹੋ ਲੈਣ ਦਿਓ, ਫਿਰ ਤੁਸੀਂ ਸਵਾਲ ਕਰ ਲਿਓ ਆਪਣਾ। ਮੈਂ ਗੱਲ ਇਹ ਕਰ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਣੇ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਕਰਕੇ ਅੰਗ ਕਰਕੇ ਗਲੀਆਂ 'ਚ ਖਿਲਾਰੇ ਜਾਣੇ, ਉਹਨਾਂ ਦਾ ਇਨਸਾਫ ਮੰਗਣ ਵਾਲਿਆਂ ਤੇ ਗੋਲੀਆਂ ਚੱਲਣੀਆਂ, ਪਰਚੇ ਵੀ ਸਿੰਘਾਂ ਤੇ ਹੋਣੇ, ਭਾਈ ਗੁਰਦੇਵ ਸਿੰਘ ਕੌਂਕੇ ਵਰਗੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਹੋਣਾ, ਉਸ ਤੋਂ ਬਾਅਦ ਸਿੰਘਾਂ ਨੂੰ ਹਰਨਾ। ਅੱਜ ਭਾਈ ਜਗਤਾਰ ਸਿੰਘ ਹਵਾਰਾ ਵਰਗੇ, ਅਸੀਂ ਤਾਂ ਇਹ ਗੱਲ ਕਰਦੇ ਹਾਂ ਵੀ ਇਕੱਲੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਹੋਣੀ ਚਾਹੀਦੀ। ਭਾਰਤ ਦੇ ਵਿੱਚ ਜਿੰਨੇ ਵੀ ਲੋਕ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਨੇ ਪੂਰੀਆਂ ਕਰ, ਜਿਨ੍ਹਾਂ ਨੇ ਦਿੱਤੀਆਂ ਹੋਈਆਂ ਅਦਾਲਤਾਂ ਵੱਲੋਂ ਸਜ਼ਾ ਪੂਰੀਆਂ ਕਰ ਲਈਆਂ, ਸਾਰੇ ਰਿਹਾ ਹੋਣੇ ਚਾਹੀਦੇ। ਪਰ ਮੈਂ ਜਿਹੜੀ ਗੱਲ ਕਰ ਰਿਹਾ ਹੋਰ ਕਰ ਰਿਹਾ, ਮੇਰਾ ਕਹਿਣ ਤੋਂ ਭਾਵ ਵੀ ਜਿਸ ਬਾਦਲ ਚੰਡਾਲ ਚੌਂਕੜੀ ਗੁਰੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ਼ ਰਹਿ ਕੇ ਗੁਰੂ ਸਾਹਿਬਾਂ ਦੇ ਕਿਤਾਬ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਅਸਲਾ ਵੱਡਾ ਜਿਨ੍ਹਾਂ ਨੇ ਗੁਰੂਆਂ ਨੂੰ ਨਹੀਂ ਬਖਸ਼ਿਆ, ਜਿਨ੍ਹਾਂ ਦੀ ਸਰਕਾਰ ਵਿੱਚ ਪੰਜਾਬ ਦੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜੋ ਕਿਤਾਬਾਂ ਪੜ੍ਹਾਈਆਂ ਗਈਆਂ ਉਹ 'ਚ ਗੁਰੂ ਸਾਹਿਬਾਂ ਨੂੰ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖੀਆਂ ਗਈਆਂ। ਕੌਣ ਬੋਲਿਆ ਉਹਨਾਂ ਤੇ? ਕੌਣ ਬੋਲਿਆ? ਦੱਸੋ ਨਾ। ਅਸੀਂ ਤਾਂ ਬੋਲੇ, ਅਸੀਂ ਤਾਂ ਤੁਹਾਡੇ ਕੋਲ ਆਉਂਦੇ ਰਹੇ ਹਾਂ, ਅਸੀਂ ਤਾਂ ਬੋਲੇ ਹਾਂ।
ਤੁਸੀਂ ਪ੍ਰੈਸ ਵਾਲੇ, ਤੁਹਾਡੀ ਕਾਕਾ ਜੀ ਮੈਂ ਬੇਨਤੀ ਕਰਦਾ, ਤੁਹਾਡੇ ਤੇ ਯਾਰ ਜਿਹੜਾ ਸੋਸ਼ਲ ਮੀਡੀਆ ਵਾਲਾ, ਲੜਕੀਆਂ ਤੱਕ ਉੱਥੇ 13 ਮਹੀਨੇ ਰਹੀਆਂ, ਕੁਆਰੀਆਂ ਲੜਕੀਆਂ, ਨੌਜਵਾਨ ਲੜਕੀਆਂ ਜਿਹੜੀਆਂ ਮੋਰਚੇ 'ਚ ਰਹੀਆਂ, ਤੁਸੀਂ ਸਾਰੇ ਰਹੇ। ਤੁਹਾਡੀ ਬਦੌਲਤ ਹੀ ਦੁਨੀਆ ਦੇ ਲੋਕ ਉਸ ਮੋਰਚੇ ਦੇ ਨਾਲ ਆ ਕੇ ਜੁੜੇ, ਭਾਰਤ ਦੇ ਪੂਰੇ ਲੋਕ ਜੁੜੇ, ਤਾਂ ਹੀ ਮੋਦੀ ਦੀ ਧੌਣ ਚੋਂ ਕਿੱਲਾ ਕੱਢਿਆ ਸੀ। ਮੈਂ ਜਿਹੜੀਆਂ ਜਥੇਬੰਦੀਆਂ ਜਿਹੜੇ ਅੱਜ ਆ ਗੱਲ ਕਰਦੇ ਨੇ, ਅੱਜ ਫਿਰ ਆ ਰਿਹਾ ਨਾ ਪੰਥ ਦੀ ਗੱਲ ਕਰ ਰਿਹਾ ਨਾ, ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਅੱਜ ਬਾਦਲ ਨੂੰ ਫਿਰ ਅੱਗੇ ਲਿਆਉਣ ਦੀਆਂ ਵਿਉਂਤਾਂ ਬਣਾ ਰਹੇ ਨੇ। ਪਿੰਡਾਂ ਦੇ ਵਿੱਚ ਜਿਹੜੇ ਉਹਨਾਂ ਦੇ ਦੁੰਬ ਛੱਲੇ ਜਿਹੜੇ ਬੋਲਦੇ ਨੇ, ਉਹਨਾਂ ਦੇ ਤਲੇ ਚੱਟ ਅੱਜ ਫਿਰ ਬਾਦਲ ਨੂੰ ਕਹਿੰਦੇ ਨੇ ਜਾਂ ਉਹਨੇ ਤੋਂ ਤੇ ਅੱਜ ਹੀ ਤੁਸੀਂ ਬਾਦਲ ਦੇ ਸਵਾਲ ਕਰਦੇ ਹੋ, ਤੁਸੀਂ ਮਨੁੱਖੀ ਅਧਿਕਾਰ ਸੰਗਠਨ ਦੇ ਸਵਾਲ ਕਿਉਂ ਨਹੀਂ ਕਰਦੇ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਮੇਰਾ ਕਹਿਣ ਤੋਂ ਭਾਵ ਆ ਵੀ ਜਿਨ੍ਹਾਂ ਨੇ ਗੁਰੂ ਸਾਹਿਬਾਂ ਨੂੰ ਯਾਰ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਆਪਾਂ ਉਹਨਾਂ ਤੋਂ ਇਨਸਾਫ ਭਾਲਦੇ ਹਾਂ, ਕਿਵੇਂ ਇਨਸਾਫ ਦੇਣਗੇ? ਇੱਥੇ ਕੌਮ ਨੂੰ ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਹੈਗੀ ਨਾ, ਅੱਜ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਾਂ ਦਿੱਲੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਸੈਂਟਰ ਦੇ ਵਿੱਚ ਗੱਲ ਕੀਤੀ ਜਾਵੇ ਬੀਜੇਪੀ ਦੀ ਸਰਕਾਰ ਆ, ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਨਾ। ਦੇਖੋ ਮੇਰੀ ਗੱਲ ਸੁਣੋ, ਦਿੱਲੀ ਤਖਤ ਤੇ ਬੈਠਾ, ਚਾਹੇ ਉੱਥੇ ਔਰੰਗਾ ਬੈਠਾ, ਚਾਹੇ ਉੱਥੇ ਅੰਗਰੇਜ਼ ਆ ਕੇ ਬੈਠੇ ਨੇ, ਚਾਹੇ ਉੱਥੇ ਆ ਕੇ ਦਿੱਲੀ ਤਖਤ ਦੇ ਉੱਤੇ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਬੈਠੀ ਆ, ਜਾਂ ਉੱਥੇ ਮੋਦੀ ਬੈਠਾ, ਕੋਈ ਵੀ ਬੈਠਾ, ਕੀ ਤੁਸੀਂ ਭਗਵੰਤ ਮਾਨ ਹੋਰਾਂ ਨੂੰ ਇਹ ਸਮਝਦੇ ਹੋ ਵੀ ਇਹ ਉਹਨਾਂ ਦੇ ਕਹਤੇ ਨਹੀਂ ਚੱਲਦੇ? ਦਿੱਲੀ ਤਖਤ ਤੇ ਬੈਠੇ ਲੋਕਾਂ ਨੇ ਅੱਜ ਤੱਕ ਘੱਟ ਗਿਣਤੀਆਂ ਨਾਲ, ਖਾਸ ਕਰਕੇ ਪੰਜਾਬ ਦੇ ਨਾਲ, ਉਹਨਾਂ ਨੇ ਜਿਹੜਾ ਸਾਡਾ ਇਤਿਹਾਸ ਵਿਗਾੜਿਆ, ਇਸੇ ਕਰਕੇ ਵਿਗਾੜਿਆ ਵੀ ਇਹ ਜਿਹੜਾ ਪੰਜਾਬ ਦੇ ਲੋਕ ਨੇ ਆਪਣਾ ਇਤਿਹਾਸ ਪੜ੍ਹ ਕੇ, ਪੀੜ੍ਹੀ ਦਰ ਪੀੜ੍ਹੀ ਇਹਨਾਂ ਦੇ ਬੱਚੇ ਪੜ੍ਹ ਕੇ ਹੁਣ ਤੱਕ ਇਹ ਲੜਾਈਆਂ ਲੜਦੇ ਆ ਤੇ ਅੱਗੇ ਵੀ ਲੜਨਗੇ, ਜਿਸ ਕਰਕੇ ਸਾਡੇ ਇਤਿਹਾਸ ਨੂੰ ਖਤਮ ਕੀਤਾ ਹੈ। ਫਿਰ ਆਊ ਕੌਣ ਪੰਜਾਬ ਦੇ ਵਿੱਚ? 2024 ਵੀ ਆ ਰਿਹਾ, ਆਊ ਕੌਣ ਪੰਜਾਬ ਦੇ ਵਿੱਚ? ਕਿਉਂਕਿ ਪੰਜਾਬ ਨੇ ਤਿੰਨੇ ਪਾਰਟੀਆਂ ਦੇਖ ਲਈਆਂ, ਕਾਂਗਰਸ ਦੇਖ ਲਈ, ਅਕਾਲੀ ਦੇਖ ਲਏ, ਆਮ ਆਦਮੀ ਪਾਰਟੀ ਦੇਖ ਲਈ, ਬੀਜੇਪੀ ਸੈਂਟਰ ਦੇ ਵਿੱਚ ਦੇਖ ਲਈ ਆ ਪੰਜਾਬ ਦੇ ਲੋਕਾਂ ਨੇ। ਫਿਰ ਚਾਹੁੰਦੇ ਕਿਹਨੂੰ ਹੋ ਵੀ ਕਿਹੜਾ ਬੰਦਾ ਆ ਸਕਦਾ ਇੱਥੇ, ਕਿਹੜਾ ਸੱਚਾ ਸੁੱਚਾ ਹੈਗਾ? ਕਿਸਾਨ ਆਗੂ ਸੀ, ਉਹ ਉੱਥੋਂ ਉੱਠ ਕੇ ਆ ਗਏ ਆ ਦਿੱਲੀ ਦੇ ਵਿੱਚੋਂ। ਜਦੋਂ ਉੱਥੇ ਮੀਟਿੰਗਾਂ ਚੱਲਦੀਆਂ ਸੀ ਨਾ, ਤੇ ਉੱਥੇ ਵੀ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਸਾਨੂੰ ਇੱਕ ਇੰਪ੍ਰੈਸ਼ਰ ਗਰੁੱਪ, ਜਿਹੜੀ ਤੁਸੀਂ ਕਿਹਾ ਵੀ ਕੌਣ ਆਏਗਾ, ਇਹ ਲੋਕਾਂ ਨੇ ਵੇਖਣਾ। ਪਰ ਸਾਡੀ ਇਹ ਸੋਚ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਾਡੀ ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਗੈਰ ਰਾਜਨੀਤਿਕ ਨੇ, ਸਾਡੀ ਇਹ ਸੋਚ ਹੈ ਕਿ ਅਸੀਂ ਇੰਪ੍ਰੈਸ਼ਰ ਗਰੁੱਪ ਬਣਾ ਕੇ ਰੱਖਣਾ। ਅਸੀਂ ਜਿਹੜੇ ਗਰੁੱਪ ਦੀ ਤੁਸੀਂ ਗੱਲ ਕਰਦੇ ਹੋ, ਜੂਝਦਾ ਪੰਜਾਬ ਬਣਿਆ ਸੀਗਾ, ਉਹ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਇੱਕ ਜਥੇਬੰਦੀ ਤਿਆਰ ਕੀਤੀ ਗਈ ਸੀ, ਜੂਝਦਾ ਪੰਜਾਬ, ਕਿ ਸਾਡਾ ਪ੍ਰੈਸ਼ਰ ਗਰੁੱਪ ਆ, ਜਿਸ ਦੇ ਵਿੱਚ ਅਮਤੋਜ਼ ਮਾਨ, ਬੱਬੂ ਮਾਨ, ਜਿਹੜੇ ਕਿ ਵੱਡੇ ਦਿੱਗਜ ਕਲਾਕਾਰ ਸੀ, ਉਹ ਵੀ ਸ਼ਾਮਲ ਸੀ। ਮੈਂ ਆਪਣੀ ਗੱਲ ਕਰਦਾ, ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਬਹੁਤ ਲੋਕ ਰਹਿੰਦੇ ਨੇ, ਬਹੁਤ ਜਥੇਬੰਦੀਆਂ ਨੇ। ਸਾਡਾ ਇੱਕ ਤੁਹਾਡੇ ਨਾਲ ਵਾਅਦਾ, ਮੈਂ ਅੱਜ ਬੋਲ ਰਿਹਾ, ਜੇ ਤਾਂ ਬਲਦੇਵ ਸਿੰਘ ਸਰਸਾ ਜਾਂ ਜਗਜੀਤ ਸਿੰਘ ਡੱਲੇਵਾਲ ਅਸੀਂ ਇਲੈਕਸ਼ਨਾਂ 'ਚ ਆਵਾਂਗੇ ਤੇ ਫਿਰ ਤਾਂ ਸਾਡੇ ਨਾਲ ਗੱਲ ਕਰਿਓ। ਅਸੀਂ ਚਾਹੁੰਦੇ ਹਾਂ ਕਿ ਇੰਪ੍ਰੈਸ਼ਰ ਗਰੁੱਪ ਰੱਖਣਾ ਚਾਹੀਦਾ। ਜਿੰਨਾ ਚਿਰ ਅਸੀਂ ਉੱਥੇ ਗੱਲ ਕਹਿੰਦੇ ਸਾਂ ਕਿ ਮਿਸ਼ਨ ਪੰਜਾਬ ਨਾ ਬਣਾਓ, ਮਿਸ਼ਨ ਯੂਪੀ ਬਣਾਓ, ਯੂਪੀ ਚੱਲੋ। ਜੇ 2022 ਦੇ ਵਿੱਚ ਤੁਸੀਂ ਯੂਪੀ ਦੇ ਵਿੱਚ ਬੀਜੇਪੀ ਨੂੰ ਹਰਾ ਦਿੰਦੇ ਹੋ, ਤੇ ਜਿਹੜੀਆਂ 2024 ਦੀਆਂ ਇਲੈਕਸ਼ਨ ਹੈ, ਜੇ ਕਿਸੇ ਨੇ ਇਲੈਕਸ਼ਨ ਲੜਨੀ ਹੋਵੇਗੀ ਤੇ ਉਸ ਟਾਈਮ ਤੇ ਪਾਰਲੀਮੈਂਟ ਦੇ ਵਿੱਚ ਲਿਆਓ। ਪਰ ਉਸ ਟਾਈਮ ਤੇ ਸਾਡੀ ਗੱਲ ਨਹੀਂ ਮੰਨੀ, ਤੇ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਤੇ ਫਿਰ ਉਹਨਾਂ ਦਾ ਹਾਲ ਕੀ ਹੋਇਆ? ਲੋਕਾਂ ਨੇ ਹੁਣ ਬਣਾ ਲਓ ਮਿਸ਼ਨ ਯੂਪੀ, ਹੁਣ ਬਣਾ ਲਓ। ਹੁਣ ਕਿਉਂ ਜਿਹੜੇ ਤਾਂ ਅਸੀਂ ਤਾਂ ਵੇਖੋ ਜਿਹੜੀ ਗੱਲ ਆ ਨਾ, ਹੁਣ ਤਾਂ ਇਲੈਕਸ਼ਨ ਦੀ ਨਹੀਂ, ਅਸੀਂ ਤਾਂ ਲੜਾਈ ਲੜ ਰਹੇ ਯਾਰ। ਅਸੀਂ ਤਾਂ ਫਿਰ ਦਿੱਲੀ ਨੂੰ, ਜੇ ਰਹਿੰਦੀਆਂ ਮੰਗਾਂ ਨੇ, ਜੇ ਮੰਗਾਂ ਉਸ ਟਾਈਮ ਤੇ ਧੋਖਾ ਆ, ਤੇ ਦਿੱਲੀ ਨੂੰ ਫਿਰ ਦਿੱਲੀ ਕੁਝ ਤਾਂ ਬਿਗਲ ਵਜਾਤਾ ਹੈ ਨਾ। ਤੁਹਾਡੇ ਯਾਦ ਆ ਜਦੋਂ ਪ੍ਰਵਿੰਦਰ ਸਿੰਘ ਝੋਟੇ ਵਾਲਾ ਮਸਲਾ ਉੱਠਿਆ ਸੀ, ਤੁਹਾਨੂੰ ਨੌਜਵਾਨਾਂ ਨੇ ਸਵਾਲ ਕਰੇ ਸੀ ਕਿ ਸਾਡੇ ਤੇ ਪਰਚੇ ਨੇ ਦਿੱਲੀ ਵਾਲੇ, ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ ਕਿਸਾਨ ਆਗੂਆਂ ਨੇ। ਤੁਹਾਡੇ ਤੇ ਸਵਾਲ, ਤੁਹਾਡੇ ਨਾਲ ਖੜ ਕੇ ਜਿਹੜੀ ਕਿ ਇੱਕ ਬਹਿਸਬਾਜ਼ੀ ਹੋਈ ਸੀ ਨੌਜਵਾਨਾਂ ਦੀ, ਪੰਜਾਬੀ ਲੋਕ ਚੈਨਲ ਤੇ ਹੋਈ ਆ ਉਹ ਗੱਲ। ਮੁੰਡੇ ਨੂੰ, ਉਸ ਲੜਕੇ ਨੂੰ ਫੋਨ ਕਰਦਾ ਰਿਹਾ, ਅੱਜ ਪੁੱਛ ਲਓ ਉਹਨੂੰ ਫੋਨ ਕੀਤੇ ਕਿ ਨਹੀਂ ਕੀਤੇ। ਅੱਗੇ ਗਾਂ ਵਕੀਲ ਦੇ ਨਾਲ ਵੀ ਗੱਲ ਕਰਾਈ। ਹੁਣ ਜਿਹੜੇ ਕੇਸ ਦਾ ਸਾਨੂੰ ਪਤਾ ਲੱਗੂਗਾ ਅਸੀਂ ਉਹ ਕਰਾਂਗੇ ਨਾ। ਜਿਹੜਾ ਉਹ ਨੌਜਵਾਨ ਮੇਰੇ ਕੋਲ ਆਇਆ ਸੀ, ਮੇਰੇ ਕੋਲ ਅੱਜ ਵੀ ਫੋਨ ਹੈ, ਉਹਨੂੰ ਪੁੱਛ ਲਓ ਵੀ ਤੈਨੂੰ ਸਰਸੇ ਨੇ ਫੋਨ ਕੀਤੇ ਕਿ ਨਹੀਂ ਕੀਤੇ, ਤੈਨੂੰ ਵਕੀਲ ਨੂੰ ਅੱਗੇ ਮਿਲਾਇਆ ਕਿ ਨਹੀਂ ਮਿਲਾਇਆ। ਅਸੀਂ ਤਾਂ ਜਿਹੜੀ ਲੜਾਈ ਆ, ਤੁਸੀਂ ਇਹ ਦੱਸੋ, ਬਲਦੇਵ ਸਿੰਘ ਸਰਸੇ ਤੇ ਸਵਾਲ ਕਰੋ, ਜੋ ਮਰਜ਼ੀ ਕਰੋ, ਰੱਜ ਰਲ ਕੇ ਕਰੋ, ਜਵਾਬ ਦੇਵਾਂਗਾ, ਦਲੀਲ ਨਾਲ ਜਵਾਬ ਦੇਵਾਂਗਾ। ਔਰ ਜੀਵਨ ਜਿਹੜਾ ਹੁਣ ਤੱਕ ਦਾ ਜਿਹੜਾ ਸੰਘਰਸ਼ ਹੈ, ਉਹ ਇੱਕ ਖੁੱਲ੍ਹੀ ਕਿਤਾਬ ਹੈ। ਅੱਜ ਤੱਕ ਨਾ ਬਾਦਲਾਂ ਤੋਂ ਡਰੇ ਆ, ਨਾ ਕਾਂਗਰਸ ਤੋਂ ਡਰੇ ਆ, ਨਾ ਆਪ ਤੋਂ ਡਰ ਰਹੇ ਆ, ਨਾ ਬੀਜੇਪੀ ਤੋਂ ਡਰੇ ਆ, ਨਾ ਹਰਿਆਣੇ 'ਚ ਰਹਿ ਕੇ ਨਾ ਉੱਥੋਂ ਡਰੇ ਆ। ਅੱਜ ਤੱਕ ਕੌਮ ਦੀ ਲੜਾਈ, ਜ਼ੁਲਮ ਦੇ ਖਿਲਾਫ ਲੜਦੇ ਆਏ ਆ ਤੇ ਅੱਗੇ ਰਹਿੰਦੀ ਜ਼ਿੰਦਗੀ ਲੜਦੇ ਰਹਾਂਗੇ। ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਜਿਹੜੀ ਕਿ ਗੱਲਬਾਤ ਸੀ ਕਿਸਾਨ ਆਗੂ ਬਲਦੇਵ ਸਿੰਘ ਸਰਸਾ ਦੇ ਨਾਲ ਕਰ ਰਹੇ ਸੀ। ਅੱਜ ਕਿਸਾਨ ਜੁੜੇ ਹੋਏ ਨੇ ਇੱਥੇ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਅਸੀਂ
ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਇੰਡੋਜ਼ ਟੀਵੀ ਤੇ। ਤਾਂ ਤੁਸੀਂ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਅਜਿਹਾ ਜਿਹੜਾ ਕਿ ਅੱਜ ਸਾਹਮਣੇ ਆਵੇਗਾ, ਕਿਉਂਕਿ ਕਿਸਾਨ ਆਗੂ ਅੱਜ ਫੇਰ ਗੱਲ ਕਰ ਰਹੇ ਨੇ ਕਿ ਦਿੱਲੀ ਵੱਲ ਕੂਚ ਕਰਨਾ। ਪਰ ਇੱਥੇ ਸਵਾਲ ਇਹ ਖੜੇ ਹੁੰਦੇ ਨੇ ਕਿ ਜਿਹੜੇ ਨੌਜਵਾਨ ਪਹਿਲਾਂ ਦਿੱਲੀ ਵੱਲ ਗਏ ਸੀ ਉਹਨਾਂ ਦੇ ਜਿਹੜੇ ਪਰਚੇ ਨੇ ਉਹ ਹਲੇ ਪੈਂਡਿੰਗ ਪਏ ਨੇ। ਕੀ ਮਾਵਾਂ ਆਪਣੇ ਪੁੱਤਾਂ ਨੂੰ ਫੇਰ ਦੁਬਾਰਾ ਦਿੱਲੀ ਵੱਲ ਕੂਚ ਕਰਨ ਦੇਣਗੀਆਂ? ਕੀ ਉਹ ਬਾਪ ਜਿਹੜੇ ਆਪਣੇ ਪੁੱਤਾਂ ਦੀ ਪੈਰਵਾਈ ਕਰਦੇ ਰਹੇ ਦੁਬਾਰਾ ਫੇਰ ਆਪਣੇ ਸੰਦ ਸੰਜੇੜੇ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਭੇਜਣਗੇ? ਇਹ ਸਵਾਲ ਨੇ ਜਿਹੜੇ ਇਹ ਹਮੇਸ਼ਾ ਇਹਨਾਂ ਕਿਸਾਨ ਆਗੂਆਂ ਤੇ ਖੜੇ ਹੁੰਦੇ ਰਹਿਣੇ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਇੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ, ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤੇ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਇਹ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬੈਠਾਂ ਲੈਂਦੇ ਰਹੇ, ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ। ਕਿ ਮੈਂ ਉੱਥੇ ਉਦੋਂ ਇਹ ਸਵਾਲ ਤਾਂ ਰਹਿਣੇ ਹੀ ਆ, ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ, ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਹੋਣਾ ਤੁਹਾਡੇ ਯਾਦ ਹੋਣਾ ਕਿ ਉੱਥੇ ਮੈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਤੁਹਾਡੇ ਯਾਰ ਸਾਹਮਣੇ? ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ, 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ ਕਿ ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ। ਇੱਥੇ ਸਮਝਦੇ ਸਾਡਾ ਇਤਿਹਾਸ ਪੜ੍ਹ ਲਓ। ਤਾਂ ਬਲਦੇਵ ਸਿੰਘ ਸਿਰਸਾ ਮੌਜੂਦ ਨੇ, ਕਿਸਾਨ ਆਗੂ ਨੇ। ਸਿਰਸਾ ਸਾਹਿਬ, ਅੱਜ ਫੇਰ ਇੱਥੇ ਪਹੁੰਚੇ ਹੋ, ਇੱਕ ਵੱਡਾ ਜਿਹੜਾ ਕਿ ਇਕੱਠ ਰੱਖਿਆ ਗਿਆ ਜੰਡਿਆਲੇ ਗੁਰੂ ਤੋਂ ਬਾਅਦ ਜਿਹੜੀ ਇਹ ਰੈਲੀ ਹੋ ਰਹੀ ਆ, ਕੀ ਲੱਗਦਾ ਵੀ ਸਫਲਤਾ ਮਿਲੂਗੀ? ਇਸ ਤੋਂ ਬਾਅਦ ਦਿੱਲੀ ਚੱਲੋ ਦਾ ਨਾਅਰਾ ਵੀ ਦੇ ਦਿੱਤਾ ਗਿਆ। ਬਿਲਕੁਲ, ਅੱਜ ਤੱਕ ਖਾਲਸਾ ਪੰਥ ਕਦੇ ਹਾਰਿਆ ਨਹੀਂ। ਪੰਜਾਬ ਉਹ ਸੂਬਾ ਹੈ ਜਿਸ ਪੰਜਾਬ ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ, ਮਹਿਮੂਦ ਗਜ਼ਨਵੀ ਵਰਗੇ ਇੱਥੇ ਹਮਲਾਵਰ ਹੋ ਕੇ ਆਉਂਦੇ ਸੀ ਭਾਰਤ ਵਿੱਚ, ਤੇ ਪੰਜਾਬ ਅੱਗੋਂ ਜਿਹੜਾ ਸੀ ਉਹਨਾਂ ਦੀ ਹਿੱਕ ਦੇ ਵਿੱਚ ਵੱਜਦਾ ਸੀ। ਤੇ ਜਦੋਂ ਭਾਰਤ ਦੇ ਵਿੱਚੋਂ ਇੱਥੇ ਬਹੁਤ ਕੁਝ ਇੱਥੋਂ ਲੁੱਟ-ਪੁੱਟ ਕਰਕੇ, ਮੰਦਰਾਂ ਦੀਆਂ ਮੂਰਤੀਆਂ ਤੋੜ ਕੇ, ਸੋਨੇ ਹੀਰੇ ਜਵਾਹਰਤ ਜਿਹੜੀਆਂ ਮੂਰਤੀਆਂ ਤੋੜ ਕੇ ਇੱਥੋਂ ਦੀਆਂ ਭਾਰਤ ਦੀਆਂ ਜਿਹੜੀਆਂ ਸੀ ਬਹੂ ਬੇਟੀਆਂ ਨੂੰ ਲੈ ਕੇ ਜਾਂਦਾ ਸੀ, ਤੇ ਪੰਜਾਬ ਦੇ ਲੋਕ ਉਹਨਾਂ ਨੂੰ ਛਡਾ ਕੇ ਬਾ ਇੱਜ਼ਤ ਘਰੋਂ ਘਰੀ ਪਹੁੰਚਾਉਂਦੇ ਸੀ। ਉਸ ਤੋਂ ਬਾਅਦ ਅੰਗਰੇਜ਼ ਆਏ, ਅੰਗਰੇਜ਼ ਵੀ ਭਾਰਤ ਤੇ 200 ਸਾਲ ਰਾਜ ਕਰਕੇ, ਲੇਕਿਨ ਪੰਜਾਬ 'ਚ 100 ਸਾਲ ਰਾਜ ਕੀਤਾ ਹੈ। ਉਹ ਵੀ ਸਾਡੇ ਜਿਹੜੇ ਗਦਾਰ ਸੀ, ਗਦਾਰਾਂ ਦੇ ਕਾਰਨ ਜਿਹੜਾ ਸੀ ਉਹ ਰਾਜ ਹੋਇਆ। ਲੇਕਿਨ ਪੰਜਾਬ ਨੇ ਅੰਗਰੇਜ਼ਾਂ ਨੂੰ ਵੀ ਆਹ ਪਾਈ। ਤੇ ਉਸ ਤੋਂ ਬਾਅਦ ਦਿੱਲੀ ਤਖਤ ਤੇ ਬੈਠੇ ਸਮੇਂ-ਸਮੇਂ ਦੇ ਹੁਕਮਰਾਨਾਂ ਨੇ, ਚਾਹੇ ਉਹ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਹੋਵੇ ਜਾਂ ਇੱਥੇ ਮੋਦੀ ਵਰਗੇ ਜਿਹੜੇ ਨੇ ਉਹ ਜ਼ਾਲਮ ਹੋਣ, ਉਹਨਾਂ ਦੇ ਨਾਲ ਵੀ ਜਦੋਂ ਉਹਨਾਂ ਨੇ ਇੱਥੇ ਪੰਜਾਬ ਦੇਸ਼ ਦੇ ਲੋਕਾਂ ਦੇ ਨਾਲ ਜਿਹੜਾ ਸੀ ਉਹ ਜ਼ਿਆਦਤੀਆਂ ਕੀਤੀਆਂ, ਕਾਲੇ ਕਾਨੂੰਨ ਬਣਾਏ, ਤੇ ਉਸ ਟਾਈਮ ਦੇ ਉੱਤੇ ਵੀ ਪੰਜਾਬ ਦੇ ਲੋਕ ਪੰਜਾਬ ਤੋਂ ਉੱਠੇ ਤੇ ਪੂਰੇ ਦੇਸ਼ ਦੇ ਲੋਕਾਂ ਨੂੰ ਆਪਣੇ ਕਲਾਵੇ 'ਚ ਲੈ ਕੇ ਤੇ ਟੱਕਰ ਦਿੱਤੀ, ਤੇ ਉਹ 3 ਕਾਲੇ ਕਾਨੂੰਨ ਰੱਦ ਕਰਾਏ। ਪਰ ਅਫਸੋਸ ਕਿ ਉਸ ਟਾਈਮ ਤੇ ਸਾਡੇ ਵਿੱਚੋਂ ਕੁਝ ਸੱਜਣ, ਕਿਉਂਕਿ ਸਾਡੇ ਤੇ ਸਵਾਲ ਹੁੰਦੇ ਨੇ, ਲੋਕ ਵੀ ਸਾਡੇ ਤੇ ਕਰਦੇ ਨੇ, ਪ੍ਰੈਸ ਵਾਲੇ ਵੀ ਕਰਦੇ ਆ, ਤੇ ਇਸ ਕਰਕੇ ਕੁਝ ਸੱਜਣ ਜਿਹੜੇ ਉਸ ਟਾਈਮ ਦੇ ਉੱਤੇ ਇਲੈਕਸ਼ਨਾਂ ਕਰਕੇ ਭੱਜ ਆਏ ਉੱਥੋਂ, ਤੇ ਉਸ ਦੇ ਕਾਰਨ ਅੱਜ ਸਾਨੂੰ ਇਹ ਦੁਬਾਰਾ ਜਿਹੜਾ ਉਹ ਦਿੱਲੀ ਦੀ ਤਿਆਰੀ ਜਿਹੜੀ ਆ ਇਹ ਕੀਤੀ ਜਾ ਰਹੀ ਹੈ। ਕਿੰਨੀਆਂ ਜਥੇਬੰਦੀਆਂ ਦਾ ਜੋ ਇਕੱਠ ਹੈ ਇੱਥੇ, ਕਿਹਾ ਜਾ ਰਿਹਾ ਕਿ 18 ਜਥੇਬੰਦੀਆਂ ਨੇ, ਉੱਤਰੀ ਭਾਰਤ ਦੀਆਂ ਵੀ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਸ਼ਾਮਲ ਹੋਣ ਦੀ ਪੂਰੀ ਖਿੱਚੋਤਾਣ ਦੇ ਵਿੱਚ ਨੇ। ਦੁਬਾਰਾ ਦਿੱਲੀ ਦੇ ਵਿੱਚ ਜਿਹੜਾ ਮੋਰਚਾ ਉਹ ਲੱਗੇਗਾ, ਪਰ ਦਿੱਲੀ ਦੇ ਵਿੱਚ ਕੀ ਲੱਗਦਾ ਵੀ ਇਸ ਵਾਰ ਉਨੇ ਵੱਡੇ ਪੱਧਰ ਤੇ ਇਕੱਠ ਹੋਏਗਾ ਜੋ ਪਹਿਲਾਂ ਹੋਇਆ ਸੀਗਾ? ਦੇਖੋ, ਜਿਹੜੇ ਇਕੱਠ ਨੇ ਇਹ ਤਾਂ ਤੁਹਾਨੂੰ ਪਤਾ ਲੱਗੇਗਾ। ਤੁਸੀਂ ਅੱਜ ਦੇ ਇਕੱਠ ਤੇ ਵੇਖ ਲਓ, ਗੁਰੂ ਕੇ ਜੰਡਿਆਲੇ ਤੁਸੀਂ ਇਕੱਠ ਵੇਖਿਆ ਲੱਖਾਂ ਦੀ ਗਿਣਤੀ 'ਚ, ਅੱਜ ਤੁਸੀਂ ਵੇਖ ਲੈਣਾ ਕਿ ਉਦੋਂ ਵੀ ਵੱਡਾ ਇਕੱਠ। ਜਿਹੜੀਆਂ ਅੱਜ ਜਿਹੜਾ ਸਾਡੀਆਂ 2 ਫੋਰਮਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ, ਜਿਹੜਾ ਗੈਰ ਰਾਜਨੀਤਿਕ SKM ਆ,
ਉਹ ਸਾਡੀਆਂ ਸਾਰੀਆਂ ਜਥੇਬੰਦੀਆਂ ਤੇ ਸਾਡੇ ਨਾਲ ਉੱਤਰੀ ਭਾਰਤ ਦੀਆਂ 18 ਕਿਸਾਨ ਜਥੇਬੰਦੀਆਂ, ਜਿਹਦੇ ਵਿੱਚ ਪੰਨੂ ਪੰਧੇਰ ਤੇ ਸਰਦਾਰ ਸਰਜੀਤ ਸਿੰਘ ਜਿਹੜਾ ਹੈਗਾ ਫੂਲ, ਇਹ ਵਿੱਚ ਜਿਹੜੀਆਂ ਨੇ ਸਾਰੀਆਂ ਨਾਲ ਇਹ ਰਲੀਆਂ ਨੇ। ਬਾਕੀ ਵੇਖੋ ਹੁਣ ਉਹਨਾਂ ਦੀ ਮਰਜ਼ੀ ਆ। ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਸਾਰਿਆਂ ਦੇ ਜ਼ੋਰ ਲੱਗ ਰਿਹਾ, ਉਹ ਕੀ ਕਰਦੇ ਨੇ ਕੀ ਨਹੀਂ, ਉਹਦੇ ਬਾਰੇ ਵੀ ਅਸੀਂ ਇੱਕ ਕਮੇਟੀ ਬਣਾਉਣ ਜਾ ਰਹੇ ਹਾਂ ਤੇ ਉਹਦੇ ਵਿੱਚ ਵੀ ਕਮੇਟੀ ਬਣਾਈ ਜਾਏਗੀ ਤੇ ਅਸੀਂ ਤੇ ਇਹ ਗੱਲ ਕਵਾਂਗੇ। ਪਰ ਇੱਕ ਗੱਲ ਜ਼ਰੂਰ ਦੇਖੀ ਜਾਏਗੀ ਕਿ ਜਿਨ੍ਹਾਂ ਲੋਕਾਂ ਨੇ ਪਿਛਲੇ ਸਮੇਂ ਦੇ ਵਿੱਚ ਉਸ ਚੱਲਦੇ ਅੰਦੋਲਨ ਦੇ ਵਿੱਚ ਸਰਕਾਰ ਦੇ ਨਾਲ ਮਿਲੀ ਭੁਗਤ ਕਰਕੇ ਤੇ ਜਿਹੜੇ ਡੈਂਟ ਪਾਏ ਨੇ ਨਾ ਮੋਰਚੇ ਨੂੰ, ਉਹ ਦੁਬਾਰਾ ਉਹਨਾਂ ਤੋਂ ਸੁਚੇਤ ਰਿਹਾ ਜਾਵੇਗਾ। ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤਾਂ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਉਹ ਤਾਂ ਆਪ ਬੋਲ ਗਏ ਨੇ ਸਾਰੇ। ਜਿਹਨਾਂ ਨੇ ਰਾਜਨੀਤਿਕ ਪਾਰਟੀ ਬਣਾਈ ਉਹਨੇ ਵੀ ਕਹਿਤਾ ਮੇਰੇ ਨਾਲ ਧੋਖਾ ਕੀਤਾ ਗਿਆ, ਸਾਰਾ ਕੀਤਾ, ਉਹਨੇ ਤਾਂ ਆਪ ਬੋਲਤਾ। 26 ਜਨਵਰੀ ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬਾਈਟਾਂ ਲੈਂਦੇ ਰਹੇ ਜੀ। ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ, ਮੈਂ ਨੌਜਵਾਨਾਂ ਦੇ ਹੱਕ 'ਚ ਬੋਲਿਆ। ਔਰ ਸਾਰਿਆਂ ਨੇ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਅਸੀਂ ਮੋਰਚਾ ਜਿਹੜਾ ਹੈ ਉਹ ਸਮੁੱਚੇ ਤੌਰ ਦੇ ਉੱਤੇ ਇੱਥੇ ਲੜਨ ਵਾਸਤੇ ਆਏ। ਇੱਥੇ ਕਿਸੇ ਇੱਕ ਜਥੇਬੰਦੀ ਦਾ ਨਹੀਂ, ਨੌਜਵਾਨ ਸਾਡੇ ਸੀ, ਨੌਜਵਾਨਾਂ ਨੇ ਸਾਡੇ ਅੱਗੇ ਹੋ ਕੇ ਲੜਾਈ ਆ। ਅੱਜ ਵੀ ਹੁਣ ਨੌਜਵਾਨ ਸਾਡੇ ਨਾਲ ਨੇ। ਇਹ ਗੱਲ ਮੈਂ ਤਾਂ ਉਦੋਂ ਵੀ ਸੀ ਤੇ ਅੱਜ ਵੀ ਆ, ਉਸੇ ਗੱਲ ਤੇ। ਉਦੋਂ ਤੁਸੀਂ ਮੇਰੇ ਤੇ ਸਵਾਲ ਨਹੀਂ ਕਰਦੇ ਰਹੇ ਕਿ ਮੈਂ ਉੱਥੇ ਉਦੋਂ। ਇਹ ਸਵਾਲ ਤਾਂ ਰਹਿਣਾ ਹੀ ਆ, ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ। ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਤੁਹਾਡੇ ਯਾਦ ਹੋਣਾ ਕਿ ਉੱਥੇ ਮੈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਮੈਂ ਉਹ ਬੰਦਾ, ਮੈਂ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਉੱਥੇ ਤੁਹਾਡੇ ਯਾਰ ਸਾਹਮਣੇ। ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ, 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਦੇਖੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ। ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ ਹੈ। ਇੱਥੇ ਸਮੇਂ ਦੇ ਤੁਹਾਡਾ ਇਤਿਹਾਸ ਪੜ੍ਹ ਲਓ, ਗੁਰੂ ਕਾਲ ਸਮੇਂ ਦੇ ਵਿੱਚ ਵੀ ਬਹੁਤ ਕੁਝ ਹੁੰਦਾ ਰਿਹਾ। ਜਿਹੜੇ ਅੱਜ ਜਿਹੜੀ ਲੜਾਈ ਆ ਉਹ ਸਾਡੀ ਪੂਰੇ ਦੇਸ਼ ਦੇ ਲੋਕਾਂ ਦੀ ਲੜਾਈ ਆ। ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਦੀ ਜਿੱਥੇ ਲੜਾਈ ਆ, ਉੱਥੇ ਸਾਡੇ ਇਤਿਹਾਸ ਦੀ ਲੜਾਈ ਆ। ਤੁਸੀਂ ਮੈਨੂੰ ਇਹ ਦੱਸੋ ਵੀ ਅੱਜ ਸਾਡਾ ਇਤਿਹਾਸ ਆ ਜਿਹੜਾ ਪੰਜਾਬ ਦਾ, ਉਹਨੂੰ ਪੰਜਾਬ ਦੇ ਇਤਿਹਾਸ ਨੂੰ ਕੌਣ ਵਿਗਾੜ ਰਿਹਾ? ਕੌਣ ਵਿਗਾੜ ਰਿਹਾ? ਇਹ ਵੇਖਣਾ ਪਵੇਗਾ। ਅੱਜ ਪੰਜਾਬ ਦੇ ਸਕੂਲਾਂ ਵਿੱਚ ਸਿੱਖ ਇਤਿਹਾਸ ਨੂੰ, ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਯਾਰ ਕਿਤਾਬਾਂ ਲਿਖੀਆਂ ਜਾ ਰਹੀਆਂ ਨੇ। ਪੰਜਾਬ ਸਿੱਖ ਕੌਮ ਦਾ ਜਿਹੜਾ ਹੈ ਉਹ ਧੁਰਾ ਹੈ। ਪੰਜਾਬ ਸਕੂਲ ਸਿੱਖਿਆ ਵਿਭਾਗ ਸਾਡਾ ਇਹ ਜਿਹੜਾ ਵਿਦਿਅਕ ਅਦਾਰਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸਾਡੀ ਜਿਹੜੀ ਆ ਇਹ ਧਾਰਮਿਕ ਸੰਸਥਾ ਹੈ। ਲੇਕਿਨ ਸਾਡੀ ਧਾਰਮਿਕ ਸੰਸਥਾ ਜਿਹਨੇ ਗੁਰੂ ਕੀ ਗੋਲਕ ਦੇ ਨਾਲ ਗੁਰਦੁਆਰਿਆਂ ਦੀ ਸੇਵਾ ਸੰਭਾਲ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਸੀ, ਉਹਨਾਂ ਜਿਨ੍ਹਾਂ ਨੇ ਗਰੀਬਾਂ ਦੀ ਜਿਹੜੀ ਸੀ ਉਹ ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਸੀ ਉਹ ਕਰਨੀ ਸੀ, ਉਹਨੇ ਵੀ ਅੱਜ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ, ਨੌਕਰਾਨੀ ਦੇ ਪੇਟੋਂ ਬੱਚੇ ਜੰਮਣ ਵਾਲੇ, ਆਤਮ ਹੱਤਿਆ ਕਰਨ ਵਾਲੇ ਕਰਕੇ ਲੈ ਕੇ ਤੇ ਕਿਤਾਬਾਂ ਪਬਲਿਸ਼ ਕਰਤੀਆਂ ਨੇ। ਕੋਈ ਬੋਲਿਆ? ਕੌਣ ਬੋਲਿਆ ਅੱਜ ਤੱਕ? ਦੱਸੋ ਮੈਨੂੰ ਜ਼ਰਾ। ਇਸੇ ਤਰ੍ਹਾਂ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ 4 ਮਹੀਨੇ ਉੱਥੇ ਧਰਨਾ ਰਿਹਾ, ਕੌਣ ਬੋਲਿਆ? ਇਹੀ ਜਥੇਬੰਦੀਆਂ ਜਿਹੜੀਆਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਅਸੀਂ ਜਿਹੜੇ ਗੈਰ ਰਾਜਨੀਤਿਕ ਹੈ ਅਸੀਂ ਚੱਲਦੇ ਰਹੇ। ਤੇ ਦੂਸਰੇ ਅੱਜ ਜਿਹੜੀਆਂ ਮਸਲਾ ਹੱਲ ਹੋ ਗਿਆ। ਉਹ ਕਿਹੜਾ? ਤੁਸੀਂ ਦੇਖੋ ਕਿ ਉਹ ਮਸਲਾ ਅਜੇ ਮੈਂ ਲੜਾਈ ਲੜ ਰਿਹਾ, ਮੈਂ ਪਿੱਛੇ ਨਹੀਂ ਹਟਿਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਉਹਦੇ ਸੰਬੰਧ ਵਿੱਚ 23 ਸਤੰਬਰ 2022 ਦੇ ਵਿੱਚ ਵੀ ਅਸੀਂ ਉੱਥੇ ਮੋਰਚਾ ਲਾਇਆ। ਆ ਹੁਣ ਫਿਰ ਅਸੀਂ ਜਿਹੜਾ ਸੀ ਉਹ ਅਕਤੂਬਰ ਦੇ ਵਿੱਚ ਫਿਰ ਅਸੀਂ ਜਿਹੜਾ ਉੱਥੇ ਧਰਨੇ ਦਿੱਤੇ ਨੇ। ਉਹਦੇ ਵਿੱਚ ਅਜੇ ਵੀ ਜਿਹੜੀਆਂ ਪਿਛਲੀਆਂ ਸ਼ਕਤੀਆਂ ਨੇ, ਅਜੇ ਸ਼੍ਰੋਮਣੀ ਕਮੇਟੀ ਨੇ ਜਿਹੜੀ ਕਿਤਾਬ ਪਬਲਿਸ਼ ਕੀਤੀ ਆ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ। ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਥੋੜ੍ਹੀਆਂ ਜਿਹਾ ਲੈਣਾ ਕੱਟ ਕੇ ਉਹਨਾਂ ਨੇ ਤੇ ਬਾਕੀ ਉਹੀ ਕਿਤਾਬਾਂ ਜਿਹੜੀਆਂ ਪੜ੍ਹਾਈਆਂ ਜਾ ਰਹੀਆਂ ਨੇ। ਇਹ ਕਿਉਂ ਪੜ੍ਹਾਈਆਂ ਜਾ ਰਹੀਆਂ ਨੇ? ਸਿਰਫ ਇਸ ਕਰਕੇ ਕਿ ਪੰਜਾਬ ਨੇ ਗੁਰੂ ਕਾਲ ਸਮੇਂ ਤੋਂ ਲੈ ਕੇ ਅੱਜ ਤੱਕ ਸਾਡੇ ਗੁਰੂ ਸਾਹਿਬਾਨ ਨੇ, ਜੋ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਉਸ ਵਕਤ ਰਾਜੇ ਸ਼ੀਂਹ ਮੁਕੱਦਮ ਕੁੱਤੇ ਉਸ ਵਕਤ ਦੇ ਰਾਜਿਆਂ ਨੂੰ ਕਿਹਾ ਸੀ। ਤੇ ਇਸੇ ਗੱਲ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ 10 ਗੁਰੂ ਸਾਹਿਬਾਨ ਦਾ ਇਤਿਹਾਸ ਹੈ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਮਨੁੱਖ ਨੂੰ ਲੜਨ ਦੀ ਇੱਕ ਇਜਾਜ਼ਤ ਦਿੱਤੀ। ਪਰ ਅਫਸੋਸ ਕਿ ਜਿਹੜਾ ਇਤਿਹਾਸ
ਅਸੀਂ ਅੱਗੇ ਆਪਣੇ ਬੱਚਿਆਂ ਨੂੰ ਦੇਣਾ ਸੀ, ਉਸ ਇਤਿਹਾਸ ਨੂੰ ਕਿਉਂ ਵਿਗਾੜਿਆ ਜਾ ਰਿਹਾ? ਇਹ ਸਾਰਾ ਦਿੱਲੀ ਦੇ ਇਸ਼ਾਰੇ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਤੇ ਬਾਦਲ ਚੰਡਾਲ ਚੌਂਕੜੀ ਦਾ ਕਬਜ਼ਾ ਉਹਨਾਂ ਲੋਕਾਂ ਨੇ, ਔਰ 1997 ਦੇ ਵਿੱਚ ਜਦੋਂ ਬਾਦਲ ਚੰਡਾਲ ਚੌਂਕੜੀ ਦੀ ਪੰਜਾਬ ਦੇ ਵਿੱਚ ਸਰਕਾਰ ਸੀ, 1997 ਤੋਂ ਲੈ ਕੇ 17 ਤੱਕ ਉਹ ਕਿਤਾਬਾਂ ਨੋਟੀਫਾਈ ਕਰਕੇ ਪੜ੍ਹਾਈਆਂ ਗਈਆਂ, ਤੇ ਉਹਨਾਂ ਦੀ ਲੜਾਈ ਅਸੀਂ ਲੜ ਰਹੇ ਹਾਂ। ਕੌਣ ਲੜ ਰਿਹਾ? ਤੁਸੀਂ ਬਾਦਲ ਸਰਕਾਰ ਦੀ ਗੱਲ ਕਰੀਏ, ਜਥੇਦਾਰ ਕੌਂਕੇ ਸਾਹਿਬ ਵਾਲਾ ਬੜਾ ਵੱਡਾ ਮੁੱਦਾ ਹੈਗਾ ਤੁਹਾਡਾ। ਦੇਖੋ ਮੇਰੀ ਗੱਲ ਸੁਣੋ, ਮੈਂ ਇੱਕ ਜਥੇਦਾਰ ਗੁਰਦੇਵ ਸਿੰਘ ਕੌਂਕੇ ਜੀ ਕਾਰਜਕਾਰਨੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਔਰ ਉਹਨਾਂ ਦੀ ਕੁਰਬਾਨੀ, ਸੰਤ ਜਰਨੈਲ ਸਿੰਘ ਦੀ ਕੁਰਬਾਨੀ, ਉਹਦੇ ਨਾਲ ਦੇ ਸ਼ਹੀਦਾਂ ਦੀ ਕੁਰਬਾਨੀ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ, ਇਹ ਠੀਕ ਹੈ ਕਿ ਰੁਤਬੇ ਦੇ ਹਿਸਾਬ ਨਾਲ ਭਾਈ ਗੁਰਦੇਵ ਸਿੰਘ ਕੌਂਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਕਿਹਨਾਂ ਨੇ ਕਤਲ ਕਰਾਇਆ? ਬਾਦਲਾਂ ਨੇ ਨਹੀਂ ਕਰਾਇਆ। ਅੱਜ ਉਹਨਾਂ ਨੂੰ ਚਿੱਤਨੇ, ਅੱਜ ਤਰ੍ਹਾਂ ਤਰ੍ਹਾਂ ਦੇ ਉਹਨਾਂ ਦੇ ਜਿਹੜੇ ਤੋਤੇ ਨੇ ਉਹ ਕਈ ਤਰ੍ਹਾਂ ਦੀਆਂ ਬੋਲੀਆਂ ਬੋਲਦੇ ਨੇ। ਪਰ ਮੇਰਾ ਇੱਕ ਯਾਰ ਸਵਾਲ ਹੋਰ ਹੈ, ਇਸ ਤੋਂ ਵੱਡਾ ਸਵਾਲ ਹੈ, ਬਗਰਾੜੀ ਮੋਰਚਾ ਵੀ ਲੱਗਿਆ, ਉੱਥੇ ਸਮਾਪਤ ਵੀ ਹੋ ਗਿਆ, ਇੱਕ ਮਿੰਟ, ਉੱਥੇ ਕੋਈ ਉਪਾਧੀ ਮਿਲੀ, ਕੋਈ ਪ੍ਰਾਪਤੀ ਹੋਈ? ਇੱਕ ਮਿੰਟ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਗੱਲ ਸੁਣੀ ਦੀ ਹੁੰਦੀ ਆ ਭਈ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ, ਅੰਗ ਕਰਕੇ ਪਾੜੇ ਗਏ, ਗਲੀਆਂ 'ਚ ਖਿਲਾਰੇ ਗਏ, ਮੋਰਚੇ ਲੱਗੇ, ਮੰਗ ਕਰਨ ਵਾਲੇ ਉੱਤੇ ਗੋਲੀਆਂ ਚੱਲੀਆਂ, ਜੇਲ੍ਹਾਂ 'ਚ ਗਏ, ਪਰਚੇ ਵੀ ਸਿੰਘਾਂ ਤੇ ਹੋਏ। ਮੈਂ ਇਸ ਮੋਰਚੇ ਦੀ ਗੱਲ ਨਹੀਂ ਕਰ ਰਿਹਾ, ਮੈਂ ਬਗਰਾੜੀ ਕਾਂਡ ਦੀ ਗੱਲ ਕਰ ਰਿਹਾ, ਜੋ ਕਿ 2015 ਬਾਦਲਾਂ ਦੀ ਸਰਕਾਰ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੁੰਦਾ ਹੈ। ਪਿੱਛੇ ਜੇ ਖਬਰਾਂ ਆਈਆਂ, ਉਹ ਕਹਿੰਦੇ ਕਿ ਜਿਹੜੀ ਅਸਾਲਟ ਸੀ, ਜਿਹੜੀ SLR ਸੀਗੀ, ਉਹ ਖੋਹੀ ਗਈ ਸੀ। ਜਥੇਬੰਦੀ ਜਿਹੜੇ ਉੱਥੇ ਧਰਨਾ ਦੇ ਰਹੇ ਸੀ, ਧਰਨਾਕਾਰੀਆਂ ਦੇ ਵੱਲੋਂ ਖੋਹੀ ਗਈ ਸੀ। ਖਾਲਸਾ ਜੀ, ਮੈਂ ਉਸ ਤੋਂ ਅੱਗੇ ਜਾ ਰਿਹਾ ਯਾਰ, ਗੱਲ ਤਾਂ ਪੂਰੀ ਹੋ ਲੈਣ ਦਿਓ, ਫਿਰ ਤੁਸੀਂ ਸਵਾਲ ਕਰ ਲਿਓ ਆਪਣਾ। ਮੈਂ ਗੱਲ ਇਹ ਕਰ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਣੇ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਕਰਕੇ ਅੰਗ ਕਰਕੇ ਗਲੀਆਂ 'ਚ ਖਿਲਾਰੇ ਜਾਣੇ, ਉਹਨਾਂ ਦਾ ਇਨਸਾਫ ਮੰਗਣ ਵਾਲਿਆਂ ਤੇ ਗੋਲੀਆਂ ਚੱਲਣੀਆਂ, ਪਰਚੇ ਵੀ ਸਿੰਘਾਂ ਤੇ ਹੋਣੇ, ਭਾਈ ਗੁਰਦੇਵ ਸਿੰਘ ਕੌਂਕੇ ਵਰਗੇ, ਜਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਹੋਣਾ, ਉਸ ਤੋਂ ਬਾਅਦ ਸਿੰਘਾਂ ਨੂੰ ਹਰਨਾ। ਅੱਜ ਭਾਈ ਜਗਤਾਰ ਸਿੰਘ ਹਵਾਰਾ ਵਰਗੇ, ਅਸੀਂ ਤਾਂ ਇਹ ਗੱਲ ਕਰਦੇ ਹਾਂ ਵੀ ਇਕੱਲੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਹੋਣੀ ਚਾਹੀਦੀ। ਭਾਰਤ ਦੇ ਵਿੱਚ ਜਿੰਨੇ ਵੀ ਲੋਕ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਨੇ, ਪੂਰੀਆਂ ਕਰ, ਜਿਨ੍ਹਾਂ ਨੇ ਦਿੱਤੀਆਂ ਹੋਈਆਂ ਅਦਾਲਤਾਂ ਵੱਲੋਂ ਸਜ਼ਾ ਪੂਰੀਆਂ ਕਰ ਲਈਆਂ, ਸਾਰੇ ਰਿਹਾ ਹੋਣੇ ਚਾਹੀਦੇ। ਪਰ ਮੈਂ ਜਿਹੜੀ ਗੱਲ ਕਰ ਰਿਹਾ ਹੋਰ ਕਰ ਰਿਹਾ, ਮੇਰਾ ਕਹਿਣ ਤੋਂ ਭਾਵ ਆ ਵੀ ਜਿਸ ਬਾਦਲ ਚੰਡਾਲ ਚੌਂਕੜੀ ਗੁਰੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਰਹਿ ਕੇ ਗੁਰੂ ਸਾਹਿਬਾਂ ਦੇ ਕਿਤਾਬ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਅਸਲਾ ਵੱਡਾ, ਜਿਨ੍ਹਾਂ ਨੇ ਗੁਰੂਆਂ ਨੂੰ ਨਹੀਂ ਬਖਸ਼ਿਆ, ਜਿਨ੍ਹਾਂ ਦੀ ਸਰਕਾਰ ਵਿੱਚ ਪੰਜਾਬ ਦੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜੋ ਕਿਤਾਬਾਂ ਪੜ੍ਹਾਈਆਂ ਗਈਆਂ, ਉਹ 'ਚ ਗੁਰੂ ਸਾਹਿਬਾਂ ਨੂੰ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖੀਆਂ ਗਈਆਂ। ਕੌਣ ਬੋਲਿਆ ਉਹਨਾਂ ਤੇ? ਕੌਣ ਬੋਲਿਆ? ਦੱਸੋ ਨਾ। ਅਸੀਂ ਤਾਂ ਬੋਲੇ, ਅਸੀਂ ਤਾਂ ਤੁਹਾਡੇ ਕੋਲ ਆਉਂਦੇ ਰਹੇ ਹਾਂ, ਅਸੀਂ ਤਾਂ ਬੋਲੇ ਹਾਂ। ਤੁਸੀਂ ਪ੍ਰੈਸ ਵਾਲੇ, ਤੁਹਾਡੀ ਕਾਕਾ ਜੀ ਮੈਂ ਬੇਨਤੀ ਕਰਦਾ, ਤੁਹਾਡੇ ਤੇ ਯਾਰ ਜਿਹੜਾ ਸੋਸ਼ਲ ਮੀਡੀਆ ਆ, ਲੜਕੀਆਂ ਤੱਕ ਉੱਥੇ 13 ਮਹੀਨੇ ਰਹੀਆਂ, ਕੁਆਰੀਆਂ ਲੜਕੀਆਂ, ਨੌਜਵਾਨ ਲੜਕੀਆਂ ਜਿਹੜੀਆਂ ਮੋਰਚੇ 'ਚ ਰਹੀਆਂ, ਤੁਸੀਂ ਸਾਰੇ ਰਹੇ, ਤੁਹਾਡੀ ਬਦੌਲਤ ਹੀ ਦੁਨੀਆ ਦੇ ਲੋਕ ਉਸ ਮੋਰਚੇ ਦੇ ਨਾਲ ਆ ਕੇ ਜੁੜੇ, ਭਾਰਤ ਦੇ ਪੂਰੇ ਲੋਕ ਜੁੜੇ, ਤਾਂ ਹੀ ਮੋਦੀ ਦੀ ਧੌਣ ਚੋਂ ਕਿੱਲਾ ਕੱਢਿਆ ਸੀ। ਮੈਂ ਜਿਹੜੀਆਂ ਜਥੇਬੰਦੀਆਂ ਜਿਹੜੇ ਅੱਜ ਆ ਗੱਲ ਕਰਦੇ ਨੇ, ਅੱਜ ਫਿਰ ਆ ਰਿਹਾ ਨਾ, ਪੰਥ ਦੀ ਗੱਲ ਕਰ ਰਿਹਾ ਨਾ, ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਅੱਜ ਬਾਦਲ ਨੂੰ ਫਿਰ ਅੱਗੇ ਲਿਆਉਣ ਦੀਆਂ ਵਿਉਂਤਾਂ ਬਣਾ ਰਹੇ ਨੇ। ਪਿੰਡਾਂ ਦੇ ਵਿੱਚ ਜਿਹੜੇ ਉਹਨਾਂ ਦੇ ਦੁੰਬ ਛੱਲੇ ਜਿਹੜੇ ਬੋਲਦੇ ਨੇ, ਉਹਨਾਂ ਦੇ ਤਲੇ ਚੱਟ ਅੱਜ ਫਿਰ ਬਾਦਲ ਨੂੰ ਕਹਿੰਦੇ ਨੇ, ਜਾਂ ਉਹਨੇ ਤੋਂ ਤੇ ਅੱਜ ਹੀ ਤੁਸੀਂ ਬਾਦਲ ਦੇ ਸਵਾਲ ਕਰਦੇ ਹੋ, ਤੁਸੀਂ ਮਨੁੱਖੀ ਅਧਿਕਾਰ ਸੰਗਠਨ ਦੇ ਸਵਾਲ ਕਿਉਂ ਨਹੀਂ ਕਰਦੇ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਮੇਰਾ ਕਹਿਣ ਤੋਂ ਭਾਵ ਆ ਵੀ ਜਿਨ੍ਹਾਂ ਨੇ ਗੁਰੂ ਸਾਹਿਬਾਂ ਨੂੰ ਯਾਰ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਆਪਾਂ ਉਹਨਾਂ ਤੋਂ ਇਨਸਾਫ ਭਾਲਦੇ ਹਾਂ, ਕਿਵੇਂ ਇਨਸਾਫ ਦੇਣਗੇ? ਇੱਥੇ ਕੌਮ ਨੂੰ ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਹੈਗੀ ਨਾ, ਅੱਜ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਾਂ ਦਿੱਲੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਸੈਂਟਰ ਦੇ ਵਿੱਚ ਗੱਲ ਕੀਤੀ ਜਾਵੇ, ਬੀਜੇਪੀ ਦੀ ਸਰਕਾਰ ਆ। ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਨਾ। ਦੇਖੋ ਮੇਰੀ ਗੱਲ ਸੁਣੋ, ਦਿੱਲੀ ਤਖਤ ਤੇ ਬੈਠਾ, ਚਾਹੇ ਉੱਥੇ ਔਰੰਗਾ ਬੈਠਾ, ਚਾਹੇ ਉੱਥੇ ਅੰਗਰੇਜ਼ ਆ ਕੇ ਬੈਠੇ ਨੇ, ਚਾਹੇ ਉੱਥੇ ਆ ਕੇ ਦਿੱਲੀ ਤਖਤ ਦੇ ਉੱਤੇ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਬੈਠੀ ਆ, ਜਾਂ ਉੱਥੇ ਮੋਦੀ ਬੈਠਾ, ਕੋਈ ਵੀ ਬੈਠਾ, ਕੀ ਤੁਸੀਂ ਭਗਵੰਤ ਮਾਨ ਹੋਰਾਂ ਨੂੰ ਇਹ ਸਮਝਦੇ ਹੋ ਵੀ ਇਹ ਉਹਨਾਂ ਦੇ ਕਹਤੇ ਨਹੀਂ ਚੱਲਦੇ? ਦਿੱਲੀ ਤਖਤ ਤੇ ਬੈਠੇ ਲੋਕਾਂ ਨੇ ਅੱਜ ਤੱਕ ਘੱਟ ਗਿਣਤੀਆਂ ਨਾਲ, ਖਾਸ ਕਰਕੇ ਪੰਜਾਬ ਦੇ ਨਾਲ, ਉਹਨਾਂ ਨੇ ਜਿਹੜਾ ਸਾਡਾ ਇਤਿਹਾਸ ਵਿਗਾੜਿਆ, ਇਸੇ ਕਰਕੇ ਵਿਗਾੜਿਆ ਵੀ ਇਹ ਜਿਹੜਾ ਪੰਜਾਬ ਦੇ ਲੋਕ ਨੇ ਆਪਣਾ ਇਤਿਹਾਸ ਪੜ੍ਹ ਕੇ
ਪੀੜ੍ਹੀ ਦਰ ਪੀੜ੍ਹੀ ਇਹਨਾਂ ਦੇ ਬੱਚੇ ਪੜ੍ਹ ਕੇ ਹੁਣ ਤੱਕ ਇਹ ਲੜਾਈਆਂ ਲੜਦੇ ਆ ਤੇ ਅੱਗੇ ਵੀ ਲੜਨਗੇ, ਜਿਸ ਕਰਕੇ ਸਾਡੇ ਇਤਿਹਾਸ ਨੂੰ ਖਤਮ ਕੀਤਾ ਹੈ। ਫਿਰ ਆਊ ਕੌਣ ਪੰਜਾਬ ਦੇ ਵਿੱਚ? 2024 ਵੀ ਆ ਰਿਹਾ, ਆਊ ਕੌਣ ਪੰਜਾਬ ਦੇ ਵਿੱਚ? ਕਿਉਂਕਿ ਪੰਜਾਬ ਨੇ ਤਿੰਨੇ ਪਾਰਟੀਆਂ ਦੇਖ ਲਈਆਂ, ਕਾਂਗਰਸ ਦੇਖ ਲਈ, ਅਕਾਲੀ ਦੇਖ ਲਏ, ਆਮ ਆਦਮੀ ਪਾਰਟੀ ਦੇਖ ਲਈ, ਬੀਜੇਪੀ ਸੈਂਟਰ ਦੇ ਵਿੱਚ ਦੇਖ ਲਈ ਆ ਪੰਜਾਬ ਦੇ ਲੋਕਾਂ ਨੇ। ਫਿਰ ਚਾਹੁੰਦੇ ਕਿਹਨੂੰ ਹੋ ਵੀ ਕਿਹੜਾ ਬੰਦਾ ਆ ਸਕਦਾ ਇੱਥੇ, ਕਿਹੜਾ ਸੱਚਾ ਸੁੱਚਾ ਹੈਗਾ? ਕਿਸਾਨ ਆਗੂ ਸੀ, ਉਹ ਉੱਥੋਂ ਉੱਠ ਕੇ ਆ ਗਏ ਆ ਦਿੱਲੀ ਦੇ ਵਿੱਚੋਂ। ਜਦੋਂ ਉੱਥੇ ਮੀਟਿੰਗਾਂ ਚੱਲਦੀਆਂ ਸੀ ਨਾ, ਤੇ ਉੱਥੇ ਵੀ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਸਾਨੂੰ ਇੱਕ ਇੰਪ੍ਰੈਸ਼ਰ ਗਰੁੱਪ, ਜਿਹੜੀ ਤੁਸੀਂ ਕਿਹਾ ਵੀ ਕੌਣ ਆਏਗਾ, ਇਹ ਲੋਕਾਂ ਨੇ ਵੇਖਣਾ। ਪਰ ਸਾਡੀ ਇਹ ਸੋਚ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਾਡੀ ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਗੈਰ ਰਾਜਨੀਤਿਕ ਨੇ, ਸਾਡੀ ਇਹ ਸੋਚ ਹੈ ਕਿ ਅਸੀਂ ਇੰਪ੍ਰੈਸ਼ਰ ਗਰੁੱਪ ਬਣਾ ਕੇ ਰੱਖਣਾ। ਅਸੀਂ ਜਿਹੜੇ ਗਰੁੱਪ ਦੀ ਤੁਸੀਂ ਗੱਲ ਕਰਦੇ ਹੋ, ਜੂਝਦਾ ਪੰਜਾਬ ਬਣਿਆ ਸੀਗਾ, ਉਹ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਇੱਕ ਜਥੇਬੰਦੀ ਤਿਆਰ ਕੀਤੀ ਗਈ ਸੀ ਜੂਝਦਾ ਪੰਜਾਬ, ਕਿ ਸਾਡਾ ਪ੍ਰੈਸ਼ਰ ਗਰੁੱਪ ਆ, ਜਿਸ ਦੇ ਵਿੱਚ ਅਮਤੋਜ਼ ਮਾਨ, ਬੱਬੂ ਮਾਨ, ਜਿਹੜੇ ਕਿ ਵੱਡੇ ਦਿੱਗਜ ਕਲਾਕਾਰ ਸੀ, ਉਹ ਵੀ ਸ਼ਾਮਲ ਸੀ। ਮੈਂ ਆਪਣੀ ਗੱਲ ਕਰਦਾ, ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਬਹੁਤ ਲੋਕ ਰਹਿੰਦੇ ਨੇ, ਬਹੁਤ ਜਥੇਬੰਦੀਆਂ ਨੇ। ਸਾਡਾ ਇੱਕ ਤੁਹਾਡੇ ਨਾਲ ਵਾਅਦਾ, ਮੈਂ ਅੱਜ ਬੋਲ ਰਿਹਾ, ਜੇ ਤਾਂ ਬਲਦੇਵ ਸਿੰਘ ਸਰਸਾ ਜਾਂ ਜਗਜੀਤ ਸਿੰਘ ਡੱਲੇਵਾਲ ਅਸੀਂ ਇਲੈਕਸ਼ਨਾਂ ਚਾਹਾਂਗੇ ਤੇ ਫਿਰ ਤੇ ਸਾਡੇ ਨਾਲ ਗੱਲ ਕਰਿਓ। ਅਸੀਂ ਚਾਹੁੰਦੇ ਹਾਂ ਕਿ ਇੰਪ੍ਰੈਸ਼ਰ ਗਰੁੱਪ ਰੱਖਣਾ ਚਾਹੀਦਾ। ਜਿੰਨਾ ਚਿਰ ਅਸੀਂ ਉੱਥੇ ਗੱਲ ਕਹਿੰਦੇ ਸਾਂ ਕਿ ਮਿਸ਼ਨ ਪੰਜਾਬ ਨਾ ਬਣਾਓ, ਮਿਸ਼ਨ ਯੂਪੀ ਬਣਾਓ, ਯੂਪੀ ਚੱਲੋ। ਜੇ 2022 ਦੇ ਵਿੱਚ ਤੁਸੀਂ ਯੂਪੀ ਦੇ ਵਿੱਚ ਬੀਜੇਪੀ ਨੂੰ ਹਰਾ ਦਿੰਦੇ ਹੋ, ਤੇ ਜਿਹੜੀਆਂ 2024 ਦੀਆਂ ਇਲੈਕਸ਼ਨ ਹੈ, ਜੇ ਕਿਸੇ ਨੇ ਇਲੈਕਸ਼ਨ ਲੜਨੀ ਹੋਵੇਗੀ ਤੇ ਉਸ ਟਾਈਮ ਤੇ ਪਾਰਲੀਮੈਂਟ ਦੇ ਵਿੱਚ ਲਿਆਓ। ਪਰ ਉਸ ਟਾਈਮ ਤੇ ਸਾਡੀ ਗੱਲ ਨਹੀਂ ਮੰਨੀ, ਤੇ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਤੇ ਫਿਰ ਉਹਨਾਂ ਦਾ ਹਾਲ ਕੀ ਹੋਇਆ? ਲੋਕਾਂ ਨੇ ਹੁਣ ਬਣਾ ਲਓ ਮਿਸ਼ਨ ਯੂਪੀ, ਹੁਣ ਬਣਾ ਲਓ। ਹੁਣ ਕਿਉਂ ਜਿਹੜੇ ਤਾਂ ਅਸੀਂ ਤਾਂ ਵੇਖੋ, ਜਿਹੜੀ ਗੱਲ ਆ ਨਾ, ਹੁਣ ਤਾਂ ਇਲੈਕਸ਼ਨ ਦੀ ਨਹੀਂ, ਅਸੀਂ ਤਾਂ ਲੜਾਈ ਲੜ ਰਹੇ ਯਾਰ। ਅਸੀਂ ਤਾਂ ਫਿਰ ਦਿੱਲੀ ਨੂੰ, ਜੇ ਰਹਿੰਦੀਆਂ ਮੰਗਾਂ ਨੇ, ਜੇ ਮੰਗਾਂ ਉਸ ਟਾਈਮ ਤੇ ਧੋਖਾ ਆ, ਤੇ ਦਿੱਲੀ ਨੂੰ ਫਿਰ ਦਿੱਲੀ ਕੁਝ ਤਾਂ ਬਿਗਲ ਵਜਾਤਾ ਨਾ। ਤੁਹਾਡੇ ਯਾਦ ਆ ਜਦੋਂ ਪ੍ਰਵਿੰਦਰ ਸਿੰਘ ਝੋਟੇ ਵਾਲਾ ਮਸਲਾ ਉੱਠਿਆ ਸੀ, ਤੁਹਾਨੂੰ ਨੌਜਵਾਨਾਂ ਨੇ ਸਵਾਲ ਕਰੇ ਸੀ ਕਿ ਸਾਡੇ ਤੇ ਪਰਚੇ ਨੇ ਦਿੱਲੀ ਵਾਲੇ, ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ ਕਿਸਾਨ ਆਗੂਆਂ ਨੇ। ਤੁਹਾਡੇ ਤੇ ਸਵਾਲ, ਤੁਹਾਡੇ ਨਾਲ ਖੜ ਕੇ ਜਿਹੜੀ ਕਿ ਇੱਕ ਬਹਿਸਬਾਜ਼ੀ ਹੋਈ ਸੀ ਨੌਜਵਾਨਾਂ ਦੀ, ਪੰਜਾਬੀ ਲੋਕ ਚੈਨਲ ਤੇ ਹੋਈ ਆ ਉਹ ਗੱਲ। ਮੁੰਡੇ ਨੂੰ, ਉਸ ਲੜਕੇ ਨੂੰ ਫੋਨ ਕਰਦਾ ਰਿਹਾ, ਅੱਜ ਪੁੱਛ ਲਓ ਉਹਨੂੰ ਫੋਨ ਕੀਤੇ ਕਿ ਨਹੀਂ ਕੀਤੇ। ਅੱਗੇ ਗਾਂ ਵਕੀਲ ਦੇ ਨਾਲ ਵੀ ਗੱਲ ਕਰਾਈ। ਹੁਣ ਜਿਹੜੇ ਕੇਸ ਦਾ ਸਾਨੂੰ ਪਤਾ ਲੱਗੂਗਾ ਅਸੀਂ ਉਹ ਕਰਾਂਗੇ ਨਾ। ਜਿਹੜਾ ਉਹ ਨੌਜਵਾਨ ਮੇਰੇ ਕੋਲ ਆਇਆ ਸੀ, ਮੇਰੇ ਕੋਲ ਅੱਜ ਵੀ ਫੋਨ ਹੈ, ਉਹਨੂੰ ਪੁੱਛ ਲਓ ਵੀ ਤੈਨੂੰ ਸਰਸੇ ਨੇ ਫੋਨ ਕੀਤੇ ਕਿ ਨਹੀਂ ਕੀਤੇ, ਤੈਨੂੰ ਵਕੀਲ ਨੂੰ ਅੱਗੇ ਮਿਲਾਇਆ ਕਿ ਨਹੀਂ ਮਿਲਾਇਆ। ਅਸੀਂ ਤਾਂ ਜਿਹੜੀ ਲੜਾਈ ਆ, ਤੁਸੀਂ ਇਹ ਦੱਸੋ, ਬਲਦੇਵ ਸਿੰਘ ਸਰਸੇ ਤੇ ਸਵਾਲ ਕਰੋ, ਜੋ ਮਰਜ਼ੀ ਕਰੋ, ਰੱਜ ਰਲ ਕੇ ਕਰੋ, ਜਵਾਬ ਦੇਵਾਂਗਾ, ਦਲੀਲ ਨਾਲ ਜਵਾਬ ਦੇਵਾਂਗਾ। ਔਰ ਜੀਵਨ ਜਿਹੜਾ ਹੁਣ ਤੱਕ ਦਾ ਜਿਹੜਾ ਸੰਘਰਸ਼ ਹੈ, ਉਹ ਇੱਕ ਖੁੱਲ੍ਹੀ ਕਿਤਾਬ ਹੈ। ਅੱਜ ਤੱਕ ਨਾ ਬਾਦਲਾਂ ਤੋਂ ਡਰੇ ਆ, ਨਾ ਕਾਂਗਰਸ ਤੋਂ ਡਰੇ ਆ, ਨਾ ਆਪ ਤੋਂ ਡਰ ਰਹੇ ਆ, ਨਾ ਬੀਜੇਪੀ ਤੋਂ ਡਰੇ ਆ, ਨਾ ਹਰਿਆਣੇ 'ਚ ਰਹਿ ਕੇ ਨਾ ਉੱਥੋਂ ਡਰੇ ਆ। ਅੱਜ ਤੱਕ ਕੌਮ ਦੀ ਲੜਾਈ ਜ਼ੁਲਮ ਦੇ ਖਿਲਾਫ ਲੜਦੇ ਆਏ ਆ ਤੇ ਅੱਗੇ ਰਹਿੰਦੀ ਜ਼ਿੰਦਗੀ ਲੜਦੇ ਰਹਾਂਗੇ। ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਜਿਹੜੀ ਕਿ ਗੱਲਬਾਤ ਸੀ ਕਿਸਾਨ ਆਗੂ ਬਲਦੇਵ ਸਿੰਘ ਸਰਸਾ ਦੇ ਨਾਲ ਕਰ ਰਹੇ ਸੀ। ਅੱਜ ਕਿਸਾਨ ਜੁੜੇ ਹੋਏ ਨੇ ਇੱਥੇ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਅਸੀਂ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਇੰਡੋਜ਼ ਟੀਵੀ ਤੇ। ਤਾਂ ਤੁਸੀਂ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਅਜਿਹਾ ਜਿਹੜਾ ਕਿ ਅੱਜ ਸਾਹਮਣੇ ਆਵੇਗਾ, ਕਿਉਂਕਿ ਕਿਸਾਨ ਆਗੂ ਅੱਜ ਫੇਰ ਗੱਲ ਕਰ ਰਹੇ ਨੇ ਕਿ ਦਿੱਲੀ ਵੱਲ ਕੂਚ ਕਰਨਾ। ਪਰ ਇੱਥੇ ਸਵਾਲ ਇਹ ਖੜੇ ਹੁੰਦੇ ਨੇ ਕਿ ਜਿਹੜੇ ਨੌਜਵਾਨ ਪਹਿਲਾਂ ਦਿੱਲੀ ਵੱਲ ਗਏ ਸੀ, ਉਹਨਾਂ ਤੇ ਜਿਹੜੇ ਪਰਚੇ ਨੇ ਉਹ ਹਲੇ ਪੈਂਡਿੰਗ ਪਏ ਨੇ। ਕੀ ਮਾਵਾਂ ਆਪਣੇ ਪੁੱਤਾਂ ਨੂੰ ਫੇਰ ਦੁਬਾਰਾ ਦਿੱਲੀ ਵੱਲ ਕੂਚ ਕਰਨ ਦੇਣਗੀਆਂ? ਕੀ ਉਹ ਬਾਪ ਜਿਹੜੇ ਆਪਣੇ ਪੁੱਤਾਂ ਦੀ ਪੈਰਵਾਈ ਕਰਦੇ ਰਹੇ ਦੁਬਾਰਾ ਫੇਰ ਆਪਣੇ ਸੰਦ ਸੰਜੀੜੇ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਭੇਜਣਗੇ? ਇਹ ਸਵਾਲ ਨੇ ਜਿਹੜੇ ਇਹ ਹਮੇਸ਼ਾ ਇਹਨਾਂ ਕਿਸਾਨ ਆਗੂਆਂ ਤੇ ਖੜੇ ਹੁੰਦੇ ਰਹਿਣੇ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਇੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ, ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤੇ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਇਹ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬੈਠਾਂ ਲੈਂਦੇ ਰਹੇ। ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ। ਕਿ ਮੈਂ ਉੱਥੇ ਉਦੋਂ ਇਹ ਸਵਾਲ ਤਾਂ ਰਹਿਣੇ ਹੀ ਆ। ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ। ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ।
ਜੇ ਯਾਦ ਹੋਣਾ ਤੁਹਾਡੇ ਯਾਦ ਹੋਣਾ ਕਿ ਉੱਥੇ ਮੈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਤੁਹਾਡੇ ਯਾਰ ਸਾਹਮਣੇ? ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ, 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ ਹਾਂ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ ਹੈ। ਇੱਥੇ ਸਮੇਂ ਸਾਡਾ ਇਤਿਹਾਸ ਪੜ੍ਹ ਲਓ। ਤਾਂ ਬਲਦੇਵ ਸਿੰਘ ਸਿਰਸਾ ਮੌਜੂਦ ਨੇ, ਕਿਸਾਨ ਆਗੂ ਨੇ। ਸਿਰਸਾ ਸਾਹਿਬ, ਅੱਜ ਫੇਰ ਇੱਥੇ ਪਹੁੰਚੇ ਹੋ, ਇੱਕ ਵੱਡਾ ਜਿਹੜਾ ਕਿ ਇਕੱਠ ਰੱਖਿਆ ਗਿਆ ਜੰਡਿਆਲੇ ਗੁਰੂ ਤੋਂ ਬਾਅਦ ਜਿਹੜੀ ਇਹ ਰੈਲੀ ਹੋ ਰਹੀ ਆ, ਕੀ ਲੱਗਦਾ ਵੀ ਸਫਲਤਾ ਮਿਲੂਗੀ? ਇਸ ਤੋਂ ਬਾਅਦ ਦਿੱਲੀ ਚੱਲੋ ਦਾ ਨਾਅਰਾ ਵੀ ਦੇ ਦਿੱਤਾ ਗਿਆ। ਬਿਲਕੁਲ, ਅੱਜ ਤੱਕ ਖਾਲਸਾ ਪੰਥ ਕਦੇ ਹਾਰਿਆ ਨਹੀਂ। ਪੰਜਾਬ ਉਹ ਸੂਬਾ ਹੈ ਜਿਸ ਪੰਜਾਬ ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ, ਮਹਿਮੂਦ ਗਜ਼ਨਵੀ ਵਰਗੇ ਇੱਥੇ ਹਮਲਾਵਰ ਹੋ ਕੇ ਆਉਂਦੇ ਸੀ ਭਾਰਤ ਵਿੱਚ, ਤੇ ਪੰਜਾਬ ਅੱਗੋਂ ਜਿਹੜਾ ਸੀ ਉਹਨਾਂ ਦੀ ਹਿੱਕ ਦੇ ਵਿੱਚ ਵੱਜਦਾ ਸੀ। ਤੇ ਜਦੋਂ ਭਾਰਤ ਦੇ ਵਿੱਚੋਂ ਇੱਥੇ ਬਹੁਤ ਕੁਝ ਇੱਥੋਂ ਲੁੱਟ-ਪੁੱਟ ਕਰਕੇ, ਮੰਦਰਾਂ ਦੀਆਂ ਮੂਰਤੀਆਂ ਤੋੜ ਕੇ, ਸੋਨੇ ਹੀਰੇ ਜਵਾਹਰਤ ਜਿਹੜੀਆਂ ਮੂਰਤੀਆਂ ਤੋੜ ਕੇ ਇੱਥੋਂ ਦੀਆਂ ਭਾਰਤ ਦੀਆਂ ਜਿਹੜੀਆਂ ਸੀ ਬਹੂ ਬੇਟੀਆਂ ਨੂੰ ਲੈ ਕੇ ਜਾਂਦਾ ਸੀ, ਤੇ ਪੰਜਾਬ ਦੇ ਲੋਕ ਉਹਨਾਂ ਨੂੰ ਛਡਾ ਕੇ ਬਾ ਇੱਜ਼ਤ ਘਰੋਂ ਘਰੀ ਪਹੁੰਚਾਉਂਦੇ ਸੀ। ਉਸ ਤੋਂ ਬਾਅਦ ਅੰਗਰੇਜ਼ ਆਏ। ਅੰਗਰੇਜ਼ ਵੀ ਭਾਰਤ ਤੇ 200 ਸਾਲ ਰਾਜ ਕਰਕੇ, ਲੇਕਿਨ ਪੰਜਾਬ 'ਚ 100 ਸਾਲ ਰਾਜ ਕੀਤਾ। ਉਹ ਵੀ ਸਾਡੇ ਜਿਹੜੇ ਗਦਾਰ ਸੀ, ਗਦਾਰਾਂ ਦੇ ਕਾਰਨ ਜਿਹੜਾ ਸੀ ਉਹ ਰਾਜ ਹੋਇਆ। ਲੇਕਿਨ ਪੰਜਾਬ ਨੇ ਅੰਗਰੇਜ਼ਾਂ ਨੂੰ ਵੀ ਆਨ ਪਾਈ। ਤੇ ਉਸ ਤੋਂ ਬਾਅਦ ਦਿੱਲੀ ਤਖਤ ਤੇ ਬੈਠੇ ਸਮੇਂ ਦੇ ਹੁਕਮਰਾਨਾਂ ਨੇ, ਚਾਹੇ ਉਹ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਹੋਵੇ ਜਾਂ ਇੱਥੇ ਮੋਦੀ ਵਰਗੇ ਜਿਹੜੇ ਨੇ ਉਹ ਜ਼ਾਲਮ ਹੋਣ, ਉਹਨਾਂ ਦੇ ਨਾਲ ਵੀ ਜਦੋਂ ਉਹਨਾਂ ਨੇ ਇੱਥੇ ਪੰਜਾਬ ਦੇਸ਼ ਦੇ ਲੋਕਾਂ ਦੇ ਨਾਲ ਜਿਹੜਾ ਸੀ ਉਹ ਜ਼ਿਆਦਤੀਆਂ ਕੀਤੀਆਂ, ਕਾਲੇ ਕਾਨੂੰਨ ਬਣਾਏ, ਤੇ ਉਸ ਟਾਈਮ ਦੇ ਉੱਤੇ ਵੀ ਪੰਜਾਬ ਦੇ ਲੋਕ ਪੰਜਾਬ ਤੋਂ ਉੱਠੇ ਤੇ ਪੂਰੇ ਦੇਸ਼ ਦੇ ਲੋਕਾਂ ਨੂੰ ਆਪਣੇ ਕਲਾ ਵਿੱਚ ਲੈ ਕੇ ਤੇ ਟੱਕਰ ਦਿੱਤੀ, ਤੇ ਉਹ 3 ਕਾਲੇ ਕਾਨੂੰਨ ਰੱਦ ਕਰਾਏ। ਪਰ ਅਫਸੋਸ ਕਿ ਉਸ ਟਾਈਮ ਤੇ ਸਾਡੇ ਵਿੱਚੋਂ ਕੁਝ ਸੱਜਣ, ਕਿਉਂਕਿ ਸਾਡੇ ਤੇ ਸਵਾਲ ਹੁੰਦੇ ਨੇ, ਲੋਕ ਵੀ ਸਾਡੇ ਤੇ ਕਰਦੇ ਨੇ, ਪ੍ਰੈਸ ਵਾਲੇ ਵੀ ਕਰਦੇ ਆ, ਤੇ ਇਸ ਕਰਕੇ ਕੁਝ ਸੱਜਣ ਜਿਹੜੇ ਉਸ ਟਾਈਮ ਦੇ ਉੱਤੇ ਇਲੈਕਸ਼ਨਾਂ ਕਰਕੇ ਭੱਜ ਆਏ ਉੱਥੋਂ, ਤੇ ਉਸ ਦੇ ਕਾਰਨ ਅੱਜ ਸਾਨੂੰ ਇਹ ਦੁਬਾਰਾ ਜਿਹੜਾ ਉਹ ਦਿੱਲੀ ਦੀ ਤਿਆਰੀ ਜਿਹੜੀ ਆ ਇਹ ਕੀਤੀ ਜਾ ਰਹੀ ਹੈ। ਕਿੰਨੀਆਂ ਜਥੇਬੰਦੀਆਂ ਦਾ ਜੋ ਇਕੱਠ ਹੈ ਇੱਥੇ, ਕਿਹਾ ਜਾ ਰਿਹਾ ਕਿ 18 ਜਥੇਬੰਦੀਆਂ ਨੇ, ਉੱਤਰੀ ਭਾਰਤ ਦੀਆਂ ਵੀ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਸ਼ਾਮਲ ਹੋਣ ਦੀ ਪੂਰੀ ਖਿੱਚੋਤਾਣ ਦੇ ਵਿੱਚ ਨੇ। ਦੁਬਾਰਾ ਦਿੱਲੀ ਦੇ ਵਿੱਚ ਜਿਹੜਾ ਮੋਰਚਾ ਉਹ ਲੱਗੇਗਾ, ਪਰ ਦਿੱਲੀ ਦੇ ਵਿੱਚ ਕੀ ਲੱਗਦਾ ਵੀ ਇਸ ਵਾਰ ਉਨੇ ਵੱਡੇ ਪੱਧਰ ਤੇ ਇਕੱਠ ਹੋਏਗਾ ਜੋ ਪਹਿਲਾਂ ਹੋਇਆ ਸੀਗਾ? ਦੇਖੋ, ਜਿਹੜੇ ਇਕੱਠ ਨੇ ਇਹ ਤਾਂ ਤੁਹਾਨੂੰ ਪਤਾ ਲੱਗੇਗਾ। ਤੁਸੀਂ ਅੱਜ ਦੇ ਇਕੱਠ ਤੇ ਵੇਖ ਲਓ, ਗੁਰੂ ਕੇ ਜੰਡਿਆਲੇ ਤੁਸੀਂ ਇਕੱਠ ਵੇਖਿਆ ਲੱਖਾਂ ਦੀ ਗਿਣਤੀ 'ਚ, ਅੱਜ ਤੁਸੀਂ ਵੇਖ ਲੈਣਾ ਕਿ ਉਦੋਂ ਵੀ ਵੱਡਾ ਇਕੱਠ। ਜਿਹੜੀਆਂ ਅੱਜ ਜਿਹੜਾ ਸਾਡੀਆਂ 2 ਫੋਰਮਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ, ਜਿਹੜਾ ਗੈਰ ਰਾਜਨੀਤਿਕ SKM ਆ, ਉਹ ਸਾਡੀਆਂ ਸਾਰੀਆਂ ਜਥੇਬੰਦੀਆਂ ਤੇ ਸਾਡੇ ਨਾਲ ਉੱਤਰੀ ਭਾਰਤ ਦੀਆਂ 18 ਕਿਸਾਨ ਜਥੇਬੰਦੀਆਂ, ਜਿਹਦੇ ਵਿੱਚ ਪੰਨੂ ਪੰਧੇਰ ਤੇ ਸਰਦਾਰ ਸਰਜੀਤ ਸਿੰਘ ਜਿਹੜਾ ਹੈਗਾ ਫੂਲ, ਇਹ ਵਿੱਚ ਜਿਹੜੀਆਂ ਨੇ ਸਾਰੀਆਂ ਨਾਲ ਇਹ ਰਲੀਆਂ ਨੇ। ਬਾਕੀ ਵੇਖੋ ਹੁਣ ਉਹਨਾਂ ਦੀ ਮਰਜ਼ੀ ਆ। ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਸਾਰਿਆਂ ਦੇ ਜ਼ੋਰ ਲੱਗ ਰਿਹਾ, ਉਹ ਕੀ ਕਰਦੇ ਨੇ ਕੀ ਨਹੀਂ, ਉਹਦੇ ਬਾਰੇ ਵੀ ਅਸੀਂ ਇੱਕ ਕਮੇਟੀ ਬਣਾਉਣ ਜਾ ਰਹੇ ਹਾਂ, ਤੇ ਉਹਦੇ ਵਿੱਚ ਵੀ ਕਮੇਟੀ ਬਣਾਈ ਜਾਏਗੀ, ਤੇ ਅਸੀਂ ਤੇ ਇਹ ਗੱਲ ਕਵਾਂਗੇ। ਪਰ ਇੱਕ ਗੱਲ ਜ਼ਰੂਰ ਦੇਖੀ ਜਾਏਗੀ ਕਿ ਜਿਨ੍ਹਾਂ ਲੋਕਾਂ ਨੇ ਪਿਛਲੇ ਸਮੇਂ ਦੇ ਵਿੱਚ ਉਸ ਚੱਲਦੇ ਅੰਦੋਲਨ ਦੇ ਵਿੱਚ ਸਰਕਾਰ ਦੇ ਨਾਲ ਮਿਲੀ ਭੁਗਤ ਕਰਕੇ ਤੇ ਜਿਹੜੇ ਡੈਂਟ ਪਾਏ ਨੇ ਨਾ ਮੋਰਚੇ ਨੂੰ, ਉਹ ਦੁਬਾਰਾ ਉਹਨਾਂ ਤੋਂ ਸੁਚੇਤ ਰਿਹਾ ਜਾਵੇਗਾ। ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ, ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤਾਂ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਉਹ ਤਾਂ ਆਪ ਬੋਲ ਗਏ ਨੇ ਸਾਰੇ। ਜਿਹਨਾਂ ਨੇ ਰਾਜਨੀਤਿਕ ਪਾਰਟੀ ਬਣਾਈ ਉਹਨੇ ਵੀ ਕਹਿਤਾ ਮੇਰੇ ਨਾਲ ਧੋਖਾ ਕੀਤਾ ਗਿਆ, ਸਾਰਾ ਕੀਤਾ, ਉਹਨੇ ਤਾਂ ਆਪ ਬੋਲਤਾ। 26 ਜਨਵਰੀ ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਇਹ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬਾਈਟਾਂ ਲੈਂਦੇ ਰਹੇ ਜੀ। ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ, ਮੈਂ ਨੌਜਵਾਨਾਂ ਦੇ ਹੱਕ 'ਚ ਬੋਲਿਆ। ਔਰ ਸਾਰਿਆਂ ਨੇ ਅਸੀਂ ਇਹ ਗੱਲ ਕਹਿੰਦੇ ਸਰ ਕਿ ਅਸੀਂ ਮੋਰਚਾ ਜਿਹੜਾ ਹੈ ਉਹ ਸਮੁੱਚੇ ਤੌਰ ਦੇ ਉੱਤੇ ਇੱਥੇ ਲੜਨ ਵਾਸਤੇ ਆਏ। ਇੱਥੇ ਕਿਸੇ ਇੱਕ ਜਥੇਬੰਦੀ ਦਾ ਨਹੀਂ, ਨੌਜਵਾਨ ਸਾਡੇ ਸੀ, ਨੌਜਵਾਨਾਂ ਨੇ ਸਾਡੇ ਅੱਗੇ ਹੋ ਕੇ ਲੜਾਈ ਆ। ਅੱਜ ਵੀ ਹੁਣ ਨੌਜਵਾਨ ਸਾਡੇ ਨਾਲ ਨੇ। ਇਹ ਗੱਲ ਮੈਂ ਤਾਂ ਉਦੋਂ ਵੀ ਸੀ ਤੇ ਅੱਜ ਵੀ ਆ, ਉਸੇ ਗੱਲ ਤੇ।
ਉਦੋਂ ਤੁਸੀਂ ਮੇਰੇ ਤੇ ਸਵਾਲ ਨਹੀਂ ਕਰਦੇ ਰਹੇ ਕਿ ਮੈਂ ਉੱਥੇ ਉਦੋਂ ਇਹ ਸਵਾਲ ਤਾਂ ਰਹਿਣਾ ਹੀ ਆ, ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਜਥੇਬੰਦੀ- ਮੋਰਚੇ ਦਾ ਹਿੱਸਾ ਸੀ ਤੁਸੀਂ ਵੀ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ, ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਤੁਹਾਡੇ ਯਾਦ ਹੋਣਾ ਕਿ ਉੱਥੇ ਮਾਈਕ ਬੰਦ ਕਰ ਦਿੱਤੇ ਜਾਂਦੇ ਸੀ, ਜੇ ਕੋਈ ਲੱਖੇ ਸਿਧਾਣੇ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ, ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਮੈਂ ਉਹ ਬੰਦਾ, ਮੈਂ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਉੱਥੇ ਤੁਹਾਡੇ ਯਾਰ ਸਾਹਮਣੇ। ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੇ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰਾ ਅੱਜ ਤੁਹਾਡੇ ਵਿੱਚ ਬੈਠੇ ਨੇ, 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਦੇਖੋ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ ਹਾਂ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ। ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ ਹੈ। ਇੱਥੇ ਸਮੇਂ ਦੇ ਤੁਹਾਡਾ ਇਤਿਹਾਸ ਪੜ੍ਹ ਲਓ, ਗੁਰੂ ਕਾਲ ਸਮੇਂ ਦੇ ਵਿੱਚ ਵੀ ਬਹੁਤ ਕੁਝ ਹੁੰਦਾ ਰਿਹਾ। ਜਿਹੜੇ ਅੱਜ ਜਿਹੜੀ ਲੜਾਈ ਆ, ਉਹ ਸਾਡੀ ਪੂਰੇ ਦੇਸ਼ ਦੇ ਲੋਕਾਂ ਦੀ ਲੜਾਈ ਆ। ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਦੀ ਜਿੱਥੇ ਲੜਾਈ ਆ, ਉੱਥੇ ਸਾਡੇ ਇਤਿਹਾਸ ਦੀ ਲੜਾਈ ਆ। ਤੁਸੀਂ ਮੈਨੂੰ ਇਹ ਦੱਸੋ ਵੀ ਅੱਜ ਸਾਡਾ ਇਤਿਹਾਸ ਆ ਜਿਹੜਾ ਪੰਜਾਬ ਦਾ, ਉਹਨੂੰ ਪੰਜਾਬ ਦੇ ਇਤਿਹਾਸ ਨੂੰ ਕੌਣ ਵਿਗਾੜ ਰਿਹਾ? ਕੌਣ ਵਿਗਾੜ ਰਿਹਾ? ਇਹ ਵੇਖਣਾ ਪਵੇਗਾ। ਅੱਜ ਪੰਜਾਬ ਦੇ ਸਕੂਲਾਂ ਵਿੱਚ ਸਿੱਖ ਇਤਿਹਾਸ ਨੂੰ, ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਯਾਰ ਕਿਤਾਬਾਂ ਲਿਖੀਆਂ ਜਾ ਰਹੀਆਂ ਨੇ। ਪੰਜਾਬ ਸਿੱਖ ਕੌਮ ਦਾ ਜਿਹੜਾ ਹੈ ਉਹ ਧੁਰਾ ਹੈ। ਪੰਜਾਬ ਸਕੂਲ ਸਿੱਖਿਆ ਵਿਭਾਗ ਸਾਡਾ ਇਹ ਜਿਹੜਾ ਵਿਦਿਅਕ ਅਦਾਰਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਸਾਡੀ ਜਿਹੜੀ ਆ ਇਹ ਧਾਰਮਿਕ ਸੰਸਥਾ ਹੈ। ਲੇਕਿਨ ਸਾਡੀ ਧਾਰਮਿਕ ਸੰਸਥਾ ਜਿਹਨੇ ਗੁਰੂ ਕੀ ਗੋਲਕ ਦੇ ਨਾਲ ਗੁਰਦੁਆਰਿਆਂ ਦੀ ਸੇਵਾ ਸੰਭਾਲ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਸੀ, ਉਹਨਾਂ ਜਿਨ੍ਹਾਂ ਨੇ ਗਰੀਬਾਂ ਦੀ ਜਿਹੜੀ ਸੀ ਉਹ ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਸੀ ਉਹ ਕਰਨੀ ਸੀ, ਉਹਨੇ ਵੀ ਅੱਜ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ, ਨੌਕਰਾਨੀ ਦੇ ਪੇਟੋਂ ਬੱਚੇ ਜੰਮਣ ਵਾਲੇ, ਆਤਮ ਹੱਤਿਆ ਕਰਨ ਵਾਲੇ ਕਰਕੇ ਲਿਖ ਕੇ ਤੇ ਕਿਤਾਬਾਂ ਪਬਲਿਸ਼ ਕਰਤੀਆਂ ਨੇ। ਕੋਈ ਬੋਲਿਆ? ਕੌਣ ਬੋਲਿਆ ਅੱਜ ਤੱਕ? ਦੱਸੋ ਮੈਨੂੰ ਜ਼ਰਾ। ਇਸੇ ਤਰ੍ਹਾਂ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ 4 ਮਹੀਨੇ ਉੱਥੇ ਧਰਨਾ ਰਿਹਾ, ਕੌਣ ਬੋਲਿਆ? ਇਹੀ ਜਥੇਬੰਦੀਆਂ ਜਿਹੜੀਆਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਅਸੀਂ ਜਿਹੜੇ ਗੈਰ ਰਾਜਨੀਤਿਕ ਹੈ, ਅਸੀਂ ਚੱਲਦੇ ਰਹੇ ਹਾਂ। ਤੇ ਦੂਸਰੇ ਅੱਜ ਜਿਹੜੀਆਂ ਮਸਲਾ ਹੱਲ ਹੋ ਗਿਆ ਉਹ ਕਿਹੜਾ? ਤੁਸੀਂ ਦੇਖੋ ਕਿ ਉਹ ਮਸਲਾ ਅਜੇ ਮੈਂ ਲੜਾਈ ਲੜ ਰਿਹਾ ਹਾਂ, ਮੈਂ ਪਿੱਛੇ ਨਹੀਂ ਹਟਿਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਉਹਦੇ ਸੰਬੰਧ ਵਿੱਚ 23 ਸਤੰਬਰ 2022 ਦੇ ਵਿੱਚ ਵੀ ਅਸੀਂ ਉੱਥੇ ਮੋਰਚਾ ਲਾਇਆ। ਆ ਹੁਣ ਫਿਰ ਅਸੀਂ ਜਿਹੜਾ ਸੀ ਉਹ ਅਕਤੂਬਰ ਦੇ ਵਿੱਚ ਫਿਰ ਅਸੀਂ ਜਿਹੜਾ ਉੱਥੇ ਧਰਨੇ ਦਿੱਤੇ ਨੇ। ਉਹਦੇ ਵਿੱਚ ਅਜੇ ਵੀ ਜਿਹੜੀਆਂ ਪਿਛਲੀਆਂ ਸ਼ਕਤੀਆਂ ਨੇ, ਅਜੇ ਸ਼੍ਰੋਮਣੀ ਕਮੇਟੀ ਨੇ ਜਿਹੜੀ ਕਿਤਾਬ ਪਬਲਿਸ਼ ਕੀਤੀ ਆ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ। ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਥੋੜ੍ਹੀ ਜਿਹਾ ਲੈਣਾ ਕੱਟ ਕੇ ਉਹਨਾਂ ਨੇ, ਤੇ ਬਾਕੀ ਉਹੀ ਕਿਤਾਬਾਂ ਜਿਹੜੀਆਂ ਪੜ੍ਹਾਈਆਂ ਜਾ ਰਹੀਆਂ ਨੇ। ਇਹ ਕਿਉਂ ਪੜ੍ਹਾਈਆਂ ਜਾ ਰਹੀਆਂ ਨੇ? ਸਿਰਫ ਇਸ ਕਰਕੇ ਕਿ ਪੰਜਾਬ ਨੇ ਗੁਰੂ ਕਾਲ ਸਮੇਂ ਤੋਂ ਲੈ ਕੇ ਅੱਜ ਤੱਕ ਸਾਡੇ ਗੁਰੂ ਸਾਹਿਬਾਨ ਨੇ, ਜੋ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਉਸ ਵਕਤ ਰਾਜੇ ਸ਼ੀਂਹ ਮੁਕੱਦਮ ਕੁੱਤੇ ਉਸ ਵਕਤ ਦੇ ਰਾਜਿਆਂ ਨੂੰ ਕਿਹਾ ਸੀ। ਤੇ ਇਸੇ ਗੱਲ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ 10 ਗੁਰੂ ਸਾਹਿਬਾਨ ਦਾ ਇਤਿਹਾਸ ਹੈ, ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਮਨੁੱਖ ਨੂੰ ਲੜਨ ਦੀ ਇੱਕ ਇਜਾਜ਼ਤ ਦਿੱਤੀ। ਪਰ ਅਫਸੋਸ ਕਿ ਜਿਹੜਾ ਇਤਿਹਾਸ ਅਸੀਂ ਅੱਗੇ ਆਪਣੇ ਬੱਚਿਆਂ ਨੂੰ ਦੇਣਾ ਸੀ, ਉਸ ਇਤਿਹਾਸ ਨੂੰ ਕਿਉਂ ਵਿਗਾੜਿਆ ਜਾ ਰਿਹਾ? ਇਹ ਸਾਰਾ ਦਿੱਲੀ ਦੇ ਇਸ਼ਾਰੇ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਤੇ ਬਾਦਲ ਚੰਡਾਲ ਚੌਂਕੜੀ ਦਾ ਕਬਜ਼ਾ ਉਹਨਾਂ ਲੋਕਾਂ ਨੇ, ਔਰ 1997 ਦੇ ਵਿੱਚ ਜਦੋਂ ਬਾਦਲ ਚੰਡਾਲ ਚੌਂਕੜੀ ਦੀ ਪੰਜਾਬ ਦੇ ਵਿੱਚ ਸਰਕਾਰ ਸੀ, 1997 ਤੋਂ ਲੈ ਕੇ 17 ਤੱਕ ਉਹ ਕਿਤਾਬਾਂ ਨੋਟੀਫਾਈ ਕਰਕੇ ਪੜ੍ਹਾਈਆਂ ਗਈਆਂ। ਤੇ ਉਹਨਾਂ ਦੀ ਲੜਾਈ ਅਸੀਂ ਲੜ ਰਹੇ ਹਾਂ। ਕੌਣ ਲੜ ਰਿਹਾ? ਤੁਸੀਂ ਬਾਦਲ ਸਰਕਾਰ ਦੀ ਗੱਲ ਕਰੀਏ, ਜਥੇਦਾਰ ਕੌਂਕੇ ਸਾਹਿਬ ਵਾਲਾ ਬੜਾ ਵੱਡਾ ਮੁੱਦਾ ਹੈਗਾ ਤੁਹਾਡਾ। ਦੇਖੋ ਮੇਰੀ ਗੱਲ ਸੁਣੋ, ਮੈਂ ਇੱਕ ਜਥੇਦਾਰ ਗੁਰਦੇਵ ਸਿੰਘ ਕੌਂਕੇ ਜੀ, ਕਾਰਜਕਾਰਨੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਔਰ ਉਹਨਾਂ ਦੀ ਕੁਰਬਾਨੀ, ਸੰਤ ਜਰਨੈਲ ਸਿੰਘ ਦੀ ਕੁਰਬਾਨੀ, ਉਹਦੇ ਨਾਲ ਦੇ ਸ਼ਹੀਦਾਂ ਦੀ ਕੁਰਬਾਨੀ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ। ਇਹ ਠੀਕ ਹੈ ਕਿ ਰੁਤਬੇ ਦੇ ਹਿਸਾਬ ਨਾਲ ਭਾਈ ਗੁਰਦੇਵ ਸਿੰਘ ਕੌਂਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਕਿਹਨਾਂ ਨੇ ਕਤਲ ਕਰਾਇਆ? ਬਾਦਲਾਂ ਨੇ ਨਹੀਂ ਕਰਾਇਆ। ਅੱਜ ਉਹਨਾਂ ਨੂੰ ਚਿੱਤਨੇ, ਅੱਜ ਤਰ੍ਹਾਂ ਤਰ੍ਹਾਂ ਦੇ ਉਹਨਾਂ ਦੇ ਜਿਹੜੇ ਤੋਤੇ ਨੇ ਉਹ ਕਈ ਤਰ੍ਹਾਂ ਦੀਆਂ ਬੋਲੀਆਂ ਬੋਲਦੇ ਨੇ। ਪਰ ਮੇਰਾ ਇੱਕ ਯਾਰ ਸਵਾਲ ਹੋਰ ਹੈ, ਇਸ ਤੋਂ ਵੱਡਾ ਸਵਾਲ ਹੈ। ਬਗਰਾੜੀ ਮੋਰਚਾ ਵੀ ਲੱਗਿਆ, ਉਹਦਾ ਸਮਾਪਤ ਵੀ ਹੋ ਗਿਆ। ਇੱਕ ਮਿੰਟ, ਉੱਥੇ ਕੋਈ ਉਪਾਧੀ ਮਿਲੀ, ਕੋਈ ਪ੍ਰਾਪਤੀ ਹੋਈ? ਇੱਕ ਮਿੰਟ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਗੱਲ ਸੁਣੀ ਦੀ ਹੁੰਦੀ ਆ ਵੀ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ, ਅੰਗ ਅੰਗ ਕਰਕੇ ਪਾੜੇ ਗਏ, ਗਲੀਆਂ 'ਚ ਖਿਲਾਰੇ ਗਏ, ਮੋਰਚੇ ਲੱਗੇ, ਮੰਗ ਕਰਨ ਵਾਲੇ ਉੱਤੇ ਗੋਲੀਆਂ ਚੱਲੀਆਂ, ਜੇਲ੍ਹਾਂ 'ਚ ਗਏ, ਪਰਚੇ ਵੀ ਸਿੰਘਾਂ ਤੇ ਹੋਏ। ਮੈਂ ਇਸ ਮੋਰਚੇ ਦੀ ਗੱਲ ਨਹੀਂ ਕਰ ਰਿਹਾ, ਮੈਂ ਬਗਰਾੜੀ ਕਾਂਡ ਦੀ ਗੱਲ ਕਰ ਰਿਹਾ, ਜੋ ਕਿ 2015 ਬਾਦਲਾਂ ਦੀ ਸਰਕਾਰ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੁੰਦਾ ਹੈ। ਪਿੱਛੇ ਜੇ ਖਬਰਾਂ ਆਈਆਂ, ਉਹ ਕਹਿੰਦੇ ਕਿ ਜਿਹੜੀ ਅਸਾਲਟ ਸੀ, ਜਿਹੜੀ SLR ਸੀਗੀ, ਉਹ ਖੋਹੀ ਗਈ ਸੀ। ਜਥੇਬੰਦੀ ਜਿਹੜੇ ਉੱਥੇ ਧਰਨਾ ਦੇ ਰਹੇ ਸੀ, ਧਰਨਾਕਾਰੀਆਂ ਦੇ ਵੱਲੋਂ ਖੋਹੀ ਗਈ ਸੀ। ਖਾਲਸਾ ਜੀ,
ਮੈਂ ਉਸ ਤੋਂ ਅੱਗੇ ਜਾ ਰਿਹਾ ਯਾਰ, ਗੱਲ ਤਾਂ ਪੂਰੀ ਹੋ ਲੈਣ ਦਿਓ, ਫਿਰ ਤੁਸੀਂ ਸਵਾਲ ਕਰ ਲਿਓ ਆਪਣਾ। ਮੈਂ ਗੱਲ ਇਹ ਕਰ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਣੇ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਕਰਕੇ ਅੰਗ ਅੰਗ ਕਰਕੇ ਗਲੀਆਂ 'ਚ ਕਲਾਏ ਜਾਣੇ, ਉਹਨਾਂ ਦਾ ਇਨਸਾਫ ਮੰਗਣ ਵਾਲਿਆਂ ਤੇ ਗੋਲੀਆਂ ਚੱਲਣੀਆਂ, ਪਰਚੇ ਵੀ ਸਿੰਘਾਂ ਤੇ ਹੋਣੇ, ਭਾਈ ਗੁਰਦੇਵ ਸਿੰਘ ਕਾਂਕੋਏ ਵਰਗੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਹੋਣਾ, ਉਸ ਤੋਂ ਬਾਅਦ ਸਿੰਘਾਂ ਨੂੰ ਹਰਨਾ। ਅੱਜ ਭਾਈ ਜਗਤਾਰ ਸਿੰਘ ਹਵਾਰਾ ਵਰਗੇ, ਅਸੀਂ ਤਾਂ ਇਹ ਗੱਲ ਕਰਦੇ ਹਾਂ ਵੀ ਇਕੱਲੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਹੋਣੀ ਚਾਹੀਦੀ। ਭਾਰਤ ਦੇ ਵਿੱਚ ਜਿੰਨੇ ਵੀ ਲੋਕ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਨੇ ਪੂਰੀਆਂ ਕਰ, ਜਿਨ੍ਹਾਂ ਨੇ ਦਿੱਤੀਆਂ ਹੋਈਆਂ ਅਦਾਲਤਾਂ ਵੱਲੋਂ ਸਜ਼ਾ ਪੂਰੀਆਂ ਕਰ ਲਈਆਂ, ਸਾਰੇ ਰਿਹਾ ਹੋਣੇ ਚਾਹੀਦੇ। ਪਰ ਮੈਂ ਜਿਹੜੀ ਗੱਲ ਕਰ ਰਿਹਾ ਹੋਰ ਕਰ ਰਿਹਾ, ਮੇਰਾ ਕਹਿਣ ਤੋਂ ਭਾਵ ਆ ਵੀ ਜਿਸ ਬਾਦਲ ਚੰਡਾਲ ਚੌਂਕੜੀ ਗੁਰੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ਼ ਰਹਿ ਕੇ ਗੁਰੂ ਸਾਹਿਬਾਂ ਦੇ ਕਿਤਾਬ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਅਸਲਾ ਵੱਡਾ ਜਿਨ੍ਹਾਂ ਨੇ ਗੁਰੂਆਂ ਨੂੰ ਨਹੀਂ ਬਖਸ਼ਿਆ, ਜਿਨ੍ਹਾਂ ਦੀ ਸਰਕਾਰ ਵਿੱਚ ਪੰਜਾਬ ਦੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜੋ ਕਿਤਾਬਾਂ ਪੜ੍ਹਾਈਆਂ ਗਈਆਂ ਉਹ 'ਚ ਗੁਰੂ ਸਾਹਿਬਾਂ ਨੂੰ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖੀਆਂ ਗਈਆਂ। ਕੌਣ ਬੋਲਿਆ ਉਹਨਾਂ ਦੇ ਉੱਤੇ? ਕੌਣ ਬੋਲਿਆ ਦੱਸੋ ਨਾ। ਅਸੀਂ ਤਾਂ ਬੋਲੇ ਹਾਂ, ਅਸੀਂ ਤਾਂ ਤੁਹਾਡੇ ਕੋਲ ਆਉਂਦੇ ਰਹੇ ਹਾਂ, ਅਸੀਂ ਤਾਂ ਬੋਲੇ ਹਾਂ। ਕਰਦਾ ਤੁਸੀਂ ਪ੍ਰੈਸ ਵਾਲੇ, ਤੁਹਾਡੀ ਕਾਕਾ ਜੀ ਮੈਂ ਬੇਨਤੀ ਕਰਦਾ ਤੁਹਾਡੇ ਤੇ ਯਾਰ ਜਿਹੜਾ ਸੋਸ਼ਲ ਮੀਡੀਆ ਆ, ਲੜਕੀਆਂ ਤੱਕ ਉੱਥੇ 13 ਮਹੀਨੇ ਰਹੀਆਂ, ਕੁਆਰੀਆਂ ਲੜਕੀਆਂ, ਨੌਜਵਾਨ ਲੜਕੀਆਂ ਜਿਹੜੀਆਂ ਮੋਰਚੇ 'ਚ ਰਹੀਆਂ, ਤੁਸੀਂ ਸਾਰੇ ਰਹੇ, ਤੁਹਾਡੀ ਬਦੌਲਤ ਹੀ ਦੁਨੀਆ ਦੇ ਲੋਕ ਉਸ ਮੋਰਚੇ ਦੇ ਨਾਲ ਆ ਕੇ ਜੁੜੇ, ਭਾਰਤ ਦੇ ਪੂਰੇ ਲੋਕ ਜੁੜੇ, ਤਾਂ ਹੀ ਮੋਦੀ ਦੀ ਧੌਣ 'ਚੋਂ ਕਿੱਲਾ ਕੱਢਿਆ ਸੀ। ਮੈਂ ਜਿਹੜੀਆਂ ਜਥੇਬੰਦੀਆਂ ਜਿਹੜੇ ਅੱਜ ਆ ਗੱਲ ਕਰਦੇ ਨੇ, ਅੱਜ ਫਿਰ ਆ ਰਿਹਾ ਨਾ ਪੰਥ ਦੀ ਗੱਲ ਕਰ ਰਿਹਾ ਨਾ, ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਅੱਜ ਬਾਦਲ ਨੂੰ ਫਿਰ ਅੱਗੇ ਲਿਆਉਣ ਦੀਆਂ ਵਿਉਂਤਾਂ ਬਣਾ ਰਹੇ ਨੇ। ਪਿੰਡਾਂ ਦੇ ਵਿੱਚ ਜਿਹੜੇ ਉਹਨਾਂ ਦੇ ਦੁੰਬ ਛੱਲੇ ਜਿਹੜੇ ਬੋਲਦੇ ਨੇ, ਉਹਨਾਂ ਦੇ ਤਲੇ ਚੱਟ ਅੱਜ ਫਿਰ ਬਾਦਲ ਨੂੰ ਕਹਿੰਦੇ ਨੇ ਜਾਂ ਉਹਨੇ ਤੋਂ ਤੇ ਅੱਜ ਹੀ ਤੁਸੀਂ ਬਾਦਲ ਦੇ ਸਵਾਲ ਕਰਦੇ ਹੋ, ਤੁਸੀਂ ਮਨੁੱਖੀ ਅਧਿਕਾਰ ਸੰਗਠਨ ਦੇ ਸਵਾਲ ਕਿਉਂ ਨਹੀਂ ਕਰਦੇ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਮੇਰਾ ਕਹਿਣ ਤੋਂ ਭਾਵ ਆ ਵੀ ਜਿਨ੍ਹਾਂ ਨੇ ਗੁਰੂ ਸਾਹਿਬਾਂ ਨੂੰ ਯਾਰ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਆਪਾਂ ਉਹਨਾਂ ਤੋਂ ਇਨਸਾਫ ਭਾਲਦੇ ਹਾਂ, ਕਿਵੇਂ ਇਨਸਾਫ ਦੇਣਗੇ? ਇੱਥੇ ਕੌਮ ਨੂੰ ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਹੈਗੀ ਨਾ, ਅੱਜ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਾਂ ਦਿੱਲੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਸੈਂਟਰ ਦੇ ਵਿੱਚ ਗੱਲ ਕੀਤੀ ਜਾਵੇ ਬੀਜੇਪੀ ਦੀ ਸਰਕਾਰ ਆ, ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਨਾ। ਦੇਖੋ ਮੇਰੀ ਗੱਲ ਸੁਣੋ, ਦਿੱਲੀ ਤਖਤ ਤੇ ਬੈਠਾ, ਚਾਹੇ ਉੱਥੇ ਔਰੰਗਾ ਬੈਠਾ, ਚਾਹੇ ਉੱਥੇ ਅੰਗਰੇਜ਼ ਆ ਕੇ ਬੈਠੇ ਨੇ, ਚਾਹੇ ਉੱਥੇ ਆ ਕੇ ਦਿੱਲੀ ਤਖਤ ਦੇ ਉੱਤੇ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਬੈਠੀ ਆ, ਜਾਂ ਉੱਥੇ ਮੋਦੀ ਬੈਠਾ, ਕੋਈ ਵੀ ਬੈਠਾ, ਕੀ ਤੁਸੀਂ ਭਗਵੰਤ ਮਾਨ ਹੋਰਾਂ ਨੂੰ ਇਹ ਸਮਝੋ ਵੀ ਇਹ ਉਹਨਾਂ ਦੇ ਕਹਤੇ ਨਹੀਂ ਚੱਲਦੇ? ਦਿੱਲੀ ਤਖਤ ਤੇ ਬੈਠੇ ਲੋਕਾਂ ਨੇ ਅੱਜ ਤੱਕ ਘੱਟ ਗਿਣਤੀਆਂ ਨਾਲ, ਖਾਸ ਕਰਕੇ ਪੰਜਾਬ ਦੇ ਨਾਲ, ਉਹਨਾਂ ਨੇ ਜਿਹੜਾ ਸਾਡਾ ਇਤਿਹਾਸ ਵਿਗਾੜਿਆ, ਇਸੇ ਕਰਕੇ ਵਿਗਾੜਿਆ ਵੀ ਇਹ ਜਿਹੜਾ ਪੰਜਾਬ ਦੇ ਲੋਕ ਨੇ ਆਪਣਾ ਇਤਿਹਾਸ ਪੜ੍ਹ ਕੇ ਪੀੜ੍ਹੀ ਦਰ ਪੀੜ੍ਹੀ ਇਹਨਾਂ ਦੇ ਬੱਚੇ ਪੜ੍ਹ ਕੇ ਹੁਣ ਤੱਕ ਇਹ ਲੜਾਈਆਂ ਲੜਦੇ ਆ ਤੇ ਅੱਗੇ ਵੀ ਲੜਨਗੇ, ਜਿਸ ਕਰਕੇ ਸਾਡੇ ਇਤਿਹਾਸ ਨੂੰ ਖਤਮ ਕੀਤਾ। ਫਿਰ ਆਊ ਕੌਣ ਪੰਜਾਬ ਦੇ ਵਿੱਚ? 2024 ਵੀ ਆ ਰਿਹਾ, ਆਊ ਕੌਣ ਪੰਜਾਬ ਦੇ ਵਿੱਚ? ਕਿਉਂਕਿ ਪੰਜਾਬ ਨੇ ਤਿੰਨੇ ਪਾਰਟੀਆਂ ਦੇਖ ਲਈਆਂ, ਕਾਂਗਰਸ ਦੇਖ ਲਈ, ਅਕਾਲੀ ਦੇਖ ਲਏ, ਆਮ ਆਦਮੀ ਪਾਰਟੀ ਦੇਖ ਲਈ, ਬੀਜੇਪੀ ਸੈਂਟਰ ਦੇ ਵਿੱਚ ਦੇਖ ਲਈ ਆ ਪੰਜਾਬ ਦੇ ਲੋਕਾਂ ਨੇ। ਫਿਰ ਚਾਹੁੰਦੇ ਕਿਹਨੂੰ ਵੀ ਕਿਹੜਾ ਬੰਦਾ ਆ ਸਕਦਾ ਇੱਥੇ, ਕਿਹੜਾ ਸੱਚਾ ਸੁੱਚਾ ਹੈਗਾ? ਕਿਸਾਨ ਆਗੂ ਸੀ, ਉਹ ਉੱਥੋਂ ਉੱਠ ਕੇ ਆ ਗਏ ਆ ਦਿੱਲੀ ਦੇ ਵਿੱਚੋਂ। ਜਦੋਂ ਉੱਥੇ ਮੀਟਿੰਗਾਂ ਚੱਲਦੀਆਂ ਸੀ ਨਾ, ਤੇ ਉੱਥੇ ਵੀ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਸਾਨੂੰ ਇੱਕ ਇੰਪ੍ਰੈਸ਼ਰ ਗਰੁੱਪ, ਜਿਹੜੀ ਤੁਸੀਂ ਕਿਹਾ ਵੀ ਕੌਣ ਆਏਗਾ, ਇਹ ਲੋਕਾਂ ਨੇ ਵੇਖਣਾ। ਪਰ ਸਾਡੀ ਇਹ ਸੋਚ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਾਡੀ ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਗੈਰ ਰਾਜਨੀਤਿਕ ਨੇ, ਸਾਡੀ ਇਹ ਸੋਚ ਹੈ ਕਿ ਅਸੀਂ ਇੰਪ੍ਰੈਸ਼ਰ ਗਰੁੱਪ ਬਣਾ ਕੇ ਰੱਖਣਾ। ਅਸੀਂ ਜਿਹੜੇ ਗਰੁੱਪ ਦੀ ਤੁਸੀਂ ਗੱਲ ਕਰਦੇ ਹੋ, ਜੂਝਦਾ ਪੰਜਾਬ ਬਣਿਆ ਸੀਗਾ, ਉਹ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਇੱਕ ਜਥੇਬੰਦੀ ਤਿਆਰ ਕੀਤੀ ਗਈ ਸੀ, ਜੂਝਦਾ ਪੰਜਾਬ, ਕਿ ਸਾਡਾ ਪ੍ਰੈਸ਼ਰ ਗਰੁੱਪ ਆ, ਜਿਸ ਦੇ ਵਿੱਚ ਮਤੋਜ਼ ਮਾਨ, ਬੱਬੂ ਮਾਨ ਜਿਹੜੇ ਕਿ ਵੱਡੇ ਦਿੱਗਜ ਕਲਾਕਾਰ ਸੀ, ਉਹ ਵੀ ਸ਼ਾਮਲ ਸੀ। ਮੈਂ ਆਪਣੀ ਗੱਲ ਕਰਦਾ, ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਬਹੁਤ ਲੋਕ ਰਹਿੰਦੇ ਨੇ, ਬਹੁਤ ਜਥੇਬੰਦੀਆਂ ਨੇ। ਸਾਡਾ ਇੱਕ ਤੁਹਾਡੇ ਨਾਲ ਵਾਅਦਾ, ਮੈਂ ਅੱਜ ਬੋਲ ਰਿਹਾ, ਜੇ ਤਾਂ ਬਲਦੇਵ ਸਿੰਘ ਸਰਸਾ ਜਾਂ ਜਗਜੀਤ ਸਿੰਘ ਡੱਲੇਵਾਲ ਅਸੀਂ ਇਲੈਕਸ਼ਨਾਂ ਚਾਹਾਂਗੇ ਤੇ ਫਿਰ ਤਾਂ ਸਾਡੇ ਨਾਲ ਗੱਲ ਕਰਿਓ। ਅਸੀਂ ਚਾਹੁੰਦੇ ਹਾਂ ਕਿ ਇੰਪ੍ਰੈਸ਼ਰ ਗਰੁੱਪ ਰੱਖਣਾ ਚਾਹੀਦਾ। ਜਿੰਨਾ ਚਿਰ ਅਸੀਂ ਉੱਥੇ ਗੱਲ ਕਹਿੰਦੇ ਸਾਂ ਕਿ ਮਿਸ਼ਨ ਪੰਜਾਬ ਨਾ ਬਣਾਓ, ਮਿਸ਼ਨ ਯੂਪੀ ਬਣਾਓ, ਯੂਪੀ ਚੱਲੋ। ਜੇ 2022 ਦੇ ਵਿੱਚ ਤੁਸੀਂ ਯੂਪੀ ਦੇ ਵਿੱਚ ਬੀਜੇਪੀ ਨੂੰ ਹਰਾ ਦਿੰਦੇ ਹੋ, ਤੇ ਜਿਹੜੀਆਂ 2024 ਦੀਆਂ ਇਲੈਕਸ਼ਨ ਹੈ, ਜੇ ਕਿਸੇ ਨੇ ਇਲੈਕਸ਼ਨ ਲੜਨੀ ਹੋਵੇਗੀ ਤੇ ਉਸ ਟਾਈਮ ਤੇ ਪਾਰਲੀਮੈਂਟ ਦੇ ਵਿੱਚ ਲਿਆਓ। ਪਰ ਉਸ ਟਾਈਮ ਤੇ ਸਾਡੀ ਗੱਲ ਨਹੀਂ ਮੰਨੀ, ਤੇ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਤੇ ਫਿਰ ਉਹਨਾਂ ਦਾ ਹਾਲ ਕੀ ਹੋਇਆ? ਲੋਕਾਂ ਨੇ ਹੁਣ ਬਣਾ ਲਓ ਮਿਸ਼ਨ ਯੂਪੀ, ਹੁਣ ਬਣਾ ਲਓ। ਹੁਣ ਕਿਉਂ ਜਿਹੜੇ ਹੁਣ ਤਾਂ ਅਸੀਂ ਤਾਂ ਵੇਖੋ ਜਿਹੜੀ ਗੱਲ ਆ ਨਾ, ਹੁਣ ਤਾਂ ਇਲੈਕਸ਼ਨ ਦੀ ਨਹੀਂ, ਅਸੀਂ ਤਾਂ ਲੜਾਈ ਲੜ ਰਹੇ ਯਾਰ।
ਅਸੀਂ ਤਾਂ ਫਿਰ ਦਿੱਲੀ ਨੂੰ ਜੇ ਰਹਿੰਦੀਆਂ ਮੰਗਾਂ ਨੇ, ਜੇ ਮੰਗਾਂ ਉਸ ਟਾਈਮ ਤੇ ਧੋਖਾ ਆ ਤੇ ਦਿੱਲੀ ਨੂੰ ਫਿਰ ਦਿੱਲੀ ਕੁਝ ਤਾਂ ਬਿਗਲ ਵਜਾਤਾ ਨਾ। ਤੁਹਾਡੇ ਯਾਦ ਆ ਜਦੋਂ ਪ੍ਰਵਿੰਦਰ ਸਿੰਘ ਝੋਟੇ ਵਾਲਾ ਮਸਲਾ ਉੱਠਿਆ ਸੀ, ਤੁਹਾਨੂੰ ਨੌਜਵਾਨਾਂ ਨੇ ਸਵਾਲ ਕਰੇ ਸੀ ਕਿ ਸਾਡੇ ਤੇ ਪਰਚੇ ਨੇ ਦਿੱਲੀ ਵਾਲੇ, ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ ਕਿਸਾਨ ਆਗੂਆਂ ਨੇ, ਤੁਹਾਡੇ ਤੇ ਸਵਾਲ ਤੁਹਾਡੇ ਨਾਲ ਖੜ ਕੇ ਜਿਹੜੀ ਕਿ ਇੱਕ ਬਹਿਸਬਾਜ਼ੀ ਹੋਈ ਸੀ ਨੌਜਵਾਨਾਂ ਦੀ, ਪੰਜਾਬੀ ਲੋਕ ਚੈਨਲ ਤੇ ਹੋਈ ਆ ਉਹ ਗੱਲ। ਮੁੰਡੇ ਨੂੰ, ਉਸ ਲੜਕੇ ਨੂੰ ਫੋਨ ਕਰਦਾ ਰਿਹਾ, ਅੱਜ ਪੁੱਛ ਲਓ ਉਹਨੂੰ ਫੋਨ ਕੀਤੇ ਕਿ ਨਹੀਂ ਕੀਤੇ। ਅੱਗੇ ਗਾਂ ਵਕੀਲ ਦੇ ਨਾਲ ਵੀ ਗੱਲ ਕਰਾਈ। ਹੁਣ ਜਿਹੜੇ ਕੇਸ ਦਾ ਸਾਨੂੰ ਪਤਾ ਲੱਗੂਗਾ ਅਸੀਂ ਉਹ ਕਰਾਂਗੇ ਨਾ। ਜਿਹੜਾ ਉਹ ਨੌਜਵਾਨ ਮੇਰੇ ਕੋਲ ਆਇਆ ਸੀ, ਮੇਰੇ ਕੋਲ ਅੱਜ ਵੀ ਫੋਨ ਹੈ, ਉਹਨੂੰ ਪੁੱਛ ਲਓ ਵੀ ਤੈਨੂੰ ਸਰਸੇ ਨੇ ਫੋਨ ਕੀਤੇ ਕਿ ਨਹੀਂ ਕੀਤੇ, ਤੈਨੂੰ ਵਕੀਲ ਨੂੰ ਅੱਗੇ ਮਿਲਾਇਆ ਕਿ ਨਹੀਂ ਮਿਲਾਇਆ। ਅਸੀਂ ਤਾਂ ਜਿਹੜੀ ਲੜਾਈ ਆ, ਤੁਸੀਂ ਇਹ ਦੱਸੋ ਬਲਦੇਵ ਸਿੰਘ ਸਰਸੇ ਤੇ ਸਵਾਲ ਕਰੋ, ਜੋ ਮਰਜ਼ੀ ਕਰੋ, ਰੱਜ ਰਲ ਕੇ ਕਰੋ, ਜਵਾਬ ਦੇਵਾਂਗਾ, ਦਲੀਲ ਨਾਲ ਜਵਾਬ ਦੇਵਾਂਗਾ। ਔਰ ਜੀਵਨ ਜਿਹੜਾ ਹੁਣ ਤੱਕ ਦਾ ਜਿਹੜਾ ਸੰਘਰਸ਼ ਹੈ ਉਹ ਇੱਕ ਖੁੱਲ੍ਹੀ ਕਿਤਾਬ ਹੈ। ਅੱਜ ਤੱਕ ਨਾ ਬਾਦਲਾਂ ਤੋਂ ਡਰੇ ਆ, ਨਾ ਕਾਂਗਰਸ ਤੋਂ ਡਰੇ ਆ, ਨਾ ਆਪ ਤੋਂ ਡਰ ਰਹੇ ਆ, ਨਾ ਬੀਜੇਪੀ ਤੋਂ ਡਰੇ ਆ, ਨਾ ਹਰਿਆਣੇ 'ਚ ਰਹਿ ਕੇ ਨਾ ਉੱਥੋਂ ਡਰੇ ਆ। ਅੱਜ ਤੱਕ ਕੌਮ ਦੀ ਲੜਾਈ ਜ਼ੁਲਮ ਦੇ ਖਿਲਾਫ ਲੜਦੇ ਆਏ ਆ ਤੇ ਅੱਗੇ ਰਹਿੰਦੀ ਜ਼ਿੰਦਗੀ ਲੜਦੇ ਰਹਾਂਗੇ। ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਜਿਹੜੀ ਕਿ ਗੱਲਬਾਤ ਸੀ ਕਿਸਾਨ ਆਗੂ ਬਲਦੇਵ ਸਿੰਘ ਸਰਸਾ ਦੇ ਨਾਲ ਕਰ ਰਹੇ ਸੀ। ਅੱਜ ਕਿਸਾਨ ਜੁੜੇ ਹੋਏ ਨੇ ਇੱਥੇ, ਤਾਂ ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਅਸੀਂ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਇੰਡੋਜ਼ ਟੀਵੀ ਤੇ। ਤਾਂ ਤੁਸੀਂ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਅਜਿਹਾ ਜਿਹੜਾ ਕਿ ਅੱਜ ਸਾਹਮਣੇ ਆਵੇਗਾ, ਕਿਉਂਕਿ ਕਿਸਾਨ ਆਗੂ ਅੱਜ ਫੇਰ ਗੱਲ ਕਰ ਰਹੇ ਨੇ ਕਿ ਦਿੱਲੀ ਵੱਲ ਕੂਚ ਕਰਨਾ। ਪਰ ਇੱਥੇ ਸਵਾਲ ਇਹ ਖੜੇ ਹੁੰਦੇ ਨੇ ਕਿ ਜਿਹੜੇ ਨੌਜਵਾਨ ਪਹਿਲਾਂ ਦਿੱਲੀ ਵੱਲ ਗਏ ਸੀ, ਉਹਨਾਂ ਦੇ ਜਿਹੜੇ ਪਰਚੇ ਨੇ ਉਹ ਹਲੇ ਪੈਂਡਿੰਗ ਪਏ ਨੇ। ਕੀ ਮਾਵਾਂ ਆਪਣੇ ਪੁੱਤਾਂ ਨੂੰ ਫੇਰ ਦੁਬਾਰਾ ਦਿੱਲੀ ਵੱਲ ਕੂਚ ਕਰਨ ਦੇਣਗੀਆਂ? ਕੀ ਉਹ ਬਾਪ ਜਿਹੜੇ ਆਪਣੇ ਪੁੱਤਾਂ ਦੀ ਪੈਰਵਾਈ ਕਰਦੇ ਰਹੇ ਦੁਬਾਰਾ ਫੇਰ ਆਪਣੇ ਸੰਦ ਸੰਜੀੜੇ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਭੇਜਣਗੇ? ਇਹ ਸਵਾਲ ਨੇ ਜਿਹੜੇ ਇਹ ਹਮੇਸ਼ਾ ਇਹਨਾਂ ਕਿਸਾਨ ਆਗੂਆਂ ਤੇ ਖੜੇ ਹੁੰਦੇ ਰਹਿਣੇ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਇੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ, ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ, ਉਹ ਤੇ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਇਹ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬੈਠਾਂ ਲੈਂਦੇ ਰਹੇ, ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ। ਕਿ ਮੈਂ ਉੱਥੇ ਉਦੋਂ ਇਹ ਸਵਾਲ ਤਾਂ ਰਹਿਣੇ ਹੀ ਆ, ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ, ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਹੋਣਾ ਤੁਹਾਡੇ ਯਾਦ ਹੋਣਾ ਕਿ ਉੱਥੇ ਮੈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ, ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਤੁਹਾਡੇ ਯਾਰ ਸਾਹਮਣੇ? ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ, 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ। ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ, ਇੱਥੇ ਸਮਝਦੇ, ਸਾਡਾ ਇਤਿਹਾਸ ਪੜ੍ਹ ਲਓ। ਤਾਂ ਬਲਦੇਵ ਸਿੰਘ ਸਿਰਸਾ ਮੌਜੂਦ ਨੇ, ਕਿਸਾਨ ਆਗੂ ਨੇ। ਸਿਰਸਾ ਸਾਹਿਬ, ਅੱਜ ਫੇਰ ਇੱਥੇ ਪਹੁੰਚੇ ਹੋ, ਇੱਕ ਵੱਡਾ ਜਿਹੜਾ ਕਿ ਇਕੱਠ ਰੱਖਿਆ ਗਿਆ ਜੰਡਿਆਲੇ ਗੁਰੂ ਤੋਂ ਬਾਅਦ ਜਿਹੜੀ ਇਹ ਰੈਲੀ ਹੋ ਰਹੀ ਆ, ਕੀ ਲੱਗਦਾ ਵੀ ਸਫਲਤਾ ਮਿਲੂਗੀ? ਇਸ ਤੋਂ ਬਾਅਦ ਦਿੱਲੀ ਚੱਲੋ ਦਾ ਨਾਅਰਾ ਵੀ ਦੇ ਦਿੱਤਾ ਗਿਆ। ਬਿਲਕੁਲ, ਅੱਜ ਤੱਕ ਖਾਲਸਾ ਪੰਥ ਕਦੇ ਹਾਰਿਆ ਨਹੀਂ। ਪੰਜਾਬ ਉਹ ਸੂਬਾ ਹੈ ਜਿਸ ਪੰਜਾਬ ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ, ਮਹਿਮੂਦ ਗਜ਼ਨਵੀ ਵਰਗੇ ਇੱਥੇ ਹਮਲਾਵਰ ਹੋ ਕੇ ਆਉਂਦੇ ਸੀ ਭਾਰਤ ਵਿੱਚ, ਤੇ ਪੰਜਾਬ ਅੱਗੋਂ ਜਿਹੜਾ ਸੀ ਉਹਨਾਂ ਦੀ ਹਿੱਕ ਦੇ ਵਿੱਚ ਵੱਜਦਾ ਸੀ। ਤੇ ਜਦੋਂ ਭਾਰਤ ਦੇ ਵਿੱਚੋਂ ਇੱਥੇ ਬਹੁਤ ਕੁਛ ਇੱਥੋਂ ਲੁੱਟ-ਪੁੱਟ ਕਰਕੇ, ਮੰਦਰਾਂ ਦੀਆਂ ਮੂਰਤੀਆਂ ਤੋੜ ਕੇ, ਸੋਨੇ ਹੀਰੇ ਜਵਾਹਰਤ ਜਿਹੜੀਆਂ ਮੂਰਤੀਆਂ ਤੋੜ ਕੇ ਇੱਥੋਂ ਦੀਆਂ ਭਾਰਤ ਦੀਆਂ ਜਿਹੜੀਆਂ ਸੀ ਬਹੂ ਬੇਟੀਆਂ ਨੂੰ ਲੈ ਕੇ ਜਾਂਦਾ ਸੀ, ਤੇ ਪੰਜਾਬ ਦੇ ਲੋਕ ਉਹਨਾਂ ਨੂੰ ਛਡਾ ਕੇ ਬਾ ਇੱਜ਼ਤ ਘਰੋਂ ਘਰੀ ਪਹੁੰਚਾਉਂਦੇ ਸੀ। ਉਸ ਤੋਂ ਬਾਅਦ ਅੰਗਰੇਜ਼ ਆਏ, ਅੰਗਰੇਜ਼ ਵੀ ਭਾਰਤ ਤੇ 200 ਸਾਲ ਰਾਜ ਕਰਕੇ, ਲੇਕਿਨ ਪੰਜਾਬ 'ਚ 100 ਸਾਲ ਰਾਜ ਕੀਤਾ। ਉਹ ਵੀ ਸਾਡੇ ਜਿਹੜੇ ਗਦਾਰ ਸੀ, ਗਦਾਰਾਂ ਦੇ ਕਾਰਨ ਜਿਹੜਾ ਸੀ ਉਹ ਰਾਜ ਹੋਇਆ। ਲੇਕਿਨ ਪੰਜਾਬ ਨੇ ਅੰਗਰੇਜ਼ਾਂ ਨੂੰ ਵੀ ਆਨ ਪਾਈ, ਤੇ ਉਸ ਤੋਂ ਬਾਅਦ ਦਿੱਲੀ ਤਖਤ ਤੇ ਬੈਠੇ ਸਮੇਂ-ਸਮੇਂ ਦੇ ਹੁਕਮਰਾਨਾਂ ਨੇ
ਚਾਹੇ ਉਹ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਹੋਵੇ ਜਾਂ ਇੱਥੇ ਮੋਦੀ ਵਰਗੇ ਜਿਹੜੇ ਨੇ ਉਹ ਜ਼ਾਲਮ ਹੋਣ, ਉਹਨਾਂ ਦੇ ਨਾਲ ਵੀ ਜਦੋਂ ਉਹਨਾਂ ਨੇ ਇੱਥੇ ਪੰਜਾਬ ਦੇਸ਼ ਦੇ ਲੋਕਾਂ ਦੇ ਨਾਲ ਜਿਹੜਾ ਸੀ ਉਹ ਜ਼ਿਆਦਤੀਆਂ ਕੀਤੀਆਂ, ਕਾਲੇ ਕਾਨੂੰਨ ਬਣਾਏ, ਤੇ ਉਸ ਟਾਈਮ ਦੇ ਉੱਤੇ ਵੀ ਪੰਜਾਬ ਦੇ ਲੋਕ ਪੰਜਾਬ ਤੋਂ ਉੱਠੇ ਤੇ ਪੂਰੇ ਦੇਸ਼ ਦੇ ਲੋਕਾਂ ਨੂੰ ਆਪਣੇ ਕਲਾਹ ਵਿੱਚ ਲੈ ਕੇ ਤੇ ਟੱਕਰ ਦਿੱਤੀ ਤੇ ਉਹ 3 ਕਾਲੇ ਕਾਨੂੰਨ ਰੱਦ ਕਰਾਏ। ਪਰ ਅਫਸੋਸ ਕਿ ਉਸ ਟਾਈਮ ਤੇ ਸਾਡੇ ਵਿੱਚੋਂ ਕੁਝ ਸੱਜਣ, ਕਿਉਂਕਿ ਸਾਡੇ ਤੇ ਸਵਾਲ ਹੁੰਦੇ ਨੇ, ਲੋਕ ਵੀ ਸਾਡੇ ਤੇ ਕਰਦੇ ਨੇ, ਪ੍ਰੈਸ ਵਾਲੇ ਵੀ ਕਰਦੇ ਆ, ਤੇ ਇਸ ਕਰਕੇ ਕੁਝ ਸੱਜਣ ਜਿਹੜੇ ਉਸ ਟਾਈਮ ਦੇ ਉੱਤੇ ਇਲੈਕਸ਼ਨਾਂ ਕਰਕੇ ਭੱਜ ਆਏ ਉੱਥੋਂ, ਤੇ ਉਸ ਦੇ ਕਾਰਨ ਅੱਜ ਸਾਨੂੰ ਇਹ ਦੁਬਾਰਾ ਜਿਹੜਾ ਉਹ ਦਿੱਲੀ ਦੀ ਤਿਆਰੀ ਜਿਹੜੀ ਆ ਇਹ ਕੀਤੀ ਜਾ ਰਹੀ ਹੈ। ਕਿੰਨੀਆਂ ਜਥੇਬੰਦੀਆਂ ਦਾ ਜੋ ਇਕੱਠ ਹੈ ਇੱਥੇ, ਕਿਹਾ ਜਾ ਰਿਹਾ ਕਿ 18 ਜਥੇਬੰਦੀਆਂ ਨੇ, ਉੱਤਰੀ ਭਾਰਤ ਦੀਆਂ ਵੀ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਸ਼ਾਮਲ ਹੋਣ ਦੀ ਪੂਰੀ ਖਿੱਚੋਤਾਣ ਦੇ ਵਿੱਚ ਨੇ। ਦੁਬਾਰਾ ਦਿੱਲੀ ਦੇ ਵਿੱਚ ਜਿਹੜਾ ਮੋਰਚਾ ਉਹ ਲੱਗੇਗਾ, ਪਰ ਦਿੱਲੀ ਦੇ ਵਿੱਚ ਕੀ ਲੱਗਦਾ ਵੀ ਇਸ ਵਾਰ ਉਨੇ ਵੱਡੇ ਪੱਧਰ ਤੇ ਇਕੱਠ ਹੋਏਗਾ ਜੋ ਪਹਿਲਾਂ ਹੋਇਆ ਸੀਗਾ? ਦੇਖੋ, ਜਿਹੜੇ ਇਕੱਠ ਨੇ ਇਹ ਤਾਂ ਤੁਹਾਨੂੰ ਪਤਾ ਲੱਗੇਗਾ। ਤੁਸੀਂ ਅੱਜ ਦੇ ਇਕੱਠ ਤੇ ਵੇਖ ਲਓ, ਗੁਰੂ ਕੇ ਜੰਡਿਆਲੇ ਤੁਸੀਂ ਇਕੱਠ ਵੇਖਿਆ ਲੱਖਾਂ ਦੀ ਗਿਣਤੀ 'ਚ, ਅੱਜ ਤੁਸੀਂ ਵੇਖ ਲੈਣਾ ਕਿ ਉਦੋਂ ਵੀ ਵੱਡਾ ਇਕੱਠ। ਜਿਹੜੀਆਂ ਅੱਜ ਜਿਹੜਾ ਸਾਡੀਆਂ 2 ਫੋਰਮਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ, ਜਿਹੜਾ ਗੈਰ ਰਾਜਨੀਤਿਕ SKM ਆ, ਉਹ ਸਾਡੀਆਂ ਸਾਰੀਆਂ ਜਥੇਬੰਦੀਆਂ ਤੇ ਸਾਡੇ ਨਾਲ ਉੱਤਰੀ ਭਾਰਤ ਦੀਆਂ 18 ਕਿਸਾਨ ਜਥੇਬੰਦੀਆਂ, ਜਿਹਦੇ ਵਿੱਚ ਪੰਨੂ ਪੰਧੇਰ ਤੇ ਸਰਦਾਰ ਸਰਜੀਤ ਸਿੰਘ ਜਿਹੜਾ ਹੈਗਾ ਫੂਲ, ਇਹ ਵਿੱਚ ਜਿਹੜੀਆਂ ਨੇ ਸਾਰੀਆਂ ਨਾਲ ਇਹ ਰਲੀਆਂ ਨੇ। ਬਾਕੀ ਵੇਖੋ ਹੁਣ ਉਹਨਾਂ ਦੀ ਮਰਜ਼ੀ ਆ। ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਸਾਰਿਆਂ ਦੇ ਜ਼ੋਰ ਲੱਗ ਰਿਹਾ, ਉਹ ਕੀ ਕਰਦੇ ਨੇ ਕੀ ਨਹੀਂ, ਉਹਦੇ ਬਾਰੇ ਵੀ ਅਸੀਂ ਇੱਕ ਕਮੇਟੀ ਬਣਾਉਣ ਜਾ ਰਹੇ ਹਾਂ ਤੇ ਉਹਦੇ ਵਿੱਚ ਵੀ ਕਮੇਟੀ ਬਣਾਈ ਜਾਏਗੀ ਤੇ ਅਸੀਂ ਤੇ ਇਹ ਗੱਲ ਕਵਾਂਗੇ। ਪਰ ਇੱਕ ਗੱਲ ਜ਼ਰੂਰ ਦੇਖੀ ਜਾਏਗੀ ਕਿ ਜਿਨ੍ਹਾਂ ਲੋਕਾਂ ਨੇ ਪਿਛਲੇ ਸਮੇਂ ਦੇ ਵਿੱਚ ਉਸ ਚੱਲਦੇ ਅੰਦੋਲਨ ਦੇ ਵਿੱਚ ਸਰਕਾਰ ਦੇ ਨਾਲ ਮਿਲੀ ਭੁਗਤ ਕਰਕੇ ਤੇ ਜਿਹੜੇ ਡੈਂਟ ਪਾਏ ਨੇ ਨਾ ਮੋਰਚੇ ਨੂੰ, ਉਹ ਦੁਬਾਰਾ ਉਹਨਾਂ ਤੋਂ ਸੁਚੇਤ ਰਿਹਾ ਜਾਵੇਗਾ। ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ, ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤਾਂ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਉਹ ਤਾਂ ਆਪ ਬੋਲ ਗਏ ਨੇ ਸਾਰੇ। ਜਿਨ੍ਹਾਂ ਨੇ ਰਾਜਨੀਤਿਕ ਪਾਰਟੀ ਬਣਾਈ ਉਹਨੇ ਵੀ ਕਹਿਤਾ ਮੇਰੇ ਨਾਲ ਧੋਖਾ ਕੀਤਾ ਗਿਆ, ਸਾਰਾ ਕੀਤਾ, ਉਹਨੇ ਤਾਂ ਆਪ ਬੋਲਤਾ। 26 ਜਨਵਰੀ ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਇਹ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬਾਈਟਾਂ ਲੈਂਦੇ ਰਹੇ ਜੀ। ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ, ਮੈਂ ਨੌਜਵਾਨਾਂ ਦੇ ਹੱਕ 'ਚ ਬੋਲਿਆ। ਔਰ ਸਾਰਿਆਂ ਨੇ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਅਸੀਂ ਮੋਰਚਾ ਜਿਹੜਾ ਹੈ ਉਹ ਸਮੁੱਚੇ ਤੌਰ ਦੇ ਉੱਤੇ ਇੱਥੇ ਲੜਨ ਵਾਸਤੇ ਆਏ। ਇੱਥੇ ਕਿਸੇ ਇੱਕ ਜਥੇਬੰਦੀ ਦਾ ਨਹੀਂ, ਨੌਜਵਾਨ ਸਾਡੇ ਸੀ, ਨੌਜਵਾਨਾਂ ਨੇ ਸਾਡੇ ਅੱਗੇ ਹੋ ਕੇ ਲੜਾਈ ਆ। ਅੱਜ ਵੀ ਹੁਣ ਨੌਜਵਾਨ ਸਾਡੇ ਨਾਲ ਨੇ। ਇਹ ਗੱਲ ਮੈਂ ਤਾਂ ਉਦੋਂ ਵੀ ਸੀ ਤੇ ਅੱਜ ਵੀ ਆ, ਉਸੇ ਗੱਲ ਤੇ। ਉਦੋਂ ਤੁਸੀਂ ਮੇਰੇ ਤੇ ਸਵਾਲ ਨਹੀਂ ਕਰਦੇ ਰਹੇ ਕਿ ਮੈਂ ਉੱਥੇ ਉਦੋਂ। ਇਹ ਸਵਾਲ ਤਾਂ ਰਹਿਣੀ ਆ, ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ, ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਤੁਹਾਡੇ ਯਾਦ ਹੋਣਾ ਕਿ ਉੱਥੇ ਮਾਈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੇ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਮੈਂ ਉਹ ਬੰਦਾ, ਮੈਂ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਉੱਥੇ ਤੁਹਾਡੇ ਯਾਰ ਸਾਹਮਣੇ। ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੇ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ, 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਦੇਖੋ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ। ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ। ਇੱਥੇ ਸਮੇਂ ਦੇ ਤੁਹਾਡਾ ਇਤਿਹਾਸ ਪੜ੍ਹ ਲਓ, ਗੁਰੂ ਕਾਲ ਸਮੇਂ ਦੇ ਵਿੱਚ ਵੀ ਬਹੁਤ ਕੁਝ ਹੁੰਦਾ ਰਿਹਾ। ਜਿਹੜੇ ਅੱਜ ਜਿਹੜੀ ਲੜਾਈ ਆ ਉਹ ਸਾਡੀ ਪੂਰੇ ਦੇਸ਼ ਦੇ ਲੋਕਾਂ ਦੀ ਲੜਾਈ ਆ। ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਦੀ ਜਿੱਥੇ ਲੜਾਈ ਆ, ਉੱਥੇ ਸਾਡੇ ਇਤਿਹਾਸ ਦੀ ਲੜਾਈ ਆ। ਤੁਸੀਂ ਮੈਨੂੰ ਇਹ ਦੱਸੋ ਵੀ ਅੱਜ ਸਾਡਾ ਇਤਿਹਾਸ ਆ ਜਿਹੜਾ ਪੰਜਾਬ ਦਾ, ਉਹਨੂੰ ਪੰਜਾਬ ਦੇ ਇਤਿਹਾਸ ਨੂੰ ਕੌਣ ਵਿਗਾੜ ਰਿਹਾ? ਕੌਣ ਵਿਗਾੜ ਰਿਹਾ? ਇਹ ਵੇਖਣਾ ਪਵੇਗਾ। ਅੱਜ ਪੰਜਾਬ ਦੇ ਸਕੂਲਾਂ ਵਿੱਚ ਸਿੱਖ ਇਤਿਹਾਸ ਨੂੰ, ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਯਾਰ ਕਿਤਾਬਾਂ ਲਿਖੀਆਂ ਜਾ ਰਹੀਆਂ ਨੇ। ਪੰਜਾਬ ਸਿੱਖ ਕੌਮ ਦਾ ਜਿਹੜਾ ਹੈ ਉਹ ਧੁਰਾ ਹੈ। ਪੰਜਾਬ ਸਕੂਲ ਸਿੱਖਿਆ ਵਿਭਾਗ ਸਾਡਾ ਇਹ ਜਿਹੜਾ ਵਿਦਿਅਕ ਅਦਾਰਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਸਾਡੀ ਜਿਹੜੀ ਆ ਇਹ ਧਾਰਮਿਕ ਸੰਸਥਾ ਹੈ। ਲੇਕਿਨ ਸਾਡੀ ਧਾਰਮਿਕ ਸੰਸਥਾ ਜਿਹਨੇ ਗੁਰੂ ਕੀ ਗੋਲਕ ਦੇ ਨਾਲ ਗੁਰਦੁਆਰਿਆਂ ਦੀ ਸੇਵਾ ਸੰਭਾਲ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਸੀ, ਉਹਨਾਂ ਜਿਨ੍ਹਾਂ ਨੇ ਗਰੀਬਾਂ ਦੀ ਜਿਹੜੀ ਸੀ ਉਹ ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਸੀ ਉਹ ਕਰਨੀ ਸੀ, ਉਹਨੇ ਵੀ ਅੱਜ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ
ਨੌਕਰਾਨੀ ਦੇ ਪੇਟੋਂ ਬੱਚੇ ਜੰਮਣ ਵਾਲੇ, ਆਤਮ ਹੱਤਿਆ ਕਰਨ ਵਾਲੇ ਕਰਕੇ ਲਿਖ ਕੇ ਤੇ ਕਿਤਾਬਾਂ ਪਬਲਿਸ਼ ਕਰਤੀਆਂ ਨੇ। ਕੋਈ ਬੋਲਿਆ? ਕੌਣ ਬੋਲਿਆ ਅੱਜ ਤੱਕ? ਦੱਸੋ ਮੈਨੂੰ ਜ਼ਰਾ। ਇਸੇ ਤਰ੍ਹਾਂ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ 4 ਮਹੀਨੇ ਉੱਥੇ ਧਰਨਾ ਰਿਹਾ, ਕੌਣ ਬੋਲਿਆ? ਇਹੀ ਜਥੇਬੰਦੀਆਂ ਜਿਹੜੀਆਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਅਸੀਂ ਜਿਹੜੇ ਗੈਰ ਰਾਜਨੀਤਿਕ ਹੈ ਅਸੀਂ ਚੱਲਦੇ ਰਹੇ ਹਾਂ। ਤੇ ਦੂਸਰੇ ਅੱਜ ਜਿਹੜੀਆਂ ਮਸਲਾ ਹੱਲ ਹੋ ਗਿਆ? ਉਹ ਕਿਹੜਾ? ਤੁਸੀਂ ਦੇਖੋ ਕਿ ਉਹ ਮਸਲਾ ਅਜੇ ਮੈਂ ਲੜਾਈ ਲੜ ਰਿਹਾ ਹਾਂ, ਮੈਂ ਪਿੱਛੇ ਨਹੀਂ ਹਟਿਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਉਹਦੇ ਸੰਬੰਧ ਵਿੱਚ 23 ਸਤੰਬਰ 2022 ਦੇ ਵਿੱਚ ਵੀ ਅਸੀਂ ਉੱਥੇ ਮੋਰਚਾ ਲਾਇਆ। ਆ ਹੁਣ ਫਿਰ ਅਸੀਂ ਜਿਹੜਾ ਸੀ ਉਹ ਅਕਤੂਬਰ ਦੇ ਵਿੱਚ ਫਿਰ ਅਸੀਂ ਜਿਹੜਾ ਉੱਥੇ ਧਰਨੇ ਦਿੱਤੇ ਨੇ। ਉਹਦੇ ਵਿੱਚ ਅਜੇ ਵੀ ਜਿਹੜੀਆਂ ਪਿਛਲੀਆਂ ਸ਼ਕਤੀਆਂ ਨੇ, ਅਜੇ ਸ਼੍ਰੋਮਣੀ ਕਮੇਟੀ ਨੇ ਜਿਹੜੀ ਕਿਤਾਬ ਪਬਲਿਸ਼ ਕੀਤੀ ਆ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ। ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਥੋੜ੍ਹੀਆਂ ਜਿਹੀਆਂ ਲੈਣਾ ਕੱਟ ਕੇ ਉਹਨਾਂ ਨੇ ਤੇ ਬਾਕੀ ਉਹੀ ਕਿਤਾਬਾਂ ਜਿਹੜੀਆਂ ਪੜ੍ਹਾਈਆਂ ਜਾ ਰਹੀਆਂ ਨੇ। ਇਹ ਕਿਉਂ ਪੜ੍ਹਾਈਆਂ ਜਾ ਰਹੀਆਂ ਨੇ? ਸਿਰਫ ਇਸ ਕਰਕੇ ਕਿ ਪੰਜਾਬ ਨੇ ਗੁਰੂ ਕਾਲ ਸਮੇਂ ਤੋਂ ਲੈ ਕੇ ਅੱਜ ਤੱਕ ਸਾਡੇ ਗੁਰੂ ਸਾਹਿਬਾਨ ਨੇ, ਜੋ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਉਸ ਵਕਤ ਰਾਜੇ ਸ਼ੀਂਹ ਮੁਕੱਦਮ ਕੁੱਤੇ ਉਸ ਵਕਤ ਦੇ ਰਾਜਿਆਂ ਨੂੰ ਕਿਹਾ ਸੀ। ਤੇ ਇਸੇ ਗੱਲ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ 10 ਗੁਰੂ ਸਾਹਿਬਾਨ ਦਾ ਇਤਿਹਾਸ ਹੈ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਮਨੁੱਖ ਨੂੰ ਲੜਨ ਦੀ ਇੱਕ ਇਜਾਜ਼ਤ ਦਿੱਤੀ। ਪਰ ਅਫਸੋਸ ਕਿ ਜਿਹੜਾ ਇਤਿਹਾਸ ਅਸੀਂ ਅੱਗੇ ਆਪਣੇ ਬੱਚਿਆਂ ਨੂੰ ਦੇਣਾ ਸੀ ਉਸ ਇਤਿਹਾਸ ਨੂੰ ਕਿਉਂ ਵਿਗਾੜਿਆ ਜਾ ਰਿਹਾ? ਇਹ ਸਾਰਾ ਦਿੱਲੀ ਦੇ ਇਸ਼ਾਰੇ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਤੇ ਬਾਦਲ ਚੰਡਾਲ ਚੌਂਕੜੀ ਦਾ ਕਬਜ਼ਾ ਉਹਨਾਂ ਲੋਕਾਂ ਨੇ, ਔਰ 1997 ਦੇ ਵਿੱਚ ਜਦੋਂ ਬਾਦਲ ਚੰਡਾਲ ਚੌਂਕੜੀ ਦੀ ਪੰਜਾਬ ਦੇ ਵਿੱਚ ਸਰਕਾਰ ਸੀ 1997 ਤੋਂ ਲੈ ਕੇ 17 ਤੱਕ ਉਹ ਕਿਤਾਬਾਂ ਨੋਟੀਫਾਈ ਕਰਕੇ ਪੜ੍ਹਾਈਆਂ ਗਈਆਂ ਤੇ ਉਹਨਾਂ ਦੀ ਲੜਾਈ ਅਸੀਂ ਲੜ ਰਹੇ ਹਾਂ। ਕੌਣ ਲੜ ਰਿਹਾ? ਤੁਸੀਂ ਬਾਦਲ ਸਰਕਾਰ ਦੀ ਗੱਲ ਕਰੀਏ, ਜਥੇਦਾਰ ਕੌਂਕੇ ਸਾਹਿਬ ਵਾਲਾ ਬੜਾ ਵੱਡਾ ਮੁੱਦਾ ਹੈਗਾ ਤੁਹਾਡਾ। ਦੇਖੋ ਮੇਰੀ ਗੱਲ ਸੁਣੋ, ਮੈਂ ਇੱਕ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਜੀ ਕਾਰਜਕਾਰਨੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਔਰ ਉਹਨਾਂ ਦੀ ਕੁਰਬਾਨੀ, ਸੰਤ ਜਰਨੈਲ ਸਿੰਘ ਦੀ ਕੁਰਬਾਨੀ, ਉਹਦੇ ਨਾਲ ਦੇ ਸ਼ਹੀਦਾਂ ਦੀ ਕੁਰਬਾਨੀ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ। ਇਹ ਠੀਕ ਹੈ ਕਿ ਰੁਤਬੇ ਦੇ ਹਿਸਾਬ ਨਾਲ ਭਾਈ ਗੁਰਦੇਵ ਸਿੰਘ ਕਾਉਂਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ। ਕਿਹਨਾਂ ਨੇ ਕਤਲ ਕਰਾਇਆ? ਬਾਦਲਾਂ ਨੇ ਨਹੀਂ ਕਰਾਇਆ। ਅੱਜ ਉਹਨਾਂ ਨੂੰ ਚਿੱਤਨੇ ਅੱਜ ਤਰ੍ਹਾਂ ਦੇ ਉਹਨਾਂ ਦੇ ਜਿਹੜੇ ਤੋਤੇ ਨੇ ਉਹ ਕਈ ਤਰ੍ਹਾਂ ਦੀਆਂ ਬੋਲੀਆਂ ਬੋਲਦੇ ਨੇ। ਪਰ ਮੇਰਾ ਇੱਕ ਯਾਰ ਸਵਾਲ ਹੋਰ ਹੈ, ਇਸ ਤੋਂ ਵੱਡਾ ਸਵਾਲ ਹੈ। ਬਗਰਾੜੀ ਮੋਰਚਾ ਵੀ ਲੱਗਿਆ, ਉਹਦਾ ਸਮਾਪਤ ਵੀ ਹੋ ਗਿਆ। ਇੱਕ ਮਿੰਟ, ਉੱਥੇ ਕੋਈ ਉਪਾਧੀ ਮਿਲੀ, ਕੋਈ ਪ੍ਰਾਪਤੀ ਹੋਈ? ਇੱਕ ਮਿੰਟ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਗੱਲ ਸੁਣੀ ਦੀ ਹੁੰਦੀ ਆ ਭਈ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ, ਅੰਗ ਕਰਕੇ ਪਾੜੇ ਗਏ, ਗਲੀਆਂ 'ਚ ਖਿਲਾਰੇ ਗਏ, ਮੋਰਚੇ ਲੱਗੇ, ਮੰਗ ਕਰਨ ਵਾਲੇ ਉੱਤੇ ਗੋਲੀਆਂ ਚੱਲੀਆਂ, ਜੇਲ੍ਹਾਂ 'ਚ ਗਏ, ਪਰਚੇ ਵੀ ਸਿੰਘਾਂ ਤੇ ਹੋਏ। ਮੈਂ ਇਸ ਮੋਰਚੇ ਦੀ ਗੱਲ ਨਹੀਂ ਕਰ ਰਿਹਾ, ਮੈਂ ਬਗਰਾੜੀ ਕਾਂਡ ਦੀ ਗੱਲ ਕਰ ਰਿਹਾ ਜੋ ਕਿ 2015 ਬਾਦਲਾਂ ਦੀ ਸਰਕਾਰ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੁੰਦਾ ਹੈ। ਪਿੱਛੇ ਜੇ ਖਬਰਾਂ ਆਈਆਂ ਉਹ ਕਹਿੰਦੇ ਕਿ ਜਿਹੜੀ ਅਸਾਲਟ ਸੀ, ਜਿਹੜੀ SLR ਸੀਗੀ ਉਹ ਖੋਹੀ ਗਈ ਸੀ। ਜਥੇਬੰਦੀ ਜਿਹੜੇ ਉੱਥੇ ਧਰਨਾ ਦੇ ਰਹੇ ਸੀ, ਧਰਨਾਕਾਰੀਆਂ ਦੇ ਵੱਲੋਂ ਖੋਹੀ ਗਈ ਸੀ। ਖਾਲਸਾ ਜੀ, ਮੈਂ ਉਸ ਤੋਂ ਅੱਗੇ ਜਾ ਰਿਹਾ ਯਾਰ, ਗੱਲ ਤਾਂ ਪੂਰੀ ਹੋ ਲੈਣ ਦਿਓ, ਫਿਰ ਤੁਸੀਂ ਸਵਾਲ ਕਰ ਲਿਓ ਆਪਣਾ। ਮੈਂ ਗੱਲ ਇਹ ਕਰ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਣੇ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਕਰਕੇ ਅੰਗ ਕਰਕੇ ਗਲੀਆਂ 'ਚ ਖਿਲਾਰੇ ਜਾਣੇ, ਉਹਨਾਂ ਦਾ ਇਨਸਾਫ ਮੰਗਣ ਵਾਲਿਆਂ ਤੇ ਗੋਲੀਆਂ ਚੱਲਣੀਆਂ, ਪਰਚੇ ਵੀ ਸਿੰਘਾਂ ਤੇ ਹੋਣੇ, ਭਾਈ ਗੁਰਦੇਵ ਸਿੰਘ ਕਾਉਂਕੇ ਵਰਗੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਹੋਣਾ, ਉਸ ਤੋਂ ਬਾਅਦ ਸਿੰਘਾਂ ਨੂੰ ਹਰਨਾ। ਅੱਜ ਭਾਈ ਜਗਤਾਰ ਸਿੰਘ ਹਵਾਰਾ ਵਰਗੇ, ਅਸੀਂ ਤਾਂ ਇਹ ਗੱਲ ਕਰਦੇ ਹਾਂ ਵੀ ਇਕੱਲੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਹੋਣੀ ਚਾਹੀਦੀ। ਭਾਰਤ ਦੇ ਵਿੱਚ ਜਿੰਨੇ ਵੀ ਲੋਕ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਨੇ ਪੂਰੀਆਂ ਕਰ, ਜਿਨ੍ਹਾਂ ਨੇ ਦਿੱਤੀਆਂ ਹੋਈਆਂ ਅਦਾਲਤਾਂ ਵੱਲੋਂ ਸਜ਼ਾ ਪੂਰੀਆਂ ਕਰ ਲਈਆਂ, ਸਾਰੇ ਰਿਹਾ ਹੋਣੇ ਚਾਹੀਦੇ। ਪਰ ਮੈਂ ਜਿਹੜੀ ਗੱਲ ਕਰ ਰਿਹਾ ਹੋਰ ਕਰ ਰਿਹਾ, ਮੇਰਾ ਕਹਿਣ ਤੋਂ ਭਾਵ ਵੀ ਜਿਸ ਬਾਦਲ ਚੰਡਾਲ ਚੌਂਕੜੀ ਗੁਰੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਰਹਿ ਕੇ ਗੁਰੂ ਸਾਹਿਬਾਂ ਦੇ ਕਿਤਾਬ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਅਸਲਾ ਵੱਡਾ ਜਿਨ੍ਹਾਂ ਨੇ ਗੁਰੂਆਂ ਨੂੰ ਨਹੀਂ ਬਖਸ਼ਿਆ, ਜਿਨ੍ਹਾਂ ਦੀ ਸਰਕਾਰ ਵਿੱਚ ਪੰਜਾਬ ਦੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜੋ ਕਿਤਾਬਾਂ ਪੜ੍ਹਾਈਆਂ ਗਈਆਂ ਉਹ 'ਚ ਗੁਰੂ ਸਾਹਿਬਾਂ ਨੂੰ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖੀਆਂ ਗਈਆਂ। ਕੌਣ ਬੋਲਿਆ ਉਹਨਾਂ ਤੇ? ਕੌਣ ਬੋਲਿਆ? ਦੱਸੋ ਨਾ। ਅਸੀਂ ਤਾਂ ਬੋਲੇ ਹਾਂ, ਅਸੀਂ ਤਾਂ ਤੁਹਾਡੇ ਕੋਲ ਆਉਂਦੇ ਰਹੇ ਹਾਂ, ਅਸੀਂ ਤਾਂ ਬੋਲੇ ਹਾਂ। ਤੁਸੀਂ ਪ੍ਰੈਸ ਵਾਲੇ, ਤੁਹਾਡੀ ਕਾਕਾ ਜੀ ਮੈਂ ਬੇਨਤੀ ਕਰਦਾ ਤੁਹਾਡੇ ਤੇ ਯਾਰ ਜਿਹੜਾ ਸੋਸ਼ਲ ਮੀਡੀਆ ਵਾਲਾ, ਲੜਕੀਆਂ ਤੱਕ ਉੱਥੇ 13 ਮਹੀਨੇ ਰਹੀਆਂ, ਕੁਆਰੀਆਂ ਲੜਕੀਆਂ, ਨੌਜਵਾਨ ਲੜਕੀਆਂ ਜਿਹੜੀਆਂ ਮੋਰਚੇ 'ਚ ਰਹੀਆਂ, ਤੁਸੀਂ ਸਾਰੇ ਰਹੇ। ਤੁਹਾਡੀ ਬਦੌਲਤ ਹੀ ਦੁਨੀਆ ਦੇ ਲੋਕ ਉਸ ਮੋਰਚੇ ਦੇ ਨਾਲ ਆ ਕੇ ਜੁੜੇ, ਭਾਰਤ ਦੇ ਪੂਰੇ ਲੋਕ ਜੁੜੇ, ਤਾਂ ਹੀ ਮੋਦੀ ਦੀ ਧੌਣ 'ਚੋਂ ਕਿੱਲਾ ਕੱਢਿਆ ਸੀ। ਮੈਂ ਜਿਹੜੀਆਂ ਜਥੇਬੰਦੀਆਂ ਜਿਹੜੇ ਅੱਜ ਆ ਗੱਲ ਕਰਦੇ ਨੇ, ਅੱਜ ਫਿਰ ਆ ਰਿਹਾ ਨਾ ਪੰਥ ਦੀ ਗੱਲ ਕਰ ਰਿਹਾ ਨਾ, ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਅੱਜ ਬਾਦਲ ਨੂੰ ਫਿਰ ਅੱਗੇ ਲਿਆਉਣ ਦੀਆਂ ਵਿਉਂਤਾਂ ਬਣਾ ਰਹੇ ਨੇ।
ਪਿੰਡਾਂ ਦੇ ਵਿੱਚ ਜਿਹੜੇ ਉਹਨਾਂ ਦੇ ਦੁੰਬ ਛੱਲੇ ਜਿਹੜੇ ਬੋਲਦੇ ਨੇ ਉਹਨਾਂ ਦੇ ਤਲੇ ਚੱਟ ਅੱਜ ਫਿਰ ਬਾਦਲ ਨੂੰ ਕਹਿੰਦੇ ਨੇ ਜਾਂ ਉਹਨੇ ਤੋਂ ਤੇ ਅੱਜ ਹੀ ਤੁਸੀਂ ਬਾਦਲ ਦੇ ਸਵਾਲ ਕਰਦੇ ਹੋ, ਤੁਸੀਂ ਮਨੁੱਖੀ ਅਧਿਕਾਰ ਸੰਗਠਨ ਦੇ ਸਵਾਲ ਕਿਉਂ ਨਹੀਂ ਕਰਦੇ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਮੇਰਾ ਕਹਿਣ ਤੋਂ ਭਾਵ ਆ ਵੀ ਜਿਨ੍ਹਾਂ ਨੇ ਗੁਰੂ ਸਾਹਿਬਾਂ ਨੂੰ ਯਾਰ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਆਪਾਂ ਉਹਨਾਂ ਤੋਂ ਇਨਸਾਫ ਭਾਲਦੇ ਹਾਂ, ਕਿਵੇਂ ਇਨਸਾਫ ਦੇਣਗੇ ਉਹ? ਇੱਥੇ ਕੌਮ ਨੂੰ ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਹੈਗੀ ਨਾ, ਅੱਜ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਾਂ ਦਿੱਲੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਸੈਂਟਰ ਦੇ ਵਿੱਚ ਗੱਲ ਕੀਤੀ ਜਾਵੇ ਬੀਜੇਪੀ ਦੀ ਸਰਕਾਰ ਆ, ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਨਾ। ਦੇਖੋ ਮੇਰੀ ਗੱਲ ਸੁਣੋ, ਦਿੱਲੀ ਤਖਤ ਤੇ ਬੈਠਾ, ਚਾਹੇ ਉੱਥੇ ਔਰੰਗਾ ਬੈਠਾ, ਚਾਹੇ ਉੱਥੇ ਅੰਗਰੇਜ਼ ਆ ਕੇ ਬੈਠੇ ਨੇ, ਚਾਹੇ ਉੱਥੇ ਆ ਕੇ ਦਿੱਲੀ ਤਖਤ ਦੇ ਉੱਤੇ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਬੈਠੀ ਆ, ਜਾਂ ਉੱਥੇ ਮੋਦੀ ਬੈਠਾ, ਕੋਈ ਵੀ ਬੈਠਾ, ਕੀ ਤੁਸੀਂ ਭਗਵੰਤ ਮਾਨ ਹੋਰਾਂ ਨੂੰ ਇਹ ਸਮਝਦੇ ਹੋ ਵੀ ਇਹ ਉਹਨਾਂ ਦੇ ਕਹਤੇ ਨਹੀਂ ਚੱਲਦੇ? ਦਿੱਲੀ ਤਖਤ ਤੇ ਬੈਠੇ ਲੋਕਾਂ ਨੇ ਅੱਜ ਤੱਕ ਘੱਟ ਗਿਣਤੀਆਂ ਨਾਲ, ਖਾਸ ਕਰਕੇ ਪੰਜਾਬ ਦੇ ਨਾਲ, ਉਹਨਾਂ ਨੇ ਜਿਹੜਾ ਸਾਡਾ ਇਤਿਹਾਸ ਵਿਗਾੜਿਆ, ਇਸੇ ਕਰਕੇ ਵਿਗਾੜਿਆ ਵੀ ਇਹ ਜਿਹੜਾ ਪੰਜਾਬ ਦੇ ਲੋਕ ਨੇ ਆਪਣਾ ਇਤਿਹਾਸ ਪੜ੍ਹ ਕੇ ਪੀੜ੍ਹੀ ਦਰ ਪੀੜ੍ਹੀ ਇਹਨਾਂ ਦੇ ਬੱਚੇ ਪੜ੍ਹ ਕੇ ਹੁਣ ਤੱਕ ਇਹ ਲੜਾਈਆਂ ਲੜਦੇ ਆ ਤੇ ਅੱਗੇ ਵੀ ਲੜਨਗੇ, ਜਿਸ ਕਰਕੇ ਸਾਡੇ ਇਤਿਹਾਸ ਨੂੰ ਖਤਮ ਕੀਤਾ ਹੈ। ਫਿਰ ਆਊ ਕੌਣ ਪੰਜਾਬ ਦੇ ਵਿੱਚ? 2024 ਵੀ ਆ ਰਿਹਾ, ਆਊ ਕੌਣ ਪੰਜਾਬ ਦੇ ਵਿੱਚ? ਕਿਉਂਕਿ ਪੰਜਾਬ ਨੇ ਤਿੰਨੇ ਪਾਰਟੀਆਂ ਦੇਖ ਲਈਆਂ, ਕਾਂਗਰਸ ਦੇਖ ਲਈ, ਅਕਾਲੀ ਦੇਖ ਲਏ, ਆਮ ਆਦਮੀ ਪਾਰਟੀ ਦੇਖ ਲਈ, ਬੀਜੇਪੀ ਸੈਂਟਰ ਦੇ ਵਿੱਚ ਦੇਖ ਲਈ ਆ ਪੰਜਾਬ ਦੇ ਲੋਕਾਂ ਨੇ। ਫਿਰ ਚਾਹੁੰਦੇ ਕਿਹਨੂੰ ਵੀ ਕਿਹੜਾ ਬੰਦਾ ਆ ਸਕਦਾ ਇੱਥੇ, ਕਿਹੜਾ ਸੱਚਾ ਸੁੱਚਾ ਹੈਗਾ? ਕਿਸਾਨ ਆਗੂ ਸੀ, ਉਹ ਉੱਥੋਂ ਉੱਠ ਕੇ ਆ ਗਏ ਆ ਦਿੱਲੀ ਦੇ ਵਿੱਚੋਂ। ਜਦੋਂ ਉੱਥੇ ਮੀਟਿੰਗਾਂ ਚੱਲਦੀਆਂ ਸੀ ਨਾ, ਤੇ ਉੱਥੇ ਵੀ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਸਾਨੂੰ ਇੱਕ ਇੰਪ੍ਰੈਸ਼ਰ ਗਰੁੱਪ, ਜਿਹੜੀ ਤੁਸੀਂ ਕਿਹਾ ਵੀ ਕੌਣ ਆਏਗਾ, ਇਹ ਲੋਕਾਂ ਨੇ ਵੇਖਣਾ। ਪਰ ਸਾਡੀ ਇਹ ਸੋਚ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਾਡੀ ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਗੈਰ ਰਾਜਨੀਤਿਕ ਨੇ, ਸਾਡੀ ਇਹ ਸੋਚ ਹੈ ਕਿ ਅਸੀਂ ਇੰਪ੍ਰੈਸ਼ਰ ਗਰੁੱਪ ਬਣਾ ਕੇ ਰੱਖਣਾ। ਅਸੀਂ ਜਿਹੜੇ ਗਰੁੱਪ ਦੀ ਤੁਸੀਂ ਗੱਲ ਕਰਦੇ ਹੋ, ਜੂਝ ਦਾ ਪੰਜਾਬ ਬਣਿਆ ਸੀਗਾ, ਉਹ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਇੱਕ ਜਥੇਬੰਦੀ ਤਿਆਰ ਕੀਤੀ ਗਈ ਸੀ ਜੂਝ ਦਾ ਪੰਜਾਬ, ਕਿ ਸਾਡਾ ਪ੍ਰੈਸ਼ਰ ਗਰੁੱਪ ਆ, ਜਿਸ ਦੇ ਵਿੱਚ ਮਤੋਜ਼ ਮਾਨ, ਬੱਬੂ ਮਾਨ, ਜਿਹੜੇ ਕਿ ਵੱਡੇ ਦਿੱਗਜ ਕਲਾਕਾਰ ਸੀ, ਉਹ ਵੀ ਸ਼ਾਮਲ ਸੀ। ਮੈਂ ਆਪਣੀ ਗੱਲ ਕਰਦਾ, ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਬਹੁਤ ਲੋਕ ਰਹਿੰਦੇ ਨੇ, ਬਹੁਤ ਜਥੇਬੰਦੀਆਂ ਨੇ। ਸਾਡਾ ਇੱਕ ਤੁਹਾਡੇ ਨਾਲ ਵਾਅਦਾ, ਮੈਂ ਅੱਜ ਬੋਲ ਰਿਹਾ, ਜੇ ਤਾਂ ਬਲਦੇਵ ਸਿੰਘ ਸਰਸਾ ਜਾਂ ਜਗਜੀਤ ਸਿੰਘ ਡੱਲੇਵਾਲ ਅਸੀਂ ਇਲੈਕਸ਼ਨਾਂ 'ਚ ਆਵਾਂਗੇ ਤੇ ਫਿਰ ਤਾਂ ਸਾਡੇ ਨਾਲ ਗੱਲ ਕਰਿਓ। ਅਸੀਂ ਚਾਹੁੰਦੇ ਹਾਂ ਕਿ ਇੰਪ੍ਰੈਸ਼ਰ ਗਰੁੱਪ ਰੱਖਣਾ ਚਾਹੀਦਾ। ਜਿੰਨਾ ਚਿਰ ਅਸੀਂ ਉੱਥੇ ਗੱਲ ਕਹਿੰਦੇ ਸਾਂ ਕਿ ਮਿਸ਼ਨ ਪੰਜਾਬ ਨਾ ਬਣਾਓ, ਮਿਸ਼ਨ ਯੂਪੀ ਬਣਾਓ, ਯੂਪੀ ਚੱਲੋ। ਜੇ 2022 ਦੇ ਵਿੱਚ ਤੁਸੀਂ ਯੂਪੀ ਦੇ ਵਿੱਚ ਬੀਜੇਪੀ ਨੂੰ ਹਰਾ ਦਿੰਦੇ ਹੋ, ਤੇ ਜਿਹੜੀਆਂ 2024 ਦੀਆਂ ਇਲੈਕਸ਼ਨ ਹੈ, ਜੇ ਕਿਸੇ ਨੇ ਇਲੈਕਸ਼ਨ ਲੜਨੀ ਹੋਵੇਗੀ ਤੇ ਉਸ ਟਾਈਮ ਤੇ ਪਾਰਲੀਮੈਂਟ ਦੇ ਵਿੱਚ ਲਿਆਓ। ਪਰ ਉਸ ਟਾਈਮ ਤੇ ਸਾਡੀ ਗੱਲ ਨਹੀਂ ਮੰਨੀ, ਤੇ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਤੇ ਫਿਰ ਉਹਨਾਂ ਦਾ ਹਾਲ ਕੀ ਹੋਇਆ? ਲੋਕਾਂ ਨੇ ਹੁਣ ਬਣਾ ਲਓ ਮਿਸ਼ਨ ਯੂਪੀ, ਹੁਣ ਬਣਾ ਲਓ। ਹੁਣ ਕਿਉਂ ਜਿਹੜੇ ਹੁਣ ਤਾਂ ਅਸੀਂ ਤਾਂ ਵੇਖੋ, ਜਿਹੜੀ ਗੱਲ ਆ ਨਾ, ਹੁਣ ਤਾਂ ਇਲੈਕਸ਼ਨ ਦੀ ਨਹੀਂ, ਅਸੀਂ ਤਾਂ ਲੜਾਈ ਲੜ ਰਹੇ ਯਾਰ। ਅਸੀਂ ਤਾਂ ਫਿਰ ਦਿੱਲੀ ਨੂੰ, ਜੇ ਰਹਿੰਦੀਆਂ ਮੰਗਾਂ ਨੇ, ਜੇ ਮੰਗਾਂ ਉਸ ਟਾਈਮ ਤੇ ਧੋਖਾ ਆ ਤੇ ਦਿੱਲੀ ਨੂੰ ਫਿਰ ਦਿੱਲੀ ਕੁਝ ਤਾਂ ਬਿਗਲ ਵਜਾਤਾ ਨਾ। ਤੁਹਾਡੇ ਯਾਦ ਆ ਜਦੋਂ ਪ੍ਰਵਿੰਦਰ ਸਿੰਘ ਝੋਟੇ ਵਾਲਾ ਮਸਲਾ ਉੱਠਿਆ ਸੀ, ਤੁਹਾਨੂੰ ਨੌਜਵਾਨਾਂ ਨੇ ਸਵਾਲ ਕਰੇ ਸੀ ਕਿ ਸਾਡੇ ਤੇ ਪਰਚੇ ਨੇ ਦਿੱਲੀ ਵਾਲੇ, ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ ਕਿਸਾਨ ਆਗੂਆਂ ਨੇ। ਤੁਹਾਡੇ ਤੇ ਸਵਾਲ, ਤੁਹਾਡੇ ਨਾਲ ਖੜ ਕੇ ਜਿਹੜੀ ਕਿ ਇੱਕ ਬਹਿਸਬਾਜ਼ੀ ਹੋਈ ਸੀ ਨੌਜਵਾਨਾਂ ਦੀ, ਪੰਜਾਬੀ ਲੋਕ ਚੈਨਲ ਤੇ ਹੋਈ ਆ ਉਹ ਗੱਲ। ਮੁੰਡੇ ਨੂੰ, ਉਸ ਲੜਕੇ ਨੂੰ ਫੋਨ ਕਰਦਾ ਰਿਹਾ, ਅੱਜ ਪੁੱਛ ਲਓ ਉਹਨੂੰ ਫੋਨ ਕੀਤੇ ਕਿ ਨਹੀਂ ਕੀਤੇ। ਅੱਗੇ ਗਾਂ ਵਕੀਲ ਦੇ ਨਾਲ ਵੀ ਗੱਲ ਕਰਾਈ। ਹੁਣ ਜਿਹੜੇ ਕੇਸ ਦਾ ਸਾਨੂੰ ਪਤਾ ਲੱਗੂਗਾ ਅਸੀਂ ਉਹ ਕਰਾਂਗੇ ਨਾ। ਜਿਹੜਾ ਉਹ ਨੌਜਵਾਨ ਮੇਰੇ ਕੋਲ ਆਇਆ ਸੀ, ਮੇਰੇ ਕੋਲ ਅੱਜ ਹੀ ਫੋਨ ਹੈ, ਉਹਨੂੰ ਪੁੱਛ ਲਓ ਵੀ ਤੈਨੂੰ ਸਰਸੇ ਨੇ ਫੋਨ ਕੀਤੇ ਕਿ ਨਹੀਂ ਕੀਤੇ, ਤੈਨੂੰ ਵਕੀਲ ਨੂੰ ਅੱਗੇ ਮਿਲਾਇਆ ਕਿ ਨਹੀਂ ਮਿਲਾਇਆ। ਅਸੀਂ ਤਾਂ ਜਿਹੜੀ ਲੜਾਈ ਆ, ਤੁਸੀਂ ਇਹ ਦੱਸੋ, ਬਲਦੇਵ ਸਿੰਘ ਸਰਸੇ ਤੇ ਸਵਾਲ ਕਰੋ, ਜੋ ਮਰਜ਼ੀ ਕਰੋ, ਰੱਜ ਕੇ ਕਰੋ, ਜਵਾਬ ਦੇਵਾਂਗਾ, ਦਲੀਲ ਨਾਲ ਜਵਾਬ ਦੇਵਾਂਗਾ। ਔਰ ਜੀਵਨ ਜਿਹੜਾ ਹੁਣ ਤੱਕ ਦਾ ਜਿਹੜਾ ਸੰਘਰਸ਼ ਹੈ, ਉਹ ਇੱਕ ਖੁੱਲ੍ਹੀ ਕਿਤਾਬ ਹੈ। ਅੱਜ ਤੱਕ ਨਾ ਬਾਦਲਾਂ ਤੋਂ ਡਰੇ ਆ, ਨਾ ਕਾਂਗਰਸ ਤੋਂ ਡਰੇ ਆ, ਨਾ ਆਪ ਤੋਂ ਡਰ ਰਹੇ ਆ, ਨਾ ਬੀਜੇਪੀ ਤੋਂ ਡਰੇ ਆ, ਨਾ ਹਰਿਆਣੇ 'ਚ ਰਹਿ ਕੇ ਨਾ ਉੱਥੋਂ ਡਰੇ ਆ। ਅੱਜ ਤੱਕ ਕੌਮ ਦੀ ਲੜਾਈ, ਜ਼ੁਲਮ ਦੇ ਖਿਲਾਫ ਲੜਦੇ ਆਏ ਆ ਤੇ ਅੱਗੇ ਰਹਿੰਦੀ ਜ਼ਿੰਦਗੀ ਲੜਦੇ ਰਹਾਂਗੇ। ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਜਿਹੜੀ ਕਿ ਗੱਲਬਾਤ ਸੀ ਕਿਸਾਨ ਆਗੂ ਬਲਦੇਵ ਸਿੰਘ ਸਰਸਾ ਦੇ ਨਾਲ ਕਰ ਰਹੇ ਸੀ। ਅੱਜ ਕਿਸਾਨ ਜੁੜੇ ਹੋਏ ਨੇ ਇੱਥੇ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਅਸੀਂ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਇੰਡੋਜ਼ ਟੀਵੀ ਤੇ। ਤਾਂ ਤੁਸੀਂ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਅਜਿਹਾ ਜਿਹੜਾ ਕਿ ਅੱਜ ਸਾਹਮਣੇ ਆਵੇਗਾ, ਕਿਉਂਕਿ ਕਿਸਾਨ ਆਗੂ ਅੱਜ ਫੇਰ ਗੱਲ ਕਰ ਰਹੇ ਨੇ ਕਿ ਦਿੱਲੀ ਵੱਲ ਕੂਚ ਕਰਨਾ। ਪਰ ਇੱਥੇ ਸਵਾਲ ਇਹ ਖੜੇ ਹੁੰਦੇ ਨੇ ਕਿ ਜਿਹੜੇ ਨੌਜਵਾਨ ਪਹਿਲਾਂ ਦਿੱਲੀ ਵੱਲ ਗਏ ਸੀ, ਉਹਨਾਂ ਦੇ ਜਿਹੜੇ ਪਰਚੇ ਨੇ ਉਹ ਹਲੇ ਪੈਂਡਿੰਗ ਪਏ ਨੇ। ਕੀ ਮਾਵਾਂ ਆਪਣੇ ਪੁੱਤਾਂ ਨੂੰ ਫੇਰ ਦੁਬਾਰਾ ਦਿੱਲੀ ਵੱਲ ਕੂਚ ਕਰਨ ਦੇਣਗੀਆਂ? ਕੀ ਉਹ ਬਾਪ ਜਿਹੜੇ ਆਪਣੇ ਪੁੱਤਾਂ ਦੀ ਪੈਰਵਾਈ ਕਰਦੇ ਰਹੇ, ਦੁਬਾਰਾ ਫੇਰ ਆਪਣੇ ਸੰਦ ਸੰਜੇੜੇ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਭੇਜਣਗੇ? ਇਹ ਸਵਾਲ ਨੇ ਜਿਹੜੇ ਇਹ ਹਮੇਸ਼ਾ ਇਹਨਾਂ ਕਿਸਾਨ ਆਗੂਆਂ ਤੇ ਖੜੇ ਹੁੰਦੇ ਰਹਿਣੇ ਨੇ।
ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਲਗਾਤਾਰ ਇੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤੇ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਇਹ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬੈਠਾਂ ਲੈਂਦੇ ਰਹੇ। ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ। ਕਿ ਮੈਂ ਉੱਥੇ ਉਦੋਂ ਇਹ ਸਵਾਲ ਤਾਂ ਰਹਿਣੇ ਹੀ ਆ। ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ। ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਹੋਣਾ ਤੁਹਾਡੇ ਯਾਦ ਹੋਣਾ ਕਿ ਉੱਥੇ ਮਾਈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਤੁਹਾਡੇ ਯਾਰ ਸਾਹਮਣੇ? ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ। 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ। ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ। ਇੱਥੇ ਸਮਝ ਸਾਡਾ ਇਤਿਹਾਸ ਪੜ੍ਹ ਲਓ। ਤਾਂ ਬਲਦੇਵ ਸਿੰਘ ਸਿਰਸਾ ਮੌਜੂਦ ਨੇ, ਕਿਸਾਨ ਆਗੂ ਨੇ। ਸਿਰਸਾ ਸਾਹਿਬ, ਅੱਜ ਫੇਰ ਇੱਥੇ ਪਹੁੰਚੇ ਹੋ। ਇੱਕ ਵੱਡਾ ਜਿਹੜਾ ਕਿ ਇਕੱਠ ਰੱਖਿਆ ਗਿਆ ਜੰਡਿਆਲੇ ਗੁਰੂ ਤੋਂ ਬਾਅਦ ਜਿਹੜੀ ਇਹ ਰੈਲੀ ਹੋ ਰਹੀ ਆ, ਕੀ ਲੱਗਦਾ ਵੀ ਸਫਲਤਾ ਮਿਲੂਗੀ? ਇਸ ਤੋਂ ਬਾਅਦ ਦਿੱਲੀ ਚੱਲੋ ਦਾ ਨਾਅਰਾ ਵੀ ਦੇ ਦਿੱਤਾ ਗਿਆ। ਬਿਲਕੁਲ। ਅੱਜ ਤੱਕ ਖਾਲਸਾ ਪੰਥ ਕਦੇ ਹਾਰਿਆ ਨਹੀਂ। ਪੰਜਾਬ ਉਹ ਸੂਬਾ ਹੈ ਜਿਸ ਪੰਜਾਬ ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ, ਮਹਿਮੂਦ ਗਜ਼ਨਵੀ ਵਰਗੇ ਇੱਥੇ ਹਮਲਾਵਰ ਹੋ ਕੇ ਆਉਂਦੇ ਸੀ ਭਾਰਤ ਵਿੱਚ, ਤੇ ਪੰਜਾਬ ਅੱਗੋਂ ਜਿਹੜਾ ਸੀ ਉਹਨਾਂ ਦੀ ਹਿੱਕ ਦੇ ਵਿੱਚ ਵੱਜਦਾ ਸੀ। ਤੇ ਜਦੋਂ ਭਾਰਤ ਦੇ ਵਿੱਚੋਂ ਇੱਥੇ ਬਹੁਤ ਕੁਛ ਇੱਥੋਂ ਲੁੱਟ-ਪੁੱਟ ਕਰਕੇ, ਮੰਦਰਾਂ ਦੀਆਂ ਮੂਰਤੀਆਂ ਤੋੜ ਕੇ, ਸੋਨੇ ਹੀਰੇ ਜਵਾਹਰਤ ਜਿਹੜੀਆਂ ਮੂਰਤੀਆਂ ਤੋੜ ਕੇ ਇੱਥੋਂ ਦੀਆਂ ਭਾਰਤ ਦੀਆਂ ਜਿਹੜੀਆਂ ਸੀ ਬਹੂ ਬੇਟੀਆਂ ਨੂੰ ਲੈ ਕੇ ਜਾਂਦਾ ਸੀ, ਤੇ ਪੰਜਾਬ ਦੇ ਲੋਕ ਉਹਨਾਂ ਨੂੰ ਛਡਾ ਕੇ ਬਾ ਇੱਜ਼ਤ ਘਰੋਂ ਘਰੀ ਪਹੁੰਚਾਉਂਦੇ ਸੀ। ਉਸ ਤੋਂ ਬਾਅਦ ਅੰਗਰੇਜ਼ ਆਏ। ਅੰਗਰੇਜ਼ ਵੀ ਭਾਰਤ ਤੇ 200 ਸਾਲ ਰਾਜ ਕਰਕੇ, ਲੇਕਿਨ ਪੰਜਾਬ 'ਚ 100 ਸਾਲ ਰਾਜ ਕੀਤਾ। ਉਹ ਵੀ ਸਾਡੇ ਜਿਹੜੇ ਗਦਾਰ ਸੀ, ਗਦਾਰਾਂ ਦੇ ਕਾਰਨ ਜਿਹੜਾ ਸੀ ਉਹ ਰਾਜ ਹੋਇਆ। ਲੇਕਿਨ ਪੰਜਾਬ ਨੇ ਅੰਗਰੇਜ਼ਾਂ ਨੂੰ ਵੀ ਆਣ ਪਾਈ। ਤੇ ਉਸ ਤੋਂ ਬਾਅਦ ਦਿੱਲੀ ਤਖਤ ਤੇ ਬੈਠੇ ਸਮੇਂ-ਸਮੇਂ ਦੇ ਹੁਕਮਰਾਨਾਂ ਨੇ, ਚਾਹੇ ਉਹ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਹੋਵੇ ਜਾਂ ਇੱਥੇ ਮੋਦੀ ਵਰਗੇ ਜਿਹੜੇ ਨੇ ਉਹ ਜ਼ਾਲਮ ਹੋਣ, ਉਹਨਾਂ ਦੇ ਨਾਲ ਵੀ ਜਦੋਂ ਉਹਨਾਂ ਨੇ ਇੱਥੇ ਪੰਜਾਬ ਦੇਸ਼ ਦੇ ਲੋਕਾਂ ਦੇ ਨਾਲ ਜਿਹੜਾ ਸੀ ਉਹ ਜ਼ਿਆਦਤੀਆਂ ਕੀਤੀਆਂ, ਕਾਲੇ ਕਾਨੂੰਨ ਬਣਾਏ, ਤੇ ਉਸ ਟਾਈਮ ਦੇ ਉੱਤੇ ਵੀ ਪੰਜਾਬ ਦੇ ਲੋਕ ਪੰਜਾਬ ਤੋਂ ਉੱਠੇ ਤੇ ਪੂਰੇ ਦੇਸ਼ ਦੇ ਲੋਕਾਂ ਨੂੰ ਆਪਣੇ ਕਲਾਹ ਵਿੱਚ ਲੈ ਕੇ ਤੇ ਟੱਕਰ ਦਿੱਤੀ ਤੇ ਉਹ 3 ਕਾਲੇ ਕਾਨੂੰਨ ਰੱਦ ਕਰਾਏ। ਪਰ ਅਫਸੋਸ ਕਿ ਉਸ ਟਾਈਮ ਤੇ ਸਾਡੇ ਵਿੱਚੋਂ ਕੁਝ ਸੱਜਣ, ਕਿਉਂਕਿ ਸਾਡੇ ਤੇ ਸਵਾਲ ਹੁੰਦੇ ਨੇ, ਲੋਕ ਵੀ ਸਾਡੇ ਤੇ ਕਰਦੇ ਨੇ, ਪ੍ਰੈਸ ਵਾਲੇ ਵੀ ਕਰਦੇ ਆ, ਤੇ ਇਸ ਕਰਕੇ ਕੁਝ ਸੱਜਣ ਜਿਹੜੇ ਉਸ ਟਾਈਮ ਦੇ ਉੱਤੇ ਇਲੈਕਸ਼ਨਾਂ ਕਰਕੇ ਭੱਜ ਆਏ ਉੱਥੋਂ, ਤੇ ਉਸ ਦੇ ਕਾਰਨ ਅੱਜ ਸਾਨੂੰ ਇਹ ਦੁਬਾਰਾ ਜਿਹੜਾ ਉਹ ਦਿੱਲੀ ਦੀ ਤਿਆਰੀ ਜਿਹੜੀ ਆ ਇਹ ਕੀਤੀ ਜਾ ਰਹੀ ਹੈ। ਕਿੰਨੀਆਂ ਜਥੇਬੰਦੀਆਂ ਦਾ ਜੋ ਇਕੱਠ ਹੈ ਇੱਥੇ, ਕਿਹਾ ਜਾ ਰਿਹਾ ਕਿ 18 ਜਥੇਬੰਦੀਆਂ ਨੇ, ਉੱਤਰੀ ਭਾਰਤ ਦੀਆਂ ਵੀ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਸ਼ਾਮਲ ਹੋਣ ਦੀ ਪੂਰੀ ਖਿੱਚੋਤਾਣ ਦੇ ਵਿੱਚ ਨੇ। ਦੁਬਾਰਾ ਦਿੱਲੀ ਦੇ ਵਿੱਚ ਜਿਹੜਾ ਮੋਰਚਾ ਉਹ ਲੱਗੇਗਾ। ਪਰ ਦਿੱਲੀ ਦੇ ਵਿੱਚ ਕੀ ਲੱਗਦਾ ਵੀ ਇਸ ਵਾਰ ਉਨੇ ਵੱਡੇ ਪੱਧਰ ਤੇ ਇਕੱਠ ਹੋਏਗਾ ਜੋ ਪਹਿਲਾਂ ਹੋਇਆ ਸੀਗਾ? ਦੇਖੋ, ਜਿਹੜੇ ਇਕੱਠ ਨੇ ਇਹ ਤਾਂ ਤੁਹਾਨੂੰ ਪਤਾ ਲੱਗੇਗਾ। ਤੁਸੀਂ ਅੱਜ ਦੇ ਇਕੱਠ ਤੇ ਵੇਖ ਲਓ, ਗੁਰੂ ਕੇ ਜੰਡਿਆਲੇ ਤੁਸੀਂ ਇਕੱਠ ਵੇਖਿਆ ਲੱਖਾਂ ਦੀ ਗਿਣਤੀ 'ਚ। ਅੱਜ ਤੁਸੀਂ ਵੇਖ ਲੈਣਾ ਕਿ ਉਦੋਂ ਵੀ ਵੱਡਾ ਇਕੱਠ। ਜਿਹੜੀਆਂ ਅੱਜ ਜਿਹੜਾ ਸਾਡੀਆਂ 2 ਫੋਰਮਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ, ਜਿਹੜਾ ਗੈਰ ਰਾਜਨੀਤਿਕ SKM ਆ, ਉਹ ਸਾਡੀਆਂ ਸਾਰੀਆਂ ਜਥੇਬੰਦੀਆਂ ਤੇ ਸਾਡੇ ਨਾਲ ਉੱਤਰੀ ਭਾਰਤ ਦੀਆਂ 18 ਕਿਸਾਨ ਜਥੇਬੰਦੀਆਂ, ਜਿਹਦੇ ਵਿੱਚ ਪੰਨੂ ਪੰਧੇਰ ਤੇ ਸਰਦਾਰ ਸਰਜੀਤ ਸਿੰਘ ਜਿਹੜਾ ਹੈਗਾ ਫੂਲ, ਇਹ ਵਿੱਚ ਜਿਹੜੀਆਂ ਨੇ ਸਾਰੀਆਂ ਨਾਲ ਇਹ ਰਲੀਆਂ ਨੇ। ਬਾਕੀ ਵੇਖੋ ਹੁਣ ਉਹਨਾਂ ਦੀ ਮਰਜ਼ੀ ਆ। ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਸਾਰਿਆਂ ਦੇ ਜ਼ੋਰ ਲੱਗ ਰਿਹਾ, ਉਹ ਕੀ ਕਰਦੇ ਨੇ ਕੀ ਨਹੀਂ, ਉਹਦੇ ਬਾਰੇ ਵੀ ਅਸੀਂ ਇੱਕ ਕਮੇਟੀ ਬਣਾਉਣ ਜਾ ਰਹੇ ਹਾਂ, ਤੇ ਉਹਦੇ ਵਿੱਚ ਵੀ ਕਮੇਟੀ ਬਣਾਈ ਜਾਏਗੀ। ਤੇ ਅਸੀਂ ਤੇ ਇਹ ਗੱਲ ਕਵਾਂਗੇ, ਪਰ ਇੱਕ ਗੱਲ ਜ਼ਰੂਰ ਦੇਖੀ ਜਾਏਗੀ ਕਿ ਜਿਨ੍ਹਾਂ ਲੋਕਾਂ ਨੇ ਪਿਛਲੇ ਸਮੇਂ ਦੇ ਵਿੱਚ ਉਸ ਚੱਲਦੇ ਅੰਦੋਲਨ ਦੇ ਵਿੱਚ ਸਰਕਾਰ ਦੇ ਨਾਲ
ਮਿਲੀ ਭੁਗਤ ਕਰਕੇ ਤੇ ਜਿਹੜੇ ਡੈਂਟ ਪਾਏ ਨੇ ਨਾ ਮੋਰਚੇ ਨੂੰ, ਉਹ ਦੁਬਾਰਾ ਉਹਨਾਂ ਤੋਂ ਸੁਚੇਤ ਰਿਹਾ ਜਾਵੇਗਾ। ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ, ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤਾਂ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਉਹ ਤਾਂ ਆਪ ਬੋਲ ਗਏ ਨੇ ਸਾਰੇ। ਜਿਨ੍ਹਾਂ ਨੇ ਰਾਜਨੀਤਿਕ ਪਾਰਟੀ ਬਣਾਈ ਉਹਨੇ ਵੀ ਕਹਿਤਾ ਮੇਰੇ ਨਾਲ ਧੋਖਾ ਕੀਤਾ ਗਿਆ, ਸਾਰਾ ਕੀਤਾ, ਉਹਨੇ ਤਾਂ ਆਪ ਬੋਲਤਾ। 26 ਜਨਵਰੀ ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਇਹ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬੈਠਾਂ ਲੈਂਦੇ ਰਹੇ ਜੀ। ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ, ਮੈਂ ਨੌਜਵਾਨਾਂ ਦੇ ਹੱਕ 'ਚ ਬੋਲਿਆ। ਔਰ ਸਾਰਿਆਂ ਨੇ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਅਸੀਂ ਮੋਰਚਾ ਜਿਹੜਾ ਹੈ ਉਹ ਸਮੁੱਚੇ ਤੌਰ ਦੇ ਉੱਤੇ ਇੱਥੇ ਲੜਨ ਵਾਸਤੇ ਆਏ, ਇੱਥੇ ਕਿਸੇ ਇੱਕ ਜਥੇਬੰਦੀ ਦਾ ਨਹੀਂ। ਨੌਜਵਾਨ ਸਾਡੇ ਸੀ, ਨੌਜਵਾਨਾਂ ਨੇ ਸਾਡੇ ਅੱਗੇ ਹੋ ਕੇ ਲੜਾਈ ਆ। ਅੱਜ ਵੀ ਹੁਣ ਨੌਜਵਾਨ ਸਾਡੇ ਨਾਲ ਨੇ। ਇਹ ਗੱਲ ਮੈਂ ਤਾਂ ਉਦੋਂ ਵੀ ਸੀ ਤੇ ਅੱਜ ਵੀ ਆ, ਉਸੇ ਗੱਲ ਤੇ। ਉਦੋਂ ਤੁਸੀਂ ਮੇਰੇ ਤੇ ਸਵਾਲ ਨਹੀਂ ਕਰਦੇ ਰਹੇ ਕਿ ਮੈਂ ਉੱਥੇ ਉਦੋਂ। ਇਹ ਸਵਾਲ ਤਾਂ ਰਹਿਣਾ ਹੀ ਆ, ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ। ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਤੁਹਾਡੇ ਯਾਦ ਹੋਣਾ ਕਿ ਉੱਥੇ ਮਾਈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਮੈਂ ਉਹ ਬੰਦਾ, ਮੈਂ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਉੱਥੇ ਤੁਹਾਡੇ ਯਾਰ ਸਾਹਮਣੇ। ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ, 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਦੇਖੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ। ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ। ਇੱਥੇ ਸਮੇਂ ਦੇ ਤੁਹਾਡਾ ਇਤਿਹਾਸ ਪੜ੍ਹ ਲਓ, ਗੁਰੂ ਕਾਲ ਸਮੇਂ ਦੇ ਵਿੱਚ ਵੀ ਬਹੁਤ ਕੁਝ ਹੁੰਦਾ ਰਿਹਾ। ਜਿਹੜੇ ਅੱਜ ਜਿਹੜੀ ਲੜਾਈ ਆ ਉਹ ਸਾਡੀ ਪੂਰੇ ਦੇਸ਼ ਦੇ ਲੋਕਾਂ ਦੀ ਲੜਾਈ ਆ। ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਦੀ ਜਿੱਥੇ ਲੜਾਈ ਆ, ਉੱਥੇ ਸਾਡੇ ਇਤਿਹਾਸ ਦੀ ਲੜਾਈ ਆ। ਤੁਸੀਂ ਮੈਨੂੰ ਇਹ ਦੱਸੋ ਵੀ ਅੱਜ ਸਾਡਾ ਇਤਿਹਾਸ ਆ ਜਿਹੜਾ ਪੰਜਾਬ ਦਾ, ਉਹਨੂੰ ਪੰਜਾਬ ਦੇ ਇਤਿਹਾਸ ਨੂੰ ਕੌਣ ਵਿਗਾੜ ਰਿਹਾ? ਕੌਣ ਵਿਗਾੜ ਰਿਹਾ? ਇਹ ਵੇਖਣਾ ਪਵੇਗਾ। ਅੱਜ ਪੰਜਾਬ ਦੇ ਸਕੂਲਾਂ ਵਿੱਚ ਸਿੱਖ ਇਤਿਹਾਸ ਨੂੰ, ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਯਾਰ ਕਿਤਾਬਾਂ ਲਿਖੀਆਂ ਜਾ ਰਹੀਆਂ ਨੇ। ਪੰਜਾਬ ਸਿੱਖ ਕੌਮ ਦਾ ਜਿਹੜਾ ਹੈ ਉਹ ਧੁਰਾ ਹੈ। ਪੰਜਾਬ ਸਕੂਲ ਸਿੱਖਿਆ ਵਿਭਾਗ ਸਾਡਾ ਇਹ ਜਿਹੜਾ ਵਿਦਿਅਕ ਅਦਾਰਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸਾਡੀ ਜਿਹੜੀ ਆ ਇਹ ਧਾਰਮਿਕ ਸੰਸਥਾ ਹੈ। ਲੇਕਿਨ ਸਾਡੀ ਧਾਰਮਿਕ ਸੰਸਥਾ ਜਿਹਨੇ ਗੁਰੂ ਕੀ ਗੋਲਕ ਦੇ ਨਾਲ ਗੁਰਦੁਆਰਿਆਂ ਦੀ ਸੇਵਾ ਸੰਭਾਲ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਸੀ, ਉਹਨਾਂ ਜਿਨ੍ਹਾਂ ਨੇ ਗਰੀਬਾਂ ਦੀ ਜਿਹੜੀ ਸੀ ਉਹ ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਸੀ ਉਹ ਕਰਨੀ ਸੀ, ਉਹਨੇ ਵੀ ਅੱਜ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ, ਨੌਕਰਾਨੀ ਦੇ ਪੇਟੋਂ ਬੱਚੇ ਜੰਮਣ ਵਾਲੇ, ਆਤਮ ਹੱਤਿਆ ਕਰਨ ਵਾਲੇ ਕਰਕੇ ਲੈ ਕੇ ਤੇ ਕਿਤਾਬਾਂ ਪਬਲਿਸ਼ ਕਰਤੀਆਂ ਨੇ। ਕੋਈ ਬੋਲਿਆ? ਕੌਣ ਬੋਲਿਆ ਅੱਜ ਤੱਕ? ਦੱਸੋ ਮੈਨੂੰ ਜ਼ਰਾ। ਇਸੇ ਤਰ੍ਹਾਂ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ 4 ਮਹੀਨੇ ਉੱਥੇ ਧਰਨਾ ਰਿਹਾ। ਕੌਣ ਬੋਲਿਆ? ਇਹੀ ਜਥੇਬੰਦੀਆਂ ਜਿਹੜੀਆਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਅਸੀਂ ਜਿਹੜੇ ਗੈਰ ਰਾਜਨੀਤਿਕ ਹੈ ਅਸੀਂ ਚੱਲਦੇ ਰਹੇ ਹਾਂ। ਤੇ ਦੂਸਰੇ ਅੱਜ ਜਿਹੜੀਆਂ ਮਸਲਾ ਹੱਲ ਹੋ ਗਿਆ। ਉਹ ਕਿਹੜਾ? ਤੁਸੀਂ ਦੇਖੋ ਕਿ ਉਹ ਮਸਲਾ ਅਜੇ ਮੈਂ ਲੜਾਈ ਲੜ ਰਿਹਾ ਹਾਂ, ਮੈਂ ਪਿੱਛੇ ਨਹੀਂ ਹਟਿਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਉਹਦੇ ਸੰਬੰਧ ਵਿੱਚ 23 ਸਤੰਬਰ 2022 ਦੇ ਵਿੱਚ ਵੀ ਅਸੀਂ ਉੱਥੇ ਮੋਰਚਾ ਲਾਇਆ। ਆ ਹੁਣ ਫਿਰ ਅਸੀਂ ਜਿਹੜਾ ਸੀ ਉਹ ਅਕਤੂਬਰ ਦੇ ਵਿੱਚ ਫਿਰ ਅਸੀਂ ਜਿਹੜਾ ਉੱਥੇ ਧਰਨੇ ਦਿੱਤੇ ਨੇ। ਉਹਦੇ ਵਿੱਚ ਅਜੇ ਵੀ ਜਿਹੜੀਆਂ ਪਿਛਲੀਆਂ ਸ਼ਕਤੀਆਂ ਨੇ, ਅਜੇ ਸ਼੍ਰੋਮਣੀ ਕਮੇਟੀ ਨੇ ਜਿਹੜੀ ਕਿਤਾਬ ਪਬਲਿਸ਼ ਕੀਤੀ ਆ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ। ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਥੋੜ੍ਹੀਆਂ ਜਿਹਾ ਲੈਣਾ ਕੱਟ ਕੇ ਉਹਨਾਂ ਨੇ ਤੇ ਬਾਕੀ ਉਹੀ ਕਿਤਾਬਾਂ ਜਿਹੜੀਆਂ ਪੜ੍ਹਾਈਆਂ ਜਾ ਰਹੀਆਂ ਨੇ। ਇਹ ਕਿਉਂ ਪੜ੍ਹਾਈਆਂ ਜਾ ਰਹੀਆਂ ਨੇ? ਸਿਰਫ ਇਸ ਕਰਕੇ ਕਿ ਪੰਜਾਬ ਨੇ ਗੁਰੂ ਕਾਲ ਸਮੇਂ ਤੋਂ ਲੈ ਕੇ ਅੱਜ ਤੱਕ ਸਾਡੇ ਗੁਰੂ ਸਾਹਿਬਾਨ ਨੇ, ਜੋ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਉਸ ਵਕਤ ਰਾਜੇ ਸ਼ੀਂਹ ਮੁਕੱਦਮ ਕੁੱਤੇ ਉਸ ਵਕਤ ਦੇ ਰਾਜਿਆਂ ਨੂੰ ਕਿਹਾ ਸੀ। ਤੇ ਇਸੇ ਗੱਲ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ 10 ਗੁਰੂ ਸਾਹਿਬਾਨ ਦਾ ਇਤਿਹਾਸ ਹੈ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਮਨੁੱਖ ਨੂੰ ਲੜਨ ਦੀ ਇੱਕ ਇਜਾਜ਼ਤ ਦਿੱਤੀ। ਪਰ ਅਫਸੋਸ ਕਿ ਜਿਹੜਾ ਇਤਿਹਾਸ ਅਸੀਂ ਅੱਗੇ ਆਪਣੇ ਬੱਚਿਆਂ ਨੂੰ ਦੇਣਾ ਸੀ, ਉਸ ਇਤਿਹਾਸ ਨੂੰ ਕਿਉਂ ਵਿਗਾੜਿਆ ਜਾ ਰਿਹਾ? ਇਹ ਸਾਰਾ ਦਿੱਲੀ ਦੇ ਇਸ਼ਾਰੇ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਤੇ ਬਾਦਲ ਚੰਡਾਲ ਚੌਂਕੜੀ ਦਾ ਕਬਜ਼ਾ ਉਹਨਾਂ ਲੋਕਾਂ ਨੇ, ਔਰ 1997 ਦੇ ਵਿੱਚ ਜਦੋਂ ਬਾਦਲ ਚੰਡਾਲ ਚੌਂਕੜੀ ਦੀ ਪੰਜਾਬ ਦੇ ਵਿੱਚ ਸਰਕਾਰ ਸੀ, 1997 ਤੋਂ ਲੈ ਕੇ 17 ਤੱਕ ਉਹ ਕਿਤਾਬਾਂ ਨੋਟੀਫਾਈ ਕਰਕੇ ਪੜ੍ਹਾਈਆਂ ਗਈਆਂ ਤੇ ਉਹਨਾਂ ਦੀ ਲੜਾਈ ਅਸੀਂ ਲੜ ਰਹੇ ਹਾਂ। ਕੌਣ ਲੜ ਰਿਹਾ? ਤੁਸੀਂ ਬਾਦਲ ਸਰਕਾਰ ਦੀ ਗੱਲ ਕਰੀਏ, ਜਥੇਦਾਰ ਕੌਂਕੇ ਸਾਹਿਬ ਵਾਲਾ ਬੜਾ ਵੱਡਾ ਮੁੱਦਾ ਹੈਗਾ ਤੁਹਾਡਾ। ਦੇਖੋ ਮੇਰੀ ਗੱਲ ਸੁਣੋ, ਮੈਂ ਇੱਕ ਜਥੇਦਾਰ ਗੁਰਦੇਵ ਸਿੰਘ ਕੌਂਕੇ, ਕਾਰਜਕਾਰਨੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ,
ਔਰ ਉਹਨਾਂ ਦੀ ਕੁਰਬਾਨੀ, ਸੰਤ ਜਰਨੈਲ ਸਿੰਘ ਦੀ ਕੁਰਬਾਨੀ, ਉਹਦੇ ਨਾਲ ਦੇ ਸ਼ਹੀਦਾਂ ਦੀ ਕੁਰਬਾਨੀ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ। ਇਹ ਠੀਕ ਹੈ ਕਿ ਰੁਤਬੇ ਦੇ ਹਿਸਾਬ ਨਾਲ ਭਾਈ ਗੁਰਦੇਵ ਸਿੰਘ ਕਾਉਂਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਕਿਹਨਾਂ ਨੇ ਕਤਲ ਕਰਾਇਆ? ਬਾਦਲਾਂ ਨੇ ਨਹੀਂ ਕਰਾਇਆ। ਅੱਜ ਉਹਨਾਂ ਨੂੰ ਚਿੱਤਨੇ, ਅੱਜ ਤਰ੍ਹਾਂ ਦੇ ਉਹਨਾਂ ਦੇ ਜਿਹੜੇ ਤੋਤੇ ਨੇ ਉਹ ਕਈ ਤਰ੍ਹਾਂ ਦੀਆਂ ਬੋਲੀਆਂ ਬੋਲਦੇ ਨੇ। ਪਰ ਮੇਰਾ ਇੱਕ ਯਾਰ ਸਵਾਲ ਹੋਰ ਹੈ, ਇਸ ਤੋਂ ਵੱਡਾ ਸਵਾਲ ਹੈ। ਬਗਰਾੜੀ ਮੋਰਚਾ ਵੀ ਲੱਗਿਆ, ਉੱਥੇ ਸਮਾਪਤ ਵੀ ਹੋ ਗਿਆ। ਇੱਕ ਮਿੰਟ, ਉੱਥੇ ਕੋਈ ਉਪਾਧੀ ਮਿਲੀ, ਕੋਈ ਪ੍ਰਾਪਤੀ ਹੋਈ? ਇੱਕ ਮਿੰਟ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਗੱਲ ਸੁਣੀ ਦੀ ਹੁੰਦੀ ਆ ਵੀ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ, ਅੰਗ ਕਰਕੇ ਪਾੜੇ ਗਏ, ਗਲੀਆਂ 'ਚ ਖਿਲਾਰੇ ਗਏ, ਮੋਰਚੇ ਲੱਗੇ, ਮੰਗ ਕਰਨ ਵਾਲੇ ਉੱਤੇ ਗੋਲੀਆਂ ਚੱਲੀਆਂ, ਜੇਲ੍ਹਾਂ 'ਚ ਗਏ, ਪਰਚੇ ਵੀ ਸਿੰਘਾਂ ਤੇ ਹੋਏ। ਮੈਂ ਇਸ ਮੋਰਚੇ ਦੀ ਗੱਲ ਨਹੀਂ ਕਰ ਰਿਹਾ, ਮੈਂ ਬਗਰਾੜੀ ਕਾਂਡ ਦੀ ਗੱਲ ਕਰ ਰਿਹਾ, ਜੋ ਕਿ 2015 ਬਾਦਲਾਂ ਦੀ ਸਰਕਾਰ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੁੰਦਾ ਹੈ। ਪਿੱਛੇ ਜੇ ਖਬਰਾਂ ਆਈਆਂ, ਉਹ ਕਹਿੰਦੇ ਕਿ ਜਿਹੜੀ ਅਸਾਲਟ ਸੀ, ਜਿਹੜੀ SLR ਸੀਗੀ, ਉਹ ਖੋਹੀ ਗਈ ਸੀ। ਜਥੇਬੰਦੀ ਜਿਹੜੇ ਉੱਥੇ ਧਰਨਾ ਦੇ ਰਹੇ ਸੀ, ਧਰਨਾਕਾਰੀਆਂ ਦੇ ਵੱਲੋਂ ਖੋਹੀ ਗਈ ਸੀ। ਖਾਲਸਾ ਜੀ, ਮੈਂ ਉਸ ਤੋਂ ਅੱਗੇ ਜਾ ਰਿਹਾ ਯਾਰ, ਗੱਲ ਤਾਂ ਪੂਰੀ ਹੋ ਲੈਣ ਦਿਓ, ਫਿਰ ਤੁਸੀਂ ਸਵਾਲ ਕਰ ਲਿਓ ਆਪਣਾ। ਮੈਂ ਗੱਲ ਇਹ ਕਰ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਣੇ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਕਰਕੇ ਅੰਗ ਕਰਕੇ ਗਲੀਆਂ 'ਚ ਖਿਲਾਰੇ ਜਾਣੇ, ਉਹਨਾਂ ਦਾ ਇਨਸਾਫ ਮੰਗਣ ਵਾਲਿਆਂ ਤੇ ਗੋਲੀਆਂ ਚੱਲਣੀਆਂ, ਪਰਚੇ ਵੀ ਸਿੰਘਾਂ ਤੇ ਹੋਣੇ, ਭਾਈ ਗੁਰਦੇਵ ਸਿੰਘ ਕਾਉਂਕੇ ਵਰਗੇ, ਜਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਹੋਣਾ, ਉਸ ਤੋਂ ਬਾਅਦ ਸਿੰਘਾਂ ਨੂੰ ਹਰਨਾ। ਅੱਜ ਭਾਈ ਜਗਤਾਰ ਸਿੰਘ ਹਵਾਰਾ ਵਰਗੇ, ਅਸੀਂ ਤਾਂ ਇਹ ਗੱਲ ਕਰਦੇ ਹਾਂ ਵੀ ਇਕੱਲੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਹੋਣੀ ਚਾਹੀਦੀ। ਭਾਰਤ ਦੇ ਵਿੱਚ ਜਿੰਨੇ ਵੀ ਲੋਕ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਨੇ, ਪੂਰੀਆਂ ਕਰ, ਜਿਨ੍ਹਾਂ ਨੇ ਦਿੱਤੀਆਂ ਹੋਈਆਂ ਅਦਾਲਤਾਂ ਵੱਲੋਂ ਸਜ਼ਾ ਪੂਰੀਆਂ ਕਰ ਲਈਆਂ, ਸਾਰੇ ਰਿਹਾ ਹੋਣੇ ਚਾਹੀਦੇ। ਪਰ ਮੈਂ ਜਿਹੜੀ ਗੱਲ ਕਰ ਰਿਹਾ ਹੋਰ ਕਰ ਰਿਹਾ। ਮੇਰਾ ਕਹਿਣ ਤੋਂ ਭਾਵ ਆ ਵੀ ਜਿਸ ਬਾਦਲ ਚੰਡਾਲ ਚੌਂਕੜੀ ਗੁਰੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ਼ ਰਹਿ ਕੇ ਗੁਰੂ ਸਾਹਿਬਾਂ ਦੇ ਕਿਤਾਬ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਅਸਲਾ ਵੱਡਾ, ਜਿਨ੍ਹਾਂ ਨੇ ਗੁਰੂਆਂ ਨੂੰ ਨਹੀਂ ਬਖਸ਼ਿਆ, ਜਿਨ੍ਹਾਂ ਦੀ ਸਰਕਾਰ ਵਿੱਚ ਪੰਜਾਬ ਦੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜੋ ਕਿਤਾਬਾਂ ਪੜ੍ਹਾਈਆਂ ਗਈਆਂ, ਉਹ 'ਚ ਗੁਰੂ ਸਾਹਿਬਾਂ ਨੂੰ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖੀਆਂ ਗਈਆਂ। ਕੌਣ ਬੋਲਿਆ ਉਹਨਾਂ ਤੇ? ਕੌਣ ਬੋਲਿਆ? ਦੱਸੋ ਨਾ। ਅਸੀਂ ਤਾਂ ਬੋਲੇ ਹਾਂ, ਅਸੀਂ ਤਾਂ ਤੁਹਾਡੇ ਕੋਲ ਆਉਂਦੇ ਰਹੇ ਹਾਂ, ਅਸੀਂ ਤਾਂ ਬੋਲੇ ਹਾਂ। ਕਰਦਾ ਤੁਸੀਂ ਪ੍ਰੈਸ ਵਾਲੇ, ਤੁਹਾਡੀ ਕਾਕਾ ਜੀ ਮੈਂ ਬੇਨਤੀ ਕਰਦਾ, ਤੁਹਾਡੇ ਤੇ ਯਾਰ ਜਿਹੜਾ ਸੋਸ਼ਲ ਮੀਡੀਆ ਵਾਲਾ, ਲੜਕੀਆਂ ਤੱਕ ਉੱਥੇ 13 ਮਹੀਨੇ ਰਹੀਆਂ, ਕੁਆਰੀਆਂ ਲੜਕੀਆਂ, ਨੌਜਵਾਨ ਲੜਕੀਆਂ ਜਿਹੜੀਆਂ ਮੋਰਚੇ 'ਚ ਰਹੀਆਂ, ਤੁਸੀਂ ਸਾਰੇ ਰਹੇ। ਤੁਹਾਡੀ ਬਦੌਲਤ ਹੀ ਦੁਨੀਆ ਦੇ ਲੋਕ ਉਸ ਮੋਰਚੇ ਦੇ ਨਾਲ ਆ ਕੇ ਜੁੜੇ, ਭਾਰਤ ਦੇ ਪੂਰੇ ਲੋਕ ਜੁੜੇ, ਤਾਂ ਹੀ ਮੋਦੀ ਦੀ ਧੌਣ ਚੋਂ ਕਿੱਲਾ ਕੱਢਿਆ ਸੀ। ਮੈਂ ਜਿਹੜੀਆਂ ਜਥੇਬੰਦੀਆਂ ਜਿਹੜੇ ਅੱਜ ਆ ਗੱਲ ਕਰਦੇ ਨੇ, ਅੱਜ ਫਿਰ ਆ ਰਿਹਾ ਨਾ, ਪੰਥ ਦੀ ਗੱਲ ਕਰ ਰਿਹਾ ਨਾ, ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਅੱਜ ਬਾਦਲ ਨੂੰ ਫਿਰ ਅੱਗੇ ਲਿਆਉਣ ਦੀਆਂ ਵਿਉਂਤਾਂ ਬਣਾ ਰਹੇ ਨੇ। ਪਿੰਡਾਂ ਦੇ ਵਿੱਚ ਜਿਹੜੇ ਉਹਨਾਂ ਦੇ ਦੁੰਬ ਛੱਲੇ ਜਿਹੜੇ ਬੋਲਦੇ ਨੇ, ਉਹਨਾਂ ਦੇ ਤਲੇ ਚੱਟ ਅੱਜ ਫਿਰ ਬਾਦਲ ਨੂੰ ਕਹਿੰਦੇ ਨੇ, ਜਾਂ ਉਹਨੇ ਤੋਂ ਤੇ ਅੱਜ ਹੀ ਤੁਸੀਂ ਬਾਦਲ ਦੇ ਸਵਾਲ ਕਰਦੇ ਹੋ, ਤੁਸੀਂ ਮਨੁੱਖੀ ਅਧਿਕਾਰ ਸੰਗਠਨ ਦੇ ਸਵਾਲ ਕਿਉਂ ਨਹੀਂ ਕਰਦੇ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਮੇਰਾ ਕਹਿਣ ਤੋਂ ਭਾਵ ਆ ਵੀ ਜਿਨ੍ਹਾਂ ਨੇ ਗੁਰੂ ਸਾਹਿਬਾਂ ਨੂੰ ਯਾਰ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਆਪਾਂ ਉਹਨਾਂ ਤੋਂ ਇਨਸਾਫ ਭਾਲਦੇ ਹਾਂ। ਕਿਵੇਂ ਇਨਸਾਫ ਦੇਣਗੇ ਉਹ? ਇੱਥੇ ਕੌਮ ਨੂੰ ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਹੈਗੀ ਨਾ, ਅੱਜ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਾਂ ਦਿੱਲੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਸੈਂਟਰ ਦੇ ਵਿੱਚ ਗੱਲ ਕੀਤੀ ਜਾਵੇ, BJP ਦੀ ਸਰਕਾਰ ਆ। ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਨਾ। ਦੇਖੋ ਮੇਰੀ ਗੱਲ ਸੁਣੋ, ਦਿੱਲੀ ਤਖਤ ਤੇ ਬੈਠਾ, ਚਾਹੇ ਉੱਥੇ ਔਰੰਗਾ ਬੈਠਾ, ਚਾਹੇ ਉੱਥੇ ਅੰਗਰੇਜ਼ ਆ ਕੇ ਬੈਠੇ ਨੇ, ਚਾਹੇ ਉੱਥੇ ਆ ਕੇ ਦਿੱਲੀ ਤਖਤ ਦੇ ਉੱਤੇ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਬੈਠੀ ਆ, ਜਾਂ ਉੱਥੇ ਮੋਦੀ ਬੈਠਾ, ਕੋਈ ਵੀ ਬੈਠਾ, ਕੀ ਤੁਸੀਂ ਭਗਵੰਤ ਮਾਨ ਹੋਰਾਂ ਨੂੰ ਇਹ ਸਮਝਦੇ ਹੋ ਵੀ ਇਹ ਉਹਨਾਂ ਦੇ ਕਹਤੇ ਨਹੀਂ ਚੱਲਦੇ? ਦਿੱਲੀ ਤਖਤ ਤੇ ਬੈਠੇ ਲੋਕਾਂ ਨੇ ਅੱਜ ਤੱਕ ਘੱਟ ਗਿਣਤੀਆਂ ਨਾਲ, ਖਾਸ ਕਰਕੇ ਪੰਜਾਬ ਦੇ ਨਾਲ, ਉਹਨਾਂ ਨੇ ਜਿਹੜਾ ਸਾਡਾ ਇਤਿਹਾਸ ਵਿਗਾੜਿਆ, ਇਸੇ ਕਰਕੇ ਵਿਗਾੜਿਆ ਵੀ ਇਹ ਜਿਹੜਾ ਪੰਜਾਬ ਦੇ ਲੋਕ ਨੇ ਆਪਣਾ ਇਤਿਹਾਸ ਪੜ੍ਹ ਕੇ, ਪੀੜ੍ਹੀ ਦਰ ਪੀੜ੍ਹੀ ਇਹਨਾਂ ਦੇ ਬੱਚੇ ਪੜ੍ਹ ਕੇ ਹੁਣ ਤੱਕ ਇਹ ਲੜਾਈਆਂ ਲੜਦੇ ਆ ਤੇ ਅੱਗੇ ਵੀ ਲੜਨਗੇ, ਜਿਸ ਕਰਕੇ ਸਾਡੇ ਇਤਿਹਾਸ ਨੂੰ ਖਤਮ ਕੀਤਾ। ਫਿਰ ਆਊ ਕੌਣ ਪੰਜਾਬ ਦੇ ਵਿੱਚ? 2024 ਵੀ ਆ ਰਿਹਾ, ਆਊ ਕੌਣ ਪੰਜਾਬ ਦੇ ਵਿੱਚ? ਕਿਉਂਕਿ ਪੰਜਾਬ ਨੇ ਤਿੰਨੇ ਪਾਰਟੀਆਂ ਦੇਖ ਲਈਆਂ, ਕਾਂਗਰਸ ਦੇਖ ਲਈ, ਅਕਾਲੀ ਦੇਖ ਲਏ, ਆਮ ਆਦਮੀ ਪਾਰਟੀ ਦੇਖ ਲਈ, BJP ਸੈਂਟਰ ਦੇ ਵਿੱਚ ਦੇਖ ਲਈ ਆ ਪੰਜਾਬ ਦੇ ਲੋਕਾਂ ਨੇ। ਫਿਰ ਚਾਹੁੰਦੇ ਕਿਹਨੂੰ ਹੋ ਵੀ ਕਿਹੜਾ ਬੰਦਾ ਆ ਸਕਦਾ ਇੱਥੇ, ਕਿਹੜਾ ਸੱਚਾ ਸੁੱਚਾ ਹੈਗਾ? ਕਿਸਾਨ ਆਗੂ ਸੀ, ਉਹ ਉੱਥੋਂ ਉੱਠ ਕੇ ਆ ਗਏ ਆ ਦਿੱਲੀ ਦੇ ਵਿੱਚੋਂ। ਜਦੋਂ ਉੱਥੇ ਮੀਟਿੰਗਾਂ ਚੱਲਦੀਆਂ ਸੀ ਨਾ, ਤੇ ਉੱਥੇ ਵੀ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਸਾਨੂੰ ਇੱਕ ਇੰਪ੍ਰੈਸ਼ਰ ਗਰੁੱਪ, ਜਿਹੜੀ ਤੁਸੀਂ ਕਿਹਾ ਵੀ ਕੌਣ ਆਏਗਾ, ਇਹ ਲੋਕਾਂ ਨੇ ਵੇਖਣਾ। ਪਰ ਸਾਡੀ ਇਹ ਸੋਚ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਾਡੀ ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਗੈਰ ਰਾਜਨੀਤਿਕ ਨੇ, ਸਾਡੀ ਇਹ ਸੋਚ ਹੈ ਕਿ ਅਸੀਂ ਇੰਪ੍ਰੈਸ਼ਰ ਗਰੁੱਪ ਬਣਾ ਕੇ ਰੱਖਣਾ।
ਅਸੀਂ ਜਿਹੜੇ ਗਰੁੱਪ ਦੀ ਤੁਸੀਂ ਗੱਲ ਕਰਦੇ ਹੋ, ਜੂਝ ਦਾ ਪੰਜਾਬ ਬਣਿਆ ਸੀਗਾ, ਉਹ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਇੱਕ ਜਥੇਬੰਦੀ ਤਿਆਰ ਕੀਤੀ ਗਈ ਸੀ ਜੂਝ ਦਾ ਪੰਜਾਬ, ਕਿ ਸਾਡਾ ਪ੍ਰੈਸ਼ਰ ਗਰੁੱਪ ਆ, ਜਿਸ ਦੇ ਵਿੱਚ ਮਤੋਜ਼ ਮਾਨ, ਬੱਬੂ ਮਾਨ ਜਿਹੜੇ ਕਿ ਵੱਡੇ ਦਿੱਗਜ ਕਲਾਕਾਰ ਸੀ, ਉਹ ਵੀ ਸ਼ਾਮਲ ਸੀ। ਮੈਂ ਆਪਣੀ ਗੱਲ ਕਰਦਾ, ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਬਹੁਤ ਲੋਕ ਰਹਿੰਦੇ ਨੇ, ਬਹੁਤ ਜਥੇਬੰਦੀਆਂ ਨੇ। ਸਾਡਾ ਇੱਕ ਤੁਹਾਡੇ ਨਾਲ ਵਾਅਦਾ, ਮੈਂ ਅੱਜ ਬੋਲ ਰਿਹਾ, ਜੇ ਤਾਂ ਬਲਦੇਵ ਸਿੰਘ ਸਰਸਾ ਜਾਂ ਜਗਜੀਤ ਸਿੰਘ ਡੱਲੇਵਾਲ ਅਸੀਂ ਇਲੈਕਸ਼ਨਾਂ 'ਚ ਆਵਾਂਗੇ ਤੇ ਫਿਰ ਤਾਂ ਸਾਡੇ ਨਾਲ ਗੱਲ ਕਰਿਓ। ਅਸੀਂ ਚਾਹੁੰਦੇ ਹਾਂ ਕਿ ਇੰਪਰੈਸ਼ਰ ਗਰੁੱਪ ਰੱਖਣਾ ਚਾਹੀਦਾ। ਜਿੰਨਾ ਚਿਰ ਅਸੀਂ ਉੱਥੇ ਗੱਲ ਕਹਿੰਦੇ ਸਾਂ ਕਿ ਮਿਸ਼ਨ ਪੰਜਾਬ ਨਾ ਬਣਾਓ, ਮਿਸ਼ਨ ਯੂਪੀ ਬਣਾਓ, ਯੂਪੀ ਚੱਲੋ। ਜੇ 2022 ਦੇ ਵਿੱਚ ਤੁਸੀਂ ਯੂਪੀ ਦੇ ਵਿੱਚ ਬੀਜੇਪੀ ਨੂੰ ਹਰਾ ਦਿੰਦੇ ਹੋ ਤੇ ਜਿਹੜੀਆਂ 2024 ਦੀਆਂ ਇਲੈਕਸ਼ਨ ਹੈ, ਜੇ ਕਿਸੇ ਨੇ ਇਲੈਕਸ਼ਨ ਲੜਨੀ ਹੋਵੇਗੀ ਤੇ ਉਸ ਟਾਈਮ ਤੇ ਪਾਰਲੀਮੈਂਟ ਦੇ ਵਿੱਚ ਲਿਆਓ। ਪਰ ਉਸ ਟਾਈਮ ਤੇ ਸਾਡੀ ਗੱਲ ਨਹੀਂ ਮੰਨੀ ਤੇ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਤੇ ਫਿਰ ਉਹਨਾਂ ਦਾ ਹਾਲ ਕੀ ਹੋਇਆ? ਲੋਕਾਂ ਨੇ ਹੁਣ ਬਣਾ ਲਓ ਮਿਸ਼ਨ ਯੂਪੀ, ਹੁਣ ਬਣਾ ਲਓ। ਹੁਣ ਕਿਉਂ ਜਿਹੜੇ ਤਾਂ ਅਸੀਂ ਤਾਂ ਵੇਖੋ ਜਿਹੜੀ ਗੱਲ ਆ ਨਾ, ਹੁਣ ਤਾਂ ਇਲੈਕਸ਼ਨ ਦੀ ਨਹੀਂ, ਅਸੀਂ ਤਾਂ ਲੜਾਈ ਲੜ ਰਹੇ ਯਾਰ। ਅਸੀਂ ਤਾਂ ਫਿਰ ਦਿੱਲੀ ਨੂੰ, ਜੇ ਰਹਿੰਦੀਆਂ ਮੰਗਾਂ ਨੇ, ਜੇ ਮੰਗਾਂ ਉਸ ਟਾਈਮ ਤੇ ਧੋਖਾ ਆ ਤੇ ਦਿੱਲੀ ਨੂੰ ਫਿਰ ਦਿੱਲੀ ਕੁਝ ਤਾਂ ਬਿਗਲ ਵਜਾਤਾ ਨਾ। ਤੁਹਾਡੇ ਯਾਦ ਆ ਜਦੋਂ ਪ੍ਰਵਿੰਦਰ ਸਿੰਘ ਝੋਟੇ ਵਾਲਾ ਮਸਲਾ ਉੱਠਿਆ ਸੀ, ਤੁਹਾਨੂੰ ਨੌਜਵਾਨਾਂ ਨੇ ਸਵਾਲ ਕਰੇ ਸੀ ਕਿ ਸਾਡੇ ਤੇ ਪਰਚੇ ਨੇ ਦਿੱਲੀ ਵਾਲੇ, ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ ਕਿਸਾਨ ਆਗੂਆਂ ਨੇ। ਤੁਹਾਡੇ ਤੇ ਸਵਾਲ, ਤੁਹਾਡੇ ਨਾਲ ਖੜ ਕੇ ਜਿਹੜੀ ਕਿ ਇੱਕ ਬਹਿਸਬਾਜ਼ੀ ਹੋਈ ਸੀ ਨੌਜਵਾਨਾਂ ਦੀ, ਪੰਜਾਬੀ ਲੋਕ ਚੈਨਲ ਤੇ ਹੋਈ ਆ ਉਹ ਗੱਲ। ਮੁੰਡੇ ਨੂੰ, ਉਸ ਲੜਕੇ ਨੂੰ ਫੋਨ ਕਰਦਾ ਰਿਹਾ, ਅੱਜ ਪੁੱਛ ਲਓ ਉਹਨੂੰ ਫੋਨ ਕੀਤੇ ਕਿ ਨਹੀਂ ਕੀਤੇ। ਅੱਗੇ ਗਾਂ ਵਕੀਲ ਦੇ ਨਾਲ ਵੀ ਗੱਲ ਕਰਾਈ। ਹੁਣ ਜਿਹੜੇ ਕੇਸ ਦਾ ਸਾਨੂੰ ਪਤਾ ਲੱਗੂਗਾ ਅਸੀਂ ਉਹ ਕਰਾਂਗੇ ਨਾ। ਜਿਹੜਾ ਉਹ ਨੌਜਵਾਨ ਮੇਰੇ ਕੋਲ ਆਇਆ ਸੀ, ਮੇਰੇ ਕੋਲ ਅੱਜ ਵੀ ਫੋਨ ਹੈ, ਉਹਨੂੰ ਪੁੱਛ ਲਓ ਵੀ ਤੈਨੂੰ ਸਰਸੇ ਨੇ ਫੋਨ ਕੀਤੇ ਕਿ ਨਹੀਂ ਕੀਤੇ, ਤੈਨੂੰ ਵਕੀਲ ਨੂੰ ਅੱਗੇ ਮਿਲਾਇਆ ਕਿ ਨਹੀਂ ਮਿਲਾਇਆ। ਅਸੀਂ ਤਾਂ ਜਿਹੜੀ ਲੜਾਈ ਆ, ਤੁਸੀਂ ਇਹ ਦੱਸੋ, ਬਲਦੇਵ ਸਿੰਘ ਸਰਸੇ ਤੇ ਸਵਾਲ ਕਰੋ, ਜੋ ਮਰਜ਼ੀ ਕਰੋ, ਰੱਜ ਰਲ ਕੇ ਕਰੋ, ਜਵਾਬ ਦੇਵਾਂਗਾ, ਦਿਲੀ ਨਾਲ ਜਵਾਬ ਦੇਵਾਂਗਾ। ਔਰ ਜੀਵਨ ਜਿਹੜਾ ਹੁਣ ਤੱਕ ਦਾ ਜਿਹੜਾ ਸੰਘਰਸ਼ ਹੈ ਉਹ ਇੱਕ ਖੁੱਲ੍ਹੀ ਕਿਤਾਬ ਹੈ। ਅੱਜ ਤੱਕ ਨਾ ਬਾਦਲਾਂ ਤੋਂ ਡਰੇ ਆ, ਨਾ ਕਾਂਗਰਸ ਤੋਂ ਡਰੇ ਆ, ਨਾ ਆਪ ਤੋਂ ਡਰ ਰਹੇ ਆ, ਨਾ ਬੀਜੇਪੀ ਤੋਂ ਡਰੇ ਆ, ਨਾ ਹਰਿਆਣੇ 'ਚ ਰਹਿ ਕੇ ਨਾ ਉੱਥੋਂ ਡਰੇ ਆ। ਅੱਜ ਤੱਕ ਕੌਮ ਦੀ ਲੜਾਈ ਜ਼ੁਲਮ ਦੇ ਖਿਲਾਫ ਲੜਦੇ ਆਏ ਆ ਤੇ ਅੱਗੇ ਰਹਿੰਦੀ ਜ਼ਿੰਦਗੀ ਲੜਦੇ ਰਹਾਂਗੇ। ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਜਿਹੜੀ ਕਿ ਗੱਲਬਾਤ ਸੀ ਕਿਸਾਨ ਆਗੂ ਬਲਦੇਵ ਸਿੰਘ ਸਰਸਾ ਦੇ ਨਾਲ ਕਰ ਰਹੇ ਸੀ। ਅੱਜ ਕਿਸਾਨ ਜੁੜੇ ਹੋਏ ਨੇ ਇੱਥੇ, ਤਾਂ ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਅਸੀਂ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਇੰਡੋਜ਼ ਟੀਵੀ ਤੇ। ਤਾਂ ਤੁਸੀਂ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਅਜਿਹਾ ਜਿਹੜਾ ਕਿ ਅੱਜ ਸਾਹਮਣੇ ਆਵੇਗਾ, ਕਿਉਂਕਿ ਕਿਸਾਨ ਆਗੂ ਅੱਜ ਫੇਰ ਗੱਲ ਕਰ ਰਹੇ ਨੇ ਕਿ ਦਿੱਲੀ ਵੱਲ ਕੂਚ ਕਰਨਾ। ਪਰ ਇੱਥੇ ਸਵਾਲ ਇਹ ਖੜੇ ਹੁੰਦੇ ਨੇ ਕਿ ਜਿਹੜੇ ਨੌਜਵਾਨ ਪਹਿਲਾਂ ਦਿੱਲੀ ਵੱਲ ਗਏ ਸੀ, ਉਹਨਾਂ ਤੇ ਜਿਹੜੇ ਪਰਚੇ ਨੇ ਉਹ ਹਲੇ ਪੈਂਡਿੰਗ ਪਏ ਨੇ। ਕੀ ਮਾਵਾਂ ਆਪਣੇ ਪੁੱਤਾਂ ਨੂੰ ਫੇਰ ਦੁਬਾਰਾ ਦਿੱਲੀ ਵੱਲ ਕੂਚ ਕਰਨ ਦੇਣਗੀਆਂ? ਕੀ ਉਹ ਬਾਪ ਜਿਹੜੇ ਆਪਣੇ ਪੁੱਤਾਂ ਦੀ ਪੈਰਵਾਈ ਕਰਦੇ ਰਹੇ ਦੁਬਾਰਾ ਫੇਰ ਆਪਣੇ ਸੰਦ ਸੰਜੇੜੇ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਭੇਜਣਗੇ? ਇਹ ਸਵਾਲ ਨੇ ਜਿਹੜੇ ਇਹ ਹਮੇਸ਼ਾ ਇਹਨਾਂ ਕਿਸਾਨ ਆਗੂਆਂ ਤੇ ਖੜੇ ਹੁੰਦੇ ਰਹਿਣੇ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਇੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ, ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤੇ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਇਹ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬਾਈਟਾਂ ਲੈਂਦੇ ਰਹੇ, ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ। ਕੀ ਮੈਂ ਉੱਥੇ ਉਦੋਂ ਇਹ ਸਵਾਲ ਤਾਂ ਰਹਿਣੇ ਹੀ ਆ। ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ। ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਹੋਣਾ ਤੁਹਾਡੇ ਯਾਦ ਹੋਣਾ ਕਿ ਉੱਥੇ ਮੈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਤੁਹਾਡੇ ਯਾਰ ਸਾਹਮਣੇ? ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ, 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਦੇਖੋ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ ਕਿ ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ। ਇੱਥੇ ਸਮਝਦੇ, ਸਾਡਾ ਇਤਿਹਾਸ ਪੜ੍ਹ ਲਓ। ਤਾਂ ਬਲਦੇਵ ਸਿੰਘ ਸਿਰਸਾ ਮੌਜੂਦ ਨੇ, ਕਿਸਾਨ ਆਗੂ ਨੇ। ਸਿਰਸਾ ਸਾਹਿਬ, ਅੱਜ ਫੇਰ ਇੱਥੇ ਪਹੁੰਚੇ ਹੋ, ਇੱਕ ਵੱਡਾ ਜਿਹੜਾ ਕਿ ਇਕੱਠ ਰੱਖਿਆ ਗਿਆ ਜੰਡਿਆਲੇ ਗੁਰੂ ਤੋਂ ਬਾਅਦ ਜਿਹੜੀ ਇਹ ਰੈਲੀ ਹੋ ਰਹੀ ਆ,
ਕੀ ਲੱਗਦਾ ਵੀ ਸਫਲਤਾ ਮਿਲੂਗੀ? ਇਸ ਤੋਂ ਬਾਅਦ ਦਿੱਲੀ ਚੱਲੋ ਦਾ ਨਾਅਰਾ ਵੀ ਦੇ ਦਿੱਤਾ ਗਿਆ। ਬਿਲਕੁਲ। ਅੱਜ ਤੱਕ ਖਾਲਸਾ ਪੰਥ ਕਦੇ ਹਾਰਿਆ ਨਹੀਂ। ਪੰਜਾਬ ਉਹ ਸੂਬਾ ਹੈ ਜਿਸ ਪੰਜਾਬ ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ, ਮਹਿਮੂਦ ਗਜ਼ਨਵੀ ਵਰਗੇ ਇੱਥੇ ਹਮਲਾਵਰ ਹੋ ਕੇ ਆਉਂਦੇ ਸੀ ਭਾਰਤ ਵਿੱਚ, ਤੇ ਪੰਜਾਬ ਅੱਗੋਂ ਜਿਹੜਾ ਸੀ ਉਹਨਾਂ ਦੀ ਹਿੱਕ ਦੇ ਵਿੱਚ ਵੱਜਦਾ ਸੀ। ਤੇ ਜਦੋਂ ਭਾਰਤ ਦੇ ਵਿੱਚੋਂ ਇੱਥੇ ਬਹੁਤ ਕੁਛ ਇੱਥੋਂ ਲੁੱਟ-ਪੁੱਟ ਕਰਕੇ, ਮੰਦਰਾਂ ਦੀਆਂ ਮੂਰਤੀਆਂ ਤੋੜ ਕੇ, ਸੋਨੇ ਹੀਰੇ ਜਵਾਹਰਤ ਜਿਹੜੀਆਂ ਮੂਰਤੀਆਂ ਤੋੜ ਕੇ ਇੱਥੋਂ ਦੀਆਂ ਭਾਰਤ ਦੀਆਂ ਜਿਹੜੀਆਂ ਸੀ ਬਹੂ ਬੇਟੀਆਂ ਨੂੰ ਲੈ ਕੇ ਜਾਂਦਾ ਸੀ, ਤੇ ਪੰਜਾਬ ਦੇ ਲੋਕ ਉਹਨਾਂ ਨੂੰ ਛਡਾ ਕੇ ਬਾ ਇੱਜ਼ਤ ਘਰੋਂ ਘਰੀ ਪਹੁੰਚਾਉਂਦੇ ਸੀ। ਉਸ ਤੋਂ ਬਾਅਦ ਅੰਗਰੇਜ਼ ਆਏ। ਅੰਗਰੇਜ਼ ਵੀ ਭਾਰਤ ਤੇ 200 ਸਾਲ ਰਾਜ ਕਰਕੇ, ਲੇਕਿਨ ਪੰਜਾਬ 'ਚ 100 ਸਾਲ ਰਾਜ ਕੀਤਾ ਹੈ। ਉਹ ਵੀ ਸਾਡੇ ਜਿਹੜੇ ਗਦਾਰ ਸੀ, ਗਦਾਰਾਂ ਦੇ ਕਾਰਨ ਜਿਹੜਾ ਸੀ ਉਹ ਰਾਜ ਹੋਇਆ। ਲੇਕਿਨ ਪੰਜਾਬ ਨੇ ਅੰਗਰੇਜ਼ਾਂ ਨੂੰ ਵੀ ਆਂਚ ਪਾਈ। ਤੇ ਉਸ ਤੋਂ ਬਾਅਦ ਦਿੱਲੀ ਤਖਤ ਤੇ ਬੈਠੇ ਸਮੇਂ ਦੇ ਹੁਕਮਰਾਨਾਂ ਨੇ, ਚਾਹੇ ਉਹ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਹੋਵੇ ਜਾਂ ਇੱਥੇ ਮੋਦੀ ਵਰਗੇ ਜਿਹੜੇ ਨੇ ਉਹ ਜ਼ਾਲਮ ਹੋਣ, ਉਹਨਾਂ ਦੇ ਨਾਲ ਵੀ ਜਦੋਂ ਉਹਨਾਂ ਨੇ ਇੱਥੇ ਪੰਜਾਬ ਦੇਸ਼ ਦੇ ਲੋਕਾਂ ਦੇ ਨਾਲ ਜਿਹੜਾ ਸੀ ਉਹ ਜ਼ਿਆਦਤੀਆਂ ਕੀਤੀਆਂ, ਕਾਲੇ ਕਾਨੂੰਨ ਬਣਾਏ, ਤੇ ਉਸ ਟਾਈਮ ਦੇ ਉੱਤੇ ਵੀ ਪੰਜਾਬ ਦੇ ਲੋਕ ਪੰਜਾਬ ਤੋਂ ਉੱਠੇ ਤੇ ਪੂਰੇ ਦੇਸ਼ ਦੇ ਲੋਕਾਂ ਨੂੰ ਆਪਣੇ ਕਲਾਵੇ 'ਚ ਲੈ ਕੇ ਤੇ ਟੱਕਰ ਦਿੱਤੀ ਤੇ ਉਹ 3 ਕਾਲੇ ਕਾਨੂੰਨ ਰੱਦ ਕਰਾਏ। ਪਰ ਅਫਸੋਸ ਕਿ ਉਸ ਟਾਈਮ ਤੇ ਸਾਡੇ ਵਿੱਚੋਂ ਕੁਝ ਸੱਜਣ, ਕਿਉਂਕਿ ਸਾਡੇ ਤੇ ਸਵਾਲ ਹੁੰਦੇ ਨੇ, ਲੋਕ ਵੀ ਸਾਡੇ ਤੇ ਕਰਦੇ ਨੇ, ਪ੍ਰੈਸ ਵਾਲੇ ਵੀ ਕਰਦੇ ਆ, ਤੇ ਇਸ ਕਰਕੇ ਕੁਝ ਸੱਜਣ ਜਿਹੜੇ ਉਸ ਟਾਈਮ ਦੇ ਉੱਤੇ ਇਲੈਕਸ਼ਨਾਂ ਕਰਕੇ ਭੱਜ ਆਏ ਉੱਥੋਂ, ਤੇ ਉਸ ਦੇ ਕਾਰਨ ਅੱਜ ਸਾਨੂੰ ਇਹ ਦੁਬਾਰਾ ਜਿਹੜਾ ਉਹ ਦਿੱਲੀ ਦੀ ਤਿਆਰੀ ਜਿਹੜੀ ਹੈ ਇਹ ਕੀਤੀ ਜਾ ਰਹੀ ਹੈ। ਕਿੰਨੀਆਂ ਜਥੇਬੰਦੀਆਂ ਦਾ ਜੋ ਇਕੱਠ ਹੈ ਇੱਥੇ, ਕਿਹਾ ਜਾ ਰਿਹਾ ਕਿ 18 ਜਥੇਬੰਦੀਆਂ ਨੇ, ਉੱਤਰੀ ਭਾਰਤ ਦੀਆਂ ਵੀ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਸ਼ਾਮਲ ਹੋਣ ਦੀ ਪੂਰੀ ਖਿੱਚੋਤਾਣ ਦੇ ਵਿੱਚ ਨੇ। ਦੁਬਾਰਾ ਦਿੱਲੀ ਦੇ ਵਿੱਚ ਜਿਹੜਾ ਮੋਰਚਾ ਉਹ ਲੱਗੇਗਾ, ਪਰ ਦਿੱਲੀ ਦੇ ਵਿੱਚ ਕੀ ਲੱਗਦਾ ਵੀ ਇਸ ਵਾਰ ਉਨੇ ਵੱਡੇ ਪੱਧਰ ਤੇ ਇਕੱਠ ਹੋਏਗਾ ਜੋ ਪਹਿਲਾਂ ਹੋਇਆ ਸੀਗਾ? ਦੇਖੋ, ਜਿਹੜੇ ਇਕੱਠ ਨੇ ਇਹ ਤਾਂ ਤੁਹਾਨੂੰ ਪਤਾ ਲੱਗੇਗਾ। ਤੁਸੀਂ ਅੱਜ ਦੇ ਇਕੱਠ ਤੇ ਵੇਖ ਲਓ, ਗੁਰੂ ਕੇ ਜੰਡਿਆਲੇ ਤੁਸੀਂ ਇਕੱਠ ਵੇਖਿਆ ਲੱਖਾਂ ਦੀ ਗਿਣਤੀ 'ਚ, ਅੱਜ ਤੁਸੀਂ ਵੇਖ ਲੈਣਾ ਕਿ ਉਦੋਂ ਵੀ ਵੱਡਾ ਇਕੱਠ। ਜਿਹੜੀਆਂ ਅੱਜ ਜਿਹੜਾ ਸਾਡੀਆਂ 2 ਫੋਰਮਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ, ਜਿਹੜਾ ਗੈਰ ਰਾਜਨੀਤਿਕ SKM ਆ, ਉਹ ਸਾਡੀਆਂ ਸਾਰੀਆਂ ਜਥੇਬੰਦੀਆਂ ਤੇ ਸਾਡੇ ਨਾਲ ਉੱਤਰੀ ਭਾਰਤ ਦੀਆਂ 18 ਕਿਸਾਨ ਜਥੇਬੰਦੀਆਂ, ਜਿਹਦੇ ਵਿੱਚ ਪੰਨੂ ਪੰਧੇਰ ਤੇ ਸਰਦਾਰ ਸਰਜੀਤ ਸਿੰਘ ਜਿਹੜਾ ਹੈਗਾ ਫੂਲ, ਇਹ ਵਿੱਚ ਜਿਹੜੀਆਂ ਨੇ ਸਾਰੀਆਂ ਨਾਲ ਇਹ ਰਲੀਆਂ ਨੇ। ਬਾਕੀ ਵੇਖੋ ਹੁਣ ਉਹਨਾਂ ਦੀ ਮਰਜ਼ੀ ਆ। ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਸਾਰਿਆਂ ਦੇ ਜ਼ੋਰ ਲੱਗ ਰਿਹਾ, ਉਹ ਕੀ ਕਰਦੇ ਨੇ ਕੀ ਨਹੀਂ, ਉਹਦੇ ਬਾਰੇ ਵੀ ਅਸੀਂ ਇੱਕ ਕਮੇਟੀ ਬਣਾਉਣ ਜਾ ਰਹੇ ਹਾਂ, ਤੇ ਉਹਦੇ ਵਿੱਚ ਵੀ ਕਮੇਟੀ ਬਣਾਈ ਜਾਏਗੀ। ਤੇ ਅਸੀਂ ਤੇ ਇਹ ਗੱਲ ਕਵਾਂਗੇ, ਪਰ ਇੱਕ ਗੱਲ ਜ਼ਰੂਰ ਦੇਖੀ ਜਾਏਗੀ ਕਿ ਜਿਨ੍ਹਾਂ ਲੋਕਾਂ ਨੇ ਪਿਛਲੇ ਸਮੇਂ ਦੇ ਵਿੱਚ ਉਸ ਚੱਲਦੇ ਅੰਦੋਲਨ ਦੇ ਵਿੱਚ ਸਰਕਾਰ ਦੇ ਨਾਲ ਮਿਲੀ ਭੁਗਤ ਕਰਕੇ ਤੇ ਜਿਹੜੇ ਡੈਂਟ ਪਾਏ ਨੇ ਨਾ ਮੋਰਚੇ ਨੂੰ, ਉਹ ਦੁਬਾਰਾ ਉਹਨਾਂ ਤੋਂ ਸੁਚੇਤ ਰਿਹਾ ਜਾਵੇਗਾ। ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ, ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤਾਂ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਉਹ ਤਾਂ ਆਪ ਬੋਲ ਗਏ ਨੇ ਸਾਰੇ। ਜਿਹਨਾਂ ਨੇ ਰਾਜਨੀਤਿਕ ਪਾਰਟੀ ਬਣਾਈ ਉਹਨੇ ਵੀ ਕਹਿਤਾ ਮੇਰੇ ਨਾਲ ਧੋਖਾ ਕੀਤਾ ਗਿਆ, ਸਾਰਾ ਕੀਤਾ, ਉਹਨੇ ਤਾਂ ਆਪ ਬੋਲਤਾ। 26 ਜਨਵਰੀ ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬਾਈਟਾਂ ਲੈਂਦੇ ਰਹੇ ਜੀ। ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ, ਮੈਂ ਨੌਜਵਾਨਾਂ ਦੇ ਹੱਕ 'ਚ ਬੋਲਿਆ। ਔਰ ਸਾਰਿਆਂ ਨੇ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਅਸੀਂ ਮੋਰਚਾ ਜਿਹੜਾ ਹੈ ਉਹ ਸਮੁੱਚੇ ਤੌਰ ਦੇ ਉੱਤੇ ਇੱਥੇ ਲੜਨ ਵਾਸਤੇ ਆਏ। ਇੱਥੇ ਕਿਸੇ ਇੱਕ ਜਥੇਬੰਦੀ ਦਾ ਨਹੀਂ, ਨੌਜਵਾਨ ਸਾਡੇ ਸੀ, ਨੌਜਵਾਨਾਂ ਨੇ ਸਾਡੇ ਅੱਗੇ ਹੋ ਕੇ ਲੜਾਈ ਆ। ਅੱਜ ਵੀ ਹੁਣ ਨੌਜਵਾਨ ਸਾਡੇ ਨਾਲ ਨੇ। ਇਹ ਗੱਲ ਮੈਂ ਤਾਂ ਉਦੋਂ ਵੀ ਸੀ ਤੇ ਅੱਜ ਵੀ ਆ, ਉਸੇ ਗੱਲ ਤੇ। ਉਦੋਂ ਤੁਸੀਂ ਮੇਰੇ ਤੇ ਸਵਾਲ ਨਹੀਂ ਕਰਦੇ ਰਹੇ ਕਿ ਮੈਂ ਉੱਥੇ ਉਦੋਂ। ਇਹ ਸਵਾਲ ਤਾਂ ਰਹਿਣਾ ਹੀ ਆ, ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ, ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਤੁਹਾਡੇ ਯਾਦ ਹੋਣਾ ਕਿ ਉੱਥੇ ਮਾਈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ, ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਮੈਂ ਉਹ ਬੰਦਾ, ਮੈਂ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਉੱਥੇ ਤੁਹਾਡੇ ਯਾਰ ਸਾਹਮਣੇ। ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ, 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਦੇਖੋ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ। ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ। ਇੱਥੇ ਸਮੇਂ ਦੇ ਤੁਹਾਡਾ ਇਤਿਹਾਸ ਪੜ੍ਹ ਲਓ।
ਗੁਰੂ ਕਾਲ ਸਮੇਂ ਦੇ ਵਿੱਚ ਵੀ ਬਹੁਤ ਕੁਝ ਹੁੰਦਾ ਰਿਹਾ। ਜਿਹੜੇ ਅੱਜ ਜਿਹੜੀ ਲੜਾਈ ਆ ਉਹ ਸਾਡੀ ਪੂਰੇ ਦੇਸ਼ ਦੇ ਲੋਕਾਂ ਦੀ ਲੜਾਈ ਆ। ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਦੀ ਜਿੱਥੇ ਲੜਾਈ ਆ, ਉੱਥੇ ਸਾਡੇ ਇਤਿਹਾਸ ਦੀ ਲੜਾਈ ਆ। ਤੁਸੀਂ ਮੈਨੂੰ ਇਹ ਦੱਸੋ ਵੀ ਅੱਜ ਸਾਡਾ ਇਤਿਹਾਸ ਆ ਜਿਹੜਾ ਪੰਜਾਬ ਦਾ, ਉਹਨੂੰ ਪੰਜਾਬ ਦੇ ਇਤਿਹਾਸ ਨੂੰ ਕੌਣ ਵਿਗਾੜ ਰਿਹਾ? ਕੌਣ ਵਿਗਾੜ ਰਿਹਾ? ਇਹ ਵੇਖਣਾ ਪਵੇਗਾ। ਅੱਜ ਪੰਜਾਬ ਦੇ ਸਕੂਲਾਂ ਵਿੱਚ ਸਿੱਖ ਇਤਿਹਾਸ ਨੂੰ, ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਯਾਰ ਕਿਤਾਬਾਂ ਲਿਖੀਆਂ ਜਾ ਰਹੀਆਂ ਨੇ। ਪੰਜਾਬ ਸਿੱਖ ਕੌਮ ਦਾ ਜਿਹੜਾ ਹੈ ਉਹ ਧੁਰਾ ਹੈ। ਪੰਜਾਬ ਸਕੂਲ ਸਿੱਖਿਆ ਵਿਭਾਗ ਸਾਡਾ ਇਹ ਜਿਹੜਾ ਵਿਦਿਅਕ ਅਦਾਰਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸਾਡੀ ਜਿਹੜੀ ਆ ਇਹ ਧਾਰਮਿਕ ਸੰਸਥਾ ਹੈ। ਲੇਕਿਨ ਸਾਡੀ ਧਾਰਮਿਕ ਸੰਸਥਾ ਜਿਹਨੇ ਗੁਰੂ ਕੀ ਗੋਲਕ ਦੇ ਨਾਲ ਗੁਰਦੁਆਰਿਆਂ ਦੀ ਸੇਵਾ ਸੰਭਾਲ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਸੀ, ਉਹਨਾਂ ਜਿਨ੍ਹਾਂ ਨੇ ਗਰੀਬਾਂ ਦੀ ਜਿਹੜੀ ਸੀ ਉਹ ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਸੀ ਉਹ ਕਰਨੀ ਸੀ, ਉਹਨੇ ਵੀ ਅੱਜ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ, ਨੌਕਰਾਨੀ ਦੇ ਪੇਟੋਂ ਬੱਚੇ ਜੰਮਣ ਵਾਲੇ, ਆਤਮ ਹੱਤਿਆ ਕਰਨ ਵਾਲੇ ਕਰਕੇ ਲਿਖ ਕੇ ਤੇ ਕਿਤਾਬਾਂ ਪਬਲਿਸ਼ ਕਰਤੀਆਂ ਨੇ। ਕੋਈ ਬੋਲਿਆ? ਕੌਣ ਬੋਲਿਆ ਅੱਜ ਤੱਕ? ਦੱਸੋ ਮੈਨੂੰ ਜ਼ਰਾ। ਇਸੇ ਤਰ੍ਹਾਂ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ 4 ਮਹੀਨੇ ਉੱਥੇ ਧਰਨਾ ਰਿਹਾ। ਕੌਣ ਬੋਲਿਆ? ਇਹੀ ਜਥੇਬੰਦੀਆਂ ਜਿਹੜੀਆਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਅਸੀਂ ਜਿਹੜੇ ਗੈਰ ਰਾਜਨੀਤਿਕ ਹੈ ਅਸੀਂ ਚੱਲਦੇ ਰਹੇ ਹਾਂ। ਤੇ ਦੂਸਰੇ ਅੱਜ ਜਿਹੜੀਆਂ ਮਸਲਾ ਹੱਲ ਹੋ ਗਿਆ ਉਹ ਕਿਹੜਾ? ਤੁਸੀਂ ਦੇਖੋ ਕਿ ਉਹ ਮਸਲਾ ਅਜੇ ਮੈਂ ਲੜਾਈ ਲੜ ਰਿਹਾ ਹਾਂ, ਮੈਂ ਪਿੱਛੇ ਨਹੀਂ ਹਟਿਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਉਹਦੇ ਸੰਬੰਧ ਵਿੱਚ 23 ਸਤੰਬਰ 2022 ਦੇ ਵਿੱਚ ਵੀ ਅਸੀਂ ਉੱਥੇ ਮੋਰਚਾ ਲਾਇਆ। ਆ ਹੁਣ ਫਿਰ ਅਸੀਂ ਜਿਹੜਾ ਸੀ ਉਹ ਅਕਤੂਬਰ ਦੇ ਵਿੱਚ ਫਿਰ ਅਸੀਂ ਜਿਹੜਾ ਉੱਥੇ ਧਰਨੇ ਦਿੱਤੇ ਨੇ। ਉਹਦੇ ਵਿੱਚ ਅਜੇ ਵੀ ਜਿਹੜੀਆਂ ਪਿਛਲੀਆਂ ਸ਼ਕਤੀਆਂ ਨੇ, ਅਜੇ ਸ਼੍ਰੋਮਣੀ ਕਮੇਟੀ ਨੇ ਜਿਹੜੀ ਕਿਤਾਬ ਪਬਲਿਸ਼ ਕੀਤੀ ਆ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ। ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਥੋੜ੍ਹੀਆਂ ਜਿਹਾ ਲੈਣਾ ਕੱਟ ਕੇ ਉਹਨਾਂ ਨੇ ਤੇ ਬਾਕੀ ਉਹੀ ਕਿਤਾਬਾਂ ਜਿਹੜੀਆਂ ਪੜ੍ਹਾਈਆਂ ਜਾ ਰਹੀਆਂ ਨੇ। ਇਹ ਕਿਉਂ ਪੜ੍ਹਾਈਆਂ ਜਾ ਰਹੀਆਂ ਨੇ? ਸਿਰਫ ਇਸ ਕਰਕੇ ਕਿ ਪੰਜਾਬ ਨੇ ਗੁਰੂ ਕਾਲ ਸਮੇਂ ਤੋਂ ਲੈ ਕੇ ਅੱਜ ਤੱਕ ਸਾਡੇ ਗੁਰੂ ਸਾਹਿਬਾਨ ਨੇ, ਜੋ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਉਸ ਵਕਤ ਰਾਜੇ ਸ਼ੀਂਹ ਮੁਕੱਦਮ ਕੁੱਤੇ ਉਸ ਵਕਤ ਦੇ ਰਾਜਿਆਂ ਨੂੰ ਕਿਹਾ ਸੀ। ਤੇ ਇਸੇ ਕਰਕੇ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ 10 ਗੁਰੂ ਸਾਹਿਬਾਨ ਦਾ ਇਤਿਹਾਸ ਹੈ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਮਨੁੱਖ ਨੂੰ ਲੜਨ ਦੀ ਇੱਕ ਇਜਾਜ਼ਤ ਦਿੱਤੀ। ਪਰ ਅਫਸੋਸ ਕਿ ਜਿਹੜਾ ਇਤਿਹਾਸ ਅਸੀਂ ਅੱਗੇ ਆਪਣੇ ਬੱਚਿਆਂ ਨੂੰ ਦੇਣਾ ਸੀ, ਉਸ ਇਤਿਹਾਸ ਨੂੰ ਕਿਉਂ ਵਿਗਾੜਿਆ ਜਾ ਰਿਹਾ? ਇਹ ਸਾਰਾ ਦਿੱਲੀ ਦੇ ਇਸ਼ਾਰੇ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਤੇ ਬਾਦਲ ਚੰਡਾਲ ਚੌਂਕੜੀ ਦਾ ਕਬਜ਼ਾ ਉਹਨਾਂ ਲੋਕਾਂ ਨੇ, ਔਰ 1997 ਦੇ ਵਿੱਚ ਜਦੋਂ ਬਾਦਲ ਚੰਡਾਲ ਚੌਂਕੜੀ ਦੀ ਪੰਜਾਬ ਦੇ ਵਿੱਚ ਸਰਕਾਰ ਸੀ, 1997 ਤੋਂ ਲੈ ਕੇ 17 ਤੱਕ ਉਹ ਕਿਤਾਬਾਂ ਨੋਟੀਫਾਈ ਕਰਕੇ ਪੜ੍ਹਾਈਆਂ ਗਈਆਂ ਤੇ ਉਹਨਾਂ ਦੀ ਲੜਾਈ ਅਸੀਂ ਲੜ ਰਹੇ ਹਾਂ। ਕੌਣ ਲੜ ਰਿਹਾ? ਤੁਸੀਂ ਬਾਦਲ ਸਰਕਾਰ ਦੀ ਗੱਲ ਕਰੀਏ, ਜਥੇਦਾਰ ਕੌਂਕੇ ਸਾਹਿਬ ਵਾਲਾ ਬੜਾ ਵੱਡਾ ਮੁੱਦਾ ਹੈਗਾ ਤੁਹਾਡਾ। ਦੇਖੋ ਮੇਰੀ ਗੱਲ ਸੁਣੋ, ਮੈਂ ਇੱਕ ਜਥੇਦਾਰ ਗੁਰਦੇਵ ਸਿੰਘ ਕੌਂਕੇ ਜੀ, ਕਾਰਜਕਾਰਨੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਔਰ ਉਹਨਾਂ ਦੀ ਕੁਰਬਾਨੀ, ਸੰਤ ਜਰਨੈਲ ਸਿੰਘ ਦੀ ਕੁਰਬਾਨੀ, ਉਹਦੇ ਨਾਲ ਦੇ ਸ਼ਹੀਦਾਂ ਦੀ ਕੁਰਬਾਨੀ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ। ਇਹ ਠੀਕ ਹੈ ਕਿ ਰੁਤਬੇ ਦੇ ਹਿਸਾਬ ਨਾਲ ਭਾਈ ਗੁਰਦੇਵ ਸਿੰਘ ਕੌਂਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ। ਕਿਹਨਾਂ ਨੇ ਕਤਲ ਕਰਾਇਆ? ਬਾਦਲਾਂ ਨੇ ਨਹੀਂ ਕਰਾਇਆ। ਅੱਜ ਉਹਨਾਂ ਨੂੰ ਚਿੱਤਨੇ, ਅੱਜ ਤਰ੍ਹਾਂ ਦੇ ਉਹਨਾਂ ਦੇ ਜਿਹੜੇ ਤੋਤੇ ਨੇ ਉਹ ਕਈ ਤਰ੍ਹਾਂ ਦੀਆਂ ਬੋਲੀਆਂ ਬੋਲਦੇ ਨੇ। ਪਰ ਮੇਰਾ ਇੱਕ ਯਾਰ ਸਵਾਲ ਹੋਰ ਹੈ, ਇਸ ਤੋਂ ਵੱਡਾ ਸਵਾਲ ਹੈ। ਬਗਰਾੜੀ ਮੋਰਚਾ ਵੀ ਲੱਗਿਆ, ਉੱਥੇ ਸਮਾਪਤ ਵੀ ਹੋ ਗਿਆ। ਇੱਕ ਮਿੰਟ, ਉੱਥੇ ਕੋਈ ਉਪਾਧੀ ਮਿਲੀ, ਕੋਈ ਪ੍ਰਾਪਤੀ ਹੋਈ? ਇੱਕ ਮਿੰਟ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਗੱਲ ਸੁਣੀ ਦੀ ਹੁੰਦੀ ਆ ਵੀ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ, ਅੰਗ ਕਰਕੇ ਪਾੜੇ ਗਏ, ਗਲੀਆਂ 'ਚ ਖਿਲਾਰੇ ਗਏ, ਮੋਰਚੇ ਲੱਗੇ, ਮੰਗ ਕਰਨ ਵਾਲੇ ਉੱਤੇ ਗੋਲੀਆਂ ਚੱਲੀਆਂ, ਜੇਲ੍ਹਾਂ 'ਚ ਗਏ, ਪਰਚੇ ਵੀ ਸਿੰਘਾਂ ਤੇ ਹੋਏ। ਮੈਂ ਇਸ ਮੋਰਚੇ ਦੀ ਗੱਲ ਨਹੀਂ ਕਰ ਰਿਹਾ, ਮੈਂ ਬਗਰਾੜੀ ਕਾਂਡ ਦੀ ਗੱਲ ਕਰ ਰਿਹਾ, ਜੋ ਕਿ 2015 ਬਾਦਲਾਂ ਦੀ ਸਰਕਾਰ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੁੰਦਾ ਹੈ। ਪਿੱਛੇ ਜੇ ਖਬਰਾਂ ਆਈਆਂ, ਉਹ ਕਹਿੰਦੇ ਕਿ ਜਿਹੜੀ ਅਸਾਲਟ ਸੀ, ਜਿਹੜੀ SLR ਸੀਗੀ, ਉਹ ਖੋਹੀ ਗਈ ਸੀ। ਜਥੇਬੰਦੀ ਜਿਹੜੇ ਉੱਥੇ ਧਰਨਾ ਦੇ ਰਹੇ ਸੀ, ਧਰਨਾਕਾਰੀਆਂ ਦੇ ਵੱਲੋਂ ਖੋਹੀ ਗਈ ਸੀ। ਖਾਲਸਾ ਜੀ, ਮੈਂ ਉਸ ਤੋਂ ਅੱਗੇ ਜਾ ਰਿਹਾ ਯਾਰ, ਗੱਲ ਤਾਂ ਪੂਰੀ ਹੋ ਲੈਣ ਦਿਓ, ਫਿਰ ਤੁਸੀਂ ਸਵਾਲ ਕਰ ਲਿਓ ਆਪਣਾ। ਮੈਂ ਗੱਲ ਇਹ ਕਰ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਣੇ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਕਰਕੇ ਅੰਗ ਕਰਕੇ ਗਲੀਆਂ 'ਚ ਖਿਲਾਰੇ ਜਾਣੇ, ਉਹਨਾਂ ਦਾ ਇਨਸਾਫ ਮੰਗਣ ਵਾਲਿਆਂ ਤੇ ਗੋਲੀਆਂ ਚੱਲਣੀਆਂ, ਪਰਚੇ ਵੀ ਸਿੰਘਾਂ ਤੇ ਹੋਣੇ, ਭਾਈ ਗੁਰਦੇਵ ਸਿੰਘ ਕੌਂਕੇ ਵਰਗੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਹੋਣਾ, ਉਸ ਤੋਂ ਬਾਅਦ ਸਿੰਘਾਂ ਨੂੰ ਹਰਨਾ। ਅੱਜ ਭਾਈ ਜਗਤਾਰ ਸਿੰਘ ਹਵਾਰਾ ਵਰਗੇ, ਅਸੀਂ ਤਾਂ ਇਹ ਗੱਲ ਕਰਦੇ ਹਾਂ ਵੀ ਇਕੱਲੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਹੋਣੀ ਚਾਹੀਦੀ। ਭਾਰਤ ਦੇ ਵਿੱਚ ਜਿੰਨੇ ਵੀ ਲੋਕ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਨੇ ਪੂਰੀਆਂ ਕਰ, ਜਿਨ੍ਹਾਂ ਨੇ ਦਿੱਤੀਆਂ ਹੋਈਆਂ ਅਦਾਲਤਾਂ ਵੱਲੋਂ ਸਜ਼ਾ ਪੂਰੀਆਂ ਕਰ ਲਈਆਂ, ਸਾਰੇ ਰਿਹਾ ਹੋਣੇ ਚਾਹੀਦੇ। ਪਰ ਮੈਂ ਜਿਹੜੀ ਗੱਲ ਕਰ ਰਿਹਾ ਹੋਰ ਕਰ ਰਿਹਾ, ਮੇਰਾ ਕਹਿਣ ਤੋਂ ਭਾਵ ਵੀ ਜਿਸ ਬਾਦਲ ਚੰਡਾਲ ਚੌਂਕੜੀ ਗੁਰੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ਼ ਰਹਿ ਕੇ ਗੁਰੂ ਸਾਹਿਬਾਂ ਦੇ ਕਿਤਾਬ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ। ਮਸਲਾ ਵੱਡਾ,
ਜਿਨ੍ਹਾਂ ਨੇ ਗੁਰੂਆਂ ਨੂੰ ਨਹੀਂ ਬਖਸ਼ਿਆ, ਜਿਨ੍ਹਾਂ ਦੀ ਸਰਕਾਰ ਵਿੱਚ ਪੰਜਾਬ ਦੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜੋ ਕਿਤਾਬਾਂ ਪੜ੍ਹਾਈਆਂ ਗਈਆਂ ਉਹ 'ਚ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬਾਂ ਲਿਖੀਆਂ ਗਈਆਂ। ਕੌਣ ਬੋਲਿਆ ਉਹਨਾਂ ਦੇ ਉੱਤੇ? ਕੌਣ ਬੋਲਿਆ? ਦੱਸੋ ਨਾ। ਅਸੀਂ ਤਾਂ ਬੋਲੇ, ਅਸੀਂ ਤਾਂ ਤੁਹਾਡੇ ਕੋਲ ਆਉਂਦੇ ਰਹੇ ਹਾਂ, ਅਸੀਂ ਤਾਂ ਬੋਲੇ ਕਰਦਾ। ਤੁਸੀਂ ਪ੍ਰੈਸ ਵਾਲੇ, ਤੁਹਾਡੀ ਕਾਕਾ ਜੀ ਮੈਂ ਬੇਨਤੀ ਕਰਦਾ ਤੁਹਾਡੇ ਤੇ ਯਾਰ ਜਿਹੜਾ ਸੋਸ਼ਲ ਮੀਡੀਆ ਵਾਲਾ, ਲੜਕੀਆਂ ਤੱਕ ਉੱਥੇ 13 ਮਹੀਨੇ ਰਹੀਆਂ, ਕੁਆਰੀਆਂ ਲੜਕੀਆਂ, ਨੌਜਵਾਨ ਲੜਕੀਆਂ ਜਿਹੜੀਆਂ ਮੋਰਚੇ 'ਚ ਰਹੀਆਂ, ਤੁਸੀਂ ਸਾਰੇ ਰਹੇ। ਤੁਹਾਡੀ ਬਦੌਲਤ ਹੀ ਦੁਨੀਆ ਦੇ ਲੋਕ ਉਸ ਮੋਰਚੇ ਦੇ ਨਾਲ ਆ ਕੇ ਜੁੜੇ, ਭਾਰਤ ਦੇ ਪੂਰੇ ਲੋਕ ਜੁੜੇ, ਤਾਂ ਹੀ ਮੋਦੀ ਦੀ ਧੌਣ ਚੋਂ ਕਿੱਲਾ ਕੱਢਿਆ ਸੀ। ਮੈਂ ਜਿਹੜੀਆਂ ਜਥੇਬੰਦੀਆਂ ਜਿਹੜੇ ਅੱਜ ਆ ਗੱਲ ਕਰਦੇ ਨੇ, ਅੱਜ ਫਿਰ ਆ ਰਿਹਾ ਨਾ ਪੰਥ ਦੀ ਗੱਲ ਕਰ ਰਿਹਾ ਨਾ, ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਅੱਜ ਬਾਦਲ ਨੂੰ ਫਿਰ ਅੱਗੇ ਲਿਆਉਣ ਦੀਆਂ ਵਿਉਂਤਾਂ ਬਣਾ ਰਹੇ ਨੇ। ਪਿੰਡਾਂ ਦੇ ਵਿੱਚ ਜਿਹੜੇ ਉਹਨਾਂ ਦੇ ਦੁੰਬ ਛੱਲੇ ਜਿਹੜੇ ਬੋਲਦੇ ਨੇ, ਉਹਨਾਂ ਦੇ ਤਲੇ ਚੱਟ ਅੱਜ ਫਿਰ ਬਾਦਲ ਨੂੰ ਕਹਿੰਦੇ ਨੇ ਜਾਂ ਉਹਨੇ ਤੋਂ ਤੇ ਅੱਜ ਹੀ ਤੁਸੀਂ ਬਾਦਲ ਦੇ ਸਵਾਲ ਕਰਦੇ ਹੋ, ਤੁਸੀਂ ਮਨੁੱਖੀ ਅਧਿਕਾਰ ਸੰਗਠਨ ਦੇ ਸਵਾਲ ਕਿਉਂ ਨਹੀਂ ਕਰਦੇ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਮੇਰਾ ਕਹਿਣ ਤੋਂ ਭਾਵ ਆ ਵੀ ਜਿਨ੍ਹਾਂ ਨੇ ਗੁਰੂ ਸਾਹਿਬਾਂ ਨੂੰ ਯਾਰ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਆਪਾਂ ਉਹਨਾਂ ਤੋਂ ਇਨਸਾਫ ਭਾਲਦੇ ਹਾਂ। ਕਿਵੇਂ ਇਨਸਾਫ ਦੇਣਗੇ? ਇੱਥੇ ਕੌਮ ਨੂੰ ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਹੈਗੀ ਨਾ, ਅੱਜ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਾਂ ਦਿੱਲੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਸੈਂਟਰ ਦੇ ਵਿੱਚ ਗੱਲ ਕੀਤੀ ਜਾਵੇ ਬੀਜੇਪੀ ਦੀ ਸਰਕਾਰ ਆ। ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਨਾ। ਦੇਖੋ ਮੇਰੀ ਗੱਲ ਸੁਣੋ, ਦਿੱਲੀ ਤਖਤ ਤੇ ਬੈਠਾ, ਚਾਹੇ ਉੱਥੇ ਔਰੰਗਾ ਬੈਠਾ, ਚਾਹੇ ਉੱਥੇ ਅੰਗਰੇਜ਼ ਆ ਕੇ ਬੈਠੇ ਨੇ, ਚਾਹੇ ਉੱਥੇ ਆ ਕੇ ਦਿੱਲੀ ਤਖਤ ਦੇ ਉੱਤੇ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਬੈਠੀ ਆ, ਜਾਂ ਉੱਥੇ ਮੋਦੀ ਬੈਠਾ, ਕੋਈ ਵੀ ਬੈਠਾ। ਕੀ ਤੁਸੀਂ ਭਗਵੰਤ ਮਾਨ ਹੋਰਾਂ ਨੂੰ ਇਹ ਸਮਝਦੇ ਹੋ ਵੀ ਇਹ ਉਹਨਾਂ ਦੇ ਕਹਤੇ ਨਹੀਂ ਚੱਲਦੇ? ਦਿੱਲੀ ਤਖਤ ਤੇ ਬੈਠੇ ਲੋਕਾਂ ਨੇ ਅੱਜ ਤੱਕ ਘੱਟ ਗਿਣਤੀਆਂ ਨਾਲ, ਖਾਸ ਕਰਕੇ ਪੰਜਾਬ ਦੇ ਨਾਲ, ਉਹਨਾਂ ਨੇ ਜਿਹੜਾ ਸਾਡਾ ਇਤਿਹਾਸ ਵਿਗਾੜਿਆ, ਇਸੇ ਕਰਕੇ ਵਿਗਾੜਿਆ ਵੀ ਇਹ ਜਿਹੜਾ ਪੰਜਾਬ ਦੇ ਲੋਕ ਨੇ ਆਪਣਾ ਇਤਿਹਾਸ ਪੜ੍ਹ ਕੇ ਪੀੜ੍ਹੀ ਦਰ ਪੀੜ੍ਹੀ ਇਹਨਾਂ ਦੇ ਬੱਚੇ ਪੜ੍ਹ ਕੇ ਹੁਣ ਤੱਕ ਇਹ ਲੜਾਈਆਂ ਲੜਦੇ ਆ ਤੇ ਅੱਗੇ ਵੀ ਲੜਨਗੇ, ਜਿਸ ਕਰਕੇ ਸਾਡੇ ਇਤਿਹਾਸ ਨੂੰ ਖਤਮ ਕੀਤਾ। ਫਿਰ ਆਊ ਕੌਣ ਪੰਜਾਬ ਦੇ ਵਿੱਚ? 2024 ਵੀ ਆ ਰਿਹਾ, ਆਊ ਕੌਣ ਪੰਜਾਬ ਦੇ ਵਿੱਚ? ਕਿਉਂਕਿ ਪੰਜਾਬ ਨੇ ਤਿੰਨੇ ਪਾਰਟੀਆਂ ਦੇਖ ਲਈਆਂ, ਕਾਂਗਰਸ ਦੇਖ ਲਈ, ਅਕਾਲੀ ਦੇਖ ਲਏ, ਆਮ ਆਦਮੀ ਪਾਰਟੀ ਦੇਖ ਲਈ, ਬੀਜੇਪੀ ਸੈਂਟਰ ਦੇ ਵਿੱਚ ਦੇਖ ਲਈ ਆ ਪੰਜਾਬ ਦੇ ਲੋਕਾਂ ਨੇ। ਫਿਰ ਚਾਹੁੰਦੇ ਕਿਹਨੂੰ ਹੋ ਵੀ ਕਿਹੜਾ ਬੰਦਾ ਆ ਸਕਦਾ ਇੱਥੇ, ਕਿਹੜਾ ਸੱਚਾ ਸੁੱਚਾ ਹੈਗਾ? ਕਿਸਾਨ ਆਗੂ ਸੀ, ਉਹ ਉੱਥੋਂ ਉੱਠ ਕੇ ਆ ਗਏ ਆ ਦਿੱਲੀ ਦੇ ਵਿੱਚੋਂ। ਜਦੋਂ ਉੱਥੇ ਮੀਟਿੰਗਾਂ ਚੱਲਦੀਆਂ ਸੀ ਨਾ, ਤੇ ਉੱਥੇ ਵੀ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਸਾਨੂੰ ਇੱਕ ਇੰਪ੍ਰੈਸ਼ਰ ਗਰੁੱਪ, ਜਿਹੜੀ ਤੁਸੀਂ ਕਿਹਾ ਵੀ ਕੌਣ ਆਏਗਾ, ਇਹ ਲੋਕਾਂ ਨੇ ਵੇਖਣਾ। ਪਰ ਸਾਡੀ ਇਹ ਸੋਚ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਾਡੀ ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਗੈਰ ਰਾਜਨੀਤਿਕ ਨੇ, ਸਾਡੀ ਇਹ ਸੋਚ ਹੈ ਕਿ ਅਸੀਂ ਇੰਪ੍ਰੈਸ਼ਰ ਗਰੁੱਪ ਬਣਾ ਕੇ ਰੱਖਣਾ। ਅਸੀਂ ਜਿਹੜੇ ਗਰੁੱਪ ਦੀ ਤੁਸੀਂ ਗੱਲ ਕਰਦੇ ਹੋ, ਜੂਝਦਾ ਪੰਜਾਬ ਬਣਿਆ ਸੀਗਾ, ਉਹ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਇੱਕ ਜਥੇਬੰਦੀ ਤਿਆਰ ਕੀਤੀ ਗਈ ਸੀ, ਜੂਝਦਾ ਪੰਜਾਬ, ਕਿ ਸਾਡਾ ਪ੍ਰੈਸ਼ਰ ਗਰੁੱਪ ਆ, ਜਿਸ ਦੇ ਵਿੱਚ ਅਮਤੋਜ਼ ਮਾਨ, ਬੱਬੂ ਮਾਨ, ਜਿਹੜੇ ਕਿ ਵੱਡੇ ਦਿੱਗਜ ਕਲਾਕਾਰ ਸੀ, ਉਹ ਵੀ ਸ਼ਾਮਲ ਸੀ। ਮੈਂ ਆਪਣੀ ਗੱਲ ਕਰਦਾ, ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਬਹੁਤ ਲੋਕ ਰਹਿੰਦੇ ਨੇ, ਬਹੁਤ ਜਥੇਬੰਦੀਆਂ ਨੇ। ਸਾਡਾ ਇੱਕ ਤੁਹਾਡੇ ਨਾਲ ਵਾਅਦਾ, ਮੈਂ ਅੱਜ ਬੋਲ ਰਿਹਾ, ਜੇ ਤਾਂ ਬਲਦੇਵ ਸਿੰਘ ਸਰਸਾ ਜਾਂ ਜਗਜੀਤ ਸਿੰਘ ਡੱਲੇਵਾਲ ਅਸੀਂ ਇਲੈਕਸ਼ਨਾਂ ਚਾਹਾਂਗੇ ਤੇ ਫਿਰ ਤਾਂ ਸਾਡੇ ਨਾਲ ਗੱਲ ਕਰਿਓ। ਅਸੀਂ ਚਾਹੁੰਦੇ ਹਾਂ ਕਿ ਇੰਪ੍ਰੈਸ਼ਰ ਗਰੁੱਪ ਰੱਖਣਾ ਚਾਹੀਦਾ। ਜਿੰਨਾ ਚਿਰ ਅਸੀਂ ਉੱਥੇ ਗੱਲ ਕਹਿੰਦੇ ਸਾਂ ਕਿ ਮਿਸ਼ਨ ਪੰਜਾਬ ਨਾ ਬਣਾਓ, ਮਿਸ਼ਨ ਯੂਪੀ ਬਣਾਓ, ਯੂਪੀ ਚੱਲੋ। ਜੇ 2022 ਦੇ ਵਿੱਚ ਤੁਸੀਂ ਯੂਪੀ ਦੇ ਵਿੱਚ ਬੀਜੇਪੀ ਨੂੰ ਹਰਾ ਦਿੰਦੇ ਹੋ, ਤੇ ਜਿਹੜੀਆਂ 2024 ਦੀਆਂ ਇਲੈਕਸ਼ਨ ਹੈ, ਜੇ ਕਿਸੇ ਨੇ ਇਲੈਕਸ਼ਨ ਲੜਨੀ ਹੋਵੇਗੀ ਤੇ ਉਸ ਟਾਈਮ ਤੇ ਪਾਰਲੀਮੈਂਟ ਦੇ ਵਿੱਚ ਲਿਆਓ। ਪਰ ਉਸ ਟਾਈਮ ਤੇ ਸਾਡੀ ਗੱਲ ਨਹੀਂ ਮੰਨੀ, ਤੇ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਤੇ ਫਿਰ ਉਹਨਾਂ ਦਾ ਹਾਲ ਕੀ ਹੋਇਆ? ਲੋਕਾਂ ਨੇ ਹੁਣ ਬਣਾ ਲਓ ਮਿਸ਼ਨ ਯੂਪੀ, ਹੁਣ ਬਣਾ ਲਓ। ਹੁਣ ਕਿਉਂ ਜਿਹੜੇ ਤਾਂ ਅਸੀਂ ਤਾਂ ਵੇਖੋ ਜਿਹੜੀ ਗੱਲ ਆ ਨਾ, ਹੁਣ ਤਾਂ ਇਲੈਕਸ਼ਨ ਦੀ ਨਹੀਂ, ਅਸੀਂ ਤਾਂ ਲੜਾਈ ਲੜ ਰਹੇ ਯਾਰ। ਅਸੀਂ ਤਾਂ ਫਿਰ ਦਿੱਲੀ ਨੂੰ, ਜੇ ਰਹਿੰਦੀਆਂ ਮੰਗਾਂ ਨੇ, ਜੇ ਮੰਗਾਂ ਉਸ ਟਾਈਮ ਤੇ ਧੋਖਾ ਆ, ਤੇ ਦਿੱਲੀ ਨੂੰ ਫਿਰ ਦਿੱਲੀ ਕੁਝ ਤਾਂ ਬਿਗਲ ਵਜਾਤਾ ਹੈ ਨਾ। ਤੁਹਾਡੇ ਯਾਦ ਆ ਜਦੋਂ ਪ੍ਰਵਿੰਦਰ ਸਿੰਘ ਝੋਟੇ ਵਾਲਾ ਮਸਲਾ ਉੱਠਿਆ ਸੀ, ਤੁਹਾਨੂੰ ਨੌਜਵਾਨਾਂ ਨੇ ਸਵਾਲ ਕਰੇ ਸੀ ਕਿ ਸਾਡੇ ਤੇ ਪਰਚੇ ਨੇ ਦਿੱਲੀ ਵਾਲੇ, ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ, ਕਿਸਾਨ ਆਗੂਆਂ ਨੇ ਤੁਹਾਡੇ ਤੇ ਸਵਾਲ, ਤੁਹਾਡੇ ਨਾਲ ਖੜ ਕੇ ਜਿਹੜੀ ਕਿ ਇੱਕ ਬਹਿਸਬਾਜ਼ੀ ਹੋਈ ਸੀ ਨੌਜਵਾਨਾਂ ਦੀ, ਪੰਜਾਬੀ ਲੋਕ ਚੈਨਲ ਤੇ ਹੋਈ ਆ ਉਹ ਗੱਲ। ਮੁੰਡੇ ਨੂੰ, ਉਸ ਲੜਕੇ ਨੂੰ ਫੋਨ ਕਰਦਾ ਰਿਹਾ, ਅੱਜ ਪੁੱਛ ਲਓ ਉਹਨੂੰ ਫੋਨ ਕੀਤੇ ਕਿ ਨਹੀਂ ਕੀਤੇ। ਅੱਗੇ ਗਾਂ ਵਕੀਲ ਦੇ ਨਾਲ ਵੀ ਗੱਲ ਕਰਾਈ। ਹੁਣ ਜਿਹੜੇ ਕੇਸ ਦਾ ਸਾਨੂੰ ਪਤਾ ਲੱਗੂਗਾ ਅਸੀਂ ਉਹ ਕਰਾਂਗੇ ਨਾ। ਜਿਹੜਾ ਉਹ ਨੌਜਵਾਨ ਮੇਰੇ ਕੋਲ ਆਇਆ ਸੀ, ਮੇਰੇ ਕੋਲ ਅੱਜ ਵੀ ਫੋਨ ਹੈ, ਉਹਨੂੰ ਪੁੱਛ ਲਓ ਵੀ ਤੈਨੂੰ ਸਰਸੇ ਨੇ ਫੋਨ ਕੀਤੇ ਕਿ ਨਹੀਂ ਕੀਤੇ, ਤੈਨੂੰ ਵਕੀਲ ਨੂੰ ਅੱਗੇ ਮਿਲਾਇਆ ਕਿ ਨਹੀਂ ਮਿਲਾਇਆ। ਅਸੀਂ ਤਾਂ ਜਿਹੜੀ ਲੜਾਈ ਆ, ਤੁਸੀਂ ਇਹ ਦੱਸੋ, ਬਲਦੇਵ ਸਿੰਘ ਸਰਸੇ ਤੇ ਸਵਾਲ ਕਰੋ, ਜੋ ਮਰਜ਼ੀ ਕਰੋ, ਰੱਜ ਰਲ ਕੇ ਕਰੋ, ਜਵਾਬ ਦੇਵਾਂਗਾ, ਦਲੀਲ ਨਾਲ ਜਵਾਬ ਦੇਵਾਂਗਾ। ਔਰ ਜੀਵਨ ਜਿਹੜਾ ਹੁਣ ਤੱਕ ਦਾ ਜਿਹੜਾ ਸੰਘਰਸ਼ ਹੈ, ਉਹ ਇੱਕ ਖੁੱਲ੍ਹੀ ਕਿਤਾਬ ਹੈ। ਅੱਜ ਤੱਕ ਨਾ ਬਾਦਲਾਂ ਤੋਂ ਡਰੇ ਆ, ਨਾ ਕਾਂਗਰਸ ਤੋਂ ਡਰੇ ਆ, ਨਾ ਆਪ ਤੋਂ ਡਰ ਰਹੇ ਆ, ਨਾ ਬੀਜੇਪੀ ਤੋਂ ਡਰੇ ਆ,
ਨਾ ਹਰਿਆਣੇ 'ਚ ਰਹਿ ਕੇ ਨਾ ਉੱਥੋਂ ਡਰੇ ਆ। ਅੱਜ ਤੱਕ ਕੌਮ ਦੀ ਲੜਾਈ ਜ਼ੁਲਮ ਦੇ ਖਿਲਾਫ ਲੜਦੇ ਆਏ ਆ ਤੇ ਅੱਗੇ ਰਹਿੰਦੀ ਜ਼ਿੰਦਗੀ ਲੜਦੇ ਰਹਾਂਗੇ ਜੀ। ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਜਿਹੜੀ ਕਿ ਗੱਲਬਾਤ ਸੀ ਕਿਸਾਨ ਆਗੂ ਬਲਦੇਵ ਸਿੰਘ ਸਰਸਾ ਦੇ ਨਾਲ ਕਰ ਰਹੇ ਸੀ। ਅੱਜ ਕਿਸਾਨ ਜੁੜੇ ਹੋਏ ਨੇ ਇੱਥੇ, ਤਾਂ ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਅਸੀਂ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਇੰਡੋਜ਼ ਟੀਵੀ ਤੇ। ਤਾਂ ਤੁਸੀਂ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਅਜਿਹਾ ਜਿਹੜਾ ਕਿ ਅੱਜ ਸਾਹਮਣੇ ਆਵੇਗਾ, ਕਿਉਂਕਿ ਕਿਸਾਨ ਆਗੂ ਅੱਜ ਫੇਰ ਗੱਲ ਕਰ ਰਹੇ ਨੇ ਕਿ ਦਿੱਲੀ ਵੱਲ ਕੂਚ ਕਰਨਾ। ਪਰ ਇੱਥੇ ਸਵਾਲ ਇਹ ਖੜੇ ਹੁੰਦੇ ਨੇ ਕਿ ਜਿਹੜੇ ਨੌਜਵਾਨ ਪਹਿਲਾਂ ਦਿੱਲੀ ਵੱਲ ਗਏ ਸੀ ਉਹਨਾਂ ਤੇ ਜਿਹੜੇ ਪਰਚੇ ਨੇ ਉਹ ਹਲੇ ਪੈਂਡਿੰਗ ਪਏ ਨੇ। ਕਿ ਮਾਵਾਂ ਆਪਣੇ ਪੁੱਤਾਂ ਨੂੰ ਫੇਰ ਦੁਬਾਰਾ ਦਿੱਲੀ ਵੱਲ ਕੂਚ ਕਰਨ ਦੇਣਗੀਆਂ? ਕਿ ਉਹ ਬਾਪ ਜਿਹੜੇ ਆਪਣੇ ਪੁੱਤਾਂ ਦੀ ਪੈਰਵਾਈ ਕਰਦੇ ਰਹੇ ਦੁਬਾਰਾ ਫੇਰ ਆਪਣੇ ਸੰਦ ਸੰਜੇੜੇ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਭੇਜਣਗੇ? ਇਹ ਸਵਾਲ ਨੇ ਜਿਹੜੇ ਇਹ ਹਮੇਸ਼ਾ ਇਹਨਾਂ ਕਿਸਾਨ ਆਗੂਆਂ ਤੇ ਖੜੇ ਹੁੰਦੇ ਰਹਿਣੇ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਇੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ, ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤੇ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਇਹ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬੈਠਾਂ ਲੈਂਦੇ ਰਹੇ। ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ। ਕਿ ਮੈਂ ਉੱਥੇ ਉਦੋਂ ਇਹ ਸਵਾਲ ਤਾਂ ਰਹਿਣੇ ਹੀ ਆ। ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ। ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਹੋਣਾ ਤੁਹਾਡੇ ਯਾਦ ਹੋਣਾ ਕਿ ਉੱਥੇ ਮੈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਤੁਹਾਡੇ ਯਾਰ ਸਾਹਮਣੇ? ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ। 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ ਕਿ ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ। ਇੱਥੇ ਸਮਝਦੇ, ਸਾਡਾ ਇਤਿਹਾਸ ਪੜ੍ਹ ਲਓ। ਤਾਂ ਬਲਦੇਵ ਸਿੰਘ ਸਿਰਸਾ ਮੌਜੂਦ ਨੇ, ਕਿਸਾਨ ਆਗੂ ਨੇ। ਸਿਰਸਾ ਸਾਹਿਬ, ਅੱਜ ਫੇਰ ਇੱਥੇ ਪਹੁੰਚੇ ਹੋ। ਇੱਕ ਵੱਡਾ ਜਿਹੜਾ ਕਿ ਇਕੱਠ ਰੱਖਿਆ ਗਿਆ ਜੰਡਿਆਲੇ ਗੁਰੂ ਤੋਂ ਬਾਅਦ ਜਿਹੜੀ ਇਹ ਰੈਲੀ ਹੋ ਰਹੀ ਆ, ਕੀ ਲੱਗਦਾ ਵੀ ਸਫਲਤਾ ਮਿਲੂਗੀ? ਇਸ ਤੋਂ ਬਾਅਦ ਦਿੱਲੀ ਚੱਲੋ ਦਾ ਨਾਅਰਾ ਵੀ ਦੇ ਦਿੱਤਾ ਗਿਆ। ਬਿਲਕੁਲ, ਅੱਜ ਤੱਕ ਖਾਲਸਾ ਪੰਥ ਕਦੇ ਹਾਰਿਆ ਨਹੀਂ। ਪੰਜਾਬ ਉਹ ਸੂਬਾ ਹੈ ਜਿਸ ਪੰਜਾਬ ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ, ਮਹਿਮੂਦ ਗਜ਼ਨਵੀ ਵਰਗੇ ਇੱਥੇ ਹਮਲਾਵਰ ਹੋ ਕੇ ਆਉਂਦੇ ਸੀ ਭਾਰਤ ਵਿੱਚ, ਤੇ ਪੰਜਾਬ ਅੱਗੋਂ ਜਿਹੜਾ ਸੀ ਉਹਨਾਂ ਦੀ ਹਿੱਕ ਦੇ ਵਿੱਚ ਵੱਜਦਾ ਸੀ। ਤੇ ਜਦੋਂ ਭਾਰਤ ਦੇ ਵਿੱਚੋਂ ਇੱਥੇ ਬਹੁਤ ਕੁਝ ਇੱਥੋਂ ਲੁੱਟ-ਪੁੱਟ ਕਰਕੇ, ਮੰਦਰਾਂ ਦੀਆਂ ਮੂਰਤੀਆਂ ਤੋੜ ਕੇ, ਸੋਨੇ ਹੀਰੇ ਜਵਾਹਰਤ ਜਿਹੜੀਆਂ ਮੂਰਤੀਆਂ ਤੋੜ ਕੇ ਇੱਥੋਂ ਦੀਆਂ ਭਾਰਤ ਦੀਆਂ ਜਿਹੜੀਆਂ ਸੀ ਬਹੂ ਬੇਟੀਆਂ ਨੂੰ ਲੈ ਕੇ ਜਾਂਦਾ ਸੀ, ਤੇ ਪੰਜਾਬ ਦੇ ਲੋਕ ਉਹਨਾਂ ਨੂੰ ਛਡਾ ਕੇ ਬਾ ਇੱਜ਼ਤ ਘਰੋਂ ਘਰੀ ਪਹੁੰਚਾਉਂਦੇ ਸੀ। ਉਸ ਤੋਂ ਬਾਅਦ ਅੰਗਰੇਜ਼ ਆਏ। ਅੰਗਰੇਜ਼ ਵੀ ਭਾਰਤ ਤੇ 200 ਸਾਲ ਰਾਜ ਕਰਕੇ, ਲੇਕਿਨ ਪੰਜਾਬ 'ਚ 100 ਸਾਲ ਰਾਜ ਕੀਤਾ। ਉਹ ਵੀ ਸਾਡੇ ਜਿਹੜੇ ਗਦਾਰ ਸੀ, ਗਦਾਰਾਂ ਦੇ ਕਾਰਨ ਜਿਹੜਾ ਸੀ ਉਹ ਰਾਜ ਹੋਇਆ। ਲੇਕਿਨ ਪੰਜਾਬ ਨੇ ਅੰਗਰੇਜ਼ਾਂ ਨੂੰ ਵੀ ਆਹ ਪਾਈ। ਤੇ ਉਸ ਤੋਂ ਬਾਅਦ ਦਿੱਲੀ ਤਖਤ ਤੇ ਬੈਠੇ ਸਮੇਂ-ਸਮੇਂ ਦੇ ਹੁਕਮਰਾਨਾਂ ਨੇ, ਚਾਹੇ ਉਹ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਹੋਵੇ ਜਾਂ ਇੱਥੇ ਮੋਦੀ ਵਰਗੇ ਜਿਹੜੇ ਨੇ ਉਹ ਜ਼ਾਲਮ ਹੋਣ, ਉਹਨਾਂ ਦੇ ਨਾਲ ਵੀ ਜਦੋਂ ਉਹਨਾਂ ਨੇ ਇੱਥੇ ਪੰਜਾਬ ਦੇਸ਼ ਦੇ ਲੋਕਾਂ ਦੇ ਨਾਲ ਜਿਹੜਾ ਸੀ ਉਹ ਜ਼ਿਆਦਤੀਆਂ ਕੀਤੀਆਂ, ਕਾਲੇ ਕਾਨੂੰਨ ਬਣਾਏ, ਤੇ ਉਸ ਟਾਈਮ ਦੇ ਉੱਤੇ ਵੀ ਪੰਜਾਬ ਦੇ ਲੋਕ ਪੰਜਾਬ ਤੋਂ ਉੱਠੇ ਤੇ ਪੂਰੇ ਦੇਸ਼ ਦੇ ਲੋਕਾਂ ਨੂੰ ਆਪਣੇ ਕਲਾਵੇ 'ਚ ਲੈ ਕੇ ਤੇ ਟੱਕਰ ਦਿੱਤੀ ਤੇ ਉਹ 3 ਕਾਲੇ ਕਾਨੂੰਨ ਰੱਦ ਕਰਾਏ। ਪਰ ਅਫਸੋਸ ਕਿ ਉਸ ਟਾਈਮ ਤੇ ਸਾਡੇ ਵਿੱਚੋਂ ਕੁਝ ਸੱਜਣ, ਕਿਉਂਕਿ ਸਾਡੇ ਤੇ ਸਵਾਲ ਹੁੰਦੇ ਨੇ, ਲੋਕ ਵੀ ਸਾਡੇ ਤੇ ਕਰਦੇ ਨੇ, ਪ੍ਰੈਸ ਵਾਲੇ ਵੀ ਕਰਦੇ ਆ, ਤੇ ਇਸ ਕਰਕੇ ਕੁਝ ਸੱਜਣ ਜਿਹੜੇ ਉਸ ਟਾਈਮ ਦੇ ਉੱਤੇ ਇਲੈਕਸ਼ਨਾਂ ਕਰਕੇ ਭੱਜ ਆਏ ਉੱਥੋਂ, ਤੇ ਉਸ ਦੇ ਕਾਰਨ ਅੱਜ ਸਾਨੂੰ ਇਹ ਦੁਬਾਰਾ ਜਿਹੜਾ ਉਹ ਦਿੱਲੀ ਦੀ ਤਿਆਰੀ ਜਿਹੜੀ ਆ ਇਹ ਕੀਤੀ ਜਾ ਰਹੀ ਹੈ। ਕਿੰਨੀਆਂ ਜਥੇਬੰਦੀਆਂ ਦਾ ਜੋ ਇਕੱਠ ਹੈ ਇੱਥੇ, ਕਿਹਾ ਜਾ ਰਿਹਾ ਕਿ 18 ਜਥੇਬੰਦੀਆਂ ਨੇ, ਉੱਤਰੀ ਭਾਰਤ ਦੀਆਂ ਵੀ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਸ਼ਾਮਲ ਹੋਣ ਦੀ ਪੂਰੀ ਖਿੱਚੋਤਾਣ ਦੇ ਵਿੱਚ ਨੇ। ਦੁਬਾਰਾ ਦਿੱਲੀ ਦੇ ਵਿੱਚ ਜਿਹੜਾ ਮੋਰਚਾ ਉਹ ਲੱਗੇਗਾ। ਪਰ ਦਿੱਲੀ ਦੇ ਵਿੱਚ ਕੀ ਲੱਗਦਾ ਵੀ ਇਸ ਵਾਰ ਉਨੇ ਵੱਡੇ ਪੱਧਰ ਤੇ ਇਕੱਠ ਹੋਏਗਾ ਜੋ ਪਹਿਲਾਂ ਹੋਇਆ ਸੀਗਾ?
ਦੇਖੋ ਜਿਹੜੇ ਇਕੱਠ ਨੇ ਇਹ ਤਾਂ ਤੁਹਾਨੂੰ ਪਤਾ ਲੱਗੇਗਾ। ਤੁਸੀਂ ਅੱਜ ਦੇ ਇਕੱਠ ਤੇ ਵੇਖ ਲਓ, ਗੁਰੂ ਕੇ ਜੰਡਿਆਲੇ ਤੁਸੀਂ ਇਕੱਠ ਵੇਖਿਆ ਲੱਖਾਂ ਦੀ ਗਿਣਤੀ 'ਚ, ਅੱਜ ਤੁਸੀਂ ਵੇਖ ਲੈਣਾ ਕਿ ਉਦੋਂ ਵੀ ਵੱਡਾ ਇਕੱਠ। ਜਿਹੜੀਆਂ ਅੱਜ ਜਿਹੜਾ ਸਾਡੀਆਂ ਦੋ ਫੋਰਮਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ, ਜਿਹੜਾ ਗੈਰ ਰਾਜਨੀਤਿਕ SKM ਆ, ਉਹ ਸਾਡੀਆਂ ਸਾਰੀਆਂ ਜਥੇਬੰਦੀਆਂ ਤੇ ਸਾਡੇ ਨਾਲ ਉੱਤਰੀ ਭਾਰਤ ਦੀਆਂ 18 ਕਿਸਾਨ ਜਥੇਬੰਦੀਆਂ, ਜਿਹਦੇ ਵਿੱਚ ਪੰਨੂ ਪੰਧੇਰ ਤੇ ਸਰਦਾਰ ਸਰਜੀਤ ਸਿੰਘ ਜਿਹੜਾ ਹੈਗਾ ਫੂਲ, ਇਹ ਵਿੱਚ ਜਿਹੜੀਆਂ ਨੇ ਸਾਰੀਆਂ ਨਾਲ ਇਹ ਰਲੀਆਂ ਨੇ। ਬਾਕੀ ਵੇਖੋ ਹੁਣ ਉਹਨਾਂ ਦੀ ਮਰਜ਼ੀ ਆ। ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਸਾਰਿਆਂ ਦੇ ਜ਼ੋਰ ਲੱਗ ਰਿਹਾ, ਉਹ ਕੀ ਕਰਦੇ ਨੇ ਕੀ ਨਹੀਂ, ਉਹਦੇ ਬਾਰੇ ਵੀ ਅਸੀਂ ਇੱਕ ਕਮੇਟੀ ਬਣਾਉਣ ਜਾ ਰਹੇ ਹਾਂ ਤੇ ਉਹਦੇ ਵਿੱਚ ਵੀ ਕਮੇਟੀ ਬਣਾਈ ਜਾਏਗੀ ਤੇ ਅਸੀਂ ਤੇ ਇਹ ਗੱਲ ਕਵਾਂਗੇ। ਪਰ ਇੱਕ ਗੱਲ ਜ਼ਰੂਰ ਦੇਖੀ ਜਾਏਗੀ ਕਿ ਜਿਨ੍ਹਾਂ ਲੋਕਾਂ ਨੇ ਪਿਛਲੇ ਸਮੇਂ ਦੇ ਵਿੱਚ ਉਸ ਚੱਲਦੇ ਅੰਦੋਲਨ ਦੇ ਵਿੱਚ ਸਰਕਾਰ ਦੇ ਨਾਲ ਮਿਲੀ ਭੁਗਤ ਕਰਕੇ ਤੇ ਜਿਹੜੇ ਡੈਂਟ ਪਾਏ ਨੇ ਨਾ ਮੋਰਚੇ ਨੂੰ, ਉਹ ਦੁਬਾਰਾ ਉਹਨਾਂ ਤੋਂ ਸੁਚੇਤ ਰਿਹਾ ਜਾਵੇਗਾ। ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤਾਂ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਉਹ ਤਾਂ ਆਪ ਬੋਲ ਗਏ ਨੇ ਸਾਰੇ। ਜਿਹਨਾਂ ਨੇ ਰਾਜਨੀਤਿਕ ਪਾਰਟੀ ਬਣਾਈ ਉਹਨੇ ਵੀ ਕਹਿਤਾ ਮੇਰੇ ਨਾਲ ਧੋਖਾ ਕੀਤਾ ਗਿਆ, ਸਾਰਾ ਕੀਤਾ, ਉਹਨਾਂ ਦਾ ਆਪ ਬੋਲਤਾ। 26 ਜਨਵਰੀ ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬਾਈਟਾਂ ਲੈਂਦੇ ਰਹੇ ਜੀ। ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ, ਮੈਂ ਨੌਜਵਾਨਾਂ ਦੇ ਹੱਕ 'ਚ ਬੋਲਿਆ। ਔਰ ਸਾਰਿਆਂ ਨੇ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਅਸੀਂ ਮੋਰਚਾ ਜਿਹੜਾ ਹੈ ਉਹ ਸਮੁੱਚੇ ਤੌਰ ਦੇ ਉੱਤੇ ਇੱਥੇ ਲੜਨ ਵਾਸਤੇ ਆਏ। ਇੱਥੇ ਕਿਸੇ ਇੱਕ ਜਥੇਬੰਦੀ ਦਾ ਨਹੀਂ, ਨੌਜਵਾਨ ਸਾਡੇ ਸੀ, ਨੌਜਵਾਨਾਂ ਨੇ ਸਾਡੇ ਅੱਗੇ ਹੋ ਕੇ ਲੜਾਈ ਆ। ਅੱਜ ਵੀ ਹੁਣ ਨੌਜਵਾਨ ਸਾਡੇ ਨਾਲ ਨੇ। ਇਹ ਗੱਲ ਮੈਂ ਤਾਂ ਉਦੋਂ ਵੀ ਸੀ ਤੇ ਅੱਜ ਵੀ ਆ, ਉਸੇ ਗੱਲ ਤੇ। ਉਦੋਂ ਤੁਸੀਂ ਮੇਰੇ ਤੇ ਸਵਾਲ ਨਹੀਂ ਕਰਦੇ ਰਹੇ ਕਿ ਮੈਂ ਉੱਥੇ ਉਦੋਂ। ਇਹ ਸਵਾਲ ਤਾਂ ਰਹਿਣਾ ਹੀ ਆ, ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ। ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਤੁਹਾਡੇ ਯਾਦ ਹੋਣਾ ਕਿ ਉੱਥੇ ਮਾਈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਮੈਂ ਉਹ ਬੰਦਾ, ਮੈਂ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਉੱਥੇ ਤੁਹਾਡੇ ਯਾਰ ਸਾਹਮਣੇ। ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ, 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਦੇਖੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ। ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ ਹੈ। ਇੱਥੇ ਸਮੇਂ ਦੇ ਤੁਹਾਡਾ ਇਤਿਹਾਸ ਪੜ੍ਹ ਲਓ, ਗੁਰੂ ਕਾਲ ਸਮੇਂ ਦੇ ਵਿੱਚ ਵੀ ਬਹੁਤ ਕੁਝ ਹੁੰਦਾ ਰਿਹਾ। ਜਿਹੜੇ ਅੱਜ ਜਿਹੜੀ ਲੜਾਈ ਆ ਉਹ ਸਾਡੀ ਪੂਰੇ ਦੇਸ਼ ਦੇ ਲੋਕਾਂ ਦੀ ਲੜਾਈ ਆ। ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਦੀ ਜਿੱਥੇ ਲੜਾਈ ਆ, ਉੱਥੇ ਸਾਡੇ ਇਤਿਹਾਸ ਦੀ ਲੜਾਈ ਆ। ਤੁਸੀਂ ਮੈਨੂੰ ਇਹ ਦੱਸੋ ਵੀ ਅੱਜ ਸਾਡਾ ਇਤਿਹਾਸ ਆ ਜਿਹੜਾ ਪੰਜਾਬ ਦਾ, ਉਹਨੂੰ ਪੰਜਾਬ ਦੇ ਇਤਿਹਾਸ ਨੂੰ ਕੌਣ ਵਿਗਾੜ ਰਿਹਾ? ਕੌਣ ਵਿਗਾੜ ਰਿਹਾ? ਇਹ ਵੇਖਣਾ ਪਵੇਗਾ। ਅੱਜ ਪੰਜਾਬ ਦੇ ਸਕੂਲਾਂ ਵਿੱਚ ਸਿੱਖ ਇਤਿਹਾਸ ਨੂੰ, ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਯਾਰ ਕਿਤਾਬਾਂ ਲਿਖੀਆਂ ਜਾ ਰਹੀਆਂ ਨੇ। ਪੰਜਾਬ ਸਿੱਖ ਕੌਮ ਦਾ ਜਿਹੜਾ ਹੈ ਉਹ ਧੁਰਾ ਹੈ। ਪੰਜਾਬ ਸਕੂਲ ਸਿੱਖਿਆ ਵਿਭਾਗ ਸਾਡਾ ਇਹ ਜਿਹੜਾ ਵਿਦਿਅਕ ਅਦਾਰਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸਾਡੀ ਜਿਹੜੀ ਆ ਇਹ ਧਾਰਮਿਕ ਸੰਸਥਾ ਹੈ। ਲੇਕਿਨ ਸਾਡੀ ਧਾਰਮਿਕ ਸੰਸਥਾ ਜਿਹਨੇ ਗੁਰੂ ਕੀ ਗੋਲਕ ਦੇ ਨਾਲ ਗੁਰਦੁਆਰਿਆਂ ਦੀ ਸੇਵਾ ਸੰਭਾਲ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਸੀ, ਉਹਨਾਂ ਜਿਨ੍ਹਾਂ ਨੇ ਗਰੀਬਾਂ ਦੀ ਜਿਹੜੀ ਸੀ ਉਹ ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਸੀ ਉਹ ਕਰਨੀ ਸੀ, ਉਹਨੇ ਵੀ ਅੱਜ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ, ਨੌਕਰਾਨੀ ਦੇ ਪੇਟੋਂ ਬੱਚੇ ਜੰਮਣ ਵਾਲੇ, ਆਤਮ ਹੱਤਿਆ ਕਰਨ ਵਾਲੇ ਕਰਕੇ ਲੈ ਕੇ ਤੇ ਕਿਤਾਬਾਂ ਪਬਲਿਸ਼ ਕਰਤੀਆਂ ਨੇ। ਕੋਈ ਬੋਲਿਆ? ਕੌਣ ਬੋਲਿਆ ਅੱਜ ਤੱਕ? ਦੱਸੋ ਮੈਨੂੰ ਜ਼ਰਾ। ਇਸੇ ਤਰ੍ਹਾਂ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ 4 ਮਹੀਨੇ ਉੱਥੇ ਧਰਨਾ ਰਿਹਾ, ਕੌਣ ਬੋਲਿਆ? ਇਹੀ ਜਥੇਬੰਦੀਆਂ ਜਿਹੜੀਆਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਅਸੀਂ ਜਿਹੜੇ ਗੈਰ ਰਾਜਨੀਤਿਕ ਹੈ ਅਸੀਂ ਚੱਲਦੇ ਰਹੇ। ਤੇ ਦੂਸਰੇ ਅੱਜ ਜਿਹੜੀਆਂ ਮਸਲਾ ਹੱਲ ਹੋ ਗਿਆ। ਉਹ ਕਿਹੜਾ? ਤੁਸੀਂ ਦੇਖੋ ਕਿ ਉਹ ਮਸਲਾ ਅਜੇ ਮੈਂ ਲੜਾਈ ਲੜ ਰਿਹਾ, ਮੈਂ ਪਿੱਛੇ ਨਹੀਂ ਹਟਿਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਉਹਦੇ ਸੰਬੰਧ ਵਿੱਚ 23 ਸਤੰਬਰ 2022 ਦੇ ਵਿੱਚ ਵੀ ਅਸੀਂ ਉੱਥੇ ਮੋਰਚਾ ਲਾਇਆ। ਆ ਹੁਣ ਫਿਰ ਅਸੀਂ ਜਿਹੜਾ ਸੀ ਉਹ ਅਕਤੂਬਰ ਦੇ ਵਿੱਚ ਫਿਰ ਅਸੀਂ ਜਿਹੜਾ ਉੱਥੇ ਧਰਨੇ ਦਿੱਤੇ ਨੇ। ਉਹਦੇ ਵਿੱਚ ਅਜੇ ਵੀ ਜਿਹੜੀਆਂ ਪਿਛਲੀਆਂ ਸ਼ਕਤੀਆਂ ਨੇ, ਅਜੇ ਸ਼੍ਰੋਮਣੀ ਕਮੇਟੀ ਨੇ ਜਿਹੜੀ ਕਿਤਾਬ ਪਬਲਿਸ਼ ਕੀਤੀ ਆ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ। ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਥੋੜ੍ਹੀਆਂ ਜਿਹਾ ਲੈਣਾ ਕੱਟ ਕੇ ਉਹਨਾਂ ਨੇ ਤੇ ਬਾਕੀ ਉਹੀ ਕਿਤਾਬਾਂ ਜਿਹੜੀਆਂ ਪੜ੍ਹਾਈਆਂ ਜਾ ਰਹੀਆਂ ਨੇ। ਇਹ ਕਿਉਂ ਪੜ੍ਹਾਈਆਂ ਜਾ ਰਹੀਆਂ ਨੇ? ਸਿਰਫ ਇਸ ਕਰਕੇ ਕਿ ਪੰਜਾਬ ਨੇ ਗੁਰੂ ਕਾਲ ਸਮੇਂ ਤੋਂ ਲੈ ਕੇ ਅੱਜ ਤੱਕ ਸਾਡੇ ਗੁਰੂ ਸਾਹਿਬਾਨ ਨੇ, ਜੋ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਉਸ ਵਕਤ ਰਾਜੇ ਸ਼ੀਂਹ ਮੁਕੱਦਮ ਕੁੱਤੇ
ਉਸ ਵਕਤ ਦੇ ਰਾਜਿਆਂ ਨੂੰ ਕਿਹਾ ਸੀ। ਤੇ ਇਸੇ ਗੱਲ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ 10 ਗੁਰੂ ਸਾਹਿਬਾਨ ਦਾ ਇਤਿਹਾਸ ਹੈ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਮਨੁੱਖ ਨੂੰ ਲੜਨ ਦੀ ਇੱਕ ਇਜਾਜ਼ਤ ਦਿੱਤੀ। ਪਰ ਅਫਸੋਸ ਕਿ ਜਿਹੜਾ ਇਤਿਹਾਸ ਅਸੀਂ ਅੱਗੇ ਆਪਣੇ ਬੱਚਿਆਂ ਨੂੰ ਦੇਣਾ ਸੀ, ਉਸ ਇਤਿਹਾਸ ਨੂੰ ਕਿਉਂ ਵਿਗਾੜਿਆ ਜਾ ਰਿਹਾ? ਇਹ ਸਾਰਾ ਦਿੱਲੀ ਦੇ ਇਸ਼ਾਰੇ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਤੇ ਬਾਦਲ ਚੰਡਾਲ ਚੌਂਕੜੀ ਦਾ ਕਬਜ਼ਾ ਉਹਨਾਂ ਲੋਕਾਂ ਨੇ, ਔਰ 1997 ਦੇ ਵਿੱਚ ਜਦੋਂ ਬਾਦਲ ਚੰਡਾਲ ਚੌਂਕੜੀ ਦੀ ਪੰਜਾਬ ਦੇ ਵਿੱਚ ਸਰਕਾਰ ਸੀ, 1997 ਤੋਂ ਲੈ ਕੇ 17 ਤੱਕ ਉਹ ਕਿਤਾਬਾਂ ਨੋਟੀਫਾਈ ਕਰਕੇ ਪੜ੍ਹਾਈਆਂ ਗਈਆਂ ਤੇ ਉਹਨਾਂ ਦੀ ਲੜਾਈ ਅਸੀਂ ਲੜ ਰਹੇ ਹਾਂ। ਕੌਣ ਲੜ ਰਿਹਾ? ਤੁਸੀਂ ਬਾਦਲ ਸਰਕਾਰ ਦੀ ਗੱਲ ਕਰੀਏ, ਜਥੇਦਾਰ ਕੌਂਕੇ ਸਾਹਿਬ ਵਾਲਾ ਬੜਾ ਵੱਡਾ ਮੁੱਦਾ ਹੈਗਾ ਤੁਹਾਡਾ। ਦੇਖੋ ਮੇਰੀ ਗੱਲ ਸੁਣੋ, ਮੈਂ ਇੱਕ ਜਥੇਦਾਰ ਗੁਰਦੇਵ ਸਿੰਘ ਕੌਂਕੇ ਜੀ ਕਾਰਜਕਾਰਨੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਔਰ ਉਹਨਾਂ ਦੀ ਕੁਰਬਾਨੀ, ਸੰਤ ਜਰਨੈਲ ਸਿੰਘ ਦੀ ਕੁਰਬਾਨੀ, ਉਹਦੇ ਨਾਲ ਦੇ ਸ਼ਹੀਦਾਂ ਦੀ ਕੁਰਬਾਨੀ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ, ਇਹ ਠੀਕ ਹੈ ਕਿ ਰੁਤਬੇ ਦੇ ਹਿਸਾਬ ਨਾਲ ਭਾਈ ਗੁਰਦੇਵ ਸਿੰਘ ਕੌਂਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ। ਕਿਹਨਾਂ ਨੇ ਕਤਲ ਕਰਾਇਆ? ਬਾਦਲਾਂ ਨੇ ਨਹੀਂ ਕਰਾਇਆ। ਅੱਜ ਉਹਨਾਂ ਨੂੰ ਚਿੱਤਨੇ, ਅੱਜ ਤਰ੍ਹਾਂ ਤਰ੍ਹਾਂ ਦੇ ਉਹਨਾਂ ਦੇ ਜਿਹੜੇ ਤੋਤੇ ਨੇ ਉਹ ਕਈ ਤਰ੍ਹਾਂ ਦੀਆਂ ਬੋਲੀਆਂ ਬੋਲਦੇ ਨੇ। ਪਰ ਮੇਰਾ ਇੱਕ ਯਾਰ ਸਵਾਲ ਹੋਰ ਹੈ, ਇਸ ਤੋਂ ਵੱਡਾ ਸਵਾਲ ਹੈ। ਬਗਰਾੜੀ ਮੋਰਚਾ ਵੀ ਲੱਗਿਆ, ਉਹਦਾ ਸਮਾਪਤ ਵੀ ਹੋ ਗਿਆ। ਇੱਕ ਮਿੰਟ, ਉੱਥੇ ਕੋਈ ਉਪਾਧੀ ਮਿਲੀ, ਕੋਈ ਪ੍ਰਾਪਤੀ ਹੋਈ? ਇੱਕ ਮਿੰਟ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਗੱਲ ਸੁਣੀ ਦੀ ਹੁੰਦੀ ਆ ਭਈ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ, ਅੰਗ ਕਰਕੇ ਪਾੜੇ ਗਏ, ਗਲੀਆਂ 'ਚ ਖਿਲਾਰੇ ਗਏ, ਮੋਰਚੇ ਲੱਗੇ, ਮੰਗ ਕਰਨ ਵਾਲੇ ਉੱਤੇ ਗੋਲੀਆਂ ਚੱਲੀਆਂ, ਜੇਲ੍ਹਾਂ 'ਚ ਗਏ, ਪਰਚੇ ਵੀ ਸਿੰਘਾਂ ਤੇ ਹੋਏ। ਮੈਂ ਇਸ ਮੋਰਚੇ ਦੀ ਗੱਲ ਨਹੀਂ ਕਰ ਰਿਹਾ, ਮੈਂ ਬਗਰਾੜੀ ਕਾਂਡ ਦੀ ਗੱਲ ਕਰ ਰਿਹਾ, ਜੋ ਕਿ 2015 ਬਾਦਲਾਂ ਦੀ ਸਰਕਾਰ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੁੰਦਾ ਹੈ। ਪਿੱਛੇ ਜੇ ਖਬਰਾਂ ਆਈਆਂ, ਉਹ ਕਹਿੰਦੇ ਕਿ ਜਿਹੜੀ ਅਸਾਲਟ ਸੀ, ਜਿਹੜੀ SLR ਸੀਗੀ, ਉਹ ਖੋਹੀ ਗਈ ਸੀ। ਜਥੇਬੰਦੀ ਜਿਹੜੇ ਉੱਥੇ ਧਰਨਾ ਦੇ ਰਹੇ ਸੀ, ਧਰਨਾਕਾਰੀਆਂ ਦੇ ਵੱਲੋਂ ਖੋਹੀ ਗਈ ਸੀ। ਖਾਲਸਾ ਜੀ, ਮੈਂ ਉਸ ਤੋਂ ਅੱਗੇ ਜਾ ਰਿਹਾ ਯਾਰ, ਗੱਲ ਤਾਂ ਪੂਰੀ ਹੋ ਲੈਣ ਦਿਓ, ਫਿਰ ਤੁਸੀਂ ਸਵਾਲ ਕਰ ਲਿਓ ਆਪਣਾ। ਮੈਂ ਗੱਲ ਇਹ ਕਰ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਣੇ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਕਰਕੇ ਅੰਗ ਕਰਕੇ ਗਲੀਆਂ 'ਚ ਖਿਲਾਰੇ ਜਾਣੇ, ਉਹਨਾਂ ਦਾ ਇਨਸਾਫ ਮੰਗਣ ਵਾਲਿਆਂ ਤੇ ਗੋਲੀਆਂ ਚੱਲਣੀਆਂ, ਪਰਚੇ ਵੀ ਸਿੰਘਾਂ ਤੇ ਹੋਣੇ, ਭਾਈ ਗੁਰਦੇਵ ਸਿੰਘ ਕੌਂਕੇ ਵਰਗੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਹੋਣਾ, ਉਸ ਤੋਂ ਬਾਅਦ ਸਿੰਘਾਂ ਨੂੰ ਹਰਨਾ। ਅੱਜ ਭਾਈ ਜਗਤਾਰ ਸਿੰਘ ਹਵਾਰਾ ਵਰਗੇ, ਅਸੀਂ ਤਾਂ ਇਹ ਗੱਲ ਕਰਦੇ ਹਾਂ ਵੀ ਇਕੱਲੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਹੋਣੀ ਚਾਹੀਦੀ। ਭਾਰਤ ਦੇ ਵਿੱਚ ਜਿੰਨੇ ਵੀ ਲੋਕ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਨੇ, ਪੂਰੀਆਂ ਕਰ, ਜਿਨ੍ਹਾਂ ਨੇ ਦਿੱਤੀਆਂ ਹੋਈਆਂ ਅਦਾਲਤਾਂ ਵੱਲੋਂ ਸਜ਼ਾ ਪੂਰੀਆਂ ਕਰ ਲਈਆਂ, ਸਾਰੇ ਰਿਹਾ ਹੋਣੇ ਚਾਹੀਦੇ। ਪਰ ਮੈਂ ਜਿਹੜੀ ਗੱਲ ਕਰ ਰਿਹਾ ਹੋਰ ਕਰ ਰਿਹਾ, ਮੇਰਾ ਕਹਿਣ ਤੋਂ ਭਾਵ ਆ ਵੀ ਜਿਸ ਬਾਦਲ ਚੰਡਾਲ ਚੌਂਕੜੀ ਗੁਰੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਰਹਿ ਕੇ ਗੁਰੂ ਸਾਹਿਬਾਂ ਦੇ ਕਿਤਾਬ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਅਸਲਾ ਵੱਡਾ, ਜਿਨ੍ਹਾਂ ਨੇ ਗੁਰੂਆਂ ਨੂੰ ਨਹੀਂ ਬਖਸ਼ਿਆ, ਜਿਨ੍ਹਾਂ ਦੀ ਸਰਕਾਰ ਵਿੱਚ ਪੰਜਾਬ ਦੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜੋ ਕਿਤਾਬਾਂ ਪੜ੍ਹਾਈਆਂ ਗਈਆਂ, ਉਹ 'ਚ ਗੁਰੂ ਸਾਹਿਬਾਂ ਨੂੰ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖੀਆਂ ਗਈਆਂ। ਕੌਣ ਬੋਲਿਆ ਉਹਨਾਂ ਤੇ? ਕੌਣ ਬੋਲਿਆ? ਦੱਸੋ ਨਾ। ਅਸੀਂ ਤਾਂ ਬੋਲੇ, ਅਸੀਂ ਤਾਂ ਤੁਹਾਡੇ ਕੋਲ ਆਉਂਦੇ ਰਹੇ ਹਾਂ, ਅਸੀਂ ਤਾਂ ਬੋਲੇ ਕਰਦਾ। ਤੁਸੀਂ ਪ੍ਰੈਸ ਵਾਲੇ, ਤੁਹਾਡੀ ਕਾਕਾ ਜੀ, ਮੈਂ ਬੇਨਤੀ ਕਰਦਾ ਤੁਹਾਡੇ ਤੇ ਯਾਰ ਜਿਹੜਾ ਸੋਸ਼ਲ ਮੀਡੀਆ ਆ, ਲੜਕੀਆਂ ਤੱਕ ਉੱਥੇ 13 ਮਹੀਨੇ ਰਹੀਆਂ, ਕੁਆਰੀਆਂ ਲੜਕੀਆਂ, ਨੌਜਵਾਨ ਲੜਕੀਆਂ ਜਿਹੜੀਆਂ ਮੋਰਚੇ 'ਚ ਰਹੀਆਂ, ਤੁਸੀਂ ਸਾਰੇ ਰਹੇ। ਤੁਹਾਡੀ ਬਦੌਲਤ ਹੀ ਦੁਨੀਆ ਦੇ ਲੋਕ ਉਸ ਮੋਰਚੇ ਦੇ ਨਾਲ ਆ ਕੇ ਜੁੜੇ, ਭਾਰਤ ਦੇ ਪੂਰੇ ਲੋਕ ਜੁੜੇ, ਤਾਂ ਹੀ ਮੋਦੀ ਦੀ ਧੌਣ ਚੋਂ ਕਿੱਲਾ ਕੱਢਿਆ ਸੀ। ਮੈਂ ਜਿਹੜੀਆਂ ਜਥੇਬੰਦੀਆਂ ਜਿਹੜੇ ਅੱਜ ਆ ਗੱਲ ਕਰਦੇ ਨੇ, ਅੱਜ ਫਿਰ ਆ ਰਿਹਾ ਨਾ, ਪੰਥ ਦੀ ਗੱਲ ਕਰ ਰਿਹਾ ਨਾ, ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਅੱਜ ਬਾਦਲ ਨੂੰ ਫਿਰ ਅੱਗੇ ਲਿਆਉਣ ਦੀਆਂ ਵਿਉਂਤਾਂ ਬਣਾ ਰਹੇ ਨੇ। ਪਿੰਡਾਂ ਦੇ ਵਿੱਚ ਜਿਹੜੇ ਉਹਨਾਂ ਦੇ ਦੁੰਬ ਛੱਲੇ ਜਿਹੜੇ ਬੋਲਦੇ ਨੇ, ਉਹਨਾਂ ਦੇ ਤਲੇ ਚੱਟ ਅੱਜ ਫਿਰ ਬਾਦਲ ਨੂੰ ਕਹਿੰਦੇ ਨੇ, ਜਾਂ ਉਹਨੇ ਤੋਂ ਤੇ ਅੱਜ ਹੀ ਤੁਸੀਂ ਬਾਦਲ ਦੇ ਸਵਾਲ ਕਰਦੇ ਹੋ, ਤੁਸੀਂ ਮਨੁੱਖੀ ਅਧਿਕਾਰ ਸੰਗਠਨ ਦੇ ਸਵਾਲ ਕਿਉਂ ਨਹੀਂ ਕਰਦੇ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਮੇਰਾ ਕਹਿਣ ਤੋਂ ਭਾਵ ਆ ਵੀ ਜਿਨ੍ਹਾਂ ਨੇ ਗੁਰੂ ਸਾਹਿਬਾਂ ਨੂੰ ਯਾਰ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਆਪਾਂ ਉਹਨਾਂ ਤੋਂ ਇਨਸਾਫ ਭਾਲਦੇ ਹਾਂ। ਕਿਵੇਂ ਇਨਸਾਫ ਦੇਣਗੇ? ਇੱਥੇ ਕੌਮ ਨੂੰ ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਹੈਗੀ ਨਾ, ਅੱਜ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਾਂ ਦਿੱਲੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਸੈਂਟਰ ਦੇ ਵਿੱਚ ਗੱਲ ਕੀਤੀ ਜਾਵੇ, ਬੀਜੇਪੀ ਦੀ ਸਰਕਾਰ ਆ। ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਨਾ। ਦੇਖੋ ਮੇਰੀ ਗੱਲ ਸੁਣੋ, ਦਿੱਲੀ ਤਖਤ ਤੇ ਬੈਠਾ, ਚਾਹੇ ਉੱਥੇ ਔਰੰਗਾ ਬੈਠਾ, ਚਾਹੇ ਉੱਥੇ ਅੰਗਰੇਜ਼ ਆ ਕੇ ਬੈਠੇ ਨੇ, ਚਾਹੇ ਉੱਥੇ ਆ ਕੇ ਦਿੱਲੀ ਤਖਤ ਦੇ ਉੱਤੇ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਬੈਠੀ ਆ, ਜਾਂ ਉੱਥੇ ਮੋਦੀ ਬੈਠਾ, ਕੋਈ ਵੀ ਬੈਠਾ ਹੈ, ਕੀ ਤੁਸੀਂ ਭਗਵੰਤ ਮਾਨ ਹੋਰਾਂ ਨੂੰ ਇਹ ਸਮਝਦੇ ਹੋ ਵੀ ਇਹ ਉਹਨਾਂ ਦੇ ਕਹਤੇ ਨਹੀਂ ਚੱਲਦੇ? ਦਿੱਲੀ ਤਖਤ ਤੇ ਬੈਠੇ ਲੋਕਾਂ ਨੇ ਅੱਜ ਤੱਕ
ਘੱਟ ਗਿਣਤੀਆਂ ਨਾਲ ਖਾਸ ਕਰਕੇ ਪੰਜਾਬ ਦੇ ਨਾਲ ਉਹਨਾਂ ਨੇ ਜਿਹੜਾ ਸਾਡਾ ਇਤਿਹਾਸ ਵਿਗਾੜਿਆ। ਇਸੇ ਕਰਕੇ ਵਿਗਾੜਿਆ ਵੀ ਇਹ ਜਿਹੜਾ ਪੰਜਾਬ ਦੇ ਲੋਕ ਨੇ ਆਪਣਾ ਇਤਿਹਾਸ ਪੜ੍ਹ ਕੇ ਪੀੜ੍ਹੀ ਦਰ ਪੀੜ੍ਹੀ ਇਹਨਾਂ ਦੇ ਬੱਚੇ ਪੜ੍ਹ ਕੇ ਹੁਣ ਤੱਕ ਇਹ ਲੜਾਈਆਂ ਲੜਦੇ ਆ ਤੇ ਅੱਗੇ ਵੀ ਲੜਨਗੇ, ਜਿਸ ਕਰਕੇ ਸਾਡੇ ਇਤਿਹਾਸ ਨੂੰ ਖਤਮ ਕੀਤਾ ਹੈ। ਫਿਰ ਆਊ ਕੌਣ ਪੰਜਾਬ ਦੇ ਵਿੱਚ? 2024 ਵੀ ਆ ਰਿਹਾ, ਆਊ ਕੌਣ ਪੰਜਾਬ ਦੇ ਵਿੱਚ? ਕਿਉਂਕਿ ਪੰਜਾਬ ਨੇ ਤਿੰਨੇ ਪਾਰਟੀਆਂ ਦੇਖ ਲਈਆਂ, ਕਾਂਗਰਸ ਦੇਖ ਲਈ, ਅਕਾਲੀ ਦੇਖ ਲਏ, ਆਮ ਆਦਮੀ ਪਾਰਟੀ ਦੇਖ ਲਈ, ਬੀਜੇਪੀ ਸੈਂਟਰ ਦੇ ਵਿੱਚ ਦੇਖ ਲਈ ਆ ਪੰਜਾਬ ਦੇ ਲੋਕਾਂ ਨੇ। ਫਿਰ ਚਾਹੁੰਦੇ ਕਿਹਨੂੰ ਹੋ ਵੀ ਕਿਹੜਾ ਬੰਦਾ ਆ ਸਕਦਾ ਇੱਥੇ, ਕਿਹੜਾ ਸੱਚਾ ਸੁੱਚਾ ਹੈਗਾ? ਕਿਸਾਨ ਆਗੂ ਸੀ, ਉਹ ਉੱਥੋਂ ਉੱਠ ਕੇ ਆ ਗਏ ਆ ਦਿੱਲੀ ਦੇ ਵਿੱਚੋਂ। ਜਦੋਂ ਉੱਥੇ ਮੀਟਿੰਗਾਂ ਚੱਲਦੀਆਂ ਸੀ ਨਾ ਤੇ ਉੱਥੇ ਵੀ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਸਾਨੂੰ ਇੱਕ ਇੰਪ੍ਰੈਸ਼ਰ ਗਰੁੱਪ ਜਿਹੜੀ ਤੁਸੀਂ ਕਿਹਾ ਵੀ ਕੌਣ ਆਏਗਾ ਇਹ ਲੋਕਾਂ ਨੇ ਵੇਖਣਾ, ਪਰ ਸਾਡੀ ਇਹ ਸੋਚ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਾਡੀ ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਗੈਰ ਰਾਜਨੀਤਿਕ ਨੇ, ਸਾਡੀ ਇਹ ਸੋਚ ਹੈ ਕਿ ਅਸੀਂ ਇੰਪ੍ਰੈਸ਼ਰ ਗਰੁੱਪ ਬਣਾ ਕੇ ਰੱਖਣਾ। ਅਸੀਂ ਜਿਹੜੇ ਗਰੁੱਪ ਦੀ ਤੁਸੀਂ ਗੱਲ ਕਰਦੇ ਹੋ, ਜੂਝਦਾ ਪੰਜਾਬ ਬਣਿਆ ਸੀਗਾ, ਉਹ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਇੱਕ ਜਥੇਬੰਦੀ ਤਿਆਰ ਕੀਤੀ ਗਈ ਸੀ ਜੂਝਦਾ ਪੰਜਾਬ, ਕਿ ਸਾਡਾ ਪ੍ਰੈਸ਼ਰ ਗਰੁੱਪ ਆ, ਜਿਸ ਦੇ ਵਿੱਚ ਮਤੋਜ਼ ਮਾਨ, ਬੱਬੂ ਮਾਨ ਜਿਹੜੇ ਕਿ ਵੱਡੇ ਦਿੱਗਜ ਕਲਾਕਾਰ ਸੀ, ਉਹ ਵੀ ਸ਼ਾਮਲ ਸੀ। ਮੈਂ ਆਪਣੀ ਗੱਲ ਕਰਦਾ, ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਬਹੁਤ ਲੋਕ ਰਹਿੰਦੇ ਨੇ, ਬਹੁਤ ਜਥੇਬੰਦੀਆਂ ਨੇ। ਸਾਡਾ ਇੱਕ ਤੁਹਾਡੇ ਨਾਲ ਵਾਅਦਾ ਮੈਂ ਅੱਜ ਬੋਲ ਰਿਹਾ, ਜੇ ਤਾਂ ਬਲਦੇਵ ਸਿੰਘ ਸਰਸਾ ਜਾਂ ਜਗਜੀਤ ਸਿੰਘ ਡੱਲੇਵਾਲ ਅਸੀਂ ਇਲੈਕਸ਼ਨਾਂ ਚਾਹਾਂਗੇ ਤੇ ਫਿਰ ਤੇ ਸਾਡੇ ਨਾਲ ਗੱਲ ਕਰਿਓ। ਅਸੀਂ ਚਾਹੁੰਦੇ ਹਾਂ ਕਿ ਇੰਪ੍ਰੈਸ਼ਰ ਗਰੁੱਪ ਰੱਖਣਾ ਚਾਹੀਦਾ। ਜਿੰਨਾ ਚਿਰ ਅਸੀਂ ਉੱਥੇ ਗੱਲ ਕਹਿੰਦੇ ਸਾਂ ਕਿ ਮਿਸ਼ਨ ਪੰਜਾਬ ਨਾ ਬਣਾਓ, ਮਿਸ਼ਨ ਯੂਪੀ ਬਣਾਓ, ਯੂਪੀ ਚੱਲੋ। ਜੇ 2022 ਦੇ ਵਿੱਚ ਤੁਸੀਂ ਯੂਪੀ ਦੇ ਵਿੱਚ ਬੀਜੇਪੀ ਨੂੰ ਹਰਾ ਦਿੰਦੇ ਹੋ ਤੇ ਜਿਹੜੀਆਂ 2024 ਦੀਆਂ ਇਲੈਕਸ਼ਨ ਹੈ, ਜੇ ਕਿਸੇ ਨੇ ਇਲੈਕਸ਼ਨ ਲੜਨੀ ਹੋਵੇਗੀ ਤੇ ਉਸ ਟਾਈਮ ਤੇ ਪਾਰਲੀਮੈਂਟ ਦੇ ਵਿੱਚ ਲਿਆਓ। ਪਰ ਉਸ ਟਾਈਮ ਤੇ ਸਾਡੀ ਗੱਲ ਨਹੀਂ ਮੰਨੀ ਤੇ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਤੇ ਫਿਰ ਉਹਨਾਂ ਦਾ ਹਾਲ ਕੀ ਹੋਇਆ? ਲੋਕਾਂ ਨੇ ਹੁਣ ਬਣਾ ਲਓ ਮਿਸ਼ਨ ਯੂਪੀ, ਹੁਣ ਬਣਾ ਲਓ। ਹੁਣ ਕਿਉਂ ਜਿਹੜੇ ਤਾਂ ਅਸੀਂ ਤਾਂ ਵੇਖੋ ਜਿਹੜੀ ਗੱਲ ਆ ਨਾ, ਹੁਣ ਤਾਂ ਇਲੈਕਸ਼ਨ ਦੀ ਨਹੀਂ, ਅਸੀਂ ਤਾਂ ਲੜਾਈ ਲੜ ਰਹੇ ਯਾਰ। ਅਸੀਂ ਤਾਂ ਫਿਰ ਦਿੱਲੀ ਨੂੰ ਜੇ ਰਹਿੰਦੀਆਂ ਮੰਗਾਂ ਨੇ, ਜੇ ਮੰਗਾਂ ਉਸ ਟਾਈਮ ਤੇ ਧੋਖਾ ਆ ਤੇ ਦਿੱਲੀ ਨੂੰ ਫਿਰ ਦਿੱਲੀ ਕੁਝ ਤਾਂ ਬਿਗਲ ਵਜਾਤਾ ਨਾ। ਤੁਹਾਡੇ ਯਾਦ ਆ ਜਦੋਂ ਪ੍ਰਵਿੰਦਰ ਸਿੰਘ ਝੋਟੇ ਵਾਲਾ ਮਸਲਾ ਉੱਠਿਆ ਸੀ, ਤੁਹਾਨੂੰ ਨੌਜਵਾਨਾਂ ਨੇ ਸਵਾਲ ਕਰੇ ਸੀ ਕਿ ਸਾਡੇ ਤੇ ਪਰਚੇ ਨੇ ਦਿੱਲੀ ਵਾਲੇ, ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ ਕਿਸਾਨ ਆਗੂਆਂ ਨੇ। ਤੁਹਾਡੇ ਤੇ ਸਵਾਲ, ਤੁਹਾਡੇ ਨਾਲ ਖੜ ਕੇ ਜਿਹੜੀ ਕਿ ਇੱਕ ਬਹਿਸਬਾਜ਼ੀ ਹੋਈ ਸੀ ਨੌਜਵਾਨਾਂ ਦੀ, ਪੰਜਾਬੀ ਲੋਕ ਚੈਨਲ ਤੇ ਹੋਈ ਆ ਉਹ ਗੱਲ। ਮੁੰਡੇ ਨੂੰ, ਉਸ ਲੜਕੇ ਨੂੰ ਫੋਨ ਕਰਦਾ ਰਿਹਾ, ਅੱਜ ਪੁੱਛ ਲਓ ਉਹਨੂੰ ਫੋਨ ਕੀਤੇ ਕਿ ਨਹੀਂ ਕੀਤੇ। ਅੱਗੇ ਗਾਂ ਵਕੀਲ ਦੇ ਨਾਲ ਵੀ ਗੱਲ ਕਰਾਈ। ਹੁਣ ਜਿਹੜੇ ਕੇਸ ਦਾ ਸਾਨੂੰ ਪਤਾ ਲੱਗੂਗਾ ਅਸੀਂ ਉਹ ਕਰਾਂਗੇ ਨਾ। ਜਿਹੜਾ ਉਹ ਨੌਜਵਾਨ ਮੇਰੇ ਕੋਲ ਆਇਆ ਸੀ, ਮੇਰੇ ਕੋਲ ਅੱਜ ਵੀ ਫੋਨ ਹੈ, ਉਹਨੂੰ ਪੁੱਛ ਲਓ ਵੀ ਤੈਨੂੰ ਸਰਸੇ ਨੇ ਫੋਨ ਕੀਤੇ ਕਿ ਨਹੀਂ ਕੀਤੇ, ਤੈਨੂੰ ਵਕੀਲ ਨੂੰ ਅੱਗੇ ਮਿਲਾਇਆ ਕਿ ਨਹੀਂ ਮਿਲਾਇਆ। ਅਸੀਂ ਤਾਂ ਜਿਹੜੀ ਲੜਾਈ ਆ, ਤੁਸੀਂ ਇਹ ਦੱਸੋ ਬਲਦੇਵ ਸਿੰਘ ਸਰਸੇ ਤੇ ਸਵਾਲ ਕਰੋ, ਜੋ ਮਰਜ਼ੀ ਕਰੋ, ਰੱਜ ਰਲ ਕੇ ਕਰੋ, ਜਵਾਬ ਦੇਵਾਂਗਾ, ਦਲੀਲ ਨਾਲ ਜਵਾਬ ਦੇਵਾਂਗਾ। ਔਰ ਜੀਵਨ ਜਿਹੜਾ ਹੁਣ ਤੱਕ ਦਾ ਜਿਹੜਾ ਸੰਘਰਸ਼ ਹੈ ਉਹ ਇੱਕ ਖੁੱਲ੍ਹੀ ਕਿਤਾਬ ਹੈ। ਅੱਜ ਤੱਕ ਨਾ ਬਾਦਲਾਂ ਤੋਂ ਡਰੇ ਆ, ਨਾ ਕਾਂਗਰਸ ਤੋਂ ਡਰੇ ਆ, ਨਾ ਆਪ ਤੋਂ ਡਰ ਰਹੇ ਆ, ਨਾ ਬੀਜੇਪੀ ਤੋਂ ਡਰੇ ਆ, ਨਾ ਹਰਿਆਣੇ 'ਚ ਰਹਿ ਕੇ ਨਾ ਉੱਥੋਂ ਡਰੇ ਆ। ਅੱਜ ਤੱਕ ਕੌਮ ਦੀ ਲੜਾਈ ਜ਼ੁਲਮ ਦੇ ਖਿਲਾਫ ਲੜਦੇ ਆਏ ਆ ਤੇ ਅੱਗੇ ਰਹਿੰਦੀ ਜ਼ਿੰਦਗੀ ਲੜਦੇ ਰਹਾਂਗੇ। ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਜਿਹੜੀ ਕਿ ਗੱਲਬਾਤ ਸੀ ਕਿਸਾਨ ਆਗੂ ਬਲਦੇਵ ਸਿੰਘ ਸਰਸਾ ਦੇ ਨਾਲ ਕਰ ਰਹੇ ਸੀ। ਅੱਜ ਕਿਸਾਨ ਜੁੜੇ ਹੋਏ ਨੇ ਇੱਥੇ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਅਸੀਂ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਇੰਡੋਜ਼ ਟੀਵੀ ਤੇ। ਤਾਂ ਤੁਸੀਂ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਅਜਿਹਾ ਜਿਹੜਾ ਕਿ ਅੱਜ ਸਾਹਮਣੇ ਆਵੇਗਾ, ਕਿਉਂਕਿ ਕਿਸਾਨ ਆਗੂ ਅੱਜ ਫੇਰ ਗੱਲ ਕਰ ਰਹੇ ਨੇ ਕਿ ਦਿੱਲੀ ਵੱਲ ਕੂਚ ਕਰਨਾ। ਪਰ ਇੱਥੇ ਸਵਾਲ ਇਹ ਖੜੇ ਹੁੰਦੇ ਨੇ ਕਿ ਜਿਹੜੇ ਨੌਜਵਾਨ ਪਹਿਲਾਂ ਦਿੱਲੀ ਵੱਲ ਗਏ ਸੀ, ਉਹਨਾਂ ਤੇ ਜਿਹੜੇ ਪਰਚੇ ਨੇ ਉਹ ਹਲੇ ਪੈਂਡਿੰਗ ਪਏ ਨੇ। ਕੀ ਮਾਵਾਂ ਆਪਣੇ ਪੁੱਤਾਂ ਨੂੰ ਫੇਰ ਦੁਬਾਰਾ ਦਿੱਲੀ ਵੱਲ ਕੂਚ ਕਰਨ ਦੇਣਗੀਆਂ? ਕੀ ਉਹ ਬਾਪ ਜਿਹੜੇ ਆਪਣੇ ਪੁੱਤਾਂ ਦੀ ਪੈਰਵਾਈ ਕਰਦੇ ਰਹੇ ਦੁਬਾਰਾ ਫੇਰ ਆਪਣੇ ਸੰਦ ਸੰਜੀੜੇ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਭੇਜਣਗੇ? ਇਹ ਸਵਾਲ ਨੇ ਜਿਹੜੇ ਇਹ ਹਮੇਸ਼ਾ ਇਹਨਾਂ ਕਿਸਾਨ ਆਗੂਆਂ ਤੇ ਖੜੇ ਹੁੰਦੇ ਰਹਿਣੇ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਇੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ, ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ, ਉਹ ਤੇ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬੈਠਾਂ ਲੈਂਦੇ ਰਹੇ, ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ। ਕਿ ਮੈਂ ਉੱਥੇ ਉਦੋਂ ਇਹ ਸਵਾਲ ਤਾਂ ਰਹਿਣੇ ਹੀ ਆ, ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ, ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ।
ਜੇ ਯਾਦ ਹੋਣਾ ਤੁਹਾਡੇ ਯਾਦ ਹੋਣਾ ਕਿ ਉੱਥੇ ਮੈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਤੁਹਾਡੇ ਯਾਰ ਸਾਹਮਣੇ? ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ, 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ ਹਾਂ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ ਕਿ ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ ਹੈ। ਇੱਥੇ ਸਮੇਂ ਸਾਡਾ ਇਤਿਹਾਸ ਪੜ੍ਹ ਲਓ। ਤਾਂ ਬਲਦੇਵ ਸਿੰਘ ਸਿਰਸਾ ਮੌਜੂਦ ਨੇ, ਕਿਸਾਨ ਆਗੂ ਨੇ। ਸਿਰਸਾ ਸਾਹਿਬ, ਅੱਜ ਫੇਰ ਇੱਥੇ ਪਹੁੰਚੇ ਹੋ, ਇੱਕ ਵੱਡਾ ਜਿਹੜਾ ਕਿ ਇਕੱਠ ਰੱਖਿਆ ਗਿਆ ਜੰਡਿਆਲੇ ਗੁਰੂ ਤੋਂ ਬਾਅਦ ਜਿਹੜੀ ਇਹ ਰੈਲੀ ਹੋ ਰਹੀ ਆ, ਕੀ ਲੱਗਦਾ ਵੀ ਸਫਲਤਾ ਮਿਲੂਗੀ? ਇਸ ਤੋਂ ਬਾਅਦ ਦਿੱਲੀ ਚੱਲੋ ਦਾ ਨਾਅਰਾ ਵੀ ਦੇ ਦਿੱਤਾ ਗਿਆ। ਬਿਲਕੁਲ, ਅੱਜ ਤੱਕ ਖਾਲਸਾ ਪੰਥ ਕਦੇ ਹਾਰਿਆ ਨਹੀਂ। ਪੰਜਾਬ ਉਹ ਸੂਬਾ ਹੈ ਜਿਸ ਪੰਜਾਬ ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ, ਮਹਿਮੂਦ ਗਜ਼ਨਵੀ ਵਰਗੇ ਇੱਥੇ ਹਮਲਾਵਰ ਹੋ ਕੇ ਆਉਂਦੇ ਸੀ ਭਾਰਤ ਵਿੱਚ, ਤੇ ਪੰਜਾਬ ਅੱਗੋਂ ਜਿਹੜਾ ਸੀ ਉਹਨਾਂ ਦੀ ਹਿੱਕ ਦੇ ਵਿੱਚ ਵੱਜਦਾ ਸੀ। ਤੇ ਜਦੋਂ ਭਾਰਤ ਦੇ ਵਿੱਚੋਂ ਇੱਥੇ ਬਹੁਤ ਕੁਝ ਇੱਥੋਂ ਲੁੱਟ-ਪੁੱਟ ਕਰਕੇ, ਮੰਦਰਾਂ ਦੀਆਂ ਮੂਰਤੀਆਂ ਤੋੜ ਕੇ, ਸੋਨੇ ਹੀਰੇ ਜਵਾਹਰਤ ਜਿਹੜੀਆਂ ਮੂਰਤੀਆਂ ਤੋੜ ਕੇ ਇੱਥੋਂ ਦੀਆਂ ਭਾਰਤ ਦੀਆਂ ਜਿਹੜੀਆਂ ਸੀ ਬਹੂ ਬੇਟੀਆਂ ਨੂੰ ਲੈ ਕੇ ਜਾਂਦਾ ਸੀ, ਤੇ ਪੰਜਾਬ ਦੇ ਲੋਕ ਉਹਨਾਂ ਨੂੰ ਛਡਾ ਕੇ ਬਾ ਇੱਜ਼ਤ ਘਰੋਂ ਘਰੀ ਪਹੁੰਚਾਉਂਦੇ ਸੀ। ਉਸ ਤੋਂ ਬਾਅਦ ਅੰਗਰੇਜ਼ ਆਏ। ਅੰਗਰੇਜ਼ ਵੀ ਭਾਰਤ ਤੇ 200 ਸਾਲ ਰਾਜ ਕਰਕੇ, ਲੇਕਿਨ ਪੰਜਾਬ 'ਚ 100 ਸਾਲ ਰਾਜ ਕੀਤਾ। ਉਹ ਵੀ ਸਾਡੇ ਜਿਹੜੇ ਗਦਾਰ ਸੀ, ਗਦਾਰਾਂ ਦੇ ਕਾਰਨ ਜਿਹੜਾ ਸੀ ਉਹ ਰਾਜ ਹੋਇਆ। ਲੇਕਿਨ ਪੰਜਾਬ ਨੇ ਅੰਗਰੇਜ਼ਾਂ ਨੂੰ ਵੀ ਆਨ ਪਾਈ। ਤੇ ਉਸ ਤੋਂ ਬਾਅਦ ਦਿੱਲੀ ਤਖਤ ਤੇ ਬੈਠੇ ਸਮੇਂ ਦੇ ਹੁਕਮਰਾਨਾਂ ਨੇ, ਚਾਹੇ ਉਹ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਹੋਵੇ ਜਾਂ ਇੱਥੇ ਮੋਦੀ ਵਰਗੇ ਜਿਹੜੇ ਨੇ ਉਹ ਜ਼ਾਲਮ ਹੋਣ, ਉਹਨਾਂ ਦੇ ਨਾਲ ਵੀ ਜਦੋਂ ਉਹਨਾਂ ਨੇ ਇੱਥੇ ਪੰਜਾਬ ਦੇਸ਼ ਦੇ ਲੋਕਾਂ ਦੇ ਨਾਲ ਜਿਹੜਾ ਸੀ ਉਹ ਜ਼ਿਆਦਤੀਆਂ ਕੀਤੀਆਂ, ਕਾਲੇ ਕਾਨੂੰਨ ਬਣਾਏ, ਤੇ ਉਸ ਟਾਈਮ ਦੇ ਉੱਤੇ ਵੀ ਪੰਜਾਬ ਦੇ ਲੋਕ ਪੰਜਾਬ ਤੋਂ ਉੱਠੇ ਤੇ ਪੂਰੇ ਦੇਸ਼ ਦੇ ਲੋਕਾਂ ਨੂੰ ਆਪਣੇ ਕਲਾ ਵਿੱਚ ਲੈ ਕੇ ਤੇ ਟੱਕਰ ਦਿੱਤੀ, ਤੇ ਉਹ 3 ਕਾਲੇ ਕਾਨੂੰਨ ਰੱਦ ਕਰਾਏ। ਪਰ ਅਫਸੋਸ ਕਿ ਉਸ ਟਾਈਮ ਤੇ ਸਾਡੇ ਵਿੱਚੋਂ ਕੁਝ ਸੱਜਣ, ਕਿਉਂਕਿ ਸਾਡੇ ਤੇ ਸਵਾਲ ਹੁੰਦੇ ਨੇ, ਲੋਕ ਵੀ ਸਾਡੇ ਤੇ ਕਰਦੇ ਨੇ, ਪ੍ਰੈਸ ਵਾਲੇ ਵੀ ਕਰਦੇ ਆ, ਤੇ ਇਸ ਕਰਕੇ ਕੁਝ ਸੱਜਣ ਜਿਹੜੇ ਉਸ ਟਾਈਮ ਦੇ ਉੱਤੇ ਇਲੈਕਸ਼ਨਾਂ ਕਰਕੇ ਭੱਜ ਆਏ ਉੱਥੋਂ, ਤੇ ਉਸ ਦੇ ਕਾਰਨ ਅੱਜ ਸਾਨੂੰ ਇਹ ਦੁਬਾਰਾ ਜਿਹੜਾ ਉਹ ਦਿੱਲੀ ਦੀ ਤਿਆਰੀ ਜਿਹੜੀ ਆ ਇਹ ਕੀਤੀ ਜਾ ਰਹੀ ਹੈ। ਕਿੰਨੀਆਂ ਜਥੇਬੰਦੀਆਂ ਦਾ ਜੋ ਇਕੱਠ ਹੈ ਇੱਥੇ, ਕਿਹਾ ਜਾ ਰਿਹਾ ਕਿ 18 ਜਥੇਬੰਦੀਆਂ ਨੇ, ਉੱਤਰੀ ਭਾਰਤ ਦੀਆਂ ਵੀ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਸ਼ਾਮਲ ਹੋਣ ਦੀ ਪੂਰੀ ਖਿੱਚੋਤਾਣ ਦੇ ਵਿੱਚ ਨੇ। ਦੁਬਾਰਾ ਦਿੱਲੀ ਦੇ ਵਿੱਚ ਜਿਹੜਾ ਮੋਰਚਾ ਉਹ ਲੱਗੇਗਾ, ਪਰ ਦਿੱਲੀ ਦੇ ਵਿੱਚ ਕੀ ਲੱਗਦਾ ਵੀ ਇਸ ਵਾਰ ਉਨੇ ਵੱਡੇ ਪੱਧਰ ਤੇ ਇਕੱਠ ਹੋਏਗਾ ਜੋ ਪਹਿਲਾਂ ਹੋਇਆ ਸੀਗਾ? ਦੇਖੋ, ਜਿਹੜੇ ਇਕੱਠ ਨੇ ਇਹ ਤਾਂ ਤੁਹਾਨੂੰ ਪਤਾ ਲੱਗੇਗਾ। ਤੁਸੀਂ ਅੱਜ ਦੇ ਇਕੱਠ ਤੇ ਵੇਖ ਲਓ, ਗੁਰੂ ਕੇ ਜੰਡਿਆਲੇ ਤੁਸੀਂ ਇਕੱਠ ਵੇਖਿਆ ਲੱਖਾਂ ਦੀ ਗਿਣਤੀ 'ਚ, ਅੱਜ ਤੁਸੀਂ ਵੇਖ ਲੈਣਾ ਕਿ ਉਦੋਂ ਵੀ ਵੱਡਾ ਇਕੱਠ। ਜਿਹੜੀਆਂ ਅੱਜ ਜਿਹੜਾ ਸਾਡੀਆਂ 2 ਫੋਰਮਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ, ਜਿਹੜਾ ਗੈਰ ਰਾਜਨੀਤਿਕ SKM ਆ, ਉਹ ਸਾਡੀਆਂ ਸਾਰੀਆਂ ਜਥੇਬੰਦੀਆਂ ਤੇ ਸਾਡੇ ਨਾਲ ਉੱਤਰੀ ਭਾਰਤ ਦੀਆਂ 18 ਕਿਸਾਨ ਜਥੇਬੰਦੀਆਂ, ਜਿਹਦੇ ਵਿੱਚ ਪੰਨੂ ਪੰਧੇਰ ਤੇ ਸਰਦਾਰ ਸਰਜੀਤ ਸਿੰਘ ਜਿਹੜਾ ਹੈਗਾ ਫੂਲ, ਇਹ ਵਿੱਚ ਜਿਹੜੀਆਂ ਨੇ ਸਾਰੀਆਂ ਨਾਲ ਇਹ ਰਲੀਆਂ ਨੇ। ਬਾਕੀ ਵੇਖੋ ਹੁਣ ਉਹਨਾਂ ਦੀ ਮਰਜ਼ੀ ਆ। ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਸਾਰਿਆਂ ਦੇ ਜ਼ੋਰ ਲੱਗ ਰਿਹਾ, ਉਹ ਕੀ ਕਰਦੇ ਨੇ ਕੀ ਨਹੀਂ, ਉਹਦੇ ਬਾਰੇ ਵੀ ਅਸੀਂ ਇੱਕ ਕਮੇਟੀ ਬਣਾਉਣ ਜਾ ਰਹੇ ਹਾਂ, ਤੇ ਉਹਦੇ ਵਿੱਚ ਵੀ ਕਮੇਟੀ ਬਣਾਈ ਜਾਏਗੀ, ਤੇ ਅਸੀਂ ਤੇ ਇਹ ਗੱਲ ਕਵਾਂਗੇ। ਪਰ ਇੱਕ ਗੱਲ ਜ਼ਰੂਰ ਦੇਖੀ ਜਾਏਗੀ ਕਿ ਜਿਨ੍ਹਾਂ ਲੋਕਾਂ ਨੇ ਪਿਛਲੇ ਸਮੇਂ ਦੇ ਵਿੱਚ ਉਸ ਚੱਲਦੇ ਅੰਦੋਲਨ ਦੇ ਵਿੱਚ ਸਰਕਾਰ ਦੇ ਨਾਲ ਮਿਲੀ ਭੁਗਤ ਕਰਕੇ ਤੇ ਜਿਹੜੇ ਡੈਂਟ ਪਾਏ ਨੇ ਨਾ ਮੋਰਚੇ ਨੂੰ, ਉਹ ਦੁਬਾਰਾ ਉਹਨਾਂ ਤੋਂ ਸੁਚੇਤ ਰਿਹਾ ਜਾਵੇਗਾ। ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ, ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤਾਂ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਉਹ ਤਾਂ ਆਪ ਬੋਲ ਗਏ ਨੇ ਸਾਰੇ। ਜਿਹਨਾਂ ਨੇ ਰਾਜਨੀਤਿਕ ਪਾਰਟੀ ਬਣਾਈ ਉਹਨੇ ਵੀ ਕਹਿਤਾ ਮੇਰੇ ਨਾਲ ਧੋਖਾ ਕੀਤਾ ਗਿਆ, ਸਾਰਾ ਕੀਤਾ, ਉਹਨਾਂ ਦਾ ਆਪ ਬੋਲਤਾ। 26 ਜਨਵਰੀ ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਇਹ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬਾਈਟਾਂ ਲੈਂਦੇ ਰਹੇ ਜੀ। ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ, ਮੈਂ ਨੌਜਵਾਨਾਂ ਦੇ ਹੱਕ 'ਚ ਬੋਲਿਆ। ਔਰ ਸਾਰਿਆਂ ਨੇ ਅਸੀਂ ਇਹ ਗੱਲ ਕਹਿੰਦੇ ਸਰ ਕਿ ਅਸੀਂ ਮੋਰਚਾ ਜਿਹੜਾ ਹੈ ਉਹ ਸਮੁੱਚੇ ਤੌਰ ਦੇ ਉੱਤੇ ਇੱਥੇ ਲੜਨ ਵਾਸਤੇ ਆਏ। ਇੱਥੇ ਕਿਸੇ ਇੱਕ ਜਥੇਬੰਦੀ ਦਾ ਨਹੀਂ, ਨੌਜਵਾਨ ਸਾਡੇ ਸੀ, ਨੌਜਵਾਨਾਂ ਨੇ ਸਾਡੇ ਅੱਗੇ ਹੋ ਕੇ ਲੜਾਈ ਆ। ਅੱਜ ਵੀ ਹੁਣ ਨੌਜਵਾਨ ਸਾਡੇ ਨਾਲ ਨੇ। ਇਹ ਗੱਲ ਮੈਂ ਤਾਂ ਉਦੋਂ ਵੀ ਸੀ ਤੇ ਅੱਜ ਵੀ ਆ, ਉਸੇ ਗੱਲ ਤੇ। ਉਦੋਂ ਤੁਸੀਂ ਮੇਰੇ ਤੇ ਸਵਾਲ ਨਹੀਂ ਕਰਦੇ ਰਹੇ।
ਕੀ ਮੈਂ ਉੱਥੇ ਉਦੋਂ ਇਹ ਸਵਾਲ ਤਾਂ ਰਹਿਣਾ ਹੀ ਆ, ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਨਹੀਂ, ਜਥੇਬੰਦੀ- ਮੋਰਚੇ ਦਾ ਹਿੱਸਾ ਸੀ ਤੁਸੀਂ ਵੀ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ, ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਤੁਹਾਡੇ ਯਾਦ ਹੋਣਾ ਕਿ ਉੱਥੇ ਮਾਈਕ ਬੰਦ ਕਰ ਦਿੱਤੇ ਜਾਂਦੇ ਸੀ, ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ, ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਮੈਂ ਉਹ ਬੰਦਾ, ਮੈਂ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਉੱਥੇ ਤੁਹਾਡੇ ਯਾਰ ਸਾਹਮਣੇ। ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ, 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਦੇਖੋ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ ਹਾਂ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ। ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ ਹੈ। ਇੱਥੇ ਸਮੇਂ ਦੇ ਤੁਹਾਡਾ ਇਤਿਹਾਸ ਪੜ੍ਹ ਲਓ, ਗੁਰੂ ਕਾਲ ਸਮੇਂ ਦੇ ਵਿੱਚ ਵੀ ਬਹੁਤ ਕੁਝ ਹੁੰਦਾ ਰਿਹਾ। ਜਿਹੜੇ ਅੱਜ ਜਿਹੜੀ ਲੜਾਈ ਆ, ਉਹ ਸਾਡੀ ਪੂਰੇ ਦੇਸ਼ ਦੇ ਲੋਕਾਂ ਦੀ ਲੜਾਈ ਆ। ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਦੀ ਜਿੱਥੇ ਲੜਾਈ ਆ, ਉੱਥੇ ਸਾਡੇ ਇਤਿਹਾਸ ਦੀ ਲੜਾਈ ਆ। ਤੁਸੀਂ ਮੈਨੂੰ ਇਹ ਦੱਸੋ ਵੀ ਅੱਜ ਸਾਡਾ ਇਤਿਹਾਸ ਆ ਜਿਹੜਾ ਪੰਜਾਬ ਦਾ, ਉਹਨੂੰ ਪੰਜਾਬ ਦੇ ਇਤਿਹਾਸ ਨੂੰ ਕੌਣ ਵਿਗਾੜ ਰਿਹਾ? ਕੌਣ ਵਿਗਾੜ ਰਿਹਾ? ਇਹ ਵੇਖਣਾ ਪਵੇਗਾ। ਅੱਜ ਪੰਜਾਬ ਦੇ ਸਕੂਲਾਂ ਵਿੱਚ ਸਿੱਖ ਇਤਿਹਾਸ ਨੂੰ, ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਯਾਰ ਕਿਤਾਬਾਂ ਲਿਖੀਆਂ ਜਾ ਰਹੀਆਂ ਨੇ। ਪੰਜਾਬ ਸਿੱਖ ਕੌਮ ਦਾ ਜਿਹੜਾ ਹੈ ਉਹ ਧੁਰਾ ਹੈ। ਪੰਜਾਬ ਸਕੂਲ ਸਿੱਖਿਆ ਵਿਭਾਗ ਸਾਡਾ ਇਹ ਜਿਹੜਾ ਵਿਦਿਅਕ ਅਦਾਰਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਸਾਡੀ ਜਿਹੜੀ ਆ ਇਹ ਧਾਰਮਿਕ ਸੰਸਥਾ ਹੈ। ਲੇਕਿਨ ਸਾਡੀ ਧਾਰਮਿਕ ਸੰਸਥਾ ਜਿਹਨੇ ਗੁਰੂ ਕੀ ਗੋਲਕ ਦੇ ਨਾਲ ਗੁਰਦੁਆਰਿਆਂ ਦੀ ਸੇਵਾ ਸੰਭਾਲ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਸੀ, ਉਹਨਾਂ ਜਿਨ੍ਹਾਂ ਨੇ ਗਰੀਬਾਂ ਦੀ ਜਿਹੜੀ ਸੀ ਉਹ ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਸੀ ਉਹ ਕਰਨੀ ਸੀ, ਉਹਨੇ ਵੀ ਅੱਜ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ, ਨੌਕਰਾਨੀ ਦੇ ਪੇਟੋਂ ਬੱਚੇ ਜੰਮਣ ਵਾਲੇ, ਆਤਮ ਹੱਤਿਆ ਕਰਨ ਵਾਲੇ ਕਰਕੇ ਲਿਖ ਕੇ ਤੇ ਕਿਤਾਬਾਂ ਪਬਲਿਸ਼ ਕਰਤੀਆਂ ਨੇ। ਕੋਈ ਬੋਲਿਆ? ਕੌਣ ਬੋਲਿਆ ਅੱਜ ਤੱਕ? ਦੱਸੋ ਮੈਨੂੰ ਜ਼ਰਾ। ਇਸੇ ਤਰ੍ਹਾਂ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ 4 ਮਹੀਨੇ ਉੱਥੇ ਧਰਨਾ ਰਿਹਾ, ਕੌਣ ਬੋਲਿਆ? ਇਹੀ ਜਥੇਬੰਦੀਆਂ ਜਿਹੜੀਆਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਅਸੀਂ ਜਿਹੜੇ ਗੈਰ ਰਾਜਨੀਤਿਕ ਹੈ, ਅਸੀਂ ਚੱਲਦੇ ਰਹੇ ਹਾਂ। ਤੇ ਦੂਸਰੇ ਅੱਜ ਜਿਹੜੀਆਂ ਮਸਲਾ ਹੱਲ ਹੋ ਗਿਆ ਉਹ ਕਿਹੜਾ? ਤੁਸੀਂ ਦੇਖੋ ਕਿ ਉਹ ਮਸਲਾ ਅਜੇ ਮੈਂ ਲੜਾਈ ਲੜ ਰਿਹਾ ਹਾਂ, ਮੈਂ ਪਿੱਛੇ ਨਹੀਂ ਹਟਿਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਉਹਦੇ ਸੰਬੰਧ ਵਿੱਚ 23 ਸਤੰਬਰ 2022 ਦੇ ਵਿੱਚ ਵੀ ਅਸੀਂ ਉੱਥੇ ਮੋਰਚਾ ਲਾਇਆ। ਆ ਹੁਣ ਫਿਰ ਅਸੀਂ ਜਿਹੜਾ ਸੀ ਉਹ ਅਕਤੂਬਰ ਦੇ ਵਿੱਚ ਫਿਰ ਅਸੀਂ ਜਿਹੜਾ ਉੱਥੇ ਧਰਨੇ ਦਿੱਤੇ ਨੇ। ਉਹਦੇ ਵਿੱਚ ਅਜੇ ਵੀ ਜਿਹੜੀਆਂ ਪਿਛਲੀਆਂ ਸ਼ਕਤੀਆਂ ਨੇ, ਅਜੇ ਸ਼੍ਰੋਮਣੀ ਕਮੇਟੀ ਨੇ ਜਿਹੜੀ ਕਿਤਾਬ ਪਬਲਿਸ਼ ਕੀਤੀ ਆ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ। ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਥੋੜ੍ਹੀ ਜਿਹਾ ਲੈਣਾ ਕੱਟ ਕੇ ਉਹਨਾਂ ਨੇ ਤੇ ਬਾਕੀ ਉਹੀ ਕਿਤਾਬਾਂ ਜਿਹੜੀਆਂ ਪੜ੍ਹਾਈਆਂ ਜਾ ਰਹੀਆਂ ਨੇ। ਇਹ ਕਿਉਂ ਪੜ੍ਹਾਈਆਂ ਜਾ ਰਹੀਆਂ ਨੇ? ਸਿਰਫ ਇਸ ਕਰਕੇ ਕਿ ਪੰਜਾਬ ਨੇ ਗੁਰੂ ਕਾਲ ਸਮੇਂ ਤੋਂ ਲੈ ਕੇ ਅੱਜ ਤੱਕ ਸਾਡੇ ਗੁਰੂ ਸਾਹਿਬਾਨ ਨੇ, ਜੋ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਉਸ ਵਕਤ ਰਾਜੇ ਸ਼ੀਂਹ ਮੁਕੱਦਮ ਕੁੱਤੇ ਉਸ ਵਕਤ ਦੇ ਰਾਜਿਆਂ ਨੂੰ ਕਿਹਾ ਸੀ। ਤੇ ਇਸੇ ਗੱਲ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ 10 ਗੁਰੂ ਸਾਹਿਬਾਨ ਦਾ ਇਤਿਹਾਸ ਹੈ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਮਨੁੱਖ ਨੂੰ ਲੜਨ ਦੀ ਇੱਕ ਇਜਾਜ਼ਤ ਦਿੱਤੀ। ਪਰ ਅਫਸੋਸ ਕਿ ਜਿਹੜਾ ਇਤਿਹਾਸ ਅਸੀਂ ਅੱਗੇ ਆਪਣੇ ਬੱਚਿਆਂ ਨੂੰ ਦੇਣਾ ਸੀ, ਉਸ ਇਤਿਹਾਸ ਨੂੰ ਕਿਉਂ ਵਿਗਾੜਿਆ ਜਾ ਰਿਹਾ? ਇਹ ਸਾਰਾ ਦਿੱਲੀ ਦੇ ਇਸ਼ਾਰੇ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਤੇ ਬਾਦਲ ਚੰਡਾਲ ਚੌਂਕੜੀ ਦਾ ਕਬਜ਼ਾ ਉਹਨਾਂ ਲੋਕਾਂ ਨੇ, ਔਰ 1997 ਦੇ ਵਿੱਚ ਜਦੋਂ ਬਾਦਲ ਚੰਡਾਲ ਚੌਂਕੜੀ ਦੀ ਪੰਜਾਬ ਦੇ ਵਿੱਚ ਸਰਕਾਰ ਸੀ, 1997 ਤੋਂ ਲੈ ਕੇ 17 ਤੱਕ ਉਹ ਕਿਤਾਬਾਂ ਨੋਟੀਫਾਈ ਕਰਕੇ ਪੜ੍ਹਾਈਆਂ ਗਈਆਂ ਤੇ ਉਹਨਾਂ ਦੀ ਲੜਾਈ ਅਸੀਂ ਲੜ ਰਹੇ ਹਾਂ। ਕੌਣ ਲੜ ਰਿਹਾ? ਤੁਸੀਂ ਬਾਦਲ ਸਰਕਾਰ ਦੀ ਗੱਲ ਕਰੀਏ, ਜਥੇਦਾਰ ਕੌਂਕੇ ਸਾਹਿਬ ਵਾਲਾ ਬੜਾ ਵੱਡਾ ਮੁੱਦਾ ਹੈਗਾ ਤੁਹਾਡਾ। ਦੇਖੋ ਮੇਰੀ ਗੱਲ ਸੁਣੋ, ਮੈਂ ਇੱਕ ਜਥੇਦਾਰ ਗੁਰਦੇਵ ਸਿੰਘ ਕੌਂਕੇ ਜੀ, ਕਾਰਜਕਾਰਨੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਔਰ ਉਹਨਾਂ ਦੀ ਕੁਰਬਾਨੀ, ਸੰਤ ਜਰਨੈਲ ਸਿੰਘ ਦੀ ਕੁਰਬਾਨੀ, ਉਹਦੇ ਨਾਲ ਦੇ ਸ਼ਹੀਦਾਂ ਦੀ ਕੁਰਬਾਨੀ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ। ਇਹ ਠੀਕ ਹੈ ਕਿ ਰੁਤਬੇ ਦੇ ਹਿਸਾਬ ਨਾਲ ਭਾਈ ਗੁਰਦੇਵ ਸਿੰਘ ਕੌਂਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਕਿਹਨਾਂ ਨੇ ਕਤਲ ਕਰਾਇਆ? ਬਾਦਲਾਂ ਨੇ ਨਹੀਂ ਕਰਾਇਆ। ਅੱਜ ਉਹਨਾਂ ਨੂੰ ਚਿੱਤਨੇ, ਅੱਜ ਤਰ੍ਹਾਂ ਤਰ੍ਹਾਂ ਦੇ ਉਹਨਾਂ ਦੇ ਜਿਹੜੇ ਤੋਤੇ ਨੇ ਉਹ ਕਈ ਤਰ੍ਹਾਂ ਦੀਆਂ ਬੋਲੀਆਂ ਬੋਲਦੇ ਨੇ। ਪਰ ਮੇਰਾ ਇੱਕ ਯਾਰ ਸਵਾਲ ਹੋਰ ਹੈ, ਇਸ ਤੋਂ ਵੱਡਾ ਸਵਾਲ ਹੈ। ਬਗਰਾੜੀ ਮੋਰਚਾ ਵੀ ਲੱਗਿਆ, ਉਹਦਾ ਸਮਾਪਤ ਵੀ ਹੋ ਗਿਆ। ਇੱਕ ਮਿੰਟ, ਉੱਥੇ ਕੋਈ ਉਪਾਧੀ ਮਿਲੀ, ਕੋਈ ਪ੍ਰਾਪਤੀ ਹੋਈ? ਇੱਕ ਮਿੰਟ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਗੱਲ ਸੁਣੀ ਦੀ ਹੁੰਦੀ ਆ ਵੀ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ, ਅੰਗ ਅੰਗ ਕਰਕੇ ਪਾੜੇ ਗਏ, ਗਲੀਆਂ 'ਚ ਖਿਲਾਰੇ ਗਏ, ਮੋਰਚੇ ਲੱਗੇ, ਮੰਗ ਕਰਨ ਵਾਲੇ ਉੱਤੇ ਗੋਲੀਆਂ ਚੱਲੀਆਂ, ਜੇਲ੍ਹਾਂ 'ਚ ਗਏ, ਪਰਚੇ ਵੀ ਸਿੰਘਾਂ ਤੇ ਹੋਏ। ਮੈਂ ਇਸ ਮੋਰਚੇ ਦੀ ਗੱਲ ਨਹੀਂ ਕਰ ਰਿਹਾ, ਮੈਂ ਬਗਰਾੜੀ ਕਾਂਡ ਦੀ ਗੱਲ ਕਰ ਰਿਹਾ, ਜੋ ਕਿ 2015 ਬਾਦਲਾਂ ਦੀ ਸਰਕਾਰ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੁੰਦਾ ਹੈ। ਪਿੱਛੇ ਜੇ ਖਬਰਾਂ ਆਈਆਂ, ਉਹ ਕਹਿੰਦੇ ਕਿ ਜਿਹੜੀ ਅਸਾਲਟ ਸੀ, ਜਿਹੜੀ SLR ਸੀਗੀ, ਉਹ ਖੋਹੀ ਗਈ ਸੀ। ਜਥੇਬੰਦੀ ਜਿਹੜੇ ਉੱਥੇ ਧਰਨਾ ਦੇ ਰਹੇ ਸੀ, ਧਰਨਾਕਾਰੀਆਂ ਦੇ ਵੱਲੋਂ ਖੋਹੀ ਗਈ ਸੀ। ਖਾਲਸਾ ਜੀ, ਮੈਂ ਉਸ ਤੋਂ ਅੱਗੇ ਜਾ ਰਿਹਾ ਯਾਰ,
ਗੱਲ ਤਾਂ ਪੂਰੀ ਹੋ ਲੈਣ ਦਿਓ, ਫਿਰ ਤੁਸੀਂ ਸਵਾਲ ਕਰ ਲਿਓ ਆਪਣਾ। ਮੈਂ ਗੱਲ ਇਹ ਕਰ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਣੇ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਕਰਕੇ ਅੰਗ ਅੰਗ ਕਰਕੇ ਗਲੀਆਂ 'ਚ ਕਲਾਏ ਜਾਣੇ, ਉਹਨਾਂ ਦਾ ਇਨਸਾਫ ਮੰਗਣ ਵਾਲਿਆਂ ਤੇ ਗੋਲੀਆਂ ਚੱਲਣੀਆਂ, ਪਰਚੇ ਵੀ ਸਿੰਘਾਂ ਤੇ ਹੋਣੇ, ਭਾਈ ਗੁਰਦੇਵ ਸਿੰਘ ਕਾਂਕੋਏ ਵਰਗੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਹੋਣਾ, ਉਸ ਤੋਂ ਬਾਅਦ ਸਿੰਘਾਂ ਨੂੰ ਹਰਨਾ। ਅੱਜ ਭਾਈ ਜਗਤਾਰ ਸਿੰਘ ਹਵਾਰਾ ਵਰਗੇ, ਅਸੀਂ ਤਾਂ ਇਹ ਗੱਲ ਕਰਦੇ ਹਾਂ ਵੀ ਇਕੱਲੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਹੋਣੀ ਚਾਹੀਦੀ। ਭਾਰਤ ਦੇ ਵਿੱਚ ਜਿੰਨੇ ਵੀ ਲੋਕ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਨੇ ਪੂਰੀਆਂ ਕਰ, ਜਿਨ੍ਹਾਂ ਨੇ ਦਿੱਤੀਆਂ ਹੋਈਆਂ ਅਦਾਲਤਾਂ ਵੱਲੋਂ ਸਜ਼ਾ ਪੂਰੀਆਂ ਕਰ ਲਈਆਂ, ਸਾਰੇ ਰਿਹਾ ਹੋਣੇ ਚਾਹੀਦੇ। ਪਰ ਮੈਂ ਜਿਹੜੀ ਗੱਲ ਕਰ ਰਿਹਾ ਹੋਰ ਕਰ ਰਿਹਾ, ਮੇਰਾ ਕਹਿਣ ਤੋਂ ਭਾਵ ਆ ਵੀ ਜਿਸ ਬਾਦਲ ਚੰਡਾਲ ਚੌਂਕੜੀ ਗੁਰੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਰਹਿ ਕੇ ਗੁਰੂ ਸਾਹਿਬਾਂ ਦੇ ਕਿਤਾਬ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਅਸਲਾ ਵੱਡਾ ਜਿਨ੍ਹਾਂ ਨੇ ਗੁਰੂਆਂ ਨੂੰ ਨਹੀਂ ਬਖਸ਼ਿਆ, ਜਿਨ੍ਹਾਂ ਦੀ ਸਰਕਾਰ ਵਿੱਚ ਪੰਜਾਬ ਦੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜੋ ਕਿਤਾਬਾਂ ਪੜ੍ਹਾਈਆਂ ਗਈਆਂ ਉਹ 'ਚ ਗੁਰੂ ਸਾਹਿਬਾਂ ਨੂੰ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖੀਆਂ ਗਈਆਂ। ਕੌਣ ਬੋਲਿਆ ਉਹਨਾਂ ਤੇ? ਕੌਣ ਬੋਲਿਆ ਦੱਸੋ ਨਾ। ਅਸੀਂ ਤਾਂ ਬੋਲੇ ਹਾਂ, ਅਸੀਂ ਤਾਂ ਤੁਹਾਡੇ ਕੋਲ ਆਉਂਦੇ ਰਹੇ ਹਾਂ, ਅਸੀਂ ਤਾਂ ਬੋਲੇ ਹਾਂ। ਕਰਦਾ ਤੁਸੀਂ ਪ੍ਰੈਸ ਵਾਲੇ, ਤੁਹਾਡੀ ਕਾਕਾ ਜੀ ਮੈਂ ਬੇਨਤੀ ਕਰਦਾ ਤੁਹਾਡੇ ਤੇ ਯਾਰ ਜਿਹੜਾ ਸੋਸ਼ਲ ਮੀਡੀਆ ਆ, ਲੜਕੀਆਂ ਤੱਕ ਉੱਥੇ 13 ਮਹੀਨੇ ਰਹੀਆਂ, ਕੁਆਰੀਆਂ ਲੜਕੀਆਂ, ਨੌਜਵਾਨ ਲੜਕੀਆਂ ਜਿਹੜੀਆਂ ਮੋਰਚੇ 'ਚ ਰਹੀਆਂ, ਤੁਸੀਂ ਸਾਰੇ ਰਹੇ, ਤੁਹਾਡੀ ਬਦੌਲਤ ਹੀ ਦੁਨੀਆ ਦੇ ਲੋਕ ਉਸ ਮੋਰਚੇ ਦੇ ਨਾਲ ਆ ਕੇ ਜੁੜੇ, ਭਾਰਤ ਦੇ ਪੂਰੇ ਲੋਕ ਜੁੜੇ, ਤਾਂ ਹੀ ਮੋਦੀ ਦੀ ਧੌਣ 'ਚੋਂ ਕਿੱਲਾ ਕੱਢਿਆ ਸੀ। ਮੈਂ ਜਿਹੜੀਆਂ ਜਥੇਬੰਦੀਆਂ ਜਿਹੜੇ ਅੱਜ ਆ ਗੱਲ ਕਰਦੇ ਨੇ, ਅੱਜ ਫਿਰ ਆ ਰਿਹਾ ਨਾ ਪੰਥ ਦੀ ਗੱਲ ਕਰ ਰਿਹਾ ਨਾ, ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਅੱਜ ਬਾਦਲ ਨੂੰ ਫਿਰ ਅੱਗੇ ਲਿਆਉਣ ਦੀਆਂ ਵਿਉਂਤਾਂ ਬਣਾ ਰਹੇ ਨੇ। ਪਿੰਡਾਂ ਦੇ ਵਿੱਚ ਜਿਹੜੇ ਉਹਨਾਂ ਦੇ ਦੁੰਬ ਛੱਲੇ ਜਿਹੜੇ ਬੋਲਦੇ ਨੇ, ਉਹਨਾਂ ਦੇ ਤਲੇ ਚੱਟ ਅੱਜ ਫਿਰ ਬਾਦਲ ਨੂੰ ਕਹਿੰਦੇ ਨੇ ਜਾਂ ਉਹਨੇ ਤੋਂ ਤੇ ਅੱਜ ਹੀ ਤੁਸੀਂ ਬਾਦਲ ਦੇ ਸਵਾਲ ਕਰਦੇ ਹੋ, ਤੁਸੀਂ ਮਨੁੱਖੀ ਅਧਿਕਾਰ ਸੰਗਠਨ ਦੇ ਸਵਾਲ ਕਿਉਂ ਨਹੀਂ ਕਰਦੇ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਮੇਰਾ ਕਹਿਣ ਤੋਂ ਭਾਵ ਆ ਵੀ ਜਿਨ੍ਹਾਂ ਨੇ ਗੁਰੂ ਸਾਹਿਬਾਂ ਨੂੰ ਯਾਰ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਆਪਾਂ ਉਹਨਾਂ ਤੋਂ ਇਨਸਾਫ ਭਾਲਦੇ ਹਾਂ, ਕਿਵੇਂ ਇਨਸਾਫ ਦੇਣਗੇ? ਇੱਥੇ ਕੌਮ ਨੂੰ ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਹੈਗੀ ਨਾ, ਅੱਜ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਾਂ ਦਿੱਲੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਸੈਂਟਰ ਦੇ ਵਿੱਚ ਗੱਲ ਕੀਤੀ ਜਾਵੇ ਬੀਜੇਪੀ ਦੀ ਸਰਕਾਰ ਆ, ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਨਾ। ਦੇਖੋ ਮੇਰੀ ਗੱਲ ਸੁਣੋ, ਦਿੱਲੀ ਤਖਤ ਤੇ ਬੈਠਾ, ਚਾਹੇ ਉੱਥੇ ਔਰੰਗਾ ਬੈਠਾ, ਚਾਹੇ ਉੱਥੇ ਅੰਗਰੇਜ਼ ਆ ਕੇ ਬੈਠੇ ਨੇ, ਚਾਹੇ ਉੱਥੇ ਆ ਕੇ ਦਿੱਲੀ ਤਖਤ ਦੇ ਉੱਤੇ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਬੈਠੀ ਆ, ਜਾਂ ਉੱਥੇ ਮੋਦੀ ਬੈਠਾ, ਕੋਈ ਵੀ ਬੈਠਾ, ਕੀ ਤੁਸੀਂ ਭਗਵੰਤ ਮਾਨ ਹੋਰਾਂ ਨੂੰ ਇਹ ਸਮਝੋ ਵੀ ਇਹ ਉਹਨਾਂ ਦੇ ਕਹਤੇ ਨਹੀਂ ਚੱਲਦੇ? ਦਿੱਲੀ ਤਖਤ ਤੇ ਬੈਠੇ ਲੋਕਾਂ ਨੇ ਅੱਜ ਤੱਕ ਘੱਟ ਗਿਣਤੀਆਂ ਨਾਲ, ਖਾਸ ਕਰਕੇ ਪੰਜਾਬ ਦੇ ਨਾਲ, ਉਹਨਾਂ ਨੇ ਜਿਹੜਾ ਸਾਡਾ ਇਤਿਹਾਸ ਵਿਗਾੜਿਆ, ਇਸੇ ਕਰਕੇ ਵਿਗਾੜਿਆ ਵੀ ਇਹ ਜਿਹੜਾ ਪੰਜਾਬ ਦੇ ਲੋਕ ਨੇ ਆਪਣਾ ਇਤਿਹਾਸ ਪੜ੍ਹ ਕੇ ਪੀੜ੍ਹੀ ਦਰ ਪੀੜ੍ਹੀ ਇਹਨਾਂ ਦੇ ਬੱਚੇ ਪੜ੍ਹ ਕੇ ਹੁਣ ਤੱਕ ਇਹ ਲੜਾਈਆਂ ਲੜਦੇ ਆ ਤੇ ਅੱਗੇ ਵੀ ਲੜਨਗੇ, ਜਿਸ ਕਰਕੇ ਸਾਡੇ ਇਤਿਹਾਸ ਨੂੰ ਖਤਮ ਕੀਤਾ। ਫਿਰ ਆਊ ਕੌਣ ਪੰਜਾਬ ਦੇ ਵਿੱਚ? 2024 ਵੀ ਆ ਰਿਹਾ, ਆਊ ਕੌਣ ਪੰਜਾਬ ਦੇ ਵਿੱਚ? ਕਿਉਂਕਿ ਪੰਜਾਬ ਨੇ ਤਿੰਨੇ ਪਾਰਟੀਆਂ ਦੇਖ ਲਈਆਂ, ਕਾਂਗਰਸ ਦੇਖ ਲਈ, ਅਕਾਲੀ ਦੇਖ ਲਏ, ਆਮ ਆਦਮੀ ਪਾਰਟੀ ਦੇਖ ਲਈ, ਬੀਜੇਪੀ ਸੈਂਟਰ ਦੇ ਵਿੱਚ ਦੇਖ ਲਈ ਆ ਪੰਜਾਬ ਦੇ ਲੋਕਾਂ ਨੇ। ਫਿਰ ਚਾਹੁੰਦੇ ਕਿਹਨੂੰ ਵੀ ਕਿਹੜਾ ਬੰਦਾ ਆ ਸਕਦਾ ਇੱਥੇ, ਕਿਹੜਾ ਸੱਚਾ ਸੁੱਚਾ ਹੈਗਾ? ਕਿਸਾਨ ਆਗੂ ਸੀ, ਉਹ ਉੱਥੋਂ ਉੱਠ ਕੇ ਆ ਗਏ ਆ ਦਿੱਲੀ ਦੇ ਵਿੱਚੋਂ। ਜਦੋਂ ਉੱਥੇ ਮੀਟਿੰਗਾਂ ਚੱਲਦੀਆਂ ਸੀ ਨਾ, ਤੇ ਉੱਥੇ ਵੀ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਸਾਨੂੰ ਇੱਕ ਇੰਪ੍ਰੈਸ਼ਨ ਗਰੁੱਪ, ਜਿਹੜੀ ਤੁਸੀਂ ਕਿਹਾ ਵੀ ਕੌਣ ਆਏਗਾ, ਇਹ ਲੋਕਾਂ ਨੇ ਵੇਖਣਾ। ਪਰ ਸਾਡੀ ਇਹ ਸੋਚ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਾਡੀ ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਗੈਰ ਰਾਜਨੀਤਿਕ ਨੇ, ਸਾਡੀ ਇਹ ਸੋਚ ਹੈ ਕਿ ਅਸੀਂ ਇੰਪ੍ਰੈਸ਼ਨ ਗਰੁੱਪ ਬਣਾ ਕੇ ਰੱਖਣਾ। ਅਸੀਂ ਜਿਹੜੇ ਗਰੁੱਪ ਦੀ ਤੁਸੀਂ ਗੱਲ ਕਰਦੇ ਹੋ, ਜੂਝਦਾ ਪੰਜਾਬ ਬਣਿਆ ਸੀਗਾ, ਉਹ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਇੱਕ ਜਥੇਬੰਦੀ ਤਿਆਰ ਕੀਤੀ ਗਈ ਸੀ, ਜੂਝਦਾ ਪੰਜਾਬ, ਕਿ ਸਾਡਾ ਪ੍ਰੈਸ਼ਰ ਗਰੁੱਪ ਆ, ਜਿਸ ਦੇ ਵਿੱਚ ਮਤੋਜ਼ ਮਾਨ, ਬੱਬੂ ਮਾਨ ਜਿਹੜੇ ਕਿ ਵੱਡੇ ਦਿੱਗਜ ਕਲਾਕਾਰ ਸੀ, ਉਹ ਵੀ ਸ਼ਾਮਲ ਸੀ। ਮੈਂ ਆਪਣੀ ਗੱਲ ਕਰਦਾ, ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਬਹੁਤ ਲੋਕ ਰਹਿੰਦੇ ਨੇ, ਬਹੁਤ ਜਥੇਬੰਦੀਆਂ ਨੇ। ਸਾਡਾ ਇੱਕ ਤੁਹਾਡੇ ਨਾਲ ਵਾਅਦਾ, ਮੈਂ ਅੱਜ ਬੋਲ ਰਿਹਾ, ਜੇ ਤਾਂ ਬਲਦੇਵ ਸਿੰਘ ਸਰਸਾ ਜਾਂ ਜਗਜੀਤ ਸਿੰਘ ਡੱਲੇਵਾਲ ਅਸੀਂ ਇਲੈਕਸ਼ਨਾਂ ਚਾਹਾਂਗੇ ਤੇ ਫਿਰ ਤਾਂ ਸਾਡੇ ਨਾਲ ਗੱਲ ਕਰਿਓ। ਅਸੀਂ ਚਾਹੁੰਦੇ ਹਾਂ ਕਿ ਇੰਪ੍ਰੈਸ਼ਰ ਗਰੁੱਪ ਰੱਖਣਾ ਚਾਹੀਦਾ। ਜਿੰਨਾ ਚਿਰ ਅਸੀਂ ਉੱਥੇ ਗੱਲ ਕਹਿੰਦੇ ਸਾਂ ਕਿ ਮਿਸ਼ਨ ਪੰਜਾਬ ਨਾ ਬਣਾਓ, ਮਿਸ਼ਨ ਯੂਪੀ ਬਣਾਓ, ਯੂਪੀ ਚੱਲੋ। ਜੇ 2022 ਦੇ ਵਿੱਚ ਤੁਸੀਂ ਯੂਪੀ ਦੇ ਵਿੱਚ ਬੀਜੇਪੀ ਨੂੰ ਹਰਾ ਦਿੰਦੇ ਹੋ, ਤੇ ਜਿਹੜੀਆਂ 2024 ਦੀਆਂ ਇਲੈਕਸ਼ਨ ਹੈ, ਜੇ ਕਿਸੇ ਨੇ ਇਲੈਕਸ਼ਨ ਲੜਨੀ ਹੋਵੇਗੀ ਤੇ ਉਸ ਟਾਈਮ ਤੇ ਪਾਰਲੀਮੈਂਟ ਦੇ ਵਿੱਚ ਲਿਆਓ। ਪਰ ਉਸ ਟਾਈਮ ਤੇ ਸਾਡੀ ਗੱਲ ਨਹੀਂ ਮੰਨੀ, ਤੇ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਤੇ ਫਿਰ ਉਹਨਾਂ ਦਾ ਹਾਲ ਕੀ ਹੋਇਆ? ਲੋਕਾਂ ਨੇ ਹੁਣ ਬਣਾ ਲਓ ਮਿਸ਼ਨ ਯੂਪੀ, ਹੁਣ ਬਣਾ ਲਓ। ਹੁਣ ਕਿਉਂ ਜਿਹੜੇ ਹੁਣ ਤਾਂ ਅਸੀਂ ਤਾਂ ਵੇਖੋ ਜਿਹੜੀ ਗੱਲ ਆ ਨਾ, ਹੁਣ ਤਾਂ ਇਲੈਕਸ਼ਨ ਦੀ ਨਹੀਂ, ਅਸੀਂ ਤਾਂ ਲੜਾਈ ਲੜ ਰਹੇ ਯਾਰ।
ਅਸੀਂ ਤਾਂ ਫਿਰ ਦਿੱਲੀ ਨੂੰ ਜੇ ਰਹਿੰਦੀਆਂ ਮੰਗਾਂ ਨੇ, ਜੇ ਮੰਗਾਂ ਉਸ ਟਾਈਮ ਤੇ ਧੋਖਾ ਆ ਤੇ ਦਿੱਲੀ ਨੂੰ ਫਿਰ ਦਿੱਲੀ ਕੁਝ ਤਾਂ ਬਿਗਲ ਵਜਾਤਾ ਨਾ। ਤੁਹਾਡੇ ਯਾਦ ਆ ਜਦੋਂ ਪ੍ਰਵਿੰਦਰ ਸਿੰਘ ਝੋਟੇ ਵਾਲਾ ਮਸਲਾ ਉੱਠਿਆ ਸੀ, ਤੁਹਾਨੂੰ ਨੌਜਵਾਨਾਂ ਨੇ ਸਵਾਲ ਕਰੇ ਸੀ ਕਿ ਸਾਡੇ ਤੇ ਪਰਚੇ ਨੇ ਦਿੱਲੀ ਵਾਲੇ, ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ ਕਿਸਾਨ ਆਗੂਆਂ ਨੇ, ਤੁਹਾਡੇ ਤੇ ਸਵਾਲ ਤੁਹਾਡੇ ਨਾਲ ਖੜ ਕੇ ਜਿਹੜੀ ਕਿ ਇੱਕ ਬਹਿਸਬਾਜ਼ੀ ਹੋਈ ਸੀ ਨੌਜਵਾਨਾਂ ਦੀ, ਪੰਜਾਬੀ ਲੋਕ ਚੈਨਲ ਤੇ ਹੋਈ ਆ ਉਹ ਗੱਲ। ਮੁੰਡੇ ਨੂੰ, ਉਸ ਲੜਕੇ ਨੂੰ ਫੋਨ ਕਰਦਾ ਰਿਹਾ, ਅੱਜ ਪੁੱਛ ਲਓ ਉਹਨੂੰ ਫੋਨ ਕੀਤੇ ਕਿ ਨਹੀਂ ਕੀਤੇ। ਅੱਗੇ ਗਾਂ ਵਕੀਲ ਦੇ ਨਾਲ ਵੀ ਗੱਲ ਕਰਾਈ। ਹੁਣ ਜਿਹੜੇ ਕੇਸ ਦਾ ਸਾਨੂੰ ਪਤਾ ਲੱਗੂਗਾ ਅਸੀਂ ਉਹ ਕਰਾਂਗੇ ਨਾ। ਜਿਹੜਾ ਉਹ ਨੌਜਵਾਨ ਮੇਰੇ ਕੋਲ ਆਇਆ ਸੀ, ਮੇਰੇ ਕੋਲ ਅੱਜ ਹੀ ਫੋਨ ਹੈ, ਉਹਨੂੰ ਪੁੱਛ ਲਓ ਵੀ ਤੈਨੂੰ ਸਰਸੇ ਨੇ ਫੋਨ ਕੀਤੇ ਕਿ ਨਹੀਂ ਕੀਤੇ, ਤੈਨੂੰ ਵਕੀਲ ਨੂੰ ਅੱਗੇ ਮਿਲਾਇਆ ਕਿ ਨਹੀਂ ਮਿਲਾਇਆ। ਅਸੀਂ ਤਾਂ ਜਿਹੜੀ ਲੜਾਈ ਆ, ਤੁਸੀਂ ਇਹ ਦੱਸੋ ਬਲਦੇਵ ਸਿੰਘ ਸਰਸੇ ਤੇ ਸਵਾਲ ਕਰੋ, ਜੋ ਮਰਜ਼ੀ ਕਰੋ, ਰੱਜ ਰਲ ਕੇ ਕਰੋ, ਜਵਾਬ ਦੇਵਾਂਗਾ, ਦਲੀਲ ਨਾਲ ਜਵਾਬ ਦੇਵਾਂਗਾ। ਔਰ ਜੀਵਨ ਜਿਹੜਾ ਹੁਣ ਤੱਕ ਦਾ ਜਿਹੜਾ ਸੰਘਰਸ਼ ਹੈ ਉਹ ਇੱਕ ਖੁੱਲ੍ਹੀ ਕਿਤਾਬ ਹੈ। ਅੱਜ ਤੱਕ ਨਾ ਬਾਦਲਾਂ ਤੋਂ ਡਰੇ ਆ, ਨਾ ਕਾਂਗਰਸ ਤੋਂ ਡਰੇ ਆ, ਨਾ ਆਪ ਤੋਂ ਡਰ ਰਹੇ ਆ, ਨਾ ਬੀਜੇਪੀ ਤੋਂ ਡਰੇ ਆ, ਨਾ ਹਰਿਆਣੇ 'ਚ ਰਹਿ ਕੇ ਨਾ ਉੱਥੋਂ ਡਰੇ ਆ। ਅੱਜ ਤੱਕ ਕੌਮ ਦੀ ਲੜਾਈ ਜ਼ੁਲਮ ਦੇ ਖਿਲਾਫ ਲੜਦੇ ਆਏ ਆ ਤੇ ਅੱਗੇ ਰਹਿੰਦੀ ਜ਼ਿੰਦਗੀ ਲੜਦੇ ਰਹਾਂਗੇ। ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਜਿਹੜੀ ਕਿ ਗੱਲਬਾਤ ਸੀ ਕਿਸਾਨ ਆਗੂ ਬਲਦੇਵ ਸਿੰਘ ਸਰਸਾ ਦੇ ਨਾਲ ਕਰ ਰਹੇ ਸੀ। ਅੱਜ ਕਿਸਾਨ ਜੁੜੇ ਹੋਏ ਨੇ ਇੱਥੇ, ਤਾਂ ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਅਸੀਂ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਇੰਡੋਜ਼ ਟੀਵੀ ਤੇ। ਤਾਂ ਤੁਸੀਂ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਅਜਿਹਾ ਜਿਹੜਾ ਕਿ ਅੱਜ ਸਾਹਮਣੇ ਆਵੇਗਾ, ਕਿਉਂਕਿ ਕਿਸਾਨ ਆਗੂ ਅੱਜ ਫੇਰ ਗੱਲ ਕਰ ਰਹੇ ਨੇ ਕਿ ਦਿੱਲੀ ਵੱਲ ਕੂਚ ਕਰਨਾ। ਪਰ ਇੱਥੇ ਸਵਾਲ ਇਹ ਖੜੇ ਹੁੰਦੇ ਨੇ ਕਿ ਜਿਹੜੇ ਨੌਜਵਾਨ ਪਹਿਲਾਂ ਦਿੱਲੀ ਵੱਲ ਗਏ ਸੀ ਉਹਨਾਂ ਦੇ ਜਿਹੜੇ ਪਰਚੇ ਨੇ ਉਹ ਹਲੇ ਪੈਂਡਿੰਗ ਪਏ ਨੇ। ਕੀ ਮਾਵਾਂ ਆਪਣੇ ਪੁੱਤਾਂ ਨੂੰ ਫੇਰ ਦੁਬਾਰਾ ਦਿੱਲੀ ਵੱਲ ਕੂਚ ਕਰਨ ਦੇਣਗੀਆਂ? ਕੀ ਉਹ ਬਾਪ ਜਿਹੜੇ ਆਪਣੇ ਪੁੱਤਾਂ ਦੀ ਪੈਰਵਾਈ ਕਰਦੇ ਰਹੇ ਦੁਬਾਰਾ ਫੇਰ ਆਪਣੇ ਸੰਦ ਸੰਜੀੜੇ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਭੇਜਣਗੇ? ਇਹ ਸਵਾਲ ਨੇ ਜਿਹੜੇ ਇਹ ਹਮੇਸ਼ਾ ਇਹਨਾਂ ਕਿਸਾਨ ਆਗੂਆਂ ਤੇ ਖੜੇ ਹੁੰਦੇ ਰਹਿਣੇ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਇੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ, ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ, ਉਹ ਤੇ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਇਹ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬੈਠਾਂ ਲੈਂਦੇ ਰਹੇ, ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ। ਕਿ ਮੈਂ ਉੱਥੇ ਉਦੋਂ ਇਹ ਸਵਾਲ ਤਾਂ ਰਹਿਣੇ ਹੀ ਆ, ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ, ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਹੋਣਾ ਤੁਹਾਡੇ ਯਾਦ ਹੋਣਾ ਕਿ ਉੱਥੇ ਮੈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਤੁਹਾਡੇ ਯਾਰ ਸਾਹਮਣੇ? ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ, 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ। ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ, ਇੱਥੇ ਸਮਝਦੇ, ਸਾਡਾ ਇਤਿਹਾਸ ਪੜ੍ਹ ਲਓ। ਤਾਂ ਬਲਦੇਵ ਸਿੰਘ ਸਿਰਸਾ ਮੌਜੂਦ ਨੇ, ਕਿਸਾਨ ਆਗੂ ਨੇ। ਸਿਰਸਾ ਸਾਹਿਬ, ਅੱਜ ਫੇਰ ਇੱਥੇ ਪਹੁੰਚੇ ਹੋ, ਇੱਕ ਵੱਡਾ ਜਿਹੜਾ ਕਿ ਇਕੱਠ ਰੱਖਿਆ ਗਿਆ ਜੰਡਿਆਲੇ ਗੁਰੂ ਤੋਂ ਬਾਅਦ ਜਿਹੜੀ ਇਹ ਰੈਲੀ ਹੋ ਰਹੀ ਆ, ਕੀ ਲੱਗਦਾ ਵੀ ਸਫਲਤਾ ਮਿਲੂਗੀ? ਇਸ ਤੋਂ ਬਾਅਦ ਦਿੱਲੀ ਚੱਲੋ ਦਾ ਨਾਅਰਾ ਵੀ ਦੇ ਦਿੱਤਾ ਗਿਆ। ਬਿਲਕੁਲ, ਅੱਜ ਤੱਕ ਖਾਲਸਾ ਪੰਥ ਕਦੇ ਹਾਰਿਆ ਨਹੀਂ। ਪੰਜਾਬ ਉਹ ਸੂਬਾ ਹੈ ਜਿਸ ਪੰਜਾਬ ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ, ਮਹਿਮੂਦ ਗਜ਼ਨਵੀ ਵਰਗੇ ਇੱਥੇ ਹਮਲਾਵਰ ਹੋ ਕੇ ਆਉਂਦੇ ਸੀ ਭਾਰਤ ਵਿੱਚ, ਤੇ ਪੰਜਾਬ ਅੱਗੋਂ ਜਿਹੜਾ ਸੀ ਉਹਨਾਂ ਦੀ ਹਿੱਕ ਦੇ ਵਿੱਚ ਵੱਜਦਾ ਸੀ। ਤੇ ਜਦੋਂ ਭਾਰਤ ਦੇ ਵਿੱਚੋਂ ਇੱਥੇ ਬਹੁਤ ਕੁਛ ਇੱਥੋਂ ਲੁੱਟ-ਪੁੱਟ ਕਰਕੇ, ਮੰਦਰਾਂ ਦੀਆਂ ਮੂਰਤੀਆਂ ਤੋੜ ਕੇ, ਸੋਨੇ ਹੀਰੇ ਜਵਾਹਰਤ ਜਿਹੜੀਆਂ ਮੂਰਤੀਆਂ ਤੋੜ ਕੇ ਇੱਥੋਂ ਦੀਆਂ ਭਾਰਤ ਦੀਆਂ ਜਿਹੜੀਆਂ ਸੀ ਬਹੂ ਬੇਟੀਆਂ ਨੂੰ ਲੈ ਕੇ ਜਾਂਦਾ ਸੀ, ਤੇ ਪੰਜਾਬ ਦੇ ਲੋਕ ਉਹਨਾਂ ਨੂੰ ਛਡਾ ਕੇ ਬਾ ਇੱਜ਼ਤ ਘਰੋਂ ਘਰੀ ਪਹੁੰਚਾਉਂਦੇ ਸੀ। ਉਸ ਤੋਂ ਬਾਅਦ ਅੰਗਰੇਜ਼ ਆਏ, ਅੰਗਰੇਜ਼ ਵੀ ਭਾਰਤ ਤੇ 200 ਸਾਲ ਰਾਜ ਕਰਕੇ, ਲੇਕਿਨ ਪੰਜਾਬ 'ਚ 100 ਸਾਲ ਰਾਜ ਕੀਤਾ। ਉਹ ਵੀ ਸਾਡੇ ਜਿਹੜੇ ਗਦਾਰ ਸੀ, ਗਦਾਰਾਂ ਦੇ ਕਾਰਨ ਜਿਹੜਾ ਸੀ ਉਹ ਰਾਜ ਹੋਇਆ। ਲੇਕਿਨ ਪੰਜਾਬ ਨੇ ਅੰਗਰੇਜ਼ਾਂ ਨੂੰ ਵੀ ਆਨ ਪਾਈ। ਤੇ ਉਸ ਤੋਂ ਬਾਅਦ ਦਿੱਲੀ ਤਖਤ ਤੇ ਬੈਠੇ ਸਮੇਂ-ਸਮੇਂ ਦੇ ਹੁਕਮਰਾਨਾਂ ਨੇ, ਚਾਹੇ ਉਹ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਹੋਵੇ ਜਾਂ
ਇੱਥੇ ਮੋਦੀ ਵਰਗੇ ਜਿਹੜੇ ਨੇ ਉਹ ਜ਼ਾਲਮ ਹੋਣ, ਉਹਨਾਂ ਦੇ ਨਾਲ ਵੀ ਜਦੋਂ ਉਹਨਾਂ ਨੇ ਇੱਥੇ ਪੰਜਾਬ ਦੇਸ਼ ਦੇ ਲੋਕਾਂ ਦੇ ਨਾਲ ਜਿਹੜਾ ਸੀ ਉਹ ਜ਼ਿਆਦਤੀਆਂ ਕੀਤੀਆਂ, ਕਾਲੇ ਕਾਨੂੰਨ ਬਣਾਏ, ਤੇ ਉਸ ਟਾਈਮ ਦੇ ਉੱਤੇ ਵੀ ਪੰਜਾਬ ਦੇ ਲੋਕ ਪੰਜਾਬ ਤੋਂ ਉੱਠੇ ਤੇ ਪੂਰੇ ਦੇਸ਼ ਦੇ ਲੋਕਾਂ ਨੂੰ ਆਪਣੇ ਕਲਾ ਵਿੱਚ ਲੈ ਕੇ ਤੇ ਟੱਕਰ ਦਿੱਤੀ ਤੇ ਉਹ 3 ਕਾਲੇ ਕਾਨੂੰਨ ਰੱਦ ਕਰਾਏ। ਪਰ ਅਫਸੋਸ ਕਿ ਉਸ ਟਾਈਮ ਤੇ ਸਾਡੇ ਵਿੱਚੋਂ ਕੁਝ ਸੱਜਣ, ਕਿਉਂਕਿ ਸਾਡੇ ਤੇ ਸਵਾਲ ਹੁੰਦੇ ਨੇ, ਲੋਕ ਵੀ ਸਾਡੇ ਤੇ ਕਰਦੇ ਨੇ, ਪ੍ਰੈਸ ਵਾਲੇ ਵੀ ਕਰਦੇ ਆ, ਤੇ ਇਸ ਕਰਕੇ ਕੁਝ ਸੱਜਣ ਜਿਹੜੇ ਉਸ ਟਾਈਮ ਦੇ ਉੱਤੇ ਇਲੈਕਸ਼ਨਾਂ ਕਰਕੇ ਭੱਜ ਆਏ ਉੱਥੋਂ, ਤੇ ਉਸ ਦੇ ਕਾਰਨ ਅੱਜ ਸਾਨੂੰ ਇਹ ਦੁਬਾਰਾ ਜਿਹੜਾ ਉਹ ਦਿੱਲੀ ਦੀ ਤਿਆਰੀ ਜਿਹੜੀ ਆ ਇਹ ਕੀਤੀ ਜਾ ਰਹੀ ਹੈ। ਕਿੰਨੀਆਂ ਜਥੇਬੰਦੀਆਂ ਦਾ ਜੋ ਇਕੱਠ ਹੈ ਇੱਥੇ, ਕਿਹਾ ਜਾ ਰਿਹਾ ਕਿ 18 ਜਥੇਬੰਦੀਆਂ ਨੇ, ਉੱਤਰੀ ਭਾਰਤ ਦੀਆਂ ਵੀ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਸ਼ਾਮਲ ਹੋਣ ਦੀ ਪੂਰੀ ਖਿੱਚੋਤਾਣ ਦੇ ਵਿੱਚ ਨੇ। ਦੁਬਾਰਾ ਦਿੱਲੀ ਦੇ ਵਿੱਚ ਜਿਹੜਾ ਮੋਰਚਾ ਉਹ ਲੱਗੇਗਾ, ਪਰ ਦਿੱਲੀ ਦੇ ਵਿੱਚ ਕੀ ਲੱਗਦਾ ਵੀ ਇਸ ਵਾਰ ਉਨੇ ਵੱਡੇ ਪੱਧਰ ਤੇ ਇਕੱਠ ਹੋਏਗਾ ਜੋ ਪਹਿਲਾਂ ਹੋਇਆ ਸੀਗਾ? ਦੇਖੋ, ਜਿਹੜੇ ਇਕੱਠ ਨੇ ਇਹ ਤਾਂ ਤੁਹਾਨੂੰ ਪਤਾ ਲੱਗੇਗਾ। ਤੁਸੀਂ ਅੱਜ ਦੇ ਇਕੱਠ ਤੇ ਵੇਖ ਲਓ, ਗੁਰੂ ਕੇ ਜੰਡਿਆਲੇ ਤੁਸੀਂ ਇਕੱਠ ਵੇਖਿਆ ਲੱਖਾਂ ਦੀ ਗਿਣਤੀ 'ਚ, ਅੱਜ ਤੁਸੀਂ ਵੇਖ ਲੈਣਾ ਕਿਉਂ ਉਦੋਂ ਵੀ ਵੱਡਾ ਇਕੱਠ। ਜਿਹੜੀਆਂ ਅੱਜ ਜਿਹੜਾ ਸਾਡੀਆਂ 2 ਫੋਰਮਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ, ਜਿਹੜਾ ਗੈਰ ਰਾਜਨੀਤਿਕ SKM ਆ, ਉਹ ਸਾਡੀਆਂ ਸਾਰੀਆਂ ਜਥੇਬੰਦੀਆਂ ਤੇ ਸਾਡੇ ਨਾਲ ਉੱਤਰੀ ਭਾਰਤ ਦੀਆਂ 18 ਕਿਸਾਨ ਜਥੇਬੰਦੀਆਂ, ਜਿਹਦੇ ਵਿੱਚ ਪੰਨੂ ਪੰਧੇਰ ਤੇ ਸਰਦਾਰ ਸਰਜੀਤ ਸਿੰਘ ਜਿਹੜਾ ਹੈਗਾ ਫੂਲ, ਇਹ ਵਿੱਚ ਜਿਹੜੀਆਂ ਨੇ ਸਾਰੀਆਂ ਨਾਲ ਇਹ ਰਲੀਆਂ ਨੇ। ਬਾਕੀ ਵੇਖੋ ਹੁਣ ਉਹਨਾਂ ਦੀ ਮਰਜ਼ੀ ਆ। ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਸਾਰਿਆਂ ਦੇ ਜ਼ੋਰ ਲੱਗ ਰਿਹਾ, ਉਹ ਕੀ ਕਰਦੇ ਨੇ ਕੀ ਨਹੀਂ, ਉਹਦੇ ਬਾਰੇ ਵੀ ਅਸੀਂ ਇੱਕ ਕਮੇਟੀ ਬਣਾਉਣ ਜਾ ਰਹੇ ਹਾਂ ਤੇ ਉਹਦੇ ਵਿੱਚ ਵੀ ਕਮੇਟੀ ਬਣਾਈ ਜਾਏਗੀ ਤੇ ਅਸੀਂ ਤੇ ਇਹ ਗੱਲ ਕਵਾਂਗੇ। ਪਰ ਇੱਕ ਗੱਲ ਜ਼ਰੂਰ ਦੇਖੀ ਜਾਏਗੀ ਕਿ ਜਿਨ੍ਹਾਂ ਲੋਕਾਂ ਨੇ ਪਿਛਲੇ ਸਮੇਂ ਦੇ ਵਿੱਚ ਉਸ ਚੱਲਦੇ ਅੰਦੋਲਨ ਦੇ ਵਿੱਚ ਸਰਕਾਰ ਦੇ ਨਾਲ ਮਿਲੀ ਭੁਗਤ ਕਰਕੇ ਤੇ ਜਿਹੜੇ ਡੈਂਟ ਪਾਏ ਨੇ ਨਾ ਮੋਰਚੇ ਨੂੰ, ਉਹ ਦੁਬਾਰਾ ਉਹਨਾਂ ਤੋਂ ਸੁਚੇਤ ਰਿਹਾ ਜਾਵੇਗਾ। ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ, ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤਾਂ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਉਹ ਤਾਂ ਆਪ ਬੋਲ ਗਏ ਨੇ ਸਾਰੇ। ਜਿਨ੍ਹਾਂ ਨੇ ਰਾਜਨੀਤਿਕ ਪਾਰਟੀ ਬਣਾਈ ਉਹਨੇ ਵੀ ਕਹਿਤਾ ਮੇਰੇ ਨਾਲ ਧੋਖਾ ਕੀਤਾ ਗਿਆ, ਸਾਰਾ ਕੀਤਾ, ਉਹਨੇ ਤਾਂ ਆਪ ਬੋਲਤਾ। 26 ਜਨਵਰੀ ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਇਹ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬਾਈਟਾਂ ਲੈਂਦੇ ਰਹੇ ਜੀ। ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ, ਮੈਂ ਨੌਜਵਾਨਾਂ ਦੇ ਹੱਕ 'ਚ ਬੋਲਿਆ। ਔਰ ਸਾਰਿਆਂ ਨੇ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਅਸੀਂ ਮੋਰਚਾ ਜਿਹੜਾ ਹੈ ਉਹ ਸਮੁੱਚੇ ਤੌਰ ਦੇ ਉੱਤੇ ਇੱਥੇ ਲੜਨ ਵਾਸਤੇ ਆਏ। ਇੱਥੇ ਕਿਸੇ ਇੱਕ ਜਥੇਬੰਦੀ ਦਾ ਨਹੀਂ, ਨੌਜਵਾਨ ਸਾਡੇ ਸੀ, ਨੌਜਵਾਨਾਂ ਨੇ ਸਾਡੇ ਅੱਗੇ ਹੋ ਕੇ ਲੜਾਈ ਆ। ਅੱਜ ਵੀ ਹੁਣ ਨੌਜਵਾਨ ਸਾਡੇ ਨਾਲ ਨੇ। ਇਹ ਗੱਲ ਮੈਂ ਤਾਂ ਉਦੋਂ ਵੀ ਸੀ ਤੇ ਅੱਜ ਵੀ ਆ, ਉਸੇ ਗੱਲ ਤੇ। ਉਦੋਂ ਤੁਸੀਂ ਮੇਰੇ ਤੇ ਸਵਾਲ ਨਹੀਂ ਕਰਦੇ ਰਹੇ ਕਿ ਮੈਂ ਉੱਥੇ ਉਦੋਂ। ਇਹ ਸਵਾਲ ਤਾਂ ਰਹਿਣਾ ਹੀ ਆ, ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ ਵੀ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ। ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਤੁਹਾਡੇ ਯਾਦ ਹੋਣਾ ਕਿ ਉੱਥੇ ਮੈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੇ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਮੈਂ ਉਹ ਬੰਦਾ, ਮੈਂ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਉੱਥੇ ਤੁਹਾਡੇ ਯਾਰ ਸਾਹਮਣੇ। ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੇ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ, 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਦੇਖੋ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ ਹਾਂ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ। ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ। ਇੱਥੇ ਸਮੇਂ ਦੇ ਤੁਹਾਡਾ ਇਤਿਹਾਸ ਪੜ੍ਹ ਲਓ, ਗੁਰੂ ਕਾਲ ਸਮੇਂ ਦੇ ਵਿੱਚ ਵੀ ਬਹੁਤ ਕੁਝ ਹੁੰਦਾ ਰਿਹਾ। ਜਿਹੜੇ ਅੱਜ ਜਿਹੜੀ ਲੜਾਈ ਆ ਉਹ ਸਾਡੀ ਪੂਰੇ ਦੇਸ਼ ਦੇ ਲੋਕਾਂ ਦੀ ਲੜਾਈ ਆ। ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਦੀ ਜਿੱਥੇ ਲੜਾਈ ਆ, ਉੱਥੇ ਸਾਡੇ ਇਤਿਹਾਸ ਦੀ ਲੜਾਈ ਆ। ਤੁਸੀਂ ਮੈਨੂੰ ਇਹ ਦੱਸੋ ਵੀ ਅੱਜ ਸਾਡਾ ਇਤਿਹਾਸ ਆ ਜਿਹੜਾ ਪੰਜਾਬ ਦਾ, ਉਹਨੂੰ ਪੰਜਾਬ ਦੇ ਇਤਿਹਾਸ ਨੂੰ ਕੌਣ ਵਿਗਾੜ ਰਿਹਾ? ਕੌਣ ਵਿਗਾੜ ਰਿਹਾ? ਇਹ ਵੇਖਣਾ ਪਵੇਗਾ। ਅੱਜ ਪੰਜਾਬ ਦੇ ਸਕੂਲਾਂ ਵਿੱਚ ਸਿੱਖ ਇਤਿਹਾਸ ਨੂੰ, ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਯਾਰ ਕਿਤਾਬਾਂ ਲਿਖੀਆਂ ਜਾ ਰਹੀਆਂ ਨੇ। ਪੰਜਾਬ ਸਿੱਖ ਕੌਮ ਦਾ ਜਿਹੜਾ ਹੈ ਉਹ ਧੁਰਾ ਹੈ। ਪੰਜਾਬ ਸਕੂਲ ਸਿੱਖਿਆ ਵਿਭਾਗ ਸਾਡਾ ਇਹ ਜਿਹੜਾ ਵਿਦਿਅਕ ਅਦਾਰਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਸਾਡੀ ਜਿਹੜੀ ਆ ਇਹ ਧਾਰਮਿਕ ਸੰਸਥਾ ਹੈ। ਲੇਕਿਨ ਸਾਡੀ ਧਾਰਮਿਕ ਸੰਸਥਾ ਜਿਹਨੇ ਗੁਰੂ ਕੀ ਗੋਲਕ ਦੇ ਨਾਲ ਗੁਰਦੁਆਰਿਆਂ ਦੀ ਸੇਵਾ ਸੰਭਾਲ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਸੀ, ਉਹਨਾਂ ਜਿਨ੍ਹਾਂ ਨੇ ਗਰੀਬਾਂ ਦੀ ਜਿਹੜੀ ਸੀ ਉਹ ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਸੀ ਉਹ ਕਰਨੀ ਸੀ, ਉਹਨੇ ਵੀ ਅੱਜ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ, ਨੌਕਰਾਨੀ ਦੇ ਪੇਟੋਂ ਬੱਚੇ ਜੰਮਣ ਵਾਲੇ, ਆਤਮ ਹੱਤਿਆ ਕਰਨ ਵਾਲੇ ਕਰਕੇ ਲਿਖ ਕੇ ਤੇ ਕਿਤਾਬਾਂ ਪਬਲਿਸ਼ ਕਰਤੀਆਂ ਨੇ। ਕੋਈ ਬੋਲਿਆ? ਕੌਣ ਬੋਲਿਆ ਅੱਜ ਤੱਕ? ਦੱਸੋ ਮੈਨੂੰ ਜ਼ਰਾ।
ਇਸੇ ਤਰ੍ਹਾਂ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ 4 ਮਹੀਨੇ ਉੱਥੇ ਧਰਨਾ ਰਿਹਾ। ਕੌਣ ਬੋਲਿਆ? ਇਹੀ ਜਥੇਬੰਦੀਆਂ ਜਿਹੜੀਆਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਅਸੀਂ ਜਿਹੜੇ ਗੈਰ ਰਾਜਨੀਤਿਕ ਹੈ ਅਸੀਂ ਚੱਲਦੇ ਰਹੇ ਹਾਂ। ਤੇ ਦੂਸਰੇ ਅੱਜ ਜਿਹੜੀਆਂ ਮਸਲਾ ਹੱਲ ਹੋ ਗਿਆ ਉਹ ਕਿਹੜਾ? ਤੁਸੀਂ ਦੇਖੋ ਕਿ ਉਹ ਮਸਲਾ ਅਜੇ ਮੈਂ ਲੜਾਈ ਲੜ ਰਿਹਾ ਹਾਂ, ਮੈਂ ਪਿੱਛੇ ਨਹੀਂ ਹਟਿਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਉਹਦੇ ਸੰਬੰਧ ਵਿੱਚ 23 ਸਤੰਬਰ 2022 ਦੇ ਵਿੱਚ ਵੀ ਅਸੀਂ ਉੱਥੇ ਮੋਰਚਾ ਲਾਇਆ। ਆ ਹੁਣ ਫਿਰ ਅਸੀਂ ਜਿਹੜਾ ਸੀ ਉਹ ਅਕਤੂਬਰ ਦੇ ਵਿੱਚ ਫਿਰ ਅਸੀਂ ਜਿਹੜਾ ਉੱਥੇ ਧਰਨੇ ਦਿੱਤੇ ਨੇ। ਉਹਦੇ ਵਿੱਚ ਅਜੇ ਵੀ ਜਿਹੜੀਆਂ ਪਿਛਲੀਆਂ ਸ਼ਕਤੀਆਂ ਨੇ, ਅਜੇ ਸ਼੍ਰੋਮਣੀ ਕਮੇਟੀ ਨੇ ਜਿਹੜੀ ਕਿਤਾਬ ਪਬਲਿਸ਼ ਕੀਤੀ ਆ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ। ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਥੋੜ੍ਹੀਆਂ ਜਿਹੀਆਂ ਲੈਣਾ ਕੱਟ ਕੇ ਉਹਨਾਂ ਨੇ ਤੇ ਬਾਕੀ ਉਹੀ ਕਿਤਾਬਾਂ ਜਿਹੜੀਆਂ ਪੜ੍ਹਾਈਆਂ ਜਾ ਰਹੀਆਂ ਨੇ। ਇਹ ਕਿਉਂ ਪੜ੍ਹਾਈਆਂ ਜਾ ਰਹੀਆਂ ਨੇ? ਸਿਰਫ ਇਸ ਕਰਕੇ ਕਿ ਪੰਜਾਬ ਨੇ ਗੁਰੂ ਕਾਲ ਸਮੇਂ ਤੋਂ ਲੈ ਕੇ ਅੱਜ ਤੱਕ ਸਾਡੇ ਗੁਰੂ ਸਾਹਿਬਾਨ ਨੇ ਜੋ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਉਸ ਵਕਤ ਰਾਜੇ ਸ਼ੀਂਹ ਮੁਕੱਦਮ ਕੁੱਤੇ ਉਸ ਵਕਤ ਦੇ ਰਾਜਿਆਂ ਨੂੰ ਕਿਹਾ ਸੀ। ਤੇ ਇਸੇ ਗੱਲ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ 10 ਗੁਰੂ ਸਾਹਿਬਾਨ ਦਾ ਇਤਿਹਾਸ ਹੈ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਮਨੁੱਖ ਨੂੰ ਲੜਨ ਦੀ ਇੱਕ ਇਜਾਜ਼ਤ ਦਿੱਤੀ। ਪਰ ਅਫਸੋਸ ਕਿ ਜਿਹੜਾ ਇਤਿਹਾਸ ਅਸੀਂ ਅੱਗੇ ਆਪਣੇ ਬੱਚਿਆਂ ਨੂੰ ਦੇਣਾ ਸੀ ਉਸ ਇਤਿਹਾਸ ਨੂੰ ਕਿਉਂ ਵਿਗਾੜਿਆ ਜਾ ਰਿਹਾ? ਇਹ ਸਾਰਾ ਦਿੱਲੀ ਦੇ ਇਸ਼ਾਰੇ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਤੇ ਬਾਦਲ ਚੰਡਾਲ ਚੌਂਕੜੀ ਦਾ ਕਬਜ਼ਾ ਉਹਨਾਂ ਲੋਕਾਂ ਨੇ। ਔਰ 1997 ਦੇ ਵਿੱਚ ਜਦੋਂ ਬਾਦਲ ਚੰਡਾਲ ਚੌਂਕੜੀ ਦੀ ਪੰਜਾਬ ਦੇ ਵਿੱਚ ਸਰਕਾਰ ਸੀ 1997 ਤੋਂ ਲੈ ਕੇ 17 ਤੱਕ ਉਹ ਕਿਤਾਬਾਂ ਨੋਟੀਫਾਈ ਕਰਕੇ ਪੜ੍ਹਾਈਆਂ ਗਈਆਂ ਤੇ ਉਹਨਾਂ ਦੀ ਲੜਾਈ ਅਸੀਂ ਲੜ ਰਹੇ ਹਾਂ। ਕੌਣ ਲੜ ਰਿਹਾ? ਤੁਸੀਂ ਬਾਦਲ ਸਰਕਾਰ ਦੀ ਗੱਲ ਕਰੀਏ, ਜਥੇਦਾਰ ਕੌਂਕੇ ਸਾਹਿਬ ਵਾਲਾ ਬੜਾ ਵੱਡਾ ਮੁੱਦਾ ਹੈਗਾ ਤੁਹਾਡਾ। ਦੇਖੋ ਮੇਰੀ ਗੱਲ ਸੁਣੋ, ਮੈਂ ਇੱਕ ਜਥੇਦਾਰ ਗੁਰਦੇਵ ਸਿੰਘ ਕੌਂਕੇ ਜੀ ਕਾਰਜਕਾਰਨੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਔਰ ਉਹਨਾਂ ਦੀ ਕੁਰਬਾਨੀ, ਸੰਤ ਜਰਨੈਲ ਸਿੰਘ ਦੀ ਕੁਰਬਾਨੀ, ਉਹਦੇ ਨਾਲ ਦੇ ਸ਼ਹੀਦਾਂ ਦੀ ਕੁਰਬਾਨੀ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ। ਇਹ ਠੀਕ ਹੈ ਕਿ ਰੁਤਬੇ ਦੇ ਹਿਸਾਬ ਨਾਲ ਭਾਈ ਗੁਰਦੇਵ ਸਿੰਘ ਕੌਂਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ। ਕਿਹਨਾਂ ਨੇ ਕਤਲ ਕਰਾਇਆ? ਬਾਦਲਾਂ ਨੇ ਨਹੀਂ ਕਰਾਇਆ। ਅੱਜ ਉਹਨਾਂ ਨੂੰ ਚਿੱਤਨੇ ਅੱਜ ਤਰ੍ਹਾਂ ਦੇ ਉਹਨਾਂ ਦੇ ਜਿਹੜੇ ਤੋਤੇ ਨੇ ਉਹ ਕਈ ਤਰ੍ਹਾਂ ਦੀਆਂ ਬੋਲੀਆਂ ਬੋਲਦੇ ਨੇ। ਪਰ ਮੇਰਾ ਇੱਕ ਯਾਰ ਸਵਾਲ ਹੋਰ ਹੈ, ਇਸ ਤੋਂ ਵੱਡਾ ਸਵਾਲ ਹੈ। ਬਗਰਾੜੀ ਮੋਰਚਾ ਵੀ ਲੱਗਿਆ, ਉਹਦਾ ਸਮਾਪਤ ਵੀ ਹੋ ਗਿਆ। ਇੱਕ ਮਿੰਟ, ਉੱਥੇ ਕੋਈ ਉਪਾਧੀ ਮਿਲੀ, ਕੋਈ ਪ੍ਰਾਪਤੀ ਹੋਈ? ਇੱਕ ਮਿੰਟ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਗੱਲ ਸੁਣੀ ਦੀ ਹੁੰਦੀ ਆ ਵੀ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ, ਅੰਗ ਕਰਕੇ ਪਾੜੇ ਗਏ, ਗਲੀਆਂ 'ਚ ਖਿਲਾਰੇ ਗਏ, ਮੋਰਚੇ ਲੱਗੇ, ਮੰਗ ਕਰਨ ਵਾਲੇ ਉੱਤੇ ਗੋਲੀਆਂ ਚੱਲੀਆਂ, ਜੇਲ੍ਹਾਂ 'ਚ ਗਏ, ਪਰਚੇ ਵੀ ਸਿੰਘਾਂ ਤੇ ਹੋਏ। ਮੈਂ ਇਸ ਮੋਰਚੇ ਦੀ ਗੱਲ ਨਹੀਂ ਕਰ ਰਿਹਾ, ਮੈਂ ਬਗਰਾੜੀ ਕਾਂਡ ਦੀ ਗੱਲ ਕਰ ਰਿਹਾ ਜੋ ਕਿ 2015 ਬਾਦਲਾਂ ਦੀ ਸਰਕਾਰ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੁੰਦਾ ਹੈ। ਪਿੱਛੇ ਜੇ ਖਬਰਾਂ ਆਈਆਂ ਉਹ ਕਹਿੰਦੇ ਕਿ ਜਿਹੜੀ ਅਸਾਲਟ ਸੀ, ਜਿਹੜੀ SLR ਸੀਗੀ ਉਹ ਖੋਹੀ ਗਈ ਸੀ। ਜਥੇਬੰਦੀ ਜਿਹੜੇ ਉੱਥੇ ਧਰਨਾ ਦੇ ਰਹੇ ਸੀ, ਧਰਨਾਕਾਰੀਆਂ ਦੇ ਵੱਲੋਂ ਖੋਹੀ ਗਈ ਸੀ। ਖਾਲਸਾ ਜੀ, ਮੈਂ ਉਸ ਤੋਂ ਅੱਗੇ ਜਾ ਰਿਹਾ ਯਾਰ, ਗੱਲ ਤਾਂ ਪੂਰੀ ਹੋ ਲੈਣ ਦਿਓ, ਫਿਰ ਤੁਸੀਂ ਸਵਾਲ ਕਰ ਲਿਓ ਆਪਣਾ। ਮੈਂ ਗੱਲ ਇਹ ਕਰ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਣੇ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਕਰਕੇ ਅੰਗ ਕਰਕੇ ਗਲੀਆਂ 'ਚ ਖਿਲਾਰੇ ਜਾਣੇ, ਉਹਨਾਂ ਦਾ ਇਨਸਾਫ ਮੰਗਣ ਵਾਲਿਆਂ ਤੇ ਗੋਲੀਆਂ ਚੱਲਣੀਆਂ, ਪਰਚੇ ਵੀ ਸਿੰਘਾਂ ਤੇ ਹੋਣੇ, ਭਾਈ ਗੁਰਦੇਵ ਸਿੰਘ ਕੌਂਕੇ ਵਰਗੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਹੋਣਾ, ਉਸ ਤੋਂ ਬਾਅਦ ਸਿੰਘਾਂ ਨੂੰ ਹਰਨਾ। ਅੱਜ ਭਾਈ ਜਗਤਾਰ ਸਿੰਘ ਹਵਾਰਾ ਵਰਗੇ, ਅਸੀਂ ਤਾਂ ਇਹ ਗੱਲ ਕਰਦੇ ਹਾਂ ਵੀ ਇਕੱਲੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਹੋਣੀ ਚਾਹੀਦੀ। ਭਾਰਤ ਦੇ ਵਿੱਚ ਜਿੰਨੇ ਵੀ ਲੋਕ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਨੇ ਪੂਰੀਆਂ ਕਰ, ਜਿਨ੍ਹਾਂ ਨੇ ਦਿੱਤੀਆਂ ਹੋਈਆਂ ਅਦਾਲਤਾਂ ਵੱਲੋਂ ਸਜ਼ਾ ਪੂਰੀਆਂ ਕਰ ਲਈਆਂ, ਸਾਰੇ ਰਿਹਾ ਹੋਣੇ ਚਾਹੀਦੇ। ਪਰ ਮੈਂ ਜਿਹੜੀ ਗੱਲ ਕਰ ਰਿਹਾ ਹੋਰ ਕਰ ਰਿਹਾ। ਮੇਰਾ ਕਹਿਣ ਤੋਂ ਭਾਵ ਵੀ ਜਿਸ ਬਾਦਲ ਚੰਡਾਲ ਚੌਂਕੜੀ ਗੁਰੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਰਹਿ ਕੇ ਗੁਰੂ ਸਾਹਿਬਾਂ ਦੇ ਕਿਤਾਬ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਅਸਲਾ ਵੱਡਾ ਜਿਨ੍ਹਾਂ ਨੇ ਗੁਰੂਆਂ ਨੂੰ ਨਹੀਂ ਬਖਸ਼ਿਆ, ਜਿਨ੍ਹਾਂ ਦੀ ਸਰਕਾਰ ਵਿੱਚ ਪੰਜਾਬ ਦੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜੋ ਕਿਤਾਬਾਂ ਪੜ੍ਹਾਈਆਂ ਗਈਆਂ ਉਹ 'ਚ ਗੁਰੂ ਸਾਹਿਬਾਂ ਨੂੰ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖੀਆਂ ਗਈਆਂ। ਕੌਣ ਬੋਲਿਆ ਉਹਨਾਂ ਤੇ? ਕੌਣ ਬੋਲਿਆ ਦੱਸੋ ਨਾ। ਅਸੀਂ ਤਾਂ ਬੋਲੇ ਹਾਂ, ਅਸੀਂ ਤਾਂ ਤੁਹਾਡੇ ਕੋਲ ਆਉਂਦੇ ਰਹੇ ਹਾਂ, ਅਸੀਂ ਤਾਂ ਬੋਲੇ ਹਾਂ। ਤੁਸੀਂ ਪ੍ਰੈਸ ਵਾਲੇ, ਤੁਹਾਡੀ ਕਾਕਾ ਜੀ ਮੈਂ ਬੇਨਤੀ ਕਰਦਾ ਤੁਹਾਡੇ ਤੇ ਯਾਰ ਜਿਹੜਾ ਸੋਸ਼ਲ ਮੀਡੀਆ ਵਾਲਾ, ਲੜਕੀਆਂ ਤੱਕ ਉੱਥੇ 13 ਮਹੀਨੇ ਰਹੀਆਂ, ਕੁਆਰੀਆਂ ਲੜਕੀਆਂ, ਨੌਜਵਾਨ ਲੜਕੀਆਂ ਜਿਹੜੀਆਂ ਮੋਰਚੇ 'ਚ ਰਹੀਆਂ, ਤੁਸੀਂ ਸਾਰੇ ਰਹੇ। ਤੁਹਾਡੀ ਬਦੌਲਤ ਹੀ ਦੁਨੀਆ ਦੇ ਲੋਕ ਉਸ ਮੋਰਚੇ ਦੇ ਨਾਲ ਆ ਕੇ ਜੁੜੇ, ਭਾਰਤ ਦੇ ਪੂਰੇ ਲੋਕ ਜੁੜੇ, ਤਾਂ ਹੀ ਮੋਦੀ ਦੀ ਧੌਣ 'ਚੋਂ ਕਿੱਲਾ ਕੱਢਿਆ ਸੀ। ਮੈਂ ਜਿਹੜੀਆਂ ਜਥੇਬੰਦੀਆਂ ਜਿਹੜੇ ਅੱਜ ਆ ਗੱਲ ਕਰਦੇ ਨੇ, ਅੱਜ ਫਿਰ ਆ ਰਿਹਾ ਨਾ ਪੰਥ ਦੀ ਗੱਲ ਕਰ ਰਿਹਾ ਨਾ, ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਅੱਜ ਬਾਦਲ ਨੂੰ ਫਿਰ ਅੱਗੇ ਲਿਆਉਣ ਦੀਆਂ ਵਿਉਂਤਾਂ ਬਣਾ ਰਹੇ ਨੇ
ਪਿੰਡਾਂ ਦੇ ਵਿੱਚ ਜਿਹੜੇ ਉਹਨਾਂ ਦੇ ਦੁੰਬ ਛੱਲੇ ਜਿਹੜੇ ਬੋਲਦੇ ਨੇ ਉਹਨਾਂ ਦੇ ਤਲੇ ਚੱਟ ਅੱਜ ਫਿਰ ਬਾਦਲ ਨੂੰ ਕਹਿੰਦੇ ਨੇ ਜਾਂ ਉਹਨੇ ਤੋਂ ਤੇ ਅੱਜ ਹੀ ਤੁਸੀਂ ਬਾਦਲ ਦੇ ਸਵਾਲ ਕਰਦੇ ਹੋ, ਤੁਸੀਂ ਮਨੁੱਖੀ ਅਧਿਕਾਰ ਸੰਗਠਨ ਦੇ ਸਵਾਲ ਕਿਉਂ ਨਹੀਂ ਕਰਦੇ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਮੇਰਾ ਕਹਿਣ ਤੋਂ ਭਾਵ ਆ ਵੀ ਜਿਨ੍ਹਾਂ ਨੇ ਗੁਰੂ ਸਾਹਿਬਾਂ ਨੂੰ ਯਾਰ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਆਪਾਂ ਉਹਨਾਂ ਤੋਂ ਇਨਸਾਫ ਭਾਲਦੇ ਹਾਂ, ਕਿਵੇਂ ਇਨਸਾਫ ਦੇਣਗੇ ਉਹ? ਇੱਥੇ ਕੌਮ ਨੂੰ ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਹੈਗੀ ਨਾ, ਅੱਜ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਾਂ ਦਿੱਲੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਸੈਂਟਰ ਦੇ ਵਿੱਚ ਗੱਲ ਕੀਤੀ ਜਾਵੇ ਬੀਜੇਪੀ ਦੀ ਸਰਕਾਰ ਆ, ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਨਾ। ਦੇਖੋ ਮੇਰੀ ਗੱਲ ਸੁਣੋ, ਦਿੱਲੀ ਤਖਤ ਤੇ ਬੈਠਾ ਚਾਹੇ ਉੱਥੇ ਔਰੰਗਾ ਬੈਠਾ, ਚਾਹੇ ਉੱਥੇ ਅੰਗਰੇਜ਼ ਆ ਕੇ ਬੈਠੇ ਨੇ, ਚਾਹੇ ਉੱਥੇ ਆ ਕੇ ਦਿੱਲੀ ਤਖਤ ਦੇ ਉੱਤੇ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਬੈਠੀ ਆ, ਜਾਂ ਉੱਥੇ ਮੋਦੀ ਬੈਠਾ, ਕੋਈ ਵੀ ਬੈਠਾ, ਕੀ ਤੁਸੀਂ ਭਗਵੰਤ ਮਾਨ ਹੋਰਾਂ ਨੂੰ ਇਹ ਸਮਝਦੇ ਹੋ ਵੀ ਇਹ ਉਹਨਾਂ ਦੇ ਕਹਤੇ ਨਹੀਂ ਚੱਲਦੇ? ਦਿੱਲੀ ਤਖਤ ਤੇ ਬੈਠੇ ਲੋਕਾਂ ਨੇ ਅੱਜ ਤੱਕ ਘੱਟ ਗਿਣਤੀਆਂ ਨਾਲ, ਖਾਸ ਕਰਕੇ ਪੰਜਾਬ ਦੇ ਨਾਲ, ਉਹਨਾਂ ਨੇ ਜਿਹੜਾ ਸਾਡਾ ਇਤਿਹਾਸ ਵਿਗਾੜਿਆ, ਇਸੇ ਕਰਕੇ ਵਿਗਾੜਿਆ ਵੀ ਇਹ ਜਿਹੜਾ ਪੰਜਾਬ ਦੇ ਲੋਕ ਨੇ ਆਪਣਾ ਇਤਿਹਾਸ ਪੜ੍ਹ ਕੇ ਪੀੜ੍ਹੀ ਦਰ ਪੀੜ੍ਹੀ ਇਹਨਾਂ ਦੇ ਬੱਚੇ ਪੜ੍ਹ ਕੇ ਹੁਣ ਤੱਕ ਇਹ ਲੜਾਈਆਂ ਲੜਦੇ ਆ ਤੇ ਅੱਗੇ ਵੀ ਲੜਨਗੇ, ਜਿਸ ਕਰਕੇ ਸਾਡੇ ਇਤਿਹਾਸ ਨੂੰ ਖਤਮ ਕੀਤਾ ਹੈ। ਫਿਰ ਆਊ ਕੌਣ ਪੰਜਾਬ ਦੇ ਵਿੱਚ? 2024 ਵੀ ਆ ਰਿਹਾ, ਆਊ ਕੌਣ ਪੰਜਾਬ ਦੇ ਵਿੱਚ? ਕਿਉਂਕਿ ਪੰਜਾਬ ਨੇ ਤਿੰਨੇ ਪਾਰਟੀਆਂ ਦੇਖ ਲਈਆਂ, ਕਾਂਗਰਸ ਦੇਖ ਲਈ, ਅਕਾਲੀ ਦੇਖ ਲਏ, ਆਮ ਆਦਮੀ ਪਾਰਟੀ ਦੇਖ ਲਈ, ਬੀਜੇਪੀ ਸੈਂਟਰ ਦੇ ਵਿੱਚ ਦੇਖ ਲਈ ਆ ਪੰਜਾਬ ਦੇ ਲੋਕਾਂ ਨੇ। ਫਿਰ ਚਾਹੁੰਦੇ ਕਿਹਨੂੰ ਵੀ ਕਿਹੜਾ ਬੰਦਾ ਆ ਸਕਦਾ ਇੱਥੇ, ਕਿਹੜਾ ਸੱਚਾ ਸੁੱਚਾ ਹੈਗਾ? ਕਿਸਾਨ ਆਗੂ ਸੀ, ਉਹ ਉੱਥੋਂ ਉੱਠ ਕੇ ਆ ਗਏ ਆ ਦਿੱਲੀ ਦੇ ਵਿੱਚੋਂ। ਜਦੋਂ ਉੱਥੇ ਮੀਟਿੰਗਾਂ ਚੱਲਦੀਆਂ ਸੀ ਨਾ, ਤੇ ਉੱਥੇ ਵੀ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਸਾਨੂੰ ਇੱਕ ਇੰਪ੍ਰੈਸ਼ਰ ਗਰੁੱਪ, ਜਿਹੜੀ ਤੁਸੀਂ ਕਿਹਾ ਵੀ ਕੌਣ ਆਏਗਾ, ਇਹ ਲੋਕਾਂ ਨੇ ਵੇਖਣਾ। ਪਰ ਸਾਡੀ ਇਹ ਸੋਚ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਾਡੀ ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਗੈਰ ਰਾਜਨੀਤਿਕ ਨੇ, ਸਾਡੀ ਇਹ ਸੋਚ ਹੈ ਕਿ ਅਸੀਂ ਇੰਪ੍ਰੈਸ਼ਰ ਗਰੁੱਪ ਬਣਾ ਕੇ ਰੱਖਣਾ। ਅਸੀਂ ਜਿਹੜੇ ਗਰੁੱਪ ਦੀ ਤੁਸੀਂ ਗੱਲ ਕਰਦੇ ਹੋ, ਜੂਝ ਦਾ ਪੰਜਾਬ ਬਣਿਆ ਸੀਗਾ, ਉਹ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਇੱਕ ਜਥੇਬੰਦੀ ਤਿਆਰ ਕੀਤੀ ਗਈ ਸੀ ਜੂਝ ਦਾ ਪੰਜਾਬ, ਕਿ ਸਾਡਾ ਪ੍ਰੈਸ਼ਰ ਗਰੁੱਪ ਆ, ਜਿਸ ਦੇ ਵਿੱਚ ਮਤੋਜ਼ ਮਾਨ, ਬੱਬੂ ਮਾਨ ਜਿਹੜੇ ਕਿ ਵੱਡੇ ਦਿੱਗਜ ਕਲਾਕਾਰ ਸੀ, ਉਹ ਵੀ ਸ਼ਾਮਲ ਸੀ। ਮੈਂ ਆਪਣੀ ਗੱਲ ਕਰਦਾ, ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਬਹੁਤ ਲੋਕ ਰਹਿੰਦੇ ਨੇ, ਬਹੁਤ ਜਥੇਬੰਦੀਆਂ ਨੇ। ਸਾਡਾ ਇੱਕ ਤੁਹਾਡੇ ਨਾਲ ਵਾਅਦਾ, ਮੈਂ ਅੱਜ ਬੋਲ ਰਿਹਾ, ਜੇ ਤਾਂ ਬਲਦੇਵ ਸਿੰਘ ਸਰਸਾ ਜਾਂ ਜਗਜੀਤ ਸਿੰਘ ਡੱਲੇਵਾਲ ਅਸੀਂ ਇਲੈਕਸ਼ਨਾਂ 'ਚ ਆਵਾਂਗੇ ਤੇ ਫਿਰ ਤਾਂ ਸਾਡੇ ਨਾਲ ਗੱਲ ਕਰਿਓ। ਅਸੀਂ ਚਾਹੁੰਦੇ ਹਾਂ ਕਿ ਇੰਪ੍ਰੈਸ਼ਰ ਗਰੁੱਪ ਰੱਖਣਾ ਚਾਹੀਦਾ। ਜਿੰਨਾ ਚਿਰ ਅਸੀਂ ਉੱਥੇ ਗੱਲ ਕਹਿੰਦੇ ਸਾਂ ਕਿ ਮਿਸ਼ਨ ਪੰਜਾਬ ਨਾ ਬਣਾਓ, ਮਿਸ਼ਨ ਯੂਪੀ ਬਣਾਓ, ਯੂਪੀ ਚੱਲੋ। ਜੇ 2022 ਦੇ ਵਿੱਚ ਤੁਸੀਂ ਯੂਪੀ ਦੇ ਵਿੱਚ ਬੀਜੇਪੀ ਨੂੰ ਹਰਾ ਦਿੰਦੇ ਹੋ, ਤੇ ਜਿਹੜੀਆਂ 2024 ਦੀਆਂ ਇਲੈਕਸ਼ਨ ਹੈ, ਜੇ ਕਿਸੇ ਨੇ ਇਲੈਕਸ਼ਨ ਲੜਨੀ ਹੋਵੇਗੀ ਤੇ ਉਸ ਟਾਈਮ ਤੇ ਪਾਰਲੀਮੈਂਟ ਦੇ ਵਿੱਚ ਲਿਆਓ। ਪਰ ਉਸ ਟਾਈਮ ਤੇ ਸਾਡੀ ਗੱਲ ਨਹੀਂ ਮੰਨੀ, ਤੇ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਤੇ ਫਿਰ ਉਹਨਾਂ ਦਾ ਹਾਲ ਕੀ ਹੋਇਆ? ਲੋਕਾਂ ਨੇ ਹੁਣ ਬਣਾ ਲਓ ਮਿਸ਼ਨ ਯੂਪੀ, ਹੁਣ ਬਣਾ ਲਓ। ਹੁਣ ਕਿਉਂ ਜਿਹੜੇ ਹੁਣ ਤਾਂ ਅਸੀਂ ਤਾਂ ਵੇਖੋ ਜਿਹੜੀ ਗੱਲ ਆ ਨਾ, ਹੁਣ ਤਾਂ ਇਲੈਕਸ਼ਨ ਦੀ ਨਹੀਂ, ਅਸੀਂ ਤਾਂ ਲੜਾਈ ਲੜ ਰਹੇ ਯਾਰ। ਅਸੀਂ ਤਾਂ ਫਿਰ ਦਿੱਲੀ ਨੂੰ, ਜੇ ਰਹਿੰਦੀਆਂ ਮੰਗਾਂ ਨੇ, ਜੇ ਮੰਗਾਂ ਉਸ ਟਾਈਮ ਤੇ ਧੋਖਾ ਆ ਤੇ ਦਿੱਲੀ ਨੂੰ ਫਿਰ ਦਿੱਲੀ ਕੁਝ ਤਾਂ ਬਿਗਲ ਵਜਾਤਾ ਨਾ। ਤੁਹਾਡੇ ਯਾਦ ਆ ਜਦੋਂ ਪ੍ਰਵਿੰਦਰ ਸਿੰਘ ਝੋਟੇ ਵਾਲਾ ਮਸਲਾ ਉੱਠਿਆ ਸੀ, ਤੁਹਾਨੂੰ ਨੌਜਵਾਨਾਂ ਨੇ ਸਵਾਲ ਕਰੇ ਸੀ ਕਿ ਸਾਡੇ ਤੇ ਪਰਚੇ ਨੇ ਦਿੱਲੀ ਵਾਲੇ, ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ ਕਿਸਾਨ ਆਗੂਆਂ ਨੇ। ਤੁਹਾਡੇ ਤੇ ਸਵਾਲ, ਤੁਹਾਡੇ ਨਾਲ ਖੜ ਕੇ ਜਿਹੜੀ ਕਿ ਇੱਕ ਬਹਿਸਬਾਜ਼ੀ ਹੋਈ ਸੀ ਨੌਜਵਾਨਾਂ ਦੀ, ਪੰਜਾਬੀ ਲੋਕ ਚੈਨਲ ਤੇ ਹੋਈ ਆ ਉਹ ਗੱਲ। ਮੁੰਡੇ ਨੂੰ, ਉਸ ਲੜਕੇ ਨੂੰ ਫੋਨ ਕਰਦਾ ਰਿਹਾ, ਅੱਜ ਪੁੱਛ ਲਓ ਉਹਨੂੰ ਫੋਨ ਕੀਤੇ ਕਿ ਨਹੀਂ ਕੀਤੇ। ਅੱਗੇ ਗਾਂ ਵਕੀਲ ਦੇ ਨਾਲ ਵੀ ਗੱਲ ਕਰਾਈ। ਹੁਣ ਜਿਹੜੇ ਕੇਸ ਦਾ ਸਾਨੂੰ ਪਤਾ ਲੱਗੂਗਾ ਅਸੀਂ ਉਹ ਕਰਾਂਗੇ ਨਾ। ਜਿਹੜਾ ਉਹ ਨੌਜਵਾਨ ਮੇਰੇ ਕੋਲ ਆਇਆ ਸੀ, ਮੇਰੇ ਕੋਲ ਅੱਜ ਵੀ ਫੋਨ ਹੈ, ਉਹਨੂੰ ਪੁੱਛ ਲਓ ਵੀ ਤੈਨੂੰ ਸਰਸੇ ਨੇ ਫੋਨ ਕੀਤੇ ਕਿ ਨਹੀਂ ਕੀਤੇ, ਤੈਨੂੰ ਵਕੀਲ ਨੂੰ ਅੱਗੇ ਮਿਲਾਇਆ ਕਿ ਨਹੀਂ ਮਿਲਾਇਆ। ਅਸੀਂ ਤਾਂ ਜਿਹੜੀ ਲੜਾਈ ਆ, ਤੁਸੀਂ ਇਹ ਦੱਸੋ, ਬਲਦੇਵ ਸਿੰਘ ਸਰਸੇ ਤੇ ਸਵਾਲ ਕਰੋ, ਜੋ ਮਰਜ਼ੀ ਕਰੋ, ਰੱਜ ਕੇ ਕਰੋ, ਜਵਾਬ ਦੇਵਾਂਗਾ, ਦਲੀਲ ਨਾਲ ਜਵਾਬ ਦੇਵਾਂਗਾ। ਔਰ ਜੀਵਨ ਜਿਹੜਾ ਹੁਣ ਤੱਕ ਦਾ ਜਿਹੜਾ ਸੰਘਰਸ਼ ਹੈ, ਉਹ ਇੱਕ ਖੁੱਲ੍ਹੀ ਕਿਤਾਬ ਹੈ। ਅੱਜ ਤੱਕ ਨਾ ਬਾਦਲਾਂ ਤੋਂ ਡਰੇ ਆ, ਨਾ ਕਾਂਗਰਸ ਤੋਂ ਡਰੇ ਆ, ਨਾ ਆਪ ਤੋਂ ਡਰ ਰਹੇ ਆ, ਨਾ ਬੀਜੇਪੀ ਤੋਂ ਡਰੇ ਆ, ਨਾ ਹਰਿਆਣੇ 'ਚ ਰਹਿ ਕੇ ਨਾ ਉੱਥੋਂ ਡਰੇ ਆ। ਅੱਜ ਤੱਕ ਕੌਮ ਦੀ ਲੜਾਈ ਜ਼ੁਲਮ ਦੇ ਖਿਲਾਫ ਲੜਦੇ ਆਏ ਆ ਤੇ ਅੱਗੇ ਰਹਿੰਦੀ ਜ਼ਿੰਦਗੀ ਲੜਦੇ ਰਹਾਂਗੇ। ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਜਿਹੜੀ ਕਿ ਗੱਲਬਾਤ ਸੀ ਕਿਸਾਨ ਆਗੂ ਬਲਦੇਵ ਸਿੰਘ ਸਰਸਾ ਦੇ ਨਾਲ ਕਰ ਰਹੇ ਸੀ। ਅੱਜ ਕਿਸਾਨ ਜੁੜੇ ਹੋਏ ਨੇ ਇੱਥੇ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਅਸੀਂ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਇੰਡੋਜ਼ ਟੀਵੀ ਤੇ। ਤਾਂ ਤੁਸੀਂ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਅਜਿਹਾ ਜਿਹੜਾ ਕਿ ਅੱਜ ਸਾਹਮਣੇ ਆਵੇਗਾ, ਕਿਉਂਕਿ ਕਿਸਾਨ ਆਗੂ ਅੱਜ ਫੇਰ ਗੱਲ ਕਰ ਰਹੇ ਨੇ ਕਿ ਦਿੱਲੀ ਵੱਲ ਕੂਚ ਕਰਨਾ। ਪਰ ਇੱਥੇ ਸਵਾਲ ਇਹ ਖੜੇ ਹੁੰਦੇ ਨੇ ਕਿ ਜਿਹੜੇ ਨੌਜਵਾਨ ਪਹਿਲਾਂ ਦਿੱਲੀ ਵੱਲ ਗਏ ਸੀ, ਉਹਨਾਂ ਦੇ ਜਿਹੜੇ ਪਰਚੇ ਨੇ ਉਹ ਹਲੇ ਪੈਂਡਿੰਗ ਪਏ ਨੇ। ਕੀ ਮਾਵਾਂ ਆਪਣੇ ਪੁੱਤਾਂ ਨੂੰ ਫੇਰ ਦੁਬਾਰਾ ਦਿੱਲੀ ਵੱਲ ਕੂਚ ਕਰਨ ਦੇਣਗੀਆਂ? ਕੀ ਉਹ ਬਾਪ ਜਿਹੜੇ ਆਪਣੇ ਪੁੱਤਾਂ ਦੀ ਪੈਰਵਾਈ ਕਰਦੇ ਰਹੇ ਦੁਬਾਰਾ ਫੇਰ ਆਪਣੇ ਸੰਦ ਸੰਜੇੜੇ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਭੇਜਣਗੇ? ਇਹ ਸਵਾਲ ਨੇ ਜਿਹੜੇ ਇਹ ਹਮੇਸ਼ਾ ਇਹਨਾਂ ਕਿਸਾਨ ਆਗੂਆਂ ਤੇ ਖੜੇ ਹੁੰਦੇ ਰਹਿਣੇ ਨੇ।
ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਲਗਾਤਾਰ ਇੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤੇ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਇਹ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬੈਠਾਂ ਲੈਂਦੇ ਰਹੇ। ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ। ਕਿ ਮੈਂ ਉੱਥੇ ਉਦੋਂ ਇਹ ਸਵਾਲ ਤਾਂ ਰਹਿਣੇ ਹੀ ਆ। ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ। ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਹੋਣਾ ਤੁਹਾਡੇ ਯਾਦ ਹੋਣਾ ਕਿ ਉੱਥੇ ਮੈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਤੁਹਾਡੇ ਯਾਰ ਸਾਹਮਣੇ? ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ। 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ। ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ। ਇੱਥੇ ਸਮਝਦੇ, ਸਾਡਾ ਇਤਿਹਾਸ ਪੜ੍ਹ ਲਓ। ਤਾਂ ਬਲਦੇਵ ਸਿੰਘ ਸਿਰਸਾ ਮੌਜੂਦ ਨੇ, ਕਿਸਾਨ ਆਗੂ ਨੇ। ਸਿਰਸਾ ਸਾਹਿਬ, ਅੱਜ ਫੇਰ ਇੱਥੇ ਪਹੁੰਚੇ ਹੋ। ਇੱਕ ਵੱਡਾ ਜਿਹੜਾ ਕਿ ਇਕੱਠ ਰੱਖਿਆ ਗਿਆ ਜੰਡਿਆਲੇ ਗੁਰੂ ਤੋਂ ਬਾਅਦ ਜਿਹੜੀ ਇਹ ਰੈਲੀ ਹੋ ਰਹੀ ਆ, ਕੀ ਲੱਗਦਾ ਵੀ ਸਫਲਤਾ ਮਿਲੂਗੀ? ਇਸ ਤੋਂ ਬਾਅਦ ਦਿੱਲੀ ਚੱਲੋ ਦਾ ਨਾਅਰਾ ਵੀ ਦੇ ਦਿੱਤਾ ਗਿਆ। ਬਿਲਕੁਲ। ਅੱਜ ਤੱਕ ਖਾਲਸਾ ਪੰਥ ਕਦੇ ਹਾਰਿਆ ਨਹੀਂ। ਪੰਜਾਬ ਉਹ ਸੂਬਾ ਹੈ ਜਿਸ ਪੰਜਾਬ ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ, ਮਹਿਮੂਦ ਗਜ਼ਨਵੀ ਵਰਗੇ ਇੱਥੇ ਹਮਲਾਵਰ ਹੋ ਕੇ ਆਉਂਦੇ ਸੀ ਭਾਰਤ ਵਿੱਚ, ਤੇ ਪੰਜਾਬ ਅੱਗੋਂ ਜਿਹੜਾ ਸੀ ਉਹਨਾਂ ਦੀ ਹਿੱਕ ਦੇ ਵਿੱਚ ਵੱਜਦਾ ਸੀ। ਤੇ ਜਦੋਂ ਭਾਰਤ ਦੇ ਵਿੱਚੋਂ ਇੱਥੇ ਬਹੁਤ ਕੁਛ ਇੱਥੋਂ ਲੁੱਟ-ਪੁੱਟ ਕਰਕੇ, ਮੰਦਰਾਂ ਦੀਆਂ ਮੂਰਤੀਆਂ ਤੋੜ ਕੇ, ਸੋਨੇ ਹੀਰੇ ਜਵਾਹਰਤ ਜਿਹੜੀਆਂ ਮੂਰਤੀਆਂ ਤੋੜ ਕੇ ਇੱਥੋਂ ਦੀਆਂ ਭਾਰਤ ਦੀਆਂ ਜਿਹੜੀਆਂ ਸੀ ਬਹੂ ਬੇਟੀਆਂ ਨੂੰ ਲੈ ਕੇ ਜਾਂਦਾ ਸੀ, ਤੇ ਪੰਜਾਬ ਦੇ ਲੋਕ ਉਹਨਾਂ ਨੂੰ ਛਡਾ ਕੇ ਬਾ ਇੱਜ਼ਤ ਘਰੋਂ ਘਰੀ ਪਹੁੰਚਾਉਂਦੇ ਸੀ। ਉਸ ਤੋਂ ਬਾਅਦ ਅੰਗਰੇਜ਼ ਆਏ। ਅੰਗਰੇਜ਼ ਵੀ ਭਾਰਤ ਤੇ 200 ਸਾਲ ਰਾਜ ਕਰਕੇ, ਲੇਕਿਨ ਪੰਜਾਬ 'ਚ 100 ਸਾਲ ਰਾਜ ਕੀਤਾ। ਉਹ ਵੀ ਸਾਡੇ ਜਿਹੜੇ ਗਦਾਰ ਸੀ, ਗਦਾਰਾਂ ਦੇ ਕਾਰਨ ਜਿਹੜਾ ਸੀ ਉਹ ਰਾਜ ਹੋਇਆ। ਲੇਕਿਨ ਪੰਜਾਬ ਨੇ ਅੰਗਰੇਜ਼ਾਂ ਨੂੰ ਵੀ ਆਣ ਪਾਈ। ਤੇ ਉਸ ਤੋਂ ਬਾਅਦ ਦਿੱਲੀ ਤਖਤ ਤੇ ਬੈਠੇ ਸਮੇਂ-ਸਮੇਂ ਦੇ ਹੁਕਮਰਾਨਾਂ ਨੇ, ਚਾਹੇ ਉਹ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਹੋਵੇ ਜਾਂ ਇੱਥੇ ਮੋਦੀ ਵਰਗੇ ਜਿਹੜੇ ਨੇ ਉਹ ਜ਼ਾਲਮ ਹੋਣ, ਉਹਨਾਂ ਦੇ ਨਾਲ ਵੀ ਜਦੋਂ ਉਹਨਾਂ ਨੇ ਇੱਥੇ ਪੰਜਾਬ ਦੇਸ਼ ਦੇ ਲੋਕਾਂ ਦੇ ਨਾਲ ਜਿਹੜਾ ਸੀ ਉਹ ਜ਼ਿਆਦਤੀਆਂ ਕੀਤੀਆਂ, ਕਾਲੇ ਕਾਨੂੰਨ ਬਣਾਏ, ਤੇ ਉਸ ਟਾਈਮ ਦੇ ਉੱਤੇ ਵੀ ਪੰਜਾਬ ਦੇ ਲੋਕ ਪੰਜਾਬ ਤੋਂ ਉੱਠੇ ਤੇ ਪੂਰੇ ਦੇਸ਼ ਦੇ ਲੋਕਾਂ ਨੂੰ ਆਪਣੇ ਕਲਾ ਵਿੱਚ ਲੈ ਕੇ ਤੇ ਟੱਕਰ ਦਿੱਤੀ ਤੇ ਉਹ 3 ਕਾਲੇ ਕਾਨੂੰਨ ਰੱਦ ਕਰਾਏ। ਪਰ ਅਫਸੋਸ ਕਿ ਉਸ ਟਾਈਮ ਤੇ ਸਾਡੇ ਵਿੱਚੋਂ ਕੁਝ ਸੱਜਣ, ਕਿਉਂਕਿ ਸਾਡੇ ਤੇ ਸਵਾਲ ਹੁੰਦੇ ਨੇ, ਲੋਕ ਵੀ ਸਾਡੇ ਤੇ ਕਰਦੇ ਨੇ, ਪ੍ਰੈਸ ਵਾਲੇ ਵੀ ਕਰਦੇ ਆ, ਤੇ ਇਸ ਕਰਕੇ ਕੁਝ ਸੱਜਣ ਜਿਹੜੇ ਉਸ ਟਾਈਮ ਦੇ ਉੱਤੇ ਇਲੈਕਸ਼ਨਾਂ ਕਰਕੇ ਭੱਜ ਆਏ ਉੱਥੋਂ, ਤੇ ਉਸ ਦੇ ਕਾਰਨ ਅੱਜ ਸਾਨੂੰ ਇਹ ਦੁਬਾਰਾ ਜਿਹੜਾ ਉਹ ਦਿੱਲੀ ਦੀ ਤਿਆਰੀ ਜਿਹੜੀ ਆ ਇਹ ਕੀਤੀ ਜਾ ਰਹੀ ਹੈ। ਕਿੰਨੀਆਂ ਜਥੇਬੰਦੀਆਂ ਦਾ ਜੋ ਇਕੱਠ ਹੈ ਇੱਥੇ, ਕਿਹਾ ਜਾ ਰਿਹਾ ਕਿ 18 ਜਥੇਬੰਦੀਆਂ ਨੇ, ਉੱਤਰੀ ਭਾਰਤ ਦੀਆਂ ਵੀ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਸ਼ਾਮਲ ਹੋਣ ਦੀ ਪੂਰੀ ਖਿੱਚੋਤਾਣ ਦੇ ਵਿੱਚ ਨੇ। ਦੁਬਾਰਾ ਦਿੱਲੀ ਦੇ ਵਿੱਚ ਜਿਹੜਾ ਮੋਰਚਾ ਉਹ ਲੱਗੇਗਾ। ਪਰ ਦਿੱਲੀ ਦੇ ਵਿੱਚ ਕੀ ਲੱਗਦਾ ਵੀ ਇਸ ਵਾਰ ਉਨੇ ਵੱਡੇ ਪੱਧਰ ਤੇ ਇਕੱਠ ਹੋਏਗਾ ਜੋ ਪਹਿਲਾਂ ਹੋਇਆ ਸੀਗਾ? ਦੇਖੋ, ਜਿਹੜੇ ਇਕੱਠ ਨੇ ਇਹ ਤਾਂ ਤੁਹਾਨੂੰ ਪਤਾ ਲੱਗੇਗਾ। ਤੁਸੀਂ ਅੱਜ ਦੇ ਇਕੱਠ ਤੇ ਵੇਖ ਲਓ, ਗੁਰੂ ਕੇ ਜੰਡਿਆਲੇ ਤੁਸੀਂ ਇਕੱਠ ਵੇਖਿਆ ਲੱਖਾਂ ਦੀ ਗਿਣਤੀ 'ਚ। ਅੱਜ ਤੁਸੀਂ ਵੇਖ ਲੈਣਾ ਕਿ ਉਦੋਂ ਵੀ ਵੱਡਾ ਇਕੱਠ। ਜਿਹੜੀਆਂ ਅੱਜ ਜਿਹੜਾ ਸਾਡੀਆਂ 2 ਫੋਰਮਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ, ਜਿਹੜਾ ਗੈਰ ਰਾਜਨੀਤਿਕ SKM ਆ, ਉਹ ਸਾਡੀਆਂ ਸਾਰੀਆਂ ਜਥੇਬੰਦੀਆਂ ਤੇ ਸਾਡੇ ਨਾਲ ਉੱਤਰੀ ਭਾਰਤ ਦੀਆਂ 18 ਕਿਸਾਨ ਜਥੇਬੰਦੀਆਂ, ਜਿਹਦੇ ਵਿੱਚ ਪੰਨੂ ਪੰਧੇਰ ਤੇ ਸਰਦਾਰ ਸਰਜੀਤ ਸਿੰਘ ਜਿਹੜਾ ਹੈਗਾ ਫੂਲ, ਇਹ ਵਿੱਚ ਜਿਹੜੀਆਂ ਨੇ ਸਾਰੀਆਂ ਨਾਲ ਇਹ ਰਲੀਆਂ ਨੇ। ਬਾਕੀ ਵੇਖੋ ਹੁਣ ਉਹਨਾਂ ਦੀ ਮਰਜ਼ੀ ਆ। ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਸਾਰਿਆਂ ਦੇ ਜ਼ੋਰ ਲੱਗ ਰਿਹਾ, ਉਹ ਕੀ ਕਰਦੇ ਨੇ ਕੀ ਨਹੀਂ, ਉਹਦੇ ਬਾਰੇ ਵੀ ਅਸੀਂ ਇੱਕ ਕਮੇਟੀ ਬਣਾਉਣ ਜਾ ਰਹੇ ਹਾਂ, ਤੇ ਉਹਦੇ ਵਿੱਚ ਵੀ ਕਮੇਟੀ ਬਣਾਈ ਜਾਏਗੀ। ਤੇ ਅਸੀਂ ਤੇ ਇਹ ਗੱਲ ਕਵਾਂਗੇ, ਪਰ ਇੱਕ ਗੱਲ ਜ਼ਰੂਰ ਦੇਖੀ ਜਾਏਗੀ ਕਿ ਜਿਨ੍ਹਾਂ ਲੋਕਾਂ ਨੇ ਪਿਛਲੇ ਸਮੇਂ ਦੇ ਵਿੱਚ ਉਸ ਚੱਲਦੇ ਅੰਦੋਲਨ ਦੇ ਵਿੱਚ ਸਰਕਾਰ ਦੇ ਨਾਲ ਮਿਲੀ ਭੁਗਤ ਕਰਕੇ ਤੇ ਜਿਹੜੇ ਡੈਂਟ ਪਾਏ ਨੇ ਨਾ ਮੋਰਚੇ ਨੂੰ,
ਉਹ ਦੁਬਾਰਾ ਉਹਨਾਂ ਤੋਂ ਸੁਚੇਤ ਰਿਹਾ ਜਾਵੇਗਾ। ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ, ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤਾਂ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਉਹ ਤਾਂ ਆਪ ਬੋਲ ਗਏ ਨੇ ਸਾਰੇ। ਜਿਹਨਾਂ ਨੇ ਰਾਜਨੀਤਿਕ ਪਾਰਟੀ ਬਣਾਈ ਉਹਨੇ ਵੀ ਕਹਿਤਾ ਮੇਰੇ ਨਾਲ ਧੋਖਾ ਕੀਤਾ ਗਿਆ, ਸਾਰਾ ਕੀਤਾ, ਉਹਨੇ ਤਾਂ ਆਪ ਬੋਲਤਾ। 26 ਜਨਵਰੀ ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬਾਈਟਾਂ ਲੈਂਦੇ ਰਹੇ ਜੀ। ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ, ਮੈਂ ਨੌਜਵਾਨਾਂ ਦੇ ਹੱਕ 'ਚ ਬੋਲਿਆ। ਔਰ ਸਾਰਿਆਂ ਨੇ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਅਸੀਂ ਮੋਰਚਾ ਜਿਹੜਾ ਹੈ ਉਹ ਸਮੁੱਚੇ ਤੌਰ ਦੇ ਉੱਤੇ ਇੱਥੇ ਲੜਨ ਵਾਸਤੇ ਆਏ, ਇੱਥੇ ਕਿਸੇ ਇੱਕ ਜਥੇਬੰਦੀ ਦਾ ਨਹੀਂ। ਨੌਜਵਾਨ ਸਾਡੇ ਸੀ, ਨੌਜਵਾਨਾਂ ਨੇ ਸਾਡੇ ਅੱਗੇ ਹੋ ਕੇ ਲੜਾਈ ਆ। ਅੱਜ ਵੀ ਹੁਣ ਨੌਜਵਾਨ ਸਾਡੇ ਨਾਲ ਨੇ। ਇਹ ਗੱਲ ਮੈਂ ਤਾਂ ਉਦੋਂ ਵੀ ਸੀ ਤੇ ਅੱਜ ਵੀ ਆ, ਉਸੇ ਗੱਲ ਤੇ ਆ। ਉਦੋਂ ਤੁਸੀਂ ਮੇਰੇ ਤੇ ਸਵਾਲ ਨਹੀਂ ਕਰਦੇ ਰਹੇ ਕਿ ਮੈਂ ਉੱਥੇ ਉਦੋਂ। ਇਹ ਸਵਾਲ ਤਾਂ ਰਹਿਣਾ ਹੀ ਆ, ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ। ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਤੁਹਾਡੇ ਯਾਦ ਹੋਣਾ ਕਿ ਉੱਥੇ ਮਾਈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਮੈਂ ਉਹ ਬੰਦਾ, ਮੈਂ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਉੱਥੇ ਤੁਹਾਡੇ ਯਾਰ ਸਾਹਮਣੇ। ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ, 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਦੇਖੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ। ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ। ਇੱਥੇ ਸਮੇਂ ਦੇ ਤੁਹਾਡਾ ਇਤਿਹਾਸ ਪੜ੍ਹ ਲਓ, ਗੁਰੂ ਕਾਲ ਸਮੇਂ ਦੇ ਵਿੱਚ ਵੀ ਬਹੁਤ ਕੁਝ ਹੁੰਦਾ ਰਿਹਾ। ਜਿਹੜੀ ਲੜਾਈ ਆ ਉਹ ਸਾਡੀ ਪੂਰੇ ਦੇਸ਼ ਦੇ ਲੋਕਾਂ ਦੀ ਲੜਾਈ ਆ। ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਦੀ ਜਿੱਥੇ ਲੜਾਈ ਆ, ਉੱਥੇ ਸਾਡੇ ਇਤਿਹਾਸ ਦੀ ਲੜਾਈ ਆ। ਤੁਸੀਂ ਮੈਨੂੰ ਇਹ ਦੱਸੋ ਵੀ ਅੱਜ ਸਾਡਾ ਇਤਿਹਾਸ ਆ ਜਿਹੜਾ ਪੰਜਾਬ ਦਾ, ਉਹਨੂੰ ਪੰਜਾਬ ਦੇ ਇਤਿਹਾਸ ਨੂੰ ਕੌਣ ਵਿਗਾੜ ਰਿਹਾ? ਕੌਣ ਵਿਗਾੜ ਰਿਹਾ? ਇਹ ਵੇਖਣਾ ਪਵੇਗਾ। ਅੱਜ ਪੰਜਾਬ ਦੇ ਸਕੂਲਾਂ ਵਿੱਚ ਸਿੱਖ ਇਤਿਹਾਸ ਨੂੰ, ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਯਾਰ ਕਿਤਾਬਾਂ ਲਿਖੀਆਂ ਜਾ ਰਹੀਆਂ ਨੇ। ਪੰਜਾਬ ਸਿੱਖ ਕੌਮ ਦਾ ਜਿਹੜਾ ਹੈ ਉਹ ਧੁਰਾ ਹੈ। ਪੰਜਾਬ ਸਕੂਲ ਸਿੱਖਿਆ ਵਿਭਾਗ ਸਾਡਾ ਇਹ ਜਿਹੜਾ ਵਿਦਿਅਕ ਅਦਾਰਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸਾਡੀ ਜਿਹੜੀ ਆ ਇਹ ਧਾਰਮਿਕ ਸੰਸਥਾ ਹੈ। ਲੇਕਿਨ ਸਾਡੀ ਧਾਰਮਿਕ ਸੰਸਥਾ ਜਿਹਨੇ ਗੁਰੂ ਕੀ ਗੋਲਕ ਦੇ ਨਾਲ ਗੁਰਦੁਆਰਿਆਂ ਦੀ ਸੇਵਾ ਸੰਭਾਲ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਸੀ, ਉਹਨਾਂ ਜਿਨ੍ਹਾਂ ਨੇ ਗਰੀਬਾਂ ਦੀ ਜਿਹੜੀ ਸੀ ਉਹ ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਸੀ ਉਹ ਕਰਨੀ ਸੀ, ਉਹਨੇ ਵੀ ਅੱਜ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ, ਨੌਕਰਾਨੀ ਦੇ ਪੇਟੋਂ ਬੱਚੇ ਜੰਮਣ ਵਾਲੇ, ਆਤਮ ਹੱਤਿਆ ਕਰਨ ਵਾਲੇ ਕਰਕੇ ਲਿਖ ਕੇ ਤੇ ਕਿਤਾਬਾਂ ਪਬਲਿਸ਼ ਕਰਤੀਆਂ ਨੇ। ਕੋਈ ਬੋਲਿਆ? ਕੌਣ ਬੋਲਿਆ ਅੱਜ ਤੱਕ? ਦੱਸੋ ਮੈਨੂੰ ਜ਼ਰਾ। ਇਸੇ ਤਰ੍ਹਾਂ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ 4 ਮਹੀਨੇ ਉੱਥੇ ਧਰਨਾ ਰਿਹਾ। ਕੌਣ ਬੋਲਿਆ? ਇਹੀ ਜਥੇਬੰਦੀਆਂ ਜਿਹੜੀਆਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਅਸੀਂ ਜਿਹੜੇ ਗੈਰ ਰਾਜਨੀਤਿਕ ਹੈ ਅਸੀਂ ਚੱਲਦੇ ਰਹੇ ਹਾਂ। ਤੇ ਦੂਸਰੇ ਅੱਜ ਜਿਹੜੀਆਂ 18 ਹੱਲ ਹੋ ਗਿਆ। ਉਹ ਕਿਹੜਾ? ਤੁਸੀਂ ਦੇਖੋ ਕਿ ਉਹ ਮਸਲਾ ਅਜੇ ਮੈਂ ਲੜਾਈ ਲੜ ਰਿਹਾ ਹਾਂ, ਮੈਂ ਪਿੱਛੇ ਨਹੀਂ ਹਟਿਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਉਹਦੇ ਸੰਬੰਧ ਵਿੱਚ 23 ਸਤੰਬਰ 2022 ਦੇ ਵਿੱਚ ਵੀ ਅਸੀਂ ਉੱਥੇ ਮੋਰਚਾ ਲਾਇਆ। ਆ ਹੁਣ ਫਿਰ ਅਸੀਂ ਜਿਹੜਾ ਸੀ ਉਹ ਅਕਤੂਬਰ ਦੇ ਵਿੱਚ ਫਿਰ ਅਸੀਂ ਜਿਹੜਾ ਉੱਥੇ ਧਰਨੇ ਦਿੱਤੇ ਨੇ। ਉਹਦੇ ਵਿੱਚ ਅਜੇ ਵੀ ਜਿਹੜੀਆਂ ਪਿਛਲੀਆਂ ਸ਼ਕਤੀਆਂ ਨੇ, ਅਜੇ ਸ਼੍ਰੋਮਣੀ ਕਮੇਟੀ ਨੇ ਜਿਹੜੀ ਕਿਤਾਬ ਪਬਲਿਸ਼ ਕੀਤੀ ਆ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ। ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਥੋੜ੍ਹੀਆਂ ਜਿਹਾ ਲੈਣਾ ਕੱਟ ਕੇ ਉਹਨਾਂ ਨੇ ਤੇ ਬਾਕੀ ਉਹੀ ਕਿਤਾਬਾਂ ਜਿਹੜੀਆਂ ਪੜ੍ਹਾਈਆਂ ਜਾ ਰਹੀਆਂ ਨੇ। ਇਹ ਕਿਉਂ ਪੜ੍ਹਾਈਆਂ ਜਾ ਰਹੀਆਂ ਨੇ? ਸਿਰਫ ਇਸ ਕਰਕੇ ਕਿ ਪੰਜਾਬ ਨੇ ਗੁਰੂ ਕਾਲ ਸਮੇਂ ਤੋਂ ਲੈ ਕੇ ਅੱਜ ਤੱਕ ਸਾਡੇ ਗੁਰੂ ਸਾਹਿਬਾਨ ਨੇ, ਜੋ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਉਸ ਵਕਤ ਰਾਜੇ ਸ਼ੀਂਹ ਮੁਕੱਦਮ ਕੁੱਤੇ ਉਸ ਵਕਤ ਦੇ ਰਾਜਿਆਂ ਨੂੰ ਕਿਹਾ ਸੀ। ਤੇ ਇਸੇ ਗੱਲ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ 10 ਗੁਰੂ ਸਾਹਿਬਾਨ ਦਾ ਇਤਿਹਾਸ ਹੈ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਮਨੁੱਖ ਨੂੰ ਲੜਨ ਦੀ ਇੱਕ ਇਜਾਜ਼ਤ ਦਿੱਤੀ। ਪਰ ਅਫਸੋਸ ਕਿ ਜਿਹੜਾ ਇਤਿਹਾਸ ਅਸੀਂ ਅੱਗੇ ਆਪਣੇ ਬੱਚਿਆਂ ਨੂੰ ਦੇਣਾ ਸੀ, ਉਸ ਇਤਿਹਾਸ ਨੂੰ ਕਿਉਂ ਵਿਗਾੜਿਆ ਜਾ ਰਿਹਾ? ਇਹ ਸਾਰਾ ਦਿੱਲੀ ਦੇ ਇਸ਼ਾਰੇ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਤੇ ਬਾਦਲ ਚੰਡਾਲ ਚੌਂਕੜੀ ਦਾ ਕਬਜ਼ਾ ਉਹਨਾਂ ਲੋਕਾਂ ਨੇ, ਔਰ 1997 ਦੇ ਵਿੱਚ ਜਦੋਂ ਬਾਦਲ ਚੰਡਾਲ ਚੌਂਕੜੀ ਦੀ ਪੰਜਾਬ ਦੇ ਵਿੱਚ ਸਰਕਾਰ ਸੀ, 1997 ਤੋਂ ਲੈ ਕੇ 17 ਤੱਕ ਉਹ ਕਿਤਾਬਾਂ ਨੋਟੀਫਾਈ ਕਰਕੇ ਪੜ੍ਹਾਈਆਂ ਗਈਆਂ ਤੇ ਉਹਨਾਂ ਦੀ ਲੜਾਈ ਅਸੀਂ ਲੜ ਰਹੇ ਹਾਂ। ਕੌਣ ਲੜ ਰਿਹਾ? ਤੁਸੀਂ ਬਾਦਲ ਸਰਕਾਰ ਦੀ ਗੱਲ ਕਰੀਏ, ਜਥੇਦਾਰ ਕੌਂਕੇ ਸਾਹਿਬ ਵਾਲਾ ਬੜਾ ਵੱਡਾ ਮੁੱਦਾ ਹੈਗਾ ਤੁਹਾਡਾ। ਦੇਖੋ ਮੇਰੀ ਗੱਲ ਸੁਣੋ, ਮੈਂ ਇੱਕ ਜਥੇਦਾਰ ਗੁਰਦੇਵ ਸਿੰਘ ਕੌਂਕੇ ਜੀ, ਕਾਰਜਕਾਰਨੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਔਰ ਉਹਨਾਂ ਦੀ ਕੁਰਬਾਨੀ, ਸੰਤ ਜਰਨੈਲ ਸਿੰਘ ਦੀ ਕੁਰਬਾਨੀ,
ਉਹਦੇ ਨਾਲ ਦੇ ਸ਼ਹੀਦਾਂ ਦੀ ਕੁਰਬਾਨੀ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ। ਇਹ ਠੀਕ ਹੈ ਕਿ ਰੁਤਬੇ ਦੇ ਹਿਸਾਬ ਨਾਲ ਭਾਈ ਗੁਰਦੇਵ ਸਿੰਘ ਕਾਉਂਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਕਿਹਨਾਂ ਨੇ ਕਤਲ ਕਰਾਇਆ? ਬਾਦਲਾਂ ਨੇ ਨਹੀਂ ਕਰਾਇਆ। ਅੱਜ ਉਹਨਾਂ ਨੂੰ ਚਿੱਤਨੇ, ਅੱਜ ਤਰ੍ਹਾਂ ਦੇ ਉਹਨਾਂ ਦੇ ਜਿਹੜੇ ਤੋਤੇ ਨੇ ਉਹ ਕਈ ਤਰ੍ਹਾਂ ਦੀਆਂ ਬੋਲੀਆਂ ਬੋਲਦੇ ਨੇ। ਪਰ ਮੇਰਾ ਇੱਕ ਯਾਰ ਸਵਾਲ ਹੋਰ ਹੈ, ਇਸ ਤੋਂ ਵੱਡਾ ਸਵਾਲ ਹੈ। ਬਗਰਾੜੀ ਮੋਰਚਾ ਵੀ ਲੱਗਿਆ, ਉੱਥੇ ਸਮਾਪਤ ਵੀ ਹੋ ਗਿਆ। ਇੱਕ ਮਿੰਟ, ਉੱਥੇ ਕੋਈ ਉਪਾਧੀ ਮਿਲੀ, ਕੋਈ ਪ੍ਰਾਪਤੀ ਹੋਈ? ਇੱਕ ਮਿੰਟ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਗੱਲ ਸੁਣੀ ਦੀ ਹੁੰਦੀ ਆ ਵੀ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ, ਅੰਗ ਕਰਕੇ ਪਾੜੇ ਗਏ, ਗਲੀਆਂ 'ਚ ਖਿਲਾਰੇ ਗਏ, ਮੋਰਚੇ ਲੱਗੇ, ਮੰਗ ਕਰਨ ਵਾਲੇ ਉੱਤੇ ਗੋਲੀਆਂ ਚੱਲੀਆਂ, ਜੇਲ੍ਹਾਂ 'ਚ ਗਏ, ਪਰਚੇ ਵੀ ਸਿੰਘਾਂ ਤੇ ਹੋਏ। ਮੈਂ ਇਸ ਮੋਰਚੇ ਦੀ ਗੱਲ ਨਹੀਂ ਕਰ ਰਿਹਾ, ਮੈਂ ਬਗਰਾੜੀ ਕਾਂਡ ਦੀ ਗੱਲ ਕਰ ਰਿਹਾ, ਜੋ ਕਿ 2015 ਬਾਦਲਾਂ ਦੀ ਸਰਕਾਰ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੁੰਦਾ ਹੈ। ਪਿੱਛੇ ਜੇ ਖਬਰਾਂ ਆਈਆਂ, ਉਹ ਕਹਿੰਦੇ ਕਿ ਜਿਹੜੀ ਅਸਾਲਟ ਸੀ, ਜਿਹੜੀ SLR ਸੀਗੀ, ਉਹ ਖੋਹੀ ਗਈ ਸੀ। ਜਥੇਬੰਦੀ ਜਿਹੜੇ ਉੱਥੇ ਧਰਨਾ ਦੇ ਰਹੇ ਸੀ, ਧਰਨਾਕਾਰੀਆਂ ਦੇ ਵੱਲੋਂ ਖੋਹੀ ਗਈ ਸੀ। ਖਾਲਸਾ ਜੀ, ਮੈਂ ਉਸ ਤੋਂ ਅੱਗੇ ਜਾ ਰਿਹਾ ਯਾਰ, ਗੱਲ ਤਾਂ ਪੂਰੀ ਹੋ ਲੈਣ ਦਿਓ, ਫਿਰ ਤੁਸੀਂ ਸਵਾਲ ਕਰ ਲਿਓ ਆਪਣਾ। ਮੈਂ ਗੱਲ ਇਹ ਕਰ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਣੇ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਕਰਕੇ ਅੰਗ ਕਰਕੇ ਗਲੀਆਂ 'ਚ ਖਿਲਾਰੇ ਜਾਣੇ, ਉਹਨਾਂ ਦਾ ਇਨਸਾਫ ਮੰਗਣ ਵਾਲਿਆਂ ਤੇ ਗੋਲੀਆਂ ਚੱਲਣੀਆਂ, ਪਰਚੇ ਵੀ ਸਿੰਘਾਂ ਤੇ ਹੋਣੇ, ਭਾਈ ਗੁਰਦੇਵ ਸਿੰਘ ਕਾਉਂਕੇ ਵਰਗੇ, ਜਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਹੋਣਾ, ਉਸ ਤੋਂ ਬਾਅਦ ਸਿੰਘਾਂ ਨੂੰ ਹਰਨਾ। ਅੱਜ ਭਾਈ ਜਗਤਾਰ ਸਿੰਘ ਹਵਾਰਾ ਵਰਗੇ, ਅਸੀਂ ਤਾਂ ਇਹ ਗੱਲ ਕਰਦੇ ਹਾਂ ਵੀ ਇਕੱਲੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਹੋਣੀ ਚਾਹੀਦੀ। ਭਾਰਤ ਦੇ ਵਿੱਚ ਜਿੰਨੇ ਵੀ ਲੋਕ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਨੇ, ਪੂਰੀਆਂ ਕਰ, ਜਿਨ੍ਹਾਂ ਨੇ ਦਿੱਤੀਆਂ ਹੋਈਆਂ ਅਦਾਲਤਾਂ ਵੱਲੋਂ ਸਜ਼ਾ ਪੂਰੀਆਂ ਕਰ ਲਈਆਂ, ਸਾਰੇ ਰਿਹਾ ਹੋਣੇ ਚਾਹੀਦੇ। ਪਰ ਮੈਂ ਜਿਹੜੀ ਗੱਲ ਕਰ ਰਿਹਾ ਹੋਰ ਕਰ ਰਿਹਾ। ਮੇਰਾ ਕਹਿਣ ਤੋਂ ਭਾਵ ਆ ਵੀ ਜਿਸ ਬਾਦਲ ਚੰਡਾਲ ਚੌਂਕੜੀ ਗੁਰੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ਼ ਰਹਿ ਕੇ ਗੁਰੂ ਸਾਹਿਬਾਂ ਦੇ ਕਿਤਾਬ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਅਸਲਾ ਵੱਡਾ, ਜਿਨ੍ਹਾਂ ਨੇ ਗੁਰੂਆਂ ਨੂੰ ਨਹੀਂ ਬਖਸ਼ਿਆ, ਜਿਨ੍ਹਾਂ ਦੀ ਸਰਕਾਰ ਵਿੱਚ ਪੰਜਾਬ ਦੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜੋ ਕਿਤਾਬਾਂ ਪੜ੍ਹਾਈਆਂ ਗਈਆਂ, ਉਹ 'ਚ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬਾਂ ਲਿਖੀਆਂ ਗਈਆਂ। ਕੌਣ ਬੋਲਿਆ ਉਹਨਾਂ ਤੇ? ਕੌਣ ਬੋਲਿਆ? ਦੱਸੋ ਨਾ। ਅਸੀਂ ਤਾਂ ਬੋਲੇ ਹਾਂ, ਅਸੀਂ ਤਾਂ ਤੁਹਾਡੇ ਕੋਲ ਆਉਂਦੇ ਰਹੇ ਹਾਂ, ਅਸੀਂ ਤਾਂ ਬੋਲੇ ਹਾਂ। ਕਰਦਾ ਤੁਸੀਂ ਪ੍ਰੈਸ ਵਾਲੇ, ਤੁਹਾਡੀ ਕਾਕਾ ਜੀ ਮੈਂ ਬੇਨਤੀ ਕਰਦਾ, ਤੁਹਾਡੇ ਤੇ ਯਾਰ ਜਿਹੜਾ ਸੋਸ਼ਲ ਮੀਡੀਆ ਵਾਲਾ, ਲੜਕੀਆਂ ਤੱਕ ਉੱਥੇ 13 ਮਹੀਨੇ ਰਹੀਆਂ, ਕੁਆਰੀਆਂ ਲੜਕੀਆਂ, ਨੌਜਵਾਨ ਲੜਕੀਆਂ ਜਿਹੜੀਆਂ ਮੋਰਚੇ 'ਚ ਰਹੀਆਂ, ਤੁਸੀਂ ਸਾਰੇ ਰਹੇ। ਤੁਹਾਡੀ ਬਦੌਲਤ ਹੀ ਦੁਨੀਆ ਦੇ ਲੋਕ ਉਸ ਮੋਰਚੇ ਦੇ ਨਾਲ ਆ ਕੇ ਜੁੜੇ, ਭਾਰਤ ਦੇ ਪੂਰੇ ਲੋਕ ਜੁੜੇ, ਤਾਂ ਹੀ ਮੋਦੀ ਦੀ ਧੌਣ ਚੋਂ ਕਿੱਲਾ ਕੱਢਿਆ ਸੀ। ਮੈਂ ਜਿਹੜੀਆਂ ਜਥੇਬੰਦੀਆਂ ਜਿਹੜੇ ਅੱਜ ਆ ਗੱਲ ਕਰਦੇ ਨੇ, ਅੱਜ ਫਿਰ ਆ ਰਿਹਾ ਨਾ, ਪੰਥ ਦੀ ਗੱਲ ਕਰ ਰਿਹਾ ਨਾ, ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਅੱਜ ਬਾਦਲ ਨੂੰ ਫਿਰ ਅੱਗੇ ਲਿਆਉਣ ਦੀਆਂ ਵਿਉਂਤਾਂ ਬਣਾ ਰਹੇ ਨੇ। ਪਿੰਡਾਂ ਦੇ ਵਿੱਚ ਜਿਹੜੇ ਉਹਨਾਂ ਦੇ ਦੁੰਬ ਛੱਲੇ ਜਿਹੜੇ ਬੋਲਦੇ ਨੇ, ਉਹਨਾਂ ਦੇ ਤਲੇ ਚੱਟ ਅੱਜ ਫਿਰ ਬਾਦਲ ਨੂੰ ਕਹਿੰਦੇ ਨੇ, ਜਾਂ ਉਹਨੇ ਤੋਂ ਤੇ ਅੱਜ ਹੀ ਤੁਸੀਂ ਬਾਦਲ ਦੇ ਸਵਾਲ ਕਰਦੇ ਹੋ, ਤੁਸੀਂ ਮਨੁੱਖੀ ਅਧਿਕਾਰ ਸੰਗਠਨ ਦੇ ਸਵਾਲ ਕਿਉਂ ਨਹੀਂ ਕਰਦੇ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਮੇਰਾ ਕਹਿਣ ਤੋਂ ਭਾਵ ਆ ਵੀ ਜਿਨ੍ਹਾਂ ਨੇ ਗੁਰੂ ਸਾਹਿਬਾਂ ਨੂੰ ਯਾਰ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਆਪਾਂ ਉਹਨਾਂ ਤੋਂ ਇਨਸਾਫ ਭਾਲਦੇ ਹਾਂ। ਕਿਵੇਂ ਇਨਸਾਫ ਦੇਣਗੇ? ਇੱਥੇ ਕੌਮ ਨੂੰ ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਹੈਗੀ ਨਾ, ਅੱਜ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਾਂ ਦਿੱਲੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਸੈਂਟਰ ਦੇ ਵਿੱਚ ਗੱਲ ਕੀਤੀ ਜਾਵੇ, BJP ਦੀ ਸਰਕਾਰ ਆ। ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਨਾ। ਦੇਖੋ ਮੇਰੀ ਗੱਲ ਸੁਣੋ, ਦਿੱਲੀ ਤਖਤ ਤੇ ਬੈਠਾ, ਚਾਹੇ ਉੱਥੇ ਔਰੰਗਾ ਬੈਠਾ, ਚਾਹੇ ਉੱਥੇ ਅੰਗਰੇਜ਼ ਆ ਕੇ ਬੈਠੇ ਨੇ, ਚਾਹੇ ਉੱਥੇ ਆ ਕੇ ਦਿੱਲੀ ਤਖਤ ਦੇ ਉੱਤੇ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਬੈਠੀ ਆ, ਜਾਂ ਉੱਥੇ ਮੋਦੀ ਬੈਠਾ, ਕੋਈ ਵੀ ਬੈਠਾ, ਕੀ ਤੁਸੀਂ ਭਗਵੰਤ ਮਾਨ ਹੋਰਾਂ ਨੂੰ ਇਹ ਸਮਝਦੇ ਹੋ ਵੀ ਇਹ ਉਹਨਾਂ ਦੇ ਕਹਤੇ ਨਹੀਂ ਚੱਲਦੇ? ਦਿੱਲੀ ਤਖਤ ਤੇ ਬੈਠੇ ਲੋਕਾਂ ਨੇ ਅੱਜ ਤੱਕ ਘੱਟ ਗਿਣਤੀਆਂ ਨਾਲ, ਖਾਸ ਕਰਕੇ ਪੰਜਾਬ ਦੇ ਨਾਲ, ਉਹਨਾਂ ਨੇ ਜਿਹੜਾ ਸਾਡਾ ਇਤਿਹਾਸ ਵਿਗਾੜਿਆ, ਇਸੇ ਕਰਕੇ ਵਿਗਾੜਿਆ ਵੀ ਇਹ ਜਿਹੜਾ ਪੰਜਾਬ ਦੇ ਲੋਕ ਨੇ ਆਪਣਾ ਇਤਿਹਾਸ ਪੜ੍ਹ ਕੇ, ਪੀੜ੍ਹੀ ਦਰ ਪੀੜ੍ਹੀ ਇਹਨਾਂ ਦੇ ਬੱਚੇ ਪੜ੍ਹ ਕੇ ਹੁਣ ਤੱਕ ਇਹ ਲੜਾਈਆਂ ਲੜਦੇ ਆ ਤੇ ਅੱਗੇ ਵੀ ਲੜਨਗੇ, ਜਿਸ ਕਰਕੇ ਸਾਡੇ ਇਤਿਹਾਸ ਨੂੰ ਖਤਮ ਕੀਤਾ। ਫਿਰ ਆਊ ਕੌਣ ਪੰਜਾਬ ਦੇ ਵਿੱਚ? 2024 ਵੀ ਆ ਰਿਹਾ, ਆਊ ਕੌਣ ਪੰਜਾਬ ਦੇ ਵਿੱਚ? ਕਿਉਂਕਿ ਪੰਜਾਬ ਨੇ ਤਿੰਨੇ ਪਾਰਟੀਆਂ ਦੇਖ ਲਈਆਂ, ਕਾਂਗਰਸ ਦੇਖ ਲਈ, ਅਕਾਲੀ ਦੇਖ ਲਏ, ਆਮ ਆਦਮੀ ਪਾਰਟੀ ਦੇਖ ਲਈ, BJP ਸੈਂਟਰ ਦੇ ਵਿੱਚ ਦੇਖ ਲਈ ਆ ਪੰਜਾਬ ਦੇ ਲੋਕਾਂ ਨੇ। ਫਿਰ ਚਾਹੁੰਦੇ ਕਿਹਨੂੰ ਹੋ ਵੀ ਕਿਹੜਾ ਬੰਦਾ ਆ ਸਕਦਾ ਇੱਥੇ, ਕਿਹੜਾ ਸੱਚਾ ਸੁੱਚਾ ਹੈਗਾ? ਕਿਸਾਨ ਆਗੂ ਸੀ, ਉਹ ਉੱਥੋਂ ਉੱਠ ਕੇ ਆ ਗਏ ਆ ਦਿੱਲੀ ਦੇ ਵਿੱਚੋਂ। ਜਦੋਂ ਉੱਥੇ ਮੀਟਿੰਗਾਂ ਚੱਲਦੀਆਂ ਸੀ ਨਾ, ਤੇ ਉੱਥੇ ਵੀ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਸਾਨੂੰ ਇੱਕ ਇੰਪ੍ਰੈਸ਼ਰ ਗਰੁੱਪ, ਜਿਹੜੀ ਤੁਸੀਂ ਕਿਹਾ ਵੀ ਕੌਣ ਆਏਗਾ, ਇਹ ਲੋਕਾਂ ਨੇ ਵੇਖਣਾ। ਪਰ ਸਾਡੀ ਇਹ ਸੋਚ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਾਡੀ ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਗੈਰ ਰਾਜਨੀਤਿਕ ਨੇ, ਸਾਡੀ ਇਹ ਸੋਚ ਹੈ ਕਿ ਅਸੀਂ ਇੰਪ੍ਰੈਸ਼ਰ ਗਰੁੱਪ ਬਣਾ ਕੇ ਰੱਖਣਾ।
ਅਸੀਂ ਜਿਹੜੇ ਗਰੁੱਪ ਦੀ ਤੁਸੀਂ ਗੱਲ ਕਰਦੇ ਹੋ, ਜੂਝਦਾ ਪੰਜਾਬ ਬਣਿਆ ਸੀਗਾ, ਉਹ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਇੱਕ ਜਥੇਬੰਦੀ ਤਿਆਰ ਕੀਤੀ ਗਈ ਸੀ ਜੂਝਦਾ ਪੰਜਾਬ, ਕਿ ਸਾਡਾ ਪ੍ਰੈਸ਼ਰ ਗਰੁੱਪ ਆ, ਜਿਸ ਦੇ ਵਿੱਚ ਮੁਮਤੋਜ਼ ਮਾਨ, ਬੱਬੂ ਮਾਨ ਜਿਹੜੇ ਕਿ ਵੱਡੇ ਦਿੱਗਜ ਕਲਾਕਾਰ ਸੀ, ਉਹ ਵੀ ਸ਼ਾਮਲ ਸੀ। ਮੈਂ ਆਪਣੀ ਗੱਲ ਕਰਦਾ, ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਬਹੁਤ ਲੋਕ ਰਹਿੰਦੇ ਨੇ, ਬਹੁਤ ਜਥੇਬੰਦੀਆਂ ਨੇ। ਸਾਡਾ ਇੱਕ ਤੁਹਾਡੇ ਨਾਲ ਵਾਅਦਾ, ਮੈਂ ਅੱਜ ਬੋਲ ਰਿਹਾ, ਜੇ ਤਾਂ ਬਲਦੇਵ ਸਿੰਘ ਸਰਸਾ ਜਾਂ ਜਗਜੀਤ ਸਿੰਘ ਡੱਲੇਵਾਲ ਅਸੀਂ ਇਲੈਕਸ਼ਨਾਂ 'ਚ ਆਵਾਂਗੇ ਤੇ ਫਿਰ ਤਾਂ ਸਾਡੇ ਨਾਲ ਗੱਲ ਕਰਿਓ। ਅਸੀਂ ਚਾਹੁੰਦੇ ਹਾਂ ਕਿ ਇੰਪਰੈਸ਼ਰ ਗਰੁੱਪ ਰੱਖਣਾ ਚਾਹੀਦਾ। ਜਿੰਨਾ ਚਿਰ ਅਸੀਂ ਉੱਥੇ ਗੱਲ ਕਹਿੰਦੇ ਸਾਂ ਕਿ ਮਿਸ਼ਨ ਪੰਜਾਬ ਨਾ ਬਣਾਓ, ਮਿਸ਼ਨ ਯੂਪੀ ਬਣਾਓ, ਯੂਪੀ ਚੱਲੋ। ਜੇ 2022 ਦੇ ਵਿੱਚ ਤੁਸੀਂ ਯੂਪੀ ਦੇ ਵਿੱਚ ਬੀਜੇਪੀ ਨੂੰ ਹਰਾ ਦਿੰਦੇ ਹੋ ਤੇ ਜਿਹੜੀਆਂ 2024 ਦੀਆਂ ਇਲੈਕਸ਼ਨ ਹੈ, ਜੇ ਕਿਸੇ ਨੇ ਇਲੈਕਸ਼ਨ ਲੜਨੀ ਹੋਵੇਗੀ ਤੇ ਉਸ ਟਾਈਮ ਤੇ ਪਾਰਲੀਮੈਂਟ ਦੇ ਵਿੱਚ ਲਿਆਓ। ਪਰ ਉਸ ਟਾਈਮ ਤੇ ਸਾਡੀ ਗੱਲ ਨਹੀਂ ਮੰਨੀ ਤੇ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਤੇ ਫਿਰ ਉਹਨਾਂ ਦਾ ਹਾਲ ਕੀ ਹੋਇਆ? ਲੋਕਾਂ ਨੇ ਹੁਣ ਬਣਾ ਲਓ ਮਿਸ਼ਨ ਯੂਪੀ, ਹੁਣ ਬਣਾ ਲਓ। ਹੁਣ ਕਿਉਂ ਜਿਹੜੇ ਤਾਂ ਅਸੀਂ ਤਾਂ ਵੇਖੋ ਜਿਹੜੀ ਗੱਲ ਆ ਨਾ, ਹੁਣ ਤਾਂ ਇਲੈਕਸ਼ਨ ਦੀ ਨਹੀਂ, ਅਸੀਂ ਤਾਂ ਲੜਾਈ ਲੜ ਰਹੇ ਯਾਰ। ਅਸੀਂ ਤਾਂ ਫਿਰ ਦਿੱਲੀ ਨੂੰ, ਜੇ ਰਹਿੰਦੀਆਂ ਮੰਗਾਂ ਨੇ, ਜੇ ਮੰਗਾਂ ਉਸ ਟਾਈਮ ਤੇ ਧੋਖਾ ਆ ਤੇ ਦਿੱਲੀ ਨੂੰ ਫਿਰ ਦਿੱਲੀ ਕੁਝ ਤਾਂ ਬਿਗਲ ਵਜਾਤਾ ਨਾ। ਤੁਹਾਡੇ ਯਾਦ ਆ ਜਦੋਂ ਪ੍ਰਵਿੰਦਰ ਸਿੰਘ ਝੋਟੇ ਵਾਲਾ ਮਸਲਾ ਉੱਠਿਆ ਸੀ, ਤੁਹਾਨੂੰ ਨੌਜਵਾਨਾਂ ਨੇ ਸਵਾਲ ਕਰੇ ਸੀ ਕਿ ਸਾਡੇ ਤੇ ਪਰਚੇ ਨੇ ਦਿੱਲੀ ਵਾਲੇ, ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ ਕਿਸਾਨ ਆਗੂਆਂ ਨੇ। ਤੁਹਾਡੇ ਤੇ ਸਵਾਲ, ਤੁਹਾਡੇ ਨਾਲ ਖੜ ਕੇ ਜਿਹੜੀ ਕਿ ਇੱਕ ਬਹਿਸਬਾਜ਼ੀ ਹੋਈ ਸੀ ਨੌਜਵਾਨਾਂ ਦੀ, ਪੰਜਾਬੀ ਲੋਕ ਚੈਨਲ ਤੇ ਹੋਈ ਆ ਉਹ ਗੱਲ। ਮੁੰਡੇ ਨੂੰ, ਉਸ ਲੜਕੇ ਨੂੰ ਫੋਨ ਕਰਦਾ ਰਿਹਾ, ਅੱਜ ਪੁੱਛ ਲਓ ਉਹਨੂੰ ਫੋਨ ਕੀਤੇ ਕਿ ਨਹੀਂ ਕੀਤੇ। ਅੱਗੇ ਗਾਂ ਵਕੀਲ ਦੇ ਨਾਲ ਵੀ ਗੱਲ ਕਰਾਈ। ਹੁਣ ਜਿਹੜੇ ਕੇਸ ਦਾ ਸਾਨੂੰ ਪਤਾ ਲੱਗੂਗਾ ਅਸੀਂ ਉਹ ਕਰਾਂਗੇ ਨਾ। ਜਿਹੜਾ ਉਹ ਨੌਜਵਾਨ ਮੇਰੇ ਕੋਲ ਆਇਆ ਸੀ, ਮੇਰੇ ਕੋਲ ਅੱਜ ਵੀ ਫੋਨ ਹੈ, ਉਹਨੂੰ ਪੁੱਛ ਲਓ ਵੀ ਤੈਨੂੰ ਸਰਸੇ ਨੇ ਫੋਨ ਕੀਤੇ ਕਿ ਨਹੀਂ ਕੀਤੇ, ਤੈਨੂੰ ਵਕੀਲ ਨੂੰ ਅੱਗੇ ਮਿਲਾਇਆ ਕਿ ਨਹੀਂ ਮਿਲਾਇਆ। ਅਸੀਂ ਤਾਂ ਜਿਹੜੀ ਲੜਾਈ ਆ, ਤੁਸੀਂ ਇਹ ਦੱਸੋ, ਬਲਦੇਵ ਸਿੰਘ ਸਰਸੇ ਤੇ ਸਵਾਲ ਕਰੋ, ਜੋ ਮਰਜ਼ੀ ਕਰੋ, ਰੱਜ ਰਲ ਕੇ ਕਰੋ, ਜਵਾਬ ਦੇਵਾਂਗਾ, ਦਿਲੀ ਨਾਲ ਜਵਾਬ ਦੇਵਾਂਗਾ। ਔਰ ਜੀਵਨ ਜਿਹੜਾ ਹੁਣ ਤੱਕ ਦਾ ਜਿਹੜਾ ਸੰਘਰਸ਼ ਹੈ ਉਹ ਇੱਕ ਖੁੱਲ੍ਹੀ ਕਿਤਾਬ ਹੈ। ਅੱਜ ਤੱਕ ਨਾ ਬਾਦਲਾਂ ਤੋਂ ਡਰੇ ਆ, ਨਾ ਕਾਂਗਰਸ ਤੋਂ ਡਰੇ ਆ, ਨਾ ਆਪ ਤੋਂ ਡਰ ਰਹੇ ਆ, ਨਾ ਬੀਜੇਪੀ ਤੋਂ ਡਰੇ ਆ, ਨਾ ਹਰਿਆਣੇ 'ਚ ਰਹਿ ਕੇ ਨਾ ਉੱਥੋਂ ਡਰੇ ਆ। ਅੱਜ ਤੱਕ ਕੌਮ ਦੀ ਲੜਾਈ ਜ਼ੁਲਮ ਦੇ ਖਿਲਾਫ ਲੜਦੇ ਆਏ ਆ ਤੇ ਅੱਗੇ ਰਹਿੰਦੀ ਜ਼ਿੰਦਗੀ ਲੜਦੇ ਰਹਾਂਗੇ। ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਜਿਹੜੀ ਕਿ ਗੱਲਬਾਤ ਸੀ ਕਿਸਾਨ ਆਗੂ ਬਲਦੇਵ ਸਿੰਘ ਸਰਸਾ ਦੇ ਨਾਲ ਕਰ ਰਹੇ ਸੀ। ਅੱਜ ਕਿਸਾਨ ਜੁੜੇ ਹੋਏ ਨੇ ਇੱਥੇ, ਤਾਂ ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਅਸੀਂ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਇੰਡੋਜ਼ ਟੀਵੀ ਤੇ। ਤਾਂ ਤੁਸੀਂ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਅਜਿਹਾ ਜਿਹੜਾ ਕਿ ਅੱਜ ਸਾਹਮਣੇ ਆਵੇਗਾ, ਕਿਉਂਕਿ ਕਿਸਾਨ ਆਗੂ ਅੱਜ ਫੇਰ ਗੱਲ ਕਰ ਰਹੇ ਨੇ ਕਿ ਦਿੱਲੀ ਵੱਲ ਕੂਚ ਕਰਨਾ। ਪਰ ਇੱਥੇ ਸਵਾਲ ਇਹ ਖੜੇ ਹੁੰਦੇ ਨੇ ਕਿ ਜਿਹੜੇ ਨੌਜਵਾਨ ਪਹਿਲਾਂ ਦਿੱਲੀ ਵੱਲ ਗਏ ਸੀ, ਉਹਨਾਂ ਤੇ ਜਿਹੜੇ ਪਰਚੇ ਨੇ ਉਹ ਹਲੇ ਪੈਂਡਿੰਗ ਪਏ ਨੇ। ਕੀ ਮਾਵਾਂ ਆਪਣੇ ਪੁੱਤਾਂ ਨੂੰ ਫੇਰ ਦੁਬਾਰਾ ਦਿੱਲੀ ਵੱਲ ਕੂਚ ਕਰਨ ਦੇਣਗੀਆਂ? ਕੀ ਉਹ ਬਾਪ ਜਿਹੜੇ ਆਪਣੇ ਪੁੱਤਾਂ ਦੀ ਪੈਰਵਾਈ ਕਰਦੇ ਰਹੇ ਦੁਬਾਰਾ ਫੇਰ ਆਪਣੇ ਸੰਦ ਸੰਜੇੜੇ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਭੇਜਣਗੇ? ਇਹ ਸਵਾਲ ਨੇ ਜਿਹੜੇ ਇਹ ਹਮੇਸ਼ਾ ਇਹਨਾਂ ਕਿਸਾਨ ਆਗੂਆਂ ਤੇ ਖੜੇ ਹੁੰਦੇ ਰਹਿਣੇ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਇੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ, ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤੇ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਇਹ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬਾਈਟਾਂ ਲੈਂਦੇ ਰਹੇ, ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ। ਕੀ ਮੈਂ ਉੱਥੇ ਉਦੋਂ ਇਹ ਸਵਾਲ ਤਾਂ ਰਹਿਣੇ ਹੀ ਆ। ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ, ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਹੋਣਾ ਤੁਹਾਡੇ ਯਾਦ ਹੋਣਾ ਕਿ ਉੱਥੇ ਮੈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਤੁਹਾਡੇ ਯਾਰ ਸਾਹਮਣੇ? ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ, 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਦੇਖੋ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ ਕਿ ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ। ਇੱਥੇ ਸਮਝਦੇ, ਸਾਡਾ ਇਤਿਹਾਸ ਪੜ੍ਹ ਲਓ। ਤਾਂ ਬਲਦੇਵ ਸਿੰਘ ਸਿਰਸਾ ਮੌਜੂਦ ਨੇ, ਕਿਸਾਨ ਆਗੂ ਨੇ। ਸਿਰਸਾ ਸਾਹਿਬ, ਅੱਜ ਫੇਰ ਇੱਥੇ ਪਹੁੰਚੇ ਹੋ, ਇੱਕ ਵੱਡਾ ਜਿਹੜਾ ਕਿ ਇਕੱਠ ਰੱਖਿਆ ਗਿਆ ਜੰਡਿਆਲੇ ਗੁਰੂ ਤੋਂ ਬਾਅਦ ਜਿਹੜੀ ਇਹ ਰੈਲੀ ਹੋ ਰਹੀ ਆ,
ਕੀ ਲੱਗਦਾ ਵੀ ਸਫਲਤਾ ਮਿਲੂਗੀ? ਇਸ ਤੋਂ ਬਾਅਦ ਦਿੱਲੀ ਚੱਲੋ ਦਾ ਨਾਅਰਾ ਵੀ ਦੇ ਦਿੱਤਾ ਗਿਆ। ਬਿਲਕੁਲ। ਅੱਜ ਤੱਕ ਖਾਲਸਾ ਪੰਥ ਕਦੇ ਹਾਰਿਆ ਨਹੀਂ। ਪੰਜਾਬ ਉਹ ਸੂਬਾ ਹੈ ਜਿਸ ਪੰਜਾਬ ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ, ਮਹਿਮੂਦ ਗਜ਼ਨਵੀ ਵਰਗੇ ਇੱਥੇ ਹਮਲਾਵਰ ਹੋ ਕੇ ਆਉਂਦੇ ਸੀ ਭਾਰਤ ਵਿੱਚ, ਤੇ ਪੰਜਾਬ ਅੱਗੋਂ ਜਿਹੜਾ ਸੀ ਉਹਨਾਂ ਦੀ ਹਿੱਕ ਦੇ ਵਿੱਚ ਵੱਜਦਾ ਸੀ। ਤੇ ਜਦੋਂ ਭਾਰਤ ਦੇ ਵਿੱਚੋਂ ਇੱਥੇ ਬਹੁਤ ਕੁਛ ਇੱਥੋਂ ਲੁੱਟ-ਪੁੱਟ ਕਰਕੇ, ਮੰਦਰਾਂ ਦੀਆਂ ਮੂਰਤੀਆਂ ਤੋੜ ਕੇ, ਸੋਨੇ ਹੀਰੇ ਜਵਾਹਰਤ ਜਿਹੜੀਆਂ ਮੂਰਤੀਆਂ ਤੋੜ ਕੇ ਇੱਥੋਂ ਦੀਆਂ ਭਾਰਤ ਦੀਆਂ ਜਿਹੜੀਆਂ ਸੀ ਬਹੂ ਬੇਟੀਆਂ ਨੂੰ ਲੈ ਕੇ ਜਾਂਦਾ ਸੀ, ਤੇ ਪੰਜਾਬ ਦੇ ਲੋਕ ਉਹਨਾਂ ਨੂੰ ਛਡਾ ਕੇ ਬਾ ਇੱਜ਼ਤ ਘਰੋਂ ਘਰੀ ਪਹੁੰਚਾਉਂਦੇ ਸੀ। ਉਸ ਤੋਂ ਬਾਅਦ ਅੰਗਰੇਜ਼ ਆਏ। ਅੰਗਰੇਜ਼ ਵੀ ਭਾਰਤ ਤੇ 200 ਸਾਲ ਰਾਜ ਕਰਕੇ, ਲੇਕਿਨ ਪੰਜਾਬ 'ਚ 100 ਸਾਲ ਰਾਜ ਕੀਤਾ ਹੈ। ਉਹ ਵੀ ਸਾਡੇ ਜਿਹੜੇ ਗਦਾਰ ਸੀ, ਗਦਾਰਾਂ ਦੇ ਕਾਰਨ ਜਿਹੜਾ ਸੀ ਉਹ ਰਾਜ ਹੋਇਆ। ਲੇਕਿਨ ਪੰਜਾਬ ਨੇ ਅੰਗਰੇਜ਼ਾਂ ਨੂੰ ਵੀ ਆਂਚ ਪਾਈ। ਤੇ ਉਸ ਤੋਂ ਬਾਅਦ ਦਿੱਲੀ ਤਖਤ ਤੇ ਬੈਠੇ ਸਮੇਂ-ਸਮੇਂ ਦੇ ਹੁਕਮਰਾਨਾਂ ਨੇ, ਚਾਹੇ ਉਹ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਹੋਵੇ ਜਾਂ ਇੱਥੇ ਮੋਦੀ ਵਰਗੇ ਜਿਹੜੇ ਨੇ ਉਹ ਜ਼ਾਲਮ ਹੋਣ, ਉਹਨਾਂ ਦੇ ਨਾਲ ਵੀ ਜਦੋਂ ਉਹਨਾਂ ਨੇ ਇੱਥੇ ਪੰਜਾਬ ਦੇਸ਼ ਦੇ ਲੋਕਾਂ ਦੇ ਨਾਲ ਜਿਹੜਾ ਸੀ ਉਹ ਜ਼ਿਆਦਤੀਆਂ ਕੀਤੀਆਂ, ਕਾਲੇ ਕਾਨੂੰਨ ਬਣਾਏ, ਤੇ ਉਸ ਟਾਈਮ ਦੇ ਉੱਤੇ ਵੀ ਪੰਜਾਬ ਦੇ ਲੋਕ ਪੰਜਾਬ ਤੋਂ ਉੱਠੇ ਤੇ ਪੂਰੇ ਦੇਸ਼ ਦੇ ਲੋਕਾਂ ਨੂੰ ਆਪਣੇ ਕਲਾਵੇ 'ਚ ਲੈ ਕੇ ਤੇ ਟੱਕਰ ਦਿੱਤੀ ਤੇ ਉਹ 3 ਕਾਲੇ ਕਾਨੂੰਨ ਰੱਦ ਕਰਾਏ। ਪਰ ਅਫਸੋਸ ਕਿ ਉਸ ਟਾਈਮ ਤੇ ਸਾਡੇ ਵਿੱਚੋਂ ਕੁਝ ਸੱਜਣ, ਕਿਉਂਕਿ ਸਾਡੇ ਤੇ ਸਵਾਲ ਹੁੰਦੇ ਨੇ, ਲੋਕ ਵੀ ਸਾਡੇ ਤੇ ਕਰਦੇ ਨੇ, ਪ੍ਰੈਸ ਵਾਲੇ ਵੀ ਕਰਦੇ ਆ, ਤੇ ਇਸ ਕਰਕੇ ਕੁਝ ਸੱਜਣ ਜਿਹੜੇ ਉਸ ਟਾਈਮ ਦੇ ਉੱਤੇ ਇਲੈਕਸ਼ਨਾਂ ਕਰਕੇ ਭੱਜ ਆਏ ਉੱਥੋਂ, ਤੇ ਉਸ ਦੇ ਕਾਰਨ ਅੱਜ ਸਾਨੂੰ ਇਹ ਦੁਬਾਰਾ ਜਿਹੜਾ ਉਹ ਦਿੱਲੀ ਦੀ ਤਿਆਰੀ ਜਿਹੜੀ ਹੈ ਇਹ ਕੀਤੀ ਜਾ ਰਹੀ ਹੈ। ਕਿੰਨੀਆਂ ਜਥੇਬੰਦੀਆਂ ਦਾ ਜੋ ਇਕੱਠ ਹੈ ਇੱਥੇ, ਕਿਹਾ ਜਾ ਰਿਹਾ ਕਿ 18 ਜਥੇਬੰਦੀਆਂ ਨੇ, ਉੱਤਰੀ ਭਾਰਤ ਦੀਆਂ ਵੀ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਸ਼ਾਮਲ ਹੋਣ ਦੀ ਪੂਰੀ ਖਿੱਚੋਤਾਣ ਦੇ ਵਿੱਚ ਨੇ। ਦੁਬਾਰਾ ਦਿੱਲੀ ਦੇ ਵਿੱਚ ਜਿਹੜਾ ਮੋਰਚਾ ਉਹ ਲੱਗੇਗਾ, ਪਰ ਦਿੱਲੀ ਦੇ ਵਿੱਚ ਕੀ ਲੱਗਦਾ ਵੀ ਇਸ ਵਾਰ ਉਨੇ ਵੱਡੇ ਪੱਧਰ ਤੇ ਇਕੱਠ ਹੋਏਗਾ ਜੋ ਪਹਿਲਾਂ ਹੋਇਆ ਸੀਗਾ? ਦੇਖੋ, ਜਿਹੜੇ ਇਕੱਠ ਨੇ ਇਹ ਤਾਂ ਤੁਹਾਨੂੰ ਪਤਾ ਲੱਗੇਗਾ। ਤੁਸੀਂ ਅੱਜ ਦੇ ਇਕੱਠ ਤੇ ਵੇਖ ਲਓ, ਗੁਰੂ ਕੇ ਜੰਡਿਆਲੇ ਤੁਸੀਂ ਇਕੱਠ ਵੇਖਿਆ ਲੱਖਾਂ ਦੀ ਗਿਣਤੀ 'ਚ, ਅੱਜ ਤੁਸੀਂ ਵੇਖ ਲੈਣਾ ਕਿ ਉਦੋਂ ਵੀ ਵੱਡਾ ਇਕੱਠ। ਜਿਹੜੀਆਂ ਅੱਜ ਜਿਹੜਾ ਸਾਡੀਆਂ 2 ਫੋਰਮਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ, ਜਿਹੜਾ ਗੈਰ ਰਾਜਨੀਤਿਕ SKM ਆ, ਉਹ ਸਾਡੀਆਂ ਸਾਰੀਆਂ ਜਥੇਬੰਦੀਆਂ ਤੇ ਸਾਡੇ ਨਾਲ ਉੱਤਰੀ ਭਾਰਤ ਦੀਆਂ 18 ਕਿਸਾਨ ਜਥੇਬੰਦੀਆਂ, ਜਿਹਦੇ ਵਿੱਚ ਪੰਨੂ ਪੰਧੇਰ ਤੇ ਸਰਦਾਰ ਸਰਜੀਤ ਸਿੰਘ ਜਿਹੜਾ ਹੈਗਾ ਫੂਲ, ਇਹ ਵਿੱਚ ਜਿਹੜੀਆਂ ਨੇ ਸਾਰੀਆਂ ਨਾਲ ਇਹ ਰਲੀਆਂ ਨੇ। ਬਾਕੀ ਵੇਖੋ ਹੁਣ ਉਹਨਾਂ ਦੀ ਮਰਜ਼ੀ ਆ। ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਸਾਰਿਆਂ ਦੇ ਜ਼ੋਰ ਲੱਗ ਰਿਹਾ, ਉਹ ਕੀ ਕਰਦੇ ਨੇ ਕੀ ਨਹੀਂ, ਉਹਦੇ ਬਾਰੇ ਵੀ ਅਸੀਂ ਇੱਕ ਕਮੇਟੀ ਬਣਾਉਣ ਜਾ ਰਹੇ ਹਾਂ, ਤੇ ਉਹਦੇ ਵਿੱਚ ਵੀ ਕਮੇਟੀ ਬਣਾਈ ਜਾਏਗੀ। ਤੇ ਅਸੀਂ ਤੇ ਇਹ ਗੱਲ ਕਵਾਂਗੇ, ਪਰ ਇੱਕ ਗੱਲ ਜ਼ਰੂਰ ਦੇਖੀ ਜਾਏਗੀ ਕਿ ਜਿਨ੍ਹਾਂ ਲੋਕਾਂ ਨੇ ਪਿਛਲੇ ਸਮੇਂ ਦੇ ਵਿੱਚ ਉਸ ਚੱਲਦੇ ਅੰਦੋਲਨ ਦੇ ਵਿੱਚ ਸਰਕਾਰ ਦੇ ਨਾਲ ਮਿਲੀ ਭੁਗਤ ਕਰਕੇ ਤੇ ਜਿਹੜੇ ਡੈਂਟ ਪਾਏ ਨੇ ਨਾ ਮੋਰਚੇ ਨੂੰ, ਉਹ ਦੁਬਾਰਾ ਉਹਨਾਂ ਤੋਂ ਸੁਚੇਤ ਰਿਹਾ ਜਾਵੇਗਾ। ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ, ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤਾਂ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਉਹ ਤਾਂ ਆਪ ਬੋਲ ਗਏ ਨੇ ਸਾਰੇ। ਜਿਹਨਾਂ ਨੇ ਰਾਜਨੀਤਿਕ ਪਾਰਟੀ ਬਣਾਈ ਉਹਨੇ ਵੀ ਕਹਿਤਾ ਮੇਰੇ ਨਾਲ ਧੋਖਾ ਕੀਤਾ ਗਿਆ, ਸਾਰਾ ਕੀਤਾ, ਉਹਨੇ ਤਾਂ ਆਪ ਬੋਲਤਾ। 26 ਜਨਵਰੀ ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬਾਈਟਾਂ ਲੈਂਦੇ ਰਹੇ ਜੀ। ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ, ਮੈਂ ਨੌਜਵਾਨਾਂ ਦੇ ਹੱਕ 'ਚ ਬੋਲਿਆ। ਔਰ ਸਾਰਿਆਂ ਨੇ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਅਸੀਂ ਮੋਰਚਾ ਜਿਹੜਾ ਹੈ ਉਹ ਸਮੁੱਚੇ ਤੌਰ ਦੇ ਉੱਤੇ ਇੱਥੇ ਲੜਨ ਵਾਸਤੇ ਆਏ। ਇੱਥੇ ਕਿਸੇ ਇੱਕ ਜਥੇਬੰਦੀ ਦਾ ਨਹੀਂ, ਨੌਜਵਾਨ ਸਾਡੇ ਸੀ, ਨੌਜਵਾਨਾਂ ਨੇ ਸਾਡੇ ਅੱਗੇ ਹੋ ਕੇ ਲੜਾਈ ਆ। ਅੱਜ ਵੀ ਹੁਣ ਨੌਜਵਾਨ ਸਾਡੇ ਨਾਲ ਨੇ। ਇਹ ਗੱਲ ਮੈਂ ਤਾਂ ਉਦੋਂ ਵੀ ਸੀ ਤੇ ਅੱਜ ਵੀ ਆ, ਉਸੇ ਗੱਲ ਤੇ। ਉਦੋਂ ਤੁਸੀਂ ਮੇਰੇ ਤੇ ਸਵਾਲ ਨਹੀਂ ਕਰਦੇ ਰਹੇ ਕਿ ਮੈਂ ਉੱਥੇ ਉਦੋਂ। ਇਹ ਸਵਾਲ ਤਾਂ ਰਹਿਣਾ ਹੀ ਆ, ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ, ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਤੁਹਾਡੇ ਯਾਦ ਹੋਣਾ ਕਿ ਉੱਥੇ ਮਾਈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ, ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਮੈਂ ਉਹ ਬੰਦਾ, ਮੈਂ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਉੱਥੇ ਤੁਹਾਡੇ ਯਾਰ ਸਾਹਮਣੇ। ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ, 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਦੇਖੋ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ। ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ। ਇੱਥੇ ਸਮੇਂ ਦੇ ਤੁਹਾਡਾ ਇਤਿਹਾਸ ਪੜ੍ਹ ਲਓ,
ਗੁਰੂ ਕਾਲ ਸਮੇਂ ਦੇ ਵਿੱਚ ਵੀ ਬਹੁਤ ਕੁਝ ਹੁੰਦਾ ਰਿਹਾ। ਜਿਹੜੇ ਅੱਜ ਜਿਹੜੀ ਲੜਾਈ ਆ ਉਹ ਸਾਡੀ ਪੂਰੇ ਦੇਸ਼ ਦੇ ਲੋਕਾਂ ਦੀ ਲੜਾਈ ਆ। ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਦੀ ਜਿੱਥੇ ਲੜਾਈ ਆ, ਉੱਥੇ ਸਾਡੇ ਇਤਿਹਾਸ ਦੀ ਲੜਾਈ ਆ। ਤੁਸੀਂ ਮੈਨੂੰ ਇਹ ਦੱਸੋ ਵੀ ਅੱਜ ਸਾਡਾ ਇਤਿਹਾਸ ਆ ਜਿਹੜਾ ਪੰਜਾਬ ਦਾ, ਉਹਨੂੰ ਪੰਜਾਬ ਦੇ ਇਤਿਹਾਸ ਨੂੰ ਕੌਣ ਵਿਗਾੜ ਰਿਹਾ? ਕੌਣ ਵਿਗਾੜ ਰਿਹਾ? ਇਹ ਵੇਖਣਾ ਪਵੇਗਾ। ਅੱਜ ਪੰਜਾਬ ਦੇ ਸਕੂਲਾਂ ਵਿੱਚ ਸਿੱਖ ਇਤਿਹਾਸ ਨੂੰ, ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਯਾਰ ਕਿਤਾਬਾਂ ਲਿਖੀਆਂ ਜਾ ਰਹੀਆਂ ਨੇ। ਪੰਜਾਬ ਸਿੱਖ ਕੌਮ ਦਾ ਜਿਹੜਾ ਹੈ ਉਹ ਧੁਰਾ ਹੈ। ਪੰਜਾਬ ਸਕੂਲ ਸਿੱਖਿਆ ਵਿਭਾਗ ਸਾਡਾ ਇਹ ਜਿਹੜਾ ਵਿਦਿਅਕ ਅਦਾਰਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸਾਡੀ ਜਿਹੜੀ ਆ ਇਹ ਧਾਰਮਿਕ ਸੰਸਥਾ ਹੈ। ਲੇਕਿਨ ਸਾਡੀ ਧਾਰਮਿਕ ਸੰਸਥਾ ਜਿਹਨੇ ਗੁਰੂ ਕੀ ਗੋਲਕ ਦੇ ਨਾਲ ਗੁਰਦੁਆਰਿਆਂ ਦੀ ਸੇਵਾ ਸੰਭਾਲ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਸੀ, ਉਹਨਾਂ ਜਿਨ੍ਹਾਂ ਨੇ ਗਰੀਬਾਂ ਦੀ ਜਿਹੜੀ ਸੀ ਉਹ ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਸੀ ਉਹ ਕਰਨੀ ਸੀ, ਉਹਨੇ ਵੀ ਅੱਜ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ, ਨੌਕਰਾਨੀ ਦੇ ਪੇਟੋਂ ਬੱਚੇ ਜੰਮਣ ਵਾਲੇ, ਆਤਮ ਹੱਤਿਆ ਕਰਨ ਵਾਲੇ ਕਰਕੇ ਲਿਖ ਕੇ ਤੇ ਕਿਤਾਬਾਂ ਪਬਲਿਸ਼ ਕਰਤੀਆਂ ਨੇ। ਕੋਈ ਬੋਲਿਆ? ਕੌਣ ਬੋਲਿਆ ਅੱਜ ਤੱਕ? ਦੱਸੋ ਮੈਨੂੰ ਜ਼ਰਾ। ਇਸੇ ਤਰ੍ਹਾਂ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ 4 ਮਹੀਨੇ ਉੱਥੇ ਧਰਨਾ ਰਿਹਾ। ਕੌਣ ਬੋਲਿਆ? ਇਹੀ ਜਥੇਬੰਦੀਆਂ ਜਿਹੜੀਆਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਅਸੀਂ ਜਿਹੜੇ ਗੈਰ ਰਾਜਨੀਤਿਕ ਹੈ ਅਸੀਂ ਚੱਲਦੇ ਰਹੇ ਹਾਂ। ਤੇ ਦੂਸਰੇ ਅੱਜ ਜਿਹੜੀਆਂ ਮਸਲਾ ਹੱਲ ਹੋ ਗਿਆ ਉਹ ਕਿਹੜਾ? ਤੁਸੀਂ ਦੇਖੋ ਕਿ ਉਹ ਮਸਲਾ ਅਜੇ ਮੈਂ ਲੜਾਈ ਲੜ ਰਿਹਾ ਹਾਂ, ਮੈਂ ਪਿੱਛੇ ਨਹੀਂ ਹਟਿਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਉਹਦੇ ਸੰਬੰਧ ਵਿੱਚ 23 ਸਤੰਬਰ 2022 ਦੇ ਵਿੱਚ ਵੀ ਅਸੀਂ ਉੱਥੇ ਮੋਰਚਾ ਲਾਇਆ। ਆ ਹੁਣ ਫਿਰ ਅਸੀਂ ਜਿਹੜਾ ਸੀ ਉਹ ਅਕਤੂਬਰ ਦੇ ਵਿੱਚ ਫਿਰ ਅਸੀਂ ਜਿਹੜਾ ਉੱਥੇ ਧਰਨੇ ਦਿੱਤੇ ਨੇ। ਉਹਦੇ ਵਿੱਚ ਅਜੇ ਵੀ ਜਿਹੜੀਆਂ ਪਿਛਲੀਆਂ ਸ਼ਕਤੀਆਂ ਨੇ, ਅਜੇ ਸ਼੍ਰੋਮਣੀ ਕਮੇਟੀ ਨੇ ਜਿਹੜੀ ਕਿਤਾਬ ਪਬਲਿਸ਼ ਕੀਤੀ ਆ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ। ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਥੋੜ੍ਹੀ ਜਿਹਾ ਲੈਣਾ ਕੱਟ ਕੇ ਉਹਨਾਂ ਨੇ ਤੇ ਬਾਕੀ ਉਹੀ ਕਿਤਾਬਾਂ ਜਿਹੜੀਆਂ ਪੜ੍ਹਾਈਆਂ ਜਾ ਰਹੀਆਂ ਨੇ। ਇਹ ਕਿਉਂ ਪੜ੍ਹਾਈਆਂ ਜਾ ਰਹੀਆਂ ਨੇ? ਸਿਰਫ ਇਸ ਕਰਕੇ ਕਿ ਪੰਜਾਬ ਨੇ ਗੁਰੂ ਕਾਲ ਸਮੇਂ ਤੋਂ ਲੈ ਕੇ ਅੱਜ ਤੱਕ ਸਾਡੇ ਗੁਰੂ ਸਾਹਿਬਾਨ ਨੇ, ਜੋ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਉਸ ਵਕਤ ਰਾਜੇ ਸ਼ੀਂਹ ਮੁਕੱਦਮ ਕੁੱਤੇ ਉਸ ਵਕਤ ਦੇ ਰਾਜਿਆਂ ਨੂੰ ਕਿਹਾ ਸੀ। ਤੇ ਇਸੇ ਕਰਕੇ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ 10 ਗੁਰੂ ਸਾਹਿਬਾਨ ਦਾ ਇਤਿਹਾਸ ਹੈ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਮਨੁੱਖ ਨੂੰ ਲੜਨ ਦੀ ਇੱਕ ਇਜਾਜ਼ਤ ਦਿੱਤੀ। ਪਰ ਅਫਸੋਸ ਕਿ ਜਿਹੜਾ ਇਤਿਹਾਸ ਅਸੀਂ ਅੱਗੇ ਆਪਣੇ ਬੱਚਿਆਂ ਨੂੰ ਦੇਣਾ ਸੀ, ਉਸ ਇਤਿਹਾਸ ਨੂੰ ਕਿਉਂ ਵਿਗਾੜਿਆ ਜਾ ਰਿਹਾ? ਇਹ ਸਾਰਾ ਦਿੱਲੀ ਦੇ ਇਸ਼ਾਰੇ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਤੇ ਬਾਦਲ ਚੰਡਾਲ ਚੌਂਕੜੀ ਦਾ ਕਬਜ਼ਾ ਉਹਨਾਂ ਲੋਕਾਂ ਨੇ, ਔਰ 1997 ਦੇ ਵਿੱਚ ਜਦੋਂ ਬਾਦਲ ਚੰਡਾਲ ਚੌਂਕੜੀ ਦੀ ਪੰਜਾਬ ਦੇ ਵਿੱਚ ਸਰਕਾਰ ਸੀ, 1997 ਤੋਂ ਲੈ ਕੇ 17 ਤੱਕ ਉਹ ਕਿਤਾਬਾਂ ਨੋਟੀਫਾਈ ਕਰਕੇ ਪੜ੍ਹਾਈਆਂ ਗਈਆਂ ਤੇ ਉਹਨਾਂ ਦੀ ਲੜਾਈ ਅਸੀਂ ਲੜ ਰਹੇ ਹਾਂ। ਕੌਣ ਲੜ ਰਿਹਾ? ਤੁਸੀਂ ਬਾਦਲ ਸਰਕਾਰ ਦੀ ਗੱਲ ਕਰੀਏ, ਜਥੇਦਾਰ ਕੌਂਕੇ ਸਾਹਿਬ ਵਾਲਾ ਬੜਾ ਵੱਡਾ ਮੁੱਦਾ ਹੈਗਾ ਤੁਹਾਡਾ। ਦੇਖੋ ਮੇਰੀ ਗੱਲ ਸੁਣੋ, ਮੈਂ ਇੱਕ ਜਥੇਦਾਰ ਗੁਰਦੇਵ ਸਿੰਘ ਕੌਂਕੇ ਜੀ, ਕਾਰਜਕਾਰਨੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਔਰ ਉਹਨਾਂ ਦੀ ਕੁਰਬਾਨੀ, ਸੰਤ ਜਰਨੈਲ ਸਿੰਘ ਦੀ ਕੁਰਬਾਨੀ, ਉਹਦੇ ਨਾਲ ਦੇ ਸ਼ਹੀਦਾਂ ਦੀ ਕੁਰਬਾਨੀ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ। ਇਹ ਠੀਕ ਹੈ ਕਿ ਰੁਤਬੇ ਦੇ ਹਿਸਾਬ ਨਾਲ ਭਾਈ ਗੁਰਦੇਵ ਸਿੰਘ ਕੌਂਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ। ਕਿਹਨਾਂ ਨੇ ਕਤਲ ਕਰਾਇਆ? ਬਾਦਲਾਂ ਨੇ ਨਹੀਂ ਕਰਾਇਆ। ਅੱਜ ਉਹਨਾਂ ਨੂੰ ਚਿੱਤਨੇ, ਅੱਜ ਤਰ੍ਹਾਂ ਦੇ ਉਹਨਾਂ ਦੇ ਜਿਹੜੇ ਤੋਤੇ ਨੇ ਉਹ ਕਈ ਤਰ੍ਹਾਂ ਦੀਆਂ ਬੋਲੀਆਂ ਬੋਲਦੇ ਨੇ। ਪਰ ਮੇਰਾ ਇੱਕ ਯਾਰ ਸਵਾਲ ਹੋਰ ਹੈ, ਇਸ ਤੋਂ ਵੱਡਾ ਸਵਾਲ ਹੈ। ਬਗਰਾੜੀ ਮੋਰਚਾ ਵੀ ਲੱਗਿਆ, ਉੱਥੇ ਸਮਾਪਤ ਵੀ ਹੋ ਗਿਆ। ਇੱਕ ਮਿੰਟ, ਉੱਥੇ ਕੋਈ ਉਪਾਧੀ ਮਿਲੀ, ਕੋਈ ਪ੍ਰਾਪਤੀ ਹੋਈ? ਇੱਕ ਮਿੰਟ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਗੱਲ ਸੁਣੀ ਦੀ ਹੁੰਦੀ ਆ ਵੀ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ, ਅੰਗ ਕਰਕੇ ਪਾੜੇ ਗਏ, ਗਲੀਆਂ 'ਚ ਖਿਲਾਰੇ ਗਏ, ਮੋਰਚੇ ਲੱਗੇ, ਮੰਗ ਕਰਨ ਵਾਲੇ ਉੱਤੇ ਗੋਲੀਆਂ ਚੱਲੀਆਂ, ਜੇਲ੍ਹਾਂ 'ਚ ਗਏ, ਪਰਚੇ ਵੀ ਸਿੰਘਾਂ ਤੇ ਹੋਏ। ਮੈਂ ਇਸ ਮੋਰਚੇ ਦੀ ਗੱਲ ਨਹੀਂ ਕਰ ਰਿਹਾ, ਮੈਂ ਬਗਰਾੜੀ ਕਾਂਡ ਦੀ ਗੱਲ ਕਰ ਰਿਹਾ, ਜੋ ਕਿ 2015 ਬਾਦਲਾਂ ਦੀ ਸਰਕਾਰ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੁੰਦਾ ਹੈ। ਪਿੱਛੇ ਜੇ ਖਬਰਾਂ ਆਈਆਂ, ਉਹ ਕਹਿੰਦੇ ਕਿ ਜਿਹੜੀ ਅਸਾਲਟ ਸੀ, ਜਿਹੜੀ SLR ਸੀਗੀ, ਉਹ ਖੋਹੀ ਗਈ ਸੀ। ਜਥੇਬੰਦੀ ਜਿਹੜੇ ਉੱਥੇ ਧਰਨਾ ਦੇ ਰਹੇ ਸੀ, ਧਰਨਾਕਾਰੀਆਂ ਦੇ ਵੱਲੋਂ ਖੋਹੀ ਗਈ ਸੀ। ਖਾਲਸਾ ਜੀ, ਮੈਂ ਉਸ ਤੋਂ ਅੱਗੇ ਜਾ ਰਿਹਾ ਯਾਰ, ਗੱਲ ਤਾਂ ਪੂਰੀ ਹੋ ਲੈਣ ਦਿਓ, ਫਿਰ ਤੁਸੀਂ ਸਵਾਲ ਕਰ ਲਿਓ ਆਪਣਾ। ਮੈਂ ਗੱਲ ਇਹ ਕਰ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਣੇ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਕਰਕੇ ਅੰਗ ਕਰਕੇ ਗਲੀਆਂ 'ਚ ਖਿਲਾਰੇ ਜਾਣੇ, ਉਹਨਾਂ ਦਾ ਇਨਸਾਫ ਮੰਗਣ ਵਾਲਿਆਂ ਤੇ ਗੋਲੀਆਂ ਚੱਲਣੀਆਂ, ਪਰਚੇ ਵੀ ਸਿੰਘਾਂ ਤੇ ਹੋਣੇ, ਭਾਈ ਗੁਰਦੇਵ ਸਿੰਘ ਕੌਂਕੇ ਵਰਗੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਹੋਣਾ, ਉਸ ਤੋਂ ਬਾਅਦ ਸਿੰਘਾਂ ਨੂੰ ਹਰਨਾ। ਅੱਜ ਭਾਈ ਜਗਤਾਰ ਸਿੰਘ ਹਵਾਰਾ ਵਰਗੇ, ਅਸੀਂ ਤਾਂ ਇਹ ਗੱਲ ਕਰਦੇ ਹਾਂ ਵੀ ਇਕੱਲੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਹੋਣੀ ਚਾਹੀਦੀ। ਭਾਰਤ ਦੇ ਵਿੱਚ ਜਿੰਨੇ ਵੀ ਲੋਕ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਨੇ ਪੂਰੀਆਂ ਕਰ, ਜਿਨ੍ਹਾਂ ਨੇ ਦਿੱਤੀਆਂ ਹੋਈਆਂ ਅਦਾਲਤਾਂ ਵੱਲੋਂ ਸਜ਼ਾ ਪੂਰੀਆਂ ਕਰ ਲਈਆਂ, ਸਾਰੇ ਰਿਹਾ ਹੋਣੇ ਚਾਹੀਦੇ। ਪਰ ਮੈਂ ਜਿਹੜੀ ਗੱਲ ਕਰ ਰਿਹਾ ਹੋਰ ਕਰ ਰਿਹਾ, ਮੇਰਾ ਕਹਿਣ ਤੋਂ ਭਾਵ ਵੀ ਜਿਸ ਬਾਦਲ ਚੰਡਾਲ ਚੌਂਕੜੀ ਗੁਰੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ਼ ਰਹਿ ਕੇ ਗੁਰੂ ਸਾਹਿਬਾਂ ਦੇ ਕਿਤਾਬ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ। ਮਸਲਾ ਵੱਡਾ,
ਜਿਨ੍ਹਾਂ ਨੇ ਗੁਰੂਆਂ ਨੂੰ ਨਹੀਂ ਬਖਸ਼ਿਆ, ਜਿਨ੍ਹਾਂ ਦੀ ਸਰਕਾਰ ਵਿੱਚ ਪੰਜਾਬ ਦੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜੋ ਕਿਤਾਬਾਂ ਪੜ੍ਹਾਈਆਂ ਗਈਆਂ ਉਹ 'ਚ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬਾਂ ਲਿਖੀਆਂ ਗਈਆਂ। ਕੌਣ ਬੋਲਿਆ ਉਹਨਾਂ ਦੇ ਉੱਤੇ? ਕੌਣ ਬੋਲਿਆ? ਦੱਸੋ ਨਾ। ਅਸੀਂ ਤਾਂ ਬੋਲੇ, ਅਸੀਂ ਤਾਂ ਤੁਹਾਡੇ ਕੋਲ ਆਉਂਦੇ ਰਹੇ ਹਾਂ, ਅਸੀਂ ਤਾਂ ਬੋਲੇ ਕਰਦਾ। ਤੁਸੀਂ ਪ੍ਰੈਸ ਵਾਲੇ, ਤੁਹਾਡੀ ਕਾਕਾ ਜੀ ਮੈਂ ਬੇਨਤੀ ਕਰਦਾ ਤੁਹਾਡੇ ਤੇ ਯਾਰ ਜਿਹੜਾ ਸੋਸ਼ਲ ਮੀਡੀਆ ਵਾਲਾ, ਲੜਕੀਆਂ ਤੱਕ ਉੱਥੇ 13 ਮਹੀਨੇ ਰਹੀਆਂ, ਕੁਆਰੀਆਂ ਲੜਕੀਆਂ, ਨੌਜਵਾਨ ਲੜਕੀਆਂ ਜਿਹੜੀਆਂ ਮੋਰਚੇ 'ਚ ਰਹੀਆਂ, ਤੁਸੀਂ ਸਾਰੇ ਰਹੇ। ਤੁਹਾਡੀ ਬਦੌਲਤ ਹੀ ਦੁਨੀਆ ਦੇ ਲੋਕ ਉਸ ਮੋਰਚੇ ਦੇ ਨਾਲ ਆ ਕੇ ਜੁੜੇ, ਭਾਰਤ ਦੇ ਪੂਰੇ ਲੋਕ ਜੁੜੇ, ਤਾਂ ਹੀ ਮੋਦੀ ਦੀ ਧੌਣ ਚੋਂ ਕਿੱਲਾ ਕੱਢਿਆ ਸੀ। ਮੈਂ ਜਿਹੜੀਆਂ ਜਥੇਬੰਦੀਆਂ ਜਿਹੜੇ ਅੱਜ ਆ ਗੱਲ ਕਰਦੇ ਨੇ, ਅੱਜ ਫਿਰ ਆ ਰਿਹਾ ਨਾ ਪੰਥ ਦੀ ਗੱਲ ਕਰ ਰਿਹਾ ਨਾ, ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਅੱਜ ਬਾਦਲ ਨੂੰ ਫਿਰ ਅੱਗੇ ਲਿਆਉਣ ਦੀਆਂ ਵਿਉਂਤਾਂ ਬਣਾ ਰਹੇ ਨੇ। ਪਿੰਡਾਂ ਦੇ ਵਿੱਚ ਜਿਹੜੇ ਉਹਨਾਂ ਦੇ ਦੁੰਬ ਛੱਲੇ ਜਿਹੜੇ ਬੋਲਦੇ ਨੇ, ਉਹਨਾਂ ਦੇ ਤਲੇ ਚੱਟ ਅੱਜ ਫਿਰ ਬਾਦਲ ਨੂੰ ਕਹਿੰਦੇ ਨੇ ਜਾਂ ਉਹਨੇ ਤੋਂ ਤੇ ਅੱਜ ਹੀ ਤੁਸੀਂ ਬਾਦਲ ਦੇ ਸਵਾਲ ਕਰਦੇ ਹੋ, ਤੁਸੀਂ ਮਨੁੱਖੀ ਅਧਿਕਾਰ ਸੰਗਠਨ ਦੇ ਸਵਾਲ ਕਿਉਂ ਨਹੀਂ ਕਰਦੇ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਮੇਰਾ ਕਹਿਣ ਤੋਂ ਭਾਵ ਆ ਵੀ ਜਿਨ੍ਹਾਂ ਨੇ ਗੁਰੂ ਸਾਹਿਬਾਂ ਨੂੰ ਯਾਰ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਆਪਾਂ ਉਹਨਾਂ ਤੋਂ ਇਨਸਾਫ ਭਾਲਦੇ ਹਾਂ। ਕਿਵੇਂ ਇਨਸਾਫ ਦੇਣਗੇ? ਇੱਥੇ ਕੌਮ ਨੂੰ ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਹੈਗੀ ਨਾ, ਅੱਜ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਾਂ ਦਿੱਲੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਸੈਂਟਰ ਦੇ ਵਿੱਚ ਗੱਲ ਕੀਤੀ ਜਾਵੇ ਬੀਜੇਪੀ ਦੀ ਸਰਕਾਰ ਆ। ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਨਾ। ਦੇਖੋ ਮੇਰੀ ਗੱਲ ਸੁਣੋ, ਦਿੱਲੀ ਤਖਤ ਤੇ ਬੈਠਾ, ਚਾਹੇ ਉੱਥੇ ਔਰੰਗਾ ਬੈਠਾ, ਚਾਹੇ ਉੱਥੇ ਅੰਗਰੇਜ਼ ਆ ਕੇ ਬੈਠੇ ਨੇ, ਚਾਹੇ ਉੱਥੇ ਆ ਕੇ ਦਿੱਲੀ ਤਖਤ ਦੇ ਉੱਤੇ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਬੈਠੀ ਆ, ਜਾਂ ਉੱਥੇ ਮੋਦੀ ਬੈਠਾ, ਕੋਈ ਵੀ ਬੈਠਾ, ਕੀ ਤੁਸੀਂ ਭਗਵੰਤ ਮਾਨ ਹੋਰਾਂ ਨੂੰ ਇਹ ਸਮਝਦੇ ਹੋ ਵੀ ਇਹ ਉਹਨਾਂ ਦੇ ਕਹਤੇ ਨਹੀਂ ਚੱਲਦੇ? ਦਿੱਲੀ ਤਖਤ ਤੇ ਬੈਠੇ ਲੋਕਾਂ ਨੇ ਅੱਜ ਤੱਕ ਘੱਟ ਗਿਣਤੀਆਂ ਨਾਲ, ਖਾਸ ਕਰਕੇ ਪੰਜਾਬ ਦੇ ਨਾਲ, ਉਹਨਾਂ ਨੇ ਜਿਹੜਾ ਸਾਡਾ ਇਤਿਹਾਸ ਵਿਗਾੜਿਆ, ਇਸੇ ਕਰਕੇ ਵਿਗਾੜਿਆ ਵੀ ਇਹ ਜਿਹੜਾ ਪੰਜਾਬ ਦੇ ਲੋਕ ਨੇ ਆਪਣਾ ਇਤਿਹਾਸ ਪੜ੍ਹ ਕੇ ਪੀੜ੍ਹੀ ਦਰ ਪੀੜ੍ਹੀ ਇਹਨਾਂ ਦੇ ਬੱਚੇ ਪੜ੍ਹ ਕੇ ਹੁਣ ਤੱਕ ਇਹ ਲੜਾਈਆਂ ਲੜਦੇ ਆ ਤੇ ਅੱਗੇ ਵੀ ਲੜਨਗੇ, ਜਿਸ ਕਰਕੇ ਸਾਡੇ ਇਤਿਹਾਸ ਨੂੰ ਖਤਮ ਕੀਤਾ। ਫਿਰ ਆਊ ਕੌਣ ਪੰਜਾਬ ਦੇ ਵਿੱਚ? 2024 ਵੀ ਆ ਰਿਹਾ, ਆਊ ਕੌਣ ਪੰਜਾਬ ਦੇ ਵਿੱਚ? ਕਿਉਂਕਿ ਪੰਜਾਬ ਨੇ ਤਿੰਨੇ ਪਾਰਟੀਆਂ ਦੇਖ ਲਈਆਂ, ਕਾਂਗਰਸ ਦੇਖ ਲਈ, ਅਕਾਲੀ ਦੇਖ ਲਏ, ਆਮ ਆਦਮੀ ਪਾਰਟੀ ਦੇਖ ਲਈ, ਬੀਜੇਪੀ ਸੈਂਟਰ ਦੇ ਵਿੱਚ ਦੇਖ ਲਈ ਆ ਪੰਜਾਬ ਦੇ ਲੋਕਾਂ ਨੇ। ਫਿਰ ਚਾਹੁੰਦੇ ਕਿਹਨੂੰ ਹੋ ਵੀ ਕਿਹੜਾ ਬੰਦਾ ਆ ਸਕਦਾ ਇੱਥੇ, ਕਿਹੜਾ ਸੱਚਾ ਸੁੱਚਾ ਹੈਗਾ? ਕਿਸਾਨ ਆਗੂ ਸੀ, ਉਹ ਉੱਥੋਂ ਉੱਠ ਕੇ ਆ ਗਏ ਆ ਦਿੱਲੀ ਦੇ ਵਿੱਚੋਂ। ਜਦੋਂ ਉੱਥੇ ਮੀਟਿੰਗਾਂ ਚੱਲਦੀਆਂ ਸੀ ਨਾ, ਤੇ ਉੱਥੇ ਵੀ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਸਾਨੂੰ ਇੱਕ ਇੰਪ੍ਰੈਸ਼ਰ ਗਰੁੱਪ, ਜਿਹੜੀ ਤੁਸੀਂ ਕਿਹਾ ਵੀ ਕੌਣ ਆਏਗਾ, ਇਹ ਲੋਕਾਂ ਨੇ ਵੇਖਣਾ। ਪਰ ਸਾਡੀ ਇਹ ਸੋਚ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਾਡੀ ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਗੈਰ ਰਾਜਨੀਤਿਕ ਨੇ, ਸਾਡੀ ਇਹ ਸੋਚ ਹੈ ਕਿ ਅਸੀਂ ਇੰਪ੍ਰੈਸ਼ਰ ਗਰੁੱਪ ਬਣਾ ਕੇ ਰੱਖਣਾ। ਅਸੀਂ ਜਿਹੜੇ ਗਰੁੱਪ ਦੀ ਤੁਸੀਂ ਗੱਲ ਕਰਦੇ ਹੋ, ਜੂਝਦਾ ਪੰਜਾਬ ਬਣਿਆ ਸੀਗਾ, ਉਹ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਇੱਕ ਜਥੇਬੰਦੀ ਤਿਆਰ ਕੀਤੀ ਗਈ ਸੀ, ਜੂਝਦਾ ਪੰਜਾਬ, ਕਿ ਸਾਡਾ ਪ੍ਰੈਸ਼ਰ ਗਰੁੱਪ ਆ, ਜਿਸ ਦੇ ਵਿੱਚ ਅਮਤੋਜ਼ ਮਾਨ, ਬੱਬੂ ਮਾਨ, ਜਿਹੜੇ ਕਿ ਵੱਡੇ ਦਿੱਗਜ ਕਲਾਕਾਰ ਸੀ, ਉਹ ਵੀ ਸ਼ਾਮਲ ਸੀ। ਮੈਂ ਆਪਣੀ ਗੱਲ ਕਰਦਾ, ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਬਹੁਤ ਲੋਕ ਰਹਿੰਦੇ ਨੇ, ਬਹੁਤ ਜਥੇਬੰਦੀਆਂ ਨੇ। ਸਾਡਾ ਇੱਕ ਤੁਹਾਡੇ ਨਾਲ ਵਾਅਦਾ, ਮੈਂ ਅੱਜ ਬੋਲ ਰਿਹਾ, ਜੇ ਤਾਂ ਬਲਦੇਵ ਸਿੰਘ ਸਰਸਾ ਜਾਂ ਜਗਜੀਤ ਸਿੰਘ ਡੱਲੇਵਾਲ ਅਸੀਂ ਇਲੈਕਸ਼ਨਾਂ ਚਾਹਾਂਗੇ ਤੇ ਫਿਰ ਤਾਂ ਸਾਡੇ ਨਾਲ ਗੱਲ ਕਰਿਓ। ਅਸੀਂ ਚਾਹੁੰਦੇ ਹਾਂ ਕਿ ਇੰਪ੍ਰੈਸ਼ਰ ਗਰੁੱਪ ਰੱਖਣਾ ਚਾਹੀਦਾ। ਜਿੰਨਾ ਚਿਰ ਅਸੀਂ ਉੱਥੇ ਗੱਲ ਕਹਿੰਦੇ ਸਾਂ ਕਿ ਮਿਸ਼ਨ ਪੰਜਾਬ ਨਾ ਬਣਾਓ, ਮਿਸ਼ਨ ਯੂਪੀ ਬਣਾਓ, ਯੂਪੀ ਚੱਲੋ। ਜੇ 2022 ਦੇ ਵਿੱਚ ਤੁਸੀਂ ਯੂਪੀ ਦੇ ਵਿੱਚ ਬੀਜੇਪੀ ਨੂੰ ਹਰਾ ਦਿੰਦੇ ਹੋ, ਤੇ ਜਿਹੜੀਆਂ 2024 ਦੀਆਂ ਇਲੈਕਸ਼ਨ ਹੈ, ਜੇ ਕਿਸੇ ਨੇ ਇਲੈਕਸ਼ਨ ਲੜਨੀ ਹੋਵੇਗੀ ਤੇ ਉਸ ਟਾਈਮ ਤੇ ਪਾਰਲੀਮੈਂਟ ਦੇ ਵਿੱਚ ਲਿਆਓ। ਪਰ ਉਸ ਟਾਈਮ ਤੇ ਸਾਡੀ ਗੱਲ ਨਹੀਂ ਮੰਨੀ, ਤੇ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਤੇ ਫਿਰ ਉਹਨਾਂ ਦਾ ਹਾਲ ਕੀ ਹੋਇਆ? ਲੋਕਾਂ ਨੇ ਹੁਣ ਬਣਾ ਲਓ ਮਿਸ਼ਨ ਯੂਪੀ, ਹੁਣ ਬਣਾ ਲਓ। ਹੁਣ ਕਿਉਂ ਜਿਹੜੇ ਤਾਂ ਅਸੀਂ ਤਾਂ ਵੇਖੋ ਜਿਹੜੀ ਗੱਲ ਆ ਨਾ, ਹੁਣ ਤਾਂ ਇਲੈਕਸ਼ਨ ਦੀ ਨਹੀਂ, ਅਸੀਂ ਤਾਂ ਲੜਾਈ ਲੜ ਰਹੇ ਯਾਰ। ਅਸੀਂ ਤਾਂ ਫਿਰ ਦਿੱਲੀ ਨੂੰ, ਜੇ ਰਹਿੰਦੀਆਂ ਮੰਗਾਂ ਨੇ, ਜੇ ਮੰਗਾਂ ਉਸ ਟਾਈਮ ਤੇ ਧੋਖਾ ਆ, ਤੇ ਦਿੱਲੀ ਨੂੰ ਫਿਰ ਦਿੱਲੀ ਕੁਝ ਤਾਂ ਬਿਗਲ ਵਜਾਤਾ ਹੈ ਨਾ। ਤੁਹਾਡੇ ਯਾਦ ਆ ਜਦੋਂ ਪ੍ਰਵਿੰਦਰ ਸਿੰਘ ਝੋਟੇ ਵਾਲਾ ਮਸਲਾ ਉੱਠਿਆ ਸੀ, ਤੁਹਾਨੂੰ ਨੌਜਵਾਨਾਂ ਨੇ ਸਵਾਲ ਕਰੇ ਸੀ ਕਿ ਸਾਡੇ ਤੇ ਪਰਚੇ ਨੇ ਦਿੱਲੀ ਵਾਲੇ, ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ ਕਿਸਾਨ ਆਗੂਆਂ ਨੇ। ਤੁਹਾਡੇ ਤੇ ਸਵਾਲ, ਤੁਹਾਡੇ ਨਾਲ ਖੜ ਕੇ ਜਿਹੜੀ ਕਿ ਇੱਕ ਬਹਿਸਬਾਜ਼ੀ ਹੋਈ ਸੀ ਨੌਜਵਾਨਾਂ ਦੀ, ਪੰਜਾਬੀ ਲੋਕ ਚੈਨਲ ਤੇ ਹੋਈ ਆ ਉਹ ਗੱਲ। ਮੁੰਡੇ ਨੂੰ, ਉਸ ਲੜਕੇ ਨੂੰ ਫੋਨ ਕਰਦਾ ਰਿਹਾ, ਅੱਜ ਪੁੱਛ ਲਓ ਉਹਨੂੰ ਫੋਨ ਕੀਤੇ ਕਿ ਨਹੀਂ ਕੀਤੇ। ਅੱਗੇ ਗਾਂ ਵਕੀਲ ਦੇ ਨਾਲ ਵੀ ਗੱਲ ਕਰਾਈ। ਹੁਣ ਜਿਹੜੇ ਕੇਸ ਦਾ ਸਾਨੂੰ ਪਤਾ ਲੱਗੂਗਾ ਅਸੀਂ ਉਹ ਕਰਾਂਗੇ ਨਾ। ਜਿਹੜਾ ਉਹ ਨੌਜਵਾਨ ਮੇਰੇ ਕੋਲ ਆਇਆ ਸੀ, ਮੇਰੇ ਕੋਲ ਅੱਜ ਵੀ ਫੋਨ ਹੈ, ਉਹਨੂੰ ਪੁੱਛ ਲਓ ਵੀ ਤੈਨੂੰ ਸਰਸੇ ਨੇ ਫੋਨ ਕੀਤੇ ਕਿ ਨਹੀਂ ਕੀਤੇ, ਤੈਨੂੰ ਵਕੀਲ ਨੂੰ ਅੱਗੇ ਮਿਲਾਇਆ ਕਿ ਨਹੀਂ ਮਿਲਾਇਆ। ਅਸੀਂ ਤਾਂ ਜਿਹੜੀ ਲੜਾਈ ਆ, ਤੁਸੀਂ ਇਹ ਦੱਸੋ, ਬਲਦੇਵ ਸਿੰਘ ਸਰਸੇ ਤੇ ਸਵਾਲ ਕਰੋ, ਜੋ ਮਰਜ਼ੀ ਕਰੋ, ਰੱਜ ਰਲ ਕੇ ਕਰੋ, ਜਵਾਬ ਦੇਵਾਂਗਾ, ਦਲੀਲ ਨਾਲ ਜਵਾਬ ਦੇਵਾਂਗਾ। ਔਰ ਜੀਵਨ ਜਿਹੜਾ ਹੁਣ ਤੱਕ ਦਾ ਜਿਹੜਾ ਸੰਘਰਸ਼ ਹੈ, ਉਹ ਇੱਕ ਖੁੱਲ੍ਹੀ ਕਿਤਾਬ ਹੈ। ਅੱਜ ਤੱਕ ਨਾ ਬਾਦਲਾਂ ਤੋਂ ਡਰੇ ਆ, ਨਾ ਕਾਂਗਰਸ ਤੋਂ ਡਰੇ ਆ, ਨਾ ਆਪ ਤੋਂ ਡਰ ਰਹੇ ਆ, ਨਾ ਬੀਜੇਪੀ ਤੋਂ ਡਰੇ ਆ,
ਨਾ ਹਰਿਆਣੇ 'ਚ ਰਹਿ ਕੇ ਨਾ ਉੱਥੋਂ ਡਰੇ ਆ। ਅੱਜ ਤੱਕ ਕੌਮ ਦੀ ਲੜਾਈ ਜ਼ੁਲਮ ਦੇ ਖਿਲਾਫ ਲੜਦੇ ਆਏ ਆ ਤੇ ਅੱਗੇ ਰਹਿੰਦੀ ਜ਼ਿੰਦਗੀ ਲੜਦੇ ਰਹਾਂਗੇ ਜੀ। ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਜਿਹੜੀ ਕਿ ਗੱਲਬਾਤ ਸੀ ਕਿਸਾਨ ਆਗੂ ਬਲਦੇਵ ਸਿੰਘ ਸਰਸਾ ਦੇ ਨਾਲ ਕਰ ਰਹੇ ਸੀ। ਅੱਜ ਕਿਸਾਨ ਜੁੜੇ ਹੋਏ ਨੇ ਇੱਥੇ, ਤਾਂ ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਅਸੀਂ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਇੰਡੋਜ਼ ਟੀਵੀ ਤੇ। ਤਾਂ ਤੁਸੀਂ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਅਜਿਹਾ ਜਿਹੜਾ ਕਿ ਅੱਜ ਸਾਹਮਣੇ ਆਵੇਗਾ, ਕਿਉਂਕਿ ਕਿਸਾਨ ਆਗੂ ਅੱਜ ਫੇਰ ਗੱਲ ਕਰ ਰਹੇ ਨੇ ਕਿ ਦਿੱਲੀ ਵੱਲ ਕੂਚ ਕਰਨਾ। ਪਰ ਇੱਥੇ ਸਵਾਲ ਇਹ ਖੜੇ ਹੁੰਦੇ ਨੇ ਕਿ ਜਿਹੜੇ ਨੌਜਵਾਨ ਪਹਿਲਾਂ ਦਿੱਲੀ ਵੱਲ ਗਏ ਸੀ ਉਹਨਾਂ ਦੇ ਜਿਹੜੇ ਪਰਚੇ ਨੇ ਉਹ ਹਲੇ ਪੈਂਡਿੰਗ ਪਏ ਨੇ। ਕਿ ਮਾਵਾਂ ਆਪਣੇ ਪੁੱਤਾਂ ਨੂੰ ਫੇਰ ਦੁਬਾਰਾ ਦਿੱਲੀ ਵੱਲ ਕੂਚ ਕਰਨ ਦੇਣਗੀਆਂ? ਕਿ ਉਹ ਬਾਪ ਜਿਹੜੇ ਆਪਣੇ ਪੁੱਤਾਂ ਦੀ ਪੈਰਵਾਈ ਕਰਦੇ ਰਹੇ ਦੁਬਾਰਾ ਫੇਰ ਆਪਣੇ ਸੰਦ ਜਿਹੜੇ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਭੇਜਣਗੇ? ਇਹ ਸਵਾਲ ਨੇ ਜਿਹੜੇ ਇਹ ਹਮੇਸ਼ਾ ਇਹਨਾਂ ਕਿਸਾਨ ਆਗੂਆਂ ਤੇ ਖੜੇ ਹੁੰਦੇ ਰਹਿਣੇ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਇੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ, ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤੇ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਇਹ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬੈਠਾਂ ਲੈਂਦੇ ਰਹੇ। ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ। ਕਿ ਮੈਂ ਉੱਥੇ ਉਦੋਂ ਇਹ ਸਵਾਲ ਤਾਂ ਰਹਿਣੇ ਹੀ ਆ। ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ। ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਹੋਣਾ ਤੁਹਾਡੇ ਯਾਦ ਹੋਣਾ ਕਿ ਉੱਥੇ ਮੈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਤੁਹਾਡੇ ਯਾਰ ਸਾਹਮਣੇ? ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ। 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ ਕਿ ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ। ਇੱਥੇ ਸਮਝਦੇ, ਸਾਡਾ ਇਤਿਹਾਸ ਪੜ੍ਹ ਲਓ। ਤਾਂ ਬਲਦੇਵ ਸਿੰਘ ਸਿਰਸਾ ਮੌਜੂਦ ਨੇ, ਕਿਸਾਨ ਆਗੂ ਨੇ। ਸਿਰਸਾ ਸਾਹਿਬ, ਅੱਜ ਫੇਰ ਇੱਥੇ ਪਹੁੰਚੇ ਹੋ। ਇੱਕ ਵੱਡਾ ਜਿਹੜਾ ਕਿ ਇਕੱਠ ਰੱਖਿਆ ਗਿਆ ਜੰਡਿਆਲੇ ਗੁਰੂ ਤੋਂ ਬਾਅਦ ਜਿਹੜੀ ਇਹ ਰੈਲੀ ਹੋ ਰਹੀ ਆ, ਕੀ ਲੱਗਦਾ ਵੀ ਸਫਲਤਾ ਮਿਲੂਗੀ? ਇਸ ਤੋਂ ਬਾਅਦ ਦਿੱਲੀ ਚੱਲੋ ਦਾ ਨਾਅਰਾ ਵੀ ਦੇ ਦਿੱਤਾ ਗਿਆ। ਬਿਲਕੁਲ, ਅੱਜ ਤੱਕ ਖਾਲਸਾ ਪੰਥ ਕਦੇ ਹਾਰਿਆ ਨਹੀਂ। ਪੰਜਾਬ ਉਹ ਸੂਬਾ ਹੈ ਜਿਸ ਪੰਜਾਬ ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ, ਮਹਿਮੂਦ ਗਜ਼ਨਵੀ ਵਰਗੇ ਇੱਥੇ ਹਮਲਾਵਰ ਹੋ ਕੇ ਆਉਂਦੇ ਸੀ ਭਾਰਤ ਵਿੱਚ, ਤੇ ਪੰਜਾਬ ਅੱਗੋਂ ਜਿਹੜਾ ਸੀ ਉਹਨਾਂ ਦੀ ਹਿੱਕ ਦੇ ਵਿੱਚ ਵੱਜਦਾ ਸੀ। ਤੇ ਜਦੋਂ ਭਾਰਤ ਦੇ ਵਿੱਚੋਂ ਇੱਥੇ ਬਹੁਤ ਕੁਛ ਇੱਥੋਂ ਲੁੱਟ-ਪੁੱਟ ਕਰਕੇ, ਮੰਦਰਾਂ ਦੀਆਂ ਮੂਰਤੀਆਂ ਤੋੜ ਕੇ, ਸੋਨੇ ਹੀਰੇ ਜਵਾਹਰਤ ਜਿਹੜੀਆਂ ਮੂਰਤੀਆਂ ਤੋੜ ਕੇ ਇੱਥੋਂ ਦੀਆਂ ਭਾਰਤ ਦੀਆਂ ਜਿਹੜੀਆਂ ਸੀ ਬਹੂ ਬੇਟੀਆਂ ਨੂੰ ਲੈ ਕੇ ਜਾਂਦਾ ਸੀ, ਤੇ ਪੰਜਾਬ ਦੇ ਲੋਕ ਉਹਨਾਂ ਨੂੰ ਛਡਾ ਕੇ ਬਾ ਇੱਜ਼ਤ ਘਰੋਂ ਘਰੀ ਪਹੁੰਚਾਉਂਦੇ ਸੀ। ਉਸ ਤੋਂ ਬਾਅਦ ਅੰਗਰੇਜ਼ ਆਏ। ਅੰਗਰੇਜ਼ ਵੀ ਭਾਰਤ ਤੇ 200 ਸਾਲ ਰਾਜ ਕਰਕੇ, ਲੇਕਿਨ ਪੰਜਾਬ 'ਚ 100 ਸਾਲ ਰਾਜ ਕੀਤਾ ਹੈ। ਉਹ ਵੀ ਸਾਡੇ ਜਿਹੜੇ ਗਦਾਰ ਸੀ, ਗਦਾਰਾਂ ਦੇ ਕਾਰਨ ਜਿਹੜਾ ਸੀ ਉਹ ਰਾਜ ਹੋਇਆ। ਲੇਕਿਨ ਪੰਜਾਬ ਨੇ ਅੰਗਰੇਜ਼ਾਂ ਨੂੰ ਵੀ ਆਹ ਪਾਈ। ਤੇ ਉਸ ਤੋਂ ਬਾਅਦ ਦਿੱਲੀ ਤਖਤ ਤੇ ਬੈਠੇ ਸਮੇਂ-ਸਮੇਂ ਦੇ ਹੁਕਮਰਾਨਾਂ ਨੇ, ਚਾਹੇ ਉਹ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਹੋਵੇ ਜਾਂ ਇੱਥੇ ਮੋਦੀ ਵਰਗੇ ਜਿਹੜੇ ਨੇ ਉਹ ਜ਼ਾਲਮ ਹੋਣ, ਉਹਨਾਂ ਦੇ ਨਾਲ ਵੀ ਜਦੋਂ ਉਹਨਾਂ ਨੇ ਇੱਥੇ ਪੰਜਾਬ ਦੇਸ਼ ਦੇ ਲੋਕਾਂ ਦੇ ਨਾਲ ਜਿਹੜਾ ਸੀ ਉਹ ਜ਼ਿਆਦਤੀਆਂ ਕੀਤੀਆਂ, ਕਾਲੇ ਕਾਨੂੰਨ ਬਣਾਏ, ਤੇ ਉਸ ਟਾਈਮ ਦੇ ਉੱਤੇ ਵੀ ਪੰਜਾਬ ਦੇ ਲੋਕ ਪੰਜਾਬ ਤੋਂ ਉੱਠੇ ਤੇ ਪੂਰੇ ਦੇਸ਼ ਦੇ ਲੋਕਾਂ ਨੂੰ ਆਪਣੇ ਕਲਾਵੇ 'ਚ ਲੈ ਕੇ ਤੇ ਟੱਕਰ ਦਿੱਤੀ ਤੇ ਉਹ 3 ਕਾਲੇ ਕਾਨੂੰਨ ਰੱਦ ਕਰਾਏ। ਪਰ ਅਫਸੋਸ ਕਿ ਉਸ ਟਾਈਮ ਤੇ ਸਾਡੇ ਵਿੱਚੋਂ ਕੁਝ ਸੱਜਣ, ਕਿਉਂਕਿ ਸਾਡੇ ਤੇ ਸਵਾਲ ਹੁੰਦੇ ਨੇ, ਲੋਕ ਵੀ ਸਾਡੇ ਤੇ ਕਰਦੇ ਨੇ, ਪ੍ਰੈਸ ਵਾਲੇ ਵੀ ਕਰਦੇ ਆ, ਤੇ ਇਸ ਕਰਕੇ ਕੁਝ ਸੱਜਣ ਜਿਹੜੇ ਉਸ ਟਾਈਮ ਦੇ ਉੱਤੇ ਇਲੈਕਸ਼ਨਾਂ ਕਰਕੇ ਭੱਜ ਆਏ ਉੱਥੋਂ, ਤੇ ਉਸ ਦੇ ਕਾਰਨ ਅੱਜ ਸਾਨੂੰ ਇਹ ਦੁਬਾਰਾ ਜਿਹੜਾ ਉਹ ਦਿੱਲੀ ਦੀ ਤਿਆਰੀ ਜਿਹੜੀ ਆ ਇਹ ਕੀਤੀ ਜਾ ਰਹੀ ਹੈ। ਕਿੰਨੀਆਂ ਜਥੇਬੰਦੀਆਂ ਦਾ ਜੋ ਇਕੱਠ ਹੈ ਇੱਥੇ, ਕਿਹਾ ਜਾ ਰਿਹਾ ਕਿ 18 ਜਥੇਬੰਦੀਆਂ ਨੇ, ਉੱਤਰੀ ਭਾਰਤ ਦੀਆਂ ਵੀ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਸ਼ਾਮਲ ਹੋਣ ਦੀ ਪੂਰੀ ਖਿੱਚੋਤਾਣ ਦੇ ਵਿੱਚ ਨੇ। ਦੁਬਾਰਾ ਦਿੱਲੀ ਦੇ ਵਿੱਚ ਜਿਹੜਾ ਮੋਰਚਾ ਉਹ ਲੱਗੇਗਾ। ਪਰ ਦਿੱਲੀ ਦੇ ਵਿੱਚ ਕੀ ਲੱਗਦਾ ਵੀ ਇਸ ਵਾਰ ਉਨੇ ਵੱਡੇ ਪੱਧਰ ਤੇ ਇਕੱਠ ਹੋਏਗਾ ਜੋ ਪਹਿਲਾਂ ਹੋਇਆ ਸੀਗਾ?
ਦੇਖੋ ਜਿਹੜੇ ਇਕੱਠ ਨੇ ਇਹ ਤਾਂ ਤੁਹਾਨੂੰ ਪਤਾ ਲੱਗੇਗਾ। ਤੁਸੀਂ ਅੱਜ ਦੇ ਇਕੱਠ ਤੇ ਵੇਖ ਲਓ, ਗੁਰੂ ਕੇ ਜੰਡਿਆਲੇ ਤੁਸੀਂ ਇਕੱਠ ਵੇਖਿਆ ਲੱਖਾਂ ਦੀ ਗਿਣਤੀ 'ਚ, ਅੱਜ ਤੁਸੀਂ ਵੇਖ ਲੈਣਾ ਕਿ ਉਦੋਂ ਵੀ ਵੱਡਾ ਇਕੱਠ। ਜਿਹੜੀਆਂ ਅੱਜ ਜਿਹੜਾ ਸਾਡੀਆਂ ਦੋ ਫੋਰਮਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ, ਜਿਹੜਾ ਗੈਰ ਰਾਜਨੀਤਿਕ SKM ਆ, ਉਹ ਸਾਡੀਆਂ ਸਾਰੀਆਂ ਜਥੇਬੰਦੀਆਂ ਤੇ ਸਾਡੇ ਨਾਲ ਉੱਤਰੀ ਭਾਰਤ ਦੀਆਂ 18 ਕਿਸਾਨ ਜਥੇਬੰਦੀਆਂ, ਜਿਹਦੇ ਵਿੱਚ ਪੰਨੂ ਪੰਧੇਰ ਤੇ ਸਰਦਾਰ ਸਰਜੀਤ ਸਿੰਘ ਜਿਹੜਾ ਹੈਗਾ ਫੂਲ, ਇਹ ਵਿੱਚ ਜਿਹੜੀਆਂ ਨੇ ਸਾਰੀਆਂ ਨਾਲ ਇਹ ਰਲੀਆਂ ਨੇ। ਬਾਕੀ ਵੇਖੋ ਹੁਣ ਉਹਨਾਂ ਦੀ ਮਰਜ਼ੀ ਆ। ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਸਾਰਿਆਂ ਦੇ ਜ਼ੋਰ ਲੱਗ ਰਿਹਾ, ਉਹ ਕੀ ਕਰਦੇ ਨੇ ਕੀ ਨਹੀਂ, ਉਹਦੇ ਬਾਰੇ ਵੀ ਅਸੀਂ ਇੱਕ ਕਮੇਟੀ ਬਣਾਉਣ ਜਾ ਰਹੇ ਹਾਂ ਤੇ ਉਹਦੇ ਵਿੱਚ ਵੀ ਕਮੇਟੀ ਬਣਾਈ ਜਾਏਗੀ ਤੇ ਅਸੀਂ ਤੇ ਇਹ ਗੱਲ ਕਵਾਂਗੇ। ਪਰ ਇੱਕ ਗੱਲ ਜ਼ਰੂਰ ਦੇਖੀ ਜਾਏਗੀ ਕਿ ਜਿਨ੍ਹਾਂ ਲੋਕਾਂ ਨੇ ਪਿਛਲੇ ਸਮੇਂ ਦੇ ਵਿੱਚ ਉਸ ਚੱਲਦੇ ਅੰਦੋਲਨ ਦੇ ਵਿੱਚ ਸਰਕਾਰ ਦੇ ਨਾਲ ਮਿਲੀ ਭੁਗਤ ਕਰਕੇ ਤੇ ਜਿਹੜੇ ਡੈਂਟ ਪਾਏ ਨੇ ਨਾ ਮੋਰਚੇ ਨੂੰ, ਉਹ ਦੁਬਾਰਾ ਉਹਨਾਂ ਤੋਂ ਸੁਚੇਤ ਰਿਹਾ ਜਾਵੇਗਾ। ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤਾਂ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਉਹ ਤਾਂ ਆਪ ਬੋਲ ਗਏ ਨੇ ਸਾਰੇ। ਜਿਹਨਾਂ ਨੇ ਰਾਜਨੀਤਿਕ ਪਾਰਟੀ ਬਣਾਈ ਉਹਨੇ ਵੀ ਕਹਿਤਾ ਮੇਰੇ ਨਾਲ ਧੋਖਾ ਕੀਤਾ ਗਿਆ, ਸਾਰਾ ਕੀਤਾ, ਉਹਨਾਂ ਦਾ ਆਪ ਬੋਲਤਾ। 26 ਜਨਵਰੀ ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬਾਈਟਾਂ ਲੈਂਦੇ ਰਹੇ ਜੀ। ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ, ਮੈਂ ਨੌਜਵਾਨਾਂ ਦੇ ਹੱਕ 'ਚ ਬੋਲਿਆ। ਔਰ ਸਾਰਿਆਂ ਨੇ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਅਸੀਂ ਮੋਰਚਾ ਜਿਹੜਾ ਹੈ ਉਹ ਸਮੁੱਚੇ ਤੌਰ ਦੇ ਉੱਤੇ ਇੱਥੇ ਲੜਨ ਵਾਸਤੇ ਆਏ। ਇੱਥੇ ਕਿਸੇ ਇੱਕ ਜਥੇਬੰਦੀ ਦਾ ਨਹੀਂ, ਨੌਜਵਾਨ ਸਾਡੇ ਸੀ, ਨੌਜਵਾਨਾਂ ਨੇ ਸਾਡੇ ਅੱਗੇ ਹੋ ਕੇ ਲੜਾਈ ਆ। ਅੱਜ ਵੀ ਹੁਣ ਨੌਜਵਾਨ ਸਾਡੇ ਨਾਲ ਨੇ। ਇਹ ਗੱਲ ਮੈਂ ਤਾਂ ਉਦੋਂ ਵੀ ਸੀ ਤੇ ਅੱਜ ਵੀ ਆ, ਉਸੇ ਗੱਲ ਤੇ। ਉਦੋਂ ਤੁਸੀਂ ਮੇਰੇ ਤੇ ਸਵਾਲ ਨਹੀਂ ਕਰਦੇ ਰਹੇ ਕਿ ਮੈਂ ਉੱਥੇ ਉਦੋਂ। ਇਹ ਸਵਾਲ ਤਾਂ ਰਹਿਣਾ ਹੀ ਆ, ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ। ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਤੁਹਾਡੇ ਯਾਦ ਹੋਣਾ ਕਿ ਉੱਥੇ ਮਾਈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਮੈਂ ਉਹ ਬੰਦਾ, ਮੈਂ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਉੱਥੇ ਤੁਹਾਡੇ ਯਾਰ ਸਾਹਮਣੇ। ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ, 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਦੇਖੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ। ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ। ਇੱਥੇ ਸਮੇਂ ਦੇ ਤੁਹਾਡਾ ਇਤਿਹਾਸ ਪੜ੍ਹ ਲਓ, ਗੁਰੂ ਕਾਲ ਸਮੇਂ ਦੇ ਵਿੱਚ ਵੀ ਬਹੁਤ ਕੁਝ ਹੁੰਦਾ ਰਿਹਾ। ਜਿਹੜੇ ਅੱਜ ਜਿਹੜੀ ਲੜਾਈ ਆ ਉਹ ਸਾਡੀ ਪੂਰੇ ਦੇਸ਼ ਦੇ ਲੋਕਾਂ ਦੀ ਲੜਾਈ ਆ। ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਦੀ ਜਿੱਥੇ ਲੜਾਈ ਆ, ਉੱਥੇ ਸਾਡੇ ਇਤਿਹਾਸ ਦੀ ਲੜਾਈ ਆ। ਤੁਸੀਂ ਮੈਨੂੰ ਇਹ ਦੱਸੋ ਵੀ ਅੱਜ ਸਾਡਾ ਇਤਿਹਾਸ ਹੈ ਜਿਹੜਾ ਪੰਜਾਬ ਦਾ, ਉਹਨੂੰ ਪੰਜਾਬ ਦੇ ਇਤਿਹਾਸ ਨੂੰ ਕੌਣ ਵਿਗਾੜ ਰਿਹਾ? ਕੌਣ ਵਿਗਾੜ ਰਿਹਾ? ਇਹ ਵੇਖਣਾ ਪਵੇਗਾ। ਅੱਜ ਪੰਜਾਬ ਦੇ ਸਕੂਲਾਂ ਵਿੱਚ ਸਿੱਖ ਇਤਿਹਾਸ ਨੂੰ, ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਯਾਰ ਕਿਤਾਬਾਂ ਲਿਖੀਆਂ ਜਾ ਰਹੀਆਂ ਨੇ। ਪੰਜਾਬ ਸਿੱਖ ਕੌਮ ਦਾ ਜਿਹੜਾ ਹੈ ਉਹ ਧੁਰਾ ਹੈ। ਪੰਜਾਬ ਸਕੂਲ ਸਿੱਖਿਆ ਵਿਭਾਗ ਸਾਡਾ ਇਹ ਜਿਹੜਾ ਵਿਦਿਅਕ ਅਦਾਰਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸਾਡੀ ਜਿਹੜੀ ਆ ਇਹ ਧਾਰਮਿਕ ਸੰਸਥਾ ਹੈ। ਲੇਕਿਨ ਸਾਡੀ ਧਾਰਮਿਕ ਸੰਸਥਾ ਜਿਹਨੇ ਗੁਰੂ ਕੀ ਗੋਲਕ ਦੇ ਨਾਲ ਗੁਰਦੁਆਰਿਆਂ ਦੀ ਸੇਵਾ ਸੰਭਾਲ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਸੀ, ਉਹਨਾਂ ਜਿਨ੍ਹਾਂ ਨੇ ਗਰੀਬਾਂ ਦੀ ਜਿਹੜੀ ਸੀ ਉਹ ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਸੀ ਉਹ ਕਰਨੀ ਸੀ, ਉਹਨੇ ਵੀ ਅੱਜ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ, ਨੌਕਰਾਨੀ ਦੇ ਪੇਟੋਂ ਬੱਚੇ ਜੰਮਣ ਵਾਲੇ, ਆਤਮ ਹੱਤਿਆ ਕਰਨ ਵਾਲੇ ਕਰਕੇ ਲੈ ਕੇ ਤੇ ਕਿਤਾਬਾਂ ਪਬਲਿਸ਼ ਕਰਤੀਆਂ ਨੇ। ਕੋਈ ਬੋਲਿਆ? ਕੌਣ ਬੋਲਿਆ ਅੱਜ ਤੱਕ? ਦੱਸੋ ਮੈਨੂੰ ਜ਼ਰਾ। ਇਸੇ ਤਰ੍ਹਾਂ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ 4 ਮਹੀਨੇ ਉੱਥੇ ਧਰਨਾ ਰਿਹਾ, ਕੌਣ ਬੋਲਿਆ? ਇਹੀ ਜਥੇਬੰਦੀਆਂ ਜਿਹੜੀਆਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਅਸੀਂ ਜਿਹੜੇ ਗੈਰ ਰਾਜਨੀਤਿਕ ਹੈ ਅਸੀਂ ਚੱਲਦੇ ਰਹੇ। ਤੇ ਦੂਸਰੇ ਅੱਜ ਜਿਹੜੀਆਂ ਮਸਲਾ ਹੱਲ ਹੋ ਗਿਆ। ਉਹ ਕਿਹੜਾ? ਤੁਸੀਂ ਦੇਖੋ ਕਿ ਉਹ ਮਸਲਾ ਅਜੇ ਮੈਂ ਲੜਾਈ ਲੜ ਰਿਹਾ, ਮੈਂ ਪਿੱਛੇ ਨਹੀਂ ਹਟਿਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਉਹਦੇ ਸੰਬੰਧ ਵਿੱਚ 23 ਸਤੰਬਰ 2022 ਦੇ ਵਿੱਚ ਵੀ ਅਸੀਂ ਉੱਥੇ ਮੋਰਚਾ ਲਾਇਆ। ਆ ਹੁਣ ਫਿਰ ਅਸੀਂ ਜਿਹੜਾ ਸੀ ਉਹ ਅਕਤੂਬਰ ਦੇ ਵਿੱਚ ਫਿਰ ਅਸੀਂ ਜਿਹੜਾ ਉੱਥੇ ਧਰਨੇ ਦਿੱਤੇ ਨੇ। ਉਹਦੇ ਵਿੱਚ ਅਜੇ ਵੀ ਜਿਹੜੀਆਂ ਪਿਛਲੀਆਂ ਸ਼ਕਤੀਆਂ ਨੇ, ਅਜੇ ਸ਼੍ਰੋਮਣੀ ਕਮੇਟੀ ਨੇ ਜਿਹੜੀ ਕਿਤਾਬ ਪਬਲਿਸ਼ ਕੀਤੀ ਆ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ। ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਥੋੜ੍ਹੀਆਂ ਜਿਹਾ ਲੈਣਾ ਕੱਟ ਕੇ ਉਹਨਾਂ ਨੇ ਤੇ ਬਾਕੀ ਉਹੀ ਕਿਤਾਬਾਂ ਜਿਹੜੀਆਂ ਪੜ੍ਹਾਈਆਂ ਜਾ ਰਹੀਆਂ ਨੇ। ਇਹ ਕਿਉਂ ਪੜ੍ਹਾਈਆਂ ਜਾ ਰਹੀਆਂ ਨੇ? ਸਿਰਫ ਇਸ ਕਰਕੇ ਕਿ ਪੰਜਾਬ ਨੇ ਗੁਰੂ ਕਾਲ ਸਮੇਂ ਤੋਂ ਲੈ ਕੇ ਅੱਜ ਤੱਕ ਸਾਡੇ ਗੁਰੂ ਸਾਹਿਬਾਨ ਨੇ, ਜੋ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਉਸ ਵਕਤ ਰਾਜੇ ਸ਼ੀਂਹ ਮੁਕੱਦਮ ਕੁੱਤੇ
ਉਸ ਵਕਤ ਦੇ ਰਾਜਿਆਂ ਨੂੰ ਕਿਹਾ ਸੀ। ਤੇ ਇਸੇ ਗੱਲ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ 10 ਗੁਰੂ ਸਾਹਿਬਾਨ ਦਾ ਇਤਿਹਾਸ ਹੈ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਮਨੁੱਖ ਨੂੰ ਲੜਨ ਦੀ ਇੱਕ ਇਜਾਜ਼ਤ ਦਿੱਤੀ। ਪਰ ਅਫਸੋਸ ਕਿ ਜਿਹੜਾ ਇਤਿਹਾਸ ਅਸੀਂ ਅੱਗੇ ਆਪਣੇ ਬੱਚਿਆਂ ਨੂੰ ਦੇਣਾ ਸੀ, ਉਸ ਇਤਿਹਾਸ ਨੂੰ ਕਿਉਂ ਵਿਗਾੜਿਆ ਜਾ ਰਿਹਾ? ਇਹ ਸਾਰਾ ਦਿੱਲੀ ਦੇ ਇਸ਼ਾਰੇ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਤੇ ਬਾਦਲ ਚੰਡਾਲ ਚੌਂਕੜੀ ਦਾ ਕਬਜ਼ਾ ਉਹਨਾਂ ਲੋਕਾਂ ਨੇ, ਔਰ 1997 ਦੇ ਵਿੱਚ ਜਦੋਂ ਬਾਦਲ ਚੰਡਾਲ ਚੌਂਕੜੀ ਦੀ ਪੰਜਾਬ ਦੇ ਵਿੱਚ ਸਰਕਾਰ ਸੀ, 1997 ਤੋਂ ਲੈ ਕੇ 17 ਤੱਕ ਉਹ ਕਿਤਾਬਾਂ ਨੋਟੀਫਾਈ ਕਰਕੇ ਪੜ੍ਹਾਈਆਂ ਗਈਆਂ ਤੇ ਉਹਨਾਂ ਦੀ ਲੜਾਈ ਅਸੀਂ ਲੜ ਰਹੇ ਹਾਂ। ਕੌਣ ਲੜ ਰਿਹਾ? ਤੁਸੀਂ ਬਾਦਲ ਸਰਕਾਰ ਦੀ ਗੱਲ ਕਰੀਏ, ਜਥੇਦਾਰ ਕੌਂਕੇ ਸਾਹਿਬ ਵਾਲਾ ਬੜਾ ਵੱਡਾ ਮੁੱਦਾ ਹੈਗਾ ਤੁਹਾਡਾ। ਦੇਖੋ ਮੇਰੀ ਗੱਲ ਸੁਣੋ, ਮੈਂ ਇੱਕ ਜਥੇਦਾਰ ਗੁਰਦੇਵ ਸਿੰਘ ਕੌਂਕੇ ਜੀ ਕਾਰਜਕਾਰਨੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਔਰ ਉਹਨਾਂ ਦੀ ਕੁਰਬਾਨੀ, ਸੰਤ ਜਰਨੈਲ ਸਿੰਘ ਦੀ ਕੁਰਬਾਨੀ, ਉਹਦੇ ਨਾਲ ਦੇ ਸ਼ਹੀਦਾਂ ਦੀ ਕੁਰਬਾਨੀ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ, ਇਹ ਠੀਕ ਹੈ ਕਿ ਰੁਤਬੇ ਦੇ ਹਿਸਾਬ ਨਾਲ ਭਾਈ ਗੁਰਦੇਵ ਸਿੰਘ ਕੌਂਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਕਿਹਨਾਂ ਨੇ ਕਤਲ ਕਰਾਇਆ? ਬਾਦਲਾਂ ਨੇ ਨਹੀਂ ਕਰਾਇਆ। ਅੱਜ ਉਹਨਾਂ ਨੂੰ ਚਿੱਤਨੇ, ਅੱਜ ਤਰ੍ਹਾਂ ਤਰ੍ਹਾਂ ਦੇ ਉਹਨਾਂ ਦੇ ਜਿਹੜੇ ਤੋਤੇ ਨੇ ਉਹ ਕਈ ਤਰ੍ਹਾਂ ਦੀਆਂ ਬੋਲੀਆਂ ਬੋਲਦੇ ਨੇ। ਪਰ ਮੇਰਾ ਇੱਕ ਯਾਰ ਸਵਾਲ ਹੋਰ ਹੈ, ਇਸ ਤੋਂ ਵੱਡਾ ਸਵਾਲ ਹੈ। ਬਗਰਾੜੀ ਮੋਰਚਾ ਵੀ ਲੱਗਿਆ, ਉਹਦਾ ਸਮਾਪਤ ਵੀ ਹੋ ਗਿਆ। ਇੱਕ ਮਿੰਟ, ਉੱਥੇ ਕੋਈ ਉਪਾਧੀ ਮਿਲੀ, ਕੋਈ ਪ੍ਰਾਪਤੀ ਹੋਈ? ਇੱਕ ਮਿੰਟ, ਜੇਲ੍ਹਾਂ 'ਚ ਗਏ, ਪਰਚੇ ਵੀ ਸਿੰਘਾਂ ਤੇ ਹੋਏ। ਮੈਂ ਇਸ ਮੋਰਚੇ ਦੀ ਗੱਲ ਨਹੀਂ ਕਰ ਰਿਹਾ, ਮੈਂ ਬਗਰਾੜੀ ਕਾਂਡ ਦੀ ਗੱਲ ਕਰ ਰਿਹਾ, ਜੋ ਕਿ 2015 ਬਾਦਲਾਂ ਦੀ ਸਰਕਾਰ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੁੰਦਾ ਹੈ। ਪਿੱਛੇ ਜੇ ਖਬਰਾਂ ਆਈਆਂ, ਉਹ ਕਹਿੰਦੇ ਕਿ ਜਿਹੜੀ ਅਸਾਲਟ ਸੀ, ਜਿਹੜੀ SLR ਸੀਗੀ, ਉਹ ਖੋਹੀ ਗਈ ਸੀ। ਜਥੇਬੰਦੀ ਜਿਹੜੇ ਉੱਥੇ ਧਰਨਾ ਦੇ ਰਹੇ ਸੀ, ਧਰਨਾਕਾਰੀਆਂ ਦੇ ਵੱਲੋਂ ਖੋਹੀ ਗਈ ਸੀ। ਖਾਲਸਾ ਜੀ, ਮੈਂ ਉਸ ਤੋਂ ਅੱਗੇ ਜਾ ਰਿਹਾ ਯਾਰ, ਗੱਲ ਤਾਂ ਪੂਰੀ ਹੋ ਲੈਣ ਦਿਓ, ਫਿਰ ਤੁਸੀਂ ਸਵਾਲ ਕਰ ਲਿਓ ਆਪਣਾ। ਮੈਂ ਗੱਲ ਇਹ ਕਰ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਣੇ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਕਰਕੇ ਅੰਗ ਅੰਗ ਕਰਕੇ ਗਲੀਆਂ 'ਚ ਕਲਾਏ ਜਾਣੇ, ਉਹਨਾਂ ਦਾ ਇਨਸਾਫ ਮੰਗਣ ਵਾਲਿਆਂ ਤੇ ਗੋਲੀਆਂ ਚੱਲਣੀਆਂ, ਪਰਚੇ ਵੀ ਸਿੰਘਾਂ ਤੇ ਹੋਣੇ, ਭਾਈ ਗੁਰਦੇਵ ਸਿੰਘ ਕੌਂਕੇ ਵਰਗੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਹੋਣਾ, ਉਸ ਤੋਂ ਬਾਅਦ ਸਿੰਘਾਂ ਨੂੰ ਹਰਨਾ। ਅੱਜ ਭਾਈ ਜਗਤਾਰ ਸਿੰਘ ਹਵਾਰਾ ਵਰਗੇ, ਅਸੀਂ ਤਾਂ ਇਹ ਗੱਲ ਕਰਦੇ ਹਾਂ ਵੀ ਇਕੱਲੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਹੋਣੀ ਚਾਹੀਦੀ। ਭਾਰਤ ਦੇ ਵਿੱਚ ਜਿੰਨੇ ਵੀ ਲੋਕ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਨੇ, ਪੂਰੀਆਂ ਕਰ, ਜਿਨ੍ਹਾਂ ਨੇ ਦਿੱਤੀਆਂ ਹੋਈਆਂ ਅਦਾਲਤਾਂ ਵੱਲੋਂ ਸਜ਼ਾ ਪੂਰੀਆਂ ਕਰ ਲਈਆਂ, ਸਾਰੇ ਰਿਹਾ ਹੋਣੇ ਚਾਹੀਦੇ। ਪਰ ਮੈਂ ਜਿਹੜੀ ਗੱਲ ਕਰ ਰਿਹਾ ਹੋਰ ਕਰ ਰਿਹਾ, ਮੇਰਾ ਕਹਿਣ ਤੋਂ ਭਾਵ ਆ ਵੀ ਜਿਸ ਬਾਦਲ ਚੰਡਾਲ ਚੌਂਕੜੀ ਗੁਰੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ਼ ਰਹਿ ਕੇ ਗੁਰੂ ਸਾਹਿਬਾਂ ਦੇ ਕਿਤਾਬ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਅਸਲਾ ਵੱਡਾ, ਜਿਨ੍ਹਾਂ ਨੇ ਗੁਰੂਆਂ ਨੂੰ ਨਹੀਂ ਬਖਸ਼ਿਆ, ਜਿਨ੍ਹਾਂ ਦੀ ਸਰਕਾਰ ਵਿੱਚ ਪੰਜਾਬ ਦੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜੋ ਕਿਤਾਬਾਂ ਪੜ੍ਹਾਈਆਂ ਗਈਆਂ, ਉਹ 'ਚ ਗੁਰੂ ਸਾਹਿਬਾਂ ਨੂੰ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖੀਆਂ ਗਈਆਂ। ਕੌਣ ਬੋਲਿਆ ਉਹਨਾਂ ਤੇ? ਕੌਣ ਬੋਲਿਆ? ਦੱਸੋ ਨਾ। ਅਸੀਂ ਤਾਂ ਬੋਲੇ, ਅਸੀਂ ਤਾਂ ਤੁਹਾਡੇ ਕੋਲ ਆਉਂਦੇ ਰਹੇ ਹਾਂ, ਅਸੀਂ ਤਾਂ ਬੋਲੇ ਕਰਦਾ। ਤੁਸੀਂ ਪ੍ਰੈਸ ਵਾਲੇ, ਤੁਹਾਡੀ ਕਾਕਾ ਜੀ, ਮੈਂ ਬੇਨਤੀ ਕਰਦਾ ਤੁਹਾਡੇ ਤੇ ਯਾਰ, ਜਿਹੜਾ ਸੋਸ਼ਲ ਮੀਡੀਆ ਆ, ਲੜਕੀਆਂ ਤੱਕ ਉੱਥੇ 13 ਮਹੀਨੇ ਰਹੀਆਂ, ਕੁਆਰੀਆਂ ਲੜਕੀਆਂ, ਨੌਜਵਾਨ ਲੜਕੀਆਂ ਜਿਹੜੀਆਂ ਮੋਰਚੇ 'ਚ ਰਹੀਆਂ, ਤੁਸੀਂ ਸਾਰੇ ਰਹੇ। ਤੁਹਾਡੀ ਬਦੌਲਤ ਹੀ ਦੁਨੀਆ ਦੇ ਲੋਕ ਉਸ ਮੋਰਚੇ ਦੇ ਨਾਲ ਆ ਕੇ ਜੁੜੇ, ਭਾਰਤ ਦੇ ਪੂਰੇ ਲੋਕ ਜੁੜੇ, ਤਾਂ ਹੀ ਮੋਦੀ ਦੀ ਧੌਣ ਚੋਂ ਕਿੱਲਾ ਕੱਢਿਆ ਸੀ। ਮੈਂ ਜਿਹੜੀਆਂ ਜਥੇਬੰਦੀਆਂ ਜਿਹੜੇ ਅੱਜ ਆ ਗੱਲ ਕਰਦੇ ਨੇ, ਅੱਜ ਫਿਰ ਆ ਰਿਹਾ ਨਾ, ਪੰਥ ਦੀ ਗੱਲ ਕਰ ਰਿਹਾ ਨਾ, ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਅੱਜ ਬਾਦਲ ਨੂੰ ਫਿਰ ਅੱਗੇ ਲਿਆਉਣ ਦੀਆਂ ਵਿਉਂਤਾਂ ਬਣਾ ਰਹੇ ਨੇ। ਪਿੰਡਾਂ ਦੇ ਵਿੱਚ ਜਿਹੜੇ ਉਹਨਾਂ ਦੇ ਦੁੰਬ ਛੱਲੇ ਜਿਹੜੇ ਬੋਲਦੇ ਨੇ, ਉਹਨਾਂ ਦੇ ਤਲੇ ਚੱਟ ਅੱਜ ਫਿਰ ਬਾਦਲ ਨੂੰ ਕਹਿੰਦੇ ਨੇ, ਜਾਂ ਉਹਨੇ ਤੋਂ ਤੇ ਅੱਜ ਹੀ ਤੁਸੀਂ ਬਾਦਲ ਦੇ ਸਵਾਲ ਕਰਦੇ ਹੋ, ਤੁਸੀਂ ਮਨੁੱਖੀ ਅਧਿਕਾਰ ਸੰਗਠਨ ਦੇ ਸਵਾਲ ਕਿਉਂ ਨਹੀਂ ਕਰਦੇ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਮੇਰਾ ਕਹਿਣ ਤੋਂ ਭਾਵ ਆ ਵੀ ਜਿਨ੍ਹਾਂ ਨੇ ਗੁਰੂ ਸਾਹਿਬਾਂ ਨੂੰ ਯਾਰ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਆਪਾਂ ਉਹਨਾਂ ਤੋਂ ਇਨਸਾਫ ਭਾਲਦੇ ਹਾਂ। ਕਿਵੇਂ ਇਨਸਾਫ ਦੇਣਗੇ? ਇੱਥੇ ਕੌਮ ਨੂੰ ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਹੈਗੀ ਨਾ, ਅੱਜ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਾਂ ਦਿੱਲੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਸੈਂਟਰ ਦੇ ਵਿੱਚ ਗੱਲ ਕੀਤੀ ਜਾਵੇ, ਬੀਜੇਪੀ ਦੀ ਸਰਕਾਰ ਆ। ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਨਾ। ਦੇਖੋ ਮੇਰੀ ਗੱਲ ਸੁਣੋ, ਦਿੱਲੀ ਤਖਤ ਤੇ ਬੈਠਾ, ਚਾਹੇ ਉੱਥੇ ਔਰੰਗਾ ਬੈਠਾ, ਚਾਹੇ ਉੱਥੇ ਅੰਗਰੇਜ਼ ਆ ਕੇ ਬੈਠੇ ਨੇ, ਚਾਹੇ ਉੱਥੇ ਆ ਕੇ ਦਿੱਲੀ ਤਖਤ ਦੇ ਉੱਤੇ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਬੈਠੀ ਆ, ਜਾਂ ਉੱਥੇ ਮੋਦੀ ਬੈਠਾ, ਕੋਈ ਵੀ ਬੈਠਾ, ਕੀ ਤੁਸੀਂ ਭਗਵੰਤ ਮਾਨ ਹੋਰਾਂ ਨੂੰ ਇਹ ਸਮਝਦੇ ਹੋ ਵੀ ਇਹ ਉਹਨਾਂ ਦੇ ਕਹਤੇ ਨਹੀਂ ਚੱਲਦੇ? ਦਿੱਲੀ ਤਖਤ ਤੇ ਬੈਠੇ ਲੋਕਾਂ ਨੇ ਅੱਜ ਤੱਕ ਘੱਟ ਗਿਣਤੀਆਂ ਨਾਲ, ਖਾਸ ਕਰਕੇ ਪੰਜਾਬ ਦੇ ਨਾਲ, ਉਹਨਾਂ ਨੇ ਜਿਹੜਾ ਸਾਡਾ ਇਤਿਹਾਸ ਵਿਗਾੜਿਆ, ਇਸੇ ਕਰਕੇ ਵਿਗਾੜਿਆ ਵੀ ਇਹ ਜਿਹੜਾ ਪੰਜਾਬ ਦੇ ਲੋਕ ਨੇ ਆਪਣਾ ਇਤਿਹਾਸ ਪੜ੍ਹ ਕੇ
ਪੀੜ੍ਹੀ ਦਰ ਪੀੜ੍ਹੀ ਇਹਨਾਂ ਦੇ ਬੱਚੇ ਪੜ੍ਹ ਕੇ ਹੁਣ ਤੱਕ ਇਹ ਲੜਾਈਆਂ ਲੜਦੇ ਆ ਤੇ ਅੱਗੇ ਵੀ ਲੜਨਗੇ, ਜਿਸ ਕਰਕੇ ਸਾਡੇ ਇਤਿਹਾਸ ਨੂੰ ਖਤਮ ਕੀਤਾ ਹੈ। ਫਿਰ ਆਊ ਕੌਣ ਪੰਜਾਬ ਦੇ ਵਿੱਚ? 2024 ਵੀ ਆ ਰਿਹਾ, ਆਊ ਕੌਣ ਪੰਜਾਬ ਦੇ ਵਿੱਚ? ਕਿਉਂਕਿ ਪੰਜਾਬ ਨੇ ਤਿੰਨੇ ਪਾਰਟੀਆਂ ਦੇਖ ਲਈਆਂ, ਕਾਂਗਰਸ ਦੇਖ ਲਈ, ਅਕਾਲੀ ਦੇਖ ਲਏ, ਆਮ ਆਦਮੀ ਪਾਰਟੀ ਦੇਖ ਲਈ, ਬੀਜੇਪੀ ਸੈਂਟਰ ਦੇ ਵਿੱਚ ਦੇਖ ਲਈ ਆ ਪੰਜਾਬ ਦੇ ਲੋਕਾਂ ਨੇ। ਫਿਰ ਚਾਹੁੰਦੇ ਕਿਹਨੂੰ ਹੋ ਵੀ ਕਿਹੜਾ ਬੰਦਾ ਆ ਸਕਦਾ ਇੱਥੇ, ਕਿਹੜਾ ਸੱਚਾ ਸੁੱਚਾ ਹੈਗਾ? ਕਿਸਾਨ ਆਗੂ ਸੀ, ਉਹ ਉੱਥੋਂ ਉੱਠ ਕੇ ਆ ਗਏ ਆ ਦਿੱਲੀ ਦੇ ਵਿੱਚੋਂ। ਜਦੋਂ ਉੱਥੇ ਮੀਟਿੰਗਾਂ ਚੱਲਦੀਆਂ ਸੀ ਨਾ, ਤੇ ਉੱਥੇ ਵੀ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਸਾਨੂੰ ਇੱਕ ਇੰਪ੍ਰੈਸ਼ਰ ਗਰੁੱਪ, ਜਿਹੜੀ ਤੁਸੀਂ ਕਿਹਾ ਵੀ ਕੌਣ ਆਏਗਾ, ਇਹ ਲੋਕਾਂ ਨੇ ਵੇਖਣਾ। ਪਰ ਸਾਡੀ ਇਹ ਸੋਚ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਾਡੀ ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਗੈਰ ਰਾਜਨੀਤਿਕ ਨੇ, ਸਾਡੀ ਇਹ ਸੋਚ ਹੈ ਕਿ ਅਸੀਂ ਇੰਪ੍ਰੈਸ਼ਰ ਗਰੁੱਪ ਬਣਾ ਕੇ ਰੱਖਣਾ। ਅਸੀਂ ਜਿਹੜੇ ਗਰੁੱਪ ਦੀ ਤੁਸੀਂ ਗੱਲ ਕਰਦੇ ਹੋ, ਜੂਝਦਾ ਪੰਜਾਬ ਬਣਿਆ ਸੀਗਾ, ਉਹ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਇੱਕ ਜਥੇਬੰਦੀ ਤਿਆਰ ਕੀਤੀ ਗਈ ਸੀ ਜੂਝਦਾ ਪੰਜਾਬ, ਕਿ ਸਾਡਾ ਪ੍ਰੈਸ਼ਰ ਗਰੁੱਪ ਆ, ਜਿਸ ਦੇ ਵਿੱਚ ਅਮਤੋਜ਼ ਮਾਨ, ਬੱਬੂ ਮਾਨ ਜਿਹੜੇ ਕਿ ਵੱਡੇ ਦਿੱਗਜ ਕਲਾਕਾਰ ਸੀ, ਉਹ ਵੀ ਸ਼ਾਮਲ ਸੀ। ਮੈਂ ਆਪਣੀ ਗੱਲ ਕਰਦਾ, ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਬਹੁਤ ਲੋਕ ਰਹਿੰਦੇ ਨੇ, ਬਹੁਤ ਜਥੇਬੰਦੀਆਂ ਨੇ। ਸਾਡਾ ਇੱਕ ਤੁਹਾਡੇ ਨਾਲ ਵਾਅਦਾ, ਮੈਂ ਅੱਜ ਬੋਲ ਰਿਹਾ, ਜੇ ਤਾਂ ਬਲਦੇਵ ਸਿੰਘ ਸਰਸਾ ਜਾਂ ਜਗਜੀਤ ਸਿੰਘ ਡੱਲੇਵਾਲ ਅਸੀਂ ਇਲੈਕਸ਼ਨਾਂ ਚਾਹਾਂਗੇ ਤੇ ਫਿਰ ਤੇ ਸਾਡੇ ਨਾਲ ਗੱਲ ਕਰਿਓ। ਅਸੀਂ ਚਾਹੁੰਦੇ ਹਾਂ ਕਿ ਇੰਪ੍ਰੈਸ਼ਰ ਗਰੁੱਪ ਰੱਖਣਾ ਚਾਹੀਦਾ। ਜਿੰਨਾ ਚਿਰ ਅਸੀਂ ਉੱਥੇ ਗੱਲ ਕਹਿੰਦੇ ਸਾਂ ਕਿ ਮਿਸ਼ਨ ਪੰਜਾਬ ਨਾ ਬਣਾਓ, ਮਿਸ਼ਨ ਯੂਪੀ ਬਣਾਓ, ਯੂਪੀ ਚੱਲੋ। ਜੇ 2022 ਦੇ ਵਿੱਚ ਤੁਸੀਂ ਯੂਪੀ ਦੇ ਵਿੱਚ ਬੀਜੇਪੀ ਨੂੰ ਹਰਾ ਦਿੰਦੇ ਹੋ, ਤੇ ਜਿਹੜੀਆਂ 2024 ਦੀਆਂ ਇਲੈਕਸ਼ਨ ਹੈ, ਜੇ ਕਿਸੇ ਨੇ ਇਲੈਕਸ਼ਨ ਲੜਨੀ ਹੋਵੇਗੀ ਤੇ ਉਸ ਟਾਈਮ ਤੇ ਪਾਰਲੀਮੈਂਟ ਦੇ ਵਿੱਚ ਲਿਆਓ। ਪਰ ਉਸ ਟਾਈਮ ਤੇ ਸਾਡੀ ਗੱਲ ਨਹੀਂ ਮੰਨੀ, ਤੇ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਤੇ ਫਿਰ ਉਹਨਾਂ ਦਾ ਹਾਲ ਕੀ ਹੋਇਆ? ਲੋਕਾਂ ਨੇ ਹੁਣ ਬਣਾ ਲਓ ਮਿਸ਼ਨ ਯੂਪੀ, ਹੁਣ ਬਣਾ ਲਓ। ਹੁਣ ਕਿਉਂ ਜਿਹੜੇ ਤਾਂ ਅਸੀਂ ਤਾਂ ਵੇਖੋ, ਜਿਹੜੀ ਗੱਲ ਆ ਨਾ, ਹੁਣ ਤਾਂ ਇਲੈਕਸ਼ਨ ਦੀ ਨਹੀਂ, ਅਸੀਂ ਤਾਂ ਲੜਾਈ ਲੜ ਰਹੇ ਯਾਰ। ਅਸੀਂ ਤਾਂ ਫਿਰ ਦਿੱਲੀ ਨੂੰ, ਜੇ ਰਹਿੰਦੀਆਂ ਮੰਗਾਂ ਨੇ, ਜੇ ਮੰਗਾਂ ਉਸ ਟਾਈਮ ਤੇ ਧੋਖਾ ਆ, ਤੇ ਦਿੱਲੀ ਨੂੰ ਫਿਰ ਦਿੱਲੀ ਕੂਚ ਤਾਂ ਬਿਗਲ ਵਜਾਤਾ ਨਾ। ਤੁਹਾਡੇ ਯਾਦ ਆ ਜਦੋਂ ਪ੍ਰਵਿੰਦਰ ਸਿੰਘ ਝੋਟੇ ਵਾਲਾ ਮਸਲਾ ਉੱਠਿਆ ਸੀ, ਤੁਹਾਨੂੰ ਨੌਜਵਾਨਾਂ ਨੇ ਸਵਾਲ ਕਰੇ ਸੀ ਕਿ ਸਾਡੇ ਤੇ ਪਰਚੇ ਨੇ ਦਿੱਲੀ ਵਾਲੇ, ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ ਕਿਸਾਨ ਆਗੂਆਂ ਨੇ। ਤੁਹਾਡੇ ਤੇ ਸਵਾਲ, ਤੁਹਾਡੇ ਨਾਲ ਖੜ ਕੇ ਜਿਹੜੀ ਕਿ ਇੱਕ ਬਹਿਸਬਾਜ਼ੀ ਹੋਈ ਸੀ ਨੌਜਵਾਨਾਂ ਦੀ, ਪੰਜਾਬੀ ਲੋਕ ਚੈਨਲ ਤੇ ਹੋਈ ਆ ਉਹ ਗੱਲ। ਮੁੰਡੇ ਨੂੰ, ਉਸ ਲੜਕੇ ਨੂੰ ਫੋਨ ਕਰਦਾ ਰਿਹਾ, ਅੱਜ ਪੁੱਛ ਲਓ ਉਹਨੂੰ ਫੋਨ ਕੀਤੇ ਕਿ ਨਹੀਂ ਕੀਤੇ। ਅੱਗੇ ਗਾਂ ਵਕੀਲ ਦੇ ਨਾਲ ਵੀ ਗੱਲ ਕਰਾਈ। ਹੁਣ ਜਿਹੜੇ ਕੇਸ ਦਾ ਸਾਨੂੰ ਪਤਾ ਲੱਗੂਗਾ ਅਸੀਂ ਉਹ ਕਰਾਂਗੇ ਨਾ। ਜਿਹੜਾ ਉਹ ਨੌਜਵਾਨ ਮੇਰੇ ਕੋਲ ਆਇਆ ਸੀ, ਮੇਰੇ ਕੋਲ ਅੱਜ ਵੀ ਫੋਨ ਹੈ, ਉਹਨੂੰ ਪੁੱਛ ਲਓ ਵੀ ਤੈਨੂੰ ਸਰਸੇ ਨੇ ਫੋਨ ਕੀਤੇ ਕਿ ਨਹੀਂ ਕੀਤੇ, ਤੈਨੂੰ ਵਕੀਲ ਨੂੰ ਅੱਗੇ ਮਿਲਾਇਆ ਕਿ ਨਹੀਂ ਮਿਲਾਇਆ। ਅਸੀਂ ਤਾਂ ਜਿਹੜੀ ਲੜਾਈ ਆ, ਤੁਸੀਂ ਇਹ ਦੱਸੋ, ਬਲਦੇਵ ਸਿੰਘ ਸਰਸੇ ਤੇ ਸਵਾਲ ਕਰੋ, ਜੋ ਮਰਜ਼ੀ ਕਰੋ, ਰੱਜ ਰਲ ਕੇ ਕਰੋ, ਜਵਾਬ ਦੇਵਾਂਗਾ, ਦਿਲੀ ਨਾਲ ਜਵਾਬ ਦੇਵਾਂਗਾ। ਔਰ ਜੀਵਨ ਜਿਹੜਾ ਹੁਣ ਤੱਕ ਦਾ ਜਿਹੜਾ ਸੰਘਰਸ਼ ਹੈ, ਉਹ ਇੱਕ ਖੁੱਲ੍ਹੀ ਕਿਤਾਬ ਹੈ। ਅੱਜ ਤੱਕ ਨਾ ਬਾਦਲਾਂ ਤੋਂ ਡਰੇ ਆ, ਨਾ ਕਾਂਗਰਸ ਤੋਂ ਡਰੇ ਆ, ਨਾ ਆਪ ਤੋਂ ਡਰ ਰਹੇ ਆ, ਨਾ ਬੀਜੇਪੀ ਤੋਂ ਡਰੇ ਆ, ਨਾ ਹਰਿਆਣੇ 'ਚ ਰਹਿ ਕੇ ਨਾ ਉੱਥੋਂ ਡਰੇ ਆ। ਅੱਜ ਤੱਕ ਕੌਮ ਦੀ ਲੜਾਈ ਜ਼ੁਲਮ ਦੇ ਖਿਲਾਫ ਲੜਦੇ ਆਏ ਆ ਤੇ ਅੱਗੇ ਰਹਿੰਦੀ ਜ਼ਿੰਦਗੀ ਲੜਦੇ ਰਹਾਂਗੇ। ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਜਿਹੜੀ ਕਿ ਗੱਲਬਾਤ ਸੀ ਕਿਸਾਨ ਆਗੂ ਬਲਦੇਵ ਸਿੰਘ ਸਰਸਾ ਦੇ ਨਾਲ ਕਰ ਰਹੇ ਸੀ। ਅੱਜ ਕਿਸਾਨ ਜੁੜੇ ਹੋਏ ਨੇ ਇੱਥੇ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਅਸੀਂ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਇੰਡੋਜ਼ ਟੀਵੀ ਤੇ। ਤਾਂ ਤੁਸੀਂ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਅਜਿਹਾ ਜਿਹੜਾ ਕਿ ਅੱਜ ਸਾਹਮਣੇ ਆਵੇਗਾ, ਕਿਉਂਕਿ ਕਿਸਾਨ ਆਗੂ ਅੱਜ ਫੇਰ ਗੱਲ ਕਰ ਰਹੇ ਨੇ ਕਿ ਦਿੱਲੀ ਵੱਲ ਕੂਚ ਕਰਨਾ। ਪਰ ਇੱਥੇ ਸਵਾਲ ਇਹ ਖੜੇ ਹੁੰਦੇ ਨੇ ਕਿ ਜਿਹੜੇ ਨੌਜਵਾਨ ਪਹਿਲਾਂ ਦਿੱਲੀ ਵੱਲ ਗਏ ਸੀ, ਉਹਨਾਂ ਤੇ ਜਿਹੜੇ ਪਰਚੇ ਨੇ ਉਹ ਹਲੇ ਪੈਂਡਿੰਗ ਪਏ ਨੇ। ਕੀ ਮਾਵਾਂ ਆਪਣੇ ਪੁੱਤਾਂ ਨੂੰ ਫੇਰ ਦੁਬਾਰਾ ਦਿੱਲੀ ਵੱਲ ਕੂਚ ਕਰਨ ਦੇਣਗੀਆਂ? ਕੀ ਉਹ ਬਾਪ ਜਿਹੜੇ ਆਪਣੇ ਪੁੱਤਾਂ ਦੀ ਪੈਰਵਾਈ ਕਰਦੇ ਰਹੇ ਦੁਬਾਰਾ ਫੇਰ ਆਪਣੇ ਸੰਦ ਸੰਜੇੜੇ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਭੇਜਣਗੇ? ਇਹ ਸਵਾਲ ਨੇ ਜਿਹੜੇ ਇਹ ਹਮੇਸ਼ਾ ਇਹਨਾਂ ਕਿਸਾਨ ਆਗੂਆਂ ਤੇ ਖੜੇ ਹੁੰਦੇ ਰਹਿਣੇ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਇੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ, ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤੇ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬੈਠਾਂ ਲੈਂਦੇ ਰਹੇ, ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ। ਕਿ ਮੈਂ ਉੱਥੇ ਉਦੋਂ ਇਹ ਸਵਾਲ ਤਾਂ ਰਹਿਣੇ ਹੀ ਆ। ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ, ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ।
ਜੇ ਯਾਦ ਹੋਣਾ ਤੁਹਾਡੇ ਯਾਦ ਹੋਣਾ ਕਿ ਉੱਥੇ ਮੈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਤੁਹਾਡੇ ਯਾਰ ਸਾਹਮਣੇ? ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ, 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ ਹੈ। ਇੱਥੇ ਸਮਝਦੇ ਸਾਡਾ ਇਤਿਹਾਸ ਪੜ੍ਹ ਲਓ। ਤਾਂ ਬਲਦੇਵ ਸਿੰਘ ਸਿਰਸਾ ਮੌਜੂਦ ਨੇ, ਕਿਸਾਨ ਆਗੂ ਨੇ। ਸਿਰਸਾ ਸਾਹਿਬ, ਅੱਜ ਫੇਰ ਇੱਥੇ ਪਹੁੰਚੇ ਹੋ, ਇੱਕ ਵੱਡਾ ਜਿਹੜਾ ਕਿ ਇਕੱਠ ਰੱਖਿਆ ਗਿਆ ਜੰਡਿਆਲੇ ਗੁਰੂ ਤੋਂ ਬਾਅਦ ਜਿਹੜੀ ਇਹ ਰੈਲੀ ਹੋ ਰਹੀ ਆ, ਕੀ ਲੱਗਦਾ ਵੀ ਸਫਲਤਾ ਮਿਲੂਗੀ? ਇਸ ਤੋਂ ਬਾਅਦ ਦਿੱਲੀ ਚੱਲੋ ਦਾ ਨਾਅਰਾ ਵੀ ਦੇ ਦਿੱਤਾ ਗਿਆ। ਬਿਲਕੁਲ, ਅੱਜ ਤੱਕ ਖਾਲਸਾ ਪੰਥ ਕਦੇ ਹਾਰਿਆ ਨਹੀਂ। ਪੰਜਾਬ ਉਹ ਸੂਬਾ ਹੈ ਜਿਸ ਪੰਜਾਬ ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ, ਮਹਿਮੂਦ ਗਜ਼ਨਵੀ ਵਰਗੇ ਇੱਥੇ ਹਮਲਾਵਰ ਹੋ ਕੇ ਆਉਂਦੇ ਸੀ ਭਾਰਤ ਵਿੱਚ, ਤੇ ਪੰਜਾਬ ਅੱਗੋਂ ਜਿਹੜਾ ਸੀ ਉਹਨਾਂ ਦੀ ਹਿੱਕ ਦੇ ਵਿੱਚ ਵੱਜਦਾ ਸੀ। ਤੇ ਜਦੋਂ ਭਾਰਤ ਦੇ ਵਿੱਚੋਂ ਇੱਥੇ ਬਹੁਤ ਕੁਝ ਇੱਥੋਂ ਲੁੱਟ-ਪੁੱਟ ਕਰਕੇ ਮੰਦਰਾਂ ਦੀਆਂ ਮੂਰਤੀਆਂ ਤੋੜ ਕੇ, ਸੋਨੇ ਹੀਰੇ ਜਵਾਹਰਤ ਜਿਹੜੀਆਂ ਮੂਰਤੀਆਂ ਤੋੜ ਕੇ ਇੱਥੋਂ ਦੀਆਂ ਭਾਰਤ ਦੀਆਂ ਜਿਹੜੀਆਂ ਸੀ ਬਹੂ ਬੇਟੀਆਂ ਨੂੰ ਲੈ ਕੇ ਜਾਂਦਾ ਸੀ, ਤੇ ਪੰਜਾਬ ਦੇ ਲੋਕ ਉਹਨਾਂ ਨੂੰ ਛਡਾ ਕੇ ਬਾ ਇੱਜ਼ਤ ਘਰੋਂ ਘਰੀ ਪਹੁੰਚਾਉਂਦੇ ਸੀ। ਉਸ ਤੋਂ ਬਾਅਦ ਅੰਗਰੇਜ਼ ਆਏ। ਅੰਗਰੇਜ਼ ਵੀ ਭਾਰਤ ਤੇ 200 ਸਾਲ ਰਾਜ ਕਰਕੇ, ਲੇਕਿਨ ਪੰਜਾਬ 'ਚ 100 ਸਾਲ ਰਾਜ ਕੀਤਾ। ਉਹ ਵੀ ਸਾਡੇ ਜਿਹੜੇ ਗਦਾਰ ਸੀ, ਗਦਾਰਾਂ ਦੇ ਕਾਰਨ ਜਿਹੜਾ ਸੀ ਉਹ ਰਾਜ ਹੋਇਆ। ਲੇਕਿਨ ਪੰਜਾਬ ਨੇ ਅੰਗਰੇਜ਼ਾਂ ਨੂੰ ਵੀ ਆਨ ਪਾਈ। ਤੇ ਉਸ ਤੋਂ ਬਾਅਦ ਦਿੱਲੀ ਤਖਤ ਤੇ ਬੈਠੇ ਸਮੇਂ ਦੇ ਹੁਕਮਰਾਨਾਂ ਨੇ, ਚਾਹੇ ਉਹ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਹੋਵੇ ਜਾਂ ਇੱਥੇ ਮੋਦੀ ਵਰਗੇ ਜਿਹੜੇ ਨੇ ਉਹ ਜ਼ਾਲਮ ਹੋਣ, ਉਹਨਾਂ ਦੇ ਨਾਲ ਵੀ ਜਦੋਂ ਉਹਨਾਂ ਨੇ ਇੱਥੇ ਪੰਜਾਬ ਦੇਸ਼ ਦੇ ਲੋਕਾਂ ਦੇ ਨਾਲ ਜਿਹੜਾ ਸੀ ਉਹ ਜ਼ਿਆਦਤੀਆਂ ਕੀਤੀਆਂ, ਕਾਲੇ ਕਾਨੂੰਨ ਬਣਾਏ, ਤੇ ਉਸ ਟਾਈਮ ਦੇ ਉੱਤੇ ਵੀ ਪੰਜਾਬ ਦੇ ਲੋਕ ਪੰਜਾਬ ਤੋਂ ਉੱਠੇ ਤੇ ਪੂਰੇ ਦੇਸ਼ ਦੇ ਲੋਕਾਂ ਨੂੰ ਆਪਣੇ ਕਲਾ ਵਿੱਚ ਲੈ ਕੇ ਤੇ ਟੱਕਰ ਦਿੱਤੀ, ਤੇ ਉਹ 3 ਕਾਲੇ ਕਾਨੂੰਨ ਰੱਦ ਕਰਾਏ। ਪਰ ਅਫਸੋਸ ਕਿ ਉਸ ਟਾਈਮ ਤੇ ਸਾਡੇ ਵਿੱਚੋਂ ਕੁਝ ਸੱਜਣ, ਕਿਉਂਕਿ ਸਾਡੇ ਤੇ ਸਵਾਲ ਹੁੰਦੇ ਨੇ, ਲੋਕ ਵੀ ਸਾਡੇ ਤੇ ਕਰਦੇ ਨੇ, ਪ੍ਰੈਸ ਵਾਲੇ ਵੀ ਕਰਦੇ ਆ, ਤੇ ਇਸ ਕਰਕੇ ਕੁਝ ਸੱਜਣ ਜਿਹੜੇ ਉਸ ਟਾਈਮ ਦੇ ਉੱਤੇ ਇਲੈਕਸ਼ਨਾਂ ਕਰਕੇ ਭੱਜ ਆਏ ਉੱਥੋਂ, ਤੇ ਉਸ ਦੇ ਕਾਰਨ ਅੱਜ ਸਾਨੂੰ ਇਹ ਦੁਬਾਰਾ ਜਿਹੜਾ ਉਹ ਦਿੱਲੀ ਦੀ ਤਿਆਰੀ ਜਿਹੜੀ ਆ ਇਹ ਕੀਤੀ ਜਾ ਰਹੀ ਹੈ। ਕਿੰਨੀਆਂ ਜਥੇਬੰਦੀਆਂ ਦਾ ਜੋ ਇਕੱਠ ਹੈ ਇੱਥੇ, ਕਿਹਾ ਜਾ ਰਿਹਾ ਕਿ 18 ਜਥੇਬੰਦੀਆਂ ਨੇ, ਉੱਤਰੀ ਭਾਰਤ ਦੀਆਂ ਵੀ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਸ਼ਾਮਲ ਹੋਣ ਦੀ ਪੂਰੀ ਖਿੱਚੋਤਾਣ ਦੇ ਵਿੱਚ ਨੇ। ਦੁਬਾਰਾ ਦਿੱਲੀ ਦੇ ਵਿੱਚ ਜਿਹੜਾ ਮੋਰਚਾ ਉਹ ਲੱਗੇਗਾ, ਪਰ ਦਿੱਲੀ ਦੇ ਵਿੱਚ ਕੀ ਲੱਗਦਾ ਵੀ ਇਸ ਵਾਰ ਉਨੇ ਵੱਡੇ ਪੱਧਰ ਤੇ ਇਕੱਠ ਹੋਏਗਾ ਜੋ ਪਹਿਲਾਂ ਹੋਇਆ ਸੀਗਾ? ਦੇਖੋ, ਜਿਹੜੇ ਇਕੱਠ ਨੇ ਇਹ ਤਾਂ ਤੁਹਾਨੂੰ ਪਤਾ ਲੱਗੇਗਾ। ਤੁਸੀਂ ਅੱਜ ਦੇ ਇਕੱਠ ਤੇ ਵੇਖ ਲਓ, ਗੁਰੂ ਕੇ ਜੰਡਿਆਲੇ ਤੁਸੀਂ ਇਕੱਠ ਵੇਖਿਆ ਲੱਖਾਂ ਦੀ ਗਿਣਤੀ 'ਚ, ਅੱਜ ਤੁਸੀਂ ਵੇਖ ਲੈਣਾ ਕਿ ਉਦੋਂ ਵੀ ਵੱਡਾ ਇਕੱਠ। ਜਿਹੜੀਆਂ ਅੱਜ ਜਿਹੜਾ ਸਾਡੀਆਂ 2 ਫੋਰਮਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ, ਜਿਹੜਾ ਗੈਰ ਰਾਜਨੀਤਿਕ SKM ਆ, ਉਹ ਸਾਡੀਆਂ ਸਾਰੀਆਂ ਜਥੇਬੰਦੀਆਂ ਤੇ ਸਾਡੇ ਨਾਲ ਉੱਤਰੀ ਭਾਰਤ ਦੀਆਂ 18 ਕਿਸਾਨ ਜਥੇਬੰਦੀਆਂ, ਜਿਹਦੇ ਵਿੱਚ ਪੰਨੂ ਪੰਧੇਰ ਤੇ ਸਰਦਾਰ ਸਰਜੀਤ ਸਿੰਘ ਜਿਹੜਾ ਹੈਗਾ ਫੂਲ, ਇਹ ਵਿੱਚ ਜਿਹੜੀਆਂ ਨੇ ਸਾਰੀਆਂ ਨਾਲ ਇਹ ਰਲੀਆਂ ਨੇ। ਬਾਕੀ ਵੇਖੋ ਹੁਣ ਉਹਨਾਂ ਦੀ ਮਰਜ਼ੀ ਆ। ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਸਾਰਿਆਂ ਦੇ ਜ਼ੋਰ ਲੱਗ ਰਿਹਾ, ਉਹ ਕੀ ਕਰਦੇ ਨੇ ਕੀ ਨਹੀਂ, ਉਹਦੇ ਬਾਰੇ ਵੀ ਅਸੀਂ ਇੱਕ ਕਮੇਟੀ ਬਣਾਉਣ ਜਾ ਰਹੇ ਹਾਂ, ਤੇ ਉਹਦੇ ਵਿੱਚ ਵੀ ਕਮੇਟੀ ਬਣਾਈ ਜਾਏਗੀ, ਤੇ ਅਸੀਂ ਤੇ ਇਹ ਗੱਲ ਕਵਾਂਗੇ। ਪਰ ਇੱਕ ਗੱਲ ਜ਼ਰੂਰ ਦੇਖੀ ਜਾਏਗੀ ਕਿ ਜਿਨ੍ਹਾਂ ਲੋਕਾਂ ਨੇ ਪਿਛਲੇ ਸਮੇਂ ਦੇ ਵਿੱਚ ਉਸ ਚੱਲਦੇ ਅੰਦੋਲਨ ਦੇ ਵਿੱਚ ਸਰਕਾਰ ਦੇ ਨਾਲ ਮਿਲੀ ਭੁਗਤ ਕਰਕੇ ਤੇ ਜਿਹੜੇ ਡੈਂਟ ਪਾਏ ਨੇ ਨਾ ਮੋਰਚੇ ਨੂੰ, ਉਹ ਦੁਬਾਰਾ ਉਹਨਾਂ ਤੋਂ ਸੁਚੇਤ ਰਿਹਾ ਜਾਵੇਗਾ। ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ, ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤਾਂ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਉਹ ਤਾਂ ਆਪ ਬੋਲ ਗਏ ਨੇ ਸਾਰੇ। ਜਿਹਨਾਂ ਨੇ ਰਾਜਨੀਤਿਕ ਪਾਰਟੀ ਬਣਾਈ ਉਹਨੇ ਵੀ ਕਹਿਤਾ ਮੇਰੇ ਨਾਲ ਧੋਖਾ ਕੀਤਾ ਗਿਆ, ਸਾਰਾ ਕੀਤਾ, ਉਹਨੇ ਤਾਂ ਆਪ ਬੋਲਤਾ। 26 ਜਨਵਰੀ ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਇਹ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬਾਈਟਾਂ ਲੈਂਦੇ ਰਹੇ ਜੀ। ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ, ਮੈਂ ਨੌਜਵਾਨਾਂ ਦੇ ਹੱਕ 'ਚ ਬੋਲਿਆ। ਔਰ ਸਾਰਿਆਂ ਨੇ ਅਸੀਂ ਇਹ ਗੱਲ ਕਹਿੰਦੇ ਸਰ ਕਿ ਅਸੀਂ ਮੋਰਚਾ ਜਿਹੜਾ ਹੈ ਉਹ ਸਮੁੱਚੇ ਤੌਰ ਦੇ ਉੱਤੇ ਇੱਥੇ ਲੜਨ ਵਾਸਤੇ ਆਏ। ਇੱਥੇ ਕਿਸੇ ਇੱਕ ਜਥੇਬੰਦੀ ਦਾ ਨਹੀਂ, ਨੌਜਵਾਨ ਸਾਡੇ ਸੀ, ਨੌਜਵਾਨਾਂ ਨੇ ਸਾਡੇ ਅੱਗੇ ਹੋ ਕੇ ਲੜਾਈ ਆ। ਅੱਜ ਵੀ ਹੁਣ ਨੌਜਵਾਨ ਸਾਡੇ ਨਾਲ ਨੇ। ਇਹ ਗੱਲ ਮੈਂ ਤਾਂ ਉਦੋਂ ਵੀ ਸੀ ਤੇ ਅੱਜ ਵੀ ਆ, ਉਸੇ ਗੱਲ ਤੇ। ਉਦੋਂ ਤੁਸੀਂ ਮੇਰੇ ਤੇ ਸਵਾਲ ਨਹੀਂ ਕਰਦੇ ਰਹੇ।
ਕੀ ਮੈਂ ਉੱਥੇ ਉਦੋਂ ਇਹ ਸਵਾਲ ਤਾਂ ਰਹਿਣੀ ਆ, ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਨਹੀਂ, ਜਥੇਬੰਦੀ- ਮੋਰਚੇ ਦਾ ਹਿੱਸਾ ਸੀ ਤੁਸੀਂ ਵੀ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ, ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਤੁਹਾਡੇ ਯਾਦ ਹੋਣਾ ਕਿ ਉੱਥੇ ਮਾਈਕ ਬੰਦ ਕਰ ਦਿੱਤੇ ਜਾਂਦੇ ਸੀ, ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ, ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਮੈਂ ਉਹ ਬੰਦਾ ਹਾਂ, ਮੈਂ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਉੱਥੇ ਤੁਹਾਡੇ ਯਾਰ ਸਾਹਮਣੇ। ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰਾ ਅੱਜ ਤੁਹਾਡੇ ਵਿੱਚ ਬੈਠੇ ਨੇ, 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਦੇਖੋ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ ਹਾਂ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ। ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ ਹੈ। ਇੱਥੇ ਸਮੇਂ ਦੇ ਤੁਹਾਡਾ ਇਤਿਹਾਸ ਪੜ੍ਹ ਲਓ, ਗੁਰੂ ਕਾਲ ਸਮੇਂ ਦੇ ਵਿੱਚ ਵੀ ਬਹੁਤ ਕੁਝ ਹੁੰਦਾ ਰਿਹਾ। ਜਿਹੜੇ ਅੱਜ ਜਿਹੜੀ ਲੜਾਈ ਆ, ਉਹ ਸਾਡੀ ਪੂਰੇ ਦੇਸ਼ ਦੇ ਲੋਕਾਂ ਦੀ ਲੜਾਈ ਆ। ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਦੀ ਜਿੱਥੇ ਲੜਾਈ ਆ, ਉੱਥੇ ਸਾਡੇ ਇਤਿਹਾਸ ਦੀ ਲੜਾਈ ਆ। ਤੁਸੀਂ ਮੈਨੂੰ ਇਹ ਦੱਸੋ ਵੀ ਅੱਜ ਸਾਡਾ ਇਤਿਹਾਸ ਆ ਜਿਹੜਾ ਪੰਜਾਬ ਦਾ, ਉਹਨੂੰ ਪੰਜਾਬ ਦੇ ਇਤਿਹਾਸ ਨੂੰ ਕੌਣ ਵਿਗਾੜ ਰਿਹਾ? ਕੌਣ ਵਿਗਾੜ ਰਿਹਾ? ਇਹ ਵੇਖਣਾ ਪਵੇਗਾ। ਅੱਜ ਪੰਜਾਬ ਦੇ ਸਕੂਲਾਂ ਵਿੱਚ ਸਿੱਖ ਇਤਿਹਾਸ ਨੂੰ, ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਯਾਰ ਕਿਤਾਬਾਂ ਲਿਖੀਆਂ ਜਾ ਰਹੀਆਂ ਨੇ। ਪੰਜਾਬ ਸਿੱਖ ਕੌਮ ਦਾ ਜਿਹੜਾ ਹੈ ਉਹ ਧੁਰਾ ਹੈ। ਪੰਜਾਬ ਸਕੂਲ ਸਿੱਖਿਆ ਵਿਭਾਗ ਸਾਡਾ ਇਹ ਜਿਹੜਾ ਵਿਦਿਅਕ ਅਦਾਰਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਸਾਡੀ ਜਿਹੜੀ ਆ ਇਹ ਧਾਰਮਿਕ ਸੰਸਥਾ ਹੈ। ਲੇਕਿਨ ਸਾਡੀ ਧਾਰਮਿਕ ਸੰਸਥਾ ਜਿਹਨੇ ਗੁਰੂ ਕੀ ਗੋਲਕ ਦੇ ਨਾਲ ਗੁਰਦੁਆਰਿਆਂ ਦੀ ਸੇਵਾ ਸੰਭਾਲ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਸੀ, ਉਹਨਾਂ ਜਿਨ੍ਹਾਂ ਨੇ ਗਰੀਬਾਂ ਦੀ ਜਿਹੜੀ ਸੀ ਉਹ ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਸੀ ਉਹ ਕਰਨੀ ਸੀ, ਉਹਨੇ ਵੀ ਅੱਜ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ, ਨੌਕਰਾਨੀ ਦੇ ਪੇਟੋਂ ਬੱਚੇ ਜੰਮਣ ਵਾਲੇ, ਆਤਮ ਹੱਤਿਆ ਕਰਨ ਵਾਲੇ ਕਰਕੇ ਲਿਖ ਕੇ ਤੇ ਕਿਤਾਬਾਂ ਪਬਲਿਸ਼ ਕਰਤੀਆਂ ਨੇ। ਕੋਈ ਬੋਲਿਆ? ਕੌਣ ਬੋਲਿਆ ਅੱਜ ਤੱਕ? ਦੱਸੋ ਮੈਨੂੰ ਜ਼ਰਾ। ਇਸੇ ਤਰ੍ਹਾਂ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ 4 ਮਹੀਨੇ ਉੱਥੇ ਧਰਨਾ ਰਿਹਾ, ਕੌਣ ਬੋਲਿਆ? ਇਹੀ ਜਥੇਬੰਦੀਆਂ ਜਿਹੜੀਆਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਅਸੀਂ ਜਿਹੜੇ ਗੈਰ ਰਾਜਨੀਤਿਕ ਹੈ, ਅਸੀਂ ਚੱਲਦੇ ਰਹੇ ਹਾਂ। ਤੇ ਦੂਸਰੇ ਅੱਜ ਜਿਹੜੀਆਂ ਮਸਲਾ ਹੱਲ ਹੋ ਗਿਆ ਉਹ ਕਿਹੜਾ? ਤੁਸੀਂ ਦੇਖੋ ਕਿ ਉਹ ਮਸਲਾ ਅਜੇ ਮੈਂ ਲੜਾਈ ਲੜ ਰਿਹਾ ਹਾਂ, ਮੈਂ ਪਿੱਛੇ ਨਹੀਂ ਹਟਿਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਉਹਦੇ ਸੰਬੰਧ ਵਿੱਚ 23 ਸਤੰਬਰ 2022 ਦੇ ਵਿੱਚ ਵੀ ਅਸੀਂ ਉੱਥੇ ਮੋਰਚਾ ਲਾਇਆ। ਆ ਹੁਣ ਫਿਰ ਅਸੀਂ ਜਿਹੜਾ ਸੀ ਉਹ ਅਕਤੂਬਰ ਦੇ ਵਿੱਚ ਫਿਰ ਅਸੀਂ ਜਿਹੜਾ ਉੱਥੇ ਧਰਨੇ ਦਿੱਤੇ ਨੇ। ਉਹਦੇ ਵਿੱਚ ਅਜੇ ਵੀ ਜਿਹੜੀਆਂ ਪਿਛਲੀਆਂ ਸ਼ਕਤੀਆਂ ਨੇ, ਅਜੇ ਸ਼੍ਰੋਮਣੀ ਕਮੇਟੀ ਨੇ ਜਿਹੜੀ ਕਿਤਾਬ ਪਬਲਿਸ਼ ਕੀਤੀ ਆ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ। ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਥੋੜ੍ਹੀਆਂ ਜਿਹੀਆਂ ਲੈਣਾ ਕੱਟ ਕੇ ਉਹਨਾਂ ਨੇ, ਤੇ ਬਾਕੀ ਉਹੀ ਕਿਤਾਬਾਂ ਜਿਹੜੀਆਂ ਪੜ੍ਹਾਈਆਂ ਜਾ ਰਹੀਆਂ ਨੇ। ਇਹ ਕਿਉਂ ਪੜ੍ਹਾਈਆਂ ਜਾ ਰਹੀਆਂ ਨੇ? ਸਿਰਫ ਇਸ ਕਰਕੇ ਕਿ ਪੰਜਾਬ ਨੇ ਗੁਰੂ ਕਾਲ ਸਮੇਂ ਤੋਂ ਲੈ ਕੇ ਅੱਜ ਤੱਕ ਸਾਡੇ ਗੁਰੂ ਸਾਹਿਬਾਨ ਨੇ, ਜੋ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਉਸ ਵਕਤ ਰਾਜੇ ਸ਼ੀਂਹ ਮੁਕੱਦਮ ਕੁੱਤੇ ਉਸ ਵਕਤ ਦੇ ਰਾਜਿਆਂ ਨੂੰ ਕਿਹਾ ਸੀ। ਤੇ ਇਸੇ ਗੱਲ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ 10 ਗੁਰੂ ਸਾਹਿਬਾਨ ਦਾ ਇਤਿਹਾਸ ਹੈ, ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਮਨੁੱਖ ਨੂੰ ਲੜਨ ਦੀ ਇੱਕ ਇਜਾਜ਼ਤ ਦਿੱਤੀ। ਪਰ ਅਫਸੋਸ ਕਿ ਜਿਹੜਾ ਇਤਿਹਾਸ ਅਸੀਂ ਅੱਗੇ ਆਪਣੇ ਬੱਚਿਆਂ ਨੂੰ ਦੇਣਾ ਸੀ, ਉਸ ਇਤਿਹਾਸ ਨੂੰ ਕਿਉਂ ਵਿਗਾੜਿਆ ਜਾ ਰਿਹਾ? ਇਹ ਸਾਰਾ ਦਿੱਲੀ ਦੇ ਇਸ਼ਾਰੇ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਤੇ ਬਾਦਲ ਚੰਡਾਲ ਚੌਂਕੜੀ ਦਾ ਕਬਜ਼ਾ ਉਹਨਾਂ ਲੋਕਾਂ ਨੇ, ਔਰ 1997 ਦੇ ਵਿੱਚ ਜਦੋਂ ਬਾਦਲ ਚੰਡਾਲ ਚੌਂਕੜੀ ਦੀ ਪੰਜਾਬ ਦੇ ਵਿੱਚ ਸਰਕਾਰ ਸੀ, 1997 ਤੋਂ ਲੈ ਕੇ 17 ਤੱਕ ਉਹ ਕਿਤਾਬਾਂ ਨੋਟੀਫਾਈ ਕਰਕੇ ਪੜ੍ਹਾਈਆਂ ਗਈਆਂ। ਤੇ ਉਹਨਾਂ ਦੀ ਲੜਾਈ ਅਸੀਂ ਲੜ ਰਹੇ ਹਾਂ। ਕੌਣ ਲੜ ਰਿਹਾ? ਤੁਸੀਂ ਬਾਦਲ ਸਰਕਾਰ ਦੀ ਗੱਲ ਕਰੀਏ, ਜਥੇਦਾਰ ਕੌਂਕੇ ਸਾਹਿਬ ਵਾਲਾ ਬੜਾ ਵੱਡਾ ਮੁੱਦਾ ਹੈਗਾ ਤੁਹਾਡਾ। ਦੇਖੋ ਮੇਰੀ ਗੱਲ ਸੁਣੋ, ਮੈਂ ਇੱਕ ਜਥੇਦਾਰ ਗੁਰਦੇਵ ਸਿੰਘ ਕੌਂਕੇ ਜੀ, ਕਾਰਜਕਾਰਨੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਔਰ ਉਹਨਾਂ ਦੀ ਕੁਰਬਾਨੀ, ਸੰਤ ਜਰਨੈਲ ਸਿੰਘ ਦੀ ਕੁਰਬਾਨੀ, ਉਹਦੇ ਨਾਲ ਦੇ ਸ਼ਹੀਦਾਂ ਦੀ ਕੁਰਬਾਨੀ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ। ਇਹ ਠੀਕ ਹੈ ਕਿ ਰੁਤਬੇ ਦੇ ਹਿਸਾਬ ਨਾਲ ਭਾਈ ਗੁਰਦੇਵ ਸਿੰਘ ਕੌਂਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ। ਕਿਹਨਾਂ ਨੇ ਕਤਲ ਕਰਾਇਆ? ਬਾਦਲਾਂ ਨੇ ਨਹੀਂ ਕਰਾਇਆ। ਅੱਜ ਉਹਨਾਂ ਨੂੰ ਚਿੱਤਨੇ, ਅੱਜ ਤਰ੍ਹਾਂ ਤਰ੍ਹਾਂ ਦੇ ਉਹਨਾਂ ਦੇ ਜਿਹੜੇ ਤੋਤੇ ਨੇ ਉਹ ਕਈ ਤਰ੍ਹਾਂ ਦੀਆਂ ਬੋਲੀਆਂ ਬੋਲਦੇ ਨੇ। ਪਰ ਮੇਰਾ ਇੱਕ ਯਾਰ ਸਵਾਲ ਹੋਰ ਹੈ, ਇਸ ਤੋਂ ਵੱਡਾ ਸਵਾਲ ਹੈ। ਬਗਰਾੜੀ ਮੋਰਚਾ ਵੀ ਲੱਗਿਆ, ਉਹਦਾ ਸਮਾਪਤ ਵੀ ਹੋ ਗਿਆ। ਇੱਕ ਮਿੰਟ, ਉੱਥੇ ਕੋਈ ਉਪਾਧੀ ਮਿਲੀ, ਕੋਈ ਪ੍ਰਾਪਤੀ ਹੋਈ? ਇੱਕ ਮਿੰਟ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਗੱਲ ਸੁਣੀ ਦੀ ਹੁੰਦੀ ਆ ਭਈ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ, ਅੰਗ ਅੰਗ ਕਰਕੇ ਪਾੜੇ ਗਏ, ਗਲੀਆਂ 'ਚ ਖਿਲਾਰੇ ਗਏ, ਮੋਰਚੇ ਲੱਗੇ, ਮੰਗ ਕਰਨ ਵਾਲੇ ਉੱਤੇ ਗੋਲੀਆਂ ਚੱਲੀਆਂ, ਜੇਲ੍ਹਾਂ 'ਚ ਗਏ, ਪਰਚੇ ਵੀ ਸਿੰਘਾਂ ਤੇ ਹੋਏ। ਮੈਂ ਇਸ ਮੋਰਚੇ ਦੀ ਗੱਲ ਨਹੀਂ ਕਰ ਰਿਹਾ, ਮੈਂ ਬਗਰਾੜੀ ਕਾਂਡ ਦੀ ਗੱਲ ਕਰ ਰਿਹਾ, ਜੋ ਕਿ 2015 ਬਾਦਲਾਂ ਦੀ ਸਰਕਾਰ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੁੰਦਾ ਹੈ। ਪਿੱਛੇ ਜੇ ਖਬਰਾਂ ਆਈਆਂ, ਉਹ ਕਹਿੰਦੇ ਕਿ ਜਿਹੜੀ ਅਸਾਲਟ ਸੀ, ਜਿਹੜੀ SLR ਸੀਗੀ, ਉਹ ਖੋਹੀ ਗਈ ਸੀ। ਜਥੇਬੰਦੀ ਜਿਹੜੇ ਉੱਥੇ ਧਰਨਾ ਦੇ ਰਹੇ ਸੀ, ਧਰਨਾਕਾਰੀਆਂ ਦੇ ਵੱਲੋਂ ਖੋਹੀ ਗਈ ਸੀ। ਖਾਲਸਾ ਜੀ, ਮੈਂ ਉਸ ਤੋਂ ਅੱਗੇ ਜਾ ਰਿਹਾ ਯਾਰ।
ਗੱਲ ਤਾਂ ਪੂਰੀ ਹੋ ਲੈਣ ਦਿਓ, ਫਿਰ ਤੁਸੀਂ ਸਵਾਲ ਕਰ ਲਿਓ ਆਪਣਾ। ਮੈਂ ਗੱਲ ਇਹ ਕਰ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਣੇ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਕਰਕੇ ਅੰਗ ਅੰਗ ਕਰਕੇ ਗਲੀਆਂ 'ਚ ਕਲਾਏ ਜਾਣੇ, ਉਹਨਾਂ ਦਾ ਇਨਸਾਫ ਮੰਗਣ ਵਾਲਿਆਂ ਤੇ ਗੋਲੀਆਂ ਚੱਲਣੀਆਂ, ਪਰਚੇ ਵੀ ਸਿੰਘਾਂ ਤੇ ਹੋਣੇ, ਭਾਈ ਗੁਰਦੇਵ ਸਿੰਘ ਕਾਂਕੋਏ ਵਰਗੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਹੋਣਾ, ਉਸ ਤੋਂ ਬਾਅਦ ਸਿੰਘਾਂ ਨੂੰ ਹਰਨਾ। ਅੱਜ ਭਾਈ ਜਗਤਾਰ ਸਿੰਘ ਹਵਾਰਾ ਵਰਗੇ, ਅਸੀਂ ਤਾਂ ਇਹ ਗੱਲ ਕਰਦੇ ਹਾਂ ਵੀ ਇਕੱਲੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਹੋਣੀ ਚਾਹੀਦੀ। ਭਾਰਤ ਦੇ ਵਿੱਚ ਜਿੰਨੇ ਵੀ ਲੋਕ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਨੇ ਪੂਰੀਆਂ ਕਰ, ਜਿਨ੍ਹਾਂ ਨੇ ਦਿੱਤੀਆਂ ਹੋਈਆਂ ਅਦਾਲਤਾਂ ਵੱਲੋਂ ਸਜ਼ਾ ਪੂਰੀਆਂ ਕਰ ਲਈਆਂ, ਸਾਰੇ ਰਿਹਾ ਹੋਣੇ ਚਾਹੀਦੇ। ਪਰ ਮੈਂ ਜਿਹੜੀ ਗੱਲ ਕਰ ਰਿਹਾ ਹੋਰ ਕਰ ਰਿਹਾ, ਮੇਰਾ ਕਹਿਣ ਤੋਂ ਭਾਵ ਆ ਵੀ ਜਿਸ ਬਾਦਲ ਚੰਡਾਲ ਚੌਂਕੜੀ ਗੁਰੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਰਹਿ ਕੇ ਗੁਰੂ ਸਾਹਿਬਾਂ ਦੇ ਕਿਤਾਬ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਅਸਲਾ ਵੱਡਾ ਜਿਨ੍ਹਾਂ ਨੇ ਗੁਰੂਆਂ ਨੂੰ ਨਹੀਂ ਬਖਸ਼ਿਆ, ਜਿਨ੍ਹਾਂ ਦੀ ਸਰਕਾਰ ਵਿੱਚ ਪੰਜਾਬ ਦੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜੋ ਕਿਤਾਬਾਂ ਪੜ੍ਹਾਈਆਂ ਗਈਆਂ ਉਹ 'ਚ ਗੁਰੂ ਸਾਹਿਬਾਂ ਨੂੰ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖੀਆਂ ਗਈਆਂ। ਕੌਣ ਬੋਲਿਆ ਉਹਨਾਂ ਤੇ? ਕੌਣ ਬੋਲਿਆ ਦੱਸੋ ਨਾ। ਅਸੀਂ ਤਾਂ ਬੋਲੇ, ਅਸੀਂ ਤਾਂ ਤੁਹਾਡੇ ਕੋਲ ਆਉਂਦੇ ਰਹੇ ਹਾਂ, ਅਸੀਂ ਤਾਂ ਬੋਲੇ ਹਾਂ। ਤੁਸੀਂ ਪ੍ਰੈਸ ਵਾਲੇ, ਤੁਹਾਡੀ ਕਾਕਾ ਜੀ ਮੈਂ ਬੇਨਤੀ ਕਰਦਾ ਤੁਹਾਡੇ ਤੇ ਯਾਰ ਜਿਹੜਾ ਸੋਸ਼ਲ ਮੀਡੀਆ ਆ, ਲੜਕੀਆਂ ਤੱਕ ਉੱਥੇ 13 ਮਹੀਨੇ ਰਹੀਆਂ, ਕੁਆਰੀਆਂ ਲੜਕੀਆਂ, ਨੌਜਵਾਨ ਲੜਕੀਆਂ ਜਿਹੜੀਆਂ ਮੋਰਚੇ 'ਚ ਰਹੀਆਂ, ਤੁਸੀਂ ਸਾਰੇ ਰਹੇ, ਤੁਹਾਡੀ ਬਦੌਲਤ ਹੀ ਦੁਨੀਆ ਦੇ ਲੋਕ ਉਸ ਮੋਰਚੇ ਦੇ ਨਾਲ ਆ ਕੇ ਜੁੜੇ, ਭਾਰਤ ਦੇ ਪੂਰੇ ਲੋਕ ਜੁੜੇ, ਤਾਂ ਹੀ ਮੋਦੀ ਦੀ ਧੌਣ 'ਚੋਂ ਕਿੱਲਾ ਕੱਢਿਆ ਸੀ। ਮੈਂ ਜਿਹੜੀਆਂ ਜਥੇਬੰਦੀਆਂ ਜਿਹੜੇ ਅੱਜ ਆ ਗੱਲ ਕਰਦੇ ਨੇ, ਅੱਜ ਫਿਰ ਆ ਰਿਹਾ ਨਾ ਪੰਥ ਦੀ ਗੱਲ ਕਰ ਰਿਹਾ ਨਾ, ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਅੱਜ ਬਾਦਲ ਨੂੰ ਫਿਰ ਅੱਗੇ ਲਿਆਉਣ ਦੀਆਂ ਵਿਉਂਤਾਂ ਬਣਾ ਰਹੇ ਨੇ। ਪਿੰਡਾਂ ਦੇ ਵਿੱਚ ਜਿਹੜੇ ਉਹਨਾਂ ਦੇ ਦੁੰਬ ਛੱਲੇ ਜਿਹੜੇ ਬੋਲਦੇ ਨੇ, ਉਹਨਾਂ ਦੇ ਤਲੇ ਚੱਟ ਅੱਜ ਫਿਰ ਬਾਦਲ ਨੂੰ ਕਹਿੰਦੇ ਨੇ ਜਾਂ ਉਹਨੇ ਤੋਂ ਤੇ ਅੱਜ ਹੀ ਤੁਸੀਂ ਬਾਦਲ ਦੇ ਸਵਾਲ ਕਰਦੇ ਹੋ, ਤੁਸੀਂ ਮਨੁੱਖੀ ਅਧਿਕਾਰ ਸੰਗਠਨ ਦੇ ਸਵਾਲ ਕਿਉਂ ਨਹੀਂ ਕਰਦੇ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਮੇਰਾ ਕਹਿਣ ਤੋਂ ਭਾਵ ਆ ਵੀ ਜਿਨ੍ਹਾਂ ਨੇ ਗੁਰੂ ਸਾਹਿਬਾਂ ਨੂੰ ਯਾਰ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਆਪਾਂ ਉਹਨਾਂ ਤੋਂ ਇਨਸਾਫ ਭਾਲਦੇ ਹਾਂ, ਕਿਵੇਂ ਇਨਸਾਫ ਦੇਣਗੇ? ਇੱਥੇ ਕੌਮ ਨੂੰ ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਹੈਗੀ ਨਾ, ਅੱਜ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਾਂ ਦਿੱਲੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਸੈਂਟਰ ਦੇ ਵਿੱਚ ਗੱਲ ਕੀਤੀ ਜਾਵੇ ਬੀਜੇਪੀ ਦੀ ਸਰਕਾਰ ਆ, ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਨਾ। ਦੇਖੋ ਮੇਰੀ ਗੱਲ ਸੁਣੋ, ਦਿੱਲੀ ਤਖਤ ਤੇ ਬੈਠਾ, ਚਾਹੇ ਉੱਥੇ ਔਰੰਗਾ ਬੈਠਾ, ਚਾਹੇ ਉੱਥੇ ਅੰਗਰੇਜ਼ ਆ ਕੇ ਬੈਠੇ ਨੇ, ਚਾਹੇ ਉੱਥੇ ਆ ਕੇ ਦਿੱਲੀ ਤਖਤ ਦੇ ਉੱਤੇ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਬੈਠੀ ਆ, ਜਾਂ ਉੱਥੇ ਮੋਦੀ ਬੈਠਾ, ਕੋਈ ਵੀ ਬੈਠਾ, ਕੀ ਤੁਸੀਂ ਭਗਵੰਤ ਮਾਨ ਹੋਰਾਂ ਨੂੰ ਇਹ ਸਮਝਦੇ ਹੋ ਵੀ ਇਹ ਉਹਨਾਂ ਦੇ ਕਹਤੇ ਨਹੀਂ ਚੱਲਦੇ? ਦਿੱਲੀ ਤਖਤ ਤੇ ਬੈਠੇ ਲੋਕਾਂ ਨੇ ਅੱਜ ਤੱਕ ਘੱਟ ਗਿਣਤੀਆਂ ਨਾਲ, ਖਾਸ ਕਰਕੇ ਪੰਜਾਬ ਦੇ ਨਾਲ, ਉਹਨਾਂ ਨੇ ਜਿਹੜਾ ਸਾਡਾ ਇਤਿਹਾਸ ਵਿਗਾੜਿਆ, ਇਸੇ ਕਰਕੇ ਵਿਗਾੜਿਆ ਵੀ ਇਹ ਜਿਹੜਾ ਪੰਜਾਬ ਦੇ ਲੋਕ ਨੇ ਆਪਣਾ ਇਤਿਹਾਸ ਪੜ੍ਹ ਕੇ ਪੀੜ੍ਹੀ ਦਰ ਪੀੜ੍ਹੀ ਇਹਨਾਂ ਦੇ ਬੱਚੇ ਪੜ੍ਹ ਕੇ ਹੁਣ ਤੱਕ ਇਹ ਲੜਾਈਆਂ ਲੜਦੇ ਆ ਤੇ ਅੱਗੇ ਵੀ ਲੜਨਗੇ, ਜਿਸ ਕਰਕੇ ਸਾਡੇ ਇਤਿਹਾਸ ਨੂੰ ਖਤਮ ਕੀਤਾ। ਫਿਰ ਆਊ ਕੌਣ ਪੰਜਾਬ ਦੇ ਵਿੱਚ? 2024 ਵੀ ਆ ਰਿਹਾ, ਆਊ ਕੌਣ ਪੰਜਾਬ ਦੇ ਵਿੱਚ? ਕਿਉਂਕਿ ਪੰਜਾਬ ਨੇ ਤਿੰਨੇ ਪਾਰਟੀਆਂ ਦੇਖ ਲਈਆਂ, ਕਾਂਗਰਸ ਦੇਖ ਲਈ, ਅਕਾਲੀ ਦੇਖ ਲਏ, ਆਮ ਆਦਮੀ ਪਾਰਟੀ ਦੇਖ ਲਈ, ਬੀਜੇਪੀ ਸੈਂਟਰ ਦੇ ਵਿੱਚ ਦੇਖ ਲਈ ਆ ਪੰਜਾਬ ਦੇ ਲੋਕਾਂ ਨੇ। ਫਿਰ ਚਾਹੁੰਦੇ ਕਿਹਨੂੰ ਵੀ ਕਿਹੜਾ ਬੰਦਾ ਆ ਸਕਦਾ ਇੱਥੇ, ਕਿਹੜਾ ਸੱਚਾ ਸੁੱਚਾ ਹੈਗਾ? ਕਿਸਾਨ ਆਗੂ ਸੀ, ਉਹ ਉੱਥੋਂ ਉੱਠ ਕੇ ਆ ਗਏ ਆ ਦਿੱਲੀ ਦੇ ਵਿੱਚੋਂ। ਜਦੋਂ ਉੱਥੇ ਮੀਟਿੰਗਾਂ ਚੱਲਦੀਆਂ ਸੀ ਨਾ, ਤੇ ਉੱਥੇ ਵੀ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਸਾਨੂੰ ਇੱਕ ਇੰਪ੍ਰੈਸ਼ਰ ਗਰੁੱਪ, ਜਿਹੜੀ ਤੁਸੀਂ ਕਿਹਾ ਵੀ ਕੌਣ ਆਏਗਾ, ਇਹ ਲੋਕਾਂ ਨੇ ਵੇਖਣਾ। ਪਰ ਸਾਡੀ ਇਹ ਸੋਚ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਾਡੀ ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਗੈਰ ਰਾਜਨੀਤਿਕ ਨੇ, ਸਾਡੀ ਇਹ ਸੋਚ ਹੈ ਕਿ ਅਸੀਂ ਇੰਪ੍ਰੈਸ਼ਰ ਗਰੁੱਪ ਬਣਾ ਕੇ ਰੱਖਣਾ। ਅਸੀਂ ਜਿਹੜੇ ਗਰੁੱਪ ਦੀ ਤੁਸੀਂ ਗੱਲ ਕਰਦੇ ਹੋ, ਜੂਝਦਾ ਪੰਜਾਬ ਬਣਿਆ ਸੀਗਾ, ਉਹ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਇੱਕ ਜਥੇਬੰਦੀ ਤਿਆਰ ਕੀਤੀ ਗਈ ਸੀ, ਜੂਝਦਾ ਪੰਜਾਬ, ਕਿ ਸਾਡਾ ਪ੍ਰੈਸ਼ਰ ਗਰੁੱਪ ਆ, ਜਿਸ ਦੇ ਵਿੱਚ ਮਤੋਜ਼ ਮਾਨ, ਬੱਬੂ ਮਾਨ ਜਿਹੜੇ ਕਿ ਵੱਡੇ ਦਿੱਗਜ ਕਲਾਕਾਰ ਸੀ, ਉਹ ਵੀ ਸ਼ਾਮਲ ਸੀ। ਮੈਂ ਆਪਣੀ ਗੱਲ ਕਰਦਾ, ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਬਹੁਤ ਲੋਕ ਰਹਿੰਦੇ ਨੇ, ਬਹੁਤ ਜਥੇਬੰਦੀਆਂ ਨੇ। ਸਾਡਾ ਇੱਕ ਤੁਹਾਡੇ ਨਾਲ ਵਾਅਦਾ, ਮੈਂ ਅੱਜ ਬੋਲ ਰਿਹਾ, ਜੇ ਤਾਂ ਬਲਦੇਵ ਸਿੰਘ ਸਰਸਾ ਜਾਂ ਜਗਜੀਤ ਸਿੰਘ ਡੱਲੇਵਾਲ ਅਸੀਂ ਇਲੈਕਸ਼ਨਾਂ ਚਾਹਾਂਗੇ ਤੇ ਫਿਰ ਤੇ ਸਾਡੇ ਨਾਲ ਗੱਲ ਕਰਿਓ। ਅਸੀਂ ਚਾਹੁੰਦੇ ਹਾਂ ਕਿ ਇੰਪ੍ਰੈਸ਼ਰ ਗਰੁੱਪ ਰੱਖਣਾ ਚਾਹੀਦਾ। ਜਿੰਨਾ ਚਿਰ ਅਸੀਂ ਉੱਥੇ ਗੱਲ ਕਹਿੰਦੇ ਸਾਂ ਕਿ ਮਿਸ਼ਨ ਪੰਜਾਬ ਨਾ ਬਣਾਓ, ਮਿਸ਼ਨ ਯੂਪੀ ਬਣਾਓ, ਯੂਪੀ ਚੱਲੋ। ਜੇ 2022 ਦੇ ਵਿੱਚ ਤੁਸੀਂ ਯੂਪੀ ਦੇ ਵਿੱਚ ਬੀਜੇਪੀ ਨੂੰ ਹਰਾ ਦਿੰਦੇ ਹੋ, ਤੇ ਜਿਹੜੀਆਂ 2024 ਦੀਆਂ ਇਲੈਕਸ਼ਨ ਹੈ, ਜੇ ਕਿਸੇ ਨੇ ਇਲੈਕਸ਼ਨ ਲੜਨੀ ਹੋਵੇਗੀ ਤੇ ਉਸ ਟਾਈਮ ਤੇ ਪਾਰਲੀਮੈਂਟ ਦੇ ਵਿੱਚ ਲਿਆਓ। ਪਰ ਉਸ ਟਾਈਮ ਤੇ ਸਾਡੀ ਗੱਲ ਨਹੀਂ ਮੰਨੀ, ਤੇ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਤੇ ਫਿਰ ਉਹਨਾਂ ਦਾ ਹਾਲ ਕੀ ਹੋਇਆ? ਲੋਕਾਂ ਨੇ ਹੁਣ ਬਣਾ ਲਓ ਮਿਸ਼ਨ ਯੂਪੀ, ਹੁਣ ਬਣਾ ਲਓ। ਹੁਣ ਕਿਉਂ ਜਿਹੜੇ ਹੁਣ ਤਾਂ ਅਸੀਂ ਤਾਂ ਵੇਖੋ ਜਿਹੜੀ ਗੱਲ ਆ ਨਾ, ਹੁਣ ਤਾਂ ਇਲੈਕਸ਼ਨ ਦੀ ਨਹੀਂ, ਅਸੀਂ ਤਾਂ ਲੜਾਈ ਲੜ ਰਹੇ ਯਾਰ।
ਅਸੀਂ ਤਾਂ ਫਿਰ ਦਿੱਲੀ ਨੂੰ ਜੇ ਰਹਿੰਦੀਆਂ ਮੰਗਾਂ ਨੇ, ਜੇ ਮੰਗਾਂ ਉਸ ਟਾਈਮ ਤੇ ਧੋਖਾ ਆ ਤੇ ਦਿੱਲੀ ਨੂੰ ਫਿਰ ਦਿੱਲੀ ਕੁਝ ਤਾਂ ਬਿਗਲ ਵਜਾਤਾ ਨਾ। ਤੁਹਾਡੇ ਯਾਦ ਆ ਜਦੋਂ ਪ੍ਰਵਿੰਦਰ ਸਿੰਘ ਝੋਟੇ ਵਾਲਾ ਮਸਲਾ ਉੱਠਿਆ ਸੀ, ਤੁਹਾਨੂੰ ਨੌਜਵਾਨਾਂ ਨੇ ਸਵਾਲ ਕਰੇ ਸੀ ਕਿ ਸਾਡੇ ਤੇ ਪਰਚੇ ਨੇ ਦਿੱਲੀ ਵਾਲੇ, ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ ਕਿਸਾਨ ਆਗੂਆਂ ਨੇ, ਤੁਹਾਡੇ ਤੇ ਸਵਾਲ ਤੁਹਾਡੇ ਨਾਲ ਖੜ ਕੇ ਜਿਹੜੀ ਕਿ ਇੱਕ ਬਹਿਸਬਾਜ਼ੀ ਹੋਈ ਸੀ ਨੌਜਵਾਨਾਂ ਦੀ, ਪੰਜਾਬੀ ਲੋਕ ਚੈਨਲ ਤੇ ਹੋਈ ਆ ਉਹ ਗੱਲ। ਮੁੰਡੇ ਨੂੰ, ਉਸ ਲੜਕੇ ਨੂੰ ਫੋਨ ਕਰਦਾ ਰਿਹਾ, ਅੱਜ ਪੁੱਛ ਲਓ ਉਹਨੂੰ ਫੋਨ ਕੀਤੇ ਕਿ ਨਹੀਂ ਕੀਤੇ। ਅੱਗੇ ਗਾਂ ਵਕੀਲ ਦੇ ਨਾਲ ਵੀ ਗੱਲ ਕਰਾਈ। ਹੁਣ ਜਿਹੜੇ ਕੇਸ ਦਾ ਸਾਨੂੰ ਪਤਾ ਲੱਗੂਗਾ ਅਸੀਂ ਉਹ ਕਰਾਂਗੇ ਨਾ। ਜਿਹੜਾ ਉਹ ਨੌਜਵਾਨ ਮੇਰੇ ਕੋਲ ਆਇਆ ਸੀ, ਮੇਰੇ ਕੋਲ ਅੱਜ ਵੀ ਫੋਨ ਹੈ, ਉਹਨੂੰ ਪੁੱਛ ਲਓ ਵੀ ਤੈਨੂੰ ਸਰਸੇ ਨੇ ਫੋਨ ਕੀਤੇ ਕਿ ਨਹੀਂ ਕੀਤੇ, ਤੈਨੂੰ ਵਕੀਲ ਨੂੰ ਅੱਗੇ ਮਿਲਾਇਆ ਕਿ ਨਹੀਂ ਮਿਲਾਇਆ। ਅਸੀਂ ਤਾਂ ਜਿਹੜੀ ਲੜਾਈ ਆ, ਤੁਸੀਂ ਇਹ ਦੱਸੋ ਬਲਦੇਵ ਸਿੰਘ ਸਰਸੇ ਤੇ ਸਵਾਲ ਕਰੋ, ਜੋ ਮਰਜ਼ੀ ਕਰੋ, ਰੱਜ ਰਲ ਕੇ ਕਰੋ, ਜਵਾਬ ਦੇਵਾਂਗਾ, ਦਲੀਲ ਨਾਲ ਜਵਾਬ ਦੇਵਾਂਗਾ। ਔਰ ਜੀਵਨ ਜਿਹੜਾ ਹੁਣ ਤੱਕ ਦਾ ਜਿਹੜਾ ਸੰਘਰਸ਼ ਹੈ ਉਹ ਇੱਕ ਖੁੱਲ੍ਹੀ ਕਿਤਾਬ ਹੈ। ਅੱਜ ਤੱਕ ਨਾ ਬਾਦਲਾਂ ਤੋਂ ਡਰੇ ਆ, ਨਾ ਕਾਂਗਰਸ ਤੋਂ ਡਰੇ ਆ, ਨਾ ਆਪ ਤੋਂ ਡਰ ਰਹੇ ਆ, ਨਾ ਬੀਜੇਪੀ ਤੋਂ ਡਰੇ ਆ, ਨਾ ਹਰਿਆਣੇ 'ਚ ਰਹਿ ਕੇ ਨਾ ਉੱਥੋਂ ਡਰੇ ਆ। ਅੱਜ ਤੱਕ ਕੌਮ ਦੀ ਲੜਾਈ ਜ਼ੁਲਮ ਦੇ ਖਿਲਾਫ ਲੜਦੇ ਆਏ ਆ ਤੇ ਅੱਗੇ ਰਹਿੰਦੀ ਜ਼ਿੰਦਗੀ ਲੜਦੇ ਰਹਾਂਗੇ। ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਜਿਹੜੀ ਕਿ ਗੱਲਬਾਤ ਸੀ ਕਿਸਾਨ ਆਗੂ ਬਲਦੇਵ ਸਿੰਘ ਸਰਸਾ ਦੇ ਨਾਲ ਕਰ ਰਹੇ ਸੀ। ਅੱਜ ਕਿਸਾਨ ਜੁੜੇ ਹੋਏ ਨੇ ਇੱਥੇ, ਤਾਂ ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਅਸੀਂ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਇੰਡੋਜ਼ ਟੀਵੀ ਤੇ। ਤਾਂ ਤੁਸੀਂ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਅਜਿਹਾ ਜਿਹੜਾ ਕਿ ਅੱਜ ਸਾਹਮਣੇ ਆਵੇਗਾ, ਕਿਉਂਕਿ ਕਿਸਾਨ ਆਗੂ ਅੱਜ ਫੇਰ ਗੱਲ ਕਰ ਰਹੇ ਨੇ ਕਿ ਦਿੱਲੀ ਵੱਲ ਕੂਚ ਕਰਨਾ। ਪਰ ਇੱਥੇ ਸਵਾਲ ਇਹ ਖੜੇ ਹੁੰਦੇ ਨੇ ਕਿ ਜਿਹੜੇ ਨੌਜਵਾਨ ਪਹਿਲਾਂ ਦਿੱਲੀ ਵੱਲ ਗਏ ਸੀ ਉਹਨਾਂ ਦੇ ਜਿਹੜੇ ਪਰਚੇ ਨੇ ਉਹ ਹਲੇ ਪੈਂਡਿੰਗ ਪਏ ਨੇ। ਕੀ ਮਾਵਾਂ ਆਪਣੇ ਪੁੱਤਾਂ ਨੂੰ ਫੇਰ ਦੁਬਾਰਾ ਦਿੱਲੀ ਵੱਲ ਕੂਚ ਕਰਨ ਦੇਣਗੀਆਂ? ਕੀ ਉਹ ਬਾਪ ਜਿਹੜੇ ਆਪਣੇ ਪੁੱਤਾਂ ਦੀ ਪੈਰਵਾਈ ਕਰਦੇ ਰਹੇ ਦੁਬਾਰਾ ਫੇਰ ਆਪਣੇ ਸੰਦ ਸੰਜੀੜੇ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਭੇਜਣਗੇ? ਇਹ ਸਵਾਲ ਨੇ ਜਿਹੜੇ ਇਹ ਹਮੇਸ਼ਾ ਇਹਨਾਂ ਕਿਸਾਨ ਆਗੂਆਂ ਤੇ ਖੜੇ ਹੁੰਦੇ ਰਹਿਣੇ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਇੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ, ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ, ਉਹ ਤੇ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਇਹ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬੈਠਾਂ ਲੈਂਦੇ ਰਹੇ, ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ। ਕਿ ਮੈਂ ਉੱਥੇ ਉਦੋਂ ਇਹ ਸਵਾਲ ਤਾਂ ਰਹਿਣੇ ਹੀ ਆ, ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ, ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਹੋਣਾ ਤੁਹਾਡੇ ਯਾਦ ਹੋਣਾ ਕਿ ਉੱਥੇ ਮੈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਤੁਹਾਡੇ ਯਾਰ ਸਾਹਮਣੇ? ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ, 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ। ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ, ਇੱਥੇ ਸਮਝਦੇ, ਸਾਡਾ ਇਤਿਹਾਸ ਪੜ੍ਹ ਲਓ। ਤਾਂ ਬਲਦੇਵ ਸਿੰਘ ਸਿਰਸਾ ਮੌਜੂਦ ਨੇ, ਕਿਸਾਨ ਆਗੂ ਨੇ। ਸਿਰਸਾ ਸਾਹਿਬ, ਅੱਜ ਫੇਰ ਇੱਥੇ ਪਹੁੰਚੇ ਹੋ, ਇੱਕ ਵੱਡਾ ਜਿਹੜਾ ਕਿ ਇਕੱਠ ਰੱਖਿਆ ਗਿਆ ਜੰਡਿਆਲੇ ਗੁਰੂ ਤੋਂ ਬਾਅਦ ਜਿਹੜੀ ਇਹ ਰੈਲੀ ਹੋ ਰਹੀ ਆ, ਕੀ ਲੱਗਦਾ ਵੀ ਸਫਲਤਾ ਮਿਲੂਗੀ? ਇਸ ਤੋਂ ਬਾਅਦ ਦਿੱਲੀ ਚੱਲੋ ਦਾ ਨਾਅਰਾ ਵੀ ਦੇ ਦਿੱਤਾ ਗਿਆ। ਬਿਲਕੁਲ, ਅੱਜ ਤੱਕ ਖਾਲਸਾ ਪੰਥ ਕਦੇ ਹਾਰਿਆ ਨਹੀਂ। ਪੰਜਾਬ ਉਹ ਸੂਬਾ ਹੈ ਜਿਸ ਪੰਜਾਬ ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ, ਮਹਿਮੂਦ ਗਜ਼ਨਵੀ ਵਰਗੇ ਇੱਥੇ ਹਮਲਾਵਰ ਹੋ ਕੇ ਆਉਂਦੇ ਸੀ ਭਾਰਤ ਵਿੱਚ, ਤੇ ਪੰਜਾਬ ਅੱਗੋਂ ਜਿਹੜਾ ਸੀ ਉਹਨਾਂ ਦੀ ਹਿੱਕ ਦੇ ਵਿੱਚ ਵੱਜਦਾ ਸੀ। ਤੇ ਜਦੋਂ ਭਾਰਤ ਦੇ ਵਿੱਚੋਂ ਇੱਥੇ ਬਹੁਤ ਕੁਛ ਇੱਥੋਂ ਲੁੱਟ-ਪੁੱਟ ਕਰਕੇ, ਮੰਦਰਾਂ ਦੀਆਂ ਮੂਰਤੀਆਂ ਤੋੜ ਕੇ, ਸੋਨੇ ਹੀਰੇ ਜਵਾਹਰਤ ਜਿਹੜੀਆਂ ਮੂਰਤੀਆਂ ਤੋੜ ਕੇ ਇੱਥੋਂ ਦੀਆਂ ਭਾਰਤ ਦੀਆਂ ਜਿਹੜੀਆਂ ਸੀ ਬਹੂ ਬੇਟੀਆਂ ਨੂੰ ਲੈ ਕੇ ਜਾਂਦਾ ਸੀ, ਤੇ ਪੰਜਾਬ ਦੇ ਲੋਕ ਉਹਨਾਂ ਨੂੰ ਛਡਾ ਕੇ ਬਾ ਇੱਜ਼ਤ ਘਰੋਂ ਘਰੀ ਪਹੁੰਚਾਉਂਦੇ ਸੀ। ਉਸ ਤੋਂ ਬਾਅਦ ਅੰਗਰੇਜ਼ ਆਏ, ਅੰਗਰੇਜ਼ ਵੀ ਭਾਰਤ ਤੇ 200 ਸਾਲ ਰਾਜ ਕਰਕੇ, ਲੇਕਿਨ ਪੰਜਾਬ 'ਚ 100 ਸਾਲ ਰਾਜ ਕੀਤਾ। ਉਹ ਵੀ ਸਾਡੇ ਜਿਹੜੇ ਗਦਾਰ ਸੀ, ਗਦਾਰਾਂ ਦੇ ਕਾਰਨ ਜਿਹੜਾ ਸੀ ਉਹ ਰਾਜ ਹੋਇਆ। ਲੇਕਿਨ ਪੰਜਾਬ ਨੇ ਅੰਗਰੇਜ਼ਾਂ ਨੂੰ ਵੀ ਆਨ ਪਾਈ। ਤੇ ਉਸ ਤੋਂ ਬਾਅਦ ਦਿੱਲੀ ਤਖਤ ਤੇ ਬੈਠੇ ਸਮੇਂ-ਸਮੇਂ ਦੇ ਹੁਕਮਰਾਨਾਂ ਨੇ
ਚਾਹੇ ਉਹ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਹੋਵੇ ਜਾਂ ਇੱਥੇ ਮੋਦੀ ਵਰਗੇ ਜਿਹੜੇ ਨੇ ਉਹ ਜ਼ਾਲਮ ਹੋਣ, ਉਹਨਾਂ ਦੇ ਨਾਲ ਵੀ ਜਦੋਂ ਉਹਨਾਂ ਨੇ ਇੱਥੇ ਪੰਜਾਬ ਦੇਸ਼ ਦੇ ਲੋਕਾਂ ਦੇ ਨਾਲ ਜਿਹੜਾ ਸੀ ਉਹ ਜ਼ਿਆਦਤੀਆਂ ਕੀਤੀਆਂ, ਕਾਲੇ ਕਾਨੂੰਨ ਬਣਾਏ, ਤੇ ਉਸ ਟਾਈਮ ਦੇ ਉੱਤੇ ਵੀ ਪੰਜਾਬ ਦੇ ਲੋਕ ਪੰਜਾਬ ਤੋਂ ਉੱਠੇ ਤੇ ਪੂਰੇ ਦੇਸ਼ ਦੇ ਲੋਕਾਂ ਨੂੰ ਆਪਣੇ ਕਲਾਹ ਵਿੱਚ ਲੈ ਕੇ ਤੇ ਟੱਕਰ ਦਿੱਤੀ ਤੇ ਉਹ 3 ਕਾਲੇ ਕਾਨੂੰਨ ਰੱਦ ਕਰਾਏ। ਪਰ ਅਫਸੋਸ ਕਿ ਉਸ ਟਾਈਮ ਤੇ ਸਾਡੇ ਵਿੱਚੋਂ ਕੁਝ ਸੱਜਣ, ਕਿਉਂਕਿ ਸਾਡੇ ਤੇ ਸਵਾਲ ਹੁੰਦੇ ਨੇ, ਲੋਕ ਵੀ ਸਾਡੇ ਤੇ ਕਰਦੇ ਨੇ, ਪ੍ਰੈਸ ਵਾਲੇ ਵੀ ਕਰਦੇ ਆ, ਤੇ ਇਸ ਕਰਕੇ ਕੁਝ ਸੱਜਣ ਜਿਹੜੇ ਉਸ ਟਾਈਮ ਦੇ ਉੱਤੇ ਇਲੈਕਸ਼ਨਾਂ ਕਰਕੇ ਭੱਜ ਆਏ ਉੱਥੋਂ, ਤੇ ਉਸ ਦੇ ਕਾਰਨ ਅੱਜ ਸਾਨੂੰ ਇਹ ਦੁਬਾਰਾ ਜਿਹੜਾ ਉਹ ਦਿੱਲੀ ਦੀ ਤਿਆਰੀ ਜਿਹੜੀ ਆ ਇਹ ਕੀਤੀ ਜਾ ਰਹੀ ਹੈ। ਕਿੰਨੀਆਂ ਜਥੇਬੰਦੀਆਂ ਦਾ ਜੋ ਇਕੱਠ ਹੈ ਇੱਥੇ, ਕਿਹਾ ਜਾ ਰਿਹਾ ਕਿ 18 ਜਥੇਬੰਦੀਆਂ ਨੇ, ਉੱਤਰੀ ਭਾਰਤ ਦੀਆਂ ਵੀ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਸ਼ਾਮਲ ਹੋਣ ਦੀ ਪੂਰੀ ਖਿੱਚੋਤਾਣ ਦੇ ਵਿੱਚ ਨੇ। ਦੁਬਾਰਾ ਦਿੱਲੀ ਦੇ ਵਿੱਚ ਜਿਹੜਾ ਮੋਰਚਾ ਉਹ ਲੱਗੇਗਾ, ਪਰ ਦਿੱਲੀ ਦੇ ਵਿੱਚ ਕੀ ਲੱਗਦਾ ਵੀ ਇਸ ਵਾਰ ਉਨੇ ਵੱਡੇ ਪੱਧਰ ਤੇ ਇਕੱਠ ਹੋਏਗਾ ਜੋ ਪਹਿਲਾਂ ਹੋਇਆ ਸੀਗਾ? ਦੇਖੋ, ਜਿਹੜੇ ਇਕੱਠ ਨੇ ਇਹ ਤਾਂ ਤੁਹਾਨੂੰ ਪਤਾ ਲੱਗੇਗਾ। ਤੁਸੀਂ ਅੱਜ ਦੇ ਇਕੱਠ ਤੇ ਵੇਖ ਲਓ, ਗੁਰੂ ਕੇ ਜੰਡਿਆਲੇ ਤੁਸੀਂ ਇਕੱਠ ਵੇਖਿਆ ਲੱਖਾਂ ਦੀ ਗਿਣਤੀ 'ਚ, ਅੱਜ ਤੁਸੀਂ ਵੇਖ ਲੈਣਾ ਕਿ ਉਦੋਂ ਵੀ ਵੱਡਾ ਇਕੱਠ। ਜਿਹੜੀਆਂ ਅੱਜ ਜਿਹੜਾ ਸਾਡੀਆਂ 2 ਫੋਰਮਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ, ਜਿਹੜਾ ਗੈਰ ਰਾਜਨੀਤਿਕ SKM ਆ, ਉਹ ਸਾਡੀਆਂ ਸਾਰੀਆਂ ਜਥੇਬੰਦੀਆਂ ਤੇ ਸਾਡੇ ਨਾਲ ਉੱਤਰੀ ਭਾਰਤ ਦੀਆਂ 18 ਕਿਸਾਨ ਜਥੇਬੰਦੀਆਂ, ਜਿਹਦੇ ਵਿੱਚ ਪੰਨੂ ਪੰਧੇਰ ਤੇ ਸਰਦਾਰ ਸਰਜੀਤ ਸਿੰਘ ਜਿਹੜਾ ਹੈਗਾ ਫੂਲ, ਇਹ ਵਿੱਚ ਜਿਹੜੀਆਂ ਨੇ ਸਾਰੀਆਂ ਨਾਲ ਇਹ ਰਲੀਆਂ ਨੇ। ਬਾਕੀ ਵੇਖੋ ਹੁਣ ਉਹਨਾਂ ਦੀ ਮਰਜ਼ੀ ਆ। ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਸਾਰਿਆਂ ਦੇ ਜ਼ੋਰ ਲੱਗ ਰਿਹਾ, ਉਹ ਕੀ ਕਰਦੇ ਨੇ ਕੀ ਨਹੀਂ, ਉਹਦੇ ਬਾਰੇ ਵੀ ਅਸੀਂ ਇੱਕ ਕਮੇਟੀ ਬਣਾਉਣ ਜਾ ਰਹੇ ਹਾਂ ਤੇ ਉਹਦੇ ਵਿੱਚ ਵੀ ਕਮੇਟੀ ਬਣਾਈ ਜਾਏਗੀ ਤੇ ਅਸੀਂ ਤੇ ਇਹ ਗੱਲ ਕਵਾਂਗੇ। ਪਰ ਇੱਕ ਗੱਲ ਜ਼ਰੂਰ ਦੇਖੀ ਜਾਏਗੀ ਕਿ ਜਿਨ੍ਹਾਂ ਲੋਕਾਂ ਨੇ ਪਿਛਲੇ ਸਮੇਂ ਦੇ ਵਿੱਚ ਉਸ ਚੱਲਦੇ ਅੰਦੋਲਨ ਦੇ ਵਿੱਚ ਸਰਕਾਰ ਦੇ ਨਾਲ ਮਿਲੀ ਭੁਗਤ ਕਰਕੇ ਤੇ ਜਿਹੜੇ ਡੈਂਟ ਪਾਏ ਨੇ ਨਾ ਮੋਰਚੇ ਨੂੰ, ਉਹ ਦੁਬਾਰਾ ਉਹਨਾਂ ਤੋਂ ਸੁਚੇਤ ਰਿਹਾ ਜਾਵੇਗਾ। ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ, ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤਾਂ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਉਹ ਤਾਂ ਆਪ ਬੋਲ ਗਏ ਨੇ ਸਾਰੇ। ਜਿਨ੍ਹਾਂ ਨੇ ਰਾਜਨੀਤਿਕ ਪਾਰਟੀ ਬਣਾਈ ਉਹਨੇ ਵੀ ਕਹਿਤਾ ਮੇਰੇ ਨਾਲ ਧੋਖਾ ਕੀਤਾ ਗਿਆ, ਸਾਰਾ ਕੀਤਾ, ਉਹਨੇ ਤਾਂ ਆਪ ਬੋਲਤਾ। 26 ਜਨਵਰੀ ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਇਹ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬਾਈਟਾਂ ਲੈਂਦੇ ਰਹੇ ਜੀ। ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ, ਮੈਂ ਨੌਜਵਾਨਾਂ ਦੇ ਹੱਕ 'ਚ ਬੋਲਿਆ। ਔਰ ਸਾਰਿਆਂ ਨੇ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਅਸੀਂ ਮੋਰਚਾ ਜਿਹੜਾ ਹੈ ਉਹ ਸਮੁੱਚੇ ਤੌਰ ਦੇ ਉੱਤੇ ਇੱਥੇ ਲੜਨ ਵਾਸਤੇ ਆਏ। ਇੱਥੇ ਕਿਸੇ ਇੱਕ ਜਥੇਬੰਦੀ ਦਾ ਨਹੀਂ, ਨੌਜਵਾਨ ਸਾਡੇ ਸੀ, ਨੌਜਵਾਨਾਂ ਨੇ ਸਾਡੇ ਅੱਗੇ ਹੋ ਕੇ ਲੜਾਈ ਆ। ਅੱਜ ਵੀ ਹੁਣ ਨੌਜਵਾਨ ਸਾਡੇ ਨਾਲ ਨੇ। ਇਹ ਗੱਲ ਮੈਂ ਤਾਂ ਉਦੋਂ ਵੀ ਸੀ ਤੇ ਅੱਜ ਵੀ ਆ, ਉਸੇ ਗੱਲ ਤੇ। ਉਦੋਂ ਤੁਸੀਂ ਮੇਰੇ ਤੇ ਸਵਾਲ ਨਹੀਂ ਕਰਦੇ ਰਹੇ ਕਿ ਮੈਂ ਉੱਥੇ ਉਦੋਂ। ਇਹ ਸਵਾਲ ਤਾਂ ਰਹਿਣਾ ਹੀ ਆ, ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ ਵੀ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ, ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਤੁਹਾਡੇ ਯਾਦ ਹੋਣਾ ਕਿ ਉੱਥੇ ਮੈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੇ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਮੈਂ ਉਹ ਬੰਦਾ, ਮੈਂ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਉੱਥੇ ਤੁਹਾਡੇ ਯਾਰ ਸਾਹਮਣੇ। ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੇ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ, 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਦੇਖੋ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ ਹਾਂ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ। ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ। ਇੱਥੇ ਸਮੇਂ ਦੇ ਤੁਹਾਡਾ ਇਤਿਹਾਸ ਪੜ੍ਹ ਲਓ, ਗੁਰੂ ਕਾਲ ਸਮੇਂ ਦੇ ਵਿੱਚ ਵੀ ਬਹੁਤ ਕੁਝ ਹੁੰਦਾ ਰਿਹਾ। ਜਿਹੜੇ ਅੱਜ ਜਿਹੜੀ ਲੜਾਈ ਆ ਉਹ ਸਾਡੀ ਪੂਰੇ ਦੇਸ਼ ਦੇ ਲੋਕਾਂ ਦੀ ਲੜਾਈ ਆ। ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਦੀ ਜਿੱਥੇ ਲੜਾਈ ਆ, ਉੱਥੇ ਸਾਡੇ ਇਤਿਹਾਸ ਦੀ ਲੜਾਈ ਆ। ਤੁਸੀਂ ਮੈਨੂੰ ਇਹ ਦੱਸੋ ਵੀ ਅੱਜ ਸਾਡਾ ਇਤਿਹਾਸ ਆ ਜਿਹੜਾ ਪੰਜਾਬ ਦਾ, ਉਹਨੂੰ ਪੰਜਾਬ ਦੇ ਇਤਿਹਾਸ ਨੂੰ ਕੌਣ ਵਿਗਾੜ ਰਿਹਾ? ਕੌਣ ਵਿਗਾੜ ਰਿਹਾ? ਇਹ ਵੇਖਣਾ ਪਵੇਗਾ। ਅੱਜ ਪੰਜਾਬ ਦੇ ਸਕੂਲਾਂ ਵਿੱਚ ਸਿੱਖ ਇਤਿਹਾਸ ਨੂੰ, ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਯਾਰ ਕਿਤਾਬਾਂ ਲਿਖੀਆਂ ਜਾ ਰਹੀਆਂ ਨੇ। ਪੰਜਾਬ ਸਿੱਖ ਕੌਮ ਦਾ ਜਿਹੜਾ ਹੈ ਉਹ ਧੁਰਾ ਹੈ। ਪੰਜਾਬ ਸਕੂਲ ਸਿੱਖਿਆ ਵਿਭਾਗ ਸਾਡਾ ਇਹ ਜਿਹੜਾ ਵਿਦਿਅਕ ਅਦਾਰਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਸਾਡੀ ਜਿਹੜੀ ਆ ਇਹ ਧਾਰਮਿਕ ਸੰਸਥਾ ਹੈ। ਲੇਕਿਨ ਸਾਡੀ ਧਾਰਮਿਕ ਸੰਸਥਾ ਜਿਹਨੇ ਗੁਰੂ ਕੀ ਗੋਲਕ ਦੇ ਨਾਲ ਗੁਰਦੁਆਰਿਆਂ ਦੀ ਸੇਵਾ ਸੰਭਾਲ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਸੀ, ਉਹਨਾਂ ਜਿਨ੍ਹਾਂ ਨੇ ਗਰੀਬਾਂ ਦੀ ਜਿਹੜੀ ਸੀ ਉਹ ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਸੀ ਉਹ ਕਰਨੀ ਸੀ, ਉਹਨੇ ਵੀ ਅੱਜ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ
ਨੌਕਰਾਨੀ ਦੇ ਪੇਟੋਂ ਬੱਚੇ ਜੰਮਣ ਵਾਲੇ, ਆਤਮ ਹੱਤਿਆ ਕਰਨ ਵਾਲੇ ਕਰਕੇ ਲਿਖ ਕੇ ਤੇ ਕਿਤਾਬਾਂ ਪਬਲਿਸ਼ ਕਰਤੀਆਂ ਨੇ। ਕੋਈ ਬੋਲਿਆ? ਕੌਣ ਬੋਲਿਆ ਅੱਜ ਤੱਕ? ਦੱਸੋ ਮੈਨੂੰ ਜ਼ਰਾ। ਇਸੇ ਤਰ੍ਹਾਂ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ 4 ਮਹੀਨੇ ਉੱਥੇ ਧਰਨਾ ਰਿਹਾ, ਕੌਣ ਬੋਲਿਆ? ਇਹੀ ਜਥੇਬੰਦੀਆਂ ਜਿਹੜੀਆਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਅਸੀਂ ਜਿਹੜੇ ਗੈਰ ਰਾਜਨੀਤਿਕ ਹੈ ਅਸੀਂ ਚੱਲਦੇ ਰਹੇ ਹਾਂ। ਤੇ ਦੂਸਰੇ ਅੱਜ ਜਿਹੜੀਆਂ ਮਸਲਾ ਹੱਲ ਹੋ ਗਿਆ ਉਹ ਕਿਹੜਾ? ਤੁਸੀਂ ਦੇਖੋ ਕਿ ਉਹ ਮਸਲਾ ਅਜੇ ਮੈਂ ਲੜਾਈ ਲੜ ਰਿਹਾ ਹਾਂ, ਮੈਂ ਪਿੱਛੇ ਨਹੀਂ ਹਟਿਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਉਹਦੇ ਸੰਬੰਧ ਵਿੱਚ 23 ਸਤੰਬਰ 2022 ਦੇ ਵਿੱਚ ਵੀ ਅਸੀਂ ਉੱਥੇ ਮੋਰਚਾ ਲਾਇਆ। ਆ ਹੁਣ ਫਿਰ ਅਸੀਂ ਜਿਹੜਾ ਸੀ ਉਹ ਅਕਤੂਬਰ ਦੇ ਵਿੱਚ ਫਿਰ ਅਸੀਂ ਜਿਹੜਾ ਉੱਥੇ ਧਰਨੇ ਦਿੱਤੇ ਨੇ। ਉਹਦੇ ਵਿੱਚ ਅਜੇ ਵੀ ਜਿਹੜੀਆਂ ਪਿਛਲੀਆਂ ਸ਼ਕਤੀਆਂ ਨੇ, ਅਜੇ ਸ਼੍ਰੋਮਣੀ ਕਮੇਟੀ ਨੇ ਜਿਹੜੀ ਕਿਤਾਬ ਪਬਲਿਸ਼ ਕੀਤੀ ਆ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ। ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਥੋੜ੍ਹੀਆਂ ਜਿਹੀਆਂ ਲੈਣਾ ਕੱਟ ਕੇ ਉਹਨਾਂ ਨੇ ਤੇ ਬਾਕੀ ਉਹੀ ਕਿਤਾਬਾਂ ਜਿਹੜੀਆਂ ਪੜ੍ਹਾਈਆਂ ਜਾ ਰਹੀਆਂ ਨੇ। ਇਹ ਕਿਉਂ ਪੜ੍ਹਾਈਆਂ ਜਾ ਰਹੀਆਂ ਨੇ? ਸਿਰਫ ਇਸ ਕਰਕੇ ਕਿ ਪੰਜਾਬ ਨੇ ਗੁਰੂ ਕਾਲ ਸਮੇਂ ਤੋਂ ਲੈ ਕੇ ਅੱਜ ਤੱਕ ਸਾਡੇ ਗੁਰੂ ਸਾਹਿਬਾਨ ਨੇ, ਜੋ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਉਸ ਵਕਤ ਰਾਜੇ ਸ਼ੀਂਹ ਮੁਕੱਦਮ ਕੁੱਤੇ ਉਸ ਵਕਤ ਦੇ ਰਾਜਿਆਂ ਨੂੰ ਕਿਹਾ ਸੀ। ਤੇ ਇਸੇ ਗੱਲ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ 10 ਗੁਰੂ ਸਾਹਿਬਾਨ ਦਾ ਇਤਿਹਾਸ ਹੈ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਮਨੁੱਖ ਨੂੰ ਲੜਨ ਦੀ ਇੱਕ ਇਜਾਜ਼ਤ ਦਿੱਤੀ। ਪਰ ਅਫਸੋਸ ਕਿ ਜਿਹੜਾ ਇਤਿਹਾਸ ਅਸੀਂ ਅੱਗੇ ਆਪਣੇ ਬੱਚਿਆਂ ਨੂੰ ਦੇਣਾ ਸੀ ਉਸ ਇਤਿਹਾਸ ਨੂੰ ਕਿਉਂ ਵਿਗਾੜਿਆ ਜਾ ਰਿਹਾ? ਇਹ ਸਾਰਾ ਦਿੱਲੀ ਦੇ ਇਸ਼ਾਰੇ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਤੇ ਬਾਦਲ ਚੰਡਾਲ ਚੌਂਕੜੀ ਦਾ ਕਬਜ਼ਾ ਉਹਨਾਂ ਲੋਕਾਂ ਨੇ। ਔਰ 1997 ਦੇ ਵਿੱਚ ਜਦੋਂ ਬਾਦਲ ਚੰਡਾਲ ਚੌਂਕੜੀ ਦੀ ਪੰਜਾਬ ਦੇ ਵਿੱਚ ਸਰਕਾਰ ਸੀ, 1997 ਤੋਂ ਲੈ ਕੇ 17 ਤੱਕ ਉਹ ਕਿਤਾਬਾਂ ਨੋਟੀਫਾਈ ਕਰਕੇ ਪੜ੍ਹਾਈਆਂ ਗਈਆਂ ਤੇ ਉਹਨਾਂ ਦੀ ਲੜਾਈ ਅਸੀਂ ਲੜ ਰਹੇ ਹਾਂ। ਕੌਣ ਲੜ ਰਿਹਾ? ਤੁਸੀਂ ਬਾਦਲ ਸਰਕਾਰ ਦੀ ਗੱਲ ਕਰੀਏ, ਜਥੇਦਾਰ ਕੌਂਕੇ ਸਾਹਿਬ ਵਾਲਾ ਬੜਾ ਵੱਡਾ ਮੁੱਦਾ ਹੈਗਾ ਤੁਹਾਡਾ। ਦੇਖੋ ਮੇਰੀ ਗੱਲ ਸੁਣੋ, ਮੈਂ ਇੱਕ ਜਥੇਦਾਰ ਗੁਰਦੇਵ ਸਿੰਘ ਕੌਂਕੇ ਜੀ ਕਾਰਜਕਾਰਨੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਔਰ ਉਹਨਾਂ ਦੀ ਕੁਰਬਾਨੀ, ਸੰਤ ਜਰਨੈਲ ਸਿੰਘ ਦੀ ਕੁਰਬਾਨੀ, ਉਹਦੇ ਨਾਲ ਦੇ ਸ਼ਹੀਦਾਂ ਦੀ ਕੁਰਬਾਨੀ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ। ਇਹ ਠੀਕ ਹੈ ਕਿ ਰੁਤਬੇ ਦੇ ਹਿਸਾਬ ਨਾਲ ਭਾਈ ਗੁਰਦੇਵ ਸਿੰਘ ਕੌਂਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ। ਕਿਹਨਾਂ ਨੇ ਕਤਲ ਕਰਾਇਆ? ਬਾਦਲਾਂ ਨੇ ਨਹੀਂ ਕਰਾਇਆ। ਅੱਜ ਉਹਨਾਂ ਨੂੰ ਚਿੱਤਨੇ ਅੱਜ ਤਰ੍ਹਾਂ ਦੇ ਉਹਨਾਂ ਦੇ ਜਿਹੜੇ ਤੋਤੇ ਨੇ ਉਹ ਕਈ ਤਰ੍ਹਾਂ ਦੀਆਂ ਬੋਲੀਆਂ ਬੋਲਦੇ ਨੇ। ਪਰ ਮੇਰਾ ਇੱਕ ਯਾਰ ਸਵਾਲ ਹੋਰ ਹੈ, ਇਸ ਤੋਂ ਵੱਡਾ ਸਵਾਲ ਹੈ। ਬਗਰਾੜੀ ਮੋਰਚਾ ਵੀ ਲੱਗਿਆ, ਉਹਦਾ ਸਮਾਪਤ ਵੀ ਹੋ ਗਿਆ। ਇੱਕ ਮਿੰਟ, ਉੱਥੇ ਕੋਈ ਉਪਾਧੀ ਮਿਲੀ, ਕੋਈ ਪ੍ਰਾਪਤੀ ਹੋਈ? ਇੱਕ ਮਿੰਟ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਗੱਲ ਸੁਣੀ ਦੀ ਹੁੰਦੀ ਆ ਭਈ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ, ਅੰਗ ਕਰਕੇ ਪਾੜੇ ਗਏ, ਗਲੀਆਂ 'ਚ ਖਿਲਾਰੇ ਗਏ, ਮੋਰਚੇ ਲੱਗੇ, ਮੰਗ ਕਰਨ ਵਾਲੇ ਉੱਤੇ ਗੋਲੀਆਂ ਚੱਲੀਆਂ, ਜੇਲ੍ਹਾਂ 'ਚ ਗਏ, ਪਰਚੇ ਵੀ ਸਿੰਘਾਂ ਤੇ ਹੋਏ। ਮੈਂ ਇਸ ਮੋਰਚੇ ਦੀ ਗੱਲ ਨਹੀਂ ਕਰ ਰਿਹਾ, ਮੈਂ ਬਗਰਾੜੀ ਕਾਂਡ ਦੀ ਗੱਲ ਕਰ ਰਿਹਾ ਜੋ ਕਿ 2015 ਬਾਦਲਾਂ ਦੀ ਸਰਕਾਰ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੁੰਦਾ ਹੈ। ਪਿੱਛੇ ਜੇ ਖਬਰਾਂ ਆਈਆਂ ਉਹ ਕਹਿੰਦੇ ਕਿ ਜਿਹੜੀ ਅਸਾਲਟ ਸੀ, ਜਿਹੜੀ SLR ਸੀਗੀ ਉਹ ਖੋਹੀ ਗਈ ਸੀ। ਜਥੇਬੰਦੀ ਜਿਹੜੇ ਉੱਥੇ ਧਰਨਾ ਦੇ ਰਹੇ ਸੀ, ਧਰਨਾਕਾਰੀਆਂ ਦੇ ਵੱਲੋਂ ਖੋਹੀ ਗਈ ਸੀ। ਖਾਲਸਾ ਜੀ, ਮੈਂ ਉਸ ਤੋਂ ਅੱਗੇ ਜਾ ਰਿਹਾ ਯਾਰ, ਗੱਲ ਤਾਂ ਪੂਰੀ ਹੋ ਲੈਣ ਦਿਓ, ਫਿਰ ਤੁਸੀਂ ਸਵਾਲ ਕਰ ਲਿਓ ਆਪਣਾ। ਮੈਂ ਗੱਲ ਇਹ ਕਰ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਣੇ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਕਰਕੇ ਅੰਗ ਕਰਕੇ ਗਲੀਆਂ 'ਚ ਖਿਲਾਰੇ ਜਾਣੇ, ਉਹਨਾਂ ਦਾ ਇਨਸਾਫ ਮੰਗਣ ਵਾਲਿਆਂ ਤੇ ਗੋਲੀਆਂ ਚੱਲਣੀਆਂ, ਪਰਚੇ ਵੀ ਸਿੰਘਾਂ ਤੇ ਹੋਣੇ, ਭਾਈ ਗੁਰਦੇਵ ਸਿੰਘ ਕੌਂਕੇ ਵਰਗੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਹੋਣਾ, ਉਸ ਤੋਂ ਬਾਅਦ ਸਿੰਘਾਂ ਨੂੰ ਹਰਨਾ। ਅੱਜ ਭਾਈ ਜਗਤਾਰ ਸਿੰਘ ਹਵਾਰਾ ਵਰਗੇ, ਅਸੀਂ ਤਾਂ ਇਹ ਗੱਲ ਕਰਦੇ ਹਾਂ ਵੀ ਇਕੱਲੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਹੋਣੀ ਚਾਹੀਦੀ। ਭਾਰਤ ਦੇ ਵਿੱਚ ਜਿੰਨੇ ਵੀ ਲੋਕ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਨੇ ਪੂਰੀਆਂ ਕਰ, ਜਿਨ੍ਹਾਂ ਨੇ ਦਿੱਤੀਆਂ ਹੋਈਆਂ ਅਦਾਲਤਾਂ ਵੱਲੋਂ ਸਜ਼ਾ ਪੂਰੀਆਂ ਕਰ ਲਈਆਂ, ਸਾਰੇ ਰਿਹਾ ਹੋਣੇ ਚਾਹੀਦੇ। ਪਰ ਮੈਂ ਜਿਹੜੀ ਗੱਲ ਕਰ ਰਿਹਾ ਹੋਰ ਕਰ ਰਿਹਾ, ਮੇਰਾ ਕਹਿਣ ਤੋਂ ਭਾਵ ਵੀ ਜਿਸ ਬਾਦਲ ਚੰਡਾਲ ਚੌਂਕੜੀ ਗੁਰੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਰਹਿ ਕੇ ਗੁਰੂ ਸਾਹਿਬਾਂ ਦੇ ਕਿਤਾਬ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਅਸਲਾ ਵੱਡਾ ਜਿਨ੍ਹਾਂ ਨੇ ਗੁਰੂਆਂ ਨੂੰ ਨਹੀਂ ਬਖਸ਼ਿਆ, ਜਿਨ੍ਹਾਂ ਦੀ ਸਰਕਾਰ ਵਿੱਚ ਪੰਜਾਬ ਦੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜੋ ਕਿਤਾਬਾਂ ਪੜ੍ਹਾਈਆਂ ਗਈਆਂ ਉਹ 'ਚ ਗੁਰੂ ਸਾਹਿਬਾਂ ਨੂੰ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖੀਆਂ ਗਈਆਂ। ਕੌਣ ਬੋਲਿਆ ਉਹਨਾਂ ਤੇ? ਕੌਣ ਬੋਲਿਆ? ਦੱਸੋ ਨਾ। ਅਸੀਂ ਤਾਂ ਬੋਲੇ ਹਾਂ, ਅਸੀਂ ਤਾਂ ਤੁਹਾਡੇ ਕੋਲ ਆਉਂਦੇ ਰਹੇ ਹਾਂ, ਅਸੀਂ ਤਾਂ ਬੋਲੇ ਹਾਂ। ਤੁਸੀਂ ਪ੍ਰੈਸ ਵਾਲੇ, ਤੁਹਾਡੀ ਕਾਕਾ ਜੀ ਮੈਂ ਬੇਨਤੀ ਕਰਦਾ ਤੁਹਾਡੇ ਤੇ ਯਾਰ ਜਿਹੜਾ ਸੋਸ਼ਲ ਮੀਡੀਆ ਵਾਲਾ, ਲੜਕੀਆਂ ਤੱਕ ਉੱਥੇ 13 ਮਹੀਨੇ ਰਹੀਆਂ, ਕੁਆਰੀਆਂ ਲੜਕੀਆਂ, ਨੌਜਵਾਨ ਲੜਕੀਆਂ ਜਿਹੜੀਆਂ ਮੋਰਚੇ 'ਚ ਰਹੀਆਂ, ਤੁਸੀਂ ਸਾਰੇ ਰਹੇ। ਤੁਹਾਡੀ ਬਦੌਲਤ ਹੀ ਦੁਨੀਆ ਦੇ ਲੋਕ ਉਸ ਮੋਰਚੇ ਦੇ ਨਾਲ ਆ ਕੇ ਜੁੜੇ, ਭਾਰਤ ਦੇ ਪੂਰੇ ਲੋਕ ਜੁੜੇ, ਤਾਂ ਹੀ ਮੋਦੀ ਦੀ ਧੌਣ 'ਚੋਂ ਕਿੱਲਾ ਕੱਢਿਆ ਸੀ। ਮੈਂ ਜਿਹੜੀਆਂ ਜਥੇਬੰਦੀਆਂ ਜਿਹੜੇ ਅੱਜ ਆ ਗੱਲ ਕਰਦੇ ਨੇ, ਅੱਜ ਫਿਰ ਆ ਰਿਹਾ ਨਾ ਪੰਥ ਦੀ ਗੱਲ ਕਰ ਰਿਹਾ ਨਾ, ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਅੱਜ ਬਾਦਲ ਨੂੰ ਫਿਰ ਅੱਗੇ ਲਿਆਉਣ ਦੀਆਂ ਵਿਉਂਤਾਂ ਬਣਾ ਰਹੇ ਨੇ
ਪਿੰਡਾਂ ਦੇ ਵਿੱਚ ਜਿਹੜੇ ਉਹਨਾਂ ਦੇ ਦੁੰਬ ਛੱਲੇ ਜਿਹੜੇ ਬੋਲਦੇ ਨੇ ਉਹਨਾਂ ਦੇ ਤਲੇ ਚੱਟ ਅੱਜ ਫਿਰ ਬਾਦਲ ਨੂੰ ਕਹਿੰਦੇ ਨੇ ਜਾਂ ਉਹਨੇ ਤੋਂ ਤੇ ਅੱਜ ਹੀ ਤੁਸੀਂ ਬਾਦਲ ਦੇ ਸਵਾਲ ਕਰਦੇ ਹੋ, ਤੁਸੀਂ ਮਨੁੱਖੀ ਅਧਿਕਾਰ ਸੰਗਠਨ ਦੇ ਸਵਾਲ ਕਿਉਂ ਨਹੀਂ ਕਰਦੇ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਮੇਰਾ ਕਹਿਣ ਤੋਂ ਭਾਵ ਆ ਵੀ ਜਿਨ੍ਹਾਂ ਨੇ ਗੁਰੂ ਸਾਹਿਬਾਂ ਨੂੰ ਯਾਰ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਆਪਾਂ ਉਹਨਾਂ ਤੋਂ ਇਨਸਾਫ ਭਾਲਦੇ ਹਾਂ, ਕਿਵੇਂ ਇਨਸਾਫ ਦੇਣਗੇ ਉਹ? ਇੱਥੇ ਕੌਮ ਨੂੰ ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਹੈਗੀ ਨਾ, ਅੱਜ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਾਂ ਦਿੱਲੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਸੈਂਟਰ ਦੇ ਵਿੱਚ ਗੱਲ ਕੀਤੀ ਜਾਵੇ ਬੀਜੇਪੀ ਦੀ ਸਰਕਾਰ ਆ, ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਨਾ। ਦੇਖੋ ਮੇਰੀ ਗੱਲ ਸੁਣੋ, ਦਿੱਲੀ ਤਖਤ ਤੇ ਬੈਠਾ ਚਾਹੇ ਉੱਥੇ ਔਰੰਗਾ ਬੈਠਾ, ਚਾਹੇ ਉੱਥੇ ਅੰਗਰੇਜ਼ ਆ ਕੇ ਬੈਠੇ ਨੇ, ਚਾਹੇ ਉੱਥੇ ਆ ਕੇ ਦਿੱਲੀ ਤਖਤ ਦੇ ਉੱਤੇ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਬੈਠੀ ਆ, ਜਾਂ ਉੱਥੇ ਮੋਦੀ ਬੈਠਾ, ਕੋਈ ਵੀ ਬੈਠਾ, ਕੀ ਤੁਸੀਂ ਭਗਵੰਤ ਮਾਨ ਹੋਰਾਂ ਨੂੰ ਇਹ ਸਮਝਦੇ ਹੋ ਵੀ ਇਹ ਉਹਨਾਂ ਦੇ ਕਹਤੇ ਨਹੀਂ ਚੱਲਦੇ? ਦਿੱਲੀ ਤਖਤ ਤੇ ਬੈਠੇ ਲੋਕਾਂ ਨੇ ਅੱਜ ਤੱਕ ਘੱਟ ਗਿਣਤੀਆਂ ਨਾਲ, ਖਾਸ ਕਰਕੇ ਪੰਜਾਬ ਦੇ ਨਾਲ, ਉਹਨਾਂ ਨੇ ਜਿਹੜਾ ਸਾਡਾ ਇਤਿਹਾਸ ਵਿਗਾੜਿਆ, ਇਸੇ ਕਰਕੇ ਵਿਗਾੜਿਆ ਵੀ ਇਹ ਜਿਹੜਾ ਪੰਜਾਬ ਦੇ ਲੋਕ ਨੇ ਆਪਣਾ ਇਤਿਹਾਸ ਪੜ੍ਹ ਕੇ ਪੀੜ੍ਹੀ ਦਰ ਪੀੜ੍ਹੀ ਇਹਨਾਂ ਦੇ ਬੱਚੇ ਪੜ੍ਹ ਕੇ ਹੁਣ ਤੱਕ ਇਹ ਲੜਾਈਆਂ ਲੜਦੇ ਆ ਤੇ ਅੱਗੇ ਵੀ ਲੜਨਗੇ, ਜਿਸ ਕਰਕੇ ਸਾਡੇ ਇਤਿਹਾਸ ਨੂੰ ਖਤਮ ਕੀਤਾ ਹੈ। ਫਿਰ ਆਊ ਕੌਣ ਪੰਜਾਬ ਦੇ ਵਿੱਚ? 2024 ਵੀ ਆ ਰਿਹਾ, ਆਊ ਕੌਣ ਪੰਜਾਬ ਦੇ ਵਿੱਚ? ਕਿਉਂਕਿ ਪੰਜਾਬ ਨੇ ਤਿੰਨੇ ਪਾਰਟੀਆਂ ਦੇਖ ਲਈਆਂ, ਕਾਂਗਰਸ ਦੇਖ ਲਈ, ਅਕਾਲੀ ਦੇਖ ਲਏ, ਆਮ ਆਦਮੀ ਪਾਰਟੀ ਦੇਖ ਲਈ, ਬੀਜੇਪੀ ਸੈਂਟਰ ਦੇ ਵਿੱਚ ਦੇਖ ਲਈ ਆ ਪੰਜਾਬ ਦੇ ਲੋਕਾਂ ਨੇ। ਫਿਰ ਚਾਹੁੰਦੇ ਕਿਹਨੂੰ ਵੀ ਕਿਹੜਾ ਬੰਦਾ ਆ ਸਕਦਾ ਇੱਥੇ, ਕਿਹੜਾ ਸੱਚਾ ਸੁੱਚਾ ਹੈਗਾ? ਕਿਸਾਨ ਆਗੂ ਸੀ, ਉਹ ਉੱਥੋਂ ਉੱਠ ਕੇ ਆ ਗਏ ਆ ਦਿੱਲੀ ਦੇ ਵਿੱਚੋਂ। ਜਦੋਂ ਉੱਥੇ ਮੀਟਿੰਗਾਂ ਚੱਲਦੀਆਂ ਸੀ ਨਾ, ਤੇ ਉੱਥੇ ਵੀ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਸਾਨੂੰ ਇੱਕ ਇੰਪ੍ਰੈਸ਼ਰ ਗਰੁੱਪ, ਜਿਹੜੀ ਤੁਸੀਂ ਕਿਹਾ ਵੀ ਕੌਣ ਆਏਗਾ, ਇਹ ਲੋਕਾਂ ਨੇ ਵੇਖਣਾ। ਪਰ ਸਾਡੀ ਇਹ ਸੋਚ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਾਡੀ ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਗੈਰ ਰਾਜਨੀਤਿਕ ਨੇ, ਸਾਡੀ ਇਹ ਸੋਚ ਹੈ ਕਿ ਅਸੀਂ ਇੰਪ੍ਰੈਸ਼ਰ ਗਰੁੱਪ ਬਣਾ ਕੇ ਰੱਖਣਾ। ਅਸੀਂ ਜਿਹੜੇ ਗਰੁੱਪ ਦੀ ਤੁਸੀਂ ਗੱਲ ਕਰਦੇ ਹੋ, ਜੂਝ ਦਾ ਪੰਜਾਬ ਬਣਿਆ ਸੀਗਾ, ਉਹ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਇੱਕ ਜਥੇਬੰਦੀ ਤਿਆਰ ਕੀਤੀ ਗਈ ਸੀ ਜੂਝ ਦਾ ਪੰਜਾਬ, ਕਿ ਸਾਡਾ ਪ੍ਰੈਸ਼ਰ ਗਰੁੱਪ ਆ, ਜਿਸ ਦੇ ਵਿੱਚ ਮਤੋਜ਼ ਮਾਨ, ਬੱਬੂ ਮਾਨ ਜਿਹੜੇ ਕਿ ਵੱਡੇ ਦਿੱਗਜ ਕਲਾਕਾਰ ਸੀ, ਉਹ ਵੀ ਸ਼ਾਮਲ ਸੀ। ਮੈਂ ਆਪਣੀ ਗੱਲ ਕਰਦਾ, ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਬਹੁਤ ਲੋਕ ਰਹਿੰਦੇ ਨੇ, ਬਹੁਤ ਜਥੇਬੰਦੀਆਂ ਨੇ। ਸਾਡਾ ਇੱਕ ਤੁਹਾਡੇ ਨਾਲ ਵਾਅਦਾ, ਮੈਂ ਅੱਜ ਬੋਲ ਰਿਹਾ, ਜੇ ਤਾਂ ਬਲਦੇਵ ਸਿੰਘ ਸਰਸਾ ਜਾਂ ਜਗਜੀਤ ਸਿੰਘ ਡੱਲੇਵਾਲ ਅਸੀਂ ਇਲੈਕਸ਼ਨਾਂ 'ਚ ਆਵਾਂਗੇ ਤੇ ਫਿਰ ਤਾਂ ਸਾਡੇ ਨਾਲ ਗੱਲ ਕਰਿਓ। ਅਸੀਂ ਚਾਹੁੰਦੇ ਹਾਂ ਕਿ ਇੰਪ੍ਰੈਸ਼ਰ ਗਰੁੱਪ ਰੱਖਣਾ ਚਾਹੀਦਾ। ਜਿੰਨਾ ਚਿਰ ਅਸੀਂ ਉੱਥੇ ਗੱਲ ਕਹਿੰਦੇ ਸਾਂ ਕਿ ਮਿਸ਼ਨ ਪੰਜਾਬ ਨਾ ਬਣਾਓ, ਮਿਸ਼ਨ ਯੂਪੀ ਬਣਾਓ, ਯੂਪੀ ਚੱਲੋ। ਜੇ 2022 ਦੇ ਵਿੱਚ ਤੁਸੀਂ ਯੂਪੀ ਦੇ ਵਿੱਚ ਬੀਜੇਪੀ ਨੂੰ ਹਰਾ ਦਿੰਦੇ ਹੋ, ਤੇ ਜਿਹੜੀਆਂ 2024 ਦੀਆਂ ਇਲੈਕਸ਼ਨ ਹੈ, ਜੇ ਕਿਸੇ ਨੇ ਇਲੈਕਸ਼ਨ ਲੜਨੀ ਹੋਵੇਗੀ ਤੇ ਉਸ ਟਾਈਮ ਤੇ ਪਾਰਲੀਮੈਂਟ ਦੇ ਵਿੱਚ ਲਿਆਓ। ਪਰ ਉਸ ਟਾਈਮ ਤੇ ਸਾਡੀ ਗੱਲ ਨਹੀਂ ਮੰਨੀ, ਤੇ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਤੇ ਫਿਰ ਉਹਨਾਂ ਦਾ ਹਾਲ ਕੀ ਹੋਇਆ? ਲੋਕਾਂ ਨੇ ਹੁਣ ਬਣਾ ਲਓ ਮਿਸ਼ਨ ਯੂਪੀ, ਹੁਣ ਬਣਾ ਲਓ। ਹੁਣ ਕਿਉਂ ਜਿਹੜੇ ਹੁਣ ਤਾਂ ਅਸੀਂ ਤਾਂ ਵੇਖੋ ਜਿਹੜੀ ਗੱਲ ਆ ਨਾ, ਹੁਣ ਤਾਂ ਇਲੈਕਸ਼ਨ ਦੀ ਨਹੀਂ, ਅਸੀਂ ਤਾਂ ਲੜਾਈ ਲੜ ਰਹੇ ਯਾਰ। ਅਸੀਂ ਤਾਂ ਫਿਰ ਦਿੱਲੀ ਨੂੰ, ਜੇ ਰਹਿੰਦੀਆਂ ਮੰਗਾਂ ਨੇ, ਜੇ ਮੰਗਾਂ ਉਸ ਟਾਈਮ ਤੇ ਧੋਖਾ ਆ ਤੇ ਦਿੱਲੀ ਨੂੰ ਫਿਰ ਦਿੱਲੀ ਕੁਝ ਤਾਂ ਬਿਗਲ ਵਜਾਤਾ ਨਾ। ਤੁਹਾਡੇ ਯਾਦ ਆ ਜਦੋਂ ਪ੍ਰਵਿੰਦਰ ਸਿੰਘ ਝੋਟੇ ਵਾਲਾ ਮਸਲਾ ਉੱਠਿਆ ਸੀ, ਤੁਹਾਨੂੰ ਨੌਜਵਾਨਾਂ ਨੇ ਸਵਾਲ ਕਰੇ ਸੀ ਕਿ ਸਾਡੇ ਤੇ ਪਰਚੇ ਨੇ ਦਿੱਲੀ ਵਾਲੇ, ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ ਕਿਸਾਨ ਆਗੂਆਂ ਨੇ। ਤੁਹਾਡੇ ਤੇ ਸਵਾਲ, ਤੁਹਾਡੇ ਨਾਲ ਖੜ ਕੇ ਜਿਹੜੀ ਕਿ ਇੱਕ ਬਹਿਸਬਾਜ਼ੀ ਹੋਈ ਸੀ ਨੌਜਵਾਨਾਂ ਦੀ, ਪੰਜਾਬੀ ਲੋਕ ਚੈਨਲ ਤੇ ਹੋਈ ਆ ਉਹ ਗੱਲ। ਮੁੰਡੇ ਨੂੰ, ਉਸ ਲੜਕੇ ਨੂੰ ਫੋਨ ਕਰਦਾ ਰਿਹਾ, ਅੱਜ ਪੁੱਛ ਲਓ ਉਹਨੂੰ ਫੋਨ ਕੀਤੇ ਕਿ ਨਹੀਂ ਕੀਤੇ। ਅੱਗੇ ਗਾਂ ਵਕੀਲ ਦੇ ਨਾਲ ਵੀ ਗੱਲ ਕਰਾਈ। ਹੁਣ ਜਿਹੜੇ ਕੇਸ ਦਾ ਸਾਨੂੰ ਪਤਾ ਲੱਗੂਗਾ ਅਸੀਂ ਉਹ ਕਰਾਂਗੇ ਨਾ। ਜਿਹੜਾ ਉਹ ਨੌਜਵਾਨ ਮੇਰੇ ਕੋਲ ਆਇਆ ਸੀ, ਮੇਰੇ ਕੋਲ ਅੱਜ ਵੀ ਫੋਨ ਹੈ, ਉਹਨੂੰ ਪੁੱਛ ਲਓ ਵੀ ਤੈਨੂੰ ਸਰਸੇ ਨੇ ਫੋਨ ਕੀਤੇ ਕਿ ਨਹੀਂ ਕੀਤੇ, ਤੈਨੂੰ ਵਕੀਲ ਨੂੰ ਅੱਗੇ ਮਿਲਾਇਆ ਕਿ ਨਹੀਂ ਮਿਲਾਇਆ। ਅਸੀਂ ਤਾਂ ਜਿਹੜੀ ਲੜਾਈ ਆ, ਤੁਸੀਂ ਇਹ ਦੱਸੋ, ਬਲਦੇਵ ਸਿੰਘ ਸਰਸੇ ਤੇ ਸਵਾਲ ਕਰੋ, ਜੋ ਮਰਜ਼ੀ ਕਰੋ, ਰੱਜ ਕੇ ਕਰੋ, ਜਵਾਬ ਦੇਵਾਂਗਾ, ਦਲੀਲ ਨਾਲ ਜਵਾਬ ਦੇਵਾਂਗਾ। ਔਰ ਜੀਵਨ ਜਿਹੜਾ ਹੁਣ ਤੱਕ ਦਾ ਜਿਹੜਾ ਸੰਘਰਸ਼ ਹੈ, ਉਹ ਇੱਕ ਖੁੱਲ੍ਹੀ ਕਿਤਾਬ ਹੈ। ਅੱਜ ਤੱਕ ਨਾ ਬਾਦਲਾਂ ਤੋਂ ਡਰੇ ਆ, ਨਾ ਕਾਂਗਰਸ ਤੋਂ ਡਰੇ ਆ, ਨਾ ਆਪ ਤੋਂ ਡਰ ਰਹੇ ਆ, ਨਾ ਬੀਜੇਪੀ ਤੋਂ ਡਰੇ ਆ, ਨਾ ਹਰਿਆਣੇ 'ਚ ਰਹਿ ਕੇ ਨਾ ਉੱਥੋਂ ਡਰੇ ਆ। ਅੱਜ ਤੱਕ ਕੌਮ ਦੀ ਲੜਾਈ ਜ਼ੁਲਮ ਦੇ ਖਿਲਾਫ ਲੜਦੇ ਆਏ ਆ ਤੇ ਅੱਗੇ ਰਹਿੰਦੀ ਜ਼ਿੰਦਗੀ ਲੜਦੇ ਰਹਾਂਗੇ। ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਜਿਹੜੀ ਕਿ ਗੱਲਬਾਤ ਸੀ ਕਿਸਾਨ ਆਗੂ ਬਲਦੇਵ ਸਿੰਘ ਸਰਸਾ ਦੇ ਨਾਲ ਕਰ ਰਹੇ ਸੀ। ਅੱਜ ਕਿਸਾਨ ਜੁੜੇ ਹੋਏ ਨੇ ਇੱਥੇ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਅਸੀਂ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਇੰਡੋਜ਼ ਟੀਵੀ ਤੇ। ਤਾਂ ਤੁਸੀਂ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਅਜਿਹਾ ਜਿਹੜਾ ਕਿ ਅੱਜ ਸਾਹਮਣੇ ਆਵੇਗਾ, ਕਿਉਂਕਿ ਕਿਸਾਨ ਆਗੂ ਅੱਜ ਫੇਰ ਗੱਲ ਕਰ ਰਹੇ ਨੇ ਕਿ ਦਿੱਲੀ ਵੱਲ ਕੂਚ ਕਰਨਾ। ਪਰ ਇੱਥੇ ਸਵਾਲ ਇਹ ਖੜੇ ਹੁੰਦੇ ਨੇ ਕਿ ਜਿਹੜੇ ਨੌਜਵਾਨ ਪਹਿਲਾਂ ਦਿੱਲੀ ਵੱਲ ਗਏ ਸੀ, ਉਹਨਾਂ ਦੇ ਜਿਹੜੇ ਪਰਚੇ ਨੇ ਉਹ ਹਲੇ ਪੈਂਡਿੰਗ ਪਏ ਨੇ। ਕੀ ਮਾਵਾਂ ਆਪਣੇ ਪੁੱਤਾਂ ਨੂੰ ਫੇਰ ਦੁਬਾਰਾ ਦਿੱਲੀ ਵੱਲ ਕੂਚ ਕਰਨ ਦੇਣਗੀਆਂ? ਕੀ ਉਹ ਬਾਪ ਜਿਹੜੇ ਆਪਣੇ ਪੁੱਤਾਂ ਦੀ ਪੈਰਵਾਈ ਕਰਦੇ ਰਹੇ ਦੁਬਾਰਾ ਫੇਰ ਆਪਣੇ ਸੰਦ ਸੰਜੇੜੇ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਭੇਜਣਗੇ? ਇਹ ਸਵਾਲ ਨੇ ਜਿਹੜੇ ਇਹ ਹਮੇਸ਼ਾ ਇਹਨਾਂ ਕਿਸਾਨ ਆਗੂਆਂ ਤੇ ਖੜੇ ਹੁੰਦੇ ਰਹਿਣੇ ਨੇ।
ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਲਗਾਤਾਰ ਇੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤੇ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਇਹ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬੈਠਾਂ ਲੈਂਦੇ ਰਹੇ। ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ। ਕਿ ਮੈਂ ਉੱਥੇ ਉਦੋਂ ਇਹ ਸਵਾਲ ਤਾਂ ਰਹਿਣਾ ਹੀ ਆ। ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ। ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਹੋਣਾ ਤੁਹਾਡੇ ਯਾਦ ਹੋਣਾ ਕਿ ਉੱਥੇ ਮੈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਤੁਹਾਡੇ ਯਾਰ ਸਾਹਮਣੇ? ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ। 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ। ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ। ਇੱਥੇ ਸਮਝ ਸਾਡਾ ਇਤਿਹਾਸ ਪੜ੍ਹ ਲਓ। ਤਾਂ ਬਲਦੇਵ ਸਿੰਘ ਸਿਰਸਾ ਮੌਜੂਦ ਨੇ, ਕਿਸਾਨ ਆਗੂ ਨੇ। ਸਿਰਸਾ ਸਾਹਿਬ, ਅੱਜ ਫੇਰ ਇੱਥੇ ਪਹੁੰਚੇ ਹੋ। ਇੱਕ ਵੱਡਾ ਜਿਹੜਾ ਕਿ ਇਕੱਠ ਰੱਖਿਆ ਗਿਆ ਜੰਡਿਆਲੇ ਗੁਰੂ ਤੋਂ ਬਾਅਦ ਜਿਹੜੀ ਇਹ ਰੈਲੀ ਹੋ ਰਹੀ ਆ, ਕੀ ਲੱਗਦਾ ਵੀ ਸਫਲਤਾ ਮਿਲੂਗੀ? ਇਸ ਤੋਂ ਬਾਅਦ ਦਿੱਲੀ ਚੱਲੋ ਦਾ ਨਾਅਰਾ ਵੀ ਦੇ ਦਿੱਤਾ ਗਿਆ। ਬਿਲਕੁਲ। ਅੱਜ ਤੱਕ ਖਾਲਸਾ ਪੰਥ ਕਦੇ ਹਾਰਿਆ ਨਹੀਂ। ਪੰਜਾਬ ਉਹ ਸੂਬਾ ਹੈ ਜਿਸ ਪੰਜਾਬ ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ, ਮਹਿਮੂਦ ਗਜ਼ਨਵੀ ਵਰਗੇ ਇੱਥੇ ਹਮਲਾਵਰ ਹੋ ਕੇ ਆਉਂਦੇ ਸੀ ਭਾਰਤ ਵਿੱਚ, ਤੇ ਪੰਜਾਬ ਅੱਗੋਂ ਜਿਹੜਾ ਸੀ ਉਹਨਾਂ ਦੀ ਹਿੱਕ ਦੇ ਵਿੱਚ ਵੱਜਦਾ ਸੀ। ਤੇ ਜਦੋਂ ਭਾਰਤ ਦੇ ਵਿੱਚੋਂ ਇੱਥੇ ਬਹੁਤ ਕੁਛ ਇੱਥੋਂ ਲੁੱਟ-ਪੁੱਟ ਕਰਕੇ, ਮੰਦਰਾਂ ਦੀਆਂ ਮੂਰਤੀਆਂ ਤੋੜ ਕੇ, ਸੋਨੇ ਹੀਰੇ ਜਵਾਹਰਤ ਜਿਹੜੀਆਂ ਮੂਰਤੀਆਂ ਤੋੜ ਕੇ ਇੱਥੋਂ ਦੀਆਂ ਭਾਰਤ ਦੀਆਂ ਜਿਹੜੀਆਂ ਸੀ ਬਹੂ ਬੇਟੀਆਂ ਨੂੰ ਲੈ ਕੇ ਜਾਂਦਾ ਸੀ, ਤੇ ਪੰਜਾਬ ਦੇ ਲੋਕ ਉਹਨਾਂ ਨੂੰ ਛਡਾ ਕੇ ਬਾ ਇੱਜ਼ਤ ਘਰੋਂ ਘਰੀ ਪਹੁੰਚਾਉਂਦੇ ਸੀ। ਉਸ ਤੋਂ ਬਾਅਦ ਅੰਗਰੇਜ਼ ਆਏ। ਅੰਗਰੇਜ਼ ਵੀ ਭਾਰਤ ਤੇ 200 ਸਾਲ ਰਾਜ ਕਰਕੇ, ਲੇਕਿਨ ਪੰਜਾਬ 'ਚ 100 ਸਾਲ ਰਾਜ ਕੀਤਾ। ਉਹ ਵੀ ਸਾਡੇ ਜਿਹੜੇ ਗਦਾਰ ਸੀ, ਗਦਾਰਾਂ ਦੇ ਕਾਰਨ ਜਿਹੜਾ ਸੀ ਉਹ ਰਾਜ ਹੋਇਆ। ਲੇਕਿਨ ਪੰਜਾਬ ਨੇ ਅੰਗਰੇਜ਼ਾਂ ਨੂੰ ਵੀ ਆਣ ਪਾਈ। ਤੇ ਉਸ ਤੋਂ ਬਾਅਦ ਦਿੱਲੀ ਤਖਤ ਤੇ ਬੈਠੇ ਸਮੇਂ-ਸਮੇਂ ਦੇ ਹੁਕਮਰਾਨਾਂ ਨੇ, ਚਾਹੇ ਉਹ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਹੋਵੇ ਜਾਂ ਇੱਥੇ ਮੋਦੀ ਵਰਗੇ ਜਿਹੜੇ ਨੇ ਉਹ ਜ਼ਾਲਮ ਹੋਣ, ਉਹਨਾਂ ਦੇ ਨਾਲ ਵੀ ਜਦੋਂ ਉਹਨਾਂ ਨੇ ਇੱਥੇ ਪੰਜਾਬ ਦੇਸ਼ ਦੇ ਲੋਕਾਂ ਦੇ ਨਾਲ ਜਿਹੜਾ ਸੀ ਉਹ ਜ਼ਿਆਦਤੀਆਂ ਕੀਤੀਆਂ, ਕਾਲੇ ਕਾਨੂੰਨ ਬਣਾਏ, ਤੇ ਉਸ ਟਾਈਮ ਦੇ ਉੱਤੇ ਵੀ ਪੰਜਾਬ ਦੇ ਲੋਕ ਪੰਜਾਬ ਤੋਂ ਉੱਠੇ ਤੇ ਪੂਰੇ ਦੇਸ਼ ਦੇ ਲੋਕਾਂ ਨੂੰ ਆਪਣੇ ਕਲਾਹ ਵਿੱਚ ਲੈ ਕੇ ਤੇ ਟੱਕਰ ਦਿੱਤੀ ਤੇ ਉਹ 3 ਕਾਲੇ ਕਾਨੂੰਨ ਰੱਦ ਕਰਾਏ। ਪਰ ਅਫਸੋਸ ਕਿ ਉਸ ਟਾਈਮ ਤੇ ਸਾਡੇ ਵਿੱਚੋਂ ਕੁਝ ਸੱਜਣ, ਕਿਉਂਕਿ ਸਾਡੇ ਤੇ ਸਵਾਲ ਹੁੰਦੇ ਨੇ, ਲੋਕ ਵੀ ਸਾਡੇ ਤੇ ਕਰਦੇ ਨੇ, ਪ੍ਰੈਸ ਵਾਲੇ ਵੀ ਕਰਦੇ ਆ, ਤੇ ਇਸ ਕਰਕੇ ਕੁਝ ਸੱਜਣ ਜਿਹੜੇ ਉਸ ਟਾਈਮ ਦੇ ਉੱਤੇ ਇਲੈਕਸ਼ਨਾਂ ਕਰਕੇ ਭੱਜ ਆਏ ਉੱਥੋਂ, ਤੇ ਉਸ ਦੇ ਕਾਰਨ ਅੱਜ ਸਾਨੂੰ ਇਹ ਦੁਬਾਰਾ ਜਿਹੜਾ ਉਹ ਦਿੱਲੀ ਦੀ ਤਿਆਰੀ ਜਿਹੜੀ ਆ ਇਹ ਕੀਤੀ ਜਾ ਰਹੀ ਹੈ। ਕਿੰਨੀਆਂ ਜਥੇਬੰਦੀਆਂ ਦਾ ਜੋ ਇਕੱਠ ਹੈ ਇੱਥੇ, ਕਿਹਾ ਜਾ ਰਿਹਾ ਕਿ 18 ਜਥੇਬੰਦੀਆਂ ਨੇ, ਉੱਤਰੀ ਭਾਰਤ ਦੀਆਂ ਵੀ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਸ਼ਾਮਲ ਹੋਣ ਦੀ ਪੂਰੀ ਖਿੱਚੋਤਾਣ ਦੇ ਵਿੱਚ ਨੇ। ਦੁਬਾਰਾ ਦਿੱਲੀ ਦੇ ਵਿੱਚ ਜਿਹੜਾ ਮੋਰਚਾ ਉਹ ਲੱਗੇਗਾ। ਪਰ ਦਿੱਲੀ ਦੇ ਵਿੱਚ ਕੀ ਲੱਗਦਾ ਵੀ ਇਸ ਵਾਰ ਉਨੇ ਵੱਡੇ ਪੱਧਰ ਤੇ ਇਕੱਠ ਹੋਏਗਾ ਜੋ ਪਹਿਲਾਂ ਹੋਇਆ ਸੀਗਾ? ਦੇਖੋ, ਜਿਹੜੇ ਇਕੱਠ ਨੇ ਇਹ ਤਾਂ ਤੁਹਾਨੂੰ ਪਤਾ ਲੱਗੇਗਾ। ਤੁਸੀਂ ਅੱਜ ਦੇ ਇਕੱਠ ਤੇ ਵੇਖ ਲਓ, ਗੁਰੂ ਕੇ ਜੰਡਿਆਲੇ ਤੁਸੀਂ ਇਕੱਠ ਵੇਖਿਆ ਲੱਖਾਂ ਦੀ ਗਿਣਤੀ 'ਚ। ਅੱਜ ਤੁਸੀਂ ਵੇਖ ਲੈਣਾ ਕਿ ਉਦੋਂ ਵੀ ਵੱਡਾ ਇਕੱਠ। ਜਿਹੜੀਆਂ ਅੱਜ ਜਿਹੜਾ ਸਾਡੀਆਂ 2 ਫੋਰਮਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ, ਜਿਹੜਾ ਗੈਰ ਰਾਜਨੀਤਿਕ SKM ਆ, ਉਹ ਸਾਡੀਆਂ ਸਾਰੀਆਂ ਜਥੇਬੰਦੀਆਂ ਤੇ ਸਾਡੇ ਨਾਲ ਉੱਤਰੀ ਭਾਰਤ ਦੀਆਂ 18 ਕਿਸਾਨ ਜਥੇਬੰਦੀਆਂ, ਜਿਹਦੇ ਵਿੱਚ ਪੰਨੂ ਪੰਧੇਰ ਤੇ ਸਰਦਾਰ ਸਰਜੀਤ ਸਿੰਘ ਜਿਹੜਾ ਹੈਗਾ ਫੂਲ, ਇਹ ਵਿੱਚ ਜਿਹੜੀਆਂ ਨੇ ਸਾਰੀਆਂ ਨਾਲ ਇਹ ਰਲੀਆਂ ਨੇ। ਬਾਕੀ ਵੇਖੋ ਹੁਣ ਉਹਨਾਂ ਦੀ ਮਰਜ਼ੀ ਆ। ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਸਾਰਿਆਂ ਦੇ ਜ਼ੋਰ ਲੱਗ ਰਿਹਾ, ਉਹ ਕੀ ਕਰਦੇ ਨੇ ਕੀ ਨਹੀਂ, ਉਹਦੇ ਬਾਰੇ ਵੀ ਅਸੀਂ ਇੱਕ ਕਮੇਟੀ ਬਣਾਉਣ ਜਾ ਰਹੇ ਹਾਂ, ਤੇ ਉਹਦੇ ਵਿੱਚ ਵੀ ਕਮੇਟੀ ਬਣਾਈ ਜਾਏਗੀ। ਤੇ ਅਸੀਂ ਤੇ ਇਹ ਗੱਲ ਕਵਾਂਗੇ, ਪਰ ਇੱਕ ਗੱਲ ਜ਼ਰੂਰ ਦੇਖੀ ਜਾਏਗੀ ਕਿ ਜਿਨ੍ਹਾਂ ਲੋਕਾਂ ਨੇ ਪਿਛਲੇ ਸਮੇਂ ਦੇ ਵਿੱਚ ਉਸ ਚੱਲਦੇ ਅੰਦੋਲਨ ਦੇ ਵਿੱਚ ਸਰਕਾਰ ਦੇ ਨਾਲ ਮਿਲੀ ਭੁਗਤ ਕਰਕੇ ਤੇ ਜਿਹੜੇ ਡੈਂਟ ਪਾਏ ਨੇ ਨਾ ਮੋਰਚੇ ਨੂੰ,
ਉਹ ਦੁਬਾਰਾ ਉਹਨਾਂ ਤੋਂ ਸੁਚੇਤ ਰਿਹਾ ਜਾਵੇਗਾ। ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ, ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤਾਂ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਉਹ ਤਾਂ ਆਪ ਬੋਲ ਗਏ ਨੇ ਸਾਰੇ। ਜਿਹਨਾਂ ਨੇ ਰਾਜਨੀਤਿਕ ਪਾਰਟੀ ਬਣਾਈ ਉਹਨੇ ਵੀ ਕਹਿਤਾ ਮੇਰੇ ਨਾਲ ਧੋਖਾ ਕੀਤਾ ਗਿਆ, ਸਾਰਾ ਕੀਤਾ, ਉਹਨੇ ਤਾਂ ਆਪ ਬੋਲਤਾ। 26 ਜਨਵਰੀ ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਇਹ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬੈਠਾਂ ਲੈਂਦੇ ਰਹੇ ਜੀ। ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ, ਮੈਂ ਨੌਜਵਾਨਾਂ ਦੇ ਹੱਕ 'ਚ ਬੋਲਿਆ। ਔਰ ਸਾਰਿਆਂ ਨੇ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਅਸੀਂ ਮੋਰਚਾ ਜਿਹੜਾ ਹੈ ਉਹ ਸਮੁੱਚੇ ਤੌਰ ਦੇ ਉੱਤੇ ਇੱਥੇ ਲੜਨ ਵਾਸਤੇ ਆਏ, ਇੱਥੇ ਕਿਸੇ ਇੱਕ ਜਥੇਬੰਦੀ ਦਾ ਨਹੀਂ। ਨੌਜਵਾਨ ਸਾਡੇ ਸੀ, ਨੌਜਵਾਨਾਂ ਨੇ ਸਾਡੇ ਅੱਗੇ ਹੋ ਕੇ ਲੜਾਈ ਆ। ਅੱਜ ਵੀ ਹੁਣ ਨੌਜਵਾਨ ਸਾਡੇ ਨਾਲ ਨੇ। ਇਹ ਗੱਲ ਮੈਂ ਤਾਂ ਉਦੋਂ ਵੀ ਸੀ ਤੇ ਅੱਜ ਵੀ ਆ, ਉਸੇ ਗੱਲ ਤੇ ਆ। ਉਦੋਂ ਤੁਸੀਂ ਮੇਰੇ ਤੇ ਸਵਾਲ ਨਹੀਂ ਕਰਦੇ ਰਹੇ ਕਿ ਮੈਂ ਉੱਥੇ ਉਦੋਂ। ਇਹ ਸਵਾਲ ਤਾਂ ਰਹਿਣਾ ਹੀ ਆ, ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ। ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਤੁਹਾਡੇ ਯਾਦ ਹੋਣਾ ਕਿ ਉੱਥੇ ਮੈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਮੈਂ ਉਹ ਬੰਦਾ, ਮੈਂ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਉੱਥੇ ਤੁਹਾਡੇ ਯਾਰ ਸਾਹਮਣੇ। ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ, 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਦੇਖੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ। ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ। ਇੱਥੇ ਸਮੇਂ ਦੇ ਤੁਹਾਡਾ ਇਤਿਹਾਸ ਪੜ੍ਹ ਲਓ, ਗੁਰੂ ਕਾਲ ਸਮੇਂ ਦੇ ਵਿੱਚ ਵੀ ਬਹੁਤ ਕੁਝ ਹੁੰਦਾ ਰਿਹਾ। ਜਿਹੜੀ ਲੜਾਈ ਆ ਉਹ ਸਾਡੀ ਪੂਰੇ ਦੇਸ਼ ਦੇ ਲੋਕਾਂ ਦੀ ਲੜਾਈ ਆ। ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਦੀ ਜਿੱਥੇ ਲੜਾਈ ਆ, ਉੱਥੇ ਸਾਡੇ ਇਤਿਹਾਸ ਦੀ ਲੜਾਈ ਆ। ਤੁਸੀਂ ਮੈਨੂੰ ਇਹ ਦੱਸੋ ਵੀ ਅੱਜ ਸਾਡਾ ਇਤਿਹਾਸ ਆ ਜਿਹੜਾ ਪੰਜਾਬ ਦਾ, ਉਹਨੂੰ ਪੰਜਾਬ ਦੇ ਇਤਿਹਾਸ ਨੂੰ ਕੌਣ ਵਿਗਾੜ ਰਿਹਾ? ਕੌਣ ਵਿਗਾੜ ਰਿਹਾ? ਇਹ ਵੇਖਣਾ ਪਵੇਗਾ। ਅੱਜ ਪੰਜਾਬ ਦੇ ਸਕੂਲਾਂ ਵਿੱਚ ਸਿੱਖ ਇਤਿਹਾਸ ਨੂੰ, ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਯਾਰ ਕਿਤਾਬਾਂ ਲਿਖੀਆਂ ਜਾ ਰਹੀਆਂ ਨੇ। ਪੰਜਾਬ ਸਿੱਖ ਕੌਮ ਦਾ ਜਿਹੜਾ ਹੈ ਉਹ ਧੁਰਾ ਹੈ। ਪੰਜਾਬ ਸਕੂਲ ਸਿੱਖਿਆ ਵਿਭਾਗ ਸਾਡਾ ਇਹ ਜਿਹੜਾ ਵਿਦਿਅਕ ਅਦਾਰਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸਾਡੀ ਜਿਹੜੀ ਆ ਇਹ ਧਾਰਮਿਕ ਸੰਸਥਾ ਹੈ। ਲੇਕਿਨ ਸਾਡੀ ਧਾਰਮਿਕ ਸੰਸਥਾ ਜਿਹਨੇ ਗੁਰੂ ਕੀ ਗੋਲਕ ਦੇ ਨਾਲ ਗੁਰਦੁਆਰਿਆਂ ਦੀ ਸੇਵਾ ਸੰਭਾਲ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਸੀ, ਉਹਨਾਂ ਜਿਨ੍ਹਾਂ ਨੇ ਗਰੀਬਾਂ ਦੀ ਜਿਹੜੀ ਸੀ ਉਹ ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਸੀ ਉਹ ਕਰਨੀ ਸੀ, ਉਹਨੇ ਵੀ ਅੱਜ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ, ਨੌਕਰਾਨੀ ਦੇ ਪੇਟੋਂ ਬੱਚੇ ਜੰਮਣ ਵਾਲੇ, ਆਤਮ ਹੱਤਿਆ ਕਰਨ ਵਾਲੇ ਕਰਕੇ ਲਿਖ ਕੇ ਤੇ ਕਿਤਾਬਾਂ ਪਬਲਿਸ਼ ਕਰਤੀਆਂ ਨੇ। ਕੋਈ ਬੋਲਿਆ? ਕੌਣ ਬੋਲਿਆ ਅੱਜ ਤੱਕ? ਦੱਸੋ ਮੈਨੂੰ ਜ਼ਰਾ। ਇਸੇ ਤਰ੍ਹਾਂ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ 4 ਮਹੀਨੇ ਉੱਥੇ ਧਰਨਾ ਰਿਹਾ। ਕੌਣ ਬੋਲਿਆ? ਇਹੀ ਜਥੇਬੰਦੀਆਂ ਜਿਹੜੀਆਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਅਸੀਂ ਜਿਹੜੇ ਗੈਰ ਰਾਜਨੀਤਿਕ ਹੈ ਅਸੀਂ ਚੱਲਦੇ ਰਹੇ ਹਾਂ। ਤੇ ਦੂਸਰੇ ਅੱਜ ਜਿਹੜੀਆਂ ਮਸਲਾ ਹੱਲ ਹੋ ਗਿਆ। ਉਹ ਕਿਹੜਾ? ਤੁਸੀਂ ਦੇਖੋ ਕਿ ਉਹ ਮਸਲਾ ਅਜੇ ਮੈਂ ਲੜਾਈ ਲੜ ਰਿਹਾ ਹਾਂ, ਮੈਂ ਪਿੱਛੇ ਨਹੀਂ ਹਟਿਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਉਹਦੇ ਸੰਬੰਧ ਵਿੱਚ 23 ਸਤੰਬਰ 2022 ਦੇ ਵਿੱਚ ਵੀ ਅਸੀਂ ਉੱਥੇ ਮੋਰਚਾ ਲਾਇਆ। ਆ ਹੁਣ ਫਿਰ ਅਸੀਂ ਜਿਹੜਾ ਸੀ ਉਹ ਅਕਤੂਬਰ ਦੇ ਵਿੱਚ ਫਿਰ ਅਸੀਂ ਜਿਹੜਾ ਉੱਥੇ ਧਰਨੇ ਦਿੱਤੇ ਨੇ। ਉਹਦੇ ਵਿੱਚ ਅਜੇ ਵੀ ਜਿਹੜੀਆਂ ਪਿਛਲੀਆਂ ਸ਼ਕਤੀਆਂ ਨੇ, ਅਜੇ ਸ਼੍ਰੋਮਣੀ ਕਮੇਟੀ ਨੇ ਜਿਹੜੀ ਕਿਤਾਬ ਪਬਲਿਸ਼ ਕੀਤੀ ਆ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ। ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਥੋੜ੍ਹੀ ਜਿਹਾ ਲੈਣਾ ਕੱਟ ਕੇ ਉਹਨਾਂ ਨੇ ਤੇ ਬਾਕੀ ਉਹੀ ਕਿਤਾਬਾਂ ਜਿਹੜੀਆਂ ਪੜ੍ਹਾਈਆਂ ਜਾ ਰਹੀਆਂ ਨੇ। ਇਹ ਕਿਉਂ ਪੜ੍ਹਾਈਆਂ ਜਾ ਰਹੀਆਂ ਨੇ? ਸਿਰਫ ਇਸ ਕਰਕੇ ਕਿ ਪੰਜਾਬ ਨੇ ਗੁਰੂ ਕਾਲ ਸਮੇਂ ਤੋਂ ਲੈ ਕੇ ਅੱਜ ਤੱਕ ਸਾਡੇ ਗੁਰੂ ਸਾਹਿਬਾਨ ਨੇ, ਜੋ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਉਸ ਵਕਤ ਰਾਜੇ ਸ਼ੀਂਹ ਮੁਕੱਦਮ ਕੁੱਤੇ ਉਸ ਵਕਤ ਦੇ ਰਾਜਿਆਂ ਨੂੰ ਕਿਹਾ ਸੀ। ਤੇ ਇਸੇ ਗੱਲ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ 10 ਗੁਰੂ ਸਾਹਿਬਾਨ ਦਾ ਇਤਿਹਾਸ ਹੈ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਮਨੁੱਖ ਨੂੰ ਲੜਨ ਦੀ ਇੱਕ ਇਜਾਜ਼ਤ ਦਿੱਤੀ। ਪਰ ਅਫਸੋਸ ਕਿ ਜਿਹੜਾ ਇਤਿਹਾਸ ਅਸੀਂ ਅੱਗੇ ਆਪਣੇ ਬੱਚਿਆਂ ਨੂੰ ਦੇਣਾ ਸੀ, ਉਸ ਇਤਿਹਾਸ ਨੂੰ ਕਿਉਂ ਵਿਗਾੜਿਆ ਜਾ ਰਿਹਾ? ਇਹ ਸਾਰਾ ਦਿੱਲੀ ਦੇ ਇਸ਼ਾਰੇ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਤੇ ਬਾਦਲ ਚੰਡਾਲ ਚੌਂਕੜੀ ਦਾ ਕਬਜ਼ਾ ਉਹਨਾਂ ਲੋਕਾਂ ਨੇ, ਔਰ 1997 ਦੇ ਵਿੱਚ ਜਦੋਂ ਬਾਦਲ ਚੰਡਾਲ ਚੌਂਕੜੀ ਦੀ ਪੰਜਾਬ ਦੇ ਵਿੱਚ ਸਰਕਾਰ ਸੀ, 1997 ਤੋਂ ਲੈ ਕੇ 17 ਤੱਕ ਉਹ ਕਿਤਾਬਾਂ ਨੋਟੀਫਾਈ ਕਰਕੇ ਪੜ੍ਹਾਈਆਂ ਗਈਆਂ ਤੇ ਉਹਨਾਂ ਦੀ ਲੜਾਈ ਅਸੀਂ ਲੜ ਰਹੇ ਹਾਂ। ਕੌਣ ਲੜ ਰਿਹਾ? ਤੁਸੀਂ ਬਾਦਲ ਸਰਕਾਰ ਦੀ ਗੱਲ ਕਰੀਏ, ਜਥੇਦਾਰ ਕੌਂਕੇ ਸਾਹਿਬ ਵਾਲਾ ਬੜਾ ਵੱਡਾ ਮੁੱਦਾ ਹੈਗਾ ਤੁਹਾਡਾ। ਦੇਖੋ ਮੇਰੀ ਗੱਲ ਸੁਣੋ, ਮੈਂ ਇੱਕ ਜਥੇਦਾਰ ਗੁਰਦੇਵ ਸਿੰਘ ਕੌਂਕੇ ਜੀ, ਕਾਰਜਕਾਰਨੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਔਰ ਉਹਨਾਂ ਦੀ ਕੁਰਬਾਨੀ, ਸੰਤ ਜਰਨੈਲ ਸਿੰਘ ਦੀ ਕੁਰਬਾਨੀ,
ਉਹਦੇ ਨਾਲ ਦੇ ਸ਼ਹੀਦਾਂ ਦੀ ਕੁਰਬਾਨੀ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ। ਇਹ ਠੀਕ ਹੈ ਕਿ ਰੁਤਬੇ ਦੇ ਹਿਸਾਬ ਨਾਲ ਭਾਈ ਗੁਰਦੇਵ ਸਿੰਘ ਕਾਉਂਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਕਿਹਨਾਂ ਨੇ ਕਤਲ ਕਰਾਇਆ? ਬਾਦਲਾਂ ਨੇ ਨਹੀਂ ਕਰਾਇਆ। ਅੱਜ ਉਹਨਾਂ ਨੂੰ ਚਿੱਤਨੇ, ਅੱਜ ਤਰ੍ਹਾਂ ਦੇ ਉਹਨਾਂ ਦੇ ਜਿਹੜੇ ਤੋਤੇ ਨੇ ਉਹ ਕਈ ਤਰ੍ਹਾਂ ਦੀਆਂ ਬੋਲੀਆਂ ਬੋਲਦੇ ਨੇ। ਪਰ ਮੇਰਾ ਇੱਕ ਯਾਰ ਸਵਾਲ ਹੋਰ ਹੈ, ਇਸ ਤੋਂ ਵੱਡਾ ਸਵਾਲ ਹੈ। ਬਗਰਾੜੀ ਮੋਰਚਾ ਵੀ ਲੱਗਿਆ, ਉੱਥੇ ਸਮਾਪਤ ਵੀ ਹੋ ਗਿਆ। ਇੱਕ ਮਿੰਟ, ਉੱਥੇ ਕੋਈ ਉਪਾਧੀ ਮਿਲੀ, ਕੋਈ ਪ੍ਰਾਪਤੀ ਹੋਈ? ਇੱਕ ਮਿੰਟ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਗੱਲ ਸੁਣੀ ਦੀ ਹੁੰਦੀ ਆ ਵੀ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ, ਅੰਗ ਕਰਕੇ ਪਾੜੇ ਗਏ, ਗਲੀਆਂ 'ਚ ਖਿਲਾਰੇ ਗਏ, ਮੋਰਚੇ ਲੱਗੇ, ਮੰਗ ਕਰਨ ਵਾਲੇ ਉੱਤੇ ਗੋਲੀਆਂ ਚੱਲੀਆਂ, ਜੇਲ੍ਹਾਂ 'ਚ ਗਏ, ਪਰਚੇ ਵੀ ਸਿੰਘਾਂ ਤੇ ਹੋਏ। ਮੈਂ ਇਸ ਮੋਰਚੇ ਦੀ ਗੱਲ ਨਹੀਂ ਕਰ ਰਿਹਾ, ਮੈਂ ਬਗਰਾੜੀ ਕਾਂਡ ਦੀ ਗੱਲ ਕਰ ਰਿਹਾ, ਜੋ ਕਿ 2015 ਬਾਦਲਾਂ ਦੀ ਸਰਕਾਰ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੁੰਦਾ ਹੈ। ਪਿੱਛੇ ਜੇ ਖਬਰਾਂ ਆਈਆਂ, ਉਹ ਕਹਿੰਦੇ ਕਿ ਜਿਹੜੀ ਅਸਾਲਟ ਸੀ, ਜਿਹੜੀ SLR ਸੀਗੀ, ਉਹ ਖੋਹੀ ਗਈ ਸੀ। ਜਥੇਬੰਦੀ ਜਿਹੜੇ ਉੱਥੇ ਧਰਨਾ ਦੇ ਰਹੇ ਸੀ, ਧਰਨਾਕਾਰੀਆਂ ਦੇ ਵੱਲੋਂ ਖੋਹੀ ਗਈ ਸੀ। ਖਾਲਸਾ ਜੀ, ਮੈਂ ਉਸ ਤੋਂ ਅੱਗੇ ਜਾ ਰਿਹਾ ਯਾਰ, ਗੱਲ ਤਾਂ ਪੂਰੀ ਹੋ ਲੈਣ ਦਿਓ, ਫਿਰ ਤੁਸੀਂ ਸਵਾਲ ਕਰ ਲਿਓ ਆਪਣਾ। ਮੈਂ ਗੱਲ ਇਹ ਕਰ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਣੇ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਕਰਕੇ ਅੰਗ ਕਰਕੇ ਗਲੀਆਂ 'ਚ ਖਿਲਾਰੇ ਜਾਣੇ, ਉਹਨਾਂ ਦਾ ਇਨਸਾਫ ਮੰਗਣ ਵਾਲਿਆਂ ਤੇ ਗੋਲੀਆਂ ਚੱਲਣੀਆਂ, ਪਰਚੇ ਵੀ ਸਿੰਘਾਂ ਤੇ ਹੋਣੇ, ਭਾਈ ਗੁਰਦੇਵ ਸਿੰਘ ਕਾਉਂਕੇ ਵਰਗੇ, ਜਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਹੋਣਾ, ਉਸ ਤੋਂ ਬਾਅਦ ਸਿੰਘਾਂ ਨੂੰ ਹਰਨਾ। ਅੱਜ ਭਾਈ ਜਗਤਾਰ ਸਿੰਘ ਹਵਾਰਾ ਵਰਗੇ, ਅਸੀਂ ਤਾਂ ਇਹ ਗੱਲ ਕਰਦੇ ਹਾਂ ਵੀ ਇਕੱਲੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਹੋਣੀ ਚਾਹੀਦੀ। ਭਾਰਤ ਦੇ ਵਿੱਚ ਜਿੰਨੇ ਵੀ ਲੋਕ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਨੇ, ਪੂਰੀਆਂ ਕਰ, ਜਿਨ੍ਹਾਂ ਨੇ ਦਿੱਤੀਆਂ ਹੋਈਆਂ ਅਦਾਲਤਾਂ ਵੱਲੋਂ ਸਜ਼ਾ ਪੂਰੀਆਂ ਕਰ ਲਈਆਂ, ਸਾਰੇ ਰਿਹਾ ਹੋਣੇ ਚਾਹੀਦੇ। ਪਰ ਮੈਂ ਜਿਹੜੀ ਗੱਲ ਕਰ ਰਿਹਾ ਹੋਰ ਕਰ ਰਿਹਾ। ਮੇਰਾ ਕਹਿਣ ਤੋਂ ਭਾਵ ਆ ਵੀ ਜਿਸ ਬਾਦਲ ਚੰਡਾਲ ਚੌਂਕੜੀ ਗੁਰੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਰਹਿ ਕੇ ਗੁਰੂ ਸਾਹਿਬਾਂ ਦੇ ਕਿਤਾਬ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਅਸਲਾ ਵੱਡਾ, ਜਿਨ੍ਹਾਂ ਨੇ ਗੁਰੂਆਂ ਨੂੰ ਨਹੀਂ ਬਖਸ਼ਿਆ, ਜਿਨ੍ਹਾਂ ਦੀ ਸਰਕਾਰ ਵਿੱਚ ਪੰਜਾਬ ਦੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜੋ ਕਿਤਾਬਾਂ ਪੜ੍ਹਾਈਆਂ ਗਈਆਂ, ਉਹ 'ਚ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬਾਂ ਲਿਖੀਆਂ ਗਈਆਂ। ਕੌਣ ਬੋਲਿਆ ਉਹਨਾਂ ਦੇ ਉੱਤੇ? ਕੌਣ ਬੋਲਿਆ? ਦੱਸੋ ਨਾ। ਅਸੀਂ ਤਾਂ ਬੋਲੇ ਹਾਂ, ਅਸੀਂ ਤਾਂ ਤੁਹਾਡੇ ਕੋਲ ਆਉਂਦੇ ਰਹੇ ਹਾਂ, ਅਸੀਂ ਤਾਂ ਬੋਲੇ ਹਾਂ। ਕਰਦਾ ਤੁਸੀਂ ਪ੍ਰੈਸ ਵਾਲੇ, ਤੁਹਾਡੀ ਕਾਕਾ ਜੀ ਮੈਂ ਬੇਨਤੀ ਕਰਦਾ, ਤੁਹਾਡੇ ਤੇ ਯਾਰ ਜਿਹੜਾ ਸੋਸ਼ਲ ਮੀਡੀਆ ਵਾਲਾ, ਲੜਕੀਆਂ ਤੱਕ ਉੱਥੇ 13 ਮਹੀਨੇ ਰਹੀਆਂ, ਕੁਆਰੀਆਂ ਲੜਕੀਆਂ, ਨੌਜਵਾਨ ਲੜਕੀਆਂ ਜਿਹੜੀਆਂ ਮੋਰਚੇ 'ਚ ਰਹੀਆਂ, ਤੁਸੀਂ ਸਾਰੇ ਰਹੇ। ਤੁਹਾਡੀ ਬਦੌਲਤ ਹੀ ਦੁਨੀਆ ਦੇ ਲੋਕ ਉਸ ਮੋਰਚੇ ਦੇ ਨਾਲ ਆ ਕੇ ਜੁੜੇ, ਭਾਰਤ ਦੇ ਪੂਰੇ ਲੋਕ ਜੁੜੇ, ਤਾਂ ਹੀ ਮੋਦੀ ਦੀ ਧੌਣ ਚੋਂ ਕਿੱਲਾ ਕੱਢਿਆ ਸੀ। ਮੈਂ ਜਿਹੜੀਆਂ ਜਥੇਬੰਦੀਆਂ ਜਿਹੜੇ ਅੱਜ ਆ ਗੱਲ ਕਰਦੇ ਨੇ, ਅੱਜ ਫਿਰ ਆ ਰਿਹਾ ਨਾ, ਪੰਥ ਦੀ ਗੱਲ ਕਰ ਰਿਹਾ ਨਾ, ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਅੱਜ ਬਾਦਲ ਨੂੰ ਫਿਰ ਅੱਗੇ ਲਿਆਉਣ ਦੀਆਂ ਵਿਉਂਤਾਂ ਬਣਾ ਰਹੇ ਨੇ। ਪਿੰਡਾਂ ਦੇ ਵਿੱਚ ਜਿਹੜੇ ਉਹਨਾਂ ਦੇ ਦੁੰਬ ਛੱਲੇ ਜਿਹੜੇ ਬੋਲਦੇ ਨੇ, ਉਹਨਾਂ ਦੇ ਤਲੇ ਚੱਟ ਅੱਜ ਫਿਰ ਬਾਦਲ ਨੂੰ ਕਹਿੰਦੇ ਨੇ, ਜਾਂ ਉਹਨੇ ਤੋਂ ਤੇ ਅੱਜ ਹੀ ਤੁਸੀਂ ਬਾਦਲ ਦੇ ਸਵਾਲ ਕਰਦੇ ਹੋ, ਤੁਸੀਂ ਮਨੁੱਖੀ ਅਧਿਕਾਰ ਸੰਗਠਨ ਦੇ ਸਵਾਲ ਕਿਉਂ ਨਹੀਂ ਕਰਦੇ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਮੇਰਾ ਕਹਿਣ ਤੋਂ ਭਾਵ ਆ ਵੀ ਜਿਨ੍ਹਾਂ ਨੇ ਗੁਰੂ ਸਾਹਿਬਾਂ ਨੂੰ ਯਾਰ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਆਪਾਂ ਉਹਨਾਂ ਤੋਂ ਇਨਸਾਫ ਭਾਲਦੇ ਹਾਂ। ਕਿਵੇਂ ਇਨਸਾਫ ਦੇਣਗੇ ਉਹ? ਇੱਥੇ ਕੌਮ ਨੂੰ ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਹੈਗੀ ਨਾ, ਅੱਜ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਾਂ ਦਿੱਲੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਸੈਂਟਰ ਦੇ ਵਿੱਚ ਗੱਲ ਕੀਤੀ ਜਾਵੇ, BJP ਦੀ ਸਰਕਾਰ ਆ। ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਨਾ। ਦੇਖੋ ਮੇਰੀ ਗੱਲ ਸੁਣੋ, ਦਿੱਲੀ ਤਖਤ ਤੇ ਬੈਠਾ, ਚਾਹੇ ਉੱਥੇ ਔਰੰਗਾ ਬੈਠਾ, ਚਾਹੇ ਉੱਥੇ ਅੰਗਰੇਜ਼ ਆ ਕੇ ਬੈਠੇ ਨੇ, ਚਾਹੇ ਉੱਥੇ ਆ ਕੇ ਦਿੱਲੀ ਤਖਤ ਦੇ ਉੱਤੇ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਬੈਠੀ ਆ, ਜਾਂ ਉੱਥੇ ਮੋਦੀ ਬੈਠਾ, ਕੋਈ ਵੀ ਬੈਠਾ, ਕੀ ਤੁਸੀਂ ਭਗਵੰਤ ਮਾਨ ਹੋਰਾਂ ਨੂੰ ਇਹ ਸਮਝਦੇ ਹੋ ਵੀ ਇਹ ਉਹਨਾਂ ਦੇ ਕਹਤੇ ਨਹੀਂ ਚੱਲਦੇ? ਦਿੱਲੀ ਤਖਤ ਤੇ ਬੈਠੇ ਲੋਕਾਂ ਨੇ ਅੱਜ ਤੱਕ ਘੱਟ ਗਿਣਤੀਆਂ ਨਾਲ, ਖਾਸ ਕਰਕੇ ਪੰਜਾਬ ਦੇ ਨਾਲ, ਉਹਨਾਂ ਨੇ ਜਿਹੜਾ ਸਾਡਾ ਇਤਿਹਾਸ ਵਿਗਾੜਿਆ, ਇਸੇ ਕਰਕੇ ਵਿਗਾੜਿਆ ਵੀ ਇਹ ਜਿਹੜਾ ਪੰਜਾਬ ਦੇ ਲੋਕ ਨੇ ਆਪਣਾ ਇਤਿਹਾਸ ਪੜ੍ਹ ਕੇ, ਪੀੜ੍ਹੀ ਦਰ ਪੀੜ੍ਹੀ ਇਹਨਾਂ ਦੇ ਬੱਚੇ ਪੜ੍ਹ ਕੇ ਹੁਣ ਤੱਕ ਇਹ ਲੜਾਈਆਂ ਲੜਦੇ ਆ ਤੇ ਅੱਗੇ ਵੀ ਲੜਨਗੇ, ਜਿਸ ਕਰਕੇ ਸਾਡੇ ਇਤਿਹਾਸ ਨੂੰ ਖਤਮ ਕੀਤਾ ਹੈ। ਫਿਰ ਆਊ ਕੌਣ ਪੰਜਾਬ ਦੇ ਵਿੱਚ? 2024 ਵੀ ਆ ਰਿਹਾ, ਆਊ ਕੌਣ ਪੰਜਾਬ ਦੇ ਵਿੱਚ? ਕਿਉਂਕਿ ਪੰਜਾਬ ਨੇ ਤਿੰਨੇ ਪਾਰਟੀਆਂ ਦੇਖ ਲਈਆਂ, ਕਾਂਗਰਸ ਦੇਖ ਲਈ, ਅਕਾਲੀ ਦੇਖ ਲਏ, ਆਮ ਆਦਮੀ ਪਾਰਟੀ ਦੇਖ ਲਈ, BJP ਸੈਂਟਰ ਦੇ ਵਿੱਚ ਦੇਖ ਲਈ ਆ ਪੰਜਾਬ ਦੇ ਲੋਕਾਂ ਨੇ। ਫਿਰ ਚਾਹੁੰਦੇ ਕਿਹਨੂੰ ਵੀ ਕਿਹੜਾ ਬੰਦਾ ਆ ਸਕਦਾ ਇੱਥੇ, ਕਿਹੜਾ ਸੱਚਾ ਸੁੱਚਾ ਹੈਗਾ? ਕਿਸਾਨ ਆਗੂ ਸੀ, ਉਹ ਉੱਥੋਂ ਉੱਠ ਕੇ ਆ ਗਏ ਆ ਦਿੱਲੀ ਦੇ ਵਿੱਚੋਂ। ਜਦੋਂ ਉੱਥੇ ਮੀਟਿੰਗਾਂ ਚੱਲਦੀਆਂ ਸੀ ਨਾ, ਤੇ ਉੱਥੇ ਵੀ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਸਾਨੂੰ ਇੱਕ ਇੰਪ੍ਰੈਸ਼ਰ ਗਰੁੱਪ, ਜਿਹੜੀ ਤੁਸੀਂ ਕਿਹਾ ਵੀ ਕੌਣ ਆਏਗਾ, ਇਹ ਲੋਕਾਂ ਨੇ ਵੇਖਣਾ।
ਪਰ ਸਾਡੀ ਇਹ ਸੋਚ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਾਡੀ ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਗੈਰ ਰਾਜਨੀਤਿਕ ਨੇ, ਸਾਡੀ ਇਹ ਸੋਚ ਹੈ ਕਿ ਅਸੀਂ ਇੰਪ੍ਰੈਸ਼ਨ ਗਰੁੱਪ ਬਣਾ ਕੇ ਰੱਖਣਾ। ਅਸੀਂ ਜਿਹੜੇ ਗਰੁੱਪ ਦੀ ਤੁਸੀਂ ਗੱਲ ਕਰਦੇ ਹੋ, ਜੂਝ ਦਾ ਪੰਜਾਬ ਬਣਿਆ ਸੀਗਾ, ਉਹ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਇੱਕ ਜਥੇਬੰਦੀ ਤਿਆਰ ਕੀਤੀ ਗਈ ਸੀ ਜੂਝ ਦਾ ਪੰਜਾਬ, ਕਿ ਸਾਡਾ ਪ੍ਰੈਸ਼ਰ ਗਰੁੱਪ ਆ, ਜਿਸ ਦੇ ਵਿੱਚ ਮੁਮਤੋਜ਼ ਮਾਨ, ਬੱਬੂ ਮਾਨ ਜਿਹੜੇ ਕਿ ਵੱਡੇ ਦਿੱਗਜ ਕਲਾਕਾਰ ਸੀ, ਉਹ ਵੀ ਸ਼ਾਮਲ ਸੀ। ਮੈਂ ਆਪਣੀ ਗੱਲ ਕਰਦਾ, ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਬਹੁਤ ਲੋਕ ਰਹਿੰਦੇ ਨੇ, ਬਹੁਤ ਜਥੇਬੰਦੀਆਂ ਨੇ। ਸਾਡਾ ਇੱਕ ਤੁਹਾਡੇ ਨਾਲ ਵਾਅਦਾ, ਮੈਂ ਅੱਜ ਬੋਲ ਰਿਹਾ, ਜੇ ਤਾਂ ਬਲਦੇਵ ਸਿੰਘ ਸਰਸਾ ਜਾਂ ਜਗਜੀਤ ਸਿੰਘ ਡੱਲੇਵਾਲ ਅਸੀਂ ਇਲੈਕਸ਼ਨਾਂ 'ਚ ਆਵਾਂਗੇ ਤੇ ਫਿਰ ਤਾਂ ਸਾਡੇ ਨਾਲ ਗੱਲ ਕਰਿਓ। ਅਸੀਂ ਚਾਹੁੰਦੇ ਹਾਂ ਕਿ ਇੰਪ੍ਰੈਸ਼ਰ ਗਰੁੱਪ ਰੱਖਣਾ ਚਾਹੀਦਾ। ਜਿੰਨਾ ਚਿਰ ਅਸੀਂ ਉੱਥੇ ਗੱਲ ਕਹਿੰਦੇ ਸਾਂ ਕਿ ਮਿਸ਼ਨ ਪੰਜਾਬ ਨਾ ਬਣਾਓ, ਮਿਸ਼ਨ ਯੂਪੀ ਬਣਾਓ, ਯੂਪੀ ਚੱਲੋ। ਜੇ 2022 ਦੇ ਵਿੱਚ ਤੁਸੀਂ ਯੂਪੀ ਦੇ ਵਿੱਚ ਬੀਜੇਪੀ ਨੂੰ ਹਰਾ ਦਿੰਦੇ ਹੋ ਤੇ ਜਿਹੜੀਆਂ 2024 ਦੀਆਂ ਇਲੈਕਸ਼ਨ ਹੈ, ਜੇ ਕਿਸੇ ਨੇ ਇਲੈਕਸ਼ਨ ਲੜਨੀ ਹੋਵੇਗੀ ਤੇ ਉਸ ਟਾਈਮ ਤੇ ਪਾਰਲੀਮੈਂਟ ਦੇ ਵਿੱਚ ਲਿਆਓ। ਪਰ ਉਸ ਟਾਈਮ ਤੇ ਸਾਡੀ ਗੱਲ ਨਹੀਂ ਮੰਨੀ ਤੇ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਤੇ ਫਿਰ ਉਹਨਾਂ ਦਾ ਹਾਲ ਕੀ ਹੋਇਆ? ਲੋਕਾਂ ਨੇ ਹੁਣ ਬਣਾ ਲਓ ਮਿਸ਼ਨ ਯੂਪੀ, ਹੁਣ ਬਣਾ ਲਓ। ਹੁਣ ਕਿਉਂ ਜਿਹੜੇ ਤਾਂ ਅਸੀਂ ਤਾਂ ਵੇਖੋ ਜਿਹੜੀ ਗੱਲ ਆ ਨਾ, ਹੁਣ ਤਾਂ ਇਲੈਕਸ਼ਨ ਦੀ ਨਹੀਂ, ਅਸੀਂ ਤਾਂ ਲੜਾਈ ਲੜ ਰਹੇ ਯਾਰ। ਅਸੀਂ ਤਾਂ ਫਿਰ ਦਿੱਲੀ ਨੂੰ, ਜੇ ਰਹਿੰਦੀਆਂ ਮੰਗਾਂ ਨੇ, ਜੇ ਮੰਗਾਂ ਉਸ ਟਾਈਮ ਤੇ ਧੋਖਾ ਆ ਤੇ ਦਿੱਲੀ ਨੂੰ ਫਿਰ ਦਿੱਲੀ ਕੁਝ ਤਾਂ ਬਿਗਲ ਵਜਾਤਾ ਨਾ। ਤੁਹਾਡੇ ਯਾਦ ਆ ਜਦੋਂ ਪ੍ਰਵਿੰਦਰ ਸਿੰਘ ਝੋਟੇ ਵਾਲਾ ਮਸਲਾ ਉੱਠਿਆ ਸੀ, ਤੁਹਾਨੂੰ ਨੌਜਵਾਨਾਂ ਨੇ ਸਵਾਲ ਕਰੇ ਸੀ ਕਿ ਸਾਡੇ ਤੇ ਪਰਚੇ ਨੇ ਦਿੱਲੀ ਵਾਲੇ, ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ ਕਿਸਾਨ ਆਗੂਆਂ ਨੇ। ਤੁਹਾਡੇ ਤੇ ਸਵਾਲ, ਤੁਹਾਡੇ ਨਾਲ ਖੜ ਕੇ ਜਿਹੜੀ ਕਿ ਇੱਕ ਬਹਿਸਬਾਜ਼ੀ ਹੋਈ ਸੀ ਨੌਜਵਾਨਾਂ ਦੀ, ਪੰਜਾਬੀ ਲੋਕ ਚੈਨਲ ਤੇ ਹੋਈ ਆ ਉਹ ਗੱਲ। ਮੁੰਡੇ ਨੂੰ, ਉਸ ਲੜਕੇ ਨੂੰ ਫੋਨ ਕਰਦਾ ਰਿਹਾ, ਅੱਜ ਪੁੱਛ ਲਓ ਉਹਨੂੰ ਫੋਨ ਕੀਤੇ ਕਿ ਨਹੀਂ ਕੀਤੇ। ਅੱਗੇ ਗਾਂ ਵਕੀਲ ਦੇ ਨਾਲ ਵੀ ਗੱਲ ਕਰਾਈ। ਹੁਣ ਜਿਹੜੇ ਕੇਸ ਦਾ ਸਾਨੂੰ ਪਤਾ ਲੱਗੂਗਾ ਅਸੀਂ ਉਹ ਕਰਾਂਗੇ ਨਾ। ਜਿਹੜਾ ਉਹ ਨੌਜਵਾਨ ਮੇਰੇ ਕੋਲ ਆਇਆ ਸੀ, ਮੇਰੇ ਕੋਲ ਅੱਜ ਹੀ ਫੋਨ ਹੈ, ਉਹਨੂੰ ਪੁੱਛ ਲਓ ਵੀ ਤੈਨੂੰ ਸਰਸੇ ਨੇ ਫੋਨ ਕੀਤੇ ਕਿ ਨਹੀਂ ਕੀਤੇ, ਤੈਨੂੰ ਵਕੀਲ ਨੂੰ ਅੱਗੇ ਮਿਲਾਇਆ ਕਿ ਨਹੀਂ ਮਿਲਾਇਆ। ਅਸੀਂ ਤਾਂ ਜਿਹੜੀ ਲੜਾਈ ਆ, ਤੁਸੀਂ ਇਹ ਦੱਸੋ, ਬਲਦੇਵ ਸਿੰਘ ਸਰਸੇ ਤੇ ਸਵਾਲ ਕਰੋ, ਜੋ ਮਰਜ਼ੀ ਕਰੋ, ਰੱਜ ਰਲ ਕੇ ਕਰੋ, ਜਵਾਬ ਦੇਵਾਂਗਾ, ਦਿਲੀ ਨਾਲ ਜਵਾਬ ਦੇਵਾਂਗਾ। ਔਰ ਜੀਵਨ ਜਿਹੜਾ ਹੁਣ ਤੱਕ ਦਾ ਜਿਹੜਾ ਸੰਘਰਸ਼ ਹੈ ਉਹ ਇੱਕ ਖੁੱਲ੍ਹੀ ਕਿਤਾਬ ਹੈ। ਅੱਜ ਤੱਕ ਨਾ ਬਾਦਲਾਂ ਤੋਂ ਡਰੇ ਆ, ਨਾ ਕਾਂਗਰਸ ਤੋਂ ਡਰੇ ਆ, ਨਾ ਆਪ ਤੋਂ ਡਰ ਰਹੇ ਆ, ਨਾ ਬੀਜੇਪੀ ਤੋਂ ਡਰੇ ਆ, ਨਾ ਹਰਿਆਣੇ 'ਚ ਰਹਿ ਕੇ ਨਾ ਉੱਥੋਂ ਡਰੇ ਆ। ਅੱਜ ਤੱਕ ਕੌਮ ਦੀ ਲੜਾਈ ਜ਼ੁਲਮ ਦੇ ਖਿਲਾਫ ਲੜਦੇ ਆਏ ਆ ਤੇ ਅੱਗੇ ਰਹਿੰਦੀ ਜ਼ਿੰਦਗੀ ਲੜਦੇ ਰਹਾਂਗੇ। ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਜਿਹੜੀ ਕਿ ਗੱਲਬਾਤ ਸੀ ਕਿਸਾਨ ਆਗੂ ਬਲਦੇਵ ਸਿੰਘ ਸਰਸਾ ਦੇ ਨਾਲ ਕਰ ਰਹੇ ਸੀ। ਅੱਜ ਕਿਸਾਨ ਜੁੜੇ ਹੋਏ ਨੇ ਇੱਥੇ, ਤਾਂ ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਅਸੀਂ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਇੰਡੋਜ਼ ਟੀਵੀ ਤੇ। ਤਾਂ ਤੁਸੀਂ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਅਜਿਹਾ ਜਿਹੜਾ ਕਿ ਅੱਜ ਸਾਹਮਣੇ ਆਵੇਗਾ, ਕਿਉਂਕਿ ਕਿਸਾਨ ਆਗੂ ਅੱਜ ਫੇਰ ਗੱਲ ਕਰ ਰਹੇ ਨੇ ਕਿ ਦਿੱਲੀ ਵੱਲ ਕੂਚ ਕਰਨਾ। ਪਰ ਇੱਥੇ ਸਵਾਲ ਇਹ ਖੜੇ ਹੁੰਦੇ ਨੇ ਕਿ ਜਿਹੜੇ ਨੌਜਵਾਨ ਪਹਿਲਾਂ ਦਿੱਲੀ ਵੱਲ ਗਏ ਸੀ, ਉਹਨਾਂ ਤੇ ਜਿਹੜੇ ਪਰਚੇ ਨੇ ਉਹ ਹਲੇ ਪੈਂਡਿੰਗ ਪਏ ਨੇ। ਕੀ ਮਾਵਾਂ ਆਪਣੇ ਪੁੱਤਾਂ ਨੂੰ ਫੇਰ ਦੁਬਾਰਾ ਦਿੱਲੀ ਵੱਲ ਕੂਚ ਕਰਨ ਦੇਣਗੀਆਂ? ਕੀ ਉਹ ਬਾਪ ਜਿਹੜੇ ਆਪਣੇ ਪੁੱਤਾਂ ਦੀ ਪੈਰਵਾਈ ਕਰਦੇ ਰਹੇ ਦੁਬਾਰਾ ਫੇਰ ਆਪਣੇ ਸੰਦ ਸੰਜੇੜੇ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਭੇਜਣਗੇ? ਇਹ ਸਵਾਲ ਨੇ ਜਿਹੜੇ ਇਹ ਹਮੇਸ਼ਾ ਇਹਨਾਂ ਕਿਸਾਨ ਆਗੂਆਂ ਤੇ ਖੜੇ ਹੁੰਦੇ ਰਹਿਣੇ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਇੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ, ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤੇ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਇਹ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬੈਠਾਂ ਲੈਂਦੇ ਰਹੇ। ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ। ਕਿ ਮੈਂ ਉੱਥੇ ਉਦੋਂ ਇਹ ਸਵਾਲ ਤਾਂ ਰਹਿਣੇ ਹੀ ਆ। ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ। ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਹੋਣਾ ਤੁਹਾਡੇ ਯਾਦ ਹੋਣਾ ਕਿ ਉੱਥੇ ਮੈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਤੁਹਾਡੇ ਯਾਰ ਸਾਹਮਣੇ? ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ। 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ ਕਿ ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ। ਇੱਥੇ ਸਮਝਦੇ, ਸਾਡਾ ਇਤਿਹਾਸ ਪੜ੍ਹ ਲਓ।
ਤਾਂ ਬਲਦੇਵ ਸਿੰਘ ਸਿਰਸਾ ਮੌਜੂਦ ਨੇ, ਕਿਸਾਨ ਆਗੂ ਨੇ। ਸਿਰਸਾ ਸਾਹਿਬ, ਅੱਜ ਫੇਰ ਇੱਥੇ ਪਹੁੰਚੇ ਹੋ, ਇੱਕ ਵੱਡਾ ਜਿਹੜਾ ਕਿ ਇਕੱਠ ਰੱਖਿਆ ਗਿਆ ਜੰਡਿਆਲੇ ਗੁਰੂ ਤੋਂ ਬਾਅਦ ਜਿਹੜੀ ਇਹ ਰੈਲੀ ਹੋ ਰਹੀ ਆ, ਕੀ ਲੱਗਦਾ ਵੀ ਸਫਲਤਾ ਮਿਲੂਗੀ? ਇਸ ਤੋਂ ਬਾਅਦ ਦਿੱਲੀ ਚੱਲੋ ਦਾ ਨਾਅਰਾ ਵੀ ਦੇ ਦਿੱਤਾ ਗਿਆ। ਬਿਲਕੁਲ। ਅੱਜ ਤੱਕ ਖਾਲਸਾ ਪੰਥ ਕਦੇ ਹਾਰਿਆ ਨਹੀਂ। ਪੰਜਾਬ ਉਹ ਸੂਬਾ ਹੈ ਜਿਸ ਪੰਜਾਬ ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ, ਮਹਿਮੂਦ ਗਜ਼ਨਵੀ ਵਰਗੇ ਇੱਥੇ ਹਮਲਾਵਰ ਹੋ ਕੇ ਆਉਂਦੇ ਸੀ ਭਾਰਤ ਵਿੱਚ, ਤੇ ਪੰਜਾਬ ਅੱਗੋਂ ਜਿਹੜਾ ਸੀ ਉਹਨਾਂ ਦੀ ਹਿੱਕ ਦੇ ਵਿੱਚ ਵੱਜਦਾ ਸੀ। ਤੇ ਜਦੋਂ ਭਾਰਤ ਦੇ ਵਿੱਚੋਂ ਇੱਥੇ ਬਹੁਤ ਕੁਛ ਇੱਥੋਂ ਲੁੱਟ-ਪੁੱਟ ਕਰਕੇ, ਮੰਦਰਾਂ ਦੀਆਂ ਮੂਰਤੀਆਂ ਤੋੜ ਕੇ, ਸੋਨੇ ਹੀਰੇ ਜਵਾਹਰਤ ਜਿਹੜੀਆਂ ਮੂਰਤੀਆਂ ਤੋੜ ਕੇ ਇੱਥੋਂ ਦੀਆਂ ਭਾਰਤ ਦੀਆਂ ਜਿਹੜੀਆਂ ਸੀ ਬਹੂ ਬੇਟੀਆਂ ਨੂੰ ਲੈ ਕੇ ਜਾਂਦਾ ਸੀ, ਤੇ ਪੰਜਾਬ ਦੇ ਲੋਕ ਉਹਨਾਂ ਨੂੰ ਛਡਾ ਕੇ ਬਾ ਇੱਜ਼ਤ ਘਰੋਂ ਘਰੀ ਪਹੁੰਚਾਉਂਦੇ ਸੀ। ਉਸ ਤੋਂ ਬਾਅਦ ਅੰਗਰੇਜ਼ ਆਏ। ਅੰਗਰੇਜ਼ ਵੀ ਭਾਰਤ ਤੇ 200 ਸਾਲ ਰਾਜ ਕਰਕੇ, ਲੇਕਿਨ ਪੰਜਾਬ 'ਚ 100 ਸਾਲ ਰਾਜ ਕੀਤਾ ਹੈ। ਉਹ ਵੀ ਸਾਡੇ ਜਿਹੜੇ ਗਦਾਰ ਸੀ, ਗਦਾਰਾਂ ਦੇ ਕਾਰਨ ਜਿਹੜਾ ਸੀ ਉਹ ਰਾਜ ਹੋਇਆ। ਲੇਕਿਨ ਪੰਜਾਬ ਨੇ ਅੰਗਰੇਜ਼ਾਂ ਨੂੰ ਵੀ ਆਂਚ ਪਾਈ। ਤੇ ਉਸ ਤੋਂ ਬਾਅਦ ਦਿੱਲੀ ਤਖਤ ਤੇ ਬੈਠੇ ਸਮੇਂ-ਸਮੇਂ ਦੇ ਹੁਕਮਰਾਨਾਂ ਨੇ, ਚਾਹੇ ਉਹ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਹੋਵੇ ਜਾਂ ਇੱਥੇ ਮੋਦੀ ਵਰਗੇ ਜਿਹੜੇ ਨੇ ਉਹ ਜ਼ਾਲਮ ਹੋਣ, ਉਹਨਾਂ ਦੇ ਨਾਲ ਵੀ ਜਦੋਂ ਉਹਨਾਂ ਨੇ ਇੱਥੇ ਪੰਜਾਬ ਦੇਸ਼ ਦੇ ਲੋਕਾਂ ਦੇ ਨਾਲ ਜਿਹੜਾ ਸੀ ਉਹ ਜ਼ਿਆਦਤੀਆਂ ਕੀਤੀਆਂ, ਕਾਲੇ ਕਾਨੂੰਨ ਬਣਾਏ, ਤੇ ਉਸ ਟਾਈਮ ਦੇ ਉੱਤੇ ਵੀ ਪੰਜਾਬ ਦੇ ਲੋਕ ਪੰਜਾਬ ਤੋਂ ਉੱਠੇ ਤੇ ਪੂਰੇ ਦੇਸ਼ ਦੇ ਲੋਕਾਂ ਨੂੰ ਆਪਣੇ ਕਲਾਹ ਵਿੱਚ ਲੈ ਕੇ ਤੇ ਟੱਕਰ ਦਿੱਤੀ ਤੇ ਉਹ 3 ਕਾਲੇ ਕਾਨੂੰਨ ਰੱਦ ਕਰਾਏ। ਪਰ ਅਫਸੋਸ ਕਿ ਉਸ ਟਾਈਮ ਤੇ ਸਾਡੇ ਵਿੱਚੋਂ ਕੁਝ ਸੱਜਣ, ਕਿਉਂਕਿ ਸਾਡੇ ਤੇ ਸਵਾਲ ਹੁੰਦੇ ਨੇ, ਲੋਕ ਵੀ ਸਾਡੇ ਤੇ ਕਰਦੇ ਨੇ, ਪ੍ਰੈਸ ਵਾਲੇ ਵੀ ਕਰਦੇ ਆ, ਤੇ ਇਸ ਕਰਕੇ ਕੁਝ ਸੱਜਣ ਜਿਹੜੇ ਉਸ ਟਾਈਮ ਦੇ ਉੱਤੇ ਇਲੈਕਸ਼ਨਾਂ ਕਰਕੇ ਭੱਜ ਆਏ ਉੱਥੋਂ, ਤੇ ਉਸ ਦੇ ਕਾਰਨ ਅੱਜ ਸਾਨੂੰ ਇਹ ਦੁਬਾਰਾ ਜਿਹੜਾ ਉਹ ਦਿੱਲੀ ਦੀ ਤਿਆਰੀ ਜਿਹੜੀ ਹੈ ਇਹ ਕੀਤੀ ਜਾ ਰਹੀ ਹੈ। ਕਿੰਨੀਆਂ ਜਥੇਬੰਦੀਆਂ ਦਾ ਜੋ ਇਕੱਠ ਹੈ ਇੱਥੇ, ਕਿਹਾ ਜਾ ਰਿਹਾ ਕਿ 18 ਜਥੇਬੰਦੀਆਂ ਨੇ, ਉੱਤਰੀ ਭਾਰਤ ਦੀਆਂ ਵੀ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਸ਼ਾਮਲ ਹੋਣ ਦੀ ਪੂਰੀ ਖਿੱਚੋਤਾਣ ਦੇ ਵਿੱਚ ਨੇ। ਦੁਬਾਰਾ ਦਿੱਲੀ ਦੇ ਵਿੱਚ ਜਿਹੜਾ ਮੋਰਚਾ ਉਹ ਲੱਗੇਗਾ, ਪਰ ਦਿੱਲੀ ਦੇ ਵਿੱਚ ਕੀ ਲੱਗਦਾ ਵੀ ਇਸ ਵਾਰ ਉਨੇ ਵੱਡੇ ਪੱਧਰ ਤੇ ਇਕੱਠ ਹੋਏਗਾ ਜੋ ਪਹਿਲਾਂ ਹੋਇਆ ਸੀਗਾ? ਦੇਖੋ, ਜਿਹੜੇ ਇਕੱਠ ਨੇ ਇਹ ਤਾਂ ਤੁਹਾਨੂੰ ਪਤਾ ਲੱਗੇਗਾ। ਤੁਸੀਂ ਅੱਜ ਦੇ ਇਕੱਠ ਤੇ ਵੇਖ ਲਓ, ਗੁਰੂ ਕੇ ਜੰਡਿਆਲੇ ਤੁਸੀਂ ਇਕੱਠ ਵੇਖਿਆ ਲੱਖਾਂ ਦੀ ਗਿਣਤੀ 'ਚ, ਅੱਜ ਤੁਸੀਂ ਵੇਖ ਲੈਣਾ ਕਿ ਉਦੋਂ ਵੀ ਵੱਡਾ ਇਕੱਠ। ਜਿਹੜੀਆਂ ਅੱਜ ਜਿਹੜਾ ਸਾਡੀਆਂ 2 ਫੋਰਮਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ, ਜਿਹੜਾ ਗੈਰ ਰਾਜਨੀਤਿਕ SKM ਆ, ਉਹ ਸਾਡੀਆਂ ਸਾਰੀਆਂ ਜਥੇਬੰਦੀਆਂ ਤੇ ਸਾਡੇ ਨਾਲ ਉੱਤਰੀ ਭਾਰਤ ਦੀਆਂ 18 ਕਿਸਾਨ ਜਥੇਬੰਦੀਆਂ, ਜਿਹਦੇ ਵਿੱਚ ਪੰਨੂ ਪੰਧੇਰ ਤੇ ਸਰਦਾਰ ਸਰਜੀਤ ਸਿੰਘ ਜਿਹੜਾ ਹੈਗਾ ਫੂਲ, ਇਹ ਵਿੱਚ ਜਿਹੜੀਆਂ ਨੇ ਸਾਰੀਆਂ ਨਾਲ ਇਹ ਰਲੀਆਂ ਨੇ। ਬਾਕੀ ਵੇਖੋ ਹੁਣ ਉਹਨਾਂ ਦੀ ਮਰਜ਼ੀ ਆ। ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਸਾਰਿਆਂ ਦੇ ਜ਼ੋਰ ਲੱਗ ਰਿਹਾ, ਉਹ ਕੀ ਕਰਦੇ ਨੇ ਕੀ ਨਹੀਂ, ਉਹਦੇ ਬਾਰੇ ਵੀ ਅਸੀਂ ਇੱਕ ਕਮੇਟੀ ਬਣਾਉਣ ਜਾ ਰਹੇ ਹਾਂ, ਤੇ ਉਹਦੇ ਵਿੱਚ ਵੀ ਕਮੇਟੀ ਬਣਾਈ ਜਾਏਗੀ। ਤੇ ਅਸੀਂ ਤੇ ਇਹ ਗੱਲ ਕਵਾਂਗੇ, ਪਰ ਇੱਕ ਗੱਲ ਜ਼ਰੂਰ ਦੇਖੀ ਜਾਏਗੀ ਕਿ ਜਿਨ੍ਹਾਂ ਲੋਕਾਂ ਨੇ ਪਿਛਲੇ ਸਮੇਂ ਦੇ ਵਿੱਚ ਉਸ ਚੱਲਦੇ ਅੰਦੋਲਨ ਦੇ ਵਿੱਚ ਸਰਕਾਰ ਦੇ ਨਾਲ ਮਿਲੀ ਭੁਗਤ ਕਰਕੇ ਤੇ ਜਿਹੜੇ ਡੈਂਟ ਪਾਏ ਨੇ ਨਾ ਮੋਰਚੇ ਨੂੰ, ਉਹ ਦੁਬਾਰਾ ਉਹਨਾਂ ਤੋਂ ਸੁਚੇਤ ਰਿਹਾ ਜਾਵੇਗਾ। ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ, ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤਾਂ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਉਹ ਤਾਂ ਆਪ ਬੋਲ ਗਏ ਨੇ ਸਾਰੇ। ਜਿਹਨਾਂ ਨੇ ਰਾਜਨੀਤਿਕ ਪਾਰਟੀ ਬਣਾਈ ਉਹਨੇ ਵੀ ਕਹਿਤਾ ਮੇਰੇ ਨਾਲ ਧੋਖਾ ਕੀਤਾ ਗਿਆ, ਸਾਰਾ ਕੀਤਾ, ਉਹਨੇ ਤਾਂ ਆਪ ਬੋਲਤਾ। 26 ਜਨਵਰੀ ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬਾਈਟਾਂ ਲੈਂਦੇ ਰਹੇ ਜੀ। ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ, ਮੈਂ ਨੌਜਵਾਨਾਂ ਦੇ ਹੱਕ 'ਚ ਬੋਲਿਆ। ਔਰ ਸਾਰਿਆਂ ਨੇ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਅਸੀਂ ਮੋਰਚਾ ਜਿਹੜਾ ਹੈ ਉਹ ਸਮੁੱਚੇ ਤੌਰ ਦੇ ਉੱਤੇ ਇੱਥੇ ਲੜਨ ਵਾਸਤੇ ਆਏ। ਇੱਥੇ ਕਿਸੇ ਇੱਕ ਜਥੇਬੰਦੀ ਦਾ ਨਹੀਂ, ਨੌਜਵਾਨ ਸਾਡੇ ਸੀ, ਨੌਜਵਾਨਾਂ ਨੇ ਸਾਡੇ ਅੱਗੇ ਹੋ ਕੇ ਲੜਾਈ ਆ। ਅੱਜ ਵੀ ਉਹ ਨੌਜਵਾਨ ਸਾਡੇ ਨਾਲ ਨੇ। ਇਹ ਗੱਲ ਮੈਂ ਤਾਂ ਉਦੋਂ ਵੀ ਸੀ ਤੇ ਅੱਜ ਵੀ ਆ, ਉਸੇ ਗੱਲ ਤੇ। ਉਦੋਂ ਤੁਸੀਂ ਮੇਰੇ ਤੇ ਸਵਾਲ ਨਹੀਂ ਕਰਦੇ ਰਹੇ ਕਿ ਮੈਂ ਉੱਥੇ ਉਦੋਂ। ਇਹ ਸਵਾਲ ਤਾਂ ਰਹਿਣਾ ਹੀ ਆ, ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ, ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਤੁਹਾਡੇ ਯਾਦ ਹੋਣਾ ਕਿ ਉੱਥੇ ਮਾਈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ, ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਮੈਂ ਉਹ ਬੰਦਾ, ਮੈਂ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਉੱਥੇ ਤੁਹਾਡੇ ਯਾਰ ਸਾਹਮਣੇ।
ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੇ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ, 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਦੇਖੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ। ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ ਹੈ। ਇੱਥੇ ਸਮੇਂ ਦੇ ਤੁਹਾਡਾ ਇਤਿਹਾਸ ਪੜ੍ਹ ਲਓ, ਗੁਰੂ ਕਾਲ ਸਮੇਂ ਦੇ ਵਿੱਚ ਵੀ ਬਹੁਤ ਕੁਝ ਹੁੰਦਾ ਰਿਹਾ। ਜਿਹੜੀ ਲੜਾਈ ਆ ਉਹ ਸਾਡੀ ਪੂਰੇ ਦੇਸ਼ ਦੇ ਲੋਕਾਂ ਦੀ ਲੜਾਈ ਆ, ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਦੀ ਜਿੱਥੇ ਲੜਾਈ ਆ, ਉੱਥੇ ਸਾਡੇ ਇਤਿਹਾਸ ਦੀ ਲੜਾਈ ਆ। ਤੁਸੀਂ ਮੈਨੂੰ ਇਹ ਦੱਸੋ ਵੀ ਅੱਜ ਸਾਡਾ ਇਤਿਹਾਸ ਆ ਜਿਹੜਾ ਪੰਜਾਬ ਦਾ, ਉਹਨੂੰ ਪੰਜਾਬ ਦੇ ਇਤਿਹਾਸ ਨੂੰ ਕੌਣ ਵਿਗਾੜ ਰਿਹਾ? ਕੌਣ ਵਿਗਾੜ ਰਿਹਾ? ਇਹ ਵੇਖਣਾ ਪਵੇਗਾ। ਅੱਜ ਪੰਜਾਬ ਦੇ ਸਕੂਲਾਂ ਵਿੱਚ ਸਿੱਖ ਇਤਿਹਾਸ ਨੂੰ, ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਯਾਰ ਕਿਤਾਬਾਂ ਲਿਖੀਆਂ ਜਾ ਰਹੀਆਂ ਨੇ। ਪੰਜਾਬ ਸਿੱਖ ਕੌਮ ਦਾ ਜਿਹੜਾ ਹੈ ਉਹ ਧੁਰਾ ਹੈ। ਪੰਜਾਬ ਸਕੂਲ ਸਿੱਖਿਆ ਵਿਭਾਗ ਸਾਡਾ ਇਹ ਜਿਹੜਾ ਵਿਦਿਅਕ ਅਦਾਰਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸਾਡੀ ਜਿਹੜੀ ਆ ਇਹ ਧਾਰਮਿਕ ਸੰਸਥਾ ਹੈ। ਲੇਕਿਨ ਸਾਡੀ ਧਾਰਮਿਕ ਸੰਸਥਾ ਜਿਹਨੇ ਗੁਰੂ ਕੀ ਗੋਲਕ ਦੇ ਨਾਲ ਗੁਰਦੁਆਰਿਆਂ ਦੀ ਸੇਵਾ ਸੰਭਾਲ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਸੀ, ਉਹਨਾਂ ਜਿਨ੍ਹਾਂ ਨੇ ਗਰੀਬਾਂ ਦੀ ਜਿਹੜੀ ਸੀ ਉਹ ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਸੀ ਉਹ ਕਰਨੀ ਸੀ, ਉਹਨੇ ਵੀ ਅੱਜ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ, ਨੌਕਰਾਨੀ ਦੇ ਪੇਟੋਂ ਬੱਚੇ ਜੰਮਣ ਵਾਲੇ, ਆਤਮ ਹੱਤਿਆ ਕਰਨ ਵਾਲੇ ਕਰਕੇ ਲਿਖ ਕੇ ਤੇ ਕਿਤਾਬਾਂ ਪਬਲਿਸ਼ ਕਰਤੀਆਂ ਨੇ। ਕੋਈ ਬੋਲਿਆ? ਕੌਣ ਬੋਲਿਆ ਅੱਜ ਤੱਕ? ਦੱਸੋ ਮੈਨੂੰ ਜ਼ਰਾ। ਇਸੇ ਤਰ੍ਹਾਂ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ 4 ਮਹੀਨੇ ਉੱਥੇ ਧਰਨਾ ਰਿਹਾ, ਕੌਣ ਬੋਲਿਆ? ਇਹੀ ਜਥੇਬੰਦੀਆਂ ਜਿਹੜੀਆਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਅਸੀਂ ਜਿਹੜੇ ਗੈਰ ਰਾਜਨੀਤਿਕ ਹੈ ਅਸੀਂ ਚੱਲਦੇ ਰਹੇ ਹਾਂ। ਤੇ ਦੂਸਰੇ ਅੱਜ ਜਿਹੜੀਆਂ ਮਸਲਾ ਹੱਲ ਹੋ ਗਿਆ ਉਹ ਕਿਹੜਾ? ਤੁਸੀਂ ਦੇਖੋ ਕਿ ਉਹ ਮਸਲਾ ਅਜੇ ਮੈਂ ਲੜਾਈ ਲੜ ਰਿਹਾ ਹਾਂ, ਮੈਂ ਪਿੱਛੇ ਨਹੀਂ ਹਟਿਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਉਹਦੇ ਸੰਬੰਧ ਵਿੱਚ 23 ਸਤੰਬਰ 2022 ਦੇ ਵਿੱਚ ਵੀ ਅਸੀਂ ਉੱਥੇ ਮੋਰਚਾ ਲਾਇਆ। ਹੁਣ ਫਿਰ ਅਸੀਂ ਜਿਹੜਾ ਸੀ ਉਹ ਅਕਤੂਬਰ ਦੇ ਵਿੱਚ ਫਿਰ ਅਸੀਂ ਜਿਹੜਾ ਉੱਥੇ ਧਰਨੇ ਦਿੱਤੇ ਨੇ। ਉਹਦੇ ਵਿੱਚ ਅਜੇ ਵੀ ਜਿਹੜੀਆਂ ਪਿਛਲੀਆਂ ਸ਼ਕਤੀਆਂ ਨੇ, ਅਜੇ ਸ਼੍ਰੋਮਣੀ ਕਮੇਟੀ ਨੇ ਜਿਹੜੀ ਕਿਤਾਬ ਪਬਲਿਸ਼ ਕੀਤੀ ਆ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ। ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਥੋੜ੍ਹੀਆਂ ਜਿਹਾ ਲੈਣਾ ਕੱਟ ਕੇ ਉਹਨਾਂ ਨੇ ਤੇ ਬਾਕੀ ਉਹੀ ਕਿਤਾਬਾਂ ਜਿਹੜੀਆਂ ਪੜ੍ਹਾਈਆਂ ਜਾ ਰਹੀਆਂ ਨੇ। ਇਹ ਕਿਉਂ ਪੜ੍ਹਾਈਆਂ ਜਾ ਰਹੀਆਂ ਨੇ? ਸਿਰਫ ਇਸ ਕਰਕੇ ਕਿ ਪੰਜਾਬ ਨੇ ਗੁਰੂ ਕਾਲ ਸਮੇਂ ਤੋਂ ਲੈ ਕੇ ਅੱਜ ਤੱਕ ਸਾਡੇ ਗੁਰੂ ਸਾਹਿਬਾਨ ਨੇ, ਜੋ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਉਸ ਵਕਤ ਰਾਜੇ ਸ਼ੀਂਹ ਮੁਕੱਦਮ ਕੁੱਤੇ ਉਸ ਵਕਤ ਦੇ ਰਾਜਿਆਂ ਨੂੰ ਕਿਹਾ ਸੀ। ਤੇ ਇਸੇ ਕਰਕੇ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ 10 ਗੁਰੂ ਸਾਹਿਬਾਨ ਦਾ ਇਤਿਹਾਸ ਹੈ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਮਨੁੱਖ ਨੂੰ ਲੜਨ ਦੀ ਇੱਕ ਇਜਾਜ਼ਤ ਦਿੱਤੀ। ਪਰ ਅਫਸੋਸ ਕਿ ਜਿਹੜਾ ਇਤਿਹਾਸ ਅਸੀਂ ਅੱਗੇ ਆਪਣੇ ਬੱਚਿਆਂ ਨੂੰ ਦੇਣਾ ਸੀ, ਉਸ ਇਤਿਹਾਸ ਨੂੰ ਕਿਉਂ ਵਿਗਾੜਿਆ ਜਾ ਰਿਹਾ? ਇਹ ਸਾਰਾ ਦਿੱਲੀ ਦੇ ਇਸ਼ਾਰੇ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਤੇ ਬਾਦਲ ਚੰਡਾਲ ਚੌਂਕੜੀ ਦਾ ਕਬਜ਼ਾ ਉਹਨਾਂ ਲੋਕਾਂ ਨੇ, ਔਰ 1997 ਦੇ ਵਿੱਚ ਜਦੋਂ ਬਾਦਲ ਚੰਡਾਲ ਚੌਂਕੜੀ ਦੀ ਪੰਜਾਬ ਦੇ ਵਿੱਚ ਸਰਕਾਰ ਸੀ, 1997 ਤੋਂ ਲੈ ਕੇ 17 ਤੱਕ ਉਹ ਕਿਤਾਬਾਂ ਨੋਟੀਫਾਈ ਕਰਕੇ ਪੜ੍ਹਾਈਆਂ ਗਈਆਂ ਤੇ ਉਹਨਾਂ ਦੀ ਲੜਾਈ ਅਸੀਂ ਲੜ ਰਹੇ ਹਾਂ। ਕੌਣ ਲੜ ਰਿਹਾ? ਤੁਸੀਂ ਬਾਦਲ ਸਰਕਾਰ ਦੀ ਗੱਲ ਕਰੀਏ, ਜਥੇਦਾਰ ਕੌਂਕੇ ਸਾਹਿਬ ਵਾਲਾ ਬੜਾ ਵੱਡਾ ਮੁੱਦਾ ਹੈਗਾ ਤੁਹਾਡਾ। ਦੇਖੋ ਮੇਰੀ ਗੱਲ ਸੁਣੋ, ਮੈਂ ਇੱਕ ਜਥੇਦਾਰ ਗੁਰਦੇਵ ਸਿੰਘ ਕੌਂਕੇ ਜੀ, ਕਾਰਜਕਾਰਨੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਔਰ ਉਹਨਾਂ ਦੀ ਕੁਰਬਾਨੀ, ਸੰਤ ਜਰਨੈਲ ਸਿੰਘ ਦੀ ਕੁਰਬਾਨੀ, ਉਹਦੇ ਨਾਲ ਦੇ ਸ਼ਹੀਦਾਂ ਦੀ ਕੁਰਬਾਨੀ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ। ਇਹ ਠੀਕ ਹੈ ਕਿ ਰੁਤਬੇ ਦੇ ਹਿਸਾਬ ਨਾਲ ਭਾਈ ਗੁਰਦੇਵ ਸਿੰਘ ਕੌਂਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ। ਕਿਹਨਾਂ ਨੇ ਕਤਲ ਕਰਾਇਆ? ਬਾਦਲਾਂ ਨੇ ਨਹੀਂ ਕਰਾਇਆ। ਅੱਜ ਉਹਨਾਂ ਨੂੰ ਚਿੱਤਨੇ, ਅੱਜ ਤਰ੍ਹਾਂ ਦੇ ਉਹਨਾਂ ਦੇ ਜਿਹੜੇ ਤੋਤੇ ਨੇ ਉਹ ਕਈ ਤਰ੍ਹਾਂ ਦੀਆਂ ਬੋਲੀਆਂ ਬੋਲਦੇ ਨੇ। ਪਰ ਮੇਰਾ ਇੱਕ ਯਾਰ ਸਵਾਲ ਹੋਰ ਹੈ, ਇਸ ਤੋਂ ਵੱਡਾ ਸਵਾਲ ਹੈ। ਬਗਰਾੜੀ ਮੋਰਚਾ ਵੀ ਲੱਗਿਆ, ਉੱਥੇ ਸਮਾਪਤ ਵੀ ਹੋ ਗਿਆ। ਉੱਥੇ ਕੋਈ ਉਪਾਧੀ ਮਿਲੀ, ਕੋਈ ਪ੍ਰਾਪਤੀ ਹੋਈ? ਇੱਕ ਮਿੰਟ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਗੱਲ ਸੁਣੀ ਦੀ ਹੁੰਦੀ ਆ ਵੀ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ, ਅੰਗ ਕਰਕੇ ਪਾੜੇ ਗਏ, ਗਲੀਆਂ 'ਚ ਖਿਲਾਰੇ ਗਏ, ਮੋਰਚੇ ਲੱਗੇ, ਮੰਗ ਕਰਨ ਵਾਲੇ ਉੱਤੇ ਗੋਲੀਆਂ ਚੱਲੀਆਂ, ਜੇਲ੍ਹਾਂ 'ਚ ਗਏ, ਪਰਚੇ ਵੀ ਸਿੰਘਾਂ ਤੇ ਹੋਏ। ਮੈਂ ਇਸ ਮੋਰਚੇ ਦੀ ਗੱਲ ਨਹੀਂ ਕਰ ਰਿਹਾ, ਮੈਂ ਬਗਰਾੜੀ ਕਾਂਡ ਦੀ ਗੱਲ ਕਰ ਰਿਹਾ, ਜੋ ਕਿ 2015 ਬਾਦਲਾਂ ਦੀ ਸਰਕਾਰ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੁੰਦਾ ਹੈ। ਪਿੱਛੇ ਜੇ ਖਬਰਾਂ ਆਈਆਂ, ਉਹ ਕਹਿੰਦੇ ਕਿ ਜਿਹੜੀ ਅਸਾਲਟ ਸੀ, ਜਿਹੜੀ SLR ਸੀਗੀ, ਉਹ ਖੋਹੀ ਗਈ ਸੀ। ਜਥੇਬੰਦੀ ਜਿਹੜੇ ਉੱਥੇ ਧਰਨਾ ਦੇ ਰਹੇ ਸੀ, ਧਰਨਾਕਾਰੀਆਂ ਦੇ ਵੱਲੋਂ ਖੋਹੀ ਗਈ ਸੀ। ਖਾਲਸਾ ਜੀ, ਮੈਂ ਉਸ ਤੋਂ ਅੱਗੇ ਜਾ ਰਿਹਾ ਯਾਰ, ਗੱਲ ਤਾਂ ਪੂਰੀ ਹੋ ਲੈਣ ਦਿਓ, ਫਿਰ ਤੁਸੀਂ ਸਵਾਲ ਕਰ ਲਿਓ ਆਪਣਾ। ਮੈਂ ਗੱਲ ਇਹ ਕਰ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਣੇ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਕਰਕੇ ਅੰਗ ਕਰਕੇ ਗਲੀਆਂ 'ਚ ਖਿਲਾਰੇ ਜਾਣੇ, ਉਹਨਾਂ ਦਾ ਇਨਸਾਫ ਮੰਗਣ ਵਾਲਿਆਂ ਤੇ ਗੋਲੀਆਂ ਚੱਲਣੀਆਂ, ਪਰਚੇ ਵੀ ਸਿੰਘਾਂ ਤੇ ਹੋਣੇ, ਭਾਈ ਗੁਰਦੇਵ ਸਿੰਘ ਕੌਂਕੇ ਵਰਗੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਹੋਣਾ, ਉਸ ਤੋਂ ਬਾਅਦ ਸਿੰਘਾਂ ਨੂੰ ਹਰਨਾ। ਅੱਜ ਭਾਈ ਜਗਤਾਰ ਸਿੰਘ ਹਵਾਰਾ ਵਰਗੇ, ਅਸੀਂ ਤਾਂ ਇਹ ਗੱਲ ਕਰਦੇ ਹਾਂ ਵੀ ਇਕੱਲੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਹੋਣੀ ਚਾਹੀਦੀ। ਭਾਰਤ ਦੇ ਵਿੱਚ ਜਿੰਨੇ ਵੀ ਲੋਕ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਨੇ,
ਪੂਰੀਆਂ ਕਰ, ਜਿਨ੍ਹਾਂ ਨੇ ਦਿੱਤੀਆਂ ਹੋਈਆਂ ਅਦਾਲਤਾਂ ਵੱਲੋਂ ਸਜ਼ਾ ਪੂਰੀਆਂ ਕਰ ਲਈਆਂ, ਸਾਰੇ ਰਿਹਾ ਹੋਣੇ ਚਾਹੀਦੇ। ਪਰ ਮੈਂ ਜਿਹੜੀ ਗੱਲ ਕਰ ਰਿਹਾ ਹੋਰ ਕਰ ਰਿਹਾ। ਮੇਰਾ ਕਹਿਣ ਤੋਂ ਭਾਵ ਵੀ ਜਿਸ ਬਾਦਲ ਚੰਡਾਲ ਚੌਂਕੜੀ ਗੁਰੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ਼ ਰਹਿ ਕੇ ਗੁਰੂ ਸਾਹਿਬਾਂ ਦੇ ਕਿਤਾਬ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਅਸਲਾ ਵੱਡਾ ਜਿਨ੍ਹਾਂ ਨੇ ਗੁਰੂਆਂ ਨੂੰ ਨਹੀਂ ਬਖਸ਼ਿਆ, ਜਿਨ੍ਹਾਂ ਦੀ ਸਰਕਾਰ ਵਿੱਚ ਪੰਜਾਬ ਦੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜੋ ਕਿਤਾਬਾਂ ਪੜ੍ਹਾਈਆਂ ਗਈਆਂ ਉਹ 'ਚ ਗੁਰੂ ਸਾਹਿਬਾਂ ਨੂੰ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖੀਆਂ ਗਈਆਂ। ਕੌਣ ਬੋਲਿਆ ਉਹਨਾਂ ਦੇ ਉੱਤੇ? ਕੌਣ ਬੋਲਿਆ ਦੱਸੋ ਨਾ। ਅਸੀਂ ਤਾਂ ਬੋਲੇ, ਅਸੀਂ ਤਾਂ ਤੁਹਾਡੇ ਕੋਲ ਆਉਂਦੇ ਰਹੇ ਹਾਂ, ਅਸੀਂ ਤਾਂ ਬੋਲੇ ਕਰਦਾ। ਤੁਸੀਂ ਪ੍ਰੈਸ ਵਾਲੇ, ਤੁਹਾਡੀ ਕਾਕਾ ਜੀ ਮੈਂ ਬੇਨਤੀ ਕਰਦਾ ਤੁਹਾਡੇ ਤੇ ਯਾਰ ਜਿਹੜਾ ਸੋਸ਼ਲ ਮੀਡੀਆ ਵਾਲਾ ਲੜਕੀਆਂ ਤੱਕ ਉੱਥੇ 13 ਮਹੀਨੇ ਰਹੀਆਂ, ਕੁਆਰੀਆਂ ਲੜਕੀਆਂ, ਨੌਜਵਾਨ ਲੜਕੀਆਂ ਜਿਹੜੀਆਂ ਮੋਰਚੇ 'ਚ ਰਹੀਆਂ, ਤੁਸੀਂ ਸਾਰੇ ਰਹੇ। ਤੁਹਾਡੀ ਬਦੌਲਤ ਹੀ ਦੁਨੀਆ ਦੇ ਲੋਕ ਉਸ ਮੋਰਚੇ ਦੇ ਨਾਲ ਆ ਕੇ ਜੁੜੇ, ਭਾਰਤ ਦੇ ਪੂਰੇ ਲੋਕ ਜੁੜੇ, ਤਾਂ ਹੀ ਮੋਦੀ ਦੀ ਧੌਣ ਚੋਂ ਕਿੱਲਾ ਕੱਢਿਆ ਸੀ। ਮੈਂ ਜਿਹੜੀਆਂ ਜਥੇਬੰਦੀਆਂ ਜਿਹੜੇ ਅੱਜ ਆ ਗੱਲ ਕਰਦੇ ਨੇ, ਅੱਜ ਫਿਰ ਆ ਰਿਹਾ ਨਾ ਪੰਥ ਦੀ ਗੱਲ ਕਰ ਰਿਹਾ ਨਾ, ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਅੱਜ ਬਾਦਲ ਨੂੰ ਫਿਰ ਅੱਗੇ ਲਿਆਉਣ ਦੀਆਂ ਵਿਉਂਤਾਂ ਬਣਾ ਰਹੇ ਨੇ। ਪਿੰਡਾਂ ਦੇ ਵਿੱਚ ਜਿਹੜੇ ਉਹਨਾਂ ਦੇ ਦੁੰਬ ਛੱਲੇ ਜਿਹੜੇ ਬੋਲਦੇ ਨੇ, ਉਹਨਾਂ ਦੇ ਤਲੇ ਚੱਟ ਅੱਜ ਫਿਰ ਬਾਦਲ ਨੂੰ ਕਹਿੰਦੇ ਨੇ ਜਾਂ ਉਹਨੇ ਤੋਂ ਤੇ ਅੱਜ ਹੀ ਤੁਸੀਂ ਬਾਦਲ ਦੇ ਸਵਾਲ ਕਰਦੇ ਹੋ, ਤੁਸੀਂ ਮਨੁੱਖੀ ਅਧਿਕਾਰ ਸੰਗਠਨ ਦੇ ਸਵਾਲ ਕਿਉਂ ਨਹੀਂ ਕਰਦੇ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਮੇਰਾ ਕਹਿਣ ਤੋਂ ਭਾਵ ਆ ਵੀ ਜਿਨ੍ਹਾਂ ਨੇ ਗੁਰੂ ਸਾਹਿਬਾਂ ਨੂੰ ਯਾਰ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਆਪਾਂ ਉਹਨਾਂ ਤੋਂ ਇਨਸਾਫ ਭਾਲਦੇ ਹਾਂ। ਕਿਵੇਂ ਇਨਸਾਫ ਦੇਣਗੇ? ਇੱਥੇ ਕੌਮ ਨੂੰ ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਹੈਗੀ ਨਾ, ਅੱਜ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਾਂ ਦਿੱਲੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਸੈਂਟਰ ਦੇ ਵਿੱਚ ਗੱਲ ਕੀਤੀ ਜਾਵੇ ਬੀਜੇਪੀ ਦੀ ਸਰਕਾਰ ਆ। ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਨਾ। ਦੇਖੋ ਮੇਰੀ ਗੱਲ ਸੁਣੋ, ਦਿੱਲੀ ਤਖਤ ਤੇ ਬੈਠਾ, ਚਾਹੇ ਉੱਥੇ ਔਰੰਗਾ ਬੈਠਾ, ਚਾਹੇ ਉੱਥੇ ਅੰਗਰੇਜ਼ ਆ ਕੇ ਬੈਠੇ ਨੇ, ਚਾਹੇ ਉੱਥੇ ਆ ਕੇ ਦਿੱਲੀ ਤਖਤ ਦੇ ਉੱਤੇ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਬੈਠੀ ਆ, ਜਾਂ ਉੱਥੇ ਮੋਦੀ ਬੈਠਾ, ਕੋਈ ਵੀ ਬੈਠਾ। ਕੀ ਤੁਸੀਂ ਭਗਵੰਤ ਮਾਨ ਹੋਰਾਂ ਨੂੰ ਇਹ ਸਮਝਦੇ ਹੋ ਵੀ ਇਹ ਉਹਨਾਂ ਦੇ ਕਹਤੇ ਨਹੀਂ ਚੱਲਦੇ? ਦਿੱਲੀ ਤਖਤ ਤੇ ਬੈਠੇ ਲੋਕਾਂ ਨੇ ਅੱਜ ਤੱਕ ਘੱਟ ਗਿਣਤੀਆਂ ਨਾਲ, ਖਾਸ ਕਰਕੇ ਪੰਜਾਬ ਦੇ ਨਾਲ, ਉਹਨਾਂ ਨੇ ਜਿਹੜਾ ਸਾਡਾ ਇਤਿਹਾਸ ਵਿਗਾੜਿਆ, ਇਸੇ ਕਰਕੇ ਵਿਗਾੜਿਆ ਵੀ ਇਹ ਜਿਹੜਾ ਪੰਜਾਬ ਦੇ ਲੋਕ ਨੇ ਆਪਣਾ ਇਤਿਹਾਸ ਪੜ੍ਹ ਕੇ ਪੀੜ੍ਹੀ ਦਰ ਪੀੜ੍ਹੀ ਇਹਨਾਂ ਦੇ ਬੱਚੇ ਪੜ੍ਹ ਕੇ ਹੁਣ ਤੱਕ ਇਹ ਲੜਾਈਆਂ ਲੜਦੇ ਆ ਤੇ ਅੱਗੇ ਵੀ ਲੜਨਗੇ, ਜਿਸ ਕਰਕੇ ਸਾਡੇ ਇਤਿਹਾਸ ਨੂੰ ਖਤਮ ਕੀਤਾ ਹੈ। ਫਿਰ ਆਊ ਕੌਣ ਪੰਜਾਬ ਦੇ ਵਿੱਚ? 2024 ਵੀ ਆ ਰਿਹਾ, ਆਊ ਕੌਣ ਪੰਜਾਬ ਦੇ ਵਿੱਚ? ਕਿਉਂਕਿ ਪੰਜਾਬ ਨੇ ਤਿੰਨੇ ਪਾਰਟੀਆਂ ਦੇਖ ਲਈਆਂ, ਕਾਂਗਰਸ ਦੇਖ ਲਈ, ਅਕਾਲੀ ਦੇਖ ਲਏ, ਆਮ ਆਦਮੀ ਪਾਰਟੀ ਦੇਖ ਲਈ, ਬੀਜੇਪੀ ਸੈਂਟਰ ਦੇ ਵਿੱਚ ਦੇਖ ਲਈ ਆ ਪੰਜਾਬ ਦੇ ਲੋਕਾਂ ਨੇ। ਫਿਰ ਚਾਹੁੰਦੇ ਕਿਹਨੂੰ ਹੋ ਵੀ ਕਿਹੜਾ ਬੰਦਾ ਆ ਸਕਦਾ ਇੱਥੇ, ਕਿਹੜਾ ਸੱਚਾ ਸੁੱਚਾ ਹੈਗਾ? ਕਿਸਾਨ ਆਗੂ ਸੀ, ਉਹ ਉੱਥੋਂ ਉੱਠ ਕੇ ਆ ਗਏ ਆ ਦਿੱਲੀ ਦੇ ਵਿੱਚੋਂ। ਜਦੋਂ ਉੱਥੇ ਮੀਟਿੰਗਾਂ ਚੱਲਦੀਆਂ ਸੀ ਨਾ, ਤੇ ਉੱਥੇ ਵੀ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਸਾਨੂੰ ਇੱਕ ਇੰਪ੍ਰੈਸ਼ਰ ਗਰੁੱਪ, ਜਿਹੜੀ ਤੁਸੀਂ ਕਿਹਾ ਵੀ ਕੌਣ ਆਏਗਾ, ਇਹ ਲੋਕਾਂ ਨੇ ਵੇਖਣਾ। ਪਰ ਸਾਡੀ ਇਹ ਸੋਚ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਾਡੀ ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਗੈਰ ਰਾਜਨੀਤਿਕ ਨੇ, ਸਾਡੀ ਇਹ ਸੋਚ ਹੈ ਕਿ ਅਸੀਂ ਇੰਪ੍ਰੈਸ਼ਰ ਗਰੁੱਪ ਬਣਾ ਕੇ ਰੱਖਣਾ। ਅਸੀਂ ਜਿਹੜੇ ਗਰੁੱਪ ਦੀ ਤੁਸੀਂ ਗੱਲ ਕਰਦੇ ਹੋ, ਜੂਝਦਾ ਪੰਜਾਬ ਬਣਿਆ ਸੀਗਾ, ਉਹ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਇੱਕ ਜਥੇਬੰਦੀ ਤਿਆਰ ਕੀਤੀ ਗਈ ਸੀ, ਜੂਝਦਾ ਪੰਜਾਬ, ਕਿ ਸਾਡਾ ਪ੍ਰੈਸ਼ਰ ਗਰੁੱਪ ਆ, ਜਿਸ ਦੇ ਵਿੱਚ ਮਤੋਜ਼ ਮਾਨ, ਬੱਬੂ ਮਾਨ, ਜਿਹੜੇ ਕਿ ਵੱਡੇ ਦਿੱਗਜ ਕਲਾਕਾਰ ਸੀ, ਉਹ ਵੀ ਸ਼ਾਮਲ ਸੀ। ਮੈਂ ਆਪਣੀ ਗੱਲ ਕਰਦਾ, ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਬਹੁਤ ਲੋਕ ਰਹਿੰਦੇ ਨੇ, ਬਹੁਤ ਜਥੇਬੰਦੀਆਂ ਨੇ। ਸਾਡਾ ਇੱਕ ਤੁਹਾਡੇ ਨਾਲ ਵਾਅਦਾ, ਮੈਂ ਅੱਜ ਬੋਲ ਰਿਹਾ, ਜੇ ਤਾਂ ਬਲਦੇਵ ਸਿੰਘ ਸਰਸਾ ਜਾਂ ਜਗਜੀਤ ਸਿੰਘ ਡੱਲੇਵਾਲ ਅਸੀਂ ਇਲੈਕਸ਼ਨਾਂ 'ਚ ਆਵਾਂਗੇ ਤੇ ਫਿਰ ਤਾਂ ਸਾਡੇ ਨਾਲ ਗੱਲ ਕਰਿਓ। ਅਸੀਂ ਚਾਹੁੰਦੇ ਹਾਂ ਕਿ ਇੰਪ੍ਰੈਸ਼ਰ ਗਰੁੱਪ ਰੱਖਣਾ ਚਾਹੀਦਾ। ਜਿੰਨਾ ਚਿਰ ਅਸੀਂ ਉੱਥੇ ਗੱਲ ਕਹਿੰਦੇ ਸਾਂ ਕਿ ਮਿਸ਼ਨ ਪੰਜਾਬ ਨਾ ਬਣਾਓ, ਮਿਸ਼ਨ ਯੂਪੀ ਬਣਾਓ, ਯੂਪੀ ਚੱਲੋ। ਜੇ 2022 ਦੇ ਵਿੱਚ ਤੁਸੀਂ ਯੂਪੀ ਦੇ ਵਿੱਚ ਬੀਜੇਪੀ ਨੂੰ ਹਰਾ ਦਿੰਦੇ ਹੋ, ਤੇ ਜਿਹੜੀਆਂ 2024 ਦੀਆਂ ਇਲੈਕਸ਼ਨ ਹੈ, ਜੇ ਕਿਸੇ ਨੇ ਇਲੈਕਸ਼ਨ ਲੜਨੀ ਹੋਵੇਗੀ ਤੇ ਉਸ ਟਾਈਮ ਤੇ ਪਾਰਲੀਮੈਂਟ ਦੇ ਵਿੱਚ ਲਿਆਓ। ਪਰ ਉਸ ਟਾਈਮ ਤੇ ਸਾਡੀ ਗੱਲ ਨਹੀਂ ਮੰਨੀ, ਤੇ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਤੇ ਫਿਰ ਉਹਨਾਂ ਦਾ ਹਾਲ ਕੀ ਹੋਇਆ? ਲੋਕਾਂ ਨੇ ਹੁਣ ਬਣਾ ਲਓ ਮਿਸ਼ਨ ਯੂਪੀ, ਹੁਣ ਬਣਾ ਲਓ। ਹੁਣ ਕਿਉਂ ਜਿਹੜੇ ਤਾਂ ਅਸੀਂ ਤਾਂ ਵੇਖੋ ਜਿਹੜੀ ਗੱਲ ਆ ਨਾ, ਹੁਣ ਤਾਂ ਇਲੈਕਸ਼ਨ ਦੀ ਨਹੀਂ, ਅਸੀਂ ਤਾਂ ਲੜਾਈ ਲੜ ਰਹੇ ਯਾਰ। ਅਸੀਂ ਤਾਂ ਫਿਰ ਦਿੱਲੀ ਨੂੰ, ਜੇ ਰਹਿੰਦੀਆਂ ਮੰਗਾਂ ਨੇ, ਜੇ ਮੰਗਾਂ ਉਸ ਟਾਈਮ ਤੇ ਧੋਖਾ ਆ, ਤੇ ਦਿੱਲੀ ਨੂੰ ਫਿਰ ਦਿੱਲੀ ਕੁਝ ਤਾਂ ਬਿਗਲ ਵਜਾਤਾ ਹੈ ਨਾ। ਤੁਹਾਡੇ ਯਾਦ ਆ ਜਦੋਂ ਪ੍ਰਵਿੰਦਰ ਸਿੰਘ ਝੋਟੇ ਵਾਲਾ ਮਸਲਾ ਉੱਠਿਆ ਸੀ, ਤੁਹਾਨੂੰ ਨੌਜਵਾਨਾਂ ਨੇ ਸਵਾਲ ਕਰੇ ਸੀ ਕਿ ਸਾਡੇ ਤੇ ਪਰਚੇ ਨੇ ਦਿੱਲੀ ਵਾਲੇ, ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ ਕਿਸਾਨ ਆਗੂਆਂ ਨੇ। ਤੁਹਾਡੇ ਤੇ ਸਵਾਲ, ਤੁਹਾਡੇ ਨਾਲ ਖੜ ਕੇ ਜਿਹੜੀ ਕਿ ਇੱਕ ਬਹਿਸਬਾਜ਼ੀ ਹੋਈ ਸੀ ਨੌਜਵਾਨਾਂ ਦੀ, ਪੰਜਾਬੀ ਲੋਕ ਚੈਨਲ ਤੇ ਹੋਈ ਆ ਉਹ ਗੱਲ। ਮੁੰਡੇ ਨੂੰ, ਉਸ ਲੜਕੇ ਨੂੰ ਫੋਨ ਕਰਦਾ ਰਿਹਾ, ਅੱਜ ਪੁੱਛ ਲਓ ਉਹਨੂੰ ਫੋਨ ਕੀਤੇ ਕਿ ਨਹੀਂ ਕੀਤੇ। ਅੱਗੇ ਗਾਂ ਵਕੀਲ ਦੇ ਨਾਲ ਵੀ ਗੱਲ ਕਰਾਈ। ਹੁਣ ਜਿਹੜੇ ਕੇਸ ਦਾ ਸਾਨੂੰ ਪਤਾ ਲੱਗੂਗਾ ਅਸੀਂ ਉਹ ਕਰਾਂਗੇ ਨਾ। ਜਿਹੜਾ ਉਹ ਨੌਜਵਾਨ ਮੇਰੇ ਕੋਲ ਆਇਆ ਸੀ, ਮੇਰੇ ਕੋਲ ਅੱਜ ਵੀ ਫੋਨ ਹੈ, ਉਹਨੂੰ ਪੁੱਛ ਲਓ ਵੀ ਤੈਨੂੰ ਸਰਸੇ ਨੇ ਫੋਨ ਕੀਤੇ ਕਿ ਨਹੀਂ ਕੀਤੇ, ਤੈਨੂੰ ਵਕੀਲ ਨੂੰ ਅੱਗੇ ਮਿਲਾਇਆ ਕਿ ਨਹੀਂ ਮਿਲਾਇਆ।
ਅਸੀਂ ਤਾਂ ਜਿਹੜੀ ਲੜਾਈ ਆ, ਤੁਸੀਂ ਇਹ ਦੱਸੋ ਬਲਦੇਵ ਸਿੰਘ ਸਰਸੇ ਤੇ ਸਵਾਲ ਕਰੋ, ਜੋ ਮਰਜ਼ੀ ਕਰੋ, ਰੱਜ ਰਲ ਕੇ ਕਰੋ, ਜਵਾਬ ਦੇਵਾਂਗਾ, ਦਿਲੀ ਨਾਲ ਜਵਾਬ ਦੇਵਾਂਗਾ। ਔਰ ਜੀਵਨ ਜਿਹੜਾ ਹੁਣ ਤੱਕ ਦਾ ਜਿਹੜਾ ਸੰਘਰਸ਼ ਹੈ ਉਹ ਇੱਕ ਖੁੱਲ੍ਹੀ ਕਿਤਾਬ ਹੈ। ਅੱਜ ਤੱਕ ਨਾ ਬਾਦਲਾਂ ਤੋਂ ਡਰੇ ਆ, ਨਾ ਕਾਂਗਰਸ ਤੋਂ ਡਰੇ ਆ, ਨਾ ਆਪ ਤੋਂ ਡਰ ਰਹੇ ਆ, ਨਾ ਬੀਜੇਪੀ ਤੋਂ ਡਰੇ ਆ, ਨਾ ਹਰਿਆਣੇ 'ਚ ਰਹਿ ਕੇ ਨਾ ਉੱਥੋਂ ਡਰੇ ਆ। ਅੱਜ ਤੱਕ ਕੌਮ ਦੀ ਲੜਾਈ ਜ਼ੁਲਮ ਦੇ ਖਿਲਾਫ ਲੜਦੇ ਆਏ ਆ ਤੇ ਅੱਗੇ ਰਹਿੰਦੀ ਜ਼ਿੰਦਗੀ ਲੜਦੇ ਰਹਾਂਗੇ ਜੀ। ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਜਿਹੜੀ ਕਿ ਗੱਲਬਾਤ ਸੀ ਕਿਸਾਨ ਆਗੂ ਬਲਦੇਵ ਸਿੰਘ ਸਰਸਾ ਦੇ ਨਾਲ ਕਰ ਰਹੇ ਸੀ। ਅੱਜ ਕਿਸਾਨ ਜੁੜੇ ਹੋਏ ਨੇ ਇੱਥੇ, ਤਾਂ ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਅਸੀਂ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਇੰਡੋਜ਼ ਟੀਵੀ ਤੇ। ਤਾਂ ਤੁਸੀਂ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਅਜਿਹਾ ਜਿਹੜਾ ਕਿ ਅੱਜ ਸਾਹਮਣੇ ਆਵੇਗਾ, ਕਿਉਂਕਿ ਕਿਸਾਨ ਆਗੂ ਅੱਜ ਫੇਰ ਗੱਲ ਕਰ ਰਹੇ ਨੇ ਕਿ ਦਿੱਲੀ ਵੱਲ ਕੂਚ ਕਰਨਾ। ਪਰ ਇੱਥੇ ਸਵਾਲ ਇਹ ਖੜੇ ਹੁੰਦੇ ਨੇ ਕਿ ਜਿਹੜੇ ਨੌਜਵਾਨ ਪਹਿਲਾਂ ਦਿੱਲੀ ਵੱਲ ਗਏ ਸੀ ਉਹਨਾਂ ਦੇ ਜਿਹੜੇ ਪਰਚੇ ਨੇ ਉਹ ਹਲੇ ਪੈਂਡਿੰਗ ਪਏ ਨੇ। ਕੀ ਮਾਵਾਂ ਆਪਣੇ ਪੁੱਤਾਂ ਨੂੰ ਫੇਰ ਦੁਬਾਰਾ ਦਿੱਲੀ ਵੱਲ ਕੂਚ ਕਰਨ ਦੇਣਗੀਆਂ? ਕੀ ਉਹ ਬਾਪ ਜਿਹੜੇ ਆਪਣੇ ਪੁੱਤਾਂ ਦੀ ਪੈਰਵਾਈ ਕਰਦੇ ਰਹੇ ਦੁਬਾਰਾ ਫੇਰ ਆਪਣੇ ਸੰਦ ਸੰਜੇੜੇ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਭੇਜਣਗੇ? ਇਹ ਸਵਾਲ ਨੇ ਜਿਹੜੇ ਇਹ ਹਮੇਸ਼ਾ ਇਹਨਾਂ ਕਿਸਾਨ ਆਗੂਆਂ ਤੇ ਖੜੇ ਹੁੰਦੇ ਰਹਿਣੇ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਇੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ, ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤੇ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਇਹ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬੈਠਾਂ ਲੈਂਦੇ ਰਹੇ, ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ। ਕਿ ਮੈਂ ਉੱਥੇ ਉਦੋਂ ਇਹ ਸਵਾਲ ਤਾਂ ਰਹਿਣੇ ਹੀ ਆ। ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ। ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਹੋਣਾ ਤੁਹਾਡੇ ਯਾਦ ਹੋਣਾ ਕਿ ਉੱਥੇ ਮੈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਤੁਹਾਡੇ ਯਾਰ ਸਾਹਮਣੇ? ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ, 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ ਕਿ ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ। ਇੱਥੇ ਸਮਝਦੇ, ਸਾਡਾ ਇਤਿਹਾਸ ਪੜ੍ਹ ਲਓ। ਤਾਂ ਬਲਦੇਵ ਸਿੰਘ ਸਿਰਸਾ ਮੌਜੂਦ ਨੇ, ਕਿਸਾਨ ਆਗੂ ਨੇ। ਸਿਰਸਾ ਸਾਹਿਬ, ਅੱਜ ਫੇਰ ਇੱਥੇ ਪਹੁੰਚੇ ਹੋ, ਇੱਕ ਵੱਡਾ ਜਿਹੜਾ ਕਿ ਇਕੱਠ ਰੱਖਿਆ ਗਿਆ ਜੰਡਿਆਲੇ ਗੁਰੂ ਤੋਂ ਬਾਅਦ ਜਿਹੜੀ ਇਹ ਰੈਲੀ ਹੋ ਰਹੀ ਆ, ਕੀ ਲੱਗਦਾ ਵੀ ਸਫਲਤਾ ਮਿਲੂਗੀ? ਇਸ ਤੋਂ ਬਾਅਦ ਦਿੱਲੀ ਚੱਲੋ ਦਾ ਨਾਅਰਾ ਵੀ ਦੇ ਦਿੱਤਾ ਗਿਆ। ਬਿਲਕੁਲ, ਅੱਜ ਤੱਕ ਖਾਲਸਾ ਪੰਥ ਕਦੇ ਹਾਰਿਆ ਨਹੀਂ। ਪੰਜਾਬ ਉਹ ਸੂਬਾ ਹੈ ਜਿਸ ਪੰਜਾਬ ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ, ਮਹਿਮੂਦ ਗਜ਼ਨਵੀ ਵਰਗੇ ਇੱਥੇ ਹਮਲਾਵਰ ਹੋ ਕੇ ਆਉਂਦੇ ਸੀ ਭਾਰਤ ਵਿੱਚ, ਤੇ ਪੰਜਾਬ ਅੱਗੋਂ ਜਿਹੜਾ ਸੀ ਉਹਨਾਂ ਦੀ ਹਿੱਕ ਦੇ ਵਿੱਚ ਵੱਜਦਾ ਸੀ। ਤੇ ਜਦੋਂ ਭਾਰਤ ਦੇ ਵਿੱਚੋਂ ਇੱਥੇ ਬਹੁਤ ਕੁਛ ਇੱਥੋਂ ਲੁੱਟ-ਪੁੱਟ ਕਰਕੇ, ਮੰਦਰਾਂ ਦੀਆਂ ਮੂਰਤੀਆਂ ਤੋੜ ਕੇ, ਸੋਨੇ ਹੀਰੇ ਜਵਾਹਰਤ ਜਿਹੜੀਆਂ ਮੂਰਤੀਆਂ ਤੋੜ ਕੇ ਇੱਥੋਂ ਦੀਆਂ ਭਾਰਤ ਦੀਆਂ ਜਿਹੜੀਆਂ ਸੀ ਬਹੂ ਬੇਟੀਆਂ ਨੂੰ ਲੈ ਕੇ ਜਾਂਦਾ ਸੀ, ਤੇ ਪੰਜਾਬ ਦੇ ਲੋਕ ਉਹਨਾਂ ਨੂੰ ਛਡਾ ਕੇ ਬਾ ਇੱਜ਼ਤ ਘਰੋਂ ਘਰੀ ਪਹੁੰਚਾਉਂਦੇ ਸੀ। ਉਸ ਤੋਂ ਬਾਅਦ ਅੰਗਰੇਜ਼ ਆਏ। ਅੰਗਰੇਜ਼ ਵੀ ਭਾਰਤ ਤੇ 200 ਸਾਲ ਰਾਜ ਕਰਕੇ, ਲੇਕਿਨ ਪੰਜਾਬ 'ਚ 100 ਸਾਲ ਰਾਜ ਕੀਤਾ ਹੈ। ਉਹ ਵੀ ਸਾਡੇ ਜਿਹੜੇ ਗਦਾਰ ਸੀ, ਗਦਾਰਾਂ ਦੇ ਕਾਰਨ ਜਿਹੜਾ ਸੀ ਉਹ ਰਾਜ ਹੋਇਆ। ਲੇਕਿਨ ਪੰਜਾਬ ਨੇ ਅੰਗਰੇਜ਼ਾਂ ਨੂੰ ਵੀ ਆਹ ਪਾਈ। ਤੇ ਉਸ ਤੋਂ ਬਾਅਦ ਦਿੱਲੀ ਤਖਤ ਤੇ ਬੈਠੇ ਸਮੇਂ-ਸਮੇਂ ਦੇ ਹੁਕਮਰਾਨਾਂ ਨੇ, ਚਾਹੇ ਉਹ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਹੋਵੇ ਜਾਂ ਇੱਥੇ ਮੋਦੀ ਵਰਗੇ ਜਿਹੜੇ ਨੇ ਉਹ ਜ਼ਾਲਮ ਹੋਣ, ਉਹਨਾਂ ਦੇ ਨਾਲ ਵੀ ਜਦੋਂ ਉਹਨਾਂ ਨੇ ਇੱਥੇ ਪੰਜਾਬ ਦੇਸ਼ ਦੇ ਲੋਕਾਂ ਦੇ ਨਾਲ ਜਿਹੜਾ ਸੀ ਉਹ ਜ਼ਿਆਦਤੀਆਂ ਕੀਤੀਆਂ, ਕਾਲੇ ਕਾਨੂੰਨ ਬਣਾਏ, ਤੇ ਉਸ ਟਾਈਮ ਦੇ ਉੱਤੇ ਵੀ ਪੰਜਾਬ ਦੇ ਲੋਕ ਪੰਜਾਬ ਤੋਂ ਉੱਠੇ ਤੇ ਪੂਰੇ ਦੇਸ਼ ਦੇ ਲੋਕਾਂ ਨੂੰ ਆਪਣੇ ਕਲਾਵੇ 'ਚ ਲੈ ਕੇ ਤੇ ਟੱਕਰ ਦਿੱਤੀ, ਤੇ ਉਹ 3 ਕਾਲੇ ਕਾਨੂੰਨ ਰੱਦ ਕਰਾਏ। ਪਰ ਅਫਸੋਸ ਕਿ ਉਸ ਟਾਈਮ ਤੇ ਸਾਡੇ ਵਿੱਚੋਂ ਕੁਝ ਸੱਜਣ, ਕਿਉਂਕਿ ਸਾਡੇ ਤੇ ਸਵਾਲ ਹੁੰਦੇ ਨੇ, ਲੋਕ ਵੀ ਸਾਡੇ ਤੇ ਕਰਦੇ ਨੇ, ਪ੍ਰੈਸ ਵਾਲੇ ਵੀ ਕਰਦੇ ਆ, ਤੇ ਇਸ ਕਰਕੇ ਕੁਝ ਸੱਜਣ ਜਿਹੜੇ ਉਸ ਟਾਈਮ ਦੇ ਉੱਤੇ ਇਲੈਕਸ਼ਨਾਂ ਕਰਕੇ ਭੱਜ ਆਏ ਉੱਥੋਂ, ਤੇ ਉਸ ਦੇ ਕਾਰਨ
ਅੱਜ ਸਾਨੂੰ ਇਹ ਦੁਬਾਰਾ ਜਿਹੜਾ ਉਹ ਦਿੱਲੀ ਦੀ ਤਿਆਰੀ ਜਿਹੜੀ ਆ ਇਹ ਕੀਤੀ ਜਾ ਰਹੀ ਹੈ। ਕਿੰਨੀਆਂ ਜਥੇਬੰਦੀਆਂ ਦਾ ਜੋ ਇਕੱਠ ਹੈ ਇੱਥੇ ਕਿਹਾ ਜਾ ਰਿਹਾ ਕਿ 18 ਜਥੇਬੰਦੀਆਂ ਨੇ ਉੱਤਰੀ ਭਾਰਤ ਦੀਆਂ ਵੀ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਸ਼ਾਮਲ ਹੋਣ ਦੀ ਪੂਰੀ ਖਿੱਚੋਤਾਣ ਦੇ ਵਿੱਚ ਨੇ। ਦੁਬਾਰਾ ਦਿੱਲੀ ਦੇ ਵਿੱਚ ਜਿਹੜਾ ਮੋਰਚਾ ਉਹ ਲੱਗੇਗਾ, ਪਰ ਦਿੱਲੀ ਦੇ ਵਿੱਚ ਕੀ ਲੱਗਦਾ ਵੀ ਇਸ ਵਾਰ ਉਨੇ ਵੱਡੇ ਪੱਧਰ ਤੇ ਇਕੱਠ ਹੋਏਗਾ ਜੋ ਪਹਿਲਾਂ ਹੋਇਆ ਸੀਗਾ? ਦੇਖੋ ਜਿਹੜੇ ਇਕੱਠ ਨੇ ਇਹ ਤਾਂ ਤੁਹਾਨੂੰ ਪਤਾ ਲੱਗੇਗਾ। ਤੁਸੀਂ ਅੱਜ ਦੇ ਇਕੱਠ ਤੇ ਵੇਖ ਲਓ, ਗੁਰੂ ਕੇ ਜੰਡਿਆਲੇ ਤੁਸੀਂ ਇਕੱਠ ਵੇਖਿਆ ਲੱਖਾਂ ਦੀ ਗਿਣਤੀ 'ਚ, ਅੱਜ ਤੁਸੀਂ ਵੇਖ ਲੈਣਾ ਕਿ ਉਦੋਂ ਵੀ ਵੱਡਾ ਇਕੱਠ। ਜਿਹੜੀਆਂ ਅੱਜ ਜਿਹੜਾ ਸਾਡੀਆਂ ਦੋ ਫੋਰਮਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ, ਜਿਹੜਾ ਗੈਰ ਰਾਜਨੀਤਿਕ SKM ਆ, ਉਹ ਸਾਡੀਆਂ ਸਾਰੀਆਂ ਜਥੇਬੰਦੀਆਂ ਤੇ ਸਾਡੇ ਨਾਲ ਉੱਤਰੀ ਭਾਰਤ ਦੀਆਂ 18 ਕਿਸਾਨ ਜਥੇਬੰਦੀਆਂ, ਜਿਹਦੇ ਵਿੱਚ ਪੰਨੂ ਪੰਧੇਰ ਤੇ ਸਰਦਾਰ ਸਰਜੀਤ ਸਿੰਘ ਜਿਹੜਾ ਹੈਗਾ ਫੂਲ, ਇਹ ਵਿੱਚ ਜਿਹੜੀਆਂ ਨੇ ਸਾਰੀਆਂ ਨਾਲ ਇਹ ਰਲੀਆਂ ਨੇ। ਬਾਕੀ ਵੇਖੋ ਹੁਣ ਉਹਨਾਂ ਦੀ ਮਰਜ਼ੀ ਆ। ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਸਾਰਿਆਂ ਦੇ ਜ਼ੋਰ ਲੱਗ ਰਿਹਾ, ਉਹ ਕੀ ਕਰਦੇ ਨੇ ਕੀ ਨਹੀਂ, ਉਹਦੇ ਬਾਰੇ ਵੀ ਅਸੀਂ ਇੱਕ ਕਮੇਟੀ ਬਣਾਉਣ ਜਾ ਰਹੇ ਹਾਂ ਤੇ ਉਹਦੇ ਵਿੱਚ ਵੀ ਕਮੇਟੀ ਬਣਾਈ ਜਾਏਗੀ ਤੇ ਅਸੀਂ ਤੇ ਇਹ ਗੱਲ ਕਵਾਂਗੇ। ਪਰ ਇੱਕ ਗੱਲ ਜ਼ਰੂਰ ਦੇਖੀ ਜਾਏਗੀ ਕਿ ਜਿਨ੍ਹਾਂ ਲੋਕਾਂ ਨੇ ਪਿਛਲੇ ਸਮੇਂ ਦੇ ਵਿੱਚ ਉਸ ਚੱਲਦੇ ਅੰਦੋਲਨ ਦੇ ਵਿੱਚ ਸਰਕਾਰ ਦੇ ਨਾਲ ਮਿਲੀ ਭੁਗਤ ਕਰਕੇ ਤੇ ਜਿਹੜੇ ਡੈਂਟ ਪਾਏ ਨੇ ਨਾ ਮੋਰਚੇ ਨੂੰ, ਉਹ ਦੁਬਾਰਾ ਉਹਨਾਂ ਤੋਂ ਸੁਚੇਤ ਰਿਹਾ ਜਾਵੇਗਾ। ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤਾਂ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਉਹ ਤਾਂ ਆਪ ਬੋਲ ਗਏ ਨੇ ਸਾਰੇ। ਜਿਹਨਾਂ ਨੇ ਰਾਜਨੀਤਿਕ ਪਾਰਟੀ ਬਣਾਈ ਉਹਨੇ ਵੀ ਕਹਿਤਾ ਮੇਰੇ ਨਾਲ ਧੋਖਾ ਕੀਤਾ ਗਿਆ, ਸਾਰਾ ਕੀਤਾ, ਉਹਨੇ ਤਾਂ ਆਪ ਬੋਲਤਾ। 26 ਜਨਵਰੀ ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬਾਈਟਾਂ ਲੈਂਦੇ ਰਹੇ ਜੀ। ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ, ਮੈਂ ਨੌਜਵਾਨਾਂ ਦੇ ਹੱਕ 'ਚ ਬੋਲਿਆ। ਔਰ ਸਾਰਿਆਂ ਨੇ ਅਸੀਂ ਇਹ ਗੱਲ ਕਹਿੰਦੇ ਸਰ ਕਿ ਅਸੀਂ ਮੋਰਚਾ ਜਿਹੜਾ ਹੈ ਉਹ ਸਮੁੱਚੇ ਤੌਰ ਦੇ ਉੱਤੇ ਇੱਥੇ ਲੜਨ ਵਾਸਤੇ ਆਏ। ਇੱਥੇ ਕਿਸੇ ਇੱਕ ਜਥੇਬੰਦੀ ਦਾ ਨਹੀਂ, ਨੌਜਵਾਨ ਸਾਡੇ ਸੀ, ਨੌਜਵਾਨਾਂ ਨੇ ਸਾਡੇ ਅੱਗੇ ਹੋ ਕੇ ਲੜਾਈ ਆ। ਅੱਜ ਵੀ ਉਹ ਨੌਜਵਾਨ ਸਾਡੇ ਨਾਲ ਨੇ। ਇਹ ਗੱਲ ਮੈਂ ਤਾਂ ਉਦੋਂ ਵੀ ਸੀ ਤੇ ਅੱਜ ਵੀ ਆ, ਉਸੇ ਗੱਲ ਤੇ। ਉਦੋਂ ਤੁਸੀਂ ਮੇਰੇ ਤੇ ਸਵਾਲ ਨਹੀਂ ਕਰਦੇ ਰਹੇ ਕਿ ਮੈਂ ਉੱਥੇ ਉਦੋਂ। ਇਹ ਸਵਾਲ ਤਾਂ ਰਹਿਣਾ ਹੀ ਆ, ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ। ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਤੁਹਾਡੇ ਯਾਦ ਹੋਣਾ ਕਿ ਉੱਥੇ ਮਾਈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਮੈਂ ਉਹ ਬੰਦਾ, ਮੈਂ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਉੱਥੇ ਤੁਹਾਡੇ ਯਾਰ ਸਾਹਮਣੇ। ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ, 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਦੇਖੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ। ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ ਇੱਥੇ। ਸਮੇਂ ਦੇ ਤੁਹਾਡਾ ਇਤਿਹਾਸ ਪੜ੍ਹ ਲਓ, ਗੁਰੂ ਕਾਲ ਸਮੇਂ ਦੇ ਵਿੱਚ ਵੀ ਬਹੁਤ ਕੁਝ ਹੁੰਦਾ ਰਿਹਾ। ਜਿਹੜੇ ਅੱਜ ਜਿਹੜੀ ਲੜਾਈ ਆ ਉਹ ਸਾਡੀ ਪੂਰੇ ਦੇਸ਼ ਦੇ ਲੋਕਾਂ ਦੀ ਲੜਾਈ ਆ। ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਦੀ ਜਿੱਤੇ ਲੜਾਈ ਆ, ਉੱਥੇ ਸਾਡੇ ਇਤਿਹਾਸ ਦੀ ਲੜਾਈ ਆ। ਤੁਸੀਂ ਮੈਨੂੰ ਇਹ ਦੱਸੋ ਵੀ ਅੱਜ ਸਾਡਾ ਇਤਿਹਾਸ ਆ ਜਿਹੜਾ ਪੰਜਾਬ ਦਾ, ਉਹਨੂੰ ਪੰਜਾਬ ਦੇ ਇਤਿਹਾਸ ਨੂੰ ਕੌਣ ਵਿਗਾੜ ਰਿਹਾ? ਕੌਣ ਵਿਗਾੜ ਰਿਹਾ? ਇਹ ਵੇਖਣਾ ਪਵੇਗਾ। ਅੱਜ ਪੰਜਾਬ ਦੇ ਸਕੂਲਾਂ ਵਿੱਚ ਸਿੱਖ ਇਤਿਹਾਸ ਨੂੰ, ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਯਾਰ ਕਿਤਾਬਾਂ ਲਿਖੀਆਂ ਜਾ ਰਹੀਆਂ ਨੇ। ਪੰਜਾਬ ਸਿੱਖ ਕੌਮ ਦਾ ਜਿਹੜਾ ਹੈ ਉਹ ਧੁਰਾ ਹੈ। ਪੰਜਾਬ ਸਕੂਲ ਸਿੱਖਿਆ ਵਿਭਾਗ ਸਾਡਾ ਇਹ ਜਿਹੜਾ ਵਿਦਿਅਕ ਅਦਾਰਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸਾਡੀ ਜਿਹੜੀ ਆ ਇਹ ਧਾਰਮਿਕ ਸੰਸਥਾ ਹੈ। ਲੇਕਿਨ ਸਾਡੀ ਧਾਰਮਿਕ ਸੰਸਥਾ ਜਿਹਨੇ ਗੁਰੂ ਕੀ ਗੋਲਕ ਦੇ ਨਾਲ ਗੁਰਦੁਆਰਿਆਂ ਦੀ ਸੇਵਾ ਸੰਭਾਲ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਸੀ, ਉਹਨਾਂ ਜਿਨ੍ਹਾਂ ਨੇ ਗਰੀਬਾਂ ਦੀ ਜਿਹੜੀ ਸੀ ਉਹ ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਸੀ ਉਹ ਕਰਨੀ ਸੀ, ਉਹਨੇ ਵੀ ਅੱਜ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ, ਨੌਕਰਾਨੀ ਦੇ ਪੇਟੋਂ ਬੱਚੇ ਜੰਮਣ ਵਾਲੇ, ਆਤਮ ਹੱਤਿਆ ਕਰਨ ਵਾਲੇ ਕਰਕੇ ਲੈ ਕੇ ਤੇ ਕਿਤਾਬਾਂ ਪਬਲਿਸ਼ ਕਰਤੀਆਂ ਨੇ। ਕੋਈ ਬੋਲਿਆ? ਕੌਣ ਬੋਲਿਆ ਅੱਜ ਤੱਕ? ਦੱਸੋ ਮੈਨੂੰ ਜ਼ਰਾ। ਇਸੇ ਤਰ੍ਹਾਂ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ 4 ਮਹੀਨੇ ਉੱਥੇ ਧਰਨਾ ਰਿਹਾ, ਕੌਣ ਬੋਲਿਆ? ਇਹੀ ਜਥੇਬੰਦੀਆਂ ਜਿਹੜੀਆਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਅਸੀਂ ਜਿਹੜੇ ਗੈਰ ਰਾਜਨੀਤਿਕ ਹੈ ਅਸੀਂ ਚੱਲਦੇ ਰਹੇ। ਤੇ ਦੂਸਰੇ ਅੱਜ ਜਿਹੜੀਆਂ ਮਸਲਾ ਹੱਲ ਹੋ ਗਿਆ। ਉਹ ਕਿਹੜਾ? ਤੁਸੀਂ ਦੇਖੋ ਕਿ ਉਹ ਮਸਲਾ ਅਜੇ ਮੈਂ ਲੜਾਈ ਲੜ ਰਿਹਾ, ਮੈਂ ਪਿੱਛੇ ਨਹੀਂ ਹਟਿਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਉਹਦੇ ਸੰਬੰਧ ਵਿੱਚ 23 ਸਤੰਬਰ 2022 ਦੇ ਵਿੱਚ ਵੀ ਅਸੀਂ ਉੱਥੇ ਮੋਰਚਾ ਲਾਇਆ। ਆ ਹੁਣ ਫਿਰ ਅਸੀਂ ਜਿਹੜਾ ਸੀ ਉਹ ਅਕਤੂਬਰ ਦੇ ਵਿੱਚ ਫਿਰ ਅਸੀਂ ਜਿਹੜਾ ਉੱਥੇ ਧਰਨੇ ਦਿੱਤੇ ਨੇ। ਉਹਦੇ ਵਿੱਚ ਅਜੇ ਵੀ ਜਿਹੜੀਆਂ ਪਿਛਲੀਆਂ ਸ਼ਕਤੀਆਂ ਨੇ
ਅਜੇ ਸ਼੍ਰੋਮਣੀ ਕਮੇਟੀ ਨੇ ਜਿਹੜੀ ਕਿਤਾਬ ਪਬਲਿਸ਼ ਕੀਤੀ ਆ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ। ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਥੋੜ੍ਹੀਆਂ ਜਿਹੀਆਂ ਲੈਣਾ ਕੱਟ ਕੇ ਉਹਨਾਂ ਨੇ ਤੇ ਬਾਕੀ ਉਹੀ ਕਿਤਾਬਾਂ ਜਿਹੜੀਆਂ ਪੜ੍ਹਾਈਆਂ ਜਾ ਰਹੀਆਂ ਨੇ। ਇਹ ਕਿਉਂ ਪੜ੍ਹਾਈਆਂ ਜਾ ਰਹੀਆਂ ਨੇ? ਸਿਰਫ ਇਸ ਕਰਕੇ ਕਿ ਪੰਜਾਬ ਨੇ ਗੁਰੂ ਕਾਲ ਸਮੇਂ ਤੋਂ ਲੈ ਕੇ ਅੱਜ ਤੱਕ ਸਾਡੇ ਗੁਰੂ ਸਾਹਿਬਾਨ ਨੇ ਜੋ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਉਸ ਵਕਤ ਰਾਜੇ ਸ਼ੀਂਹ ਮੁਕੱਦਮ ਕੁੱਤੇ ਉਸ ਵਕਤ ਦੇ ਰਾਜਿਆਂ ਨੂੰ ਕਿਹਾ ਸੀ। ਤੇ ਇਸੇ ਗੱਲ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ 10 ਗੁਰੂ ਸਾਹਿਬਾਨ ਦਾ ਇਤਿਹਾਸ ਹੈ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਮਨੁੱਖ ਨੂੰ ਲੜਨ ਦੀ ਇੱਕ ਇਜਾਜ਼ਤ ਦਿੱਤੀ। ਪਰ ਅਫਸੋਸ ਕਿ ਜਿਹੜਾ ਇਤਿਹਾਸ ਅਸੀਂ ਅੱਗੇ ਆਪਣੇ ਬੱਚਿਆਂ ਨੂੰ ਦੇਣਾ ਸੀ ਉਸ ਇਤਿਹਾਸ ਨੂੰ ਕਿਉਂ ਵਿਗਾੜਿਆ ਜਾ ਰਿਹਾ? ਇਹ ਸਾਰਾ ਦਿੱਲੀ ਦੇ ਇਸ਼ਾਰੇ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਤੇ ਬਾਦਲ ਚੰਡਾਲ ਚੌਂਕੜੀ ਦਾ ਕਬਜ਼ਾ ਉਹਨਾਂ ਲੋਕਾਂ ਨੇ। ਔਰ 1997 ਦੇ ਵਿੱਚ ਜਦੋਂ ਬਾਦਲ ਚੰਡਾਲ ਚੌਂਕੜੀ ਦੀ ਪੰਜਾਬ ਦੇ ਵਿੱਚ ਸਰਕਾਰ ਸੀ 1997 ਤੋਂ ਲੈ ਕੇ 17 ਤੱਕ ਉਹ ਕਿਤਾਬਾਂ ਨੋਟੀਫਾਈ ਕਰਕੇ ਪੜ੍ਹਾਈਆਂ ਗਈਆਂ ਤੇ ਉਹਨਾਂ ਦੀ ਲੜਾਈ ਅਸੀਂ ਲੜ ਰਹੇ ਹਾਂ। ਕੌਣ ਲੜ ਰਿਹਾ? ਤੁਸੀਂ ਬਾਦਲ ਸਰਕਾਰ ਦੀ ਗੱਲ ਕਰੀਏ, ਜਥੇਦਾਰ ਕੌਂਕੇ ਸਾਹਿਬ ਵਾਲਾ ਬੜਾ ਵੱਡਾ ਮੁੱਦਾ ਹੈਗਾ ਤੁਹਾਡਾ। ਦੇਖੋ ਮੇਰੀ ਗੱਲ ਸੁਣੋ, ਮੈਂ ਇੱਕ ਜਥੇਦਾਰ ਗੁਰਦੇਵ ਸਿੰਘ ਕੌਂਕੇ ਜੀ ਕਾਰਜਕਾਰਨੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਔਰ ਉਹਨਾਂ ਦੀ ਕੁਰਬਾਨੀ, ਸੰਤ ਜਰਨੈਲ ਸਿੰਘ ਦੀ ਕੁਰਬਾਨੀ, ਉਹਦੇ ਨਾਲ ਦੇ ਸ਼ਹੀਦਾਂ ਦੀ ਕੁਰਬਾਨੀ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ। ਇਹ ਠੀਕ ਹੈ ਕਿ ਰੁਤਬੇ ਦੇ ਹਿਸਾਬ ਨਾਲ ਭਾਈ ਗੁਰਦੇਵ ਸਿੰਘ ਕੌਂਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ। ਕਿਹਨਾਂ ਨੇ ਕਤਲ ਕਰਾਇਆ? ਬਾਦਲਾਂ ਨੇ ਨਹੀਂ ਕਰਾਇਆ। ਅੱਜ ਉਹਨਾਂ ਨੂੰ ਚਿੱਤਨੇ ਅੱਜ ਤਰ੍ਹਾਂ ਦੇ ਉਹਨਾਂ ਦੇ ਜਿਹੜੇ ਤੋਤੇ ਨੇ ਉਹ ਕਈ ਤਰ੍ਹਾਂ ਦੀਆਂ ਬੋਲੀਆਂ ਬੋਲਦੇ ਨੇ। ਪਰ ਮੇਰਾ ਇੱਕ ਯਾਰ ਸਵਾਲ ਹੋਰ ਹੈ, ਇਸ ਤੋਂ ਵੱਡਾ ਸਵਾਲ ਹੈ। ਬਗਰਾੜੀ ਮੋਰਚਾ ਵੀ ਲੱਗਿਆ, ਉੱਥੇ ਸਮਾਪਤ ਵੀ ਹੋ ਗਿਆ। ਇੱਕ ਮਿੰਟ, ਉੱਥੇ ਕੋਈ ਉਪਾਧੀ ਮਿਲੀ, ਕੋਈ ਪ੍ਰਾਪਤੀ ਹੋਈ? ਇੱਕ ਮਿੰਟ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਗੱਲ ਸੁਣੀ ਦੀ ਹੁੰਦੀ ਆ ਭਈ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ, ਅੰਗ ਕਰਕੇ ਪਾੜੇ ਗਏ, ਗਲੀਆਂ 'ਚ ਖਿਲਾਰੇ ਗਏ, ਮੋਰਚੇ ਲੱਗੇ, ਮੰਗ ਕਰਨ ਵਾਲੇ ਉੱਤੇ ਗੋਲੀਆਂ ਚੱਲੀਆਂ, ਜੇਲ੍ਹਾਂ 'ਚ ਗਏ, ਪਰਚੇ ਵੀ ਸਿੰਘਾਂ ਤੇ ਹੋਏ। ਮੈਂ ਇਸ ਮੋਰਚੇ ਦੀ ਗੱਲ ਨਹੀਂ ਕਰ ਰਿਹਾ, ਮੈਂ ਬਗਰਾੜੀ ਕਾਂਡ ਦੀ ਗੱਲ ਕਰ ਰਿਹਾ ਜੋ ਕਿ 2015 ਬਾਦਲਾਂ ਦੀ ਸਰਕਾਰ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੁੰਦਾ ਹੈ। ਪਿੱਛੇ ਜੇ ਖਬਰਾਂ ਆਈਆਂ ਉਹ ਕਹਿੰਦੇ ਕਿ ਜਿਹੜੀ ਅਸਾਲਟ ਸੀ, ਜਿਹੜੀ SLR ਸੀਗੀ ਉਹ ਖੋਹੀ ਗਈ ਸੀ। ਜਥੇਬੰਦੀ ਜਿਹੜੇ ਉੱਥੇ ਧਰਨਾ ਦੇ ਰਹੇ ਸੀ, ਧਰਨਾਕਾਰੀਆਂ ਦੇ ਵੱਲੋਂ ਖੋਹੀ ਗਈ ਸੀ। ਖਾਲਸਾ ਜੀ, ਮੈਂ ਉਸ ਤੋਂ ਅੱਗੇ ਜਾ ਰਿਹਾ ਯਾਰ, ਗੱਲ ਤਾਂ ਪੂਰੀ ਹੋ ਲੈਣ ਦਿਓ, ਫਿਰ ਤੁਸੀਂ ਸਵਾਲ ਕਰ ਲਿਓ ਆਪਣਾ। ਮੈਂ ਗੱਲ ਇਹ ਕਰ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਣੇ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਕਰਕੇ ਅੰਗ ਕਰਕੇ ਗਲੀਆਂ 'ਚ ਖਿਲਾਰੇ ਜਾਣੇ, ਉਹਨਾਂ ਦਾ ਇਨਸਾਫ ਮੰਗਣ ਵਾਲਿਆਂ ਤੇ ਗੋਲੀਆਂ ਚੱਲਣੀਆਂ, ਪਰਚੇ ਵੀ ਸਿੰਘਾਂ ਤੇ ਹੋਣੇ, ਭਾਈ ਗੁਰਦੇਵ ਸਿੰਘ ਕੌਂਕੇ ਵਰਗੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਹੋਣਾ, ਉਸ ਤੋਂ ਬਾਅਦ ਸਿੰਘਾਂ ਨੂੰ ਹਰਨਾ। ਅੱਜ ਭਾਈ ਜਗਤਾਰ ਸਿੰਘ ਹਵਾਰਾ ਵਰਗੇ, ਅਸੀਂ ਤਾਂ ਇਹ ਗੱਲ ਕਰਦੇ ਹਾਂ ਵੀ ਇਕੱਲੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਹੋਣੀ ਚਾਹੀਦੀ। ਭਾਰਤ ਦੇ ਵਿੱਚ ਜਿੰਨੇ ਵੀ ਲੋਕ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਨੇ ਪੂਰੀਆਂ ਕਰ, ਜਿਨ੍ਹਾਂ ਨੇ ਦਿੱਤੀਆਂ ਹੋਈਆਂ ਅਦਾਲਤਾਂ ਵੱਲੋਂ ਸਜ਼ਾ ਪੂਰੀਆਂ ਕਰ ਲਈਆਂ, ਸਾਰੇ ਰਿਹਾ ਹੋਣੇ ਚਾਹੀਦੇ। ਪਰ ਮੈਂ ਜਿਹੜੀ ਗੱਲ ਕਰ ਰਿਹਾ ਹੋਰ ਕਰ ਰਿਹਾ। ਮੇਰਾ ਕਹਿਣ ਤੋਂ ਭਾਵ ਆ ਵੀ ਜਿਸ ਬਾਦਲ ਚੰਡਾਲ ਚੌਂਕੜੀ ਗੁਰੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਰਹਿ ਕੇ ਗੁਰੂ ਸਾਹਿਬਾਂ ਦੇ ਕਿਤਾਬ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਅਸਲਾ ਵੱਡਾ ਜਿਨ੍ਹਾਂ ਨੇ ਗੁਰੂਆਂ ਨੂੰ ਨਹੀਂ ਬਖਸ਼ਿਆ, ਜਿਨ੍ਹਾਂ ਦੀ ਸਰਕਾਰ ਵਿੱਚ ਪੰਜਾਬ ਦੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜੋ ਕਿਤਾਬਾਂ ਪੜ੍ਹਾਈਆਂ ਗਈਆਂ ਉਹ 'ਚ ਗੁਰੂ ਸਾਹਿਬਾਂ ਨੂੰ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖੀਆਂ ਗਈਆਂ। ਕੌਣ ਬੋਲਿਆ ਉਹਨਾਂ ਤੇ? ਕੌਣ ਬੋਲਿਆ ਦੱਸੋ ਨਾ। ਅਸੀਂ ਤਾਂ ਬੋਲੇ, ਅਸੀਂ ਤਾਂ ਤੁਹਾਡੇ ਕੋਲ ਆਉਂਦੇ ਰਹੇ ਹਾਂ, ਅਸੀਂ ਤਾਂ ਬੋਲੇ ਕਰਦਾ। ਤੁਸੀਂ ਪ੍ਰੈਸ ਵਾਲੇ, ਤੁਹਾਡੀ ਕਾਕਾ ਜੀ ਮੈਂ ਬੇਨਤੀ ਕਰਦਾ ਤੁਹਾਡੇ ਤੇ ਯਾਰ ਜਿਹੜਾ ਸੋਸ਼ਲ ਮੀਡੀਆ ਆ, ਲੜਕੀਆਂ ਤੱਕ ਉੱਥੇ 13 ਮਹੀਨੇ ਰਹੀਆਂ, ਕੁਆਰੀਆਂ ਲੜਕੀਆਂ, ਨੌਜਵਾਨ ਲੜਕੀਆਂ ਜਿਹੜੀਆਂ ਮੋਰਚੇ 'ਚ ਰਹੀਆਂ, ਤੁਸੀਂ ਸਾਰੇ ਰਹੇ। ਤੁਹਾਡੀ ਬਦੌਲਤ ਹੀ ਦੁਨੀਆ ਦੇ ਲੋਕ ਉਸ ਮੋਰਚੇ ਦੇ ਨਾਲ ਆ ਕੇ ਜੁੜੇ, ਭਾਰਤ ਦੇ ਪੂਰੇ ਲੋਕ ਜੁੜੇ, ਤਾਂ ਹੀ ਮੋਦੀ ਦੀ ਧੌਣ ਚੋਂ ਕਿੱਲਾ ਕੱਢਿਆ ਸੀ। ਮੈਂ ਜਿਹੜੀਆਂ ਜਥੇਬੰਦੀਆਂ ਜਿਹੜੇ ਅੱਜ ਆ ਗੱਲ ਕਰਦੇ ਨੇ, ਅੱਜ ਫਿਰ ਆ ਰਿਹਾ ਨਾ ਪੰਥ ਦੀ ਗੱਲ ਕਰ ਰਿਹਾ ਨਾ, ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਅੱਜ ਬਾਦਲ ਨੂੰ ਫਿਰ ਅੱਗੇ ਲਿਆਉਣ ਦੀਆਂ ਵਿਉਂਤਾਂ ਬਣਾ ਰਹੇ ਨੇ। ਪਿੰਡਾਂ ਦੇ ਵਿੱਚ ਜਿਹੜੇ ਉਹਨਾਂ ਦੇ ਦੁੰਬ ਛੱਲੇ ਜਿਹੜੇ ਬੋਲਦੇ ਨੇ, ਉਹਨਾਂ ਦੇ ਤਲੇ ਚੱਟ ਅੱਜ ਫਿਰ ਬਾਦਲ ਨੂੰ ਕਹਿੰਦੇ ਨੇ ਜਾਂ ਉਹਨੇ ਤੋਂ ਤੇ ਅੱਜ ਹੀ ਤੁਸੀਂ ਬਾਦਲ ਦੇ ਸਵਾਲ ਕਰਦੇ ਹੋ, ਤੁਸੀਂ ਮਨੁੱਖੀ ਅਧਿਕਾਰ ਸੰਗਠਨ ਦੇ ਸਵਾਲ ਕਿਉਂ ਨਹੀਂ ਕਰਦੇ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਮੇਰਾ ਕਹਿਣ ਤੋਂ ਭਾਵ ਆ ਵੀ ਜਿਨ੍ਹਾਂ ਨੇ ਗੁਰੂ ਸਾਹਿਬਾਂ ਨੂੰ ਯਾਰ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਆਪਾਂ ਉਹਨਾਂ ਤੋਂ ਇਨਸਾਫ ਭਾਲਦੇ ਹਾਂ। ਕਿਵੇਂ ਇਨਸਾਫ ਦੇਣਗੇ? ਇੱਥੇ ਕੌਮ ਨੂੰ ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਹੈਗੀ ਨਾ, ਅੱਜ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਾਂ ਦਿੱਲੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਸੈਂਟਰ ਦੇ ਵਿੱਚ ਗੱਲ ਕੀਤੀ ਜਾਵੇ BJP ਦੀ ਸਰਕਾਰ ਆ। ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਨਾ। ਦੇਖੋ ਮੇਰੀ ਗੱਲ ਸੁਣੋ, ਦਿੱਲੀ ਤਖਤ ਤੇ ਬੈਠਾ, ਚਾਹੇ ਉੱਥੇ ਔਰੰਗਾ ਬੈਠਾ, ਚਾਹੇ ਉੱਥੇ ਅੰਗਰੇਜ਼ ਆ ਕੇ ਬੈਠੇ ਨੇ, ਚਾਹੇ ਉੱਥੇ ਆ ਕੇ ਦਿੱਲੀ ਤਖਤ ਦੇ ਉੱਤੇ
ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਬੈਠੀ ਹੈ ਜਾਂ ਉੱਥੇ ਮੋਦੀ ਬੈਠਾ ਹੈ, ਕੋਈ ਵੀ ਬੈਠਾ ਹੈ, ਕੀ ਤੁਸੀਂ ਭਗਵੰਤ ਮਾਨ ਹੋਰਾਂ ਨੂੰ ਇਹ ਸਮਝਦੇ ਹੋ ਵੀ ਇਹ ਉਹਨਾਂ ਦੇ ਕਹਤੇ ਨਹੀਂ ਚੱਲਦੇ? ਦਿੱਲੀ ਤਖਤ ਤੇ ਬੈਠੇ ਲੋਕਾਂ ਨੇ ਅੱਜ ਤੱਕ ਘੱਟ ਗਿਣਤੀਆਂ ਨਾਲ, ਖਾਸ ਕਰਕੇ ਪੰਜਾਬ ਦੇ ਨਾਲ, ਉਹਨਾਂ ਨੇ ਜਿਹੜਾ ਸਾਡਾ ਇਤਿਹਾਸ ਵਿਗਾੜਿਆ। ਇਸੇ ਕਰਕੇ ਵਿਗਾੜਿਆ ਵੀ ਇਹ ਜਿਹੜਾ ਪੰਜਾਬ ਦੇ ਲੋਕ ਨੇ ਆਪਣਾ ਇਤਿਹਾਸ ਪੜ੍ਹ ਕੇ ਪੀੜ੍ਹੀ ਦਰ ਪੀੜ੍ਹੀ ਇਹਨਾਂ ਦੇ ਬੱਚੇ ਪੜ੍ਹ ਕੇ ਹੁਣ ਤੱਕ ਇਹ ਲੜਾਈਆਂ ਲੜਦੇ ਆ ਤੇ ਅੱਗੇ ਵੀ ਲੜਨਗੇ, ਜਿਸ ਕਰਕੇ ਸਾਡੇ ਇਤਿਹਾਸ ਨੂੰ ਖਤਮ ਕੀਤਾ। ਫਿਰ ਆਊ ਕੌਣ ਪੰਜਾਬ ਦੇ ਵਿੱਚ? 2024 ਵੀ ਆ ਰਿਹਾ, ਆਊ ਕੌਣ ਪੰਜਾਬ ਦੇ ਵਿੱਚ? ਕਿਉਂਕਿ ਪੰਜਾਬ ਨੇ ਤਿੰਨੇ ਪਾਰਟੀਆਂ ਦੇਖ ਲਈਆਂ, ਕਾਂਗਰਸ ਦੇਖ ਲਈ, ਅਕਾਲੀ ਦੇਖ ਲਏ, ਆਮ ਆਦਮੀ ਪਾਰਟੀ ਦੇਖ ਲਈ, ਬੀਜੇਪੀ ਸੈਂਟਰ ਦੇ ਵਿੱਚ ਦੇਖ ਲਈ ਆ ਪੰਜਾਬ ਦੇ ਲੋਕਾਂ ਨੇ। ਫਿਰ ਚਾਹੁੰਦੇ ਕਿਹਨੂੰ ਹੋ ਵੀ ਕਿਹੜਾ ਬੰਦਾ ਆ ਸਕਦਾ ਇੱਥੇ, ਕਿਹੜਾ ਸੱਚਾ ਸੁੱਚਾ ਹੈਗਾ? ਕਿਸਾਨ ਆਗੂ ਸੀ, ਉਹ ਉੱਥੋਂ ਉੱਠ ਕੇ ਆ ਗਏ ਆ ਦਿੱਲੀ ਦੇ ਵਿੱਚੋਂ। ਜਦੋਂ ਉੱਥੇ ਮੀਟਿੰਗਾਂ ਚੱਲਦੀਆਂ ਸੀ ਨਾ, ਤੇ ਉੱਥੇ ਵੀ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਸਾਨੂੰ ਇੱਕ ਇੰਪ੍ਰੈਸ਼ਰ ਗਰੁੱਪ, ਜਿਹੜੀ ਤੁਸੀਂ ਕਿਹਾ ਵੀ ਕੌਣ ਆਏਗਾ, ਇਹ ਲੋਕਾਂ ਨੇ ਵੇਖਣਾ। ਪਰ ਸਾਡੀ ਇਹ ਸੋਚ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਾਡੀ ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਗੈਰ ਰਾਜਨੀਤਿਕ ਨੇ, ਸਾਡੀ ਇਹ ਸੋਚ ਹੈ ਕਿ ਅਸੀਂ ਇੰਪ੍ਰੈਸ਼ਰ ਗਰੁੱਪ ਬਣਾ ਕੇ ਰੱਖਣਾ। ਅਸੀਂ ਜਿਹੜੇ ਗਰੁੱਪ ਦੀ ਤੁਸੀਂ ਗੱਲ ਕਰਦੇ ਹੋ, ਜੂਝਦਾ ਪੰਜਾਬ ਬਣਿਆ ਸੀਗਾ, ਉਹ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਇੱਕ ਜਥੇਬੰਦੀ ਤਿਆਰ ਕੀਤੀ ਗਈ ਸੀ, ਜੂਝਦਾ ਪੰਜਾਬ, ਕਿ ਸਾਡਾ ਪ੍ਰੈਸ਼ਰ ਗਰੁੱਪ ਆ, ਜਿਸ ਦੇ ਵਿੱਚ ਮਤੋਜ਼ ਮਾਨ, ਬੱਬੂ ਮਾਨ, ਜਿਹੜੇ ਕਿ ਵੱਡੇ ਦਿੱਗਜ ਕਲਾਕਾਰ ਸੀ, ਉਹ ਵੀ ਸ਼ਾਮਲ ਸੀ। ਮੈਂ ਆਪਣੀ ਗੱਲ ਕਰਦਾ, ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਬਹੁਤ ਲੋਕ ਰਹਿੰਦੇ ਨੇ, ਬਹੁਤ ਜਥੇਬੰਦੀਆਂ ਨੇ। ਸਾਡਾ ਇੱਕ ਤੁਹਾਡੇ ਨਾਲ ਵਾਅਦਾ, ਮੈਂ ਅੱਜ ਬੋਲ ਰਿਹਾ, ਜੇ ਤਾਂ ਬਲਦੇਵ ਸਿੰਘ ਸਰਸਾ ਜਾਂ ਜਗਜੀਤ ਸਿੰਘ ਡੱਲੇਵਾਲ ਅਸੀਂ ਇਲੈਕਸ਼ਨਾਂ ਚਾਹਾਂਗੇ ਤੇ ਫਿਰ ਤੇ ਸਾਡੇ ਨਾਲ ਗੱਲ ਕਰਿਓ। ਅਸੀਂ ਚਾਹੁੰਦੇ ਹਾਂ ਕਿ ਇੰਪ੍ਰੈਸ਼ਰ ਗਰੁੱਪ ਰੱਖਣਾ ਚਾਹੀਦਾ। ਜਿੰਨਾ ਚਿਰ ਅਸੀਂ ਉੱਥੇ ਗੱਲ ਕਹਿੰਦੇ ਸਾਂ ਕਿ ਮਿਸ਼ਨ ਪੰਜਾਬ ਨਾ ਬਣਾਓ, ਮਿਸ਼ਨ ਯੂਪੀ ਬਣਾਓ, ਯੂਪੀ ਚੱਲੋ। ਜੇ 2022 ਦੇ ਵਿੱਚ ਤੁਸੀਂ ਯੂਪੀ ਦੇ ਵਿੱਚ ਬੀਜੇਪੀ ਨੂੰ ਹਰਾ ਦਿੰਦੇ ਹੋ, ਤੇ ਜਿਹੜੀਆਂ 2024 ਦੀਆਂ ਇਲੈਕਸ਼ਨ ਹੈ, ਜੇ ਕਿਸੇ ਨੇ ਇਲੈਕਸ਼ਨ ਲੜਨੀ ਹੋਵੇਗੀ ਤੇ ਉਸ ਟਾਈਮ ਤੇ ਪਾਰਲੀਮੈਂਟ ਦੇ ਵਿੱਚ ਲਿਆਓ। ਪਰ ਉਸ ਟਾਈਮ ਤੇ ਸਾਡੀ ਗੱਲ ਨਹੀਂ ਮੰਨੀ, ਤੇ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਤੇ ਫਿਰ ਉਹਨਾਂ ਦਾ ਹਾਲ ਕੀ ਹੋਇਆ? ਲੋਕਾਂ ਨੇ ਹੁਣ ਬਣਾ ਲਓ ਮਿਸ਼ਨ ਯੂਪੀ, ਹੁਣ ਬਣਾ ਲਓ। ਹੁਣ ਕਿਉਂ ਜਿਹੜੇ ਤਾਂ ਅਸੀਂ ਤਾਂ ਵੇਖੋ, ਜਿਹੜੀ ਗੱਲ ਆ ਨਾ, ਹੁਣ ਤਾਂ ਇਲੈਕਸ਼ਨ ਦੀ ਨਹੀਂ, ਅਸੀਂ ਤਾਂ ਲੜਾਈ ਲੜ ਰਹੇ ਯਾਰ। ਅਸੀਂ ਤਾਂ ਫਿਰ ਦਿੱਲੀ ਨੂੰ, ਜੇ ਰਹਿੰਦੀਆਂ ਮੰਗਾਂ ਨੇ, ਜੇ ਮੰਗਾਂ ਉਸ ਟਾਈਮ ਤੇ ਧੋਖਾ ਆ, ਤੇ ਦਿੱਲੀ ਨੂੰ ਫਿਰ ਦਿੱਲੀ ਕੂਚ ਤਾਂ ਬਿਗਲ ਵਜਾਤਾ ਨਾ। ਤੁਹਾਡੇ ਯਾਦ ਆ ਜਦੋਂ ਪ੍ਰਵਿੰਦਰ ਸਿੰਘ ਝੋਟੇ ਵਾਲਾ ਮਸਲਾ ਉੱਠਿਆ ਸੀ, ਤੁਹਾਨੂੰ ਨੌਜਵਾਨਾਂ ਨੇ ਸਵਾਲ ਕਰੇ ਸੀ ਕਿ ਸਾਡੇ ਤੇ ਪਰਚੇ ਨੇ ਦਿੱਲੀ ਵਾਲੇ, ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ ਕਿਸਾਨ ਆਗੂਆਂ ਨੇ। ਤੁਹਾਡੇ ਤੇ ਸਵਾਲ, ਤੁਹਾਡੇ ਨਾਲ ਖੜ ਕੇ ਜਿਹੜੀ ਕਿ ਇੱਕ ਬਹਿਸਬਾਜ਼ੀ ਹੋਈ ਸੀ ਨੌਜਵਾਨਾਂ ਦੀ, ਪੰਜਾਬੀ ਲੋਕ ਚੈਨਲ ਤੇ ਹੋਈ ਆ ਉਹ ਗੱਲ। ਮੁੰਡੇ ਨੂੰ, ਉਸ ਲੜਕੇ ਨੂੰ ਫੋਨ ਕਰਦਾ ਰਿਹਾ, ਅੱਜ ਪੁੱਛ ਲਓ ਉਹਨੂੰ ਫੋਨ ਕੀਤੇ ਕਿ ਨਹੀਂ ਕੀਤੇ। ਅੱਗੇ ਗਾਂ ਵਕੀਲ ਦੇ ਨਾਲ ਵੀ ਗੱਲ ਕਰਾਈ। ਹੁਣ ਜਿਹੜੇ ਕੇਸ ਦਾ ਸਾਨੂੰ ਪਤਾ ਲੱਗੂਗਾ ਅਸੀਂ ਉਹ ਕਰਾਂਗੇ ਨਾ। ਜਿਹੜਾ ਉਹ ਨੌਜਵਾਨ ਮੇਰੇ ਕੋਲ ਆਇਆ ਸੀ, ਮੇਰੇ ਕੋਲ ਅੱਜ ਵੀ ਫੋਨ ਹੈ, ਉਹਨੂੰ ਪੁੱਛ ਲਓ ਵੀ ਤੈਨੂੰ ਸਰਸੇ ਨੇ ਫੋਨ ਕੀਤੇ ਕਿ ਨਹੀਂ ਕੀਤੇ, ਤੈਨੂੰ ਵਕੀਲ ਨੂੰ ਅੱਗੇ ਮਿਲਾਇਆ ਕਿ ਨਹੀਂ ਮਿਲਾਇਆ। ਅਸੀਂ ਤਾਂ ਜਿਹੜੀ ਲੜਾਈ ਆ, ਤੁਸੀਂ ਇਹ ਦੱਸੋ, ਬਲਦੇਵ ਸਿੰਘ ਸਰਸੇ ਤੇ ਸਵਾਲ ਕਰੋ, ਜੋ ਮਰਜ਼ੀ ਕਰੋ, ਰੱਜ ਰਲ ਕੇ ਕਰੋ, ਜਵਾਬ ਦੇਵਾਂਗਾ, ਦਲੀਲ ਨਾਲ ਜਵਾਬ ਦੇਵਾਂਗਾ। ਔਰ ਜੀਵਨ ਜਿਹੜਾ ਹੁਣ ਤੱਕ ਦਾ ਜਿਹੜਾ ਸੰਘਰਸ਼ ਹੈ, ਉਹ ਇੱਕ ਖੁੱਲ੍ਹੀ ਕਿਤਾਬ ਹੈ। ਅੱਜ ਤੱਕ ਨਾ ਬਾਦਲਾਂ ਤੋਂ ਡਰੇ ਆ, ਨਾ ਕਾਂਗਰਸ ਤੋਂ ਡਰੇ ਆ, ਨਾ ਆਪ ਤੋਂ ਡਰ ਰਹੇ ਆ, ਨਾ ਬੀਜੇਪੀ ਤੋਂ ਡਰੇ ਆ, ਨਾ ਹਰਿਆਣੇ 'ਚ ਰਹਿ ਕੇ ਨਾ ਉੱਥੋਂ ਡਰੇ ਆ। ਅੱਜ ਤੱਕ ਕੌਮ ਦੀ ਲੜਾਈ ਜ਼ੁਲਮ ਦੇ ਖਿਲਾਫ ਲੜਦੇ ਆਏ ਆ ਤੇ ਅੱਗੇ ਰਹਿੰਦੀ ਜ਼ਿੰਦਗੀ ਲੜਦੇ ਰਹਾਂਗੇ। ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਜਿਹੜੀ ਕਿ ਗੱਲਬਾਤ ਸੀ ਕਿਸਾਨ ਆਗੂ ਬਲਦੇਵ ਸਿੰਘ ਸਰਸਾ ਦੇ ਨਾਲ ਕਰ ਰਹੇ ਸੀ। ਅੱਜ ਕਿਸਾਨ ਜੁੜੇ ਹੋਏ ਨੇ ਇੱਥੇ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਅਸੀਂ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਇੰਡੋਜ਼ ਟੀਵੀ ਤੇ। ਤਾਂ ਤੁਸੀਂ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਅਜਿਹਾ ਜਿਹੜਾ ਕਿ ਅੱਜ ਸਾਹਮਣੇ ਆਵੇਗਾ, ਕਿਉਂਕਿ ਕਿਸਾਨ ਆਗੂ ਅੱਜ ਫੇਰ ਗੱਲ ਕਰ ਰਹੇ ਨੇ ਕਿ ਦਿੱਲੀ ਵੱਲ ਕੂਚ ਕਰਨਾ। ਪਰ ਇੱਥੇ ਸਵਾਲ ਇਹ ਖੜੇ ਹੁੰਦੇ ਨੇ ਕਿ ਜਿਹੜੇ ਨੌਜਵਾਨ ਪਹਿਲਾਂ ਦਿੱਲੀ ਵੱਲ ਗਏ ਸੀ, ਉਹਨਾਂ ਤੇ ਜਿਹੜੇ ਪਰਚੇ ਨੇ ਉਹ ਹਲੇ ਪੈਂਡਿੰਗ ਪਏ ਨੇ। ਕੀ ਮਾਵਾਂ ਆਪਣੇ ਪੁੱਤਾਂ ਨੂੰ ਫੇਰ ਦੁਬਾਰਾ ਦਿੱਲੀ ਵੱਲ ਕੂਚ ਕਰਨ ਦੇਣਗੀਆਂ? ਕੀ ਉਹ ਬਾਪ ਜਿਹੜੇ ਆਪਣੇ ਪੁੱਤਾਂ ਦੀ ਪੈਰਵਾਈ ਕਰਦੇ ਰਹੇ ਦੁਬਾਰਾ ਫੇਰ ਆਪਣੇ ਸੰਦ ਸੰਜੀੜੇ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਭੇਜਣਗੇ? ਇਹ ਸਵਾਲ ਨੇ ਜਿਹੜੇ ਇਹ ਹਮੇਸ਼ਾ ਇਹਨਾਂ ਕਿਸਾਨ ਆਗੂਆਂ ਤੇ ਖੜੇ ਹੁੰਦੇ ਰਹਿਣੇ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਇੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ, ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤੇ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬਾਈਟਾਂ ਲੈਂਦੇ ਰਹੇ।
मैं स्टेज तो भी बोलदा रहा, मैं किसी नौजवान के खिलाफ नहीं बोलिया कि मैं उत्थे उदों। ਇਹ ਸਵਾਲ ਤਾਂ ਰਹਿਣਾ ਹੀ ਆ, ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ ਵੀ। बिल्कुल जे मैं हिस्सा सी तो मैं ठोक के उत्थे गल जिहड़ी नौजवानों के हक च करदा रहा, उस स्टेज तो बोलदा रहा मैं कि मैं स्टेज तो बोलिया नहीं। जे ਯਾਦ ਹੋਣਾ, ਤੁਹਾਡੇ ਯਾਦ ਹੋਣਾ ਕਿ ਉੱਥੇ ਮਾਈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਤੁਹਾਡੇ ਯਾਰ ਸਾਹਮਣੇ? ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ, 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ ਹਾਂ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ। ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ ਹੈ। ਇੱਥੇ ਸਮਝ ਸਾਡਾ ਇਤਿਹਾਸ ਪੜ੍ਹ ਲਓ। ਤਾਂ ਬਲਦੇਵ ਸਿੰਘ ਸਿਰਸਾ ਮੌਜੂਦ ਨੇ, ਕਿਸਾਨ ਆਗੂ ਨੇ। ਸਿਰਸਾ ਸਾਹਿਬ, ਅੱਜ ਫੇਰ ਇੱਥੇ ਪਹੁੰਚੇ ਹੋ, ਇੱਕ ਵੱਡਾ ਜਿਹੜਾ ਕਿ ਇਕੱਠ ਰੱਖਿਆ ਗਿਆ ਜੰਡਿਆਲੇ ਗੁਰੂ ਤੋਂ ਬਾਅਦ ਜਿਹੜੀ ਇਹ ਰੈਲੀ ਹੋ ਰਹੀ ਆ, ਕੀ ਲੱਗਦਾ ਵੀ ਸਫਲਤਾ ਮਿਲੂਗੀ? ਇਸ ਤੋਂ ਬਾਅਦ ਦਿੱਲੀ ਚੱਲੋ ਦਾ ਨਾਅਰਾ ਵੀ ਦੇ ਦਿੱਤਾ ਗਿਆ। ਬਿਲਕੁਲ, ਅੱਜ ਤੱਕ ਖਾਲਸਾ ਪੰਥ ਕਦੇ ਹਾਰਿਆ ਨਹੀਂ। ਪੰਜਾਬ ਉਹ ਸੂਬਾ ਹੈ ਜਿਸ ਪੰਜਾਬ ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ, ਮਹਿਮੂਦ ਗਜ਼ਨਵੀ ਵਰਗੇ ਇੱਥੇ ਹਮਲਾਵਰ ਹੋ ਕੇ ਆਉਂਦੇ ਸੀ ਭਾਰਤ ਵਿੱਚ, ਤੇ ਪੰਜਾਬ ਅੱਗੋਂ ਜਿਹੜਾ ਸੀ ਉਹਨਾਂ ਦੀ ਹਿੱਕ ਦੇ ਵਿੱਚ ਵੱਜਦਾ ਸੀ। ਤੇ ਜਦੋਂ ਭਾਰਤ ਦੇ ਵਿੱਚੋਂ ਇੱਥੇ ਬਹੁਤ ਕੁਛ ਇੱਥੋਂ ਲੁੱਟ-ਪੁੱਟ ਕਰਕੇ, ਮੰਦਰਾਂ ਦੀਆਂ ਮੂਰਤੀਆਂ ਤੋੜ ਕੇ, ਸੋਨੇ ਹੀਰੇ ਜਵਾਹਰਤ ਜਿਹੜੀਆਂ ਮੂਰਤੀਆਂ ਤੋੜ ਕੇ ਇੱਥੋਂ ਦੀਆਂ ਭਾਰਤ ਦੀਆਂ ਜਿਹੜੀਆਂ ਸੀ ਬਹੂ ਬੇਟੀਆਂ ਨੂੰ ਲੈ ਕੇ ਜਾਂਦਾ ਸੀ, ਤੇ ਪੰਜਾਬ ਦੇ ਲੋਕ ਉਹਨਾਂ ਨੂੰ ਛਡਾ ਕੇ ਬਾ ਇੱਜ਼ਤ ਘਰੋਂ ਘਰੀ ਪਹੁੰਚਾਉਂਦੇ ਸੀ। ਉਸ ਤੋਂ ਬਾਅਦ ਅੰਗਰੇਜ਼ ਆਏ, ਅੰਗਰੇਜ਼ ਵੀ ਭਾਰਤ ਤੇ 200 ਸਾਲ ਰਾਜ ਕਰਕੇ, ਲੇਕਿਨ ਪੰਜਾਬ 'ਚ 100 ਸਾਲ ਰਾਜ ਕੀਤਾ। ਉਹ ਵੀ ਸਾਡੇ ਜਿਹੜੇ ਗਦਾਰ ਸੀ, ਗਦਾਰਾਂ ਦੇ ਕਾਰਨ ਜਿਹੜਾ ਸੀ ਉਹ ਰਾਜ ਹੋਇਆ। ਲੇਕਿਨ ਪੰਜਾਬ ਨੇ ਅੰਗਰੇਜ਼ਾਂ ਨੂੰ ਵੀ ਆਨ ਪਾਈ। ਤੇ ਉਸ ਤੋਂ ਬਾਅਦ ਦਿੱਲੀ ਤਖਤ ਤੇ ਬੈਠੇ ਸਮੇਂ ਦੇ ਹੁਕਮਰਾਨਾਂ ਨੇ, ਚਾਹੇ ਉਹ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਹੋਵੇ ਜਾਂ ਇੱਥੇ ਮੋਦੀ ਵਰਗੇ ਜਿਹੜੇ ਨੇ ਉਹ ਜ਼ਾਲਮ ਹੋਣ, ਉਹਨਾਂ ਦੇ ਨਾਲ ਵੀ ਜਦੋਂ ਉਹਨਾਂ ਨੇ ਇੱਥੇ ਪੰਜਾਬ ਦੇਸ਼ ਦੇ ਲੋਕਾਂ ਦੇ ਨਾਲ ਜਿਹੜਾ ਸੀ ਉਹ ਜ਼ਿਆਦਤੀਆਂ ਕੀਤੀਆਂ, ਕਾਲੇ ਕਾਨੂੰਨ ਬਣਾਏ, ਤੇ ਉਸ ਟਾਈਮ ਦੇ ਉੱਤੇ ਵੀ ਪੰਜਾਬ ਦੇ ਲੋਕ ਪੰਜਾਬ ਤੋਂ ਉੱਠੇ ਤੇ ਪੂਰੇ ਦੇਸ਼ ਦੇ ਲੋਕਾਂ ਨੂੰ ਆਪਣੇ ਕਲਾ ਵਿੱਚ ਲੈ ਕੇ ਤੇ ਟੱਕਰ ਦਿੱਤੀ, ਤੇ ਉਹ 3 ਕਾਲੇ ਕਾਨੂੰਨ ਰੱਦ ਕਰਾਏ। ਪਰ ਅਫਸੋਸ ਕਿ ਉਸ ਟਾਈਮ ਤੇ ਸਾਡੇ ਵਿੱਚੋਂ ਕੁਝ ਸੱਜਣ, ਕਿਉਂਕਿ ਸਾਡੇ ਤੇ ਸਵਾਲ ਹੁੰਦੇ ਨੇ, ਲੋਕ ਵੀ ਸਾਡੇ ਤੇ ਕਰਦੇ ਨੇ, ਪ੍ਰੈਸ ਵਾਲੇ ਵੀ ਕਰਦੇ ਆ, ਤੇ ਇਸ ਕਰਕੇ ਕੁਝ ਸੱਜਣ ਜਿਹੜੇ ਉਸ ਟਾਈਮ ਦੇ ਉੱਤੇ ਇਲੈਕਸ਼ਨਾਂ ਕਰਕੇ ਭੱਜ ਆਏ ਉੱਥੋਂ, ਤੇ ਉਸ ਦੇ ਕਾਰਨ ਅੱਜ ਸਾਨੂੰ ਇਹ ਦੁਬਾਰਾ ਜਿਹੜਾ ਉਹ ਦਿੱਲੀ ਦੀ ਤਿਆਰੀ ਜਿਹੜੀ ਆ ਇਹ ਕੀਤੀ ਜਾ ਰਹੀ ਹੈ। ਕਿੰਨੀਆਂ ਜਥੇਬੰਦੀਆਂ ਦਾ ਜੋ ਇਕੱਠ ਹੈ ਇੱਥੇ, ਕਿਹਾ ਜਾ ਰਿਹਾ ਕਿ 18 ਜਥੇਬੰਦੀਆਂ ਨੇ, ਉੱਤਰੀ ਭਾਰਤ ਦੀਆਂ ਵੀ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਸ਼ਾਮਲ ਹੋਣ ਦੀ ਪੂਰੀ ਖਿੱਚੋਤਾਣ ਦੇ ਵਿੱਚ ਨੇ। ਦੁਬਾਰਾ ਦਿੱਲੀ ਦੇ ਵਿੱਚ ਜਿਹੜਾ ਮੋਰਚਾ ਉਹ ਲੱਗੇਗਾ, ਪਰ ਦਿੱਲੀ ਦੇ ਵਿੱਚ ਕੀ ਲੱਗਦਾ ਵੀ ਇਸ ਵਾਰ ਉਨੇ ਵੱਡੇ ਪੱਧਰ ਤੇ ਇਕੱਠ ਹੋਏਗਾ ਜੋ ਪਹਿਲਾਂ ਹੋਇਆ ਸੀਗਾ? ਦੇਖੋ, ਜਿਹੜੇ ਇਕੱਠ ਨੇ ਇਹ ਤਾਂ ਤੁਹਾਨੂੰ ਪਤਾ ਲੱਗੇਗਾ। ਤੁਸੀਂ ਅੱਜ ਦੇ ਇਕੱਠ ਤੇ ਵੇਖ ਲਓ, ਗੁਰੂ ਕੇ ਜੰਡਿਆਲੇ ਤੁਸੀਂ ਇਕੱਠ ਵੇਖਿਆ ਲੱਖਾਂ ਦੀ ਗਿਣਤੀ 'ਚ, ਅੱਜ ਤੁਸੀਂ ਵੇਖ ਲੈਣਾ ਕਿ ਉਦੋਂ ਵੀ ਵੱਡਾ ਇਕੱਠ। ਜਿਹੜੀਆਂ ਅੱਜ ਜਿਹੜਾ ਸਾਡੀਆਂ 2 ਫੋਰਮਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ, ਜਿਹੜਾ ਗੈਰ ਰਾਜਨੀਤਿਕ SKM ਆ, ਉਹ ਸਾਡੀਆਂ ਸਾਰੀਆਂ ਜਥੇਬੰਦੀਆਂ ਤੇ ਸਾਡੇ ਨਾਲ ਉੱਤਰੀ ਭਾਰਤ ਦੀਆਂ 18 ਕਿਸਾਨ ਜਥੇਬੰਦੀਆਂ, ਜਿਹਦੇ ਵਿੱਚ ਪੰਨੂ ਪੰਧੇਰ ਤੇ ਸਰਦਾਰ ਸਰਜੀਤ ਸਿੰਘ ਜਿਹੜਾ ਹੈਗਾ ਫੂਲ, ਇਹ ਵਿੱਚ ਜਿਹੜੀਆਂ ਨੇ ਸਾਰੀਆਂ ਨਾਲ ਇਹ ਰਲੀਆਂ ਨੇ। ਬਾਕੀ ਵੇਖੋ ਹੁਣ ਉਹਨਾਂ ਦੀ ਮਰਜ਼ੀ ਆ। ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਸਾਰਿਆਂ ਦੇ ਜ਼ੋਰ ਲੱਗ ਰਿਹਾ, ਉਹ ਕੀ ਕਰਦੇ ਨੇ ਕੀ ਨਹੀਂ, ਉਹਦੇ ਬਾਰੇ ਵੀ ਅਸੀਂ ਇੱਕ ਕਮੇਟੀ ਬਣਾਉਣ ਜਾ ਰਹੇ ਹਾਂ, ਤੇ ਉਹਦੇ ਵਿੱਚ ਵੀ ਕਮੇਟੀ ਬਣਾਈ ਜਾਏਗੀ, ਤੇ ਅਸੀਂ ਤੇ ਇਹ ਗੱਲ ਕਵਾਂਗੇ। ਪਰ ਇੱਕ ਗੱਲ ਜ਼ਰੂਰ ਦੇਖੀ ਜਾਏਗੀ ਕਿ ਜਿਨ੍ਹਾਂ ਲੋਕਾਂ ਨੇ ਪਿਛਲੇ ਸਮੇਂ ਦੇ ਵਿੱਚ ਉਸ ਚੱਲਦੇ ਅੰਦੋਲਨ ਦੇ ਵਿੱਚ ਸਰਕਾਰ ਦੇ ਨਾਲ ਮਿਲੀ ਭੁਗਤ ਕਰਕੇ ਤੇ ਜਿਹੜੇ ਡੈਂਟ ਪਾਏ ਨੇ ਨਾ ਮੋਰਚੇ ਨੂੰ, ਉਹ ਦੁਬਾਰਾ ਉਹਨਾਂ ਤੋਂ ਸੁਚੇਤ ਰਿਹਾ ਜਾਵੇਗਾ। ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ, ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤਾਂ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਉਹ ਤਾਂ ਆਪ ਬੋਲ ਗਏ ਨੇ ਸਾਰੇ। ਜਿਹਨਾਂ ਨੇ ਰਾਜਨੀਤਿਕ ਪਾਰਟੀ ਬਣਾਈ ਉਹਨੇ ਵੀ ਕਹਿਤਾ ਮੇਰੇ ਨਾਲ ਧੋਖਾ ਕੀਤਾ ਗਿਆ, ਸਾਰਾ ਕੀਤਾ, ਉਹਨੇ ਤਾਂ ਆਪ ਬੋਲਤਾ। 26 ਜਨਵਰੀ ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਇਹ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬੈਠਾਂ ਲੈਂਦੇ ਰਹੇ ਜੀ। ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ, ਮੈਂ ਨੌਜਵਾਨਾਂ ਦੇ ਹੱਕ 'ਚ ਬੋਲਿਆ। ਔਰ
ਸਾਰਿਆਂ ਨੇ ਅਸੀਂ ਇਹ ਗੱਲ ਕਹਿੰਦੇ ਸਰ ਕਿ ਅਸੀਂ ਮੋਰਚਾ ਜਿਹੜਾ ਹੈ ਉਹ ਸਮੁੱਚੇ ਤੌਰ ਦੇ ਉੱਤੇ ਇੱਥੇ ਲੜਨ ਵਾਸਤੇ ਆਏ। ਇੱਥੇ ਕਿਸੇ ਇੱਕ ਜਥੇਬੰਦੀ ਦਾ ਨਹੀਂ, ਨੌਜਵਾਨ ਸਾਡੇ ਸੀ, ਨੌਜਵਾਨਾਂ ਨੇ ਸਾਡੇ ਅੱਗੇ ਹੋ ਕੇ ਲੜਾਈ ਆ। ਅੱਜ ਵੀ ਉਹ ਨੌਜਵਾਨ ਸਾਡੇ ਨਾਲ ਨੇ। ਇਹ ਗੱਲ ਮੈਂ ਤਾਂ ਉਦੋਂ ਵੀ ਸੀ ਤੇ ਅੱਜ ਵੀ ਆ, ਉਸੇ ਗੱਲ ਤੇ। ਉਦੋਂ ਤੁਸੀਂ ਮੇਰੇ ਤੇ ਸਵਾਲ ਨਹੀਂ ਕਰਦੇ ਰਹੇ ਕਿ ਮੈਂ ਉੱਥੇ ਉਦੋਂ। ਇਹ ਸਵਾਲ ਤਾਂ ਰਹਿਣਾ ਹੀ ਆ, ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ ਵੀ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ। ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਹੋਣਾ ਤੁਹਾਡੇ ਯਾਦ ਹੋਣਾ ਕਿ ਉੱਥੇ ਮੈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੇ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਮੈਂ ਉਹ ਬੰਦਾ, ਮੈਂ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਉੱਥੇ ਤੁਹਾਡੇ ਯਾਰ ਸਾਹਮਣੇ। ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੇ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰ ਅੱਜ ਤੁਹਾਡੇ ਵਿੱਚ ਬੈਠੇ ਨੇ, 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਦੇਖੋ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ ਹਾਂ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ। ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ ਹੈ। ਇੱਥੇ ਸਮੇਂ ਦੇ ਤੁਹਾਡਾ ਇਤਿਹਾਸ ਪੜ੍ਹ ਲਓ, ਗੁਰੂ ਕਾਲ ਸਮੇਂ ਦੇ ਵਿੱਚ ਵੀ ਬਹੁਤ ਕੁਝ ਹੁੰਦਾ ਰਿਹਾ। ਜਿਹੜੇ ਅੱਜ ਜਿਹੜੀ ਲੜਾਈ ਆ ਉਹ ਸਾਡੀ ਪੂਰੇ ਦੇਸ਼ ਦੇ ਲੋਕਾਂ, ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਦੀ ਜਿੱਥੇ ਲੜਾਈ ਆ, ਉੱਥੇ ਸਾਡੇ ਇਤਿਹਾਸ ਦੀ ਲੜਾਈ ਆ। ਤੁਸੀਂ ਮੈਨੂੰ ਇਹ ਦੱਸੋ ਵੀ ਅੱਜ ਸਾਡਾ ਇਤਿਹਾਸ ਹੈ ਜਿਹੜਾ ਪੰਜਾਬ ਦਾ, ਉਹਨੂੰ ਪੰਜਾਬ ਦੇ ਇਤਿਹਾਸ ਨੂੰ ਕੌਣ ਵਿਗਾੜ ਰਿਹਾ? ਕੌਣ ਵਿਗਾੜ ਰਿਹਾ? ਇਹ ਵੇਖਣਾ ਪਵੇਗਾ। ਅੱਜ ਪੰਜਾਬ ਦੇ ਸਕੂਲਾਂ ਵਿੱਚ ਸਿੱਖ ਇਤਿਹਾਸ ਨੂੰ, ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਯਾਰ ਕਿਤਾਬਾਂ ਲਿਖੀਆਂ ਜਾ ਰਹੀਆਂ ਨੇ। ਪੰਜਾਬ ਸਿੱਖ ਕੌਮ ਦਾ ਜਿਹੜਾ ਹੈ ਉਹ ਧੁਰਾ ਹੈ। ਪੰਜਾਬ ਸਕੂਲ ਸਿੱਖਿਆ ਵਿਭਾਗ ਸਾਡਾ ਇਹ ਜਿਹੜਾ ਵਿਦਿਅਕ ਅਦਾਰਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਸਾਡੀ ਜਿਹੜੀ ਆ ਇਹ ਧਾਰਮਿਕ ਸੰਸਥਾ ਹੈ। ਲੇਕਿਨ ਸਾਡੀ ਧਾਰਮਿਕ ਸੰਸਥਾ ਜਿਹਨੇ ਗੁਰੂ ਕੀ ਗੋਲਕ ਦੇ ਨਾਲ ਗੁਰਦੁਆਰਿਆਂ ਦੀ ਸੇਵਾ ਸੰਭਾਲ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਸੀ, ਉਹਨਾਂ ਜਿਨ੍ਹਾਂ ਨੇ ਗਰੀਬਾਂ ਦੀ ਜਿਹੜੀ ਸੀ ਉਹ ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਸੀ ਉਹ ਕਰਨੀ ਸੀ, ਉਹਨੇ ਵੀ ਅੱਜ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ, ਨੌਕਰਾਨੀ ਦੇ ਪੇਟੋਂ ਬੱਚੇ ਜੰਮਣ ਵਾਲੇ, ਆਤਮ ਹੱਤਿਆ ਕਰਨ ਵਾਲੇ ਕਰਕੇ ਲਿਖ ਕੇ ਤੇ ਕਿਤਾਬਾਂ ਪਬਲਿਸ਼ ਕਰਤੀਆਂ ਨੇ। ਕੋਈ ਬੋਲਿਆ? ਕੌਣ ਬੋਲਿਆ ਅੱਜ ਤੱਕ? ਦੱਸੋ ਮੈਨੂੰ ਜ਼ਰਾ। ਇਸੇ ਤਰ੍ਹਾਂ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ 4 ਮਹੀਨੇ ਉੱਥੇ ਧਰਨਾ ਰਿਹਾ। ਕੌਣ ਬੋਲਿਆ? ਇਹੀ ਜਥੇਬੰਦੀਆਂ ਜਿਹੜੀਆਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਅਸੀਂ ਜਿਹੜੇ ਗੈਰ ਰਾਜਨੀਤਿਕ ਹੈ ਅਸੀਂ ਚੱਲਦੇ ਰਹੇ ਹਾਂ। ਤੇ ਦੂਸਰੇ ਅੱਜ ਜਿਹੜੀਆਂ ਮਸਲਾ ਹੱਲ ਹੋ ਗਿਆ ਉਹ ਕਿਹੜਾ? ਤੁਸੀਂ ਦੇਖੋ ਕਿ ਉਹ ਮਸਲਾ ਅਜੇ ਮੈਂ ਲੜਾਈ ਲੜ ਰਿਹਾ ਹਾਂ, ਮੈਂ ਪਿੱਛੇ ਨਹੀਂ ਹਟਿਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਉਹਦੇ ਸੰਬੰਧ ਵਿੱਚ 23 ਸਤੰਬਰ 2022 ਦੇ ਵਿੱਚ ਵੀ ਅਸੀਂ ਉੱਥੇ ਮੋਰਚਾ ਲਾਇਆ। ਆ ਹੁਣ ਫਿਰ ਅਸੀਂ ਜਿਹੜਾ ਸੀ ਉਹ ਅਕਤੂਬਰ ਦੇ ਵਿੱਚ ਫਿਰ ਅਸੀਂ ਜਿਹੜਾ ਉੱਥੇ ਧਰਨੇ ਦਿੱਤੇ ਨੇ। ਉਹਦੇ ਵਿੱਚ ਅਜੇ ਵੀ ਜਿਹੜੀਆਂ ਪਿਛਲੀਆਂ ਸ਼ਕਤੀਆਂ ਨੇ, ਅਜੇ ਸ਼੍ਰੋਮਣੀ ਕਮੇਟੀ ਨੇ ਜਿਹੜੀ ਕਿਤਾਬ ਪਬਲਿਸ਼ ਕੀਤੀ ਆ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ। ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਥੋੜ੍ਹੀ ਜਿਹਾ ਲੈਣਾ ਕੱਟ ਕੇ ਉਹਨਾਂ ਨੇ ਤੇ ਬਾਕੀ ਉਹੀ ਕਿਤਾਬਾਂ ਜਿਹੜੀਆਂ ਪੜ੍ਹਾਈਆਂ ਜਾ ਰਹੀਆਂ ਨੇ। ਇਹ ਕਿਉਂ ਪੜ੍ਹਾਈਆਂ ਜਾ ਰਹੀਆਂ ਨੇ? ਸਿਰਫ ਇਸ ਕਰਕੇ ਕਿ ਪੰਜਾਬ ਨੇ ਗੁਰੂ ਕਾਲ ਸਮੇਂ ਤੋਂ ਲੈ ਕੇ ਅੱਜ ਤੱਕ ਸਾਡੇ ਗੁਰੂ ਸਾਹਿਬਾਨ ਨੇ, ਜੋ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਉਸ ਵਕਤ ਰਾਜੇ ਸ਼ੀਂਹ ਮੁਕੱਦਮ ਕੁੱਤੇ ਉਸ ਵਕਤ ਦੇ ਰਾਜਿਆਂ ਨੂੰ ਕਿਹਾ ਸੀ। ਤੇ ਇਸੇ ਗੱਲ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ 10 ਗੁਰੂ ਸਾਹਿਬਾਨ ਦਾ ਇਤਿਹਾਸ ਹੈ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਮਨੁੱਖ ਨੂੰ ਲੜਨ ਦੀ ਇੱਕ ਇਜਾਜ਼ਤ ਦਿੱਤੀ। ਪਰ ਅਫਸੋਸ ਕਿ ਜਿਹੜਾ ਇਤਿਹਾਸ ਅਸੀਂ ਅੱਗੇ ਆਪਣੇ ਬੱਚਿਆਂ ਨੂੰ ਦੇਣਾ ਸੀ, ਉਸ ਇਤਿਹਾਸ ਨੂੰ ਕਿਉਂ ਵਿਗਾੜਿਆ ਜਾ ਰਿਹਾ? ਇਹ ਸਾਰਾ ਦਿੱਲੀ ਦੇ ਇਸ਼ਾਰੇ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਤੇ ਬਾਦਲ ਚੰਡਾਲ ਚੌਂਕੜੀ ਦਾ ਕਬਜ਼ਾ ਉਹਨਾਂ ਲੋਕਾਂ ਨੇ, ਔਰ 1997 ਦੇ ਵਿੱਚ ਜਦੋਂ ਬਾਦਲ ਚੰਡਾਲ ਚੌਂਕੜੀ ਦੀ ਪੰਜਾਬ ਦੇ ਵਿੱਚ ਸਰਕਾਰ ਸੀ, 1997 ਤੋਂ ਲੈ ਕੇ 17 ਤੱਕ ਉਹ ਕਿਤਾਬਾਂ ਨੋਟੀਫਾਈ ਕਰਕੇ ਪੜ੍ਹਾਈਆਂ ਗਈਆਂ ਤੇ ਉਹਨਾਂ ਦੀ ਲੜਾਈ ਅਸੀਂ ਲੜ ਰਹੇ ਹਾਂ। ਕੌਣ ਲੜ ਰਿਹਾ? ਤੁਸੀਂ ਬਾਦਲ ਸਰਕਾਰ ਦੀ ਗੱਲ ਕਰੀਏ, ਜਥੇਦਾਰ ਕੌਂਕੇ ਸਾਹਿਬ ਵਾਲਾ ਬੜਾ ਵੱਡਾ ਮੁੱਦਾ ਹੈਗਾ ਤੁਹਾਡਾ। ਦੇਖੋ ਮੇਰੀ ਗੱਲ ਸੁਣੋ, ਮੈਂ ਇੱਕ ਜਥੇਦਾਰ ਗੁਰਦੇਵ ਸਿੰਘ ਕੌਂਕੇ ਜੀ, ਕਾਰਜਕਾਰਨੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਔਰ ਉਹਨਾਂ ਦੀ ਕੁਰਬਾਨੀ, ਸੰਤ ਜਰਨੈਲ ਸਿੰਘ ਦੀ ਕੁਰਬਾਨੀ, ਉਹਦੇ ਨਾਲ ਦੇ ਸ਼ਹੀਦਾਂ ਦੀ ਕੁਰਬਾਨੀ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ। ਇਹ ਠੀਕ ਹੈ ਕਿ ਰੁਤਬੇ ਦੇ ਹਿਸਾਬ ਨਾਲ ਭਾਈ ਗੁਰਦੇਵ ਸਿੰਘ ਕੌਂਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ। ਕਿਹਨਾਂ ਨੇ ਕਤਲ ਕਰਾਇਆ? ਬਾਦਲਾਂ ਨੇ ਨਹੀਂ ਕਰਾਇਆ। ਅੱਜ ਉਹਨਾਂ ਨੂੰ ਚਿੱਤਨੇ, ਅੱਜ ਤਰ੍ਹਾਂ ਦੇ ਉਹਨਾਂ ਦੇ ਜਿਹੜੇ ਤੋਤੇ ਨੇ ਉਹ ਕਈ ਤਰ੍ਹਾਂ ਦੀਆਂ ਬੋਲੀਆਂ ਬੋਲਦੇ ਨੇ। ਪਰ ਮੇਰਾ ਇੱਕ ਯਾਰ ਸਵਾਲ ਹੋਰ ਹੈ, ਇਸ ਤੋਂ ਵੱਡਾ ਸਵਾਲ ਹੈ। ਬਗਰਾੜੀ ਮੋਰਚਾ ਵੀ ਲੱਗਿਆ, ਉੱਥੇ ਸਮਾਪਤ ਵੀ ਹੋ ਗਿਆ। ਉੱਥੇ ਕੋਈ ਉਪਾਧੀ ਮਿਲੀ, ਕੋਈ ਪ੍ਰਾਪਤੀ ਹੋਈ? ਇੱਕ ਮਿੰਟ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਗੱਲ ਸੁਣੀ ਦੀ ਹੁੰਦੀ ਆ ਭਈ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ, ਅੰਗ ਕਰਕੇ ਪਾੜੇ ਗਏ, ਗਲੀਆਂ 'ਚ ਖਿਲਾਰੇ ਗਏ, ਮੋਰਚੇ ਲੱਗੇ, ਮੰਗ ਕਰਨ ਵਾਲੇ ਉੱਤੇ ਗੋਲੀਆਂ ਚੱਲੀਆਂ, ਜੇਲ੍ਹਾਂ 'ਚ ਗਏ, ਪਰਚੇ ਵੀ ਸਿੰਘਾਂ ਤੇ ਹੋਏ। ਮੈਂ ਇਸ ਮੋਰਚੇ ਦੀ ਗੱਲ ਨਹੀਂ ਕਰ ਰਿਹਾ, ਮੈਂ ਬਗਰਾੜੀ ਕਾਂਡ ਦੀ ਗੱਲ ਕਰ ਰਿਹਾ
ਜੋ ਕਿ 2015 ਬਾਦਲਾਂ ਦੀ ਸਰਕਾਰ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੁੰਦਾ ਹੈ। ਪਿੱਛੇ ਜੇ ਖਬਰਾਂ ਆਈਆਂ ਉਹ ਕਹਿੰਦੇ ਕਿ ਜਿਹੜੀ ਅਸਾਲਟ ਸੀ, ਜਿਹੜੀ SLR ਸੀਗੀ, ਉਹ ਖੋਹੀ ਗਈ ਸੀ। ਜਥੇਬੰਦੀ ਜਿਹੜੇ ਉੱਥੇ ਧਰਨਾ ਦੇ ਰਹੇ ਸੀ, ਧਰਨਾਕਾਰੀਆਂ ਦੇ ਵੱਲੋਂ ਖੋਹੀ ਗਈ ਸੀ। ਖਾਲਸਾ ਜੀ, ਮੈਂ ਉਸ ਤੋਂ ਅੱਗੇ ਜਾ ਰਿਹਾ ਯਾਰ, ਗੱਲ ਤਾਂ ਪੂਰੀ ਹੋ ਲੈਣ ਦਿਓ, ਫਿਰ ਤੁਸੀਂ ਸਵਾਲ ਕਰ ਲਿਓ ਆਪਣਾ। ਮੈਂ ਗੱਲ ਇਹ ਕਰ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਣੇ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਕਰਕੇ ਅੰਗ ਕਰਕੇ ਗਲੀਆਂ 'ਚ ਚਲਾਏ ਜਾਣੇ, ਉਹਨਾਂ ਦਾ ਇਨਸਾਫ ਮੰਗਣ ਵਾਲਿਆਂ ਤੇ ਗੋਲੀਆਂ ਚੱਲਣੀਆਂ, ਪਰਚੇ ਵੀ ਸਿੰਘਾਂ ਤੇ ਹੋਣੇ। ਭਾਈ ਗੁਰਦੇਵ ਸਿੰਘ ਕਾਂਕੋਏ ਵਰਗੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਹੋਣਾ, ਉਸ ਤੋਂ ਬਾਅਦ ਸਿੰਘਾਂ ਨੂੰ ਹਰਨਾ। ਅੱਜ ਭਾਈ ਜਗਤਾਰ ਸਿੰਘ ਹਵਾਰਾ ਵਰਗੇ, ਅਸੀਂ ਤਾਂ ਇਹ ਗੱਲ ਕਰਦੇ ਹਾਂ ਵੀ ਇਕੱਲੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਹੋਣੀ ਚਾਹੀਦੀ। ਭਾਰਤ ਦੇ ਵਿੱਚ ਜਿੰਨੇ ਵੀ ਲੋਕ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਨੇ ਪੂਰੀਆਂ ਕਰ, ਜਿਨ੍ਹਾਂ ਨੇ ਦਿੱਤੀਆਂ ਹੋਈਆਂ ਅਦਾਲਤਾਂ ਵੱਲੋਂ ਸਜ਼ਾ ਪੂਰੀਆਂ ਕਰ ਲਈਆਂ, ਸਾਰੇ ਰਿਹਾ ਹੋਣੇ ਚਾਹੀਦੇ। ਪਰ ਮੈਂ ਜਿਹੜੀ ਗੱਲ ਕਰ ਰਿਹਾ ਹੋਰ ਕਰ ਰਿਹਾ। ਮੇਰਾ ਕਹਿਣ ਤੋਂ ਭਾਵ ਆ ਵੀ ਜਿਸ ਬਾਦਲ ਚੰਡਾਲ ਚੌਂਕੜੀ ਗੁਰੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ਼ ਰਹਿ ਕੇ ਗੁਰੂ ਸਾਹਿਬਾਂ ਦੇ ਕਿਤਾਬ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਅਸਲਾ ਵੱਡਾ ਜਿਨ੍ਹਾਂ ਨੇ ਗੁਰੂਆਂ ਨੂੰ ਨਹੀਂ ਬਖਸ਼ਿਆ, ਜਿਨ੍ਹਾਂ ਦੀ ਸਰਕਾਰ ਵਿੱਚ ਪੰਜਾਬ ਦੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜੋ ਕਿਤਾਬਾਂ ਪੜ੍ਹਾਈਆਂ ਗਈਆਂ ਉਹ 'ਚ ਗੁਰੂ ਸਾਹਿਬਾਂ ਨੂੰ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖੀਆਂ ਗਈਆਂ। ਕੌਣ ਬੋਲਿਆ ਉਹਨਾਂ ਤੇ? ਕੌਣ ਬੋਲਿਆ ਦੱਸੋ ਨਾ। ਅਸੀਂ ਤਾਂ ਬੋਲੇ, ਅਸੀਂ ਤਾਂ ਤੁਹਾਡੇ ਕੋਲ ਆਉਂਦੇ ਰਹੇ ਹਾਂ, ਅਸੀਂ ਤਾਂ ਬੋਲੇ ਕਰਦਾ। ਤੁਸੀਂ ਪ੍ਰੈਸ ਵਾਲੇ, ਤੁਹਾਡੀ ਕਾਕਾ ਜੀ ਮੈਂ ਬੇਨਤੀ ਕਰਦਾ ਤੁਹਾਡੇ ਤੇ ਯਾਰ ਜਿਹੜਾ ਸੋਸ਼ਲ ਮੀਡੀਆ ਆ, ਲੜਕੀਆਂ ਤੱਕ ਉੱਥੇ 13 ਮਹੀਨੇ ਰਹੀਆਂ, ਕੁਆਰੀਆਂ ਲੜਕੀਆਂ, ਨੌਜਵਾਨ ਲੜਕੀਆਂ ਜਿਹੜੀਆਂ ਮੋਰਚੇ 'ਚ ਰਹੀਆਂ, ਤੁਸੀਂ ਸਾਰੇ ਰਹੇ। ਤੁਹਾਡੀ ਬਦੌਲਤ ਹੀ ਦੁਨੀਆ ਦੇ ਲੋਕ ਉਸ ਮੋਰਚੇ ਦੇ ਨਾਲ ਆ ਕੇ ਜੁੜੇ, ਭਾਰਤ ਦੇ ਪੂਰੇ ਲੋਕ ਜੁੜੇ, ਤਾਂ ਹੀ ਮੋਦੀ ਦੀ ਧੌਣ ਚੋਂ ਕਿੱਲਾ ਕੱਢਿਆ ਸੀ। ਮੈਂ ਜਿਹੜੀਆਂ ਜਥੇਬੰਦੀਆਂ ਜਿਹੜੇ ਅੱਜ ਆ ਗੱਲ ਕਰਦੇ ਨੇ, ਅੱਜ ਫਿਰ ਆ ਰਿਹਾ ਨਾ ਪੰਥ ਦੀ ਗੱਲ ਕਰ ਰਿਹਾ ਨਾ, ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਅੱਜ ਬਾਦਲ ਨੂੰ ਫਿਰ ਅੱਗੇ ਲਿਆਉਣ ਦੀਆਂ ਵਿਉਂਤਾਂ ਬਣਾ ਰਹੇ ਨੇ। ਪਿੰਡਾਂ ਦੇ ਵਿੱਚ ਜਿਹੜੇ ਉਹਨਾਂ ਦੇ ਦੁੰਬ ਛੱਲੇ ਜਿਹੜੇ ਬੋਲਦੇ ਨੇ, ਉਹਨਾਂ ਦੇ ਤਲੇ ਚੱਟ ਅੱਜ ਫਿਰ ਬਾਦਲ ਨੂੰ ਕਹਿੰਦੇ ਨੇ ਜਾਂ ਉਹਨੇ ਤੋਂ ਤੇ ਅੱਜ ਹੀ ਤੁਸੀਂ ਬਾਦਲ ਦੇ ਸਵਾਲ ਕਰਦੇ ਹੋ, ਤੁਸੀਂ ਮਨੁੱਖੀ ਅਧਿਕਾਰ ਸੰਗਠਨ ਦੇ ਸਵਾਲ ਕਿਉਂ ਨਹੀਂ ਕਰਦੇ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਮੇਰਾ ਕਹਿਣ ਤੋਂ ਭਾਵ ਆ ਵੀ ਜਿਨ੍ਹਾਂ ਨੇ ਗੁਰੂ ਸਾਹਿਬਾਂ ਨੂੰ ਯਾਰ ਚੋਰ ਡਾਕੂ ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਆਪਾਂ ਉਹਨਾਂ ਤੋਂ ਇਨਸਾਫ ਭਾਲਦੇ ਹਾਂ। ਕਿਵੇਂ ਇਨਸਾਫ ਦੇਣਗੇ? ਇੱਥੇ ਕੌਮ ਨੂੰ ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਹੈਗੀ ਨਾ, ਅੱਜ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਾਂ ਦਿੱਲੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਸੈਂਟਰ ਦੇ ਵਿੱਚ ਗੱਲ ਕੀਤੀ ਜਾਵੇ BJP ਦੀ ਸਰਕਾਰ ਆ। ਅੱਜ ਤਾਂ ਬਾਦਲ ਕੀ ਸਰਕਾਰ ਨਹੀਂ ਨਾ। ਦੇਖੋ ਮੇਰੀ ਗੱਲ ਸੁਣੋ, ਦਿੱਲੀ ਤਖਤ ਤੇ ਬੈਠਾ, ਚਾਹੇ ਉੱਥੇ ਔਰੰਗਾ ਬੈਠਾ, ਚਾਹੇ ਉੱਥੇ ਅੰਗਰੇਜ਼ ਆ ਕੇ ਬੈਠੇ ਨੇ, ਚਾਹੇ ਉੱਥੇ ਆ ਕੇ ਦਿੱਲੀ ਤਖਤ ਦੇ ਉੱਤੇ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਬੈਠੀ ਆ, ਜਾਂ ਉੱਥੇ ਮੋਦੀ ਬੈਠਾ, ਕੋਈ ਵੀ ਬੈਠਾ, ਕੀ ਤੁਸੀਂ ਭਗਵੰਤ ਮਾਨ ਹੋਰਾਂ ਨੂੰ ਇਹ ਸਮਝਦੇ ਹੋ ਵੀ ਇਹ ਉਹਨਾਂ ਦੇ ਕਹਤੇ ਨਹੀਂ ਚੱਲਦੇ? ਦਿੱਲੀ ਤਖਤ ਤੇ ਬੈਠੇ ਲੋਕਾਂ ਨੇ ਅੱਜ ਤੱਕ ਘੱਟ ਗਿਣਤੀਆਂ ਨਾਲ, ਖਾਸ ਕਰਕੇ ਪੰਜਾਬ ਦੇ ਨਾਲ, ਉਹਨਾਂ ਨੇ ਜਿਹੜਾ ਸਾਡਾ ਇਤਿਹਾਸ ਵਿਗਾੜਿਆ, ਇਸੇ ਕਰਕੇ ਵਿਗਾੜਿਆ ਵੀ ਇਹ ਜਿਹੜਾ ਪੰਜਾਬ ਦੇ ਲੋਕ ਨੇ ਆਪਣਾ ਇਤਿਹਾਸ ਪੜ੍ਹ ਕੇ ਪੀੜ੍ਹੀ ਦਰ ਪੀੜ੍ਹੀ ਇਹਨਾਂ ਦੇ ਬੱਚੇ ਪੜ੍ਹ ਕੇ ਹੁਣ ਤੱਕ ਇਹ ਲੜਾਈਆਂ ਲੜਦੇ ਆ ਤੇ ਅੱਗੇ ਵੀ ਲੜਨਗੇ, ਜਿਸ ਕਰਕੇ ਸਾਡੇ ਇਤਿਹਾਸ ਨੂੰ ਖਤਮ ਕੀਤਾ। ਫਿਰ ਆਊ ਕੌਣ ਪੰਜਾਬ ਦੇ ਵਿੱਚ? 2024 ਵੀ ਆ ਰਿਹਾ, ਆਊ ਕੌਣ ਪੰਜਾਬ ਦੇ ਵਿੱਚ? ਕਿਉਂਕਿ ਪੰਜਾਬ ਨੇ ਤਿੰਨੇ ਪਾਰਟੀਆਂ ਦੇਖ ਲਈਆਂ, ਕਾਂਗਰਸ ਦੇਖ ਲਈ, ਅਕਾਲੀ ਦੇਖ ਲਏ, ਆਮ ਆਦਮੀ ਪਾਰਟੀ ਦੇਖ ਲਈ, BJP ਸੈਂਟਰ ਦੇ ਵਿੱਚ ਦੇਖ ਲਈ ਆ ਪੰਜਾਬ ਦੇ ਲੋਕਾਂ ਨੇ। ਫਿਰ ਚਾਹੁੰਦੇ ਕਿਹਨੂੰ ਹੋ ਵੀ ਕਿਹੜਾ ਬੰਦਾ ਆ ਸਕਦਾ ਇੱਥੇ, ਕਿਹੜਾ ਸੱਚਾ ਸੁੱਚਾ ਹੈਗਾ? ਕਿਸਾਨ ਆਗੂ ਸੀ, ਉਹ ਉੱਥੋਂ ਉੱਠ ਕੇ ਆ ਗਏ ਆ ਦਿੱਲੀ ਦੇ ਵਿੱਚੋਂ। ਜਦੋਂ ਉੱਥੇ ਮੀਟਿੰਗਾਂ ਚੱਲਦੀਆਂ ਸੀ ਨਾ, ਤੇ ਉੱਥੇ ਵੀ ਅਸੀਂ ਇਹ ਗੱਲ ਕਹਿੰਦੇ ਸਾਂ ਕਿ ਸਾਨੂੰ ਇੱਕ ਇੰਪ੍ਰੈਸ਼ਰ ਗਰੁੱਪ, ਜਿਹੜੀ ਤੁਸੀਂ ਕਿਹਾ ਵੀ ਕੌਣ ਆਏਗਾ, ਇਹ ਲੋਕਾਂ ਨੇ ਵੇਖਣਾ। ਪਰ ਸਾਡੀ ਇਹ ਸੋਚ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਾਡੀ ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਗੈਰ ਰਾਜਨੀਤਿਕ ਨੇ, ਸਾਡੀ ਇਹ ਸੋਚ ਹੈ ਕਿ ਅਸੀਂ ਇੰਪ੍ਰੈਸ਼ਰ ਗਰੁੱਪ ਬਣਾ ਕੇ ਰੱਖਣਾ। ਅਸੀਂ ਜਿਹੜੇ ਗਰੁੱਪ ਦੀ ਤੁਸੀਂ ਗੱਲ ਕਰਦੇ ਹੋ, ਜੂਝਦਾ ਪੰਜਾਬ ਬਣਿਆ ਸੀਗਾ, ਉਹ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਇੱਕ ਜਥੇਬੰਦੀ ਤਿਆਰ ਕੀਤੀ ਗਈ ਸੀ, ਜੂਝਦਾ ਪੰਜਾਬ, ਕਿ ਸਾਡਾ ਪ੍ਰੈਸ਼ਰ ਗਰੁੱਪ ਆ, ਜਿਸ ਦੇ ਵਿੱਚ ਮਮਤੋਜ਼ ਮਾਨ, ਬੱਬੂ ਮਾਨ ਜਿਹੜੇ ਕਿ ਵੱਡੇ ਦਿੱਗਜ ਕਲਾਕਾਰ ਸੀ, ਉਹ ਵੀ ਸ਼ਾਮਲ ਸੀ। ਮੈਂ ਆਪਣੀ ਗੱਲ ਕਰਦਾ, ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਬਹੁਤ ਲੋਕ ਰਹਿੰਦੇ ਨੇ, ਬਹੁਤ ਜਥੇਬੰਦੀਆਂ ਨੇ। ਸਾਡਾ ਇੱਕ ਤੁਹਾਡੇ ਨਾਲ ਵਾਅਦਾ, ਮੈਂ ਅੱਜ ਬੋਲ ਰਿਹਾ, ਜੇ ਤਾਂ ਬਲਦੇਵ ਸਿੰਘ ਸਰਸਾ ਜਾਂ ਜਗਜੀਤ ਸਿੰਘ ਡੱਲੇਵਾਲ ਅਸੀਂ ਇਲੈਕਸ਼ਨਾਂ ਚਾਹਾਂਗੇ ਤੇ ਫਿਰ ਤਾਂ ਸਾਡੇ ਨਾਲ ਗੱਲ ਕਰਿਓ। ਅਸੀਂ ਚਾਹੁੰਦੇ ਹਾਂ ਕਿ ਇੰਪ੍ਰੈਸ਼ਰ ਗਰੁੱਪ ਰੱਖਣਾ ਚਾਹੀਦਾ। ਜਿੰਨਾ ਚਿਰ ਅਸੀਂ ਉੱਥੇ ਗੱਲ ਕਹਿੰਦੇ ਸਾਂ ਕਿ ਮਿਸ਼ਨ ਪੰਜਾਬ ਨਾ ਬਣਾਓ, ਮਿਸ਼ਨ UP ਬਣਾਓ, UP ਚੱਲੋ। ਜੇ 2022 ਦੇ ਵਿੱਚ ਤੁਸੀਂ UP ਦੇ ਵਿੱਚ BJP ਨੂੰ ਹਰਾ ਦਿੰਦੇ ਹੋ, ਤੇ ਜਿਹੜੀਆਂ 2024 ਦੀਆਂ ਇਲੈਕਸ਼ਨ ਹੈ, ਜੇ ਕਿਸੇ ਨੇ ਇਲੈਕਸ਼ਨ ਲੜਨੀ ਹੋਵੇਗੀ ਤੇ ਉਸ ਟਾਈਮ ਤੇ ਪਾਰਲੀਮੈਂਟ ਦੇ ਵਿੱਚ ਲਿਆਓ। ਪਰ ਉਸ ਟਾਈਮ ਤੇ ਸਾਡੀ ਗੱਲ ਨਹੀਂ ਮੰਨੀ, ਤੇ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ
ਤੇ ਫਿਰ ਉਹਨਾਂ ਦਾ ਹਾਲ ਕੀ ਹੋਇਆ? ਲੋਕਾਂ ਨੇ ਹੁਣ ਬਣਾ ਲਓ ਮਿਸ਼ਨ ਯੂਪੀ, ਹੁਣ ਬਣਾ ਲਓ। ਹੁਣ ਕਿਉਂ ਜਿਹੜੇ ਹੁਣ ਤਾਂ ਅਸੀਂ ਤਾਂ ਵੇਖੋ ਜਿਹੜੀ ਗੱਲ ਆ ਨਾ, ਹੁਣ ਤਾਂ ਇਲੈਕਸ਼ਨ ਦੀ ਨਹੀਂ, ਅਸੀਂ ਤਾਂ ਲੜਾਈ ਲੜ ਰਹੇ ਯਾਰ। ਅਸੀਂ ਤਾਂ ਫਿਰ ਦਿੱਲੀ ਨੂੰ ਜੇ ਰਹਿੰਦੀਆਂ ਮੰਗਾਂ ਨੇ, ਜੇ ਮੰਗਾਂ ਉਸ ਟਾਈਮ ਤੇ ਧੋਖਾ ਆ ਤੇ ਦਿੱਲੀ ਨੂੰ ਫਿਰ ਦਿੱਲੀ ਕੁਝ ਤਾਂ ਬਿਗਲ ਵਜਾਤਾ ਨਾ। ਤੁਹਾਡੇ ਯਾਦ ਆ ਜਦੋਂ ਪ੍ਰਵਿੰਦਰ ਸਿੰਘ ਝੋਟੇ ਵਾਲਾ ਮਸਲਾ ਉੱਠਿਆ ਸੀ, ਤੁਹਾਨੂੰ ਨੌਜਵਾਨਾਂ ਨੇ ਸਵਾਲ ਕਰੇ ਸੀ ਕਿ ਸਾਡੇ ਤੇ ਪਰਚੇ ਨੇ ਦਿੱਲੀ ਵਾਲੇ, ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ ਕਿਸਾਨ ਆਗੂਆਂ ਨੇ। ਤੁਹਾਡੇ ਤੇ ਸਵਾਲ, ਤੁਹਾਡੇ ਨਾਲ ਖੜ ਕੇ ਜਿਹੜੀ ਕਿ ਇੱਕ ਬਹਿਸਬਾਜ਼ੀ ਹੋਈ ਸੀ ਨੌਜਵਾਨਾਂ ਦੀ, ਪੰਜਾਬੀ ਲੋਕ ਚੈਨਲ ਤੇ ਹੋਈ ਆ ਉਹ ਗੱਲ। ਮੁੰਡੇ ਨੂੰ, ਉਸ ਲੜਕੇ ਨੂੰ ਫੋਨ ਕਰਦਾ ਰਿਹਾ, ਅੱਜ ਪੁੱਛ ਲਓ ਉਹਨੂੰ ਫੋਨ ਕੀਤੇ ਕਿ ਨਹੀਂ ਕੀਤੇ। ਅੱਗੇ ਗਾਂ ਵਕੀਲ ਦੇ ਨਾਲ ਵੀ ਗੱਲ ਕਰਾਈ। ਹੁਣ ਜਿਹੜੇ ਕੇਸ ਦਾ ਸਾਨੂੰ ਪਤਾ ਲੱਗੂਗਾ ਅਸੀਂ ਉਹ ਕਰਾਂਗੇ ਨਾ। ਜਿਹੜਾ ਉਹ ਨੌਜਵਾਨ ਮੇਰੇ ਕੋਲ ਆਇਆ ਸੀ, ਮੇਰੇ ਕੋਲ ਅੱਜ ਵੀ ਫੋਨ ਹੈ, ਉਹਨੂੰ ਪੁੱਛ ਲਓ ਵੀ ਤੈਨੂੰ ਸਰਸੇ ਨੇ ਫੋਨ ਕੀਤੇ ਕਿ ਨਹੀਂ ਕੀਤੇ, ਤੈਨੂੰ ਵਕੀਲ ਨੂੰ ਅੱਗੇ ਮਿਲਾਇਆ ਕਿ ਨਹੀਂ ਮਿਲਾਇਆ। ਅਸੀਂ ਤਾਂ ਜਿਹੜੀ ਲੜਾਈ ਆ, ਤੁਸੀਂ ਇਹ ਦੱਸੋ, ਬਲਦੇਵ ਸਿੰਘ ਸਰਸੇ ਤੇ ਸਵਾਲ ਕਰੋ, ਜੋ ਮਰਜ਼ੀ ਕਰੋ, ਰੱਜ ਰਲ ਕੇ ਕਰੋ, ਜਵਾਬ ਦੇਵਾਂਗਾ, ਦਿਲੀ ਨਾਲ ਜਵਾਬ ਦੇਵਾਂਗਾ। ਔਰ ਜੀਵਨ ਜਿਹੜਾ ਹੁਣ ਤੱਕ ਦਾ ਜਿਹੜਾ ਸੰਘਰਸ਼ ਹੈ ਉਹ ਇੱਕ ਖੁੱਲ੍ਹੀ ਕਿਤਾਬ ਹੈ। ਅੱਜ ਤੱਕ ਨਾ ਬਾਦਲਾਂ ਤੋਂ ਡਰੇ ਆ, ਨਾ ਕਾਂਗਰਸ ਤੋਂ ਡਰੇ ਆ, ਨਾ ਆਪ ਤੋਂ ਡਰ ਰਹੇ ਆ, ਨਾ ਬੀਜੇਪੀ ਤੋਂ ਡਰੇ ਆ, ਨਾ ਹਰਿਆਣੇ 'ਚ ਰਹਿ ਕੇ ਨਾ ਉੱਥੋਂ ਡਰੇ ਆ। ਅੱਜ ਤੱਕ ਕੌਮ ਦੀ ਲੜਾਈ ਜ਼ੁਲਮ ਦੇ ਖਿਲਾਫ ਲੜਦੇ ਆਏ ਆ ਤੇ ਅੱਗੇ ਰਹਿੰਦੀ ਜ਼ਿੰਦਗੀ ਲੜਦੇ ਰਹਾਂਗੇ। ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਜਿਹੜੀ ਕਿ ਗੱਲਬਾਤ ਸੀ ਕਿਸਾਨ ਆਗੂ ਬਲਦੇਵ ਸਿੰਘ ਸਰਸਾ ਦੇ ਨਾਲ ਕਰ ਰਹੇ ਸੀ। ਅੱਜ ਕਿਸਾਨ ਜੁੜੇ ਹੋਏ ਨੇ ਇੱਥੇ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਅਸੀਂ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਇੰਡੋਜ਼ ਟੀਵੀ ਤੇ। ਤਾਂ ਤੁਸੀਂ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਅਜਿਹਾ ਜਿਹੜਾ ਕਿ ਅੱਜ ਸਾਹਮਣੇ ਆਵੇਗਾ, ਕਿਉਂਕਿ ਕਿਸਾਨ ਆਗੂ ਅੱਜ ਫੇਰ ਗੱਲ ਕਰ ਰਹੇ ਨੇ ਕਿ ਦਿੱਲੀ ਵੱਲ ਕੂਚ ਕਰਨਾ। ਪਰ ਇੱਥੇ ਸਵਾਲ ਇਹ ਖੜੇ ਹੁੰਦੇ ਨੇ ਕਿ ਜਿਹੜੇ ਨੌਜਵਾਨ ਪਹਿਲਾਂ ਦਿੱਲੀ ਵੱਲ ਗਏ ਸੀ, ਉਹਨਾਂ ਦੇ ਜਿਹੜੇ ਪਰਚੇ ਨੇ ਉਹ ਹਲੇ ਪੈਂਡਿੰਗ ਪਏ ਨੇ। ਕੀ ਮਾਵਾਂ ਆਪਣੇ ਪੁੱਤਾਂ ਨੂੰ ਫੇਰ ਦੁਬਾਰਾ ਦਿੱਲੀ ਵੱਲ ਕੂਚ ਕਰਨ ਦੇਣਗੀਆਂ? ਕੀ ਉਹ ਬਾਪ ਜਿਹੜੇ ਆਪਣੇ ਪੁੱਤਾਂ ਦੀ ਪੈਰਵਾਈ ਕਰਦੇ ਰਹੇ ਦੁਬਾਰਾ ਫੇਰ ਆਪਣੇ ਸੰਦ ਸੰਜੇੜੇ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਭੇਜਣਗੇ? ਇਹ ਸਵਾਲ ਨੇ ਜਿਹੜੇ ਇਹ ਹਮੇਸ਼ਾ ਇਹਨਾਂ ਕਿਸਾਨ ਆਗੂਆਂ ਤੇ ਖੜੇ ਹੁੰਦੇ ਰਹਿਣੇ ਨੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਇੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਕਿਸਾਨ ਮੋਰਚੇ ਦੀ ਸਟੇਜ ਤੋਂ ਤਾਂ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜਾ ਡੈਂਟ ਆ ਉਹ ਦੀਪ ਸਿੱਧੂ ਵਰਗੇ ਨੇ ਪਾਇਆ, ਉਹ ਦੀਪ ਸਿੱਧੂ ਵਰਗੇ ਜਿਹੜੇ ਕਿ ਸਰਕਾਰ ਦੇ ਬੰਦੇ ਨੇ ਉਹ ਛੱਡੇ ਹੋਏ ਨੇ। ਦੇਖੋ ਇਹ ਗੱਲਾਂ ਮੈਨੂੰ ਹੁਣ ਜ਼ਿਆਦਾ ਕਹਿਣ ਦੀ ਲੋੜ ਨਹੀਂ ਹੈਗੀ। ਇਹ ਸਾਰੀਆਂ ਉਹ ਆਪਣੇ ਆਪ ਹੀ ਸਾਰੀਆਂ ਬਾਹਰ ਆ ਗਈਆਂ। ਕਿਹਨਾਂ ਨੇ ਸ਼ਰਾਬਾਂ ਪੀਤੀਆਂ, ਕਿਹਨਾਂ ਨੇ ਕੀ ਕੁਝ ਕੀਤਾ, ਚਿੱਠੀਆਂ ਕਿਹਨਾਂ ਨੇ ਲਿਖੀਆਂ, ਉਹ ਸਾਰਾ ਕੁਝ ਯਾਰ ਸਾਰੇ ਆਏਗਾ। ਉਹ ਤੇ ਆਪ ਬੋਲੀ ਜਾਏ, ਸਾਨੂੰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਕਿਉਂ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ? ਕਿਉਂਕਿ ਇਹ ਸਵਾਲ ਖੜੇ ਹੁੰਦੇ ਨੇ ਜਿਹੜੇ ਨੌਜਵਾਨਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੱਤੇ ਗਏ। ਤੁਸੀਂ ਪਹਿਲਾਂ ਵੀ ਮੇਰੀਆਂ ਉੱਥੇ ਬੈਠਾਂ ਲੈਂਦੇ ਰਹੇ। ਮੈਂ ਸਟੇਜ ਤੋਂ ਵੀ ਬੋਲਦਾ ਰਿਹਾ, ਮੈਂ ਕਿਸੇ ਨੌਜਵਾਨ ਦੇ ਖਿਲਾਫ ਨਹੀਂ ਬੋਲਿਆ। ਕਿ ਮੈਂ ਉੱਥੇ ਉਦੋਂ ਇਹ ਸਵਾਲ ਤਾਂ ਰਹਿਣੇ ਹੀ ਆ। ਤੁਸੀਂ ਵੀ ਉਸ ਜਥੇਬੰਦੀ ਦਾ ਹਿੱਸਾ ਸੀ, ਮੋਰਚੇ ਦਾ ਹਿੱਸਾ ਸੀ ਤੁਸੀਂ। ਬਿਲਕੁਲ, ਜੇ ਮੈਂ ਹਿੱਸਾ ਸੀ ਤਾਂ ਮੈਂ ਠੋਕ ਕੇ ਉੱਥੇ ਗੱਲ ਜਿਹੜੀ ਆ ਨੌਜਵਾਨਾਂ ਦੇ ਹੱਕ 'ਚ ਕਰਦਾ ਰਿਹਾ। ਉਸ ਸਟੇਜ ਤੋਂ ਬੋਲਦਾ ਰਿਹਾ ਮੈਂ, ਕਿ ਮੈਂ ਸਟੇਜ ਤੋਂ ਬੋਲਿਆ ਨਹੀਂ। ਜੇ ਕਿਸੇ ਹੋਣਾ ਤੁਹਾਡੇ ਯਾਦ ਹੋਣਾ ਕਿ ਉੱਥੇ ਮਾਈਕ ਬੰਦ ਕਰ ਦਿੱਤੇ ਜਾਂਦੇ ਸੀ ਜੇ ਕੋਈ ਲੱਖੇ ਸਿਧਾਣੀ ਦੀ ਗੱਲ ਕਰਦਾ ਸੀ, ਦੀਪ ਸਿੱਧੂ ਦੀ ਗੱਲ ਕਰਦਾ ਸੀ, ਜਾਂ 26 ਜਨਵਰੀ ਦੀ ਗੱਲ ਕਰਦਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਾਰੀ-ਵਾਰੀ ਉਹ ਸਵਾਲ ਮੇਰੇ ਤੇ ਨਾ ਕਰੋ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਅਸੀਂ ਦੋਵਾਂ ਨੇ ਕੀ ਕੀਤਾ ਸੀ ਤੁਹਾਡੇ ਯਾਰ ਸਾਹਮਣੇ? ਅਸੀਂ ਏਕਤਾ ਕਰਾਉਣ ਵਾਸਤੇ ਲੱਖੇ ਸਿਧਾਣੀ ਨੂੰ ਵੀ ਉੱਥੇ 29 ਜਨਵਰੀ ਨੂੰ ਕਿਉਂ ਰੋਕਿਆ ਗਿਆ ਸੀ? ਪੰਨੂ ਪੰਧੇਰਾ ਅੱਜ ਤੁਹਾਡੇ ਵਿੱਚ ਬੈਠੇ ਨੇ। 29 ਜਨਵਰੀ ਨੂੰ ਉਹਨਾਂ ਦੀ ਸਟੇਜ ਵੱਲ ਜਾਣ ਤੋਂ ਕਿਉਂ ਰੋਕਿਆ ਗਿਆ ਸੀ ਲੋਕਾਂ ਨੂੰ? ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਉੱਥੇ ਉਦੋਂ ਵੀ ਜਾਂਦੇ ਰਹੇ। ਔਨ ਰਿਕਾਰਡ ਪਈਆਂ ਗੱਲਾਂ, ਔਨ ਰਿਕਾਰਡ ਪਈਆਂ ਕਿ ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵਿੱਚ ਬਹੁਤ ਕੁਝ ਹੁੰਦਾ। ਇੱਥੇ ਸਮਝਦੇ, ਸਾਡਾ ਇਤਿਹਾਸ ਪੜ੍ਹ ਲਓ। ਤਾਂ ਬਲਦੇਵ ਸਿੰਘ ਸਿਰਸਾ ਮੌਜੂਦ ਨੇ, ਕਿਸਾਨ ਆਗੂ ਨੇ। ਸਿਰਸਾ ਸਾਹਿਬ, ਅੱਜ ਫੇਰ ਇੱਥੇ ਪਹੁੰਚੇ ਹੋ। ਇੱਕ ਵੱਡਾ ਜਿਹੜਾ ਕਿ ਇਕੱਠ ਰੱਖਿਆ ਗਿਆ ਜੰਡਿਆਲੇ ਗੁਰੂ ਤੋਂ ਬਾਅਦ ਜਿਹੜੀ ਇਹ ਰੈਲੀ ਹੋ ਰਹੀ ਆ, ਕੀ ਲੱਗਦਾ ਵੀ ਸਫਲਤਾ ਮਿਲੂਗੀ? ਇਸ ਤੋਂ ਬਾਅਦ ਦਿੱਲੀ ਚੱਲੋ ਦਾ ਨਾਅਰਾ ਵੀ ਦੇ ਦਿੱਤਾ ਗਿਆ। ਬਿਲਕੁਲ, ਅੱਜ ਤੱਕ ਖਾਲਸਾ ਪੰਥ ਕਦੇ ਹਾਰਿਆ ਨਹੀਂ। ਪੰਜਾਬ ਉਹ ਸੂਬਾ ਹੈ ਜਿਸ ਪੰਜਾਬ ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ, ਮਹਿਮੂਦ ਗਜ਼ਨਵੀ ਵਰਗੇ ਇੱਥੇ ਹਮਲਾਵਰ ਹੋ ਕੇ ਆਉਂਦੇ ਸੀ ਭਾਰਤ ਵਿੱਚ, ਤੇ ਪੰਜਾਬ ਅੱਗੋਂ ਜਿਹੜਾ ਸੀ ਉਹਨਾਂ ਦੀ ਹਿੱਕ ਦੇ ਵਿੱਚ ਵੱਜਦਾ ਸੀ। ਤੇ ਜਦੋਂ ਭਾਰਤ ਦੇ ਵਿੱਚੋਂ ਇੱਥੇ ਬਹੁਤ ਕੁਝ ਇੱਥੋਂ ਲੁੱਟ-ਪੁੱਟ ਕਰਕੇ, ਮੰਦਰਾਂ ਦੀਆਂ ਮੂਰਤੀਆਂ ਤੋੜ ਕੇ, ਸੋਨੇ ਹੀਰੇ ਜਵਾਹਰਤ ਜਿਹੜੀਆਂ ਮੂਰਤੀਆਂ ਤੋੜ ਕੇ ਇੱਥੋਂ ਦੀਆਂ ਭਾਰਤ ਦੀਆਂ ਜਿਹੜੀਆਂ ਸੀ ਬਹੂ ਬੇਟੀਆਂ ਨੂੰ ਲੈ ਕੇ ਜਾਂਦਾ ਸੀ, ਤੇ ਪੰਜਾਬ ਦੇ ਲੋਕ ਉਹਨਾਂ ਨੂੰ ਛਡਾ ਕੇ ਬਾ ਇੱਜ਼ਤ ਘਰੋਂ ਘਰੀ ਪਹੁੰਚਾਉਂਦੇ ਸੀ। ਉਸ ਤੋਂ ਬਾਅਦ ਅੰਗਰੇਜ਼ ਆਏ। ਅੰਗਰੇਜ਼ ਵੀ ਭਾਰਤ ਤੇ 200 ਸਾਲ ਰਾਜ ਕਰਕੇ, ਲੇਕਿਨ ਪੰਜਾਬ 'ਚ 100 ਸਾਲ ਰਾਜ ਕੀਤਾ।
ਉਹ ਵੀ ਸਾਡੇ ਜਿਹੜੇ ਗਦਾਰ ਸੀ, ਗਦਾਰਾਂ ਦੇ ਕਾਰਨ ਜਿਹੜਾ ਸੀ ਉਹ ਰਾਜ ਹੋਇਆ। ਲੇਕਿਨ ਪੰਜਾਬ ਨੇ ਅੰਗਰੇਜ਼ਾਂ ਨੂੰ ਵੀ ਆਨ ਪਾਈ ਤੇ ਉਸ ਤੋਂ ਬਾਅਦ ਦਿੱਲੀ ਤਖਤ ਤੇ ਬੈਠੇ ਸਮੇਂ ਦੇ ਹੁਕਮਰਾਨਾਂ ਨੇ, ਚਾਹੇ ਉਹ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਹੋਵੇ ਜਾਂ ਇੱਥੇ ਮੋਦੀ ਵਰਗੇ ਜਿਹੜੇ ਨੇ ਉਹ ਜ਼ਾਲਮ ਹੋਣ, ਉਹਨਾਂ ਦੇ ਨਾਲ ਵੀ ਜਦੋਂ ਉਹਨਾਂ ਨੇ ਇੱਥੇ ਪੰਜਾਬ ਦੇਸ਼ ਦੇ ਲੋਕਾਂ ਦੇ ਨਾਲ ਜਿਹੜਾ ਸੀ ਉਹ ਜ਼ਿਆਦਤੀਆਂ ਕੀਤੀਆਂ, ਕਾਲੇ ਕਾਨੂੰਨ ਬਣਾਏ, ਤੇ ਉਸ ਟਾਈਮ ਦੇ ਉੱਤੇ ਵੀ ਪੰਜਾਬ ਦੇ ਲੋਕ ਪੰਜਾਬ ਤੋਂ ਉੱਠੇ ਤੇ ਪੂਰੇ ਦੇਸ਼ ਦੇ ਲੋਕਾਂ ਨੂੰ ਆਪਣੇ ਕਲਾ ਵਿੱਚ ਲੈ ਕੇ ਤੇ ਟੱਕਰ ਦਿੱਤੀ ਤੇ ਉਹ 3 ਕਾਲੇ ਕਾਨੂੰਨ ਰੱਦ ਕਰਾਏ। ਪਰ ਅਫਸੋਸ ਕਿ ਉਸ ਟਾਈਮ ਤੇ ਸਾਡੇ ਵਿੱਚੋਂ ਕੁਝ ਸੱਜਣ, ਕਿਉਂਕਿ ਸਾਡੇ ਤੇ ਸਵਾਲ ਹੁੰਦੇ ਨੇ, ਲੋਕ ਵੀ ਸਾਡੇ ਤੇ ਕਰਦੇ ਨੇ, ਪ੍ਰੈਸ ਵਾਲੇ ਵੀ ਕਰਦੇ ਆ, ਤੇ ਇਸ ਕਰਕੇ ਕੁਝ ਸੱਜਣ ਜਿਹੜੇ ਉਸ ਟਾਈਮ ਦੇ ਉੱਤੇ ਇਲੈਕਸ਼ਨਾਂ ਕਰਕੇ ਭੱਜ ਆਏ ਉੱਥੋਂ, ਤੇ ਉਸ ਦੇ ਕਾਰਨ ਅੱਜ ਸਾਨੂੰ ਇਹ ਦੁਬਾਰਾ ਜਿਹੜਾ ਉਹ ਦਿੱਲੀ ਦੀ ਤਿਆਰੀ ਜਿਹੜੀ ਆ ਇਹ ਕੀਤੀ ਜਾ ਰਹੀ ਹੈ। ਕਿੰਨੀਆਂ ਜਥੇਬੰਦੀਆਂ ਦਾ ਜੋ ਇਕੱਠ ਹੈ ਇੱਥੇ, ਕਿਹਾ ਜਾ ਰਿਹਾ ਕਿ 18 ਜਥੇਬੰਦੀਆਂ ਨੇ, ਉੱਤਰੀ ਭਾਰਤ ਦੀਆਂ ਵੀ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਸ਼ਾਮਲ ਹੋਣ ਦੀ ਪੂਰੀ ਖਿੱਚੋਤਾਣ ਦੇ ਵਿੱਚ ਨੇ। ਦੁਬਾਰਾ ਦਿੱਲੀ ਦੇ ਵਿੱਚ ਜਿਹੜਾ ਮੋਰਚਾ ਉਹ ਲੱਗੇਗਾ, ਪਰ ਦਿੱਲੀ ਦੇ ਵਿੱਚ ਕੀ ਲੱਗਦਾ ਵੀ ਇਸ ਵਾਰ ਉਨੇ ਵੱਡੇ ਪੱਧਰ ਤੇ ਇਕੱਠ ਹੋਏਗਾ ਜੋ ਪਹਿਲਾਂ ਹੋਇਆ ਸੀਗਾ? ਦੇਖੋ, ਜਿਹੜੇ ਇਕੱਠ ਨੇ ਇਹ ਤਾਂ ਤੁਹਾਨੂੰ ਪਤਾ ਲੱਗੇਗਾ। ਤੁਸੀਂ ਅੱਜ ਦੇ ਇਕੱਠ ਤੇ ਵੇਖ ਲਓ, ਗੁਰੂ ਕੇ ਜੰਡਿਆਲੇ ਤੁਸੀਂ ਇਕੱਠ ਵੇਖਿਆ ਲੱਖਾਂ ਦੀ ਗਿਣਤੀ 'ਚ, ਅੱਜ ਤੁਸੀਂ ਵੇਖ ਲੈਣਾ ਕਿ ਉਦੋਂ ਵੀ ਵੱਡਾ ਇਕੱਠ। ਜਿਹੜੀਆਂ ਅੱਜ ਜਿਹੜਾ ਸਾਡੀਆਂ 2 ਫੋਰਮਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ, ਜਿਹੜਾ ਗੈਰ ਰਾਜਨੀਤਿਕ SKM ਆ, ਉਹ ਸਾਡੀਆਂ ਸਾਰੀਆਂ ਜਥੇਬੰਦੀਆਂ ਤੇ ਸਾਡੇ ਨਾਲ ਉੱਤਰੀ ਭਾਰਤ ਦੀਆਂ 18 ਕਿਸਾਨ ਜਥੇਬੰਦੀਆਂ, ਜਿਹਦੇ ਵਿੱਚ ਪੰਨੂ ਪੰਧੇਰ ਤੇ ਸਰਦਾਰ ਸਰਜੀਤ ਸਿੰਘ ਜਿਹੜਾ ਹੈਗਾ ਫੂਲ, ਇਹ ਵਿੱਚ ਜਿਹੜੀਆਂ ਨੇ ਸਾਰੀਆਂ ਨਾਲ ਇਹ ਰਲੀਆਂ ਨੇ। ਬਾਕੀ ਵੇਖੋ ਹੁਣ ਉਹਨਾਂ ਦੀ ਮਰਜ਼ੀ ਆ, ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਸਾਰਾ